ਦੁਨੀਆ ਭਰ ਵਿੱਚ ਟੀਵੀ 84 ਦੇਖ ਰਹੇ ਸਮੂਹ ਦਰਸ਼ਕਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਪੰਜਾਬ ਚੋਣਾਂ ਦੇ ਚੋਣ ਨਤੀਜਿਆਂ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਇਸ ਵਾਰ ਪੰਜਾਬ ਦੀਆਂ ਚੋਣਾਂ ਦਾ ਮਹਾਦੰਗਲ ਹੀ ਬਣਿਆ ਹੋਇਆ ਹੈ, ਕਿਉਂਕਿ ਜਿਹੜੇ ਮੁੱਢਲੇ ਰੁਝਾਨ ਨੇ ਉਹਨਾਂ ਤੋਂ ਕੁਝ ਵੀ ਸਪਸ਼ਟ ਨਹੀਂ ਹੋ ਰਿਹਾ ਕਿ ਕਿਸ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਜਾ ਰਹੀ ਆ। ਤਾਂ ਅੱਜ ਟੀਵੀ 84 ਤੇ ਅਸੀਂ ਪੰਜਾਬ ਚੋਣ ਨਤੀਜਿਆਂ ਦੇ ਜਿਹੜੇ ਰੁਝਾਨ ਨੇ ਉਹਨਾਂ ਬਾਰੇ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਵਾਂਗੇ ਤੇ ਇੱਕ ਐਨਾਲਿਸਿਸ ਕਰਾਂਗੇ ਕਿ ਇਹ ਪੰਜਾਬ ਦੀ ਸਿਆਸਤ ਕੀ ਮੋੜ ਲੈ ਰਹੀ ਆ। ਕਿਉਂਕਿ ਇਸ ਵਾਰ ਪੰਜਾਬ ਦੇ ਵਿੱਚ ਆਮ ਚੋਣਾਂ ਦੇ ਮੁਕਾਬਲੇ ਇੱਕ ਨਵਾਂ ਰੁਝਾਨ ਦੇਖਣ ਨੂੰ ਮਿਲ ਰਿਹਾ ਸੀ ਕਿ ਇਹ ਆਸ ਲਾਈ ਜਾ ਰਹੀ ਸੀ ਕਿ ਇਸ ਵਾਰ ਵੱਡੇ ਉਲਟ ਫੇਰ ਹੋਣਗੇ। ਲੋਕਾਂ ਦੇ ਵਿੱਚ ਨਹੀਂ ਇਹ ਸਪਸ਼ਟ ਹੋ ਰਿਹਾ ਸੀ ਕਿ ਕਿਸ ਦੀ ਸਰਕਾਰ ਬਣ ਜਾ ਰਹੀ ਆ। ਤਾਂ ਹੁਣ ਤੱਕ ਦੇ ਜਿਹੜੇ ਚੋਣ ਰੁਝਾਨ ਨੇ ਉਹਨਾਂ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਜੋ ਖੁਦ ਨੂੰ ਪੰਜਾਬ ਦੇ ਵਿੱਚ ਇੱਕ ਤੀਜੇ ਬਦਲ ਵਜੋਂ ਸਥਾਪਿਤ ਕਰਨ 'ਚ ਕਾਮਯਾਬ ਹੋਈ ਸੀ, ਉਹ ਇਸ ਸਮੇਂ ਸਭ ਤੋਂ ਅੱਗੇ ਚੱਲਦੀ ਨਜ਼ਰ ਆ ਰਹੀ ਆ। ਸੀਟਾਂ ਤੇ ਅੱਗੇ ਚੱਲ ਰਹੀ ਆ ਤੇ ਉਸ ਤੋਂ ਬਾਅਦ ਕਾਂਗਰਸ 4 ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ, ਵੱਡੀ ਅਪਡੇਟ ਆ ਕਿ ਸ਼੍ਰੋਮਣੀ ਅਕਾਲੀ ਦਲ ਵੀ 4 ਸੀਟਾਂ ਤੇ ਅੱਗੇ ਚੱਲ ਰਿਹਾ ਆ। ਤਾਂ ਮੁਕਾਬਲਾ ਬੜਾ ਫਸਵਾਂ ਆ। 6 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ, 4 ਸੀਟਾਂ ਤੇ ਕਾਂਗਰਸ ਅੱਗੇ ਚੱਲ ਰਹੀ ਆ ਤੇ 4 ਸੀਟਾਂ ਦੇ ਉੱਤੇ ਹੀ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਿਹਾ ਹੈ। ਨਾਲ ਵੱਡੀ ਹੋਰ ਅਪਡੇਟ ਆ, ਇੱਕ ਸੀਟ ਦੇ ਉੱਤੇ ਇੰਡੀਪੈਂਡੈਂਟ ਕਿਹਾ, ਆਜ਼ਾਦ ਉਮੀਦਵਾਰ ਕਿਹਾ ਜਾ ਰਿਹਾ। ਆਜ਼ਾਦ ਉਮੀਦਵਾਰ ਜਿਹੜਾ ਆ ਉਹ ਇੱਕ ਸੀਟ ਦੇ ਉੱਤੇ ਅੱਗੇ ਚੱਲ ਰਿਹਾ ਹੈ। ਤਾਂ ਅਸੀਂ ਤੁਹਾਨੂੰ ਇਹ ਸਾਰੀ ਜਿਹੜੀ ਅਪਡੇਟ ਆ ਪੰਜਾਬ ਚੋਣ ਨਤੀਜਿਆਂ ਬਾਰੇ ਦੱਸਾਂਗੇ ਤੇ ਇੱਕ ਖਾਸ ਐਨਾਲਿਸਿਸ ਟੀਵੀ 84 ਤੇ ਐਕਸਪਰਟ ਓਪੀਨੀਅਨ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਆ। ਤਾਂ ਵੱਧ ਤੋਂ ਵੱਧ ਜਿਹੜਾ ਤਾਂ ਕਿ ਇਹ ਚੋਣ ਰੁਝਾਨ ਨੇ ਜਿਹੜੇ ਸਾਡੀ ਸਿਆਸਤ ਤੇ ਸਾਡੀ ਜ਼ਿੰਦਗੀ ਤੇ ਕੀ ਅਸਰ ਪਾਉਣਗੇ ਉਹਦੇ ਬਾਰੇ ਇੱਕ ਓਪੀਨੀਅਨ ਜਿਹੜਾ ਆ ਅਸੀਂ ਬਿਲਡ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਸਾਡੇ ਨਾਲ ਜੁੜੋ ਤੇ ਅੱਜ ਜਿਹੜੇ ਚੋਣ ਨਤੀਜੇ ਨੇ ਟੀਵੀ 84 ਦੇ ਨਾਲ ਦੇਖੋ। ਤਾਂ ਮੈਂ ਅਮਰਵੀਰ ਸਿੰਘ ਜੋ ਕਿ ਨਿਊਯਾਰਕ ਤੋਂ ਟੀਵੀ 84 ਦੇ ਸਟੂਡੀਓ ਤੋਂ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦਾ। ਅਮਰਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਸੁਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਅਮਰਵੀਰ ਭਾਜੀ, ਇਹ ਹੁਣ ਚੋਣ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਕੀ ਲੱਗ ਰਿਹਾ ਤੁਹਾਨੂੰ? ਅਮਰੀਕਾ ਬੈਠਿਆਂ ਨੂੰ ਕੀ ਲੱਗ ਰਿਹਾ? ਦੇਖੋ, ਜਿਹੜਾ ਤੇ ਐਨਾਲਿਸਿਸ ਗਰਾਊਂਡ ਦੇ ਉੱਤੋਂ ਆ ਉਹ ਤੁਹਾਡਾ ਹੈਗਾ ਤੇ ਬਹੁਤ ਉਹ ਵੀ ਹੈ, ਲੋਕਾਂ ਦੇ ਵਿੱਚ ਵੀ ਇੱਕ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ। ਸਾਰਿਆਂ ਦੀਆਂ ਨਜ਼ਰਾਂ ਬਾਹਰ ਜਿੱਥੇ ਵੀ ਸਿੱਖ ਬੈਠੇ ਨੇ ਜਾਂ ਪੰਜਾਬ ਵਸਦੇ ਬੈਠੇ ਆ, ਉਹਨਾਂ ਦੀਆਂ ਨਜ਼ਰਾਂ ਇਸ ਵਕਤ ਪੰਜਾਬ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਦੇਖਿਆ ਜਾਵੇ ਚੋਣਾਂ ਦਾ ਰਿਜ਼ਲਟ ਕੀ ਹੈ। ਹਾਲਾਂਕਿ ਜਦੋਂ ਅਸੀਂ ਇਹ ਸਾਰੇ ਟ੍ਰੈਂਡ ਨੂੰ ਦੇਖਦੇ ਹਾਂ, ਇੱਕ ਫੈਕਟਰ ਇੱਥੇ ਦੇਖਣ ਵਾਲਾ ਆਉਂਦਾ ਇੱਕ ਪੰਥਕ ਨਜ਼ਰੀਏ ਤੋਂ, ਜਦੋਂ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਵਿੱਚ ਇਹ ਇੱਕ ਉਭਾਰ ਇਸ ਵਾਰੀ ਦੀਆਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਵੀ ਬਣਨੀ ਹੈ ਉਹਦੇ ਵਿੱਚੋਂ ਸਿੱਖਾਂ ਦਾ ਕੀ ਫਾਇਦਾ ਹੋਣਾ ਜਾਂ ਸਿੱਖ ਨਜ਼ਰੀਏ ਤੋਂ ਕਿਵੇਂ ਉਸ ਚੀਜ਼ ਨੇ ਇੰਪੈਕਟ ਕਰਨਾ, ਇਹ ਚੀਜ਼ ਇੱਕ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਪਰ ਨਾਲ ਹੀ ਨਾਲ ਜਦੋਂ ਅਸੀਂ ਜੋ ਫੇਰ ਬਦਲ ਹੈ, ਸਿਆਸਤ ਹੈ, ਉਹ ਕੌਣ ਆ ਰਿਹਾ ਕੌਣ ਜਾ ਰਿਹਾ, ਤੇ ਇਹਨੂੰ ਇਸ ਨਜ਼ਰੀਏ ਤੋਂ ਦੇਖਣਾ ਹੀ ਜਿਹੜਾ ਆ ਉਹ ਇੱਕ ਪੰਥਕ ਨਜ਼ਰੀਏ ਤੋਂ ਦੇਖਣ ਵਾਲੀ ਗੱਲ ਹੈ। ਬਟ ਬਖੂਬੀ ਜੋ ਇਸ ਵਕਤ ਚੱਲ ਰਿਹਾ ਆ ਗਰਾਊਂਡ ਦੇ ਉੱਤੇ ਉਹ ਕੀ ਹੈ, ਉਹ ਅਸੀਂ ਨਾਲ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਵੀ ਕਰਦੇ ਰਹਾਂਗੇ। ਜਿਹੜੇ ਟ੍ਰੈਂਡ ਜਿਵੇਂ ਤੁਸੀਂ ਦੱਸੇ ਆ ਕਿ ਜਿਹੜੇ ਮੁੱਢਲੇ ਟ੍ਰੈਂਡ ਹੁਣ ਆਉਣੇ ਸ਼ੁਰੂ ਹੋਏ ਨੇ, ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਜਾਣਕਾਰੀ ਮੁੱਢਲੇ ਤੌਰ ਦੇ ਉੱਤੇ ਸਾਂਝੀ ਕੀਤੀ ਜਾ ਰਹੀ ਹੈ ਉਹ ਅਸੀਂ ਦੇਖ ਰਹੇ ਹਾਂ। ਤੁਸੀਂ ਜ਼ਿਕਰ ਕੀਤਾ ਵੀ 4 ਸੀਟਾਂ ਦੇ ਉੱਤੇ, ਜਦੋਂ 6 ਸੀਟਾਂ ਤੇ ਆਮ ਆਦਮੀ ਪਾਰਟੀ, 4 ਤੇ ਅਕਾਲੀ ਦਲ ਦੀ ਜਿਹੜੀ ਅੱਗੇ ਚੱਲਣ ਦੀ ਜਿਹੜੀ ਲਾਈਨ ਹੈ ਉਹ ਦੇਖਣ ਦੇ ਵਿੱਚ ਆ ਰਹੀ ਹੈ। ਸੋ ਆਉਣ ਵਾਲੇ ਜਿਹੜੇ 2 ਤੇ 3 ਘੰਟੇ ਹੈਗੇ ਆ, ਇਹਦੇ ਵਿੱਚ ਜਿਹੜੀ ਸਥਿਤੀ ਹੈ ਉਹ ਕਾਫੀ ਹੱਦ ਤੱਕ ਕਲੀਅਰ ਹੋ ਜਾਊਗੀ ਤੇ ਅਸੀਂ ਦੇਖ ਸਕਾਂਗੇ, ਸਮਝ ਸਕਾਂਗੇ ਕਿ ਜਾਂ ਉਹ ਜਿਹੜੇ ਟ੍ਰੈਂਡ ਨੇ, ਰੁਝਾਨ ਨੇ, ਉਹਨਾਂ ਤੋਂ ਅਸੀਂ ਇਹ ਗੱਲ ਫਾਈਨਲਾਈਜ਼ ਕਰ ਸਕਾਂਗੇ ਕਿ ਗੱਲ ਜਾ ਕਿੱਧਰ ਨੂੰ ਰਹੀ ਹੈ। ਬਿਲਕੁਲ ਜੀ ਅਮਰਵੀਰ ਭਾਜੀ, ਇਸ ਵਾਰ ਕਿਉਂਕਿ ਜਿਹੜੀਆਂ ਬੜੀਆਂ ਕੁਝ ਸੀਟਾਂ ਐਮ ਨੇ, ਸਭ ਤੋਂ ਪਹਿਲਾਂ ਮੈਂ ਇਹ ਅਪਡੇਟ ਦੇ ਦਿਆਂ ਕਿ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆ ਲੇਟੈਸਟ ਕਿ ਬੀਜੇਪੀ ਵੀ ਜਿਹੜੀ ਆ ਉਹ 2 ਸੀਟਾਂ ਤੇ ਅੱਗੇ ਚੱਲ ਰਹੀ ਆ। ਇਹ ਇੱਕ ਨਵਾਂ ਰੁਝਾਨ ਜਿਹੜਾ ਆ, ਕਿਉਂਕਿ ਇਸ ਵਾਰ ਕਿਸਾਨ ਸੰਘਰਸ਼ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ ਬੀਜੇਪੀ ਜਿਹੜੀ ਆ ਉਸ ਦੀ ਫੱਟੀ ਪੋਚੀ ਜਾਣੀ ਆ ਪੰਜਾਬ ਦੇ ਵਿੱਚ। ਪਰ ਬੀਜੇਪੀ ਕਿਸਾਨ ਸੰਘਰਸ਼ ਜਦੋਂ ਖਤਮ ਹੋਇਆ, ਖੇਤੀ ਕਾਨੂੰਨ ਰੱਦ ਹੋਣ ਤੋਂ ਬਾਅਦ ਇਹ ਦੇਖਣ ਚ ਆਇਆ ਕਿ ਬੀਜੇਪੀ ਆਪਣੇ ਪੈਰ ਲਾਉਣ ਚ ਕਾਮਯਾਬ ਰਹੀ ਆ।
ਚਾਹੇ ਸਿੱਖ ਜੀ ਸਭਾ ਤੱਕ ਵੀ ਪਹੁੰਚ ਕੀਤੀ ਗਈ ਬੀਜੇਪੀ ਵੱਲੋਂ, ਨਰਿੰਦਰ ਮੋਦੀ ਤੱਕ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ ਸਿੱਖ ਲੀਡਰਸ ਦੇ ਨਾਲ, ਤਾਂ ਇਹ ਇੱਕ ਨਵਾਂ ਰੁਝਾਨ ਦੇਖਣ ਚ ਆ ਰਿਹਾ ਹੈ ਕਿ ਬੀਜੇਪੀ 2 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਆ। ਇਸ ਟਾਈਮ ਦੀ ਲੇਟੈਸਟ ਅਪਡੇਟ ਆ ਕਿ ਕਾਂਗਰਸ ਜਿਹੜੀ ਆ ਉਹ 5 ਸੀਟਾਂ ਤੇ ਅੱਗੇ ਚੱਲ ਰਹੀ ਆ, ਆਮ ਆਦਮੀ ਪਾਰਟੀ 6 ਸੀਟਾਂ ਤੇ ਅੱਗੇ ਚੱਲ ਰਹੀ ਆ, ਸ਼੍ਰੋਮਣੀ ਅਕਾਲੀ ਦਲ 4 ਸੀਟਾਂ ਤੇ ਅੱਗੇ ਚੱਲ ਰਿਹਾ ਤੇ ਬੀਜੇਪੀ ਜਿਹੜਾ ਆ 2 ਸੀਟਾਂ ਤੇ ਅੱਗੇ ਚੱਲ ਰਹੀ ਹੈ। ਬੀਜੇਪੀ ਅਲਾਇੰਸ 2 ਸੀਟਾਂ ਤੇ ਅੱਗੇ ਚੱਲ ਰਿਹਾ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅਲਾਇੰਸ 4 ਸੀਟਾਂ ਤੇ ਅੱਗੇ ਚੱਲ ਰਿਹਾ। ਇੱਕ ਸੀਟ ਦੇ ਉੱਤੇ ਇੰਡੀਪੈਂਡੈਂਟ ਜਿਹੜਾ ਆ ਕੋਈ ਉਮੀਦਵਾਰ ਆ ਉਹ ਅੱਗੇ ਚੱਲ ਰਿਹਾ, ਉਹ ਅਸੀਂ ਕਨਫਰਮ ਕਰਦੇ ਹਾਂ ਕਿ ਕਿਹੜੀ ਸੀਟ ਤੇ ਆ। ਤੇ ਸਭ ਤੋਂ ਵੱਡੀ ਗੱਲ ਅੰਮ੍ਰਿਤਸਰ ਈਸਟ, ਅੰਮ੍ਰਿਤਸਰ ਪੂਰਬੀ ਦੀ ਸੀਟ ਜਿਹੜੀ ਕਿ ਚਰਚਾ ਦਾ ਵਿਸ਼ਾ ਬਣੀ ਰਹੀ ਆ ਪੰਜਾਬ ਦੀ ਸਾਰੀ ਸਿਆਸਤ ਦੇ ਵਿੱਚ, ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ ਦਾ ਬੜਾ ਫਸਵਾਂ ਮੁਕਾਬਲਾ ਸੀ, ਉੱਥੇ ਨਵਜੋਤ ਸਿੰਘ ਸਿੱਧੂ ਅੱਗੇ ਚੱਲ ਰਹੇ ਨੇ। ਇਹ ਵੱਡੀ ਜਿਹੜੀ ਅਪਡੇਟ ਆ ਕਿ ਅੰਮ੍ਰਿਤਸਰ ਪੂਰਬੀ ਦੀ ਸੀਟ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਉੱਥੇ ਨਵਜੋਤ ਸਿੰਘ ਸਿੱਧੂ ਅੱਗੇ ਚੱਲ ਰਹੇ ਨੇ। ਤੁਸੀਂ ਕਿਵੇਂ ਦੇਖ ਰਹੇ ਹੋ, ਕੀ ਨਵਜੋਤ ਸਿੰਘ ਸਿੱਧੂ ਦੀ ਜਿੱਤ ਦੇ ਪਿੱਛੇ ਕਰਤਾਰਪੁਰ ਲਾਂਘਾ ਇੱਕ ਅਹਿਮ ਰੋਲ ਨਿਭਾਉਣ ਜਾ ਰਿਹਾ? ਸੁਖਵਿੰਦਰ ਭਾਜੀ, ਇਹਦੇ 'ਚ ਦੇਖਣ ਵਾਲੀ ਗੱਲ ਹੋਵੇਗੀ ਕਿਉਂਕਿ ਅਹਿਮ ਸੀਟ ਜਿਹੜੀਆਂ ਜਿਹਦੇ ਉੱਤੇ ਫੋਕਸ ਹੈ, ਜਿਹਦੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਅੰਮ੍ਰਿਤਸਰ ਈਸਟ ਉਹਨਾਂ ਦੇ ਵਿੱਚੋਂ ਇੱਕ ਸੀਟ ਹੈਗੀ ਹੈ ਪੰਜਾਬ ਦੇ ਵਿੱਚੋਂ, ਕਿਉਂਕਿ ਦੋਵੇਂ ਪਾਰਟੀਆਂ ਜਿਹੜੀਆਂ ਇਸ ਵਕਤ ਕਾਂਗਰਸ ਸੱਤਾਧਾਰੀ ਪਾਰਟੀ ਹੈ ਤੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਕਾਂਗਰਸ ਪਾਰਟੀ ਦੇ ਪੰਜਾਬ ਦੀ ਜਿਹੜੀ ਸਾਰੀ ਕਮਾਂਡ ਹੈ ਉਹਨਾਂ ਦੇ ਥੱਲੇ ਦਿੱਤੀ ਹੋਈ ਹੈ ਨਵਜੋਤ ਸਿੰਘ ਸਿੱਧੂ, ਉਹ ਉਸ ਸੀਟ ਤੋਂ ਲੜ ਰਹੇ ਆ। ਤੇ ਦੂਜੇ ਪਾਸੇ ਵਕਾਰੀ ਆਗੂ, ਅਕਾਲੀ ਆਗੂ, ਜਿਨ੍ਹਾਂ ਦਾ ਮਾਝੇ ਦੇ ਵਿੱਚ ਖਾਸ ਤੌਰ ਤੇ ਦਬਦਬਾ ਮੰਨਿਆ ਗਿਆ ਤੇ ਇਹ ਮੰਨਿਆ ਗਿਆ ਕਿ ਜਦੋਂ ਅਕਾਲੀਆਂ ਨੂੰ ਸੱਟ ਵੀ ਵੱਜੀ ਹੈ ਪਿਛਲੀਆਂ ਚੋਣਾਂ ਦੇ ਵਿੱਚ ਕਾਫੀ ਵੱਡੇ ਲੈਵਲ ਦੇ ਉੱਤੇ, ਤੇ ਉਹਨਾਂ ਨੇ ਆਪਣਾ ਜਿਹੜਾ ਕਿਲਾ ਆ ਉਹ ਮਜ਼ਬੂਤ ਰੱਖਿਆ। ਇਹ ਗੱਲ ਪਿਛਲੀਆਂ ਚੋਣਾਂ ਦੇ ਵਿੱਚ ਜਿਹੜੀ ਆ ਉਹ ਕਹੀ ਗਈ ਹੈ। ਸੋ ਇਹ ਦੋਵਾਂ ਆਗੂਆਂ ਦੇ ਲਈ ਇੱਕ ਅਹਿਮ ਜਿਹੜੀ ਲੜਾਈ ਹੈ, ਟੱਕਰ ਵਾਲੀ ਲੜਾਈ ਹੈ, ਵਕਾਰੀ ਲੜਾਈ ਹੈ, ਉਹ ਇਸ ਵਕਤ ਬਣੀ ਹੋਈ ਹੈ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਜਿਵੇਂ ਕਰਤਾਰਪੁਰ ਸਾਹਿਬ ਲਾਂਘੇ ਦੀ, ਓਬਵੀਅਸਲੀ ਮਤਲਬ ਉਹਨੇ ਇੱਕ ਰੋਲ ਪਲੇ ਕੀਤਾ, ਅਸੀਂ ਪਿਛਲੇ ਸਾਰੇ ਪਾਰਟ ਦੇ ਵਿੱਚ ਦੇਖਦੇ ਹਾਂ। ਜਿਵੇਂ ਨਵਜੋਤ ਸਿੰਘ ਸਿੱਧੂ ਦੇ ਉੱਤੇ ਇਹ ਗੱਲ ਵੀ ਸਾਹਮਣੇ ਆਉਂਦੀ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕਿਰਦਾਰ ਹੈ, ਉਹਨਾਂ ਨੇ ਕੰਮ ਕੀਤਾ ਨਹੀਂ ਕੀਤਾ, ਪਰ ਉਹਨਾਂ ਦੀ ਜਿਹੜੀ ਇੱਕ ਬੋਲਬਾਣੀ ਹੈਗੀ ਹੈ ਜਾਂ ਉਹਨਾਂ ਦੀ ਜਿਹੜੀ ਇੱਕ ਜਦੋਂ ਅਸੀਂ ਦੇਖਦੇ ਹਾਂ ਪੇਸ਼ਕਾਰੀ ਹੁੰਦੀ ਹੈ, ਜਿਵੇਂ ਉਹ ਇਸ਼ੂਜ਼ ਨੂੰ ਪ੍ਰੈਜ਼ੈਂਟ ਕਰਦੇ ਆ, ਉਹ ਲੋਕਾਂ ਦੇ ਵਿੱਚ ਹਮੇਸ਼ਾ ਖਿੱਚ ਦਾ ਕੇਂਦਰ ਰਹੀ ਹੈ। ਤੇ ਕਰਤਾਰਪੁਰ ਸਾਹਿਬ ਕੋਰੀਡੋਰ ਬੇਸ਼ੱਕ ਜਦੋਂ ਅਸੀਂ ਦੇਖਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਭਾਵੇਂ ਉਹ ਪਾਕਿਸਤਾਨ ਵੱਲੋਂ ਪਹਿਲ ਕੀਤੀ ਗਈ, ਪਰ ਉਹਦਾ ਜਿਹੜਾ ਇੱਧਰਲੇ ਪਾਸੇ ਜਦੋਂ ਅਸੀਂ ਕ੍ਰੈਡਿਟ ਦੀ ਦੇਖਦੇ ਹਾਂ ਜਾਂ ਵਡਿਆਈ ਦੀ ਜਿਹੜੀ ਗੱਲ ਹੈਗੀ ਆ, ਉਹ ਕਿਤੇ ਨਾ ਕਿਤੇ ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਨਾਮ ਹੈ ਉਹ ਉਸ ਸਮੇਂ ਦੇ ਵਿੱਚ ਦੇਖਣ ਦੇ ਵਿੱਚ ਜਾਂ ਸਾਹਮਣੇ ਆਉਂਦਾ। ਤੇ ਲੋਕਾਂ ਦੇ ਵਿੱਚ ਵੀ ਉਹ ਜਿਹੜੀ ਗੱਲ ਹੈਗੀ ਆ ਉਹ ਚਰਚਾ ਦਾ ਵਿਸ਼ਾ ਰਹੀ ਹੈ। ਤੇ ਉਹ ਵੋਟ ਬੈਂਕ ਜਿਹੜਾ ਆ, ਸਿੱਖਾਂ ਦਾ ਵੋਟ ਬੈਂਕ ਜਿਹੜਾ ਧਾਰਮਿਕ ਭਾਵਨਾਵਾਂ ਦੀ ਕਦਰ ਵੀ ਕਰਦਾ ਤੇ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਵੋਟਾਂ ਦੇ ਵਿੱਚ ਜਿਹੜੀ ਤਬਦੀਲੀ ਹੁੰਦੀ ਹੈ, ਕਿਤੇ ਨਾ ਕਿਤੇ ਉਹਦਾ ਇੰਪੈਕਟ ਜ਼ਰੂਰ ਦੇਖਣ ਨੂੰ ਮਿਲਦਾ। ਪਰ ਨਾਲ ਹੀ ਨਾਲ ਇੱਥੇ ਅਸੀਂ ਗੱਲ, ਜਿਵੇਂ ਤੁਸੀਂ ਪਹਿਲਾਂ ਬੀਜੇਪੀ ਦੀ ਗੱਲ ਕੀਤੀ ਹੈ, ਆਪਣਾ ਜਦੋਂ ਤੁਸੀਂ ਗੱਲ ਕਰ ਰਹੇ ਸੀ ਕਿ ਬੀਜੇਪੀ ਦਾ ਕਿਤੇ ਨਾ ਕਿਤੇ ਇਹ ਨਜ਼ਰ ਆ ਰਿਹਾ ਸੀ, ਅੱਜ ਤੋਂ ਜੇ ਅਸੀਂ 4-6 ਮਹੀਨੇ ਪਹਿਲਾਂ ਚਲੇ ਜਾਈਏ, ਕਿ ਪੰਜਾਬ ਦੇ ਵਿੱਚੋਂ ਸਫਾਇਆ ਹੋ ਜਾਣਾ। ਤੇ ਉਹਦੇ ਨਾਲ ਨਾਲ ਦੂਜਾ ਪੱਖ ਇਹ ਵੀ ਸੀ ਵੀ ਜਿਹੜਾ ਕਿਸਾਨ ਸੰਘਰਸ਼ ਸੀ ਉਹਦਾ ਉਭਾਰ ਇੰਨਾ ਕੁ ਜ਼ਿਆਦਾ ਸੀ, ਜਾਂ ਜਿਹੜੀਆਂ 32 ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਜਿਹੜਾ ਸਮੂਹ ਹੈ, ਉਹਨਾਂ ਦਾ ਦਬਦਬਾ ਇਸ ਕਿਸਮ ਦਾ ਸੀਗਾ, ਜਾਂ ਉਹਨਾਂ ਦੇ ਨਾਲ ਲੋਕ ਇਸ ਹਿਸਾਬ ਨਾਲ ਜੁੜੇ ਹੋਏ ਸੀ। ਉਧਰਲੇ ਪਾਸਿਓਂ ਇਹ ਲੱਗ ਰਿਹਾ ਸੀਗਾ ਵੀ ਜੇ ਸਰਕਾਰ ਬਣੂਗੀ ਤੇ ਇਹਨਾਂ ਦੀ ਸਪੋਰਟ ਦੇ ਨਾਲ ਬਣੂਗੀ, ਜੇ ਇਹ ਸਾਹਮਣੇ ਆ ਜਾਣ, ਮੂਹਰੇ ਆ ਕੇ ਲੜਨ, ਚੋਣਾਂ ਲੜਨ, ਤੇ ਸਰਕਾਰ ਫਿਰ ਡਾਇਰੈਕਟਲੀ ਇਹਨਾਂ ਦੀ ਬਣ ਸਕਦੀ ਹੈ। ਇੱਕ ਟਾਈਮ ਦੇ ਉੱਤੇ ਮਾਹੌਲ ਇਸ ਇੱਕ ਤਰ੍ਹਾਂ ਦਾ ਮੈਂ ਬਣਿਆ ਹੋਇਆ ਸੀ ਅਪਡੇਟ ਕਿ ਦੋ ਹੋਰ ਦੇ ਫੈਕਟਰ ਦਿਆਂ ਅਮਰੀਕ ਵਾਲੇ ਆ। ਭਾਜੀ, ਤੁਹਾਨੂੰ ਰੋਕਦਾ 1 ਮਿੰਟ ਦੇ ਲਈ, ਕਿ ਜਿਹੜੀ ਇੰਡੀਪੈਂਡੈਂਟ ਸੀਟ ਜੀ ਦੀ ਇਨਫੋਰਮੇਸ਼ਨ ਆ ਰਹੀ ਸੀ ਉਹ ਅਸੀਂ ਦੱਸਦੀ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਜਿਹੜੇ ਕੈਬਨਿਟ ਮਿਨਿਸਟਰ ਵੀ ਰਹੇ ਨੇ ਪੰਜਾਬ ਦੇ ਤੇ ਕਾਂਗਰਸ ਦੇ ਲੀਡਰ ਨੇ, ਕਾਂਗਰਸ ਤੋਂ ਆਕੀ ਹੋ ਕੇ ਹੀ ਸੁਲਤਾਨਪੁਰ ਲੋਧੀ ਤੋਂ ਉਹਨਾਂ ਨੇ ਕਾਂਗਰਸ ਤੋਂ ਬਾਹਰ ਜਾਂਦਿਆਂ ਆਪਣੇ ਪੁੱਤਰ ਨੂੰ ਇੰਡੀਪੈਂਡੈਂਟ ਖੜਾ ਕੀਤਾ ਸੀ। ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਸ ਸਮੇਂ ਜੀ ਲੀਡ ਤੇ ਚੱਲ ਰਹੇ ਨੇ ਸੁਲਤਾਨਪੁਰ ਲੋਧੀ ਦੀ ਸੀਟ ਤੋਂ। ਇੱਕ ਵੱਡੀ ਅਪਡੇਟ ਜਿਹੜੀ ਹੈ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਇੱਕੋ ਇੱਕ ਜੀ ਇੰਡੀਪੈਂਡੈਂਟ ਕੈਂਡੀਡੇਟ ਜਿਹੜਾ ਜਿੱਤ ਵੱਲ ਨੂੰ ਵੱਧ ਰਿਹਾ, ਉਹ ਰਾਣਾ ਗੁਰਜੀਤ ਸਿੰਘ ਦਾ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਆ, ਜਿਹੜੇ ਕਿ ਸੁਲਤਾਨਪੁਰ ਲੋਧੀ ਤੋਂ ਜਿੱਤ ਰਹੇ ਨੇ। ਤੇ ਹਾਂਜੀ, ਤੁਸੀਂ ਕੰਟੀਨਿਊ ਰੱਖੋ ਜੀ ਆਪਣੀ ਗੱਲ ਨੂੰ। ਜੀ ਨਹੀਂ, ਮੈਂ ਇਹੀ ਕਹਿ ਰਿਹਾ ਸੀਗਾ ਵੀ ਜਿੱਥੇ
ਅਸੀਂ ਇੱਕ ਪਾਸਾ ਤੁਸੀਂ ਬੀਜੇਪੀ ਦਾ ਗੱਲ ਕੀਤੀ ਤੇ ਉੱਥੇ ਨਾਲ ਹੀ ਨਾਲ ਦੂਜਾ ਪਹਿਲੂ ਇਹਦਾ ਕਿਸਾਨ ਸੰਘਰਸ਼ ਵਾਲਾ ਵੀ ਇਸ ਵਕਤ ਡਿਸਕਸ ਕਰਨ ਵਾਲੀ ਗੱਲ ਹੈਗੀ ਹੈ ਵੀ ਕੀ ਫੈਕਟਰਸ ਬਣੇ ਆ ਜਾਂ ਕਿਹੜੇ ਕਾਰਨ ਬਣੇ ਆ ਕਿ ਜਿਹੜੀ ਬੀਜੇਪੀ ਹੈ ਉਹ ਜਿਹਦਾ ਸਫਾਇਆ ਹੁੰਦਾ ਨਜ਼ਰ ਆ ਰਿਹਾ ਸੀ ਉਹ ਕਿਵੇਂ ਹੁਣ ਇਸ ਵਕਤ ਜੇ ਸੀਟਾਂ ਲੈ ਕੇ ਜਾਂਦੇ ਆ ਭਾਵੇਂ 7 ਲੈ ਕੇ ਜਾਣ 10 ਲੈ ਕੇ ਜਾਣ ਜਿੰਨੀਆਂ ਵੀ ਸੀਟਾਂ ਉਹ ਲੈ ਕੇ ਜਾਂਦੇ ਆ ਉਹ ਕਿਹੜੇ ਫੈਕਟਰਸ ਬਣੇ ਕਿ ਉਹ ਇੱਥੇ ਤੱਕ ਪਹੁੰਚੇ ਆ ਤੇ ਜਿਹੜਾ ਕਿਸਾਨ ਸੰਘਰਸ਼ ਜਿਹਨੂੰ ਇਹ ਦੇਖਿਆ ਜਾ ਰਿਹਾ ਸੀ ਵੀ ਜੇ 32 ਕਿਸਾਨ ਜਥੇਬੰਦੀਆਂ ਵੋਟਾਂ ਦੇ ਵਿੱਚ ਪੈਰ ਰੱਖਦੀਆਂ ਨੇ ਚੋਣਾਂ ਦੇ ਵਿੱਚ ਪੈਰ ਰੱਖਦੀਆਂ ਨੇ ਤੇ ਉਹ ਇੱਕ ਦਮਦਾਰ ਜਿਹੜੀ ਹੈ ਪਾਰਟੀ ਦੇ ਤੌਰ ਦੇ ਉੱਤੇ ਉੱਭਰਨਗੇ ਤੇ ਉਹਨਾਂ ਦਾ ਐਗਜ਼ਿਟ ਪੋਲਸ ਦੇ ਵਿੱਚ ਕਿਤੇ ਨਾਮੋ ਨਿਸ਼ਾਨ ਤੱਕ ਨਹੀਂ ਦੇਖਣ ਨੂੰ ਮਿਲਿਆ। ਸੋ ਇਹ ਮਤਲਬ ਇੱਕ ਇੰਟਰਸਟਿੰਗ ਫੈਕਟਰ ਜਾਂ ਫੈਕਟ ਹੈਗਾ ਇਸ ਵਕਤ ਜਦੋਂ ਅਸੀਂ ਇਹ ਸਾਰੇ ਦੇ ਉੱਤੇ ਜਿਹੜੀ ਹੈ ਗੱਲਬਾਤ ਕਰ ਰਹੇ ਹਾਂ। ਪਰ ਅਮਰਵੀਰ ਭਾਈ ਜਿਹੜੀ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਕਿਉਂਕਿ ਈਵੀਐਮ ਮਸ਼ੀਨਸ ਨੇ ਬੜੀ ਛੇਤੀ ਜਿਹੜਾ ਡਾਟਾ ਚੇਂਜ ਹੁੰਦਾ ਆ, ਹਜੇ ਸ਼ੁਰੂਆਤੀ ਰੁਝਾਨ ਨੇ ਕੋਈ ਸਪਸ਼ਟ ਨਹੀਂ ਕਿਹਾ ਜਾ ਸਕਦਾ ਕਿ ਕਿਸ ਦੀ ਸਰਕਾਰ ਬਣ ਰਹੀ ਆ, ਪਰ ਹੁਣ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੋਂ ਜਿਹੜਾ ਡਾਟਾ ਮਿਲ ਰਿਹਾ ਹੈ ਉਸ ਦੇ ਮੁਤਾਬਕ ਆਮ ਆਦਮੀ ਪਾਰਟੀ ਦਾ ਗ੍ਰਾਫ ਬੜੀ ਛੇਤੀ ਰਾਈਜ਼ ਹੋਇਆ ਆ। ਜੇ ਵੋਟ ਪਰਸੈਂਟੇਜ ਦੀ ਗੱਲ ਕਰਨੀ ਹੋਵੇ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਸਮੇਂ ਲਗਭਗ 38% ਜਿਹੜੀਆਂ ਵੋਟਾਂ ਨੇ ਉਹ ਆਮ ਆਦਮੀ ਪਾਰਟੀ ਦੇ ਹਿੱਸੇ 'ਚ ਭੁਗਤ ਰਹੀਆਂ ਨੇ ਤੇ ਬਾਕੀ ਦੀਆਂ ਪਾਰਟੀਆਂ ਦਾ ਜਿਹੜਾ ਗ੍ਰਾਫ ਆ ਉਹ ਸੰਘੜਦਾ ਨਜ਼ਰ ਆ ਰਿਹਾ। ਤਾਂ ਇਹ ਕਿਤੇ ਨਾ ਕਿਤੇ ਸ਼ੁਰੂਆਤੀ ਸੰਕੇਤ ਨੇ ਕਿ ਹੋ ਸਕਦਾ ਹੈ ਕਿ ਜਿਹੜੀ ਉਹ ਪੰਜਾਬ 'ਚ ਹਵਾ ਸੀ ਜਿਹੜੀ ਕਿ ਅੰਡਰ ਦਾ ਕਾਰਪੇਟ ਗੱਲਬਾਤ ਚੱਲ ਰਹੀ ਸੀ ਕਿ ਲੋਕ ਇੱਕ ਬਦਲ ਦੀ ਗੱਲ ਕਰ ਰਹੇ ਸੀ ਤਾਂ ਉਹ ਇੱਕ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਵੋਟ ਭੁਗਤਦੀ ਨਜ਼ਰ ਆ ਰਹੀ ਆ। ਤਾਂ ਹੁਣ ਤੱਕ ਦਾ ਇਹ ਡਾਟਾ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ 37% ਜਿਹੜੀਆਂ ਵੋਟਾਂ ਨੇ ਉਹ ਹਜੇ ਤੱਕ 37% ਵੋਟਾਂ ਇਲੈਕਸ਼ਨ ਕਮਿਸ਼ਨ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਪੋਲ ਹੋਈਆਂ ਜਿਹੜੀਆਂ ਆ ਉਹ ਰਿਕਾਰਡ ਕੀਤੀਆਂ ਜਾ ਚੁੱਕੀਆਂ ਨੇ। ਤੇ ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਆ ਜਿਸ ਨੂੰ ਕਿ ਮੰਨਿਆ ਜਾ ਰਿਹਾ ਸੀ ਕਿ ਕਈ ਜਿਹੜੇ ਸਿਆਸੀ ਮਾਹਰ ਨੇ ਉਹ ਕਹਿ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਆਪਣਾ ਗਰਾਊਂਡ ਬਿਲਕੁਲ ਲੋਸ ਕਰ ਚੁੱਕਿਆ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਇੱਕ ਚੰਗੀ ਟੱਕਰ ਦੇ ਰਿਹਾ ਹੈ ਇੰਡੀਆ ਆਮ ਆਦਮੀ ਪਾਰਟੀ ਤੋਂ ਬਾਅਦ ਕਾਂਗਰਸ ਨੂੰ। ਤਾਂ ਇੱਥੇ ਸ਼੍ਰੋਮਣੀ ਅਕਾਲੀ ਦਲ 18% ਵੋਟਾਂ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੀਆਂ ਰਿਕਾਰਡ ਹੋਈਆਂ ਨੇ ਤੇ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ 16% ਵੋਟਾਂ ਜਿਹੜੀਆਂ ਉਹਦੀਆਂ ਰਿਕਾਰਡ ਹੋਈਆਂ ਨੇ। ਤਾਂ ਇਸ ਵਾਰ ਹਜੇ ਤੱਕ ਦਾ ਡਾਟਾ ਜਿਹੜਾ ਇਹ ਸ਼ੋਅ ਕਰ ਰਿਹਾ ਜਾਂ ਜੋ ਰੁਝਾਨ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ ਪੰਜਾਬ ਦੇ ਇਹਨਾਂ ਚੋਣ ਨਤੀਜਿਆਂ ਦੇ ਵਿੱਚ। ਹੁਣ ਉਹ ਇਹ ਕਿਵੇਂ ਇਹ ਰੁਝਾਨ ਇਸੇ ਤਰ੍ਹਾਂ ਰਹਿੰਦਾ ਆ ਜਾਂ ਬਦਲਦਾ ਆ। ਜਿਹੜੀ ਲੇਟੈਸਟ ਅਪਡੇਟ ਆ ਕਿ ਆਮ ਆਦਮੀ ਪਾਰਟੀ 11 ਸੀਟਾਂ ਤੇ ਲੀਡ ਕਰ ਰਹੀ ਆ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਇਸ ਸਮੇਂ 5 ਸੀਟਾਂ ਤੇ ਲੀਡ ਕਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਤੋਂ ਅੱਗੇ ਲੰਘ ਗਿਆ ਤੇ 6 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਿਹਾ ਹੈ। ਬੀਜੇਪੀ ਤੇ ਅਲਾਇੰਸ ਜਿਹੜੇ ਨੇ ਉਹ 2 ਸੀਟਾਂ ਤੇ ਇੱਕ ਸੀਟ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਇੰਡੀਪੈਂਡੈਂਟ ਸੀਟ ਜਿਹੜੀ ਆ ਉਹ ਉਹਦੇ ਤੇ 11 ਜਿਹੜੇ ਆ ਉਹ ਲੀਡ ਕਰ ਉਹਦੇ ਤੇ ਇੱਕ ਲੀਡ ਕਰ ਰਿਹਾ ਹੈ ਸੁਲਤਾਨਪੁਰ ਲੋਧੀ ਦੀ ਸੀਟ ਤੋਂ। ਤਾਂ ਇਸ ਸਮੇਂ ਅਸੀਂ ਤੁਹਾਨੂੰ ਜੇ ਸੀਟਾਂ ਦਾ ਵੀ ਜਿਹੜਾ ਵੇਰਵਾ ਆ ਜੋ ਸਾਡੇ ਤੱਕ ਇਨਫੋਰਮੇਸ਼ਨ ਆ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰੀਏ ਤਾਂ ਇਸ ਸਮੇਂ ਦਾ ਇਹ ਹੈ ਕਿ ਅਜਨਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਿਹਾ ਹੈ, ਸਰ ਕਾਂਗਰਸ ਕਰ ਰਹੀ ਆ ਨਵਜੋਤ ਸਿੰਘ ਸਿੱਧੂ ਜਿੱਥੇ ਉਮੀਦਵਾਰ ਨੇ। ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਦੱਸ ਦਈਏ ਕਿ ਅਨੰਦਪੁਰ ਸਾਹਿਬ ਦੀ ਸੀਟ ਬਾਰੇ ਇੱਕ ਬੜੀ ਧਾਰਨਾ ਬਣੀ ਹੋਈ ਆ ਕਿ ਜਿਹੜੀ ਪਾਰਟੀ ਅਨੰਦਪੁਰ ਸਾਹਿਬ ਦੀ ਸੀਟ ਜਿੱਤਦੀ ਆ ਇੱਕ ਪਿਛਲਾ ਰਿਕਾਰਡ ਆ ਕਿ ਉਸੇ ਦੀ ਸਰਕਾਰ ਪੰਜਾਬ 'ਚ ਬਣਦੀ ਆ। ਤਾਂ ਇਸ ਵਾਰ ਅਨੰਦਪੁਰ ਸਾਹਿਬ ਦੀ ਸੀਟ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੀਡ ਕਰ ਰਹੀ ਆ ਤੇ ਅਟਾਰੀ ਦੀ ਸੀਟ ਦਾ ਜਿਹੜਾ ਰਿਜ਼ਲਟ ਆ ਉੱਥੇ ਵੀ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਤਾਂ ਅਟਾਰੀ ਮਾਝੇ ਦੇ ਵਿੱਚ ਜਿੱਥੇ ਇੱਕ ਕਿਹਾ ਜਾ ਰਿਹਾ ਸੀ ਕਿ ਸਟਰੋਂਗ ਹੋਲਡ ਨਹੀਂ ਆ ਆਮ ਆਦਮੀ ਪਾਰਟੀ ਦਾ, ਉੱਥੇ ਵੀ ਅਟਾਰੀ ਦੀ ਸੀਟ ਮਾਝੇ ਦੀ ਸੀਟ ਆ ਤੇ ਉੱਥੇ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਇਸ ਤੋਂ ਇਲਾਵਾ ਬਾਬਾ ਬਕਾਲਾ ਸਾਹਿਬ ਦੀ ਸੀਟ ਤੋਂ ਕਾਂਗਰਸ ਲੀਡ ਕਰ ਰਹੀ ਆ। ਬਲਾਚੌਰ ਦੁਆਬੇ ਦੀ ਸੀਟ ਆ ਤੇ ਉੱਥੋਂ ਕਾਂਗਰਸ ਲੀਡ ਕਰ ਰਹੀ ਆ। ਬਟਾਲਾ ਉੱਥੋਂ ਵੀ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਇੱਕ ਹੋਰ ਮਾਝੇ ਦੀ ਸੀਟ ਜਿਹੜੀ ਆ ਇੱਥੋਂ ਕਿਹਾ ਜਾ ਰਿਹਾ ਸੀ ਕਿ ਮਾਝੇ ਦੇ ਵਿੱਚ ਸਟਰੋਂਗ ਹੋਲਡ ਮੰਨਿਆ ਜਾ ਰਿਹਾ ਸੀ ਬਟਾਲਾ ਦੇ ਵਿੱਚ ਆਪ ਦਾ ਤੇ ਚੱਬੇਵਾਲ ਤੋਂ ਕਾਂਗਰਸ ਲੀਡ ਕਰ ਰਹੀ ਆ। ਚਮਕੌਰ ਸਾਹਿਬ ਚਰਨਜੀਤ ਸਿੰਘ ਚੰਨੀ ਦੀ ਸੀਟ ਆ ਚਮਕੌਰ ਸਾਹਿਬ ਜਿੱਥੋਂ ਚਰਨਜੀਤ ਸਿੰਘ ਚੰਨੀ ਕੰਟੈਸਟ ਕਰਦੇ ਨੇ ਤੇ ਉੱਥੋਂ ਚਰਨਜੀਤ ਸਿੰਘ ਚੰਨੀ ਲੀਡ ਕਰ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਕਾਂਗਰਸ ਉੱਥੋਂ ਲੀਡ ਕਰ ਰਹੀ ਆ। ਤੇ ਧਰਮਕੋਟ ਦੀ ਸੀਟ ਤੋਂ ਆਪ ਲੀਡ ਕਰ ਰਹੀ ਆ। ਤੇ ਉਸ ਤੋਂ ਇਲਾਵਾ ਫਾਜ਼ਿਲਕਾ ਤੋਂ ਜਿਆਣੀ ਸੁਰਜੀਤ ਜਿਆਣੀ ਜਿਹੜੇ ਨੇ ਉਹ ਲੀਡ ਕਰ ਰਹੇ ਨੇ। ਇੱਕ ਵੱਡੀ ਇਹ ਵੀ ਇੱਕ ਵੱਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਅਪਡੇਟ ਆ ਕਿ ਸੁਰਜੀਤ ਜਿਆਣੀ ਫਾਜ਼ਿਲਕਾ ਦੀ ਸੀਟ ਤੋਂ ਬੀਜੇਪੀ ਲੀਡ ਕਰ ਰਹੀ ਆ। ਫਿਰੋਜ਼ਪੁਰ ਰੂਰਲ ਤੋਂ ਆਪ ਲੀਡ ਕਰ ਰਹੀ ਆ ਤੇ ਜੈਤੋ ਤੋਂ ਆਪ ਲੀਡ ਕਰ ਰਹੀ ਆ। ਜਲਾਲਾਬਾਦ ਤੋਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਤੋਂ ਚੋਣ
ਲੜ ਰਹੇ ਨੇ, ਆਪਣੇ ਕੰਟੈਸਟ ਕਰ ਰਹੇ ਸੀ ਤੇ ਉਹ ਲੀਡ ਕਰ ਰਹੇ ਨੇ ਜਲਾਲਾਬਾਦ ਦੀ ਸੀਟ ਤੋਂ। ਕਪੂਰਥਲਾ ਤੋਂ ਕਾਂਗਰਸ ਲੀਡ ਕਰ ਰਹੀ ਹੈ। ਕਰਤਾਰਪੁਰ ਤੋਂ ਬੀਐਸਪੀ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਇੰਸ ਚ ਸੀ, ਤਾਂ ਇਸ ਵਾਰ ਬੀਐਸਪੀ ਜਿਹੜੀ ਆ ਉਹ ਬਿਲਕੁਲ ਕਰਤਾਰਪੁਰ ਸਾਹਿਬ ਦੀ ਸੀਟ ਤੋਂ ਲੀਡ ਕਰ ਰਹੀ ਆ। ਤੇ ਖਰੜ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਖਰੜ ਬੜਾ ਫਸਾ ਮੁਕਾਬਲਾ ਮੰਨਿਆ ਜਾ ਰਿਹਾ ਸੀ। ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਤੇ ਰਣਜੀਤ ਸਿੰਘ ਗਿੱਲ ਜੋ ਸ਼੍ਰੋਮਣੀ ਅਕਾਲੀ ਦਲ ਦੇ ਨੇ, ਹਾਲਾਂਕਿ ਜ਼ਿਆਦਾ ਮਾਹਰ ਇਹੀ ਗੱਲ ਕਹਿ ਰਹੇ ਸੀ ਕਿ ਰਣਜੀਤ ਸਿੰਘ ਗਿੱਲ ਜਿੱਤ ਸਕਦੇ ਨੇ, ਪਰ ਜਿਹੜੇ ਸ਼ੁਰੂਆਤੀ ਰੁਝਾਨ ਨੇ ਉਹਨਾਂ 'ਚ ਖਰੜ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਲਹਿਰੇ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਲੁਧਿਆਣਾ ਵੈਸਟ ਤੋਂ ਆਮ ਆਦਮੀ ਪਾਰਟੀ, ਮਲੇਰਕੋਟਲਾ ਤੋਂ ਆਮ ਆਦਮੀ ਪਾਰਟੀ। ਮੁਕੇਰੀਆਂ ਦੁਆਬੇ ਦੀ ਸੀਟ ਆ ਜਿੱਥੋਂ ਬੀਜੇਪੀ ਲੀਡ ਕਰ ਰਹੀ ਆ। ਨਾਭਾ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਪਟਿਆਲਾ ਤੋਂ ਵੀ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਦੱਸ ਦਈਏ ਕਿ ਪਟਿਆਲਾ ਤੋਂ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ ਚੋਣ ਲੜ ਰਹੇ ਸੀ। ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਤੇ ਹੁਣ ਬੀਜੇਪੀ ਦੇ ਨਾਲ ਅਲਾਇੰਸ ਤੇ ਆਪਣੀ ਪਾਰਟੀ ਜੀ ਬਣਾ ਕੇ ਉਹ ਇਸ ਵਾਰ ਚੋਣਾਂ ਲੜ ਰਹੇ ਸੀ, ਤਾਂ ਉਹ ਪਿੱਛੇ ਚੱਲ ਰਹੇ ਨੇ। ਪਟਿਆਲਾ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ ਤੇ ਸਮਾਣਾ ਤੋਂ ਵੀ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਸਮਰਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਿਹਾ। ਸਮਰਾਲਾ ਦੀ ਸੀਟ ਜਿੱਥੇ ਬਲਬੀਰ ਸਿੰਘ ਰਾਜੇਵਾਲ ਸੰਯੁਕਤ ਸਮਾਜ ਮੋਰਚੇ ਦੇ ਆਗੂ ਸੀ, ਜਿਹੜੇ ਕਿ ਮੁੱਖ ਮੰਤਰੀ ਦੇ ਉਮੀਦਵਾਰ ਵੀ ਸੀ ਸੰਯੁਕਤ ਸਮਾਜ ਮੋਰਚੇ ਵੱਲੋਂ, ਤੇ ਉਹ ਇਸ ਵਾਰ ਪਿੱਛੇ ਚੱਲ ਰਹੇ ਨੇ ਤੇ ਉੱਥੋਂ ਸ਼੍ਰੋਮਣੀ ਅਕਾਲੀ ਦਲ ਰਿਹਾ। ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਸੁਜਾਨਪੁਰ ਤੋਂ ਬੀਜੇਪੀ, ਦੁਆਬੇ ਦੀ ਇੱਕ ਹੋਰ ਸੀਟ ਆ ਸੁਜਾਨਪੁਰ, ਉੱਥੋਂ ਬੀਜੇਪੀ ਲੀਡ ਕਰ ਰਹੀ ਆ। ਤੇ ਸੁਨਾਮ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਸੁਲਤਾਨਪੁਰ ਲੋਧੀ ਤੋਂ ਅਸੀਂ ਤੁਹਾਨੂੰ ਦੱਸ ਚੁੱਕੇ, ਰਾਣਾ ਗੁਰਜੀਤ ਸਿੰਘ ਦਾ ਜੋ ਸਪੁੱਤਰ ਆ ਉਹ ਲੀਡ ਕਰ ਰਿਹਾ, ਇੰਡੀਪੈਂਡੈਂਟ ਲੜਿਆ ਸੀ। ਤੇ ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਤਾਂ ਹੁਣ ਤੱਕ ਦੇ ਰੁਝਾਨ ਨੇ ਜਿਹੜੇ ਅਸੀਂ ਤੁਹਾਨੂੰ ਦੱਸੇ ਆ, ਤਾਂ ਕੁੱਲ ਮਿਲਾ ਕੇ ਹੁਣ ਤੱਕ ਦੇ ਰੁਝਾਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ 15 ਸੀਟਾਂ ਤੇ ਲੀਡ ਕਰ ਰਹੀ ਆ। ਕਾਂਗਰਸ 6 ਸੀਟਾਂ ਤੇ ਲੀਡ ਕਰ ਰਹੀ ਆ। ਸ਼੍ਰੋਮਣੀ ਅਕਾਲੀ ਦਲ ਅਲਾਇੰਸ ਜਿਹੜਾ ਆ ਉਹ 5 ਸੀਟਾਂ ਤੇ ਲੀਡ ਕਰ ਰਿਹਾ, ਜਿਹਦੇ 4 ਸੀਟਾਂ ਅਕਾਲੀ ਦਲ ਦੀਆਂ ਨੇ ਤੇ ਇੱਕ ਬੀਐਸਪੀ ਦੀ ਆ। ਬੀਜੇਪੀ 3 ਸੀਟਾਂ ਤੇ ਲੀਡ ਕਰ ਰਹੀ ਆ ਤੇ ਇੱਕ ਸੀਟ ਤੇ ਇੰਡੀਪੈਂਡੈਂਟ ਲੀਡ ਕਰ ਰਿਹਾ। ਹੁਣ ਤੱਕ ਦੇ ਰੁਝਾਨ ਨੇ ਤਾਂ ਆਮ ਆਦਮੀ ਪਾਰਟੀ ਸਭ ਤੋਂ ਸਟਰੋਂਗ ਪਾਰਟੀ ਜਿਹੜੀ ਆ ਉਹ ਉੱਭਰ ਕੇ ਆਈ। ਹੈਲੋ, ਤੁਹਾਡੀ ਆਵਾਜ਼ ਨਹੀਂ ਆ ਰਹੀ ਸੁਖਿੰਦਰ ਭਾਜੀ। ਹੈਲੋ, ਹੈਲੋ, ਹਾਂਜੀ ਸੁਖਿੰਦਰ ਭਾਜੀ, ਬੜਾ ਵਧੀਆ ਤੁਸੀਂ ਜਿਹੜਾ ਵੇਰਵੇ ਨਾਲ ਉਹ ਦਿੱਤਾ ਆ ਵੀ ਇਸ ਵਕਤ ਜਿਹੜੀ ਸਿਚੁਏਸ਼ਨ ਹੈ ਉਹ ਕੀ ਬਣੀ ਹੋਈ ਆ। ਅਸੀਂ ਗੱਲ ਕਰ ਰਹੇ ਹਾਂ ਮਤਲਬ ਜਿਹੜਾ ਮੇਰਾ ਖਿਆਲ ਥੋੜਾ ਜਿਹਾ ਜਿਹੜੇ ਫੈਕਟਰਸ ਪਿਛਲੀ ਮੇਰੀ ਗੱਲਬਾਤ ਦੇ ਵਿੱਚ ਸੀਗੇ ਉਹਦੇ ਤੇ ਅਸੀਂ ਗੱਲ ਕਰੀਏ। ਮੈਂ ਤੁਹਾਡੇ ਵਿਚਾਰ ਵੀ ਉਹਦੇ ਬਾਰੇ ਜਾਣਨਾ ਚਾਹੂੰਗਾ ਵੀ ਜਿਹੜੀ ਇਹ ਸਾਰੀ ਸਿਚੁਏਸ਼ਨ ਬਣੀ ਹੈ ਬੀਜੇਪੀ ਦਾ ਅਸੀਂ ਦੇਖ ਰਹੇ ਹਾਂ, ਜਾਂ ਅਸੀਂ ਇਹ ਪਾਰਟ ਦੇਖ ਰਹੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹਦਾ ਰਾਈਜ਼ ਕਿਵੇਂ ਹੋਇਆ, ਕਿਵੇਂ ਇਸ ਵਕਤ ਜਿਹੜਾ ਰੁਝਾਨ ਹੈ ਉਹ ਬਣਿਆ ਹੋਇਆ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀਆਂ ਸੀਟਾਂ ਨੇ ਉਹ ਜਾ ਰਹੀਆਂ ਨੇ। ਜਿਹੜੇ ਮੁੱਢਲੇ ਰੁਝਾਨ ਆ ਰਹੇ ਆ ਉਹ ਇਹੀ ਦੱਸ ਰਹੇ ਆ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਲੀਡ ਕਰ ਰਹੀ ਹੈ। ਸੋ ਸਾਡੇ ਲਈ, ਸਾਡੇ ਦਰਸ਼ਕਾਂ ਦੇ ਲਈ ਇਹ ਇੱਕ ਅਹਿਮ ਗੱਲ ਹੈ ਕਿ ਲੋਕਾਂ ਦੇ ਵਿੱਚ ਇਹ ਧਾਰਨਾ ਸੀ ਜਾਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਸੀ ਕਿ ਅਸੀਂ ਜਿਹੜਾ ਆ ਉਹ ਬਦਲਾਅ ਚਾਹੁੰਦੇ ਆ, ਤੇ ਬਦਲਾਅ ਉਹਨਾਂ ਨੇ ਜੇ ਇਸ ਵਕਤ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦੀ ਹੈ ਇਹ ਗੱਲ ਕਿ ਜੀ ਬਦਲਾਅ ਦੇ ਰੂਪ ਦੇ ਵਿੱਚ ਉਹ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਂਦੇ ਆ, ਜਿਹੜਾ ਕਿ ਹਜੇ ਮੁੱਢਲੇ ਰੁਝਾਨਾਂ ਦੇ ਵਿੱਚ ਸਪਸ਼ਟਤਾ ਦੇ ਤੌਰ ਦੇ ਉੱਤੇ ਨਹੀਂ ਕਿਹਾ ਜਾ ਸਕਦਾ, ਪਰ ਮੁੱਢਲੇ ਰੁਝਾਨ ਇਹੀ ਗੱਲ ਇੰਡੀਕੇਟ ਕਰ ਰਹੇ ਆ ਕਿਉਂਕਿ ਜਿੰਨੀਆਂ ਕੁ ਸੀਟਾਂ ਦਾ ਰੁਝਾਨ ਜਾਂ ਵੇਰਵਾ ਤੁਸੀਂ ਦਿੱਤਾ ਆ ਉਹ ਇਹੀ ਗੱਲ ਦੱਸ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਲੀਡ ਕਰਦੀ ਨਜ਼ਰ ਆ ਰਹੀ ਹੈ। ਵੋਟ ਪਰਸੈਂਟੇਜ ਦੇ ਵਿੱਚ ਵੀ ਉਹ ਜਿਹੜੇ ਆ ਉਹ ਅੱਗੇ ਆ ਰਹੇ ਆ। ਸੋ ਇੱਥੇ ਆਮ ਆਦਮੀ ਪਾਰਟੀ ਦੇ ਰਾਈਜ਼ ਦਾ ਜਦੋਂ ਅਸੀਂ ਸਿੱਖ ਇਸ਼ੂਜ਼ ਦੇ ਉੱਤੇ ਧਿਆਨ ਕੇਂਦਰਿਤ ਕਰਕੇ ਦੇਖਦੇ ਹਾਂ
ਤੇ ਜਿਹੜੇ ਸਿੱਖ ਚਿੰਤਕ ਨੇ ਉਹਨਾਂ ਵੱਲੋਂ ਇਹ ਗੱਲ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਉਂਦਾ ਕਹੀ ਗਈ ਸੀ ਕਿ ਜੇ ਆਮ ਆਦਮੀ ਪਾਰਟੀ ਵੱਲੋਂ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੇ ਇਸ਼ੂ ਦੇ ਉੱਤੇ ਉਹਨਾਂ ਦਾ ਜਿਹੜਾ ਸਟੈਂਡ ਸੀ ਪ੍ਰੋਫੈਸਰ ਭੁੱਲਰ ਦੀ ਰਿਹਾਈ ਨੂੰ ਲੈ ਕੇ, ਜਿਵੇਂ ਪਹਿਲਾਂ ਭਗਵੰਤ ਮਾਨ ਹੋਰਾਂ ਵੱਲੋਂ ਦਰਕਿਨਾਰ ਕੀਤੀ ਗਈ ਗੱਲ, ਤੁਸੀਂ ਆਪ ਉਹਨਾਂ ਨੂੰ ਸਵਾਲ ਪੁੱਛਿਆ ਸੀ ਤੇ ਫਿਰ ਉਹਦੇ ਤੇ ਸਪਸ਼ਟੀਕਰਨ ਦਿੱਤਾ ਗਿਆ ਅਰਵਿੰਦ ਕੇਜਰੀਵਾਲ ਵੱਲੋਂ, ਜਦੋਂ ਮੀਡੀਆ ਦੇ ਵਿੱਚ ਉਹ ਕਾਫੀ ਵੱਡੇ ਲੈਵਲ ਦੇ ਉੱਤੇ ਇਸ਼ੂ ਉਛਾਲਿਆ ਗਿਆ, ਇਸ਼ੂ ਬਣਿਆ ਇੱਕ। ਪਰ ਐਂਡ ਦੇ ਉੱਤੇ ਜਦੋਂ ਅਸੀਂ ਦੇਖਦੇ ਹਾਂ ਜਿਹੜੀ ਰਿਹਾਈ ਦੀ ਗੱਲ ਹੈ ਉਹ ਫਿਰ ਜਿਉਂ ਦੀ ਤਿਉਂ ਰਹਿ ਜਾਂਦੀ ਹੈ। ਪ੍ਰੋਫੈਸਰ ਭੁੱਲਰ ਦੀ ਜਿਹੜੀ ਰਿਹਾਈ ਹੈ ਉਹ ਨਹੀਂ ਹੁੰਦੀ। ਸੋ ਇਹ ਇੱਕ ਵੱਡਾ ਫੈਕਟਰ ਹੈ ਵੀ ਕੀ ਜਿਹੜਾ ਚੇਂਜ ਪੰਜਾਬ ਦੇ ਲੋਕ ਦੇਖ ਰਹੇ ਆ ਜਾਂ ਸਮਝ ਰਹੇ ਆ ਕਿ ਆਮ ਆਦਮੀ ਪਾਰਟੀ ਦੇ ਆਉਣ ਨਾਲ ਬਦਲਾਅ ਆਊਗਾ, ਕੋਈ ਚੇਂਜ ਆਊਗੀ, ਉਹ ਚੇਂਜ ਕਿਸ ਕਿਸਮ ਦੀ ਹੋਊਗੀ ਤੇ ਸਿੱਖ ਪਰਸਪੈਕਟਿਵ ਤੋਂ ਉਸ ਚੇਂਜ ਦੀ ਅਹਿਮੀਅਤ ਕੀ ਹੈ, ਇਸ ਗੱਲ ਨੂੰ ਜ਼ਰੂਰ ਸਾਨੂੰ ਦੇਖਣਾ ਤੇ ਸਮਝਣਾ ਬਣਦਾ। ਭਾਜੀ ਇਹ ਜਿਹੜੀ ਇੱਕ ਵੱਡੀ ਮਤਲਬ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਵੱਡਾ ਸ਼ਿਫਟ ਆ ਕੇ ਇਸ ਵਾਰ ਇਹ ਸੀ ਕਿ ਪ੍ਰੋਫੈਸਰ ਭੁੱਲਰ ਦਾ ਜਿਹੜਾ ਇਸ਼ੂ ਸੀ ਉਹ ਕਾਫੀ ਰੇਜ਼ ਹੋਇਆ। ਟੀਵੀ 84 ਦੇ ਵੱਲੋਂ ਕੀਤਾ ਗਿਆ ਉਹ ਸਵਾਲ ਵੀ ਉਹਦੇ 'ਚ ਇੱਕ ਵੱਡਾ ਮੋੜ ਆਇਆ ਸੀ ਉਸ ਸਵਾਲ ਦੇ ਨਾਲ ਕਿ ਜਿਹੜਾ ਭਗਵੰਤ ਮਾਨ ਨੂੰ ਕੀਤਾ ਗਿਆ ਸੀ, ਤੇ ਉਸ ਤੋਂ ਬਾਅਦ ਇਹ ਸਪਸ਼ਟ ਵੀ ਹੋਇਆ ਸੀ ਕਿ ਭਗਵੰਤ ਮਾਨ ਉਹ ਸਵਾਲ ਦਾ ਜਵਾਬ ਸਹੀ ਨਹੀਂ ਦੇ ਕੇ ਗਏ ਸੀ। ਪਰ ਆਮ ਆਦਮੀ ਪਾਰਟੀ ਨੂੰ ਜਿਵੇਂ ਦੇ ਆ ਰਹੇ ਨੇ ਕਿ ਇਹ ਲੱਗ ਰਿਹਾ ਕਿ ਪ੍ਰੋਫੈਸਰ ਭੁੱਲਰ ਵਾਲਾ ਜਿਹੜਾ ਇਸ਼ੂ ਸੀ ਕਿ ਪੰਜਾਬ ਦੇ ਲੋਕ ਜਿਹੜਾ ਆ ਉਸ ਇਸ਼ੂ ਜਿਹੜਾ ਆ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਇਗਨੋਰ ਕੀਤਾ, ਸ਼ਾਇਦ ਆਮ ਆਦਮੀ ਪਾਰਟੀ ਸਹੀ ਰਹੀ ਕਿ ਕੋਈ ਇਹ ਇਸ਼ੂ ਮੈਟਰ ਨਹੀਂ ਕਰ ਰਿਹਾ ਸੀ ਪੰਜਾਬ ਦੀ ਇਸ ਵਾਰ ਦੀ ਇਲੈਕਟੋਰਲ ਪੋਲਿਟਿਕਸ 'ਚ। ਤੁਹਾਨੂੰ ਕੀ ਲੱਗ ਰਿਹਾ? ਦੇਖੋ, ਇਹ ਗੱਲ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਅਸੀਂ ਸਿੱਖ ਨਜ਼ਰੀਏ ਤੋਂ ਦੇਖਦੇ ਹਾਂ, ਸਿੱਖ ਪਰਸਪੈਕਟਿਵ ਤੋਂ ਇਸ ਗੱਲ ਨੂੰ, ਸਾਰੇ ਵਰਤਾਰੇ ਨੂੰ ਦੇਖਦੇ ਹਾਂ, ਤੇ ਇੰਨੀ ਕੁ ਗੱਲ ਅਸੀਂ ਜ਼ਰੂਰ ਕਹਿ ਸਕਦੇ ਹਾਂ ਕਿ ਅਸੀਂ ਉਸ ਇਸ਼ੂ ਨੂੰ ਰੇਜ਼ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਟੀਵੀ 84 ਨੂੰ ਤੁਹਾਨੂੰ ਇੱਕ ਪਰਸਨਲ ਲੈਵਲ ਦੇ ਉੱਤੇ ਤੁਸੀਂ ਉੱਥੇ ਪਹੁੰਚੇ, ਸਵਾਲ ਪੁੱਛਿਆ ਤੇ ਇੱਕ ਇਸ਼ੂ ਹੈ ਜਿਹੜਾ ਉਹ ਹਾਈਲਾਈਟ ਹੋਇਆ। ਉਹਦੇ ਤੋਂ ਬਾਅਦ ਦਾ ਵਰਤਾਰਾ ਮਤਲਬ ਮੀਡੀਆ ਨੇ ਜਿਵੇਂ ਉਸ ਨੂੰ ਕਵਰ ਕੀਤਾ, ਉਹਦੇ ਤੋਂ ਸਾਰੇ ਜਿਹੜੇ ਸਾਡੇ ਦਰਸ਼ਕ ਨੇ ਜਾਂ ਜਿੱਥੇ ਤੱਕ ਸਾਡੀ ਗੱਲ ਪਹੁੰਚ ਰਹੀ ਹੈ ਉਹ ਵਾਕਫ ਨੇ। ਪਰ ਐਟ ਦ ਸੇਮ ਟਾਈਮ ਮਤਲਬ ਇਹਨੂੰ ਹੁਣ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਪਾਇਆ ਜਾਵੇ ਜਾਂ ਉਹਨਾਂ ਦੀ ਪਾਲਿਸੀ ਦੇ ਖਾਤੇ ਦੇ ਵਿੱਚ ਪਾਇਆ ਜਾਵੇ, ਜਾਂ ਇਹ ਕਹਿ ਲਓ ਵੀ ਜਿਹੜੀ ਸਟੇਟ ਹੈ ਉਹਦੀ ਹੀ ਇਹ ਪਾਲਿਸੀ ਹੈਗੀ ਹੈ ਵੀ ਕਿੰਨਾਂ ਨੂੰ ਉਹਨਾਂ ਨੇ ਰਿਲੀਜ਼ ਕਰਨਾ, ਕਿਵੇਂ ਜਿਹੜੇ ਉਹ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਦੇ ਕੇਸਿਸ ਸਾਡੇ ਸਾਹਮਣੇ ਨੇ, ਜਿਨ੍ਹਾਂ ਦੇ ਉੱਤੇ ਕੇਸਿਸ ਉਹਨਾਂ ਦੀ ਕਨਵਿਕਸ਼ਨ ਵੀ ਹੁੰਦੀ ਹੈ ਪਰ ਉਹਨਾਂ ਨੂੰ 4-4 ਸਾਲ ਦੇ ਬਾਅਦ ਜਿਹੜਾ ਆ ਉਹ ਛੱਡ ਦਿੱਤਾ ਜਾਂਦਾ ਆ, ਕਿਵੇਂ ਉਹਨਾਂ ਨੂੰ ਪੈਰੋਲਸ ਦਿੱਤੀਆਂ ਜਾਂਦੀਆਂ ਨੇ, ਤੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾਂਦੀ ਹੈਗੀ। ਮਤਲਬ ਜਿਹੜਾ ਇਹ ਦੋਹਰੇ ਮਾਪਦੰਡ ਨੇ ਕਾਨੂੰਨ ਦੇ, ਇਹ ਦੇਖਣ ਦੇ ਵਿੱਚ ਆਉਂਦੇ ਨੇ। ਸੋ ਇਹ ਮਤਲਬ ਅਸੀਂ ਇਸ਼ੂ ਬਣਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਪਰ ਅਸੀਂ ਉਹਦੇ ਵਿੱਚੋਂ ਰਿਜ਼ਲਟ ਨਹੀਂ ਕੱਢ ਸਕੇ। ਇਹ ਗੱਲ ਹਾਈਲਾਈਟ ਹੋਈ ਹੈ, ਇਹਦਾ ਇੱਕ ਜਦੋਂ ਇਸ਼ੂ ਬਣਦਾ ਆ ਸੋ ਇਸ਼ੂ ਹਾਈਲਾਈਟ ਹੁੰਦਾ, ਲੋਕਾਂ ਦੇ ਵਿੱਚ ਚਰਚਾ ਹੁੰਦੀ ਹੈ, ਇੱਕ ਜਾਗਰੂਕਤਾ ਹੁੰਦੀ ਹੈ। ਜਦੋਂ ਉਸ ਹਵਾਲੇ ਨਾਲ ਦੇਖਦੇ ਹਾਂ ਤੇ ਬਹੁਤ ਪੋਜ਼ਿਟਿਵਿਟੀ ਨਜ਼ਰ ਆਉਂਦੀ ਹੈ ਕਿ ਹਾਂ ਅਸੀਂ ਆਪਣੀ ਜਿਹੜੀ ਹੋਂਦ ਹੈ ਪੰਜਾਬ ਦੇ ਵਿੱਚ ਸਿੱਖ ਇਸ਼ੂਜ਼ ਦੇ ਹਵਾਲੇ ਨਾਲ ਉਹ ਅਸੀਂ ਦਰਜ ਕਰਵਾਈ ਹੈ। ਪਰ ਕਿਤੇ ਨਾ ਕਿਤੇ ਫਿਰ ਜਦੋਂ ਉਹਨੂੰ ਅਸੀਂ ਰਿਜ਼ਲਟ ਦੇ ਤੌਰ ਤੇ ਦੇਖਦੇ ਹਾਂ ਵੀ ਉਹਦੇ ਵਿੱਚੋਂ ਨਿਕਲਿਆ ਕੀ ਪ੍ਰੋਫੈਸਰ ਭੁੱਲਰ ਦੀ ਰਿਹਾਈ ਹੋ ਸਕੀ, ਤੇ ਉੱਥੇ ਜਾ ਕੇ ਫਿਰ ਜਿਹੜਾ ਜਵਾਬ ਹੈ ਉਹ ਨਾ ਆ ਜਾਂਦਾ ਸਾਡੇ ਸਾਹਮਣੇ। ਬਿਲਕੁਲ ਜੀ, ਇਹ ਇੱਕ ਬੜੀ ਪੰਜਾਬ ਦੇ ਵਿੱਚ ਬੜੀ ਤਰਾਸਦੀ ਆ ਕਿ ਇਸ ਵਾਰ ਕਿ ਇਸ਼ੂ ਬੇਸਡ ਜਿਹੜੀ ਪੋਲਿਟਿਕਸ ਆ ਕਿ ਜਦੋਂ ਲੋਕ ਉਲਾਰ ਹੁੰਦੇ ਨੇ ਤਾਂ ਸ਼ਾਇਦ ਪੰਜਾਬ ਦਾ ਇੱਕ ਜਿਹੜਾ ਐਨਾਲਿਸਿਸ ਆ, ਇਲੈਕਸ਼ਨ ਦਾ ਐਨਾਲਿਸਿਸ ਆ, ਉਹ ਇਸ ਪੱਖ ਤੋਂ ਬੜਾ ਜ਼ਰੂਰੀ ਹੋ ਗਿਆ ਕਰਨਾ ਕਿ ਲੋਕ ਕਿਸ ਗੱਲ ਨੂੰ ਆਧਾਰ ਬਣਾ ਕੇ ਵੋਟ ਪੋਲ ਕਰਦੇ ਨੇ। ਤਾਂ ਸਾਡੀ ਤਾਂ ਇਹੀ ਕੋਸ਼ਿਸ਼ ਸੀ ਟੀਵੀ 84 ਦੀ ਕਿ ਅਸੀਂ ਹਰ ਇੱਕ ਉਸ ਧਿਰ ਨੂੰ ਕਟਹਿਰੇ 'ਚ ਖੜਾ ਕਰੀਏ, ਜੋ ਮੀਡੀਆ ਦਾ ਰੋਲ ਵੀ ਹੁੰਦਾ ਹੈ, ਜੋ ਮੀਡੀਆ ਦੀ ਜ਼ਿੰਮੇਵਾਰੀ ਵੀ ਆ ਕਿ ਜਿਹੜੇ ਇਸ਼ੂਜ਼ ਦੇ ਉੱਤੇ ਦੋਗਲੀਆਂ ਨੀਤੀਆਂ ਪੋਲੀਟੀਕਲ ਪਾਰਟੀਆਂ ਲੈ ਕੇ ਚੱਲਦੀਆਂ ਨੇ। ਤਾਂ ਆਮ ਆਦਮੀ ਪਾਰਟੀ ਨੂੰ ਵੀ ਉਹ ਸਵਾਲ ਕਰਨ ਦੀ ਵਜ੍ਹਾ ਇਹੀ ਸੀ ਕਿ ਆਮ ਆਦਮੀ ਪਾਰਟੀ ਇੱਕ ਜਸਟਿਸ ਦੀ ਗੱਲ ਕਰਕੇ, ਇਨਸਾਫ ਦੀ ਗੱਲ ਕਰਕੇ ਸੱਤਾ 'ਚ ਆਈ ਸੀ ਕਿ ਅਸੀਂ ਇਨਸਾਫ ਦੇਵਾਂਗੇ। ਪਰ ਜਿਹੜਾ ਇੱਕ ਵੱਡਾ ਕੇਸ ਪ੍ਰੋਫੈਸਰ ਭੁੱਲਰ ਦਾ ਸੀ, ਜਿਵੇਂ ਤੁਸੀਂ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਸਿਰਫ ਇਸ ਲਈ ਕਿ ਉਹ ਆਮ ਆਦਮੀ ਪਾਰਟੀ ਜਿਵੇਂ ਸ਼ੁਰੂ ਤੋਂ ਇਸ ਵਾਰ ਇਲੈਕਸ਼ਨਸ 'ਚ ਦੇਖਣ 'ਚ ਆਇਆ ਕਿ ਆਮ ਆਦਮੀ ਪਾਰਟੀ ਹਿੰਦੂ ਸਿੱਖ ਪੋਲਰਾਈਜੇਸ਼ਨ ਤੇ ਕਾਫੀ ਜ਼ੋਰ ਦੇ ਰਹੀ ਸੀ। ਤਾਂ ਪਿਛਲੀ ਵਾਰ ਜਿਵੇਂ
ਸ਼ਾਇਦ ਪਿਛਲੀ ਵਾਰ ਤੋਂ ਬਾਅਦ ਇਸ ਵਾਰ ਇਹ ਵੀ ਬੜੀਆਂ ਗੱਲਾਂ ਆ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਆਪਣਾ ਮੇਨ ਵੋਟ ਬੈਂਕ ਹਿੰਦੂ ਕਮਿਊਨਿਟੀ ਚ ਦਰਜੇਸ਼ਨ ਲਈ ਕਾਫੀ ਵੀ ਆਈਆਂ, ਜਿਵੇਂ ਰਾਘਵ ਚੱਡਾ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਸੀ ਉਹਨਾਂ ਵੱਲੋਂ ਜਿਹੋ ਜਿਹੀਆਂ ਸਟੇਟਮੈਂਟਸ ਦਿੱਤੀਆਂ ਗਈਆਂ, ਤੇ ਪ੍ਰੋਫੈਸਰ ਭੁੱਲਰ ਦੀ ਜੀ ਰਿਹਾਈ ਨੂੰ ਵੀ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਸ਼ਾਇਦ ਇਹ ਨਹੀਂ ਚਾਹੁੰਦੀ ਕਿ ਹਿੰਦੂ ਵੋਟ ਬੈਂਕ ਉਸ ਤੋਂ ਨਾਰਾਜ਼ ਹੋਵੇ, ਤੇ ਇਸ ਕਰਕੇ ਜਿਹੜੀ ਇੱਕ ਰਿਹਾਈ ਟ੍ਰੇਨਸ ਜਿਹੜੇ ਆ ਉਹ ਪਾਰ ਕਰ ਚੁੱਕੀ ਸੀ, ਤੇ ਰਿਹਾਈ ਸਿਰਫ ਇੱਕ ਗਵਰਨਮੈਂਟ ਦੇ ਡਿਸੀਜਨ ਤੇ ਹੋਣੀ ਸੀ, ਤੇ ਉਹ ਪਰ ਰਿਹਾਈ ਨਹੀਂ ਹੋ ਸਕੀ। ਤੇ ਇਲੈਕਸ਼ਨਸ ਤੋਂ ਬਾਅਦ ਵੀ ਜਦੋਂ ਹੁਣ ਮੀਟਿੰਗ ਹੋਈ ਆ ਤਾਂ ਉਹ ਰਿਹਾਈ ਜਿਹੜੀ ਆ ਉਹ ਨਹੀਂ ਹੋ ਸਕੀ। ਤਾਂ ਸਾਡੇ ਨਾਲ ਸਰਬਜੀਤ ਸਿੰਘ ਘੁਮਾਣ ਵੀ ਜੁੜ ਰਹੇ ਨੇ, ਟੀਵੀ 84 ਦੀ ਟੀਮ ਦਾ ਹਿੱਸਾ ਨੇ, ਤਾਂ ਸਾਡੇ ਨਾਲ ਜੁੜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਲਾਈਨ ਤੇ ਲੈਣ ਦੀ, ਤੇ ਇੱਕ ਉਹਨਾਂ ਤੋਂ ਵੀ ਜਾਣਾਂਗੇ ਕਿ ਉਹਨਾਂ ਦਾ ਕੀ ਓਪੀਨੀਅਨ ਆ ਜਿਹੜੇ ਰਿਜ਼ਲਟਸ ਆ ਰਹੇ ਨੇ। ਕੁਝ ਟਾਈਮ ਦੇ ਵਿੱਚ ਮੈਸੇਜ ਉਹਨਾਂ ਤੱਕ ਪਹੁੰਚਿਆ ਆ ਤੇ ਅਸੀਂ ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਆਪਣੀ ਟੀਮ ਤੋਂ ਜੀ ਪੁੱਛ ਰਿਹਾ ਬਿਲਕੁਲ, ਕਿ ਕੀ ਨਹੀਂ ਉਹ ਲਾਈਨ ਬਿਲਕੁਲ ਤੇ। ਇਹਦੇ ਤੇ ਖਾਸ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ ਜਿਹੜਾ ਸਿੱਖ ਪਰਸਪੈਕਟਿਵ ਹੈ ਉਹਦੇ ਤੇ ਘੁਮਾਣ ਸਾਹਿਬ ਦਾ ਜਿਹੜਾ ਟੇਕ ਹੈ ਉਹ ਇੰਪੋਰਟੈਂਟ ਹੋਊਗਾ, ਕਿਉਂਕਿ ਉਹ ਸੰਘਰਸ਼ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਆ। ਐਕਟਿਵਿਸਟ ਹੋਣ ਦੇ ਨਾਤੇ ਅੰਮ੍ਰਿਤਸਰ ਜਿੱਥੇ ਸਿੱਖਾਂ ਦਾ ਗੜ੍ਹ ਹੈ, ਦਰਬਾਰ ਸਾਹਿਬ ਦਾ ਆਲਾ ਦੁਆਲਾ ਹੋਵੇ ਜਾਂ ਅਦਰਵਾਈਜ਼ ਜਿਹੜਾ ਸਿੱਖ ਐਕਟਿਵਿਜ਼ਮ ਹੈ ਉਹਦੇ ਨਾਲ ਬੜੇ ਕਰੀਬੀ ਤੌਰ ਦੇ ਉੱਤੋਂ ਪਿਛਲੇ ਲੰਬੇ ਸਮੇਂ ਤੋਂ ਉਹ ਜੁੜੇ ਹੋਏ ਆ। ਸੋ ਉਹਨਾਂ ਦੀ ਜਿਹੜੀ ਅੱਖ ਹੈਗੀ ਹੈ ਉਸ ਦੇ ਉੱਤੋਂ ਇਸ ਗੱਲ ਨੂੰ ਉਸ ਦੇ ਝਰੋਖੇ ਚੋਂ ਇਸ ਗੱਲ ਨੂੰ ਦੇਖਣਾ ਕਿ ਆਮ ਆਦਮੀ ਪਾਰਟੀ ਜਿਹੜੀ ਇਸ ਵਕਤ ਮੁੱਢਲੇ ਟ੍ਰੈਂਡਸ ਦੇ ਵਿੱਚੋਂ ਇਹ ਸਾਹਮਣੇ ਆ ਰਿਹਾ ਕਿ ਉਹ ਲੀਡ ਕਰ ਰਹੇ ਆ, ਜੇ ਅੱਗੇ ਇਹ ਗੱਲ ਰਿਜ਼ਲਟਸ ਦੇ ਵਿੱਚ ਤਬਦੀਲ ਹੁੰਦੀ ਹੈ ਤੇ ਸਿੱਖਾਂ ਦੇ ਲਈ ਇਹਦੇ ਕੀ ਮਾਇਨੇ ਹੋਣਗੇ। ਇਹ ਇੱਕ ਇੰਪੋਰਟੈਂਟ ਗੱਲ ਆ ਅੱਜ ਦੀ ਇਸ ਡਿਸਕਸ਼ਨ ਦੇ ਵਿੱਚ, ਕਿਉਂਕਿ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਪਹਿਲਾਂ ਅਸੀਂ ਪ੍ਰੋਫੈਸਰ ਭੁੱਲਰ ਦੇ ਹਿਸਾਬ ਰਿਹਾਈ ਬਾਰੇ ਗੱਲ ਕੀਤੀ, ਬੰਦੀ ਸਿੰਘਾਂ ਦੀ ਰਿਹਾਈ ਦਾ ਇਸ਼ੂ ਅਸੀਂ ਉਹਦੇ ਉੱਤੇ ਗੱਲ ਕੀਤੀ ਹੈ, ਤੇ ਓਵਰਆਲ ਘੁਮਾਣ ਸਾਹਿਬ ਦਾ ਇਹਦੇ ਉੱਤੇ ਟੇਕ ਕੀ ਹੁੰਦਾ ਉਹ ਦੇਖਣ ਵਾਲੀ ਗੱਲ ਹੋਵੇਗੀ। ਪਰ ਨਾਲ ਹੀ ਨਾਲ ਮੈਂ ਬਿਲਕੁਲ ਜ਼ਰੂਰ ਜੀ, ਚਾਹੂੰਗਾ ਜਿਹੜੇ ਟ੍ਰੈਂਡਸ ਇਸ ਵਕਤ ਆ ਰਹੇ ਆ ਉਹ ਤੁਸੀਂ ਜ਼ਰੂਰ ਦੁਬਾਰਾ ਇੱਕ ਵਾਰੀ ਉਹਦੇ ਵਿੱਚ ਜਿਹੜੀ ਤਬਦੀਲੀ ਇਸ ਵਕਤ ਨਜ਼ਰ ਆ ਰਹੀ ਹੈ ਘੁਮਾਣ ਸਾਹਿਬ ਨਾਲ ਗੱਲ ਕਰਨ ਤੋਂ ਪਹਿਲਾਂ ਉਹ ਤੁਸੀਂ ਸਾਂਝੀ ਕਰ ਦਿਓ, ਤੇ ਬਾਅਦ ਅਸੀਂ ਗੱਲ ਫਿਰ ਅੱਗੇ ਤੋਰਦੇ ਹਾਂ। ਬਿਲਕੁਲ ਜੀ, ਜਿਹੜੇ ਨਵੇਂ ਟ੍ਰੈਂਡ ਨੇ ਮੈਂ ਉਹ ਤੁਹਾਨੂੰ ਦੱਸ ਦਿਆਂ ਕਿ ਨਵੇਂ ਟ੍ਰੈਂਡ ਨੇ। ਆਮ ਆਦਮੀ ਪਾਰਟੀ ਇਸ ਸਮੇਂ 31 ਸੀਟਾਂ ਤੇ ਲੀਡ ਕਰ ਰਹੀ ਆ। ਤਾਂ ਆਮ ਆਦਮੀ ਪਾਰਟੀ ਜਿਵੇਂ ਐਗਜ਼ਿਟ ਪੋਲ ਦੱਸ ਰਹੇ ਸੀ, ਸ਼ਾਇਦ ਪੰਜਾਬ ਦੀਆਂ ਚੋਣਾਂ ਦਾ ਨਤੀਜਾ ਉਧਰ ਨੂੰ ਹੀ ਵਾਧਾ ਨਜ਼ਰ ਆ ਰਿਹਾ ਹੈ ਕਿ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਇਸ ਵਾਰ ਮੈਜੋਰਿਟੀ ਦੇ ਵਿੱਚ ਆਵੇ, ਤੇ ਹੁਣ ਤੱਕ 31 ਸੀਟਾਂ ਤੇ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਕਾਂਗਰਸ 7 ਸੀਟਾਂ ਤੇ, ਬੜਾ ਇਸ ਵਾਰ ਕਾਂਗਰਸ ਦਾ ਹਾਲ ਜਿਹੜਾ ਆ ਉਹ ਮਾੜਾ ਨਜ਼ਰ ਲੱਗ ਰਿਹਾ। ਪਹਿਲਾਂ ਸਰਕਾਰ ਸੀ, ਕੈਪਟਨ ਨੂੰ ਲਾਇਆ ਗਿਆ, ਚੰਨੀ ਜੀ ਨੂੰ ਲਾਇਆ ਗਿਆ, ਤੇ ਚੰਨੀ ਕਰਦਾ ਮਸਲੇ ਹੱਲ ਕਰ ਕਰ ਚੱਲੀ ਗੱਲ। ਵੱਡੇ ਨਾਰੇ ਦਿੱਤੇ ਗਏ ਕਾਂਗਰਸ ਵੱਲੋਂ, ਪਰ ਉਹ ਨਾਰੇ ਜਿਹੜੇ ਆ ਗਰਾਊਂਡ ਤੇ ਲੱਗ ਰਿਹਾ ਕਿ ਉਹਨਾਂ ਨੇ ਕੰਮ ਨਹੀਂ ਕੀਤਾ, ਤੇ ਕਾਂਗਰਸ 7 ਸੀਟਾਂ ਦੀ ਮੈਚ ਲੀਡ ਕਰ ਰਹੀ ਆ। ਕਾਂਗਰਸ ਨੂੰ ਕ੍ਰੋਸ ਕਰ ਗਈ ਹੈ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਅਲਾਇੰਸ ਇਸ ਸਮੇਂ 8 ਸੀਟਾਂ ਤੇ ਲੀਡ ਕਰ ਰਿਹਾ, ਤੇ ਬੀਜੇਪੀ ਜਿਹੜਾ ਅਲਾਇੰਸ ਆ ਬੀਜੇਪੀ ਦਾ, ਤੇ ਅਲਾਇੰਸ ਦੇ ਵਿੱਚੋਂ ਵੀ ਮਹਿਜ਼ ਬੀਜੇਪੀ ਹੀ ਹੈ ਜਿਹੜੀ 3 ਸੀਟਾਂ ਤੇ ਲੀਡ ਕਰ ਰਹੀ ਹੈ, ਤੇ 1 ਸੀਟ ਤੇ ਇੰਡੀਪੈਂਡੈਂਟ ਕੈਂਡੀਡੇਟ। ਤਾਂ ਇਸ ਸਮੇਂ 31 ਸੀਟਾਂ ਤੇ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ, ਜੋ ਇਸ ਸਮੇਂ ਦਾ ਡਾਟਾ ਆ। ਤਾਂ ਸਾਡੇ ਨਾਲ ਸਾਡੇ ਮਹਿਮਾਨ ਜਿਹੜੇ ਆ ਉਹ ਵੀ ਜੁੜਨ ਜਾ ਰਹੇ ਨੇ, ਸਰਬਜੀਤ ਸਿੰਘ ਘੁਮਾਣ, ਉਹਨਾਂ ਤੋਂ ਵੀ ਰਾਏ ਲਵਾਂਗੇ। ਪਰ ਇਸ ਵਾਰ ਜਿਹੜਾ ਇੱਕ ਹੋਰ ਬੜਾ ਇੰਪੋਰਟੈਂਟ ਫੈਕਟਰ ਆ ਜਿਹੜੇ ਤੇ ਨਿਗਾਹ ਸਾਰੀ ਬਣੀ ਰਹਿਣੀ ਆ ਕਿ ਕਿਹੜੀ ਕੌਂਸਟੀਚੁਐਂਸੀ ਹੋਈ ਆ ਦੇ ਵਿੱਚ। ਜੋ ਸਾਡੇ ਨਾਲ ਹਰਿਆਣਾ ਦੀ ਸਟੇਟ ਆ, ਹਰਿਆਣਾ ਦੇ ਵਿੱਚ ਪੋਲਰਾਈਜੇਸ਼ਨ, ਕਿਉਂਕਿ ਇਲੈਕਸ਼ਨਸ ਦੇ ਵਿੱਚ ਪਾਰਟੀਆਂ ਜਿਹੜੀਆਂ ਨੇ ਉਹ ਡਾਟਾ ਦੇ ਉੱਤੇ ਬੜਾ ਕੰਮ ਕਰਦੀਆਂ ਨੇ। ਖਾਸ ਕਰਕੇ ਪਿਛਲੀਆਂ 2-3 ਇਲੈਕਸ਼ਨਸ ਤੋਂ ਇਹ ਬੜਾ ਟ੍ਰੈਂਡ ਚੱਲ ਰਿਹਾ ਹੈ ਕਿ ਬੜੀਆਂ ਫਰਮਸ ਨੂੰ ਜੀ ਹਾਇਰ ਕੀਤਾ ਜਾਂਦਾ ਆ, ਜਿਹੜੀਆਂ ਕਿ ਇੱਕ ਪਿਕ ਐਂਡ ਚੂਜ਼ ਵਾਲੀ ਪਾਲਿਸੀ ਦੇ ਉੱਤੇ ਕਿ ਤੁਹਾਨੂੰ ਕਿਹੜੀਆਂ ਵੋਟਸ ਪੋਲ ਹੋ ਸਕਦੀਆਂ ਨੇ, ਤੁਸੀਂ ਉਸੇ ਹਿਸਾਬ ਨਾਲ ਬਿਆਨ ਦਿੰਦੇ ਹੋ, ਤੁਸੀਂ ਉਸੇ ਹਿਸਾਬ ਨਾਲ ਆਪਣੀ ਪੋਲਿਟਿਕਸ ਖੜੀ ਕਰਦੇ ਹੋ। ਤਾਂ ਇਸ ਵਾਰ ਕਿਹੜੀ ਕੌਂਸਟੀਚੁਐਂਸੀ ਕਿੱਥੇ ਪੋਲ ਹੋਈ ਆ, ਇਹਦੇ ਤੇ ਵੀ ਬੜੀ ਲੋੜ ਆ ਕਿ ਨਿਗਾਹ ਰੱਖੀ ਜਾਵੇ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਆ ਉਹ ਨਿਗਾਹ ਰੱਖੀ ਜਾਵੇ। ਤਾਂ ਹੁਣ ਜਿਹੜਾ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ 40% ਜਿਹੜਾ ਆ ਇਲੈਕਸ਼ਨ ਕਮਿਸ਼ਨ ਦਾ ਇਹ ਜਿਹੜਾ ਦਾਵਾ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਹੈ, ਜੋ ਰਿਕਾਰਡ ਹੁਣ ਤੱਕ ਹੋ ਗਿਆ ਕਿ 40% ਵੋਟ ਆਮ ਆਦਮੀ ਪਾਰਟੀ ਨੂੰ ਪੋਲ ਹੋਈ ਆ ਹੁਣ ਤੱਕ ਦੀ, ਜਿਹੜੀ ਕਿ ਰਿਕਾਰਡ ਕੀਤੀ ਗਈ ਆ। ਤੇ ਜੀ ਬਾਕੀ ਜੇ ਕਾਂਗਰਸ ਦੀ ਗੱਲ ਕਰਨੀ ਹੋਵੇ ਤਾਂ ਕਾਂਗਰਸ 23% ਵੋਟਾਂ ਦੇ ਉੱਤੇ ਆ, ਤੇ ਸ਼੍ਰੋਮਣੀ ਅਕਾਲੀ ਦਲ 17%। ਜਿਹੜੀਆਂ ਇਹ 3 ਵੱਡੀਆਂ ਧਿਰਾਂ ਨੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ,
ਉਹਨਾਂ ਨੂੰ। ਪਰ ਆਮ ਆਦਮੀ ਪਾਰਟੀ ਇੱਕ ਵੱਡੀ ਪਾਰਟੀ ਵਜੋਂ ਪੰਜਾਬ 'ਚ ਉੱਭਰ ਰਹੀ ਹੈ, ਜਿਹੜੀ ਕਿ ਗੱਲ ਕਿਆਸ ਰਾਈਆਂ ਲੱਗ ਵੀ ਰਹੀਆਂ ਸੀ। ਆਮ ਆਦਮੀ ਪਾਰਟੀ 40% ਜਿਹੜੀ ਵੋਟ ਆ ਹੁਣ ਤੱਕ ਉਹ ਆਮ ਆਦਮੀ ਪਾਰਟੀ ਦੇ ਹਿੱਸੇ 'ਚ ਰਿਕਾਰਡ ਹੋਈ ਆ। ਤਾਂ ਇਹ ਇੱਕ ਰੁਝਾਨ ਜਿਹੜਾ ਪੰਜਾਬ ਦੀ ਪੋਲੀਟਿਕਸ ਦਾ, ਜਿਹੜਾ ਪੰਜਾਬ ਬਾਰੇ ਜਿਹੜਾ ਆ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜੇ ਮੈਂ ਸੀਟਾਂ ਦੀ ਗੱਲ ਕਰਨੀ ਹੋਵੇ ਤਾਂ ਮੈਂ ਤੁਹਾਨੂੰ ਜਿਹੜਾ ਲੇਟੈਸਟ ਡਾਟਾ ਆ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ ਕਿ ਜਿਹੜਾ ਕਿਹੜੀ ਸੀਟ ਦੇ ਉੱਤੇ ਕੌਣ ਲੀਡ ਕਰ ਰਿਹਾ ਹੈ। ਤਾਂ ਇਸ ਜੀ ਸਮੇਂ ਦੀ ਜਿਹੜੀ ਲੇਟੈਸਟ ਅਪਡੇਟ ਆ ਉਹਦੇ ਵਿੱਚ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ 37 ਸੀਟਾਂ ਦੇ ਉੱਤੇ ਜਿਹੜਾ ਆ ਉਹ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਤਾਂ ਆਮ ਆਦਮੀ ਪਾਰਟੀ ਜਿਹੜਾ ਇੱਕ ਬਹੁਮਤ ਚਾਹੀਦੀ ਆ ਜਿੰਨੀਆਂ ਸੀਟਾਂ ਤੇ, ਉਧਰ ਨੂੰ ਲਗਾਤਾਰ ਵੱਧਦੀ ਨਜ਼ਰ ਆ ਰਹੀ ਆ। ਤਾਂ ਆਮ ਆਦਮੀ ਪਾਰਟੀ 39 ਸੀਟਾਂ ਤੇ ਲੀਡ ਕਰ ਰਹੀ ਆ। ਹੁਣ ਲਗਾਤਾਰ ਆਮ ਆਦਮੀ ਪਾਰਟੀ ਦੀ ਲੀਡ ਵੱਧਦੀ ਜਾ ਰਹੀ ਆ। ਤਾਂ ਸੀਟਾਂ ਦੀ ਗੱਲ ਕਰਨੀ ਹੋਵੇ ਤਾਂ ਹੁਣ ਕਿਉਂਕਿ ਸੀਟਾਂ ਦੇ ਕਾਫੀ ਦੇ ਸਾਡੇ ਕੋਲ ਅੰਕੜੇ ਵੇਰਵੇ ਆ ਚੁੱਕੇ ਨੇ, ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅਜਨਾਲਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਿਹਾ ਹੈ, ਅਮਲੋਹ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ, ਅੰਮ੍ਰਿਤਸਰ ਪੂਰਬੀ ਤੋਂ ਕਾਂਗਰਸ ਲੀਡ ਕਰ ਰਹੀ ਹੈ, ਅੰਮ੍ਰਿਤਸਰ ਨੌਰਥ ਤੋਂ ਆਪ ਲੀਡ ਕਰ ਰਹੀ ਹੈ, ਅਨੰਦਪੁਰ ਸਾਹਿਬ ਤੋਂ ਆਪ ਲੀਡ ਕਰ ਰਹੀ ਹੈ, ਅਟਾਰੀ ਤੋਂ ਆਪ, ਬਠਿੰਡਾ ਰੂਰਲ ਤੋਂ ਆਪ, ਬਾਬਾ ਬਕਾਲਾ ਸਾਹਿਬ ਤੋਂ ਕਾਂਗਰਸ, ਬਲਾਚੌਰ ਤੋਂ ਕਾਂਗਰਸ, ਬਸੀ ਪਠਾਣਾ ਤੋਂ ਆਪ, ਬਟਾਲਾ ਤੋਂ ਆਪ, ਭਦੌੜ ਤੋਂ ਆਪ। ਭਦੌੜ ਤੋਂ ਇੱਕ ਵੱਡੀ ਅਪਡੇਟ ਆ, ਇਹ ਭਦੌੜ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ, ਜਿੱਥੇ ਕਿ ਚਰਨਜੀਤ ਸਿੰਘ ਚੰਨੀ ਚੋਣ ਲੜ ਰਹੇ ਸੀ ਕਾਂਗਰਸ ਵੱਲੋਂ। ਤਾਂ ਚਰਨਜੀਤ ਸਿੰਘ ਚੰਨੀ ਭਦੌੜ ਤੋਂ ਪਿੱਛੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਭਦੌੜ ਤੋਂ ਨੇ, ਜੋ ਮੁਕਾਬਲਾ ਦੇ ਰਹੇ ਸੀ ਚੰਨੀ ਨੂੰ, ਉਹ ਲੀਡ ਕਰ ਰਹੇ ਨੇ। ਬਾਘਾ ਪੁਰਾਣਾ ਤੋਂ ਵੀ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ, ਭਲੱਥ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਤੇ ਇਸ ਦੇ ਨਾਲ ਹੀ ਜਿਹੜੀ ਅਮਰਗੜ੍ਹ ਦੀ ਸੀਟ ਆ, ਅਮਰਗੜ੍ਹ ਦੀ ਸੀਟ ਤੇ ਹਜੇ ਤੱਕ ਕੋਈ ਵੀ ਡਾਟਾ ਨਹੀਂ ਆਇਆ। ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿਉਂਕਿ ਅਮਰਗੜ੍ਹ ਦੀ ਸੀਟ ਤੇ ਵੀ ਸਾਰੇ ਖਾਸ ਕਰਕੇ ਸਿੱਖ ਕੌਮ ਦੀਆਂ ਜਿਹੜੀਆਂ ਨਜ਼ਰਾਂ ਹੋਈਆਂ ਨੇ, ਜਿੱਥੋਂ ਕਿ ਸਿਮਰਨਜੀਤ ਸਿੰਘ ਮਾਨ ਕੰਟੈਸਟ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ। ਚੱਬੇਵਾਲ ਦੀ ਗੱਲ ਕਰ, ਭਲੱਥ ਜੀ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਹੈ। ਇਹ ਵੀ ਇੱਕ ਵੱਡੀ ਅਪਡੇਟ ਆ ਕਿ ਭਲੱਥ, ਜਿੱਥੇ ਸੁਖਪਾਲ ਸਿੰਘ ਖਹਿਰਾ ਤੇ ਬੀਬੀ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੀ, ਇਹਨਾਂ ਦਾ ਵੱਡਾ ਮੁਕਾਬਲਾ ਆ, ਤੇ ਉੱਥੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਲੀਡ ਕਰ ਰਹੇ ਨੇ। ਚੱਬੇਵਾਲ ਤੋਂ ਕਾਂਗਰਸ ਲੀਡ ਕਰ ਰਹੀ ਆ, ਚਮਕੌਰ ਸਾਹਿਬ ਤੋਂ ਚੰਨੀ ਕਾਂਗਰਸ ਵੱਲੋਂ ਲੀਡ ਕਰ ਰਹੇ ਨੇ, ਦਾਖਾ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਿਹਾ ਹੈ। ਇਆਲੀ ਨੇ ਦਾਖਾ ਤੋਂ ਜਿਹੜੇ ਕੰਟੈਸਟ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਉਹ ਲੀਡ ਕਰ ਰਹੇ ਨੇ। ਧਰਮਕੋਟ ਤੋਂ ਆਪ ਲੀਡ ਕਰ ਰਹੀ ਹੈ, ਦੀਨਾਨਗਰ ਤੋਂ ਆਪ ਲੀਡ ਕਰ ਰਹੀ ਹੈ, ਦਿੜਬਾ ਤੋਂ ਆਪ ਲੀਡ ਕਰ ਰਹੀ ਹੈ, ਫਰੀਦਕੋਟ ਤੋਂ ਆਪ ਲੀਡ ਕਰ ਰਹੀ ਹੈ, ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਲੀਡ ਕਰ ਰਹੀ ਆ, ਫਾਜ਼ਿਲਕਾ ਤੋਂ ਜੈਣੀ ਜਿੱਤਦੇ ਨਜ਼ਰ ਆ ਰਹੇ ਨੇ, ਬੀਜੇਪੀ ਫਾਜ਼ਿਲਕਾ ਤੋਂ ਜਿੱਤਦੀ ਨਜ਼ਰ ਆ ਰਹੀ ਆ, ਫਿਰੋਜ਼ਪੁਰ ਰੂਰਲ ਤੋਂ ਆਪ ਲੀਡ ਕਰ ਰਹੀ ਆ, ਗਿੱਲ ਤੋਂ ਆਪ ਲੀਡ ਕਰ ਰਹੀ ਆ, ਜੈਤੋ ਤੋਂ ਆਪ ਲੀਡ ਕਰ ਰਹੀ ਆ, ਜਲਾਲਾਬਾਦ ਤੋਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੀਡ ਕਰ ਰਹੇ ਨੇ, ਕਪੂਰਥਲਾ ਤੋਂ ਕਾਂਗਰਸ ਲੀਡ ਕਰ ਰਹੀ ਆ, ਕਰਤਾਰਪੁਰ ਤੋਂ ਬੀਐਸਪੀ ਜੀ ਲੀਡ ਕਰ ਰਹੀ ਆ, ਖਡੂਰ ਸਾਹਿਬ ਤੋਂ ਆਪ ਲੀਡ ਕਰ ਰਹੀ ਆ, ਖਰੜ ਤੋਂ ਆਪ ਲੀਡ ਕਰ ਰਹੀ ਆ, ਖੇਮਕਰਨ ਤੋਂ ਵੀ ਆਪ ਲੀਡ ਕਰ ਰਹੀ ਆ, ਲੰਬੀ ਤੋਂ ਆਪ ਲੀਡ ਕਰ ਰਹੀ ਹੈ। ਵੱਡੀ ਅਪਡੇਟ ਜਿਹੜੀ ਆ ਲੰਬੀ ਤੋਂ, ਜਿੱਥੇ ਕਿ ਪ੍ਰਕਾਸ਼ ਸਿੰਘ ਬਾਦਲ ਕੰਟੈਸਟ ਕਰ ਰਹੇ ਨੇ, ਲੰਬੀ ਪ੍ਰਕਾਸ਼ ਸਿੰਘ ਬਾਦਲ ਪਿੱਛੇ ਚੱਲ ਰਹੇ ਨੇ। ਵੱਡੀ ਅਪਡੇਟ ਆ, ਪ੍ਰਕਾਸ਼ ਸਿੰਘ ਬਾਦਲ ਜੋ 1400 ਬੜੀ ਵਾਰ ਵੋਟਾਂ ਦਾ ਪੰਜਾਬ ਦੇ ਫਰਕ ਮੁੱਖ ਇਸ ਮੰਤਰੀ ਵਕਤ ਰਹੇ, ਨਜ਼ਰ ਆ ਰਿਹਾ ਹੈ। ਬਿਲਕੁਲ ਇੱਕ ਉਲਟ ਫੇਰ ਹੁੰਦਾ ਨਜ਼ਰ ਆ ਰਿਹਾ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਗੜ ਮੰਨਿਆ ਜਾਂਦਾ ਸੀ ਬਾਦਲ ਪਰਿਵਾਰ ਦਾ, ਲੰਬੀ ਤੋਂ ਇਸ ਸਮੇਂ ਖੁੱਡੀਆਂ ਜਿਹੜੇ ਕਿ ਉੱਥੋਂ ਚੋਣ ਲੜ ਰਹੇ ਨੇ ਆਪਣਾ ਆਮ ਆਦਮੀ ਪਾਰਟੀ ਵੱਲੋਂ, ਉਹ ਲੀਡ ਕਰਦੇ ਨਜ਼ਰ ਆ ਰਹੇ ਆ। ਲੰਬੀ ਤੋਂ ਆਪ ਲੀਡ ਕਰ ਰਹੀ ਹੈ, ਲਹਿਰੇ ਤੋਂ ਆਪ ਲੀਡ ਕਰ ਰਹੀ ਹੈ, ਲੁਧਿਆਣਾ ਪੂਰਬੀ ਤੋਂ ਆਪ ਲੀਡ ਕਰ ਰਹੀ ਹੈ, ਲੁਧਿਆਣਾ ਪੱਛਮੀ ਵੈਸਟ ਤੋਂ ਆਪ ਲੀਡ ਕਰ ਰਹੀ ਹੈ, ਮਜੀਠੇ ਤੋਂ ਜਿੱਥੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਸੀਟ ਸੀ, ਪਰ ਉਹਨਾਂ ਦੀ ਪਤਨੀ ਇਸ ਵਾਰ ਕੰਟੈਸਟ ਕਰ ਰਹੇ ਸੀ ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਅੰਮ੍ਰਿਤਸਰ ਪੂਰਬੀ ਤੋਂ ਨਵਜੋਤ ਸਿੰਘ ਸਿੱਧੂ ਨੂੰ ਟੱਕਰ ਦੇ ਰਹੇ ਸੀ। ਤਾਂ ਉੱਥੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਮਲੇਰਕੋਟਲਾ ਤੋਂ ਆਪ ਲੀਡ ਕਰ ਰਹੀ ਆ, ਮਾਨਸਾ ਤੋਂ ਆਪ ਲੀਡ ਕਰ ਰਹੀ ਆ, ਮੋਗਾ ਤੋਂ ਆਪ ਲੀਡ ਕਰ ਰਹੀ ਆ, ਮੁਕੇਰੀਆਂ ਤੋਂ ਬੀਜੇਪੀ ਲੀਡ ਕਰ ਰਹੀ ਆ, ਨਾਭਾ ਤੋਂ ਆਪ ਲੀਡ ਕਰ ਰਹੀ ਹੈ, ਪਠਾਨਕੋਟ ਤੋਂ ਕਾਂਗਰਸ ਲੀਡ ਕਰ ਰਹੀ ਆ, ਪਟਿਆਲਾ ਤੋਂ ਆਪ ਲੀਡ ਕਰ ਰਹੀ ਹੈ, ਫਗਵਾੜਾ ਤੋਂ ਆਪ ਲੀਡ ਕਰ ਰਹੀ ਹੈ, ਕਾਦੀਆਂ ਤੋਂ ਕਾਂਗਰਸ, ਰਾਏਕੋਟ ਤੋਂ ਆਪ, ਰਾਜਾ ਸਾਂਸੀ ਤੋਂ ਕਾਂਗਰਸ ਤੇ ਰਾਜਪੁਰਾ ਤੋਂ ਆਪ ਲੀਡ ਕਰ ਰਹੀ ਆ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਵੀ ਆਪ ਲੀਡ ਕਰ ਰਹੀ ਹੈ, ਕੁਲਵੰਤ ਸਿੰਘ ਜਿਹੜੇ ਮੋਹਾਲੀ ਤੋਂ, ਬਲਬੀਰ ਸਿੰਘ ਸਾਬਕਾ ਕੇਂਦਰੀ ਮੰਤਰੀ ਨੇ ਪੰਜਾਬ ਦੇ, ਤੇ ਉਹਨਾਂ ਨੂੰ ਮੁਕਾਬਲਾ ਦੇ ਰਹੇ ਸੀ ਕੁਲਵੰਤ ਸਿੰਘ ਜਿਹੜੇ ਕਿ ਸਭ ਤੋਂ ਅਮੀਰ ਉਮੀਦਵਾਰ ਸੀ ਪੰਜਾਬ ਦੇ ਉਮੀਦਵਾਰਾਂ ਚੋਂ, ਸਭ ਤੋਂ ਵੱਧ ਪੈਸੇ ਵਾਲੇ ਉਮੀਦਵਾਰ ਸੀ, ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਸੀ, ਉਹ ਲੀਡ ਕਰ ਰਹੇ ਨੇ ਮੋਹਾਲੀ ਤੋਂ। ਸਮਾਣਾ ਤੋਂ ਆਪ ਲੀਡ ਕਰ ਰਹੀ ਹੈ, ਸਮਰਾਲਾ ਤੋਂ ਆਪ ਲੀਡ ਕਰ ਰਹੀ ਹੈ। ਪਹਿਲਾਂ ਇੱਥੋਂ ਅਕਾਲੀ ਦਲ ਲੀਡ ਕਰ ਰਿਹਾ ਸੀ, ਜਿੱਥੇ ਕਿ ਬਲਬੀਰ ਸਿੰਘ ਰਾਜੇਵਾਲ ਸੰਯੁਕਤ ਸਮਾਜ ਮੋਰਚੇ ਵੱਲੋਂ ਕੰਟੈਸਟ ਕਰ ਰਹੇ ਨੇ, ਪਰ ਉੱਥੋਂ ਹੁਣ ਆਪ ਲੀਡ ਕਰ ਰਹੀ ਹੈ। ਸਰਦੂਲਗੜ੍ਹ ਤੋਂ ਆਪ ਲੀਡ ਕਰ ਰਹੀ ਹੈ, ਸ਼ਾਮ 84 ਤੋਂ ਆਪ ਲੀਡ ਕਰ ਰਹੀ ਹੈ, ਸ਼ੁਤਰਾਣੇ ਤੋਂ ਆਪ ਲੀਡ ਕਰ ਰਹੀ ਹੈ, ਸੁਜਾਨਪੁਰ ਤੋਂ ਬੀਜੇਪੀ ਲੀਡ ਕਰ ਰਹੀ ਹੈ, ਸੁਲਤਾਨਪੁਰ ਤੋਂ ਦਾ ਮੁੰਡਾ
ਇੰਡੀਪੈਂਡੈਂਟ ਜੋ ਲੜਿਆ ਸੀ ਉਹ ਲੀਡ ਕਰ ਰਿਹਾ, ਸੁਨਾਮ ਤੋਂ ਆਪ ਲੀਡ ਕਰ ਰਹੀ ਆ, ਜੀ ਤੇ ਤਲਵੰਡੀ ਸਾਬੋ ਤੋਂ ਆਪ ਲੀਡ ਕਰ ਰਹੀ ਹੈ, ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਉਰਮਰ ਤੋਂ ਆਪ ਦੇ ਜ਼ੀਰਾ ਤੋਂ ਵੀ ਆਪ ਲੀਡ ਕਰ ਰਹੀ ਆ। ਤਾਂ ਸਾਡੇ ਨਾਲ ਸਰਜੀਤ ਸਿੰਘ ਘੁਮਾਣ ਜੁੜ ਗਏ ਨੇ ਤੇ ਮੈਂ ਸਰਜੀਤ ਸਿੰਘ ਘੁਮਾਣ ਨੂੰ ਜੀ ਆਇਆਂ ਨੂੰ ਕਹਿੰਦਾ ਜੀ। ਘੁਮਾਣ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਨ ਫਤਿਹ ਸਾਹਿਬ, ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਘੁਮਾਣ ਸਾਹਿਬ, ਫਿਰ ਕੀ ਨਤੀਜੇ ਦੇ ਰਹੇ ਹੋ ਜੀ ਪੰਜਾਬ ਦੀਆਂ ਚੋਣਾਂ ਦੇ? ਬਦਲਾਅ ਆ ਰਿਹਾ, ਪਰ ਜਿਹੜਾ ਇਹ ਬਦਲਾਅ ਆ ਰਿਹਾ ਇਹਦੇ ਬਾਰੇ ਜਦੋਂ ਮੈਂ ਸੋਚਦਾ, ਜਿਸ ਸੰਘਰਸ਼ ਨਾਲ, ਜਿਸ ਚੀਜ਼ ਨਾਲ ਸਾਰੀ ਉਮਰ ਅਸੀਂ ਕੱਢੀ ਆ, ਉੱਥੇ ਖੜ ਕੇ ਬੜਾ ਅਜੀਬ ਜਿਹਾ ਮਹਿਸੂਸ ਹੁੰਦਾ ਕਿ ਅਸੀਂ ਸੋਚਦੇ ਰਹੇ ਵੀ ਜਦੋਂ ਲੋਕ ਬਾਦਲਕਿਆਂ ਤੋਂ, ਕਾਂਗਰਸ ਤੋਂ, ਭਾਜਪਾ ਤੋਂ ਤੇ ਹੋਰਨਾਂ ਸਾਰਿਆਂ ਤੋਂ ਦੁਖੀ ਹੋ ਜਾਣਗੇ, ਅੱਕ ਜਾਣਗੇ ਤੇ ਸਮਝ ਜਾਣਗੇ ਕਿ ਇਹਨਾਂ ਪਾਰਟੀਆਂ ਤੋਂ, ਇਹਨਾਂ ਲੀਡਰਾਂ ਤੋਂ ਸਾਡੇ ਮਸਲੇ ਹੱਲ ਨਹੀਂ ਹੋਣੇ, ਇਹ ਸਾਨੂੰ ਗਲੀਆਂ ਨਾਲੀਆਂ ਜਿਹੀਆਂ 'ਚ ਫਸਾਈ ਰੱਖਣਗੇ, ਵੀ ਉਦੋਂ ਸ਼ਾਇਦ ਖਾਲਿਸਤਾਨ ਦਾ ਝੰਡਾ ਚੱਕ ਲੈਣਗੇ। ਪਰ ਆਪਣੇ ਸਾਹਮਣੇ ਆ ਕਿ ਬਦਲਾਅ ਆ ਤਾਂ ਰਿਹਾ, ਪਰ ਉਹ ਬਦਲਾਅ ਜਿਹੜਾ ਭਾਰਤੀ ਸਿਸਟਮ ਦੇ ਅੰਦਰ ਅੰਦਰ ਹੀ ਇੱਕ ਨਵੀਂ ਧਿਰ ਉਭਾਰ ਦਿੱਤੀ ਗਈ ਆ ਵੀ ਹੁਣ ਤੁਸੀਂ ਆਮ ਆਦਮੀ ਪਾਰਟੀ ਤੋਂ ਆਪਦੇ ਨਜ਼ਾਰੇ ਲੈ ਲਓ। ਤੋਂ ਲੱਗਦਾ ਤੁਹਾਡੀ ਸਾਰੀ ਗੱਲਬਾਤ ਤੋਂ ਕਿ ਜਿਹੜੇ ਚੋਣਾਂ ਦੇ ਨਤੀਜੇ ਜਿਸ ਪਾਸੇ ਨੂੰ ਜਾ ਰਹੇ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਧਿਰ ਬਣ ਕੇ ਉੱਭਰਨ ਜਾ ਰਹੀ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦਾ ਸਾਰਾ ਸਿਸਟਮ ਆ ਪਿਛਲੇ ਦੌਰ ਵਿੱਚ ਆਪਣੇ ਜਿੰਨਾ ਕੁ ਸਾਹਮਣੇ ਆਇਆ ਹੋਇਆ, ਇਹ ਮੈਨੂੰ ਲੱਗਦਾ ਵੀ ਜਿਹੜੇ ਲੋਕ ਅੱਜ ਬੜੀਆਂ ਖੁਸ਼ੀਆਂ ਮਨਾਉਣਗੇ, ਜਿਨ੍ਹਾਂ ਨੂੰ ਬੜਾ ਚਾਅ ਚੜਿਆ ਹੋਇਆ, ਇਹਨਾਂ ਵਿੱਚੋਂ ਹੀ ਬਹੁਤਿਆਂ ਨੇ ਕਹਿਣਾ, ਜਿਹੜੀ ਇੱਕ ਆਮ ਕਹਾਵਤ, ਆਮ ਗੱਲ ਆਪਣੇ ਸਾਰਿਆਂ 'ਚ ਚੱਲਦੀ ਰਹਿੰਦੀ ਆ ਵੀ ਇਹਦੇ ਨਾਲੋਂ ਤਾਂ ਬਾਦਲ ਦਲ ਹੀ ਚੰਗਾ ਸੀ, ਇਹਦੇ ਨਾਲੋਂ ਤਾਂ ਕਾਂਗਰਸ ਹੀ ਚੰਗੀ ਸੀ। ਸੋ ਆਮ ਆਦਮੀ ਪਾਰਟੀ ਵੀ ਉਸੇ ਮਾਹੌਲ 'ਚੋਂ, ਉਸੇ ਸਿਸਟਮ 'ਚੋਂ ਆ ਰਹੀ। ਗੱਲ ਸੁਣਦੇ ਆ ਸਾਰੇ, ਇਫ ਵੋਟਿੰਗ ਮੇਡ ਐਨੀ ਡਿਫਰੈਂਸ ਦੇ ਵੁੱਡ ਨਾਟ ਲੈਟ ਅਸ ਵੋਟ। ਇਲੈਕਸ਼ਨ ਜਾਂ ਵੋਟਾਂ ਨਾਲ ਜੇ ਗੱਲਾਂ ਬਣਦੀਆਂ ਹੁੰਦੀਆਂ, ਕੋਈ ਚੇਂਜ ਆ ਸਕਦੀ ਹੁੰਦੀ, ਬਦਲਾਅ ਆ ਸਕਦਾ ਹੁੰਦਾ। ਇਹ ਬਦਲਾਅ ਦੇ ਨਾਂ ਹੇਠ ਇੱਕ ਠੱਗੀ ਹੈ ਜਿਹੜੀ ਕਿ ਲੋਕਾਂ ਨੂੰ ਲੱਗਣ ਲਾ ਦਿੱਤਾ ਗਿਆ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜੇ ਚੁਣ ਲਵੋਗੇ ਤਾਂ ਇਨਕਲਾਬ ਆ ਜਾਣਾ, ਬਦਲਾਅ ਆ ਜਾਣਾ। ਇਹ ਜਿਵੇਂ ਭਾਜਪਾ ਵਾਲੇ ਨਵਾਂ ਪੰਜਾਬ ਕਹਿ ਦਿੰਦੇ ਆ, ਜਿਵੇਂ ਬਾਦਲ ਦਲ ਵਾਲੇ ਆਪਦਾ ਕੁਝ ਨਵਾਂ ਸ਼ੋਸ਼ਾ ਛੱਡਦੇ, ਇਹ ਸਾਰੇ ਸ਼ੋਸ਼ਿਆਂ ਦੇ ਵਿੱਚ ਐਤਕੀ ਸਭ ਤੋਂ ਵਧੀਆ ਸ਼ੋਸ਼ਣਾ ਇਹਨਾਂ ਦਾ ਵੱਜ ਗਿਆ। 5 ਸਾਲ ਦਾ ਠੇਕਾ ਜਿਹੜਾ ਛਿੱਤਰ ਫੇਰਨ ਦਾ ਪੰਜਾਬ ਦੇ ਲੋਕਾਂ ਦੇ, ਉਹ ਜਿਸ ਪਾਰਟੀ ਨੂੰ ਮਿਲਣ ਜਾ ਰਿਹਾ ਉਹ ਆਮ ਆਦਮੀ ਪਾਰਟੀ ਲੱਗਦੀ ਆ। ਇਹ ਵੀ ਕਿਹਾ ਜਾ ਸਕਦਾ ਆਖਰ ਤੱਕ ਜਦੋਂ ਵੋਟਾਂ ਦੇ ਸਾਰੇ ਰਿਜ਼ਲਟ ਆ ਜਾਣ ਕਿ ਸਭ ਤੋਂ ਵੱਡੀ ਪਾਰਟੀ ਹੋਣ ਦੇ ਬਾਵਜੂਦ ਅਜੇ ਵੀ ਉਹਦੇ ਕੋਲੇ ਇੰਨੇ MLA ਨਹੀਂ ਹੈਗੇ ਕਿ ਉਹ ਇਕੱਲੀ ਸਰਕਾਰ ਬਣਾ ਜਾਵੇ। ਇਹ ਵੀ ਸਥਿਤੀ ਬਣ ਸਕਦੀ ਆ। ਉਦੋਂ ਫਿਰ ਕੋਈ ਗੱਠਜੋੜ ਬਣੂ ਤੇ ਉਹ ਗੱਠਜੋੜ ਉਸੇ ਧਿਰ ਨਾਲ ਹੀ ਹੋਊਗਾ ਨਾ ਜਿਹਨੂੰ ਪਹਿਲਾਂ ਅਸੀਂ ਭੰਡਦੇ ਰਹੇ, ਨਿੰਦਦੇ ਰਹੇ। ਸੋ ਇਹ ਉਹ ਡੈਮੋਕ੍ਰੇਸੀ ਆ ਜਿਹਦੇ ਵਿੱਚ ਮਜਬੂਰੀ ਬਸ ਧੱਕ ਦਿੱਤੇ ਗਏ ਆ। ਇਹ ਜਿਹੜਾ ਤੁਸੀਂ ਇਹਦੇ ਪਿੱਛੇ ਕੀ ਦੇਖੋ, ਇੱਕ ਬੜਾ ਐਨਾਲਿਸਿਸ ਦਾ ਵਿਸ਼ਾ ਆ ਸਿੱਖਾਂ ਦੇ ਲਈ, ਖਾਸ ਕਰਕੇ ਜੇ ਗੱਲ ਕਰਨੀ ਹੋਵੇ ਤਾਂ। ਜਿਹੜਾ ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਤੁਸੀਂ ਕੀਤੀ ਆ ਕਿ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ 1984 ਤੋਂ ਬਾਅਦ ਪੰਜਾਬ ਦੀ ਪੋਲਿਟਿਕਸ 'ਚ ਇੱਕ ਵੱਡਾ ਸ਼ਿਫਟ ਆਇਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਖਾਸ ਕਰਕੇ ਇੱਕ ਸਿੱਖ ਜਿਹੜੀ ਸਾਰੀ ਵਸੋਂ ਆ ਉਹ ਆਪਣੇ ਆਪ ਨੂੰ ਇੱਥੋਂ ਐਲੀਨੀਏਟ ਕਰ ਗਈ ਇੰਡੀਆ ਤੋਂ, ਤੇ ਉਹ ਸੈਪਰੇਸ਼ਨ ਦੇ ਰਾਹ ਤੇ ਤੁਰ ਪਏ, ਇੱਕ ਆਜ਼ਾਦ ਰਾਜ ਦੇ ਰਾਹ ਤੇ ਤੁਰ ਪਏ। ਤੇ ਪੰਜਾਬ ਦੇ ਵਿੱਚ ਆਰਮਡ ਸਟਰਗਲ ਵੀ ਵੱਡੀ ਹੋਈ ਤੇ ਉਹ ਵੀ ਸਮਾਂ ਆਇਆ ਜਦੋਂ 1999 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਧਿਰ ਨੂੰ ਇੱਕ ਵੱਡਾ ਲੋਕਾਂ ਨੇ ਜਿਹੜਾ ਆ ਸਮਰਥਨ ਦਿੱਤਾ ਤੇ MP ਦੀਆਂ ਇਲੈਕਸ਼ਨ 'ਚ ਅਸੀਂ ਦੇਖਿਆ। ਪਰ ਉਸ ਤੋਂ ਬਾਅਦ ਜਿਵੇਂ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਆ ਉਹ ਸਥਾਪਿਤ ਹੁੰਦਾ ਆ ਤੇ ਪੰਜਾਬ ਦੀ ਪੋਲਿਟਿਕਸ 95 ਤੋਂ ਬਾਅਦ ਸ਼ਿਫਟ ਲੈਂਦੀ ਆ ਤੇ ਉਸ ਤੋਂ ਬਾਅਦ ਲਗਾਤਾਰ ਫਿਰ ਦੇਖੋ ਪੰਜਾਬ, ਇਹ ਤਾਂ ਅੱਜ ਹਰ ਇੱਕ ਬੰਦਾ ਕਹਿ ਰਿਹਾ, ਬਲਕਿ ਹਰ ਇੱਕ ਪਾਰਟੀ ਜਿਹੜੀ, ਬਲਕਿ ਹੁਣ ਤਾਂ ਇਹ ਹਾਲ ਆ ਕਿ ਸੱਤਾ 'ਚ ਵੀ ਜਿਹੜੀ ਪਾਰਟੀ ਹੁੰਦੀ ਉਹ ਵੀ ਕਹਿੰਦੀ ਹੈ ਕਿ ਪੰਜਾਬ ਬਰਬਾਦ ਹੋ ਰਿਹਾ। ਤਾਂ ਪੰਜਾਬ ਬਾਰੇ ਜਿਹੜਾ ਨੈਰੇਟਿਵ ਸਿਰਜਿਆ ਗਿਆ ਕਿ 1984 ਤੋਂ ਬਾਅਦ 1995 ਤੱਕ ਦਾ ਸਮਾਂ ਜਦੋਂ ਪੰਜਾਬ ਸੰਘਰਸ਼ 'ਚ ਰਿਹਾ ਤੇ 1995 ਤੋਂ ਬਾਅਦ ਤਾਂ ਕੋਈ ਸੰਘਰਸ਼ ਨਹੀਂ, ਪੰਜਾਬ ਦੇ ਵਿੱਚ ਲੋਕ ਸੱਤਾ ਮਾਣਦੇ ਰਹੇ ਆ, ਰਾਜ ਕਰਦੇ ਰਹੇ ਆ ਸ਼ਾਂਤੀ ਦੇ ਨਾਂ ਤੇ ਉਹ ਤੋਂ ਬਾਅਦ ਵੀ ਪੰਜਾਬ ਤਾਂ ਬਰਬਾਦੀ ਦੇ ਰਾਹ ਤੇ ਤੁਰਿਆ ਤੇ ਹੁਣ ਉਸ ਬਰਬਾਦੀ 'ਚ ਇੱਕ ਨਵੀਂ ਧਿਰ ਜਿਹੜੀ ਆ, ਤੁਸੀਂ ਕਹਿ ਰਹੇ ਹੋ ਕਿ ਉਹ ਵੀ ਇੱਕ ਸਟੇਟ ਦਾ ਹੀ ਟੂਲ ਆ ਜਿਹੜਾ ਇੱਕ ਸਾਨੂੰ ਬਦਲ ਬਣਾ ਕੇ ਦੇ ਦਿੱਤਾ। ਤਾਂ ਫਿਰ ਪੰਜਾਬ ਦਾ ਭਵਿੱਖ ਕੀ ਹੈ ਇਹਦੇ 'ਚੋਂ? ਜਦੋਂ ਤੱਕ ਇਸੇ ਸਿਸਟਮ ਦੇ ਅੰਦਰੋਂ ਹੱਲ ਲੱਭਦੇ ਰਵਾਂਗੇ ਤੇ ਸਾਨੂੰ ਹਰ ਮੌਕੇ ਇਹੀ ਸਵਾਲ ਖੜਾ ਕੀਤਾ ਜਾਊਗਾ। ਜਿਹੜਾ ਅੱਕਿਆ ਥੱਕਿਆ ਪਿਆ ਹੁੰਦਾ ਨਾ, ਜਿਹੜਾ ਲੁੱਟਿਆ ਗਿਆ ਬੰਦਾ, ਉਹ ਵੀ ਇਹ ਕਹਿੰਦਾ ਜੀ ਫਿਰ ਵੋਟਾਂ ਤੋਂ ਬਗੈਰ ਰਾਹ ਕਿਹੜਾ? ਅਸੀਂ ਬੁਲਟ ਅਤੇ ਬੈਲਟ ਇਹਨਾਂ ਦੇ ਵਿਚਾਲੇ ਘੁੰਮਦੇ ਆ।
ਜਦੋਂ ਵੀ ਕਿਸੇ ਨਾਲ ਗੱਲ ਕਰੋ ਉਹ ਕਹਿੰਦੇ ਜੀ AK-47 ਚੱਕ ਕੇ ਦੇਖ ਲਈ, ਆਪਾਂ ਬਥੇਰਾ ਇੱਥੇ ਲੜ ਕੇ ਦੇਖਿਆ, ਕਾਮਯਾਬੀ ਨਹੀਂ ਮਿਲੀ। ਤੇ ਨਾਲ ਦੀ ਨਾਲ ਤੁਸੀਂ ਉਹਨਾਂ ਦਿਨਾਂ ਵਿੱਚ ਹੀ ਤੁਸੀਂ ਇਹ ਖਾਲਿਸਤਾਨੀ ਧਿਰਾਂ ਨੇ, ਖਾੜਕੂ ਧਿਰਾਂ ਨੇ ਸਾਡੇ ਸਾਹਮਣੇ ਦੂਜਾ ਪਲੇਟਫਾਰਮ ਬੈਲਟ ਵਾਲਾ, ਜਿਹੜਾ ਤੁਸੀਂ ਇਹ ਗੱਲ ਕਰਕੇ ਹਟੇ ਹੋ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਵੇਲਿਆਂ 'ਚ ਜਿਹੜੇ ਉਦੋਂ ਆਪਾਂ ਇਲੈਕਸ਼ਨ ਜਿੱਤੀ, ਵੀ ਉਹ ਵੀ ਕਰਕੇ ਦੇਖ ਲਿਆ। ਮਤਲਬ ਕਿ ਪੰਜਾਬ ਨੇ ਦੋਨੇ ਰਾਹ ਅਪਣਾ ਕੇ ਦੇਖ ਲਏ ਪੰਥ ਨੇ। ਇਹ ਕਹਿਣਾ ਕਾਮਯਾਬੀ ਇਹਨਾਂ ਰਾਹਾਂ ਤੋਂ ਹੀ ਮਿਲੂਗੀ, ਇਹ ਵੀ ਓਡੀ ਵੱਡੀ ਗਲਤੀ ਆ, ਜਿੱਡੀ ਵੱਡੀ ਇਹ ਗਲਤੀ ਆ ਕਹੀਏ ਕਿ ਇਹਨਾਂ ਤੋਂ ਬਗੈਰ ਕੋਈ ਹੋਰ ਰਾਹ ਜਿਹੜਾ ਹੈਗਾ ਉਹਦੇ ਵੱਲ ਜਾਣਾ ਹੀ। ਸਾਡੀ ਇਸ ਗੱਲ ਨੂੰ ਜਿਹੜਾ ਹੈਗਾ ਇਹਦੇ ਉੱਤੇ ਸਾਨੂੰ ਕੰਸੀਡਰ ਕਰਨਾ ਪਊ ਆਪਦੇ ਆਪ ਨੂੰ ਕਿ ਆਪਾਂ ਉਲਝਾਏ ਗਏ, ਆਪਣੇ ਆਲੇ ਦੁਆਲੇ ਇੱਕ ਇਹੋ ਜਿਹੀ ਸਥਿਤੀ ਖੜਾ ਕਰਤੀ ਕਿ ਅਸੀਂ ਬੁਲਟ ਅਤੇ ਬੈਲਟ ਇੱਥੇ ਕੀ ਘੁੰਮੀ ਜਾਂਦੇ ਹਾਂ। ਜਦੋਂ ਕਿ ਇੱਕ ਚੀਜ਼ ਹੈ ਜਿਹੜੀ ਉਹਦੇ ਤੇ ਸਾਨੂੰ ਇਹ ਸਾਰੇ 1978 ਤੋਂ ਬੜੇ ਹੋਏ ਮਾਹੌਲ 'ਚ ਜਿਹੜੀ ਖੁਸ਼ੀ ਵਾਲੀ ਜਾਂ ਤਸੱਲੀ ਵਾਲੀ ਗੱਲ ਹੈ ਨਾ, ਉਹ ਇਹ ਆ ਕਿ ਪੰਥ ਨੇ ਜਾਂ ਪੰਜਾਬ ਨੇ ਇੱਕ ਸਮੂਹਕ ਰੂਪ ਵਿੱਚ ਇਹ ਤਾਂ ਦੁਨੀਆ ਨੂੰ ਦੱਸਦਾ ਕਿ ਅਸੀਂ ਇਸ ਸਥਿਤੀ ਨੂੰ ਮਨਜ਼ੂਰ ਕਰਨ ਲਈ ਤਿਆਰ ਨਹੀਂ, ਤੇ ਜਿਹੜਾ ਵੀ ਸਾਨੂੰ ਰਾਹ ਚੰਗਾ ਲੱਗੂਗਾ, ਚਾਹੇ ਉਹ ਗੰਨ ਦਾ ਤੇ ਚਾਹੇ ਉਹ ਗੱਲ ਦਾ, ਅਸੀਂ ਉਹਨੂੰ ਅਪਣਾਉਣ ਨੂੰ ਉਹ ਤੋਂ ਭੱਜਦੇ ਨਹੀਂ ਕਦੇ। ਜਦੋਂ AK-47 ਚੱਕਣ ਦੀ ਮਜਬੂਰ ਕੀਤਾ ਗਿਆ, ਉਹ ਵੀ ਚੱਕੀ, ਠੋਕ ਕੇ ਚੱਕੀ। ਤੇ ਜਦੋਂ ਬੈਲਟ ਰਾਹੀਂ ਮਸਲਾ ਸਾਨੂੰ ਮਤਾਂ 1999 ਵਿੱਚ ਅਸੀਂ ਮਿਲਟ ਕੀਤੀ, ਜਦੋਂ ਅਸੀਂ ਰਿਕਾਰਡ ਤੋੜ ਵੋਟਾਂ ਆਪਦੇ ਬਣਾ ਕੇ ਜਿਤਾ ਲਏ, ਉਸ ਤੋਂ ਬਾਅਦ ਵਿੱਚ ਉਦੋਂ ਸਾਡੀ ਕੌਮ ਦਾ ਇਹ ਸੀ ਕਿ ਆਪਾਂ ਲੜਨਾ ਇਲੈਕਸ਼ਨ, ਤੇ ਲੜ ਕੇ ਸਾਰੀ ਕੌਮ ਨੇ ਦੱਸਿਆ ਕਿ ਅਸੀਂ ਲੜ ਸਕਦੇ ਹਾਂ ਤੇ ਇਕੱਠੇ ਰਹਿ ਕੇ ਇੱਕ ਸਾਂਝੀ ਰਹਿ। ਉਦੋਂ ਖਾਲਿਸਤਾਨ ਦੇ ਹੱਕ ਵਿੱਚ ਉਹ ਇੱਕ ਨਾਲ ਲੋਕਾਂ ਦਾ ਫਤਵਾ ਸੀਗਾ। 1991-92 ਵਾਲੀ ਇਲੈਕਸ਼ਨ ਮੌਕੇ ਸਾਰੇ ਪੰਥ ਨੇ ਫੈਸਲਾ ਕਰ ਲਿਆ ਕਿ ਇਲੈਕਸ਼ਨ ਲੜਨੀ ਨਹੀਂ। ਉਦੋਂ ਇਹ ਦੱਸਦਾ ਕਿ ਸਾਡੀ ਰਾਏ ਆ ਕਿ ਅਸੀਂ ਨਹੀਂ ਲੜਨਾ। ਸੋ ਕੌਮ ਜਿਹੜੀ ਆ, ਚਾਹੇ ਵੋਟਾਂ ਲੜਨ ਦਾ ਫੈਸਲਾ ਲਵੇ, ਚਾਹੇ ਵੋਟਾਂ ਨਾ ਲੜਨ ਦਾ ਫੈਸਲਾ ਲਵੇ, ਉਹ ਫੈਸਲੇ ਇਹ ਦੱਸਣ ਲਈ ਹੁੰਦੇ ਨੇ ਕਿ ਅਸੀਂ ਇਸ ਇੰਡੀਅਨ ਸਿਸਟਮ ਤੋਂ ਪੂਰੀ ਤਰ੍ਹਾਂ ਦੁਖੀਆਂ, ਅੱਕੇ ਹੋਏ ਆ, ਸਾਡੇ ਮਸਲਿਆਂ ਦੇ ਹੱਲ ਇਹਦੇ ਵਿੱਚ ਹੈ ਨਹੀਂ। ਪਰ 1992-93 ਦੇ ਦੌਰ ਵਿੱਚ ਭਾਰਤੀ ਹਕੂਮਤੀ ਸਿਸਟਮ ਨੇ ਜਦੋਂ ਇਹ ਸਮਝ ਲਿਆ, ਇਸ ਗੱਲ ਨੂੰ ਸਾਡੇ ਭਾਈਚਾਰੇ ਦੇ ਸਾਰੇ ਲੋਕਾਂ ਨੂੰ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਆ ਕਿ 99 ਦੀ ਇਲੈਕਸ਼ਨ ਲੜਨ ਦਾ ਤੇ 91 ਤੇ 92 ਵਾਲੇ ਬਾਈਕਾਟ ਦਾ ਸਟੇਟ ਨੇ ਇਹ ਸਮਝ ਲਿਆ ਕਿ ਸਾਰੀ ਕੌਮ ਇੱਕ ਮੁੱਠਾ, ਇਹ ਕੋਈ ਵੀ ਫੈਸਲਾ ਲੈਂਦੇ ਆ, ਚਾਹੇ ਲੜਨ ਦਾ ਚਾਹੇ ਨਾ ਲੜਨ ਦਾ, ਇਕੱਠੇ ਲੈਣ ਲੱਗੇ। ਤੋਂ ਹੁਣ ਉਹ ਸਥਿਤੀ ਬਣਾਈ ਜਾਵੇ ਕਿ ਉਹ ਸਾਰੇ ਖਤਮ ਕੀਤੇ ਜਾਣ, ਬਦਨਾਮ ਕੀਤੇ ਜਾਣ, ਬਰਬਾਦ ਕੀਤੇ ਜਾਣ। ਜਿਹੜੇ ਸੰਘਰਸ਼ ਨੂੰ ਅੱਗੇ ਲੈ ਕੇ ਜਾ ਸਕਦੇ ਆ, ਉਹਨਾਂ ਦਾ ਕਤਲੇਆਮ, ਜੈਨੋਸਾਈਡ ਕਰੋ, ਅਣਪਛਾਤੀਆਂ ਲਾਸ਼ਾਂ ਦੇ ਢੇਰ ਲਾ ਦਿਓ। ਇਹਨਾਂ ਦੇ ਵਿੱਚੋਂ ਹੀ ਬਥੇਰੇ ਸਾਨੂੰ ਸਟੁੱਡ ਮਿਲ ਜਾਣਗੇ, KPS ਗਿੱਲ ਵੀ ਮਿਲ ਜੂ, ਬੇਅੰਤ ਸਿੰਘ ਵੀ ਮਿਲ ਜੂ, ਅਜੀਤ ਸਿੰਘ ਸੰਧੂ ਮਿਲ ਜੂ, ਹਜ਼ਾਰਾਂ ਇਹੋ ਜਿਹੇ ਮਿਲ ਕੇ ਸਾਡੇ ਕੌਮ ਦੇ ਵਿੱਚੋਂ ਜਿਨ੍ਹਾਂ ਨੇ ਸਾਡਾ ਘਾਣ ਕੀਤਾ। ਦੂਜਾ ਨਾਲ ਦੀ ਨਾਲ ਫਿਰ ਬਾਦਲ ਨੂੰ ਉਭਾਰੋ, ਨਾਲ ਦੀ ਨਾਲ ਜਿਹੜੇ ਨੇ ਪਹਿਲੋਂ 5 ਸਾਲ ਉਹਨਾਂ ਨੇ ਬੇਅੰਤੇ ਦੇ ਰਾਹੀਂ, ਕਾਂਗਰਸ ਦੇ ਰਾਹੀਂ ਸਾਡਾ ਘਾਣ ਕਰਾਇਆ। ਉਦੋਂ ਆਪਾਂ ਮੁੱਠੀਆਂ 'ਚ ਤੁੱਕੀ ਬੈਠੇ ਸੀ ਵੀ ਬੇਅੰਤਾ ਭਜਾਉਣਾ ਤੇ ਬਾਦਲ ਲਿਆਉਣਾ, ਫਿਰ ਕੀ ਮਸਲਾ ਹੱਲ ਹੋ ਗਿਆ। ਚਲੋ ਉਸ ਗੱਲ ਨੂੰ ਛੱਡ ਕੇ ਅੱਜ ਦੀ ਗਲਤੀ ਆ ਜੂ, ਬੜੇ ਲੋਕ ਖੁਸ਼ ਹੋਣਗੇ ਵੀ ਕੈਪਟਨ ਮਾਂਜਦਾ, ਕੈਪਟਨ CM ਸੀ ਬੜਾ ਦਾ ਸੀ, ਬੜੇ ਲੋਕ ਖੁਸ਼ ਹੋ ਜਾਣਗੇ ਲੈ ਵੀ ਬਾਦਲ ਮਾਂਜਦਾ ਐਤਕੀ ਇਲੈਕਸ਼ਨ 'ਚ, ਤੇ 5 ਸਾਲ ਬਾਅਦ ਜਿਹੜਾ ਆਮ ਆਦਮੀ ਪਾਰਟੀ ਦਾ ਬਣਾਇਆ ਹੋਇਆ ਅੱਜ ਦਾ CM ਹੋਊਗਾ ਉਹਨੂੰ ਮਾਂਜ ਲਿਓ। ਇਹ ਜਿਹੜਾ ਮਾਂਜਣ ਮਜੀਆ ਚੱਲਿਆ, ਇਹੀ ਤਾਂ ਸਿਸਟਮ ਚਾਹੁੰਦਾ ਕਿ ਤੁਸੀਂ ਇਸ ਕੰਮ 'ਚ ਲੱਗੇ ਰਹੋ। ਜਿਵੇਂ ਕੋਈ ਨਿਆਣਾ ਇਲਤਾਂ ਕਰਦਾ ਹੋਵੇ, ਉਹਨੂੰ ਆਪਾਂ ਛੋਟੀ ਮੋਟੀ ਖੇਡ ਦੇ ਦਿੰਦੇ ਵੀ ਇਹ 'ਚ ਲੱਗਿਆ ਰਿਹਾ, ਤੂੰ ਇਹ 'ਚ ਟਾਈਮ ਕੱਢੀ ਜਾ ਆਉਂਦਾ। ਉਵੇਂ ਇਹ ਇਲੈਕਸ਼ਨ ਜਿਹੜੀ ਆ, ਜਿਹੜੀ ਵੀ ਜਦੋਂ ਵੀ ਆਉਣੀ ਆ, ਇਸ ਇਲੈਕਸ਼ਨ ਦਾ ਤਾਂ ਭਾਰਤੀ ਹਕੂਮਤੀ ਸਿਸਟਮ ਨੂੰ ਚਾਅ ਚੜ ਜਾਂਦਾ। ਉਹ ਤਾਂ ਕਹਿੰਦੇ ਅਰਬਾਂ ਖਰਬਾਂ ਖਰਚੋ, ਸਿੱਖਾਂ ਦਾ ਮਨ ਨਾ ਕਿਤੇ ਵੋਟਾਂ ਦੇ ਸਿਸਟਮ ਤੋਂ ਬਾਗੀ ਹੋ ਜੇ। ਜੇ ਇਹ ਸਿਸਟਮ ਤੋਂ ਟੁੱਟ ਗਏ, ਫਿਰ ਇਹਨਾਂ ਨੂੰ 84 ਦੇ ਉਹ ਬੋਲ ਚੇਤੇ ਆਉਣਗੇ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਫਿਰ ਇਹ ਉਧਰ ਨੂੰ ਤੁਰਨਗੇ। ਫਿਰ ਇਹ ਜੇ ਬੁਲਟ ਅਤੇ ਬੈਲਟ ਤੋਂ ਅੱਗੇ ਵੀ ਸੋਚਣਗੇ ਕੁਝ ਵੀ, ਤੀਜਾ, ਚੌਥਾ, ਪੰਜਵਾਂ, ਛੇਵਾਂ ਕੋਈ ਤਾਂ ਰਾਹ ਹੋਊਗਾ ਹੀ। ਇਹੀ ਥੋੜੀ ਆ ਕਿ ਇੱਥੇ ਕੀ ਘੁੰਮੀ ਜਾਣਾ ਆਪਾਂ। ਸੋ ਇਹ ਚੀਜ਼ ਜਿਹੜੀ ਅੱਜ ਆਪਾਂ ਸਾਰੇ ਜਿੰਨੇ ਵੀ ਭਾਰਤ ਦੇ ਵਿੱਚ ਬੈਠੇ ਆ ਜਾਂ ਦੁਨੀਆ ਭਰ ਚ ਪੰਥ ਸਿੱਖ ਬੈਠੇ ਆ ਨਾ, ਸਿੱਖਾਂ ਦੀ ਗੱਲ ਆ, ਮੇਰਾ ਮਾਮਲਾ ਸਿੱਖਾਂ ਨਾਲ। ਸਾਡਾ ਮਸਲਾ ਤਾਂ ਅੱਜ, ਸਾਡੀ ਚਰਚਾ ਤਾਂ ਜੇ ਹੋਣੀ ਚਾਹੀਦੀ ਆ ਸੁਖਵਿੰਦਰ ਸਿੰਘ ਜੀ, ਬਈ ਸਾਡੀ ਜੇਲ੍ਹ ਦਾ ਨਵਾਂ ਜੇਲਰ ਆ ਰਿਹਾ। ਜਿਵੇਂ ਕੋਈ ਕਬੀਲਾ ਜਾਂ ਕੋਈ ਕੌਮ ਕਿਸੇ ਵੱਡੇ ਖਤਰੇ ਹੇਠ ਹੋਵੇ, ਉਹਨਾਂ ਦਾ ਕੋਈ ਨਵਾਂ ਬੁੱਚੜ, ਜ਼ਾਲਮ ਤੇ ਮਾੜਾ ਜਿਹੜਾ ਜਰਨੈਲ ਦੂਜੀ ਪਾਰਟੀ ਦਾ ਲੱਗ ਰਿਹਾ ਹੋਵੇ, ਆ ਰਿਹਾ ਹੋਵੇ, ਉਹ ਤੋਂ ਬਚਣ ਦੇ ਸਾਧਨ ਕੀ ਹੋਣ, ਆਪਾਂ ਲੜਾਈ ਅੱਗੇ ਕਿਵੇਂ ਲੜਨੀ, ਸਾਡੇ ਤਾਂ ਇਹ ਹੋਣੇ ਚਾਹੀਦੇ ਆ। ਸਾਡੀ ਕੌਮ ਨੂੰ ਚਾਅ ਚੜਿਆ ਪਿਆ ਵੀ ਫਲਾਨਾ ਹਰਾਉਣਾ ਤੇ ਫਲਾਨਾ ਜਿਤਾਉਣਾ। ਜਿਹਨੂੰ ਹਰਾਇਆ ਉਹਨੂੰ ਹਰਾਉਣ ਦਾ ਤੁਹਾਨੂੰ ਕੀ ਫਾਇਦਾ, ਉਹ ਸਿਸਟਮ ਦਾ, ਉਹਦਾ ਹਿੱਸਾ ਇੰਡੀਅਨ ਸਿਸਟਮ ਦਾ। ਤੇ ਜਿਹਨੂੰ ਜਿਤਾਇਆ ਉਹਨੇ ਕਿਹੜਾ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਾਉਣ ਲੱਗ ਜਾਣਾ। ਈਵਨ ਕਿ ਇਸ ਸਿਸਟਮ ਦੇ ਵਿੱਚੋਂ ਖਾਲਿਸਤਾਨ ਦੀ ਗੱਲ ਕਰਨ ਵਾਲਾ CM ਵੀ ਬਣ ਜਾਵੇ,
ਉਹ ਵੀ ਕੱਖ ਨਹੀਂ ਕਰ ਸਕਦਾ। ਅਸੀਂ ਲੋਕਾਂ ਨੂੰ, ਆਪਦੀ ਕੌਮ ਨੂੰ ਧੋਖਾ ਦੇ ਰਹੇ ਹਾਂ ਕਿ ਜੇ ਸਾਨੂੰ ਇੱਕ ਵਾਰੀ ਪੰਜਾਬ ਦੇ ਵਿਧਾਨ ਸਭਾ 'ਚ ਖਾਲਸਾਨੀਆਂ ਨੂੰ ਉਹ ਮਿਲ ਜਾਵੇ ਬਹੁਮਤ, ਤੇ ਅਸੀਂ ਉੱਥੇ ਜੀ ਮਤਾ ਪਾ ਜਾਾਂਗੇ ਤੇ ਤੁਹਾਨੂੰ ਖਾਲਸਾ ਤੁਹਾਨੂੰ ਦੇ ਦਿਆਂਗੇ। ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਵਿੱਚ ਸਰਬਸੰਮਤੀ ਨਾਲ 2 ਵਾਰ ਸੈਲਫ ਡਿਟਰਮੀਨੇਸ਼ਨ ਦਾ ਮਤਾ ਪਾ ਕੇ ਦਿੱਲੀ ਭੇਜਿਆ ਗਿਆ। ਉੱਥੇ ਪਤਾ ਨਹੀਂ ਕਿਹੜੇ ਪਾੜ ਕੇ ਉਹਨਾਂ ਨੇ ਰੱਦੀ ਦੀ ਡਸਟਬਿਨ 'ਚ ਸਿੱਟਿਆ ਹੋਣਾ। ਸੋ ਆਪਾਂ ਆਪਦੀ ਕੌਮ ਦੀ ਸਾਰੀ ਸ਼ਕਤੀ ਜਿਹੜੀ ਇੰਡੀਅਨ ਸਿਸਟਮ ਦੇ ਅੰਦਰ ਅੰਦਰ ਖਰਚਾ ਰਹੇ ਆ, ਤੇ ਉਹਨਾਂ ਨੂੰ ਹੋਜਾਂ ਲੱਗੀਆਂ ਹੋਈਆਂ ਨੇ। ਇਹਨਾਂ ਕਹਿੰਦੇ ਠੀਕ ਆ, ਵੋਟਾਂ 6 ਮਹੀਨੇ ਬਾਅਦ ਕਿਸੇ ਨਾ ਕਿਸੇ ਕਰਾ ਦਿਆ ਕਰੋ। ਇਹਨਾਂ ਦਾ ਵਿਸ਼ਵਾਸ ਇਸ ਸਿਸਟਮ 'ਚ ਟੁੱਟ ਨਾ ਜਾਵੇ, ਇਹ ਚਿੰਤਾ ਉਹਨਾਂ ਦੀ। ਤੇ ਸਾਨੂੰ ਕਹਿੰਦੇ ਨੇ, ਵੇਖਿਆ ਤੁਹਾਨੂੰ ਬਾਦਲ ਨੇ ਦੁਖੀ ਕੀਤਾ ਸੀ, ਵੇਖਿਆ ਤੁਹਾਨੂੰ ਕੈਪਟਨ ਨੇ ਇਨਸਾਫ ਨਹੀਂ ਦਿੱਤਾ ਬਰਗਾੜੀ ਦਾ, ਆਹ ਲਿਆਂਦਾ ਹੁਣ ਤੁਹਾਨੂੰ ਕੇਜਰੀਵਾਲ ਇਨਸਾਫ ਦਊ। 5 ਸਾਲ ਬਾਅਦ ਕੇਜਰੀਵਾਲ ਨੂੰ ਗਾਲਾਂ ਕੱਢ ਲਾਂਗੇ, ਨਵਾਂ ਆ ਜਾਊਗਾ। ਇਹ ਸਾਰਾ ਚੱਲ ਰਿਹਾ। ਅਮਰਵੀਰ ਭਾਈ, ਘੁਬਾੜ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਆ, ਤੇ ਜਿਹੜੀ ਇਹ ਗੱਲ ਕਹਿ ਰਹੇ ਨੇ ਘੁਬਾੜ ਸਾਹਿਬ ਕਿ ਜਿਹੜਾ ਇਲੈਕਸ਼ਨ ਦਾ ਇਹ ਸਾਰਾ ਇੱਕ ਪੰਜਾਬੀ ਚ ਇੱਕ ਸ਼ਬਦ ਹੁੰਦਾ ਹੈ ਗਧੀ ਗੇੜ, ਕਿ ਗਧੀ ਗੇੜ ਪਾਇਆ ਹੋਇਆ ਆ। ਕਿ ਘੁਬਾੜ ਸਾਹਿਬ ਦਾ ਕਹਿਣਾ ਆ ਕਿ ਇਹਦੇ ਚੋਂ ਨਿਕਲਣਾ ਕੱਢਣ ਪਾਉਣ ਨੂੰ ਕੱਖ ਨਹੀਂ ਆ, ਕਿ ਤੁਸੀਂ ਕਦੇ 2 ਸਾਲਾਂ ਬਾਅਦ ਕੋਈ ਨਾ ਕੋਈ ਚੋਣਾਂ ਆ ਜਾਂਦੀਆਂ ਨੇ, ਬਲਕਿ ਸਵਾ ਕੁ ਸਾਲ ਬਾਅਦ ਮੰਨ ਕੇ ਚੱਲੀਏ ਕਦੇ ਪੰਚਾਇਤੀ ਚੋਣਾਂ ਆ ਗਈਆਂ, ਕਦੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆ ਗਈਆਂ, ਕਦੇ ਪੰਜਾਬ ਵਿਧਾਨ ਸਭਾ ਦੀਆਂ, ਕਦੇ ਸੈਂਟਰ ਸਰਕਾਰ ਦੀਆਂ। ਕੋਈ ਨਾ ਕੋਈ ਚੋਣਾਂ ਦੇ ਵਿੱਚ ਪੰਜਾਬ ਦੇ ਲੋਕ ਉਲਝੇ ਰਹਿੰਦੇ ਨੇ। ਪਰ ਪੰਜਾਬ ਦੇ ਲੋਕ ਵੋਟਾਂ ਪਾ ਪਾ ਕੇ ਮੈਨੂੰ ਲੱਗਦਾ ਥੱਕ ਗਏ ਆ, ਪਰ ਸਿਆਸਤਦਾਨ ਹੁਕਮਰਾਨ ਪੰਜਾਬ ਦੇ ਲੋਕਾਂ ਦੇ ਛਿੱਤਰ ਮਾਰ ਮਾਰ ਕੇ ਨਹੀਂ ਥੱਕੇ। ਤਾਂ ਇਹ ਜਿਹੜੀ ਮਤਲਬ ਘੁਮਾਣ ਸਾਹਿਬ ਦੀ ਸਟੇਟਮੈਂਟ ਆ ਕਿ ਇਹਦੇ ਚੋਂ ਕੁਛ ਨਹੀਂ, ਤਾਂ ਫਿਰ ਤੁਸੀਂ ਇੱਕ ਡਾਇਸਪੋਰਾ ਚ ਜਿਹੜਾ ਸਿੱਖ ਬੈਠਾ ਆ ਸਾਰਾ, ਮਤਲਬ ਉਹ ਵੀ ਇਨਵੋਲਵ ਹੁੰਦਾ ਹੈ ਕਿਤੇ ਨਾ ਕਿਤੇ ਇਲੈਕਸ਼ਨਸ ਦੇ ਸਾਰੇ ਪ੍ਰੋਸੈਸ ਦੇ ਵਿੱਚ, ਡਾਇਰੈਕਟ ਇਨਡਾਇਰੈਕਟ। ਤਾਂ ਤੁਹਾਨੂੰ ਇਹ ਸਾਰੀ ਪ੍ਰੈਕਟਿਸ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ, ਬਿਲਕੁਲ ਘੁਮਾਣ ਸਾਹਿਬ ਦੀ ਗੱਲ ਜਿਹੜੀ ਹੈ ਉਹ ਦਰੁਸਤ ਹੈ ਜਦੋਂ ਅਸੀਂ ਇਸ ਸਾਰੇ ਪਾਰਟ ਨੂੰ ਦੇਖਦੇ ਹਾਂ ਜਾਂ ਵਰਤਾਰੇ ਨੂੰ ਦੇਖਦੇ ਹਾਂ। ਪਰ ਗੱਲ ਇੱਥੇ ਇਹ ਹੈ ਵੀ ਇਹ ਲੋਕ ਜਾਂ ਇਹ ਗੱਲ ਲੋਕਾਂ ਨੂੰ ਸਮਝਾਈ ਕਿਵੇਂ ਜਾਵੇ, ਇਸ ਗੱਲ ਦੇ ਉੱਤੇ ਫੋਕਸ ਕਰਨਾ ਬਣਦਾ ਹੈ। ਹੁਣ ਸਿਸਟਮ ਹੈਗਾ ਬਣਿਆ ਹੋਇਆ, ਚੱਲ ਰਿਹਾ। ਹੁਣ ਇਹੀ ਚੀਜ਼ ਜਦੋਂ ਅਸੀਂ ਅੱਜ ਦੇ ਸਿਸਟਮ ਦੀ ਗੱਲ ਕਰਦੇ ਹਾਂ, ਇਹੀ ਸਿਸਟਮ ਨੂੰ ਜੇ ਅਸੀਂ 100 ਸਾਲ ਪਹਿਲਾਂ ਜਾ ਕੇ ਦੇਖੀਏ ਤੇ ਅੰਗਰੇਜ਼ਾਂ ਦੇ ਸਮੇਂ ਵੀ ਇਹੀ ਚੀਜ਼ਾਂ ਸੀ। ਉਦੋਂ ਵੀ ਲੋਕ ਜਿਹੜੇ ਆ ਸਿਸਟਮ ਤੋਂ ਖੁਸ਼ ਸੀ ਬਹੁਤ। ਉਹਨਾਂ ਨੂੰ ਲੱਗਦਾ ਸੀ ਵੀ ਜੀ ਓਕੇ, ਰੇਲ ਰੋਡ ਵੀ ਬਣਾ ਦਿੱਤੀ ਹੈ ਅੰਗਰੇਜ਼ਾਂ ਨੇ, ਨਹਿਰੀ ਸਿਸਟਮ ਬਣਾ ਦਿੱਤਾ ਆ, ਅਦਾਲਤਾਂ ਦੇ ਵਿੱਚ ਜਦੋਂ ਸਾਡੇ ਝਗੜੇ ਹੁੰਦੇ ਆ ਅਸੀਂ ਜਾਂਦੇ ਹਾਂ, ਸਾਨੂੰ ਇਨਸਾਫ ਮਿਲ ਜਾਂਦਾ। ਇਸੇ ਕਿਸਮ ਦੀਆਂ ਜਿਹੜੀਆਂ ਦਲੀਲਾਂ ਨੇ ਉਹ ਦਿੱਤੀਆਂ ਜਾਂਦੀਆਂ ਸੀ ਤੇ ਲੋਕ ਜਿਹੜੇ ਆ ਅੰਗਰੇਜ਼ਾਂ ਦੇ ਰਾਜ ਦੇ ਵਿੱਚੋਂ ਵੀ ਜਿਹੜੇ ਆ ਉਹ ਖੁਸ਼ੀ ਲੱਭਦੇ ਸੀ। ਹਾਲਾਂਕਿ ਜਿਹੜੇ ਹਾਕਮ ਸੀ ਉਹ ਦੂਜੇ ਦੇਸ਼ ਦੇ ਸੀ, ਦੂਜੀ ਧਰਤੀ ਤੋਂ ਆਏ ਹੋਏ ਸੀ। ਸਾਨੂੰ ਸਾਹਮਣੇ ਨਜ਼ਰ ਆ ਰਿਹਾ ਸੀ ਵੀ ਜਿਹੜੇ ਇਹ ਹਾਕਮ ਨੇ ਉਹ ਗੁਲਾਮੀ ਆ। ਪਰ ਉਦੋਂ ਵੀ ਇਸ ਕਿਸਮ ਦੇ ਬੰਦੇ ਸੀ ਜਿਹੜੇ ਉਹਦੇ ਵਿੱਚੋਂ ਵੀ ਖੁਸ਼ੀ ਲੱਭਦੇ ਸੀ ਜਾਂ ਉਹਦੇ ਵਿੱਚੋਂ ਵੀ ਇੱਕ ਐਸਕੇਪਿਜ਼ਮ ਦਾ ਜਿਹੜਾ ਪਾਰਟ ਹੈ ਉਹ ਲੱਭਦੇ ਸੀ। ਸੋ ਸਾਡੇ ਲਈ ਅੱਜ ਦੀ ਡੇਟ ਦੇ ਵਿੱਚ ਇੱਕ ਚੁਣੌਤੀ ਬਣੀ ਹੋਈ ਹੈ ਵੀ ਲੋਕਾਂ ਨੂੰ ਇਸ ਗੱਲ ਦੇ ਉੱਤੇ ਕਿਵੇਂ ਲਿਆਂਦਾ ਜਾਵੇ ਵੀ ਜਿਹੜਾ ਹੱਲ ਹੈ ਉਹ ਕਿੱਥੇ ਪਿਆ ਹੋਇਆ। ਹੁਣ ਆ ਜਾਈਏ ਅੱਜ ਦੇ ਵਰਤਾਰੇ ਦੇ ਉੱਤੇ। ਹੁਣ ਦੀਪ ਸਿੱਧੂ ਦੇ ਜਾਣ ਤੋਂ ਬਾਅਦ ਇਹ ਨੈਰੇਟਿਵ ਬੜਾ ਉੱਭਰ ਕੇ ਸਾਹਮਣੇ ਆਇਆ, ਜਿਹਦੇ ਵਿੱਚੋਂ ਇਹ ਗੱਲ ਜਾਂ ਇਸ ਗੱਲ ਦਾ ਝਲਕਾਰਾ ਪੈਂਦਾ ਕਿ ਲੋਕ ਇਸ ਪਾਸੇ ਨੂੰ ਸੋਚ ਰਹੇ ਆ, ਸਮਝ ਰਹੇ ਆ ਜਾਂ ਦੇਖ ਰਹੇ ਆ। ਪਰ ਉਹਦੀ ਜਿਹੜੀ ਇੱਕ ਰੂਪਰੇਖਾ ਹੁੰਦੀ ਆ ਜਾਂ ਉਹਦੀ ਗਰਾਊਂਡ ਦੇ ਉੱਤੇ ਜਿਹੜੀ ਉਹਦੀ ਐਗਜ਼ੀਕਿਊਸ਼ਨ ਹੁੰਦੀ ਆ ਉਹ ਕਿਵੇਂ ਹੋਵੇ, ਪਿਛਲੇ ਸਾਰੇ ਸਮੇਂ ਦੇ ਵਿੱਚ ਉਹ ਦੀਪ ਸਿੱਧੂ ਇਸ ਵਕਤ ਕਿਹਾ ਜਾ ਸਕਦਾ ਕਿ ਉਹਦਾ ਚਿਹਰਾ ਜਾਂ ਉਹਦੇ ਜਿਹੜੇ ਬੋਲ ਸੀ, ਜਿਹੜੀ ਉਹਦੀ ਆਰਟੀਕੂਲੇਸ਼ਨ ਸੀ, ਉਹਨੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਲੈ ਕੇ ਆਂਦੀ ਜਾਂ ਇਸ ਗੱਲ ਨੂੰ ਐਸਟੈਬਲਿਸ਼ ਕੀਤਾ ਜਿਹੜੀਆਂ ਗੱਲਾਂ ਪਹਿਲਾਂ ਵੀ ਹੋ ਰਹੀਆਂ ਸੀ। ਪਾਰਟੀਆਂ, ਜਥੇਬੰਦੀਆਂ, ਬੰਦੇ, ਸਾਡੇ ਸਕਾਲਰਸ, ਘੁਮਾਣ ਸਾਹਿਬ ਦਾ ਬੜਾ ਨਿੱਜੀ ਲੈਵਲ ਦੇ ਉੱਤੇ ਤਜਰਬਾ ਇਸ ਸਾਰੇ ਪਾਰਟ ਦੇ ਨਾਲ ਰਿਹਾ, ਸੰਘਰਸ਼ ਦੇ ਨਾਲ ਰਿਹਾ। ਗੱਲਾਂ ਉਹੀ ਨੇ, ਪਰ ਉਹਨਾਂ ਨੂੰ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਿਵੇਂ ਕੀਤਾ ਜਾਵੇ, ਲੋਕਾਂ ਨੂੰ ਇਸ ਪਾਸੇ ਨੂੰ ਕਿਵੇਂ ਲਿਆਂਦਾ ਜਾਵੇ, ਇਹ ਇਸ ਵਕਤ ਵੱਡੀ ਚੁਣੌਤੀ ਹੈ। ਘੁਮਾਣ ਸਾਹਿਬ ਦਾ ਜਿਹੜਾ ਪੁਆਇੰਟ ਆ ਉਹ ਕੰਪਲੀਟਲੀ ਵੈਲਿਡ ਆ ਕਿ ਅਸੀਂ ਜਿੰਨੀ ਦੇਰ ਤੱਕ ਇੱਧਰ ਨੂੰ ਨਹੀਂ ਆਉਂਦੇ, ਇਸ ਪਾਸੇ ਨੂੰ ਨਹੀਂ ਸੋਚਦੇ, ਤੇ ਸਾਡਾ ਜਿਹੜਾ ਗੁਜ਼ਾਰਾ ਆ ਉਹ ਨਹੀਂ ਹੋ ਸਕਦਾ। ਅਸੀਂ ਇਸੇ ਗਧੀ ਗੇੜ ਦੇ ਵਿੱਚ ਫਸੇ ਰਹਾਂਗੇ। ਬਿਲਕੁਲ ਜੀ, ਮੈਂ ਇੱਕ ਕੁਛ ਤੁਹਾਡੇ ਨਾਲ, ਤੁਸੀਂ ਵੀ ਆਪਾਂ ਫਿਰ ਉਹਨਾਂ ਤੇ ਡਿਸਕਸ਼ਨ ਕਰਦੇ ਹਾਂ ਕਿ ਜਿਹੜੇ ਅਪਡੇਟਸ ਨੇ, ਜਿਹੜੀਆਂ ਕੌਂਸਟੀਚੁਐਂਸੀ ਵਾਈਜ਼ ਅਪਡੇਟਸ ਨੇ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਅਬੋਹਰ ਦੀ ਸੀਟ ਜਿੱਥੇ ਸੁਨੀਲ ਜਾਖੜ ਜਿਹੜੇ ਆ ਕਾਂਗਰਸ ਦੇ ਮਤਲਬ ਉੱਚ ਆਗੂ ਨੇ, ਉਹਨਾਂ ਦਾ ਜਿਹੜਾ ਭਤੀਜਾ ਆ ਸੰਦੀਪ ਜਾਖੜ ਉਹ ਕੰਟੈਸਟ ਕਰ ਰਿਹਾ ਸੀ। ਇਸ ਸਮੇਂ ਉਹ ਲੀਡ ਕਰ ਰਿਹਾ।
ਸੰਦੀਪ ਜਾਖੜ ਨੂੰ 3590 ਵੋਟਾਂ ਹੁਣ ਤੱਕ ਦੀਆਂ ਰਿਕਾਰਡ ਹੋਈਆਂ ਨੇ ਤੇ 3198 ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਉਰਫ ਦੀਪ ਕੰਬੋਜ ਨੂੰ ਜਿਹੜੀਆਂ ਲੀਡ ਹੋਈ। ਛੋਟਾ ਬੜਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਪਿੰਡ ਚੋਂ ਹੀ ਮਾਰਜਨ ਕਈ ਵਾਰ ਜਿਹੜਾ ਆ ਉਹ ਪੂਰਾ ਹੋ ਜਾਂਦਾ ਹੁੰਦਾ ਆ, ਪਰ ਹੁਣ ਤੱਕ ਇਹੀ ਆ ਕਿ ਸੰਦੀਪ ਜਾਖੜ ਜਿਹੜੇ ਆ ਉਹ ਲੀਡ ਕਰ ਰਹੇ ਆ ਤੇ ਮਤਲਬ ਮੁਕਾਬਲਾ ਅਬੋਹਰ ਦੀ ਸੀਟ ਤੇ ਇਹ ਆ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਜਿਹੜੀ ਆਦਮਪੁਰ ਦੀ ਸੀਟ ਆ, ਆਦਮਪੁਰ ਦੀ ਸੀਟ ਦੇ ਉੱਤੇ ਜਿਹੜਾ ਲੀਡ ਕਰ ਰਿਹਾ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਪਵਨ ਕੁਮਾਰ ਟੀਨੂ ਨੇ, ਜਿਹੜੇ ਕਿ 2536 ਵੋਟਾਂ ਨੇ ਜਿਨ੍ਹਾਂ ਦੀਆਂ। ਤੇ ਉਸ ਤੋਂ ਬਾਅਦ ਟ੍ਰੇਲ ਕਰ ਰਹੇ ਨੇ ਜਿਹੜੇ ਦੂਜੇ ਨੰਬਰ ਤੇ ਉਹ ਜੀਤ ਲਾਲ ਭੱਟੀ ਆਮ ਆਦਮੀ ਪਾਰਟੀ ਤੋਂ ਨੇ, ਤੇ ਜਿਹੜੇ ਕਾਂਗਰਸ ਤੋਂ ਸੁਖਵਿੰਦਰ ਸਿੰਘ ਕੋਟਲੀ ਨੇ ਉਹ ਤੀਜੇ ਨੰਬਰ ਤੇ, ਪਰ ਮਾਰਜਨ ਬੜਾ ਥੋੜਾ ਆ। 34% ਅਕਾਲੀ ਦਲ ਦੀਆਂ ਵੋਟਸ ਨੇ ਤੇ 29% ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਤੇ 29% ਹੀ ਸਿਰਫ ਕੁਝ ਪੁਆਇੰਟਸ ਦਾ ਫਰਕ ਆ ਕਾਂਗਰਸ ਦੀਆਂ। ਤਾਂ ਮੈਂ ਇਹਨਾਂ ਸੀਟਸ ਨੂੰ ਦੇਖ ਰਿਹਾ ਸੀ ਕਿ ਹਜੇ ਬੜੇ ਸ਼ੁਰੂਆਤੀ ਟ੍ਰੈਂਡ ਨੇ, ਤਾਂ ਸ਼ਾਇਦ ਹਜੇ ਕਲੀਅਰ ਨਹੀਂ ਹੋ ਪਾ ਰਹੀ ਆ ਸਿਚੁਏਸ਼ਨ ਕਿ ਬੜੇ ਥੋੜੇ ਮਾਰਜਨ ਦੇ ਨਾਲ ਜਿਹੜਾ ਆ ਫਰਕ ਆ। ਕਈ ਵਾਰ ਹੁੰਦਾ ਕਿ ਕਿਸੇ ਜਿਵੇਂ ਇੱਕ ਕਨਸਟੀਚੁਐਂਸੀ ਦੇ ਵਿੱਚ ਕਿਸੇ ਇੱਕ ਇਲਾਕੇ ਦੇ ਵਿੱਚ ਕਿਸੇ ਇੱਕ ਲੀਡਰ ਦਾ ਪ੍ਰਭਾਵ ਜ਼ਿਆਦਾ ਹੁੰਦਾ ਆ, ਤਾਂ ਉਹਨੂੰ ਉੱਥੋਂ ਜਦੋਂ ਵੋਟਿੰਗ ਜਿਸ ਸਾਈਡ ਤੋਂ ਸ਼ੁਰੂ ਹੋਈ ਆ ਤਾਂ ਕਿਸ ਸਾਈਡ ਤੋਂ ਸ਼ੁਰੂ ਹੋਈ ਆ, ਇਹ ਵੀ ਗੱਲਾਂ ਮੈਟਰ ਕਰਦੀਆਂ ਨੇ। ਤਾਂ ਮੈਂ ਜਦੋਂ ਇਹ ਸਾਰੇ ਅੰਕੜੇ ਦੇਖ ਰਿਹਾ ਤਾਂ ਮੈਨੂੰ ਲੱਗ ਰਿਹਾ ਕਿ ਹਜੇ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਕਿਸ ਦੀ ਸਰਕਾਰ ਪੰਜਾਬ 'ਚ ਬਣ ਜਾ ਰਹੀ ਹੈ। ਜਿਹੜੀ ਘਮਾਣ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਇਹ ਤਾਂ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਇਸ ਵਾਰ ਜਿਵੇਂ ਪਿਛਲੀ ਵਾਰ ਹੋਇਆ ਸੀ ਕਿ ਵੇਵ ਪਿਛਲੀ ਵਾਰ ਵੀ ਸੀ, ਪਰ ਪਿਛਲੀ ਵਾਰ ਆਮ ਆਦਮੀ ਪਾਰਟੀ ਨੂੰ ਜਦੋਂ ਰਿਜ਼ਲਟ ਆਏ ਤਾਂ ਡੱਬੇ ਉਵੇਂ ਭਰੇ ਨਹੀਂ ਨਿਕਲੇ ਸੀ, ਪਰ ਇਸ ਵਾਰ ਵੋਟ ਪਰਸੈਂਟੇਜ ਕਾਫੀ ਆਮ ਆਦਮੀ ਪਾਰਟੀ ਦਾ ਲੱਗ ਰਿਹਾ ਹੈ ਤੇ ਆਮ ਆਦਮੀ ਪਾਰਟੀ ਹੁਣ ਲੇਟੈਸਟ ਜਿਹੜੀ ਅਪਡੇਟ ਆ ਕਿ 65 ਸੀਟਾਂ ਦੇ ਉੱਤੇ ਲੀਡ ਕਰ ਰਹੀ ਹੈ। ਤਾਂ ਜਿਹੜਾ ਸਰਕਾਰ ਬਣਾਉਣ ਲਈ ਜਿਹੜੀ ਮੈਜੋਰਿਟੀ ਚਾਹੀਦੀ ਆ 59 ਸੀਟਾਂ ਦੀ, ਉਸ ਨੂੰ ਕ੍ਰੋਸ ਕਰ ਗਈ ਆ। ਪਰ ਇਹ ਹੁਣ ਰਹਿੰਦਾ ਆ ਸਟੇਬਲ ਜਾਂ ਨਹੀਂ ਰਹਿੰਦਾ ਜਾਂ ਕਿਵੇਂ ਅੱਗੇ ਜਿਹੜੇ ਜਿਵੇਂ ਰਿਜ਼ਲਟ ਹੋਣਗੇ ਉਹਦੇ ਵਿੱਚ ਸਪਸ਼ਟ ਹੋਊਗਾ। ਪਰ ਵੱਡਾ ਸਵਾਲ ਇਹ ਆ ਕਿ ਅਮਰਗੜ੍ਹ ਦੀ ਸੀਟ ਜਿਹੜੀ ਆ, ਮਾਨ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ, ਅਮਰਗੜ੍ਹ ਦੀ ਸੀਟ ਤੇ ਮੋੜ ਦੀ ਸੀਟ, ਕਿਉਂਕਿ ਮੋੜ ਦੀ ਸੀਟ ਤੇ ਲੱਖਾ ਸਿਧਾਣਾ ਕੰਟੈਸਟ ਕਰ ਰਿਹਾ ਸੀ ਤੇ ਅਮਰਗੜ੍ਹ ਦੀ ਸੀਟ ਤੇ ਸਿਮਰਨਜੀਤ ਸਿੰਘ ਮਾਨ ਕੰਟੈਸਟ ਕਰ ਰਹੇ ਸੀ। ਤਾਂ ਕਮਾਨ ਸਾਹਿਬ ਜਿਹੜੀ ਅਮਰਗੜ੍ਹ ਦੀ ਸੀਟ ਆ ਉਹਦੇ ਬਾਰੇ ਤੁਸੀਂ ਕੀ ਪ੍ਰੈਡਿਕਸ਼ਨ ਲਾ ਰਹੇ ਹੋ, ਕੀ ਮੰਨ ਕੇ ਚੱਲ ਰਹੇ ਹੋ ਕਿ ਅਮਰਗੜ੍ਹ ਦੀ ਸੀਟ ਦੇ ਨਤੀਜੇ ਕਿਹੋ ਜਿਹੇ ਹੋ ਸਕਦੇ ਆ? ਹਜੇ ਤੱਕ ਅਮਰਗੜ੍ਹ ਦੀ ਸੀਟ ਦਾ ਡਾਟਾ ਜਿਹੜਾ ਆ ਉਹ ਨਹੀਂ ਸਾਹਮਣੇ ਆਇਆ ਹੈ। ਨਹੀਂ ਦੇਖੋ, ਮੈਂ ਥੋੜਾ ਜਿਹਾ ਇਹਦੇ ਚ ਕਰਦਿਆਂ ਅਮਰਗੜ੍ਹ ਦੀ ਸੀਟ ਦਾ ਜਿਹੜਾ ਡਾਟਾ ਆ ਉਹ ਦੇਖਣ ਨੂੰ ਆ ਰਿਹਾ ਆ। ਅਸੀਂ ਦੇਖ ਰਹੇ ਹਾਂ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਪਾਰਟ ਹੈ, ਉਹਨਾਂ ਨੂੰ ਤੀਜੇ ਨੰਬਰ ਤੇ ਉਹ ਜਿਹੜੀ ਪਹਿਲੀ ਰਾਊਂਡ ਦੀ ਉਹ ਹੈ ਵੋਟਾਂ ਉਹ ਨਜ਼ਰ ਆ ਰਹੀਆਂ ਨੇ। ਸਮਿਤ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਜਸਵੰਤ ਸਿੰਘ ਗਗਨ ਮਾਜਰਾ, ਉਹਨਾਂ ਨੂੰ 2800 ਵੋਟ ਦਰਜ ਕੀਤੀ ਗਈ ਹੈ, 31% ਜਿਹੜੀ ਹੈ। ਇਕਬਾਲ ਸਿੰਘ ਝੁੰਦਾ ਅਕਾਲੀ ਦਲ ਦੇ ਨੇ, ਉਹਨਾਂ ਨੂੰ 2359 ਵੋਟਾਂ ਜਿਹੜੀਆਂ ਨੇ 26% ਵੋਟ ਦਰਜ ਕੀਤੀ ਗਈ ਹੈ ਪਹਿਲੇ ਰਾਊਂਡ ਦੇ ਵਿੱਚ। ਤੇ ਸਿਮਰਨਜੀਤ ਸਿੰਘ ਮਾਨ ਨੂੰ 1811 ਵੋਟਾਂ ਦਰਜ ਕੀਤੀਆਂ ਗਈਆਂ ਨੇ, 20%। 18% ਜਿਹੜੀ ਵੋਟ ਹੈ ਉਹ ਕਾਂਗਰਸ ਦੇ ਸਮਿਤ ਸਿੰਘ ਮਾਨ ਨੂੰ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ, ਜਿਹੜੀ ਹਜੇ ਤੱਕ ਸਾਹਮਣੇ ਆਈ ਹੈ। ਬਿਲਕੁਲ ਕਮਾਨ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ? ਜਿਹੜੀ ਅਮਰਗੜ੍ਹ ਦੀ ਸੀਟ ਆ ਇਹਦਾ ਜਿੰਨਾ ਚਰਚਾ ਇਸ ਵੇਲੇ ਆ ਉਹ ਸਿਰਫ ਇਸ ਕਰਕੇ ਆ ਵੀ ਸਿੱਖਾਂ ਦੀ ਬਾਗੀ ਭਾਵਨਾ ਜਿਹੜੀ ਸੀ ਉਹਨੂੰ ਇਸ ਵਾਰੀ ਸਾਡੇ ਪਿਆਰੇ ਵੀਰ ਦੀਪ ਸਿੱਧੂ ਦੇ ਕਰਕੇ ਬਹੁਤ ਵੱਡਾ ਹੁਲਾਰਾ ਮਿਲਿਆ, ਹੁੰਗਾਰਾ ਮਿਲਿਆ। ਨਹੀਂ ਤਾਂ ਅਮਰਗੜ੍ਹ ਵਾਲੀ ਸੀਟ ਵੀ ਜਿਵੇਂ ਬਾਕੀ ਹਰ ਵਾਰੀ ਇਲੈਕਸ਼ਨਾਂ ਮੌਕੇ ਜਿੱਥੇ ਜਿੱਥੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਲੜਨੀ ਹੁੰਦੀ ਹੈ MLA ਦੀ, ਉਵੇਂ ਉਸੇ ਤਰੀਕੇ ਨਾਲ ਹੀ ਰਹਿਣੀ ਸੀਗੀ। ਇਸ ਵਾਰੀ ਉਹ ਵਿਸ਼ੇਸ਼ ਸੀਟ ਜਾਂ ਧਿਆਨ ਸੀਟ ਬਣਵਾਉਣ ਵਿੱਚ ਦੀਪ ਸਿੱਧੂ ਦਾ ਫੈਕਟਰ ਬਹੁਤ ਵੱਡਾ। ਤੇ ਦੀਪ ਸਿੱਧੂ ਅਤੇ ਉਹਦੇ ਨਾਲ ਜੁੜੇ ਹੋਏ ਯੂਥ ਨੇ ਜਾਂ ਜਿਸ ਵਿਚਾਰਧਾਰਾ ਨੇ ਜਾਂ ਜਿਸ ਚੀਜ਼ ਨੇ ਹੁਲਾਰਾ ਮਾਰਿਆ, ਉਹਦੇ ਵਿੱਚ ਵੀ ਅੱਗੇ ਦੋ ਪਾਰਟ ਨੇ। ਉਹ ਪਾਰਟਾਂ ਨੂੰ ਸਮਝਣ ਦੀ ਲੋੜ ਹੈ। ਇੱਕ ਤਾਂ ਉਹ ਹਿੱਸਾ ਵਾ ਜਿਹੜਾ ਇਲੈਕਟ੍ਰੋਨਿਕ ਸਿਸਟਮ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਚਲੋ ਦੀਪ ਸਿੱਧੂ ਦੇ ਕਰਕੇ ਜਾਂ ਇਹਨਾਂ ਬੰਦਿਆਂ ਦੇ ਕਰਕੇ ਬੜਾ ਮਜ਼ੇ ਵਾਲੀ ਗੱਲ ਬਣ ਗਈ ਤੇ ਆਪਾਂ ਨੂੰ ਲਾਭ ਹੋਊ, ਫਾਇਦਾ ਹੋਊ, ਉਹ ਚੀਜ਼ ਸੀ। ਦੂਜੇ ਉਹ ਸੀ ਜਿਹੜੇ ਦੀਪ ਸਿੱਧੂ ਦੀ ਗੱਲ ਉਹਨੂੰ ਸੁਣਿਓ ਆਪਾਂ, ਉਹ ਸਾਫ਼ ਕਹਿੰਦਾ ਰਿਹਾ ਆਪ ਵੀ ਤੇ ਉਹਦੇ ਸਮਰਥਕ ਵੀ, ਔਰ ਆਪਾਂ ਸਾਰੇ ਜਾਣਦੇ ਹਾਂ, ਔਨ ਰਿਕਾਰਡ ਗੱਲ ਆ ਕਿ ਮੇਰਾ ਬੇਸ਼ੱਕ ਦੀ ਇਹ ਸਾਰੇ ਇਲੈਕਸ਼ਨ ਸਿਸਟਮ ਦੇ ਬਾਰੇ ਕੋਈ ਵੱਖਰਾ ਵਿਚਾਰ ਹੋਵੇ, ਮੈਂ ਇਹਨੂੰ ਨਾ ਮੰਨਦਾ ਹੋਵਾਂਗਾ, ਪਰ ਆਪਾਂ ਇਹ ਮੋਰਚਾ ਵੀ ਇਹ ਫਰੰਟ ਵੀ ਖਾਲੀ ਨਾ ਛੱਡੀਏ, ਆਪਾਂ ਇੱਥੇ ਵੀ ਲੜੀਏ। ਉਹਨਾਂ ਦੇ ਆਪਦੇ ਸਰਕਲ ਦੇ ਵਿੱਚ ਵੀ ਦੀਪ ਸਿੱਧੂ ਦੇ ਨੇੜਲੇ ਸਰਕਲ 'ਚ ਵੀ ਚਰਚਾ ਹੁੰਦੀ ਹੈ, ਆਪਾਂ ਨੂੰ ਪਤਾ ਸਾਰੀ ਗੱਲ ਦਾ। ਆਪਾਂ ਨਿੱਜੀ ਤੌਰ ਤੇ ਵੀ ਸਿਮਰਨਜੀਤ ਸਿੰਘ ਤੁਸੀਂ ਤਾਂ ਜਾਣਦੇ ਹੋ ਗੱਲ। ਉਹ ਦੀਪ ਸਿੱਧੂ ਦੇ ਆਉਣ ਨਾਲ ਇਹ ਸੀਟ ਅਹਿਮ ਬਣੀ। ਦੀਪ ਸਿੱਧੂ ਕਿਹੜੀ ਗੱਲ ਕਹਿੰਦਾ ਸੀ? ਉਹ ਤਾਂ ਗੱਲ ਕਹਿੰਦਾ ਨਹੀਂ ਸੀ ਕਿ ਭਾਰਤੀ ਸਿਸਟਮ ਨੂੰ ਮੱਥਾ ਟੇਕਣਾ ਤੇ ਇੱਥੇ ਆਪਾਂ ਗੁਲਾਮੀ ਮੰਨਣੀ ਆ ਤੇ ਸਿਸਟਮ ਮਜ਼ਬੂਤ ਕਰਨਾ। ਉਹਦੀ ਹਰ ਗੱਲ ਦੇ ਵਿੱਚ ਤਾਂ
ਇਹ ਗੱਲ ਹੁੰਦੀ ਰਹੀ ਆ ਕਿ ਆਪਾਂ ਉਹ ਸਿਸਟਮ ਨੂੰ ਕਮਜ਼ੋਰ ਕਰਨਾ, ਉਹ ਸਿਸਟਮ ਹਰਾਉਣਾ ਜਿਹੜਾ ਸਿਸਟਮ ਸਾਡੀ ਹੋਂਦ ਹਸਤੀ ਨੂੰ ਮਲੀਨ ਕਰ ਰਿਹਾ, ਖਤਮ ਕਰ ਰਿਹਾ, ਡਿਲੀਟ ਕਰ ਰਿਹਾ। ਸਾਡੀ ਹੋਂਦ ਦੀ ਲੜਾਈ ਹੈ। ਤਾਂ ਦੀਪ ਸਿੱਧੂ ਹੋਂਦ ਦੀ ਲੜਾਈ ਲੜਨ ਲਈ ਵੀ ਇੱਕ ਸਟੈਪ ਵਜੋਂ, ਇੱਕ ਜਿਵੇਂ ਜਿਹੜੀ ਗੱਲ ਹੁੰਦੀ ਆ ਨਾ, ਜੇ ਉਹ ਮੇਰੇ ਹੱਥ ਚ ਤਾਂ ਮੇਰੇ ਕੰਮ ਦੀ ਆ, ਪਰ ਜੇਕਰ ਦੁਸ਼ਮਣ ਸਿਪਾਹੀ ਦੀ ਗੱਲ ਕਿਸੇ ਵੇਲੇ ਮੇਰੇ ਹੱਥ ਚ ਆ ਜਾਵੇ, ਜੇ ਮੈਂ ਉਹਨੂੰ ਵਰਤ ਜਾਵਾਂ ਆਪਦੇ ਮਕਸਦ ਲਈ, ਤਾਂ ਉਹ ਗੱਲ ਮੇਰੀ ਹੈ। ਉਵੇਂ ਇੱਕ ਯਤਨ ਵਜੋਂ ਦੀਪ ਸਿੱਧੂ ਨੇ ਬਹੁਤ ਚੰਗੇ ਤਰੀਕੇ ਨਾਲ ਉਸ ਗੱਲ ਨੂੰ ਉਹਨਾਂ ਦਿਨਾਂ ਚ, ਔਰ ਮੈਂ ਸੱਚੀ ਗੱਲ ਦੱਸਾਂ, ਮੈਂ ਇਲੈਕਟ੍ਰੋਨਿਕ ਸਿਸਟਮ ਦੇ ਬਿਲਕੁਲ ਉਲਟ ਹੋਣ ਦੇ ਬਾਵਜੂਦ ਜਦੋਂ ਦੀਪ ਸਿੱਧੂ ਦੀਆਂ ਗੱਲਾਂ ਸੁਣੀਆਂ, ਮੈਨੂੰ ਬੜਾ ਵਧੀਆ ਲੱਗਿਆ ਕਿ ਸਾਡੀ ਕੌਮ ਵਿੱਚ ਇਹ ਵੀ ਥੋਟ ਹੋਣਾ ਚਾਹੀਦਾ ਕਿ ਜਿਹੜਾ ਹਿੱਸਾ ਸਾਡਾ ਕਹਿੰਦਾ ਹੈਗਾ ਕਿ ਜੀ ਮੈਂ ਤਾਂ ਵੋਟਾਂ ਤੋਂ ਬਿਨਾਂ ਮਰ ਜਾਣਾ, ਮੈਨੂੰ ਤਾਂ ਵੋਟਾਂ ਚਾਹੀਦੀਆਂ ਨੇ, ਪਰ ਉਹ ਖਾਲਿਸਤਾਨੀ ਬਣਿਆ ਰਹਿਣਾ ਚਾਹੁੰਦਾ, ਉਹਦੇ ਲਈ ਵੀ ਆਪਾਂ ਨੂੰ ਬਿਲਕੁਲ ਉਹਦੀ ਉਸ ਤਰੀਕੇ ਨਾਲ ਨਹੀਂ ਕੱਟਣਾ ਚਾਹੀਦਾ ਕਿ ਉਹ ਸਾਡਾ ਵਿਰੋਧੀ ਬਣ ਜਾਵੇ ਕਿ ਤੁਸੀਂ ਤਾਂ ਬਾਈ ਕੱਟੀਏ ਹੋ, ਤੁਸੀਂ ਤਾਂ ਸਾਡੀ ਰਾਈ, ਸਾਡਾ ਤਾਂ ਸਵਾਦ ਹੀ ਇਹਦੇ ਚ ਜੀ ਵੋਟਾਂ ਵਾਟਾਂ ਲੜਨ ਚ। ਸੋ ਜਿਹੜਾ ਖਾਲਿਸਤਾਨੀ ਵਰਗ ਚੋਣਾਂ ਦੇ ਸਿਸਟਮ ਚੋਂ ਅਜੇ ਉਹਨੇ ਨਹੀਂ, ਉਹਦਾ ਮਨ ਉਵੇਂ ਨਹੀਂ ਟੁੱਟਿਆ, ਤੇ ਜਿਨ੍ਹਾਂ ਨੂੰ ਅਜੇ ਨਹੀਂ ਪਤਾ ਲੱਗਿਆ ਹੈਗਾ ਕਿ ਸਰਦਾਰ ਕਪੂਰ ਸਿੰਘ ਵਰਗੀ ਵੱਡੀ ਤੋਪ ਆ ਜਿਹੜੀ ਸਾਡੀ ਕੌਮ ਦੀ, ਉਹਨੇ ਵੀ ਸਾਨੂੰ ਕੁਝ ਮੱਤਾਂ ਦਿੱਤੀਆਂ ਨੇ ਜਿਹੜੀਆਂ ਉਹਨਾਂ ਗੱਲਾਂ ਨੂੰ ਸਮਝਣ ਨੂੰ ਲੋੜ ਨਹੀਂ। ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੀ ਗੱਲ ਨੂੰ ਸਮਝਣ ਨੂੰ ਠੀਕ ਨਹੀਂ ਸਮਝਦੇ ਤੇ ਹਜੇ ਵੀ ਵੋਟਾਂ 'ਚ ਮੱਥਾ ਟੇਕਣਾ ਚਾਹੁੰਦੇ ਆ, ਉਹਨਾਂ ਲਈ ਵੀ ਸਾਨੂੰ ਸਪੇਸ ਛੱਡਣੀ ਚਾਹੀਦੀ ਆ। ਅਮਰਗੜ੍ਹ ਵਾਲੀ ਸੀਟ ਰਾਹੀਂ ਖਾਲਿਸਤਾਨੀ ਧਿਰਾਂ ਨੇ ਦੀਪ ਸਿੱਧੂ ਦੇ ਰਾਹੀਂ ਬਹੁਤ ਕਮਾਲ ਦਾ ਇੱਕ ਨੈਰੇਟਿਵ ਇੱਥੇ ਸਥਾਪਿਤ ਕੀਤਾ। ਜਿਹੜੀਆਂ ਗੱਲਾਂ ਮੈਂ ਦੋ ਸ਼ਖਸੀਅਤਾਂ ਦੇ ਨਾਂ ਲਏ ਨੇ, ਉਹਨਾਂ ਬਾਰੇ ਮੈਂ ਟੂਕ ਮਾਤਰ ਗੱਲ ਕਰਾਂ ਕਿ ਜਦੋਂ ਪਿੰਡ ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਉੱਤੇ ਬੋਲਣਾ ਸੀ, ਜਿਹੜੀ ਆਪਾਂ ਸਭ ਤੋਂ ਵੱਧ ਵਰਤਦੇ ਹਾਂ ਜਿੰਨਾ ਖਾਲਿਸਤਾਨੀ ਸਾਡਾ ਵਰਗ ਵਾ, ਜਿਹੜੀ ਤਕਰੀਰ ਸਿੱਖਾਂ ਨਾਲ ਵਸਾਹਕਾਤ, ਜਿਹੜੀ ਉੱਥੇ ਤਕਰੀਰ ਕੀਤੀ ਸੀ ਸਰਦਾਰ ਕਪੂਰ ਸਿੰਘ ਜੀ ਨੇ, ਉਹਨਾਂ ਨੂੰ ਪੂਰਾ ਖੁੱਲ ਕੇ ਬੋਲਣ ਦਿੱਤਾ ਗਿਆ ਵੀ ਪੰਜਾਬੀ ਸੂਬੇ ਦੇ ਖਿਲਾਫ ਬੋਲੇ ਸੀ ਸਰਦਾਰ ਜੀ ਵੀ ਇਹ ਠੀਕ ਨਹੀਂ ਹੈਗਾ, ਜੇ ਇਉਂ ਬਣਾਉਣਾ ਮੈਂ ਇਹਨੂੰ ਮਨਜ਼ੂਰ ਨਹੀਂ ਕਰਦਾ, ਸਾਡੀ ਪਾਰਟੀ ਮਨਜ਼ੂਰ ਨਹੀਂ ਕਰਦੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਲੀਮੈਂਟ ਦੇ ਖਿਲਾਫ ਬੋਲੇ। ਉੱਥੇ ਬੈਠੀਆਂ ਹੋਈਆਂ ਜਿੰਨੀਆਂ ਉੱਥੇ MP ਬੈਠੇ ਸੀ ਨਾ, ਉਹ ਸਾਰੇ ਦੇ ਸਾਰੇ ਢਿੱਡ 'ਚ ਹੱਸ ਰਹੇ ਸੀ ਵੀ ਸਰਦਾਰ ਕਪੂਰ ਸਿੰਘ 2 ਘੰਟੇ ਬੋਲੀ ਜਾ, ਕਰਨੀ ਅਸੀਂ ਉਹ ਆ ਜਿਹੜੀ ਸਾਨੂੰ ਹਿੰਦੂ ਬਹੁ ਗਿਣਤੀ ਨੂੰ ਮਨਜ਼ੂਰ। ਤਾਂ ਇਹ ਉਸ ਪਾਰਲੀਮੈਂਟ ਵਿੱਚ ਜਾਣ ਵਾਲੇ ਸਾਰੇ ਦੇ ਸਾਰੇ, ਦੋ ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ, ਦੋ ਸ਼ਖਸੀਅਤਾਂ ਨੇ, ਸਰਦਾਰ ਕਪੂਰ ਸਿੰਘ ਜੀ ਤੇ ਬੀਬੀ ਰਜਿੰਦਰ ਕੌਰ, ਦੋਨਾਂ ਸੋਹਣੇ ਸਿੱਧੇ ਤਰੀਕੇ ਨਾਲ ਕੌਮ ਦਾ ਪੇਸ਼ 1984 ਤੋਂ ਪਹਿਲਾਂ ਪੇਸ਼ ਕਰਨ ਵਾਲਾ ਕੋਈ ਹੈ ਨਹੀਂ ਸੀ, ਔਰ ਦੋਨਾਂ ਨੇ ਸਾਨੂੰ ਇਹ ਮੱਤ ਦਿੱਤੀ ਆ ਕਿ ਜਿੰਨਾ ਵਧੀਆ ਮਰਜ਼ੀ ਬੋਲ ਲਓ, ਜਿੰਨਾ ਮਰਜ਼ੀ ਫੈਕਟਫੁਲ ਬੋਲੋ, ਸੱਚਾ ਹੋਵੇ ਤੁਹਾਡਾ ਪੱਖ ਪੰਜਾਬ ਦਾ ਸਹੀ ਹੋਵੇ, ਪਰ ਤੁਹਾਨੂੰ ਮੰਨਿਆ ਨਹੀਂ ਜਾਣਾ ਕਿਉਂਕਿ ਕਰਨੀ ਅਗਲੇ ਨੇ ਬਹੁ ਗਿਣਤੀ ਦੇ ਹਿਸਾਬ ਨਾਲ। ਸੋ ਇਹ ਮੁਲਕ ਦੇ ਸਿਸਟਮ ਨੇ ਸਾਨੂੰ ਇਹ ਅਕਲ ਦਿੱਤੀ ਆ। ਆਪਾਂ ਨਹੀਂ ਲੈਣੀ ਚਾਹੁੰਦੇ ਅਜੇ ਵੀ ਪਾਰਲੀਮੈਂਟ ਨੂੰ ਮੱਥਾ ਟੇਕ ਕੇ ਉਹ ਤੋਂ ਕੁਝ ਭਾਲਦੇ ਕਰਦੇ ਆਪਣੀ ਖੁਸ਼ੀ। ਦੂਜੀ ਜਿਹੜੀ ਗੱਲ ਮੈਂ ਸਰਦਾਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਦੀ ਕਰਦਾ, ਬਿਆਸ ਵਾਲੀ ਜਿਹੜੀ ਸੀਟ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਸੀ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦਾ ਸਪੁੱਤਰ ਹੋਵੇ ਭਾਈ ਅਮਰੀਕ ਸਿੰਘ, ਫੈਡਰੇਸ਼ਨ ਦਾ ਪ੍ਰਧਾਨ ਹੋਵੇ, ਬੇਦਾਗ ਹੋਵੇ, ਇੱਕ ਵੀ ਨਿੱਕਾ ਜਿਹਾ ਮਾਮੂਲੀ ਜਿਹਾ ਵੀ ਉਹਦੇ ਉੱਤੇ ਕਹਿਣ ਨੂੰ ਕੋਈ ਖਿਲਾਫ ਉਹਦੇ ਗੱਲ ਨਾ ਹੋਵੇ, ਤੇ ਭਾਈ ਅਮਰੀਕ ਸਿੰਘ ਉਸ ਵੇਲੇ ਦੇ ਯੂਥ ਵਿੱਚ ਐਡੀ ਵੱਡੀ ਗੱਲ ਸੀ ਕਿ ਕਹਿੰਦੀ ਕਹਾਉਂਦੀ ਜਿਹੜੀ ਸ਼ਖਸੀਅਤ ਸੀ ਉਹਦੇ ਸਾਹਮਣੇ ਖੜਾ ਕਰ ਦੋ ਵੀ ਉਹਦੀਆਂ ਜ਼ਮਾਨਤਾਂ ਜ਼ਬਤ ਹੋ ਜਾਣ। ਪਰ ਜਦੋਂ ਇਲੈਕਟਰਲ ਸਿਸਟਮ ਦੇ ਵਿੱਚ ਆਏ, ਕੱਲੇ ਸਿੱਖਾਂ ਦੀਆਂ ਵੋਟਾਂ ਸੀ, ਉਹਦੇ 'ਚ ਕਿਸੇ ਗੈਰ ਸਿੱਖ ਦੀ ਤਾਂ ਵੋਟ ਹੀ ਨਹੀਂ ਹੁੰਦੀ। ਤੇ ਇੱਥੇ ਜੋ ਸਾਡਾ ਹਾਲ ਕੀਤਾ ਗਿਆ, ਉਦੋਂ ਬਾਅਦ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੇ ਤੇ ਉਹਨਾਂ ਦੇ ਨੇੜਲੇ ਸਰਕਲ ਨੇ ਇਹ ਮੰਨ ਲਿਆ ਸੀ ਵੀ ਜੇ ਪੰਥ ਨੂੰ, ਕੌਮ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਦੀ ਸੋਚ ਰੱਖਣ ਵਾਲੇ, ਉਦੋਂ ਕੋਈ ਖਾਲਿਸਤਾਨ ਥੋੜੀ ਮੰਗਦੇ ਸੀ ਉਸ ਇਲੈਕਸ਼ਨ ਦੇ ਵਿੱਚ, ਆਪਾਂ ਇਲੈਕਸ਼ਨ ਵਿੱਚ ਤਾਂ ਪੰਥ ਦੀ ਚੜ੍ਹਦੀ ਸੀ। ਜੇ ਅਸੀਂ ਇਹਦੇ ਤੇ ਨਹੀਂ ਜਿੱਤ ਸਕਦੇ, ਭਾਈ ਅਮਰੀਕ ਸਿੰਘ ਜੀ ਵਰਗਾ ਔਰ ਦੰਦਮੀ ਟਕਸਾਲ ਨੂੰ ਸਿੱਖਾਂ ਦੀ ਚੱਲਦੀ ਫਿਰਦੀ ਯੂਨੀਵਰਸਿਟੀ ਕਿਹਾ ਜਾਂਦਾ, ਜੇ ਉਹਦੀ ਸਾਰੀ ਤਾਕਤ, ਸਿੱਖਾਂ ਦੀ ਜਵਾਨੀ ਦੀ ਸਾਰੀ ਤਾਕਤ ਦੇ ਸਾਹਮਣੇ ਸਾਨੂੰ ਬਾਦਲ ਕੇ ਹਰਾ ਜਾਂਦੇ ਨੇ, ਤਾਂ ਫਿਰ ਇਹ ਸਿਸਟਮ ਦੇ ਵਿੱਚ ਚੰਗੇ ਲੋਕ ਜਿਨ੍ਹਾਂ ਨੂੰ ਕਹਿੰਦੇ ਆ ਉਹ ਕਿੱਥੇ ਜਿੱਤ ਸਕਦੇ ਆ? ਪਹਿਲੀ ਗੱਲ ਤਾਂ ਜਿੱਤ ਨਹੀਂ ਸਕਦੇ, ਤੇ ਜੇ ਕਿਤੇ ਜਿੱਤ ਜਾਣ ਤਾਂ ਜਿਹੜਾ ਜਿੱਤਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਅਕਲ ਦਿੱਤੀ ਗਈ ਆ ਆਪਾਂ ਨੂੰ, ਉਹਨਾਂ ਦਾ ਹਾਲ ਲੈ ਲਓ। ਸੋ ਇਸ ਸਿਸਟਮ ਦੇ ਵਿੱਚੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦਾ, ਸਰਦਾਰ ਕਪੂਰ ਸਿੰਘ ਜੀ ਦਾ ਦਿੱਤਾ ਹੋਇਆ ਸਬਕ, ਜੇਕਰ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਜਿੱਤਣ, ਚਾਹੇ ਪਾਰਲੀਮੈਂਟ ਦੇ ਮੈਂਬਰ ਵਜੋਂ ਜਾਂ MLA ਬਣਨ ਤੋਂ ਬਾਅਦ, ਸਾਨੂੰ ਜਿੱਦਣ ਇਹ ਕਹਿ ਕੇ ਜਾਣਗੇ ਨਾ ਕਿ ਭਾਈ ਮੈਂ ਇਲੈਕਸ਼ਨਾਂ ਲੜਦਾ ਰਿਹਾ, ਮੈਂ ਜਿੱਤਦਾ ਰਿਹਾ, ਮੈਂ ਜਾਂਦਾ ਰਿਹਾ, ਬਣਦਾ ਇਹਦੇ ਚੋਂ ਕੱਖ ਨਹੀਂ, ਮੈਂ ਤਾਂ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਸਲਾਮ ਕਰੂੰਗਾ ਕਿ ਸ਼ੁਕਰ ਆ ਸਾਡੀ ਕੌਮ ਨੂੰ ਅੱਗੇ ਵਾਸਤੇ ਇਹ ਅਕਲ ਤਾਂ ਦੇ ਗਏ ਕਿ ਇਸ ਰਾਹ ਵਿੱਚ ਫਸ ਕੇ ਆਪਦੇ ਆਪ ਨੂੰ ਖੱਜਲ ਨਾ ਕਰਿਓ। ਸਲਾਮ ਆ ਦੀਪ ਸਿੱਧੂ ਨੂੰ, ਉਹਨਾਂ ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਦੀਪ ਸਿੱਧੂ ਦੇ ਫਨੋਮਨੇ ਨੂੰ ਸਤਿਕਾਰਦਿਆਂ ਹੋਇਆਂ, ਇਕੱਲੇ ਅਮਰਗੜ੍ਹ ਵਾਲੀ ਸੀਟ ਤੇ ਨਹੀਂ, ਬਹੁਤ ਸਾਰੀਆਂ ਸੀਟਾਂ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਾਂ ਹੋਰ
ਧਿਰਾਂ ਦੇ ਲੋਕਾਂ ਨੂੰ ਜਿਹੜੀ ਆ ਹਮਾਇਤ ਦਿੱਤੀ ਬਾਅਦ ਵਿੱਚ, ਜਦੋਂ ਦੀਪ ਸਿੱਧੂ ਦਾ ਫੈਕਟਰ ਜਿਹੜਾ ਬਿਲਕੁਲ ਉੱਥੇ ਘੁਮਾਣ ਸਾਹਿਬ, ਮੈਂ ਨਵੀਂ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿਹੜੀ ਆ ਰਹੀ ਆ ਵੱਡੀਆਂ ਸੀਟਾਂ ਤੋਂ ਅੰਮ੍ਰਿਤਸਰ ਪੂਰਬੀ ਦੀ ਸੀਟ ਜਿਹੜੀ ਆ ਉਹਦੇ ਬਾਰੇ ਵੱਡੀ ਅਪਡੇਟ ਸਾਹਮਣੇ ਆ ਰਹੀ ਆ ਕਿ ਬਦਲ ਤਾਂ ਇੱਥੇ ਨਜ਼ਰ ਪੈ ਰਿਹਾ ਪੰਜਾਬ ਦੀ ਸਿਆਸਤ 'ਚ ਹੁੰਦਾ। ਅੰਮ੍ਰਿਤਸਰ ਪੂਰਬੀ ਦੀ ਸੀਟ ਦੇ ਉੱਤੇ ਦੋ ਜਿਹੜੇ ਵੱਡੇ ਧੁਰੰਧਰ ਮੰਨੇ ਜਾ ਰਹੇ ਸੀ, ਨਵਜੋਤ ਸਿੰਘ ਸਿੱਧੂ ਤੇ ਬਿਕਰਮਜੀਤ ਸਿੰਘ ਮਜੀਠੀਆ, ਦੋਵੇਂ ਹਾਰ ਰਹੇ ਨੇ। ਇਸ ਸਮੇਂ ਦੀ ਅਪਡੇਟ ਆ ਕਿ ਅੰਮ੍ਰਿਤਸਰ ਪੂਰਬੀ ਦੀ ਸੀਟ ਤੇ ਅਸੀਂ ਤੁਹਾਨੂੰ ਜਿਹੜਾ ਲੇਟੈਸਟ ਡਾਟਾ ਆ ਉਹ ਦੱਸ ਦਈਏ ਤਾਂ ਅੰਮ੍ਰਿਤਸਰ ਪੂਰਬੀ ਦੀ ਸੀਟ ਦੇ ਉੱਤੇ ਨਵਜੋਤ ਸਿੰਘ ਸਿੱਧੂ ਤੇ ਬਿਕਰਮਜੀਤ ਸਿੰਘ ਮਜੀਠੀਆ ਦੋਵੇਂ ਪਿੱਛੇ ਚੱਲ ਰਹੇ ਨੇ ਤੇ ਅੱਗੇ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਜੀਵਨਜੋਤ ਕੌਰ। ਜੀਵਨਜੋਤ ਕੌਰ ਇਸ ਸਮੇਂ ਸਭ ਤੋਂ ਅੱਗੇ ਚੱਲ ਰਹੀ ਆ ਅੰਮ੍ਰਿਤਸਰ ਪੂਰਬੀ ਦੀ ਸੀਟ ਤੋਂ। ਇਸ ਤੋਂ ਇਲਾਵਾ ਜਿਹੜੀ ਹੋਰ ਇੰਪੋਰਟੈਂਟ ਸੀਟ ਆ ਜਲਾਲਾਬਾਦ ਦੀ, ਤਾਂ ਜਲਾਲਾਬਾਦ ਤੋਂ ਵੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਆ ਕਿ ਜਲਾਲਾਬਾਦ ਦੀ ਸੀਟ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਪਿੱਛੇ ਚੱਲ ਰਹੇ ਨੇ। ਜਲਾਲਾਬਾਦ ਦੀ ਸੀਟ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਲੰਬੀ ਸੀਟ ਤੋਂ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਪਿੱਛੇ ਚੱਲ ਰਹੇ ਸੀ ਤੇ ਹੁਣ ਜਲਾਲਾਬਾਦ ਦੀ ਸੀਟ ਤੋਂ ਸੁਖਬੀਰ ਸਿੰਘ ਬਾਦਲ ਵੀ ਪਿੱਛੇ ਚੱਲ ਰਹੇ ਨੇ। ਜਲਾਲਾਬਾਦ ਦੀ ਸੀਟ ਤੋਂ ਜਗਦੀਪ ਕੰਬੋਜ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਇਸ ਸਮੇਂ ਅੱਗੇ ਚੱਲ ਰਹੇ ਨੇ। ਤੇ ਜਲਾਲਾਬਾਦ ਦੀ ਸੀਟ ਦੀ ਇਹ ਅਪਡੇਟ ਆ। ਤੇ ਜਿਹੜੀ ਲੰਬੀ ਦੀ ਸੀਟ ਆ ਉਹ ਵੀ ਅਸੀਂ ਤੁਹਾਨੂੰ ਦੱਸ ਦਈਏ ਕਿ ਲੰਬੀ ਦੀ ਸੀਟ ਦਾ ਜਿਹੜਾ ਲੇਟੈਸਟ ਡਾਟਾ ਆ ਉਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ ਉਹ ਪਿੱਛੇ ਚੱਲ ਰਹੇ ਨੇ। ਗੁਰਮੀਤ ਸਿੰਘ ਖੁੱਟੀਆਂ ਜਿਹੜੇ ਆ ਕਾਫੀ ਵੋਟਾਂ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਤੋਂ ਅੱਗੇ ਚੱਲ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਦੂਜੇ ਨੰਬਰ ਤੇ ਚੱਲ ਰਹੇ ਨੇ। ਜਿਹੜੇ ਹੋਰ ਵੱਡੇ ਉਲਟਫੇਰ ਪੰਜਾਬ ਦੀ ਇਸ ਵਾਰ ਦੀ ਸਿਆਸਤ ਦੇ ਵਿੱਚ ਹੋ ਰਹੇ ਨੇ ਤਾਂ ਜਿਵੇਂ ਭਦੌੜ ਦੀ ਸੀਟ ਆ, ਭਦੌੜ ਦੀ ਸੀਟ ਜਿੱਥੇ ਕਿ ਦੂਜੀ ਸੀਟ ਤੋਂ ਲੜ ਰਹੇ ਸੀ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ, ਤਾਂ ਉਹ ਵੀ ਇਸ ਸਮੇਂ ਭਦੌੜ ਦੀ ਸੀਟ ਤੋਂ ਲਾਭ ਸਿੰਘ ਉਗੋਕੇ ਜਿਹੜੇ ਆਮ ਆਦਮੀ ਪਾਰਟੀ ਨੇ ਉਹਨਾਂ ਤੋਂ ਕਾਫੀ ਪਿੱਛੇ ਚੱਲ ਰਹੇ ਨੇ। ਲਾਭ ਸਿੰਘ ਉਗੋਕੇ ਅੱਗੇ ਚੱਲ ਰਹੇ ਨੇ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਪਿੱਛੇ ਚੱਲ ਰਹੇ ਨੇ। ਇਸ ਤੋਂ ਇਲਾਵਾ ਪਟਿਆਲੇ ਦੀ ਸੀਟ ਆ, ਜਿਹੜੀ ਪਟਿਆਲੇ ਦੀ ਸੀਟ ਬਾਰੇ ਵੀ ਜਿਹੜੀ ਵੱਡੀ ਅਪਡੇਟ ਆ ਕਿਉਂਕਿ ਪਟਿਆਲੇ ਦੀ ਸੀਟ ਤੋਂ ਕੈਪਟਨ ਅਮਰਿੰਦਰ ਸਿੰਘ ਕੰਟੈਸਟ ਕਰਦੇ ਨੇ। ਤਾਂ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਆ ਕਿ ਪਟਿਆਲੇ ਤੋਂ ਉਹ ਇਸ ਵਾਰ ਆਪਣੀ ਪਾਰਟੀ ਵੱਲੋਂ ਲੜ ਰਹੇ ਸੀ ਤਾਂ ਉੱਥੋਂ ਦਾ ਜਿਹੜਾ ਡਾਟਾ ਆ ਅਸੀਂ ਤੁਹਾਨੂੰ ਜਾਣਕਾਰੀ ਸਾਂਝੀ ਕਰ ਦਈਏ ਕਿ ਅਜੀਤਪਾਲ ਸਿੰਘ ਕੋਹਲੀ ਜਿਹੜੇ ਆ ਉਹ ਇਸ ਸਮੇਂ ਅੱਗੇ ਚੱਲ ਰਹੇ ਨੇ ਤੇ ਪੰਜਾਬ ਲੋਕ ਕਾਂਗਰਸ ਤੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਬਹੁਤ ਪਿੱਛੇ ਚੱਲ ਰਹੇ ਨੇ। ਉਹਨਾਂ ਤੋਂ 8,879 ਸੀਟਾਂ ਅਜੀਤਪਾਲ ਸਿੰਘ ਕੋਹਲੀ ਦੀਆਂ ਨੇ ਆਮ ਆਦਮੀ ਪਾਰਟੀ ਤੋਂ ਤੇ ਕੈਪਟਨ ਅਮਰਿੰਦਰ ਸਿੰਘ 3,015 ਸੀਟਾਂ ਨੇ ਕੈਪਟਨ ਅਮਰਿੰਦਰ ਸਿੰਘ ਦੀਆਂ। ਤਾਂ ਇਹ ਵੱਡੇ ਉਲਟਫੇਰ ਜਿਹੜੇ ਹੋ ਰਹੇ ਆ। ਤਾਂ ਅਮਰਵੀਰ ਭਾਜੀ ਕਿਵੇਂ ਲੱਗ ਰਿਹਾ ਕਿ ਜਿਹੜੀਆਂ ਇਹ ਇੰਪੋਰਟੈਂਟ ਵੱਡੀਆਂ ਸੀਟ ਸੀ ਕਿ ਲੋਕ ਇਹ ਤਾਂ ਅੰਦਾਜ਼ਾ ਹੀ ਨਹੀਂ ਸੀ ਲਾ ਸਕਦੇ ਕਿ ਅਕਾਲੀ ਦਲ ਬਾਰੇ ਇਹ ਸੀ ਕਿ ਚਲੋ ਬਾਕੀ ਨਾ ਜਿੱਤਣ, ਜਿਹੜੀਆਂ ਬਾਦਲ ਪਰਿਵਾਰ ਦੀਆਂ ਆਪਣੀਆਂ ਸੀਟਾਂ ਨੇ ਉਹ ਤਾਂ ਜਿੱਤਣਗੇ, ਤਾਂ ਉਹਨਾਂ ਤੇ ਵੀ ਹੁਣ ਉਹ ਹਾਰਦੇ ਨਜ਼ਰ ਆ ਰਹੇ ਨੇ। ਕੀ ਲੱਗ ਰਿਹਾ ਕੀ ਬਾਦਲ ਦਲ ਦਾ ਇਹ ਐਂਡਿੰਗ ਪੁਆਇੰਟ ਆ? ਕੀ ਅਕਾਲੀ ਦਲ ਦੇ ਉੱਤੇ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਸੀ ਜਾਂ ਬਾਦਲ ਪਰਿਵਾਰ ਜਿਵੇਂ ਕਾਬਜ਼ ਸੀ, ਇੱਕ ਪ੍ਰਧਾਨਗੀ ਸੀ ਬਾਦਲ ਪਰਿਵਾਰ ਦੇ ਕੋਲ ਅਕਾਲੀ ਦਲ ਦੀ, ਕੀ ਉਹਦੇ ਵੱਲ ਨੂੰ ਵੀ ਉਹਦੇ ਵੀ ਅੰਤ ਦੇ ਪਲਾਂ ਵੱਲ ਨੂੰ ਬਾਦਲ ਪਰਿਵਾਰ ਵੱਧ ਰਿਹਾ? ਦੇਖੋ ਇਹ ਤੇ ਗੱਲ ਸਮਾਂ ਦੱਸੂਗਾ ਪਰ ਇਹ ਗੱਲ ਫॉर ਸ਼ੋਰ ਹੈ ਕਿ ਜੇ ਇਹ ਜਿਹੜੇ ਰੁਝਾਨ ਨੇ ਇਹ ਰਿਜ਼ਲਟਸ ਦੇ ਵਿੱਚ ਤਬਦੀਲ ਹੁੰਦੇ ਆ, ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ ਉਹ ਆਪਣੀ ਸੀਟ ਹਾਰਦੇ ਆ ਤੇ ਫਿਰ ਜਿਹੜੀ ਪੰਥਕ ਪੋਲਿਟਿਕਸ ਹੈਗੀ ਆ ਉਹਦੇ ਵਿੱਚ ਫੇਰ ਬਦਲ ਦੇ ਬਹੁਤ ਵੱਡੇ ਅਸਾਰ ਜਿਹੜੇ ਆ ਉਹ ਬਣ ਜਾਂਦੇ ਆ। ਉਹਦੇ ਲਈ ਦਰਵਾਜ਼ਾ ਖੁੱਲ ਜਾਂਦਾ ਆ। ਕਿੰਨਾ ਕੁ ਹੁੰਦਾ, ਕਿਵੇਂ ਹੁੰਦਾ, ਕਿਸ ਹਿਸਾਬ ਨਾਲ ਹੁੰਦਾ, ਇਹ ਸਮੇਂ ਦੇ ਗਰਭ ਦੇ ਵਿੱਚ ਗੱਲ ਪਈ ਆ। ਤੇ ਜਿਹੜੀ ਗੱਲ ਮਤਲਬ ਅਸੀਂ ਤੇ ਪੰਥਕ ਨਜ਼ਰੀਏ ਤੋਂ ਇਹ ਸਾਰੇ ਪਾਰਟ ਨੂੰ ਦੇਖ ਰਹੇ ਹਾਂ, ਮਤਲਬ ਉਹਦੇ ਲਈ ਇਹ ਬਹੁਤ ਅਹਿਮ ਜਿਹੜੀ ਜਾਣਕਾਰੀ ਹੈ ਉਹ ਹੈ। ਦੂਜੀ ਗੱਲ ਫਿਰ ਉਹੀ ਆ ਜਾਂਦੀ ਹੈ ਜਿਹੜੀ ਦੂਜਾ ਵੱਡਾ ਲੀਡਰ ਜਿਹੜਾ ਅੰਮ੍ਰਿਤਸਰ ਈਸਟ ਦੀ ਸੀਟ ਹੈਗੀ ਹੈ ਬਿਕਰਮਜੀਤ ਸਿੰਘ ਮਜੀਠੀਆ ਤੇ ਦੂਜੇ ਨਵਜੋਤ ਸਿੰਘ ਸਿੱਧੂ, ਜੇ ਉੱਥੇ ਵੀ ਇਹ ਉਹ ਹੁੰਦਾ ਆ ਇਸ ਕਿਸਮ ਦੇ ਰੁਝਾਨ ਜਿਹੜੇ ਹੁਣ ਇਸ ਵਕਤ ਆ ਰਹੇ ਆ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਸਾਰੀਆਂ ਸੀਟਾਂ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਪਟਿਆਲੇ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਕਾਫੀ ਥੱਲੇ ਚੱਲ ਰਹੇ ਆ ਵੋਟ ਪਰਸੈਂਟੇਜ ਦੇ ਹਿਸਾਬ ਨਾਲ, ਉਹ ਆਮ ਆਦਮੀ ਪਾਰਟੀ ਤੇ ਬਾਕੀ ਪਾਰਟੀਆਂ ਦੇ ਨਾਲੋਂ ਵੀ ਉਹਨਾਂ ਦਾ ਤੀਜੇ ਜਾਂ ਚੌਥੇ ਨੰਬਰ ਦੇ ਉੱਤੇ ਇਸ ਵਕਤ ਜਾ ਰਹੇ ਆ। ਸੋ ਇਹ ਮਤਲਬ ਅਸੀਂ ਸਿੱਧੇ ਤੌਰ ਦੇ ਉੱਤੇ ਕਹਿ ਸਕਾਂਗੇ ਜੇ ਇਹ ਗੱਲ ਰਿਜ਼ਲਟਸ ਦੇ ਵਿੱਚ ਤਬਦੀਲ ਹੁੰਦੀ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਹੜੇ ਵੱਡੇ ਵੱਡੇ ਨਾਮ ਸੀ ਉਹ ਥੱਲੇ ਕਰ ਦਿੱਤੇ ਆ, ਉਹ ਜਿਹੜੇ ਆ ਉਹ ਡੇਗ ਦਿੱਤੇ ਆ।
ਸੋ ਇਹਦੇ ਵਿੱਚ ਜਦੋਂ ਅਸੀਂ ਵੱਡੀਆਂ ਸੀਟਾਂ ਦੇ ਵਿੱਚ ਜਿੱਥੇ ਜ਼ਿਆਦਾ ਲੋਕਾਂ ਦਾ ਜਿਹੜਾ ਆ ਉਹ ਬਣਿਆ ਹੋਇਆ ਜਾਂ ਲੋਕ ਦੇਖ ਰਹੇ ਆ, ਉੱਥੇ ਅਸੀਂ ਦੇਖ ਰਹੇ ਹਾਂ ਕਿ ਉਹਦੇ ਵਿੱਚੋਂ ਇੱਕ ਜਿਹੜੀ ਧੂਰੀ ਦੀ ਸੀਟ ਹੈ ਉਹਦੇ ਉੱਤੇ ਵੀ ਨਜ਼ਰ ਸੀਗੀ। ਉਹਦੇ ਵਿੱਚ ਮੈਂ ਦੇਖ ਰਿਹਾ ਵੀ ਜਿਹੜੇ ਭਗਵੰਤ ਮਾਨ ਨੇ ਉਹ ਲੀਡ ਕਰ ਰਹੇ ਨੇ। 64% ਦੀ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਇਸ ਵਕਤ ਜਿਹੜੇ ਜਿੰਨੀਆਂ ਕੁ ਦਰਜ ਕੀਤੀਆਂ ਗਈਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। 13,000 ਦੇ ਕਰੀਬ ਵੋਟ ਜਿਹੜੀ ਹੈ ਉਹ 13,482 ਉਹਨਾਂ ਨੂੰ ਇਸ ਵਕਤ ਪੋਲ ਹੋਈਆਂ ਨੇ। ਤੇ ਦੂਜੇ ਨੰਬਰ ਦੇ ਉੱਤੇ ਅਸੀਂ ਦੇਖ ਰਹੇ ਹਾਂ ਕਾਂਗਰਸ ਦੇ ਜਿਹੜੇ ਨੇ ਦਲਵੀਰ ਸਿੰਘ ਗੋਲਡੀ, ਉਹਨਾਂ ਨੂੰ 4762 ਵੋਟਾਂ ਜਿਹੜੀਆਂ ਨੇ ਉਹ ਦਰਜ ਕੀਤੀਆਂ ਗਈਆਂ ਨੇ। ਸੋ ਵੱਡੇ ਜਿਹੜੇ ਫੇਰ ਬਦਲ ਨੇ ਉਹ ਦੇਖਣ ਨੂੰ ਮਿਲ ਸਕਦੇ ਆ ਇਸ ਇਲੈਕਸ਼ਨ ਰਿਜ਼ਲਟ ਦੇ ਵਿੱਚੋਂ। ਤੇ ਨਾਲ ਹੀ ਨਾਲ ਜਦੋਂ ਅਸੀਂ ਪੰਥਕ ਪੋਲਿਟਿਕਸ ਦੇ ਵਿੱਚ ਦੇਖਦੇ ਹਾਂ, ਜੇ ਇਹ ਗੱਲ ਇਸ ਹਿਸਾਬ ਨਾਲ ਨਿਕਲਦੀ ਹੈ ਤੇ ਉਹਦੇ ਲਈ ਇੱਕ ਬਹੁਤ ਵੱਡੀ ਥਾਂ ਹੋਊਗੀ, ਜਾਂ ਆਉਣ ਵਾਲਾ ਸਮਾਂ ਬਹੁਤ ਜਿਹੜਾ ਆ ਉਹ ਕੀ ਕਹਿੰਦੇ ਹੁੰਦੇ ਇੱਕ ਰਿਜ਼ਲਟ ਓਰੀਐਂਟਡ ਹੋਊਗਾ ਕਿ ਅਸੀਂ ਕੀ ਉਹਦੇ ਵਿੱਚ ਚੇਂਜ ਲਿਆ ਸਕਾਂਗੇ, ਉਹ SGPC ਹੋਵੇ ਜਾਂ ਓਵਰਆਲ ਪੰਥਕ ਪੋਲਿਟਿਕਸ ਹੋਵੇ। ਇਹ ਇੱਕ ਮੇਨ ਪੁਆਇੰਟ ਹੈ। ਬਿਲਕੁਲ, ਇਹ ਤੁਸੀਂ ਵੱਡੀ ਗੱਲ ਕੀਤੀ ਆ ਕਮਾਂਡ ਸਾਹਿਬ। ਜਿਹੜਾ ਪੰਥਕ ਪੋਲਿਟਿਕਸ ਦੇ ਨਜ਼ਰੀਏ ਤੋਂ ਜੇ ਆਪਾਂ ਦੇਖਣਾ ਹੋਵੇ, ਜਿਹੜੀ ਇਲੈਕਟੋਰਲ ਪੋਲਿਟਿਕਸ ਆ ਪੰਥ ਦੀ, ਉਹਦੇ ਨਜ਼ਰੀਏ ਤੋਂ ਦੇਖਣਾ ਹੋਵੇ ਤਾਂ ਜਿਹੜੀਆਂ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਸਥਿਤੀ ਲੱਗ ਰਹੀ ਹੈ ਤੁਹਾਨੂੰ, ਤਾਂ ਇਹ ਕੀ ਲੱਗ ਰਿਹਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਹੋਣ ਦੀ ਸੰਭਾਵਨਾ ਹੈ ਅਗਲੇ ਸਮੇਂ 'ਚ, ਉਹਦੇ ਤੇ ਵੀ ਵੱਡਾ ਅਸਰ ਪੈਣ ਦੀ ਤੁਹਾਨੂੰ ਕੋਈ ਸੰਭਾਵਨਾ ਲੱਗ ਰਹੀ ਆ, ਜਿਵੇਂ ਬਾਦਲ ਦਲ ਦਾ ਗ੍ਰਾਫ ਥੱਲੇ ਡਿੱਗ ਰਿਹਾ? ਸੁੱਖ ਨਾਲ ਬਹੁਤ ਨਿੱਕੀ ਉਮਰ ਤੋਂ ਮੈਂ ਸਿੱਖ ਸੰਘਰਸ਼ ਨਾਲ ਜੁੜ ਗਿਆ ਤੇ ਬਾਅਦ ਵਿੱਚ ਅਕਾਲੀ ਸਫਾਂ ਦੇ ਜਾਂ ਹੋਰ ਬਹੁਤ ਸਾਰੇ ਲੋਕਾਂ ਦੇ ਵਿੱਚ ਰਹਿਣ ਦਾ, ਉਹਨਾਂ ਦੇ ਘਰੇਲੂ ਜਾਂ ਬਿਲਕੁਲ ਪਰਿਵਾਰਕ ਨਿੱਜੀ ਗੱਲਬਾਤ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਤੇ ਜਿਹੜੀਆਂ ਗੱਲਾਂ ਆਪਾਂ ਕਰਦੇ ਆ ਜਾਂ ਸੋਚਦੇ ਆ ਨਾ, ਇਹਨਾਂ ਬਾਰੇ ਮੈਂ ਉਹਨਾਂ ਗੱਲ ਉਹ ਕਹਿੰਦੇ ਆ ਕਿ ਕਾਂਗਰਸ ਵਰਗੀ ਬੁੱਚੜ ਜ਼ਾਲਮ ਜਮਾਤ ਜਿਹਨੇ 1984 ਚ ਅਟੈਕ ਕੀਤਾ ਸੀ ਨਾ, 85 ਚ ਇਲੈਕਸ਼ਨਾਂ ਹੋਈਆਂ, ਉਸ ਵੇਲੇ ਦਾ ਡਾਟਾ ਕੱਢ ਕੇ ਦੇਖ ਲਓ, ਪੰਜਾਬ ਦੇ ਵਿੱਚੋਂ ਗਹਿ ਗੱਡਵੀਂ ਵੋਟ ਉਦੋਂ ਵੀ ਪੈ ਗਈ ਸੀ ਕਾਂਗਰਸ ਨੂੰ, ਜਿਹਨੇ ਹਜੇ ਸਾਲ ਪਹਿਲਾਂ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਏਡਾ ਜ਼ੁਲਮ ਕੀਤਾ ਸੀ ਪੰਜਾਬ ਦੇ ਲੋਕਾਂ ਤੇ, ਸਿੱਖਾਂ ਤੇ। ਠੀਕ ਹੈ ਜੀ। ਉਹ ਕਹਿੰਦੇ ਜੇ ਅਸੀਂ ਬਰਗਾੜੀ ਕਰਤੀ, ਅਸੀਂ ਵਹਿਬਲ ਕਰਤਾ, ਇੱਕ ਵਾਰੀ ਸਾਨੂੰ ਸ਼ਾਦਾ ਦੇਤਾ, ਤੁਸੀਂ ਕੈਪਟਨ ਲਿਆਂਦਾ ਪੰਜਾਬ ਨੇ, ਹੁਣ ਕੈਪਟਨ ਨੇ ਵੀ ਤੁਹਾਨੂੰ ਸੁੱਟਤਾ, ਹੁਣ ਤੁਸੀਂ ਕੈਪਟਨ ਨੂੰ ਫੜਾਓਗੇ। ਔਰ ਵਾਕਈ ਇਸ ਵਾਰੀ ਚਾਹ ਚੜਿਆ ਪਿਆ ਵੀ ਕੈਪਟਨ ਫੜਾਉਣਾ। ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਕਿ ਜਿਹੜਾ ਕਹਿੰਦੇ ਆ ਮਾਂਜਦਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ। ਮੈਂ ਤੁਹਾਨੂੰ ਚੇਤੇ ਕਰਾਉਣਾ ਚਾਹੁੰਦਾ ਕਿ 1978 ਤੋਂ ਲੈ ਕੇ 82 ਤੱਕ ਦਾ ਦੌਰ ਚੇਤੇ ਕਰੋ, ਖਾਸ ਤੌਰ ਤੇ 80 ਚ ਜਦੋਂ ਕਾਂਗਰਸ ਆ ਗਈ, ਤਾਂ ਜਿਹੜਾ ਮਾਹੌਲ ਉਦੋਂ ਬਣਿਆ ਧਰਮ ਯੁੱਧ ਮੋਰਚੇ ਕਰਕੇ, ਇਹਨਾਂ ਨੂੰ ਖੁਫੀਆ ਏਜੰਸੀਆਂ ਵਾਲੇ ਅਧਿਕਾਰੀ ਬੈਠ ਕੇ ਸਮਝਾਉਂਦੇ ਆ ਬਾਦਲ ਵਾਲਿਆਂ ਨੂੰ ਕਿ ਤੁਸੀਂ ਧਰਮ ਯੁੱਧ ਮੋਰਚਾ ਲਾਇਆ ਪੰਥ ਅਤੇ ਪੰਜਾਬ ਦੇ ਹੱਕਾਂ ਲਈ, ਉਹ ਮੋਰਚੇ ਦੀਆਂ ਜਿਹੜੀਆਂ ਗੱਲਾਂ ਸੀ ਉਹ ਸਟੇਟ ਮੰਨ ਨਹੀਂ ਸਕੀ, 84 ਕਰਨਾ ਪੈ ਗਿਆ। ਤੇ ਫਾਇਦਾ ਕੀ ਨਿਕਲਿਆ ਤੁਹਾਨੂੰ? ਤੁਸੀਂ 1980 ਦੇ ਸੱਤਾ ਤੋਂ ਪਰਾਂ ਹੋਏ 97 ਤੱਕ ਵਿਹਲੇ ਬੈਠੇ ਰਹੇ। ਤੁਸੀਂ ਕੀ ਲੈਣਾ ਪੰਥ ਅਤੇ ਪੰਜਾਬ ਦੇ ਮਸਲਿਆਂ ਤੋਂ? ਤੁਸੀਂ ਉਨੀ ਕੁ ਸਹਿਦੀ ਗੱਲ ਕਰੋ ਜਿਹਦੇ ਨਾਲ ਥੋੜਾ ਬਹੁਤਾ ਤੁਹਾਨੂੰ ਸਿੱਖਾਂ 'ਚ ਇਹ ਕਹਿਣ ਜੋਗਾ ਬਣੇ ਰਹੋ ਕਿ ਜੀ ਅਸੀਂ ਦੇਖੋ ਕੌਮ ਦੀ ਗੱਲ ਕਰਦੇ ਹਾਂ। ਜਿਵੇਂ ਆਪਾਂ ਕਾਂਗਰਸ ਦੇ ਜਾਂ BJP ਦੇ ਵਿੱਚ ਵੀ ਰਿਹਾ ਨਵਜੋਤ ਸਿੰਘ ਸਿੱਧੂ ਆ, ਆਪਾਂ ਜਦੋਂ ਉਹਦੀ ਗੱਲ ਕਰਾਂਗੇ, ਤੁਸੀਂ ਨਾਂ ਲਿਆ ਸੀ ਨਾ, ਹੁਣੇ ਮੇਰੇ ਦਿਮਾਗ 'ਚ ਗੱਲ ਆ ਰਹੀ ਸੀ ਉਸ ਮੌਕੇ। ਔਰ ਇਕੱਲੀ ਉਹਦੇ ਬਾਰੇ ਨਹੀਂ, ਮੈਂ ਤਾਂ ਗੱਲ ਕਰਨੀ ਸਮਝਾਉਣ ਲਈ ਕਹਿ ਰਿਹਾ, ਜਿਸ ਵੀ ਪੋਲੀਟੀਕਲ ਸ਼ਖਸੀਅਤ ਬਾਰੇ ਆਪਾਂ ਗੱਲ ਕਰਾਂਗੇ ਨਾ, ਉਹਦੀ ਝੋਲੀ 'ਚ 2-4 ਤੁਹਾਨੂੰ ਗੱਲਾਂ ਦਿਖਣਗੀਆਂ ਜਿਹਦੀ ਕਰਕੇ ਆਪਾਂ ਕਹਾਂਗੇ, ਆਪਾਂ ਉਹਦਾ ਹਿੱਤੀ ਕਹੂਗਾ ਇਹਨੇ ਕਿਹੜਾ ਸਿੱਖੀ ਬਾਰੇ ਐ ਕੀਤਾ, ਆ ਵੀ ਤਾਂ ਕੀਤਾ। ਜਦੋਂ ਆਪਾਂ ਨਵਜੋਤ ਸਿੱਧੂ ਦਾ ਕਹਾਂਗੇ ਵੀ ਉਹ ਜਨੇਊ ਪਾ ਕੇ ਹੋਰ ਪੁੱਠੇ ਸਿੱਧੇ ਕੰਮ ਕਰਕੇ ਸਿੱਖ ਮਰਿਆਦਾ ਨੂੰ, ਸਿੱਖ ਜਜ਼ਬਾਤਾਂ ਨੂੰ ਚੈਲੰਜ ਕਰਦਾ ਹੈ, ਜਦ ਹੀ ਕਹਿਣਗੇ ਲੈ ਕਰਤਾਰਪੁਰ ਦਾ ਲਾਂਘਾ ਨਹੀਂ ਖਲਾਇਆ। ਉਵੇਂ ਮਜੀਠੀਏ ਦੀ ਗੱਲ ਛੇੜ ਲਓ ਵੀ ਇੱਕ ਵਾਰੀ ਉਹਨੇ ਇੱਥੇ ਗੁਰਬਾਣੀ ਦੀ ਬੜੀ ਭਾਰੀ ਬੇਅਦਬੀ ਕੀਤੀ ਸੀਗੀ, ਫਿਰ ਉਹ ਮਸਲਾ ਬਹੁਤ ਭਖਿਆ ਵੀ ਸੀਗਾ। ਇਹੋ ਜਿਹੀਆਂ ਹੋਰ ਬੜੀਆਂ ਗੜਬੜਾਂ ਨੇ, ਇਹਦਾ ਚਲੋ ਇੱਕ ਗੱਲ। ਪਰ ਉਹਦੇ ਚੇਲੇ ਬਣ ਕੇ ਜਦ ਹੀ ਕਹਿ ਦੇਣਗੇ ਉਹਨੇ ਆਹ ਨਹੀਂ ਕੀਤਾ। ਜੇ ਇਵੇਂ ਹੀ ਪਾਰਟੀ ਵਾਈ ਚੱਲੋ, ਬਾਦਲ ਦਲ ਦੇ ਤੁਸੀਂ ਜਿੰਨੇ ਵੀ ਪੰਥ ਅਤੇ ਪੰਜਾਬ ਦੇ ਖਿਲਾਫ ਕੰਮ ਨੇ ਨਾ, ਉਹ ਆਪਾਂ ਲਿਖ ਲਓ ਇੱਕ ਥਾਂ ਦੇ ਉੱਤੇ, ਉਹਦੇ ਵਿਰੋਧੀ ਜਿਹੜੇ ਆ ਖੁਸ਼ ਹੋ ਜਾਣਗੇ ਵੀ ਇਹਨਾਂ ਨੇ ਵਧੀਆ ਕੀਤਾ, ਸਾਰਾ ਸਾਨੂੰ ਮਸਾਲਾ ਦੇਤਾ, ਹੁਣ ਅਸੀਂ ਉਹਦੇ ਖਿਲਾਫ ਬੋਲਿਆ ਕਰਾਂਗੇ ਵੋਟਾਂ 'ਚ। ਪਰ ਜਿਹੜੇ ਉਹਦੇ ਹਮਾਇਤੀ ਨੇ ਬਾਦਲ ਦਲ ਦੇ, ਉਹ ਕਹਿਣਗੇ ਉਹਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਸੋ ਇਹ ਸਾਰੇ ਜਿਹੜੇ ਨੇ, ਇਹਨਾਂ ਨੂੰ ਸਟੇਟ, ਇੰਡੀਅਨ ਸਟੇਟ ਪੂਰਾ ਮੌਕਾ ਦੇ ਕੇ ਰੱਖਦੀ ਆ ਕਿ ਤੁਸੀਂ ਸਿੱਖਾਂ ਦੇ ਵਿੱਚ ਆਪਦਾ ਵਕਾਰ 0% ਤੇ ਨਹੀਂ ਲਿਆਉਣਾ, ਤੁਸੀਂ ਉੱਥੇ ਤੱਕ ਜ਼ਰੂਰ ਬਣਾਈ ਰੱਖਣਾ। ਸੋ ਇੰਡੀਅਨ ਸਟੇਟ ਨੂੰ ਬਾਦਲ ਦਲ ਦੀ ਲੋੜ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੁਆਰਾ ਚੋਣ ਰਵਿੰਦਰ ਸਿੰਘ ਉਹਨਾਂ ਟਾਈਮ ਨਹੀਂ ਹੋਣੀ ਜਿੰਨਾ ਟਾਈਮ ਇੰਡੀਅਨ ਸਟੇਟ ਪੂਰੀ ਗਰੰਟੀ 'ਚ ਨਹੀਂ ਆ ਜਾਂਦੀ ਕਿ ਬਾਦਲ ਕੇ ਜਿੱਤਣਗੇ। ਬਾਦਲ ਕਿਆਂ ਨੂੰ ਇੱਥੇ ਰੱਖਣਾ ਅਤ ਜ਼ਰੂਰੀ ਆ, ਨਹੀਂ ਬਾਦਲ ਕੇ ਡਰਾਉਂਦੇ ਆ
ਵੀ ਨਹੀਂ ਫਿਰ ਉਹ ਤਰ੍ਹਾਂ ਆਉਣਗੀਆਂ ਜਿਹੜੀਆਂ ਜੀ ਐਕਸਟ੍ਰੀਮਿਸਟ ਨੇ, ਰੈਡੀਕਲ ਨੇ, ਉਹ ਤਾਂ ਪੰਥ ਦੀ ਚੜ੍ਹਦੀ ਖਾਲਿਸਤਾਨ ਵਾਲੀ ਗੱਲ ਪਿੱਛੇ ਰਹਿ ਗਈ। ਜਦੋਂ ਬਾਦਲ ਕੇ ਦਿੱਲੀ ਨੂੰ ਡਰਾਉਂਦੇ ਆ, ਉਦੋਂ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਖਾਲਿਸਤਾਨੀ ਆ ਜਾਣਗੇ, ਉਹ ਵੇਲਾ ਲੰਘ ਗਿਆ। ਹੁਣ ਉਹ ਕਹਿੰਦੇ ਆ ਪੰਥ ਦੀ ਚੜ੍ਹਦੀ ਕਲਾ ਵਾਲੇ ਆ ਜਾਣਗੇ, ਸਿੱਖੀ ਦਾ ਬੋਲਬਾਲਾ ਕਰਨਗੇ ਤੇ ਸਿੱਖੀ ਦੇ ਬੋਲਬਾਲੇ ਦੇ ਵਿੱਚੋਂ ਰੈਡੀਕਲਿਜ਼ਮ ਵਧੂਗਾ। ਇੱਥੇ ਤਾਂ ਸਰਕਾਰ ਨੇ ਦਿੱਲੀ ਦੀ ਨੇ ਅਫਸਰ ਲਿਆ ਕੇ ਬਿਠਾਏ ਨੇ, ਅੰਮ੍ਰਿਤਸਰ ਦੇ ਵਿੱਚ ਇੱਕ ਪਿੱਛੇ ਜਿਹੀ ਬੀਬੀ ਬਿਠਾਤੀ ਲਿਆ ਕੇ, ਜਿਹੜੀ ਇਸ ਇਲਾਕੇ ਦੇ ਪੰਥਕ ਮੁੰਡਿਆਂ ਨੂੰ ਸੱਦ ਕੇ ਡੀ ਰੈਡੀਕਲਿਜ਼ਮ ਕਹਿੰਦੇ ਕਰਨਾ, ਮਤਲਬ ਸਿੱਖੀ ਤੋਂ ਤੁਹਾਨੂੰ ਢਿੱਲਾ ਕਰਨਾ, ਤੁਹਾਡੀ ਅੰਦਰਲੀ ਸਿੱਖੀ ਖੋਰਨੀ ਹੈ। ਤਾਂ ਜਿਸ ਸਿਸਟਮ ਦੇ ਵਿੱਚ ਸਾਰਾ ਕੁਝ ਚੱਲ ਰਿਹਾ, ਉੱਥੇ ਆਪਾਂ ਇਹ ਜੇ ਗੱਲ ਕਹਿੰਦੇ ਆ, ਉਹ ਵਕਤੀ ਤੌਰ ਤੇ ਮਨ ਨੂੰ ਸਕੂਨ ਦੇਣ ਲਈ ਉਹਨਾਂ ਨੇ ਸਾਡੇ ਵਿੱਚ ਲੈ ਕੇ ਆਉਣੀ ਆ ਕਿ ਲਓ ਜੀ ਹੁਣ ਬਾਦਲ ਕਹਿੰਦੇ ਤੁਹਾਨੂੰ ਬੜਾ ਤੰਗ ਕੀਤਾ ਸੀ ਨਾ, ਬਾਦਲ ਕੇ ਪਾਸੇ ਹੋ ਰਹੇ ਆ। ਪਰ ਸਿਸਟਮ ਦੀ ਸਟੇਟ ਦੀ ਲੋੜ ਆ। ਉਹ 1980-82 ਤੋਂ ਪਾਸੇ ਹੋਏ ਸੀ, 97 ਚ ਲੈ ਕੇ ਆਂਦੇ ਨਾ, ਜਦੋਂ ਉਦੋਂ ਪਹਿਲਾਂ 6 ਮਹੀਨੇ ਪਹਿਲਾਂ ਪੂਰੀ ਗਾਰੰਟੀ ਹੋ ਗਈ ਸੀ ਕਿ ਬਾਦਲ ਕੇ ਆਉਣਗੇ, ਤੇ ਉਹਨਾਂ ਨੂੰ ਲਿਆਉਣ ਦੇ ਲਈ ਕਾਂਗਰਸ ਨੂੰ ਪੂਰੀ ਤਰ੍ਹਾਂ ਕਲੀਅਰ ਸੀ, ਸਾਰੇ ਮੁਲਕ ਨੂੰ ਕਲੀਅਰ ਸੀ ਕਿ ਬਾਦਲ ਕੇ ਆਉਣਗੇ। ਪਰ ਇਹ ਵੀ ਕਲੀਅਰ ਸੀ ਵੀ ਜਿੱਡੀ ਵੱਡੀ ਮਰਜ਼ੀ ਫੜ ਮਾਰਨ ਬਾਦਲ ਕੇ ਸਟੇਜਾਂ ਤੇ ਵੋਟਾਂ ਜਿੱਤਣ ਲਈ, ਪਰ ਕਰਨਗੇ ਕੁਝ ਨਹੀਂ। ਮੈਂ ਗਵਾਹ ਆ ਜਗਰਾਉਂ ਦੇ ਵਿੱਚ ਜਿੱਦਣ ਸੁਖਬੀਰ ਸਿੰਘ ਬਾਦਲ ਉਹਨਾਂ ਨੇ, ਵੱਡੇ ਬਾਦਲ ਉਹਨਾਂ ਨੇ ਦਮਗਜੇ ਮਾਰੇ ਸੀ ਕਿ ਸਾਨੂੰ ਇਲੈਕਸ਼ਨ ਜਿਤਾਓ, ਉਧਰ ਅਸੀਂ ਮੁੱਖ ਮੰਤਰੀ ਦੀ ਕੁਰਸੀ ਦੀ ਸਹੁੰ ਚੁੱਕਾਂਗੇ। ਆਥਣ ਨੂੰ ਜੇਲ੍ਹਾਂ ਚ ਨਜ਼ਰਬੰਦ ਸਿੰਘ ਜਿਹੜੇ ਬੇਦੋਸ਼ੇ ਫੜ ਕੇ ਪੰਥ ਲਈ ਅੰਦਰ ਕੀਤੇ ਹੋਏ ਨੇ, ਪੰਥ ਦੀ ਲੜਾਈ ਲੜਨ ਵਾਲੇ, ਉਹਨਾਂ ਨੂੰ ਅਸੀਂ ਗੇਟ ਖੋਲ ਦੇਣੇ ਆ ਤੇ ਬੁੱਚੜ ਤੇ ਜ਼ਾਲਮ ਲੋਕਾਂ ਨੂੰ ਅਸੀਂ ਚੱਕ ਕੇ ਅੰਦਰ ਕਰਾਂਗੇ। ਤੇ 6 ਮਹੀਨੇ ਬਾਅਦ ਉਸੇ ਬਾਦਲ ਕੋਲੇ ਜਦੋਂ ਜਸਟਿਸ ਅਜੀਤ ਸਿੰਘ ਬੈਂਸ ਜਾਂ ਹੋਰ ਜਿਹੜੇ ਸਰਕਾਰਦਾ ਲੋਕ ਸੀ, ਉਹ ਜਦੋਂ ਗਏ, ਉਹ ਕਹਿੰਦਾ ਜੀ ਛੱਡੋ ਹੁਣ ਇਹ ਗੱਲਾਂ। ਤੇ ਹਰ ਵਾਰੀ ਇਹੋ ਜੀ ਵੱਡੀ ਫੜ ਮਾਰਨੀ, ਜਿਵੇਂ ਹੁਣ ਕੈਪਟਨ ਨੇ ਪਿੱਛੇ ਜੇ ਗੁਟਕਾ ਚੱਕ ਕੇ ਲੋਕਾਂ ਨੂੰ ਕਰ ਲਿਆ, ਇਹਨਾਂ ਗੱਲਾਂ ਦਾ ਇਹਨਾਂ ਨੂੰ ਕੋਈ ਮਤਲਬ ਨਹੀਂ। ਇਹ ਉਸ ਸਿਸਟਮ ਦੇ ਵਿੱਚ ਨੇ, ਸਿਸਟਮ ਨੇ ਇਹਨਾਂ ਨੂੰ ਜਿਉਂਦਾ ਰੱਖਣਾ, ਇਹਨਾਂ ਨੂੰ ਮਰਨ ਨਹੀਂ ਦੇਣਾ। ਬਾਦਲ ਕੇ ਖੁਫੀਆ ਏਜੰਸੀਆਂ ਨੂੰ ਵੀ ਚਾਹੀਦੇ ਆ, ਪੰਜਾਬ ਨੂੰ ਕੰਟਰੋਲ ਕਰਨ ਲਈ ਚਾਹੀਦੇ ਆ। ਜਦੋਂ ਰਾਮਚੰਦਰ ਨੇ ਰਾਵਣ ਨੂੰ ਹਰਾ ਲਿਆ ਸੀ, ਉੱਥੇ ਵਿਭੀਸ਼ਣ ਬਣਾਇਆ ਸੀ ਨਾ, ਉਹਨਾਂ ਦੇ ਵਿੱਚੋਂ ਚਾਹੀਦਾ ਹੁੰਦਾ ਜਿੱਤੇ ਰਾਜ ਕਰਨਾ ਹੋਵੇ। ਸਦਾਮ ਹੁਸੈਨ ਨੂੰ ਪਾਸੇ ਕਰਕੇ ਉੱਥੇ ਸਦਾਮ ਹੁਸੈਨ ਵਰਗਾ ਹੀ ਕੋਈ ਲਿਆਓ, ਆਪਦਾ ਬੰਦਾ ਹੋ। ਅਫਗਾਨਿਸਤਾਨ ਦੇ ਵਿੱਚ ਕਰਜ਼ਈ ਲਿਆਂਦਾ ਸੀ ਆਪਦਾ ਬੰਦਾ। ਉਵੇਂ ਹੁਣ ਪੰਜਾਬ ਨੂੰ ਕਾਬੂ ਕਰਨ ਲਈ ਪੱਗ ਦਾੜੇ ਵਾਲਾ ਚਾਹੀਦਾ, ਅਕਾਲੀ ਚਾਹੀਦਾ, ਨੀਲੀ ਕਾਲੀ ਪੱਗ ਬੰਨਦਾ ਹੋਵੇ। ਆ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਇਸੇ ਕਰਕੇ ਵੀ ਸਿੱਖਾਂ ਨੂੰ ਵਹਿਮ ਜਿਹਾ ਬਣਿਆ ਰਵੇ ਵੀ ਤੁਹਾਡੇ ਵਿੱਚੋਂ ਹੀ। ਉਹ ਆ ਜਿਹੜਾ ਸਿਸਟਮ ਨੂੰ, ਇੰਡੀਅਨ ਸਿਸਟਮ ਨੂੰ, ਸਿੱਖੀ ਅਤੇ ਪੰਜਾਬ ਨੂੰ ਮਾਰਨ ਦੇ ਨਾਂ ਦੇ ਲਈ ਜਿਹੜਾ ਸਭ ਤੋਂ ਅਹਿਮ ਰੋਲ ਜਿਸ ਪਾਰਟੀ ਦਾ, ਉਹ ਬਾਦਲ ਦਾ ਹੈ। ਕਾਂਗਰਸ, ਬੀਜੇਪੀ ਤਾਂ ABCD ਪਿੱਛੇ ਟੀਮਾਂ ਨੇ, ਉਹਨਾਂ ਨੂੰ ਹੈਰਖ ਤਾਂ ਹੈਗਾ ਉਹਦੇ ਪੰਜਾਬ ਦੇ ਲੀਡਰਾਂ ਨੂੰ ਵੀ ਸਾਨੂੰ ਵੀ ਮੌਕਾ ਮਿਲੇ। ਪਰ ਇੰਡੀਅਨ ਸਿਸਟਮ ਕਹਿੰਦਾ ਤੁਹਾਡੀ ਲੋੜ ਬਹੁਤ ਆ, ਤੁਸੀਂ ਵੀ ਨਜ਼ਾਰੇ ਲਓ ਸੱਤਾ ਦੇ, ਤੁਹਾਨੂੰ ਵੀ ਵਾਰੀ ਮਿਲੂਗੀ, ਪਰ ਪਹਿਲਾਂ ਬਾਦਲ ਕੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਉਹਨਾਂ ਟਾਈਮ ਬਾਦਲ ਦਲ ਜਿੰਨਾ ਟਾਈਮ ਜੇਤੂ ਅਵਸਥਾ ਤੇ ਨਹੀਂ ਆਉਂਦਾ, ਉਹਨਾਂ ਟਾਈਮ ਉਹਨਾਂ ਨੇ ਕਰਾਉਣੀ ਨਹੀਂ। ਤੇ ਜਿਹੜੀਆਂ ਦੂਜੀਆਂ ਧਿਰਾਂ ਨੇ ਜਾਂ ਦੂਜੇ ਲੋਕ ਨੇ, ਉਹਨਾਂ ਨੂੰ ਜਿਹੜਾ ਹੈਗਾ ਇਹ ਮੌਕਾ ਉਹਨਾਂ ਨੇ ਨਹੀਂ ਲੈਣ ਦੇਣਾ। ਤੇ ਜੇ ਕਹਿੰਦੇ ਅਗਲੇ 17 ਸਾਲ ਪਹਿਲਾਂ ਖੁੰਝੇ ਲੱਗੇ ਰਹੇ ਨੇ, 17 ਸਾਲ ਉਹ ਤਾਂ ਕਹਿ ਰਿਹਾ ਹੋਣਾ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਕੇ, ਸੁਖਵਿੰਦਰ ਸਿੰਘ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਦੇ ਬੇਟੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਕੇ ਸਮਝਾ ਰਹੇ ਹੋਣੇ ਆ, ਲੋਕਾਂ ਦੀ ਪਰਵਾਹ ਨਾ ਕਰ। ਮੈਨੂੰ ਵੀ 78 ਮੌਕੇ ਬੜਾ ਵਿਰੋਧ ਚੱਲਣਾ ਪਿਆ ਸੀ, ਮੈਨੂੰ ਵੀ ਬੜਾ ਔਖਾ ਸਮਾਂ ਦੇਖਣਾ ਪਿਆ ਸੀ। ਮੈਂ 17 ਸਾਲ ਵੇਟ ਕੀਤੀ, 97 ਚ ਮੈਨੂੰ ਇਹੀ ਲੋਕ ਘਰੋਂ ਲੈ ਕੇ ਆਏ ਸੀ ਜਾ ਕੇ। ਤੂੰ ਚਿੰਤਾ ਨਾ ਕਰਕੇ ਤੂੰ ਬਰਗਾੜੀ ਕਰਤੀ ਜਾਂ ਬਹਿਬਲ ਕਰਾ ਕਰਤਾ, ਤੂੰ ਇਹ ਦੇਖ ਵੀ ਜਿਹੜਾ ਤੇਰਾ ਮੁੰਡਾ ਜਿਹੜਾ ਇਸ ਵਾਰੀ ਇਲੈਕਸ਼ਨ 'ਚ ਲੈ ਕੇ ਆਂਦਾ ਨਾ ਸੁਖਬੀਰ ਨੇ ਆਪਦਾ ਬੇਟਾ, ਉਹਨੂੰ ਤਿਆਰ ਕਰ। 17-18 ਸਾਲ ਦੀ ਬਜਾਏ ਤੂੰ 20 ਸਾਲ ਲਾ ਲਾ, ਜੇ ਮੈਨੂੰ 17 ਸਾਲ ਨਿਕਲਣਾ ਪਿਆ, ਤੇਰਾ ਬੇਟਾ ਉਦੋਂ ਉਵੇਂ ਇਲੈਕਸ਼ਨ ਲੜੇ ਤੇ ਜਿੱਤੇ, ਉਹ MLA MP ਇਹੀ ਪੰਥ ਬਣਾਉਂਦਾ ਫਿਰੂ, ਇਹੀ ਲੋਕ ਬਣਾਉਂਦੇ ਫਿਰਨਗੇ। ਸੋ ਮੈਂ ਫਿਰ ਆਪਦੀ ਉਸ ਗੱਲ ਤੇ, ਮੈਂ ਉਸ ਥਾਂ ਤੋਂ ਪਾਸੇ ਹਟਣ ਲਈ ਬਿਲਕੁਲ ਮੇਰਾ ਮਨ ਨਹੀਂ ਹੈ। ਮੈਂ ਇਹ ਫਿਰ ਕਹਿਣਾ ਕਿ ਇਹ ਇਲੈਕਸ਼ਨ ਸਿਸਟਮ, ਇਹ ਸਾਰਾ ਪਾਰਟੀ ਸਿਸਟਮ, ਇਹ ਸਾਰਾ ਡੈਮੋਕ੍ਰੈਟਿਕ ਸੈਟਅਪ, ਉਹ ਡਰਾਮਾ ਜਿਹਦੇ ਵਿੱਚ ਵੀ ਆਪਣੀ ਕੌਮ ਨੂੰ ਕੰਮ ਲਾਇਆ ਹੋਇਆ ਕਿ ਤੁਸੀਂ ਇਹਦੇ ਵਿੱਚੋਂ ਵੀ ਬੜਾ ਕੁਝ ਲੱਭ ਜੂ। ਹੋਣਾ ਕੀ ਹੁੰਦਾ, ਘੰਟੇ ਦੀ ਫਿਲਮ ਦੇਖ ਕੇ ਆਉਂਦੇ ਆ, ਖਰਚ ਪਾਣੀ ਆਪਣਾ ਕਰਕੇ ਆਉਂਦੇ ਆ, ਜੇਬ ਆਪਣੀ ਢਿੱਲੀ ਕਰਕੇ ਆਉਂਦੇ ਆ, ਉਵੇਂ ਦਾ ਇਹ ਇੱਕ ਸ਼ੋਅ ਆ, ਇਹਦੇ ਵਿੱਚ ਆਪਾਂ ਫਸੇ ਹੋਏ ਆ। ਤੇ ਮੈਂ ਫਿਰ ਕਹਿਣਾ ਕਿ ਜਿਵੇਂ ਜੇਲ੍ਹ ਦੇ ਵਿੱਚ ਬੈਠੇ ਕੈਦੀਆਂ ਨੂੰ ਕਿਹਾ ਜਾਵੇ ਕਿ ਤੁਹਾਡੀ ਜੇਲ੍ਹ ਦੇ ਵਿੱਚ ਜਿਹੜਾ ਜੇਲਰ ਆ ਨਛੱਤਰ ਸਿੰਘ, ਉਹਦੀ ਥਾਂ ਦੇ ਉੱਤੇ ਹੁਣ ਨਵਾਂ ਲਾਉਣਾ ਤੁਹਾਡੀ ਕੀ ਰਹੇ ਆ, ਤੇ ਅਸੀਂ ਤਾਂ ਅੰਦਰ ਬੈਠੇ ਇਹੀ ਕਹਾਂਗੇ ਵੀ ਜਿਹੜਾ ਮਰਜ਼ੀ ਲਾ ਦੋ, ਸਾਡੇ ਦਾ ਖਿਲਾਫ ਹੀ ਚੱਲਣਾ। ਸੋ ਜਿਹੜੀ ਪਾਰਟੀ ਮਰਜ਼ੀ ਆ ਜੇ, ਆਹ ਸੁਨੀਲ ਜਾਖੜ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਮੈਨੂੰ ਜਦ ਮੇਰਾ ਸਾਰੀ ਉਮਰ ਇਹਨਾਂ ਚੀਜ਼ਾਂ ਤੇ ਲੰਘੀ, ਉਹ ਜਦੇ ਇਹਨਾਂ ਦਾ ਰਿਕਾਰਡ ਆ ਜਾਂਦਾ। ਇਹਦਾ ਪਿਓ ਸੀ ਬਲਰਾਮ ਜਾਖੜ, ਉਹ ਸਿੱਖ ਜਜ਼ਬਾਤਾਂ ਦੇ ਖਿਲਾਫ ਇੰਨਾ ਮਾੜਾ ਬੋਲਿਆ ਹੋਇਆ,
ਔਰ ਜਿਹੜਾ ਵੀ ਆ ਜਿਨ੍ਹਾਂ ਲੀਡਰਾਂ ਦੇ ਅੱਜ ਚਰਚੇ ਜਾਂ ਨਾਂ ਆਉਂਦੇ ਆ ਜਦੋਂ ਇਲੈਕਸ਼ਨ ਸਿਸਟਮ ਦੇ ਵਿੱਚ, ਇਹਨਾਂ ਦੇ ਸਾਰਿਆਂ ਦੀਆਂ ਕਰਤੂਤਾਂ ਜਿਹੜੀਆਂ ਨੇ, ਔਰ ਜੋ ਇਹ ਸਿੱਖ ਜਜ਼ਬਾਤਾਂ ਦੇ ਪੰਜਾਬ ਦੇ, ਪਰ ਇਹਨਾਂ ਦੇ ਹਮਾਇਤੀ ਜਿਹੜੇ ਨੇ ਉਹ ਬੜੇ ਗਰਜ ਕੇ ਕਹਿੰਦੇ ਆ ਜੀ ਜੇ ਇਹਨਾਂ ਨੇ ਸਿੱਖੀ ਦੇ ਖਿਲਾਫ ਆਹ ਕੀਤਾ ਤਾਂ ਆਹ ਵੀ ਕੀਤਾ ਹੋਇਆ। ਹੁਣ ਤਾਂ ਹੱਦ ਹੀ ਹੋਈ ਪਈ ਆ। ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਵਾਲਾ ਅਕਾਲੀ ਦਲ ਆ, ਇਹਦੇ ਵਿੱਚ ਸਿੱਖੀ ਨੂੰ ਗਾਲਾਂ ਕੱਢਣ ਵਾਲੇ, ਸਿੱਖ ਭੰਡਣ ਵਾਲੇ ਆ, ਹਿੰਦੂ ਸ਼ਬਸ਼ਾਂ ਵਾਲੇ ਜਾਂ ਹੋਰ ਸਾਰਿਆਂ ਲਈ ਸਪੇਸ ਹੈਗੀ ਆ। ਪੰਥ ਦੀ ਗੱਲ ਕਰਨ ਵਾਲਿਆਂ ਲਈ ਸਪੇਸ ਅਕਾਲੀ ਦਲ ਚ ਨਹੀਂ, ਪੰਥ ਦੀ ਗੱਲ ਕਰਨ ਵਾਲਿਆਂ ਲਈ ਪੰਜਾਬ ਚ ਨਹੀਂ। ਉਹ ਸਪੇਸ ਆਪਾਂ ਕਿਵੇਂ ਹਾਸਲ ਕਰਨੀ ਆ, ਉਹਦੇ ਲਈ ਮੈਂ ਫੇਰ ਕਹਿਣਾ ਕਿ ਜਿਹੜੀ ਵੀਰ ਨੇ ਆਪਾਂ ਸਾਰੇ ਚਰਚਾ ਕਰ ਰਹੇ ਆ ਕਿ ਉਸ ਚੀਜ਼ ਨੂੰ ਇੱਕ ਵਾਰੀ ਦੀਪ ਸਿੱਧੂ ਦੇ ਆਉਣ ਨਾਲ ਹਲਾਰਾ ਮਿਲਿਆ ਸੀ, ਬੜਾ ਵੱਡਾ ਹਲਾਰਾ ਮਿਲਿਆ ਸੀ। 1995 ਤੋਂ ਬਾਅਦ ਜਿੰਨੇ ਵੀ ਭਰਾ ਸਾਡੇ ਲੱਗੇ ਰਹੇ ਆ, ਅਸੀਂ ਸਾਰਿਆਂ ਨੇ ਯਤਨ ਕੀਤੇ ਨੇ, ਬੜੀਆਂ ਧਿਰਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬੜਾ ਰੋਲ ਆ। ਅੱਜ ਜਿਸ ਮਾਹੌਲ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਲਿਖਣ ਦਾ, ਬੋਲਣ ਦਾ ਜਾਂ ਗੱਲ ਕਰਨ ਦਾ ਬੜਾ ਵਧੀਆ ਮਾਹੌਲ ਬਣਿਆ ਹੋਇਆ ਨਾ, ਜੇ ਅੱਜ ਲੱਖਾਂ ਦੀ ਗਿਣਤੀ 'ਚ ਨੌਜਵਾਨ ਇਸ ਪਾਸੇ ਆ ਗਏ ਨੇ, ਉਹਦੇ ਪਿੱਛੇ ਉਹਦੀਆਂ ਨੀਹਾਂ 'ਚ, ਇਸ ਗੱਲ ਦੀਆਂ ਨੀਹਾਂ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਭਾਈ ਦਲਜੀਤ ਸਿੰਘ ਬਿੱਟੂ ਵਾਲੀ ਫੈਡਰੇਸ਼ਨ ਤੇ ਹੋਰ ਬੇਅੰਤ ਨਿੱਕੀਆਂ ਵੱਡੀਆਂ ਧਿਰਾਂ ਜਿਹੜੀਆਂ ਨੇ ਉਹਨਾਂ ਨੇ ਮਿਹਨਤ ਕੀਤੀ ਆ। ਅੱਜ ਉਹਦੇ ਉੱਤੇ ਆ ਕੇ ਦੀਪ ਸਿੱਧੂ ਸਾਨੂੰ ਜਦੋਂ ਮਿਲਿਆ ਸੀ, ਹੋ ਸਕਦਾ ਅੱਜ ਦੇ ਯੂਥ ਨੂੰ ਬਹੁਤ ਅੱਗੇ ਲੈ ਕੇ ਜਾਣ ਲਈ ਉਸ ਲੜਾਈ ਨੂੰ ਕੁਝ ਹੋਰ ਮਿਲ ਜਾਂਦਾ, ਵਕਤ ਤਾਂ ਚੰਗਾ ਹੁੰਦਾ, ਪਰ ਜੋ ਸੱਜੇ ਪਾਤਸ਼ਾਹ ਨੂੰ ਮਨਜ਼ੂਰ ਆ ਉਹ ਹੋ ਗਿਆ। ਪਰ ਇਹਦੇ ਨਾਲ ਗੱਲ ਥੋੜੀ ਮੁੱਕ ਗਈ ਆ, ਲੜਾਈ ਜਾਰੀ ਰਹੂਗੀ। ਜਿਹੜੀ ਇਹ ਜੰਗ, ਜਿਹੜਾ ਇੱਥੇ ਮੇਰਾ ਦੋਸਤ ਪਾਕਿਸਤਾਨ ਤੋਂ ਆਇਆ, ਇੱਥੇ ਫੜਿਆ ਗਿਆ ਰਤਨਦੀਪ ਸਿੰਘ, ਇੱਥੇ ਕਚਹਿਰੀਆਂ ਦੇ ਵਿੱਚ ਅੰਮ੍ਰਿਤਸਰ ਜਦੋਂ ਪੇਸ਼ ਕੀਤਾ, ਮੀਡੀਆ ਨੇ ਪੁੱਛਿਆ ਵੀ ਕਿਵੇਂ ਆ, ਉਹਨੇ ਸਿੱਧੀ ਗੱਲ ਨਿਬੇੜੀ ਸੀ। ਉਹੀ ਗੱਲ ਆਪਣੀ ਸਾਰਿਆਂ ਦੀ ਹੋਣੀ ਚਾਹੀਦੀ ਆ ਕਿ ਜੇ ਅਸੀਂ ਜਿੱਤੇ ਨਹੀਂ ਤਾਂ ਅਸੀਂ ਹਾਰੇ ਵੀ ਨਹੀਂ, ਜੰਗ ਜਾਰੀ ਆ। ਇਹ ਇਲੈਕਸ਼ਨ ਸਿਸਟਮ ਦੇ ਮੌਕੇ ਅੱਜ ਜੇ ਸਾਰੇ ਭਾਰਤੀ ਚੈਨਲਾਂ ਦੇ ਉੱਤੇ ਨਾਲ ਦੀ ਨਾਲੇ ਚਰਚਾ ਸਿੱਖਾਂ ਦੇ ਚੈਨਲ ਤੇ ਚੱਲ ਰਹੀ ਹੁੰਦੀ, ਜਿਹੜੀ ਕੱਲੀ ਆਪਣਾ ਟੀਵੀ 84 ਦੇ ਉੱਤੇ ਚੱਲ ਰਹੀ ਆ, ਕਿ ਇਹਨਾਂ ਇਲੈਕਸ਼ਨਾਂ ਨਾਲ ਪੰਥ ਤੇ ਪੰਜਾਬ ਦਾ ਕੁਝ ਬਚੂਗਾ ਵੀ ਜਾਂ ਬਣੂਗਾ ਵੀ, ਫਿਰ ਤਾਂ ਇਹਨਾਂ ਇਲੈਕਸ਼ਨਾਂ ਦਾ ਸਾਨੂੰ ਇਹ ਚਰਚਾ ਦਾ ਵੀ ਬੜਾ ਆਨੰਦ ਆਊਗਾ। ਸਾਡੀ ਕੌਮ ਦੇ ਹਾਲ ਮਾੜੇ ਨੇ, ਇੱਥੇ ਬਥੇਰੇ ਚੈਨਲ ਨੇ ਜਿਹੜੇ ਪੰਥ ਦੇ ਪੈਸੇ ਨਾਲ ਖੜੇ ਕੀਤੇ ਨੇ। ਸਪੋਕਸਮੈਨ ਤਾਂ ਸਾਰਾ ਹੀ ਅਸੀਂ ਆਪ ਹੀ ਤੋਰਿਆ ਸੀਗਾ, ਤੇ ਹੋਰ ਬੜੇ ਨਿੱਕੇ ਮੋਟੇ ਚੈਨਲ ਚੱਲੇ ਆ, ਸਾਡੇ ਨਾਲ ਗੱਲ ਵੀ ਕਰਦੇ ਆ। ਪਰ ਅੱਜ ਸਾਰਿਆਂ ਦਾ ਜ਼ੋਰ ਕਿਸ ਗੱਲ ਤੇ ਲੱਗਿਆ ਹੋਇਆ ਕਿ ਅਸੀਂ ਸਿੱਖਾਂ ਦਾ ਵਿਸ਼ਵਾਸ ਉਸ ਭਾਰਤੀ ਹਕੂਮਤੀ ਸਿਸਟਮ ਦੇ ਵਿੱਚ ਪੂਰਾ ਮਜ਼ਬੂਤ ਕਰਕੇ ਹਟਣਾ, ਵੀ ਵੋਟਾਂ ਰਾਹੀਂ ਤੁਹਾਡੇ ਨਜ਼ਾਰੇ ਆ ਗਏ, ਫਲਾਨਾ ਢਾ ਲਿਆ, ਫਲਾਨਾ ਕਰ ਲਿਆ। ਆਹ ਜਿਹੜੀ ਚਰਚਾ ਦੀ ਲੋੜ ਆ ਉਹ ਨਹੀਂ ਕਰ ਰਿਹਾ, ਔਰ ਉਹ ਪੰਥ ਤੇ ਪੰਜਾਬ ਨਾਲ ਗਦਾਰੀ ਕਰ ਰਿਹਾ। ਬਿਲਕੁਲ ਘਮਾਨ ਸਾਹਿਬ ਤੇ ਅਮਰਵੀਰ ਭਾਜੀ, ਮੈਂ ਦੱਸਦਾ ਕਿ ਅਜੇਪਾਲ ਸਿੰਘ ਬਰਾੜ ਵੀ ਸਾਡੇ ਨਾਲ ਜੁੜ ਰਹੇ ਨੇ। ਓਕੇ ਨੇ, ਤੇ ਅਸੀਂ ਅਜੇਪਾਲ ਸਿੰਘ ਬਰਾੜ ਮੇਰੀ ਆਵਾਜ਼ ਜੇ ਭਾਜੀ ਸੁਣ ਰਹੇ ਆ ਤਾਂ ਮੈਂ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਵਾਜ਼ ਘੱਟ ਆ ਰਹੀ ਹੈ ਜੀ। ਬਰਾੜ ਸਾਹਿਬ ਹੁਣ ਦੇਖੋ, ਤੁਹਾਨੂੰ ਆਵਾਜ਼ ਆ ਰਹੀ ਹੈ ਜੀ ਸਹੀ? ਮੈਨੂੰ ਤੁਹਾਡੀ ਸਹੀ ਆ ਰਹੀ ਆ। ਤੁਹਾਨੂੰ ਆ ਰਹੀ ਹੈ? ਮੈਨੂੰ ਇੱਥੇ ਥੋੜੀ ਘੱਟ ਆ ਰਹੀ ਹੈ, ਪਰ ਚਲੋ ਆਪਾਂ ਕਰਦੇ ਹਾਂ ਗੱਲਬਾਤ। ਠੀਕ ਹੈ ਜੀ। ਬਰਾੜ ਸਾਹਿਬ ਕਿਵੇਂ ਲੱਗ ਰਿਹਾ ਇਸ ਵਾਰ ਚੋਣ ਨਤੀਜੇ? ਵੈਸੇ ਤਾਂ ਸ਼ੁਰੂਆਤੀ ਗੇੜ 'ਚ ਨੇ ਭਾਵੇਂ ਕਿ, ਪਰ ਕਾਫੀ ਕੁਝ ਸਪਸ਼ਟ ਹੋ ਰਿਹਾ ਹੈ ਕਿ ਜਿਵੇਂ ਐਗਜ਼ਿਟ ਪੋਲ ਦੱਸ ਰਹੇ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਸ ਸਮੇਂ ਪੂਰੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਹੁੰਜਾ ਫੇਰ ਜਿੱਤ ਵੱਲ ਵਧਦੀ ਨਜ਼ਰ ਆ ਰਹੀ ਆ। ਹੁਣ ਤੱਕ ਦਾ ਜਿਹੜਾ ਲੇਟੈਸਟ ਡਾਟਾ ਆ ਉਹ ਜੇ ਮੈਂ ਤੁਹਾਡੇ ਨਾਲ ਸਾਂਝਾ ਕਰਾਂ ਤਾਂ ਇਸ ਸਮੇਂ ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ 88 ਲਗਭਗ 88 ਸੀਟਾਂ ਸਾਨੂੰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੱਸ ਰਹੀ ਆ, ਤੇ ਬਾਕੀ ਹੋਰ ਸੋਰਸਿਸ ਤੋਂ ਪਤਾ ਲੱਗ ਰਿਹਾ ਹੈ ਕਿ 70 ਤੋਂ ਵੱਧ ਸੀਟਾਂ ਤੇ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ। ਤਾਂ ਬਰਾੜ ਸਾਹਿਬ ਕੀ ਲੱਗ ਰਿਹਾ ਹੁਣ ਤੱਕ ਦੇ ਚੋਣ ਨਤੀਜਿਆਂ ਤੋਂ ਪੰਜਾਬ 'ਚ ਕਿਹੋ ਜਿਹੀ ਸਰਕਾਰ ਬਣਨ ਜਾ ਰਹੀ ਆ? ਦੇਖੋ ਜੀ, ਜਿੱਥੋਂ ਤੱਕ ਸਮਝ ਆਈ ਆ ਆਪਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਜਾਗ੍ਰਿਤੀ ਜਾਂ ਜਿਹੜੀ ਸੋਚ ਕਿਸਾਨ ਮੋਰਚੇ ਨੇ ਲੋਕਾਂ ਨੂੰ ਪੋਲੀਟੀਕਲੀ ਅਵੇਅਰ ਕੀਤਾ ਸੀ, ਰਾਜਨੀਤਿਕ ਤੌਰ ਤੇ ਅਵੇਅਰ ਕੀਤਾ ਸੀ, ਤੇ ਇੱਕ ਐਂਟੀ ਐਸਟੈਬਲਿਸ਼ਮੈਂਟ ਵੋਟ ਖੜੀ ਹੋ ਗਈ ਸੀ, ਚਾਹੇ ਉਹ ਅਕਾਲੀ ਹੈਗੇ ਆ ਚਾਹੇ ਉਹ ਕਾਂਗਰਸੀ ਆ। ਤੇ ਉਹਦਾ ਤਾਂ ਜਿਹੜੇ ਫੈਕਟਰ ਅਸੀਂ ਸੋਚਦੇ ਸੀਗੇ, ਜਿਵੇਂ ਕਿ ਵੀ ਡੇਰਿਆਂ ਦਾ ਫੈਕਟਰ ਪਊਗਾ ਜਾਂ ਕੋਈ ਆਪਣਾ ਪੈਸੇ ਦਾ ਫੈਕਟਰ ਕੰਮ ਕਰੂਗਾ ਜਾਂ ਕੋਈ ਦਲਿਤ ਫੈਕਟਰ ਕਰੂਗਾ, ਉਹ ਸਾਰੀਆਂ ਚੀਜ਼ਾਂ ਸਬੋਰਡੀਨੇਟ ਹੋ ਗਈਆਂ। ਲੋਕਾਂ ਨੂੰ ਆਏ ਸੀਗਾ ਕਿ ਵੀ ਕੋਈ ਇਹਨਾਂ ਨੂੰ ਉਤਾਰੀਏ। ਮਤਲਬ ਇਹ ਐਕਚੁਅਲੀ ਜਿਹੜੀ ਵੇਵ ਆ ਇਹ ਆਮ ਆਦਮੀ ਪਾਰਟੀ ਜਾਂ ਉਹਨਾਂ ਦੇ ਕੈਂਡੀਡੇਟਸ ਦੇ ਹੱਕ 'ਚ ਘੱਟ ਆ, ਪਰ ਪੁਰਾਣੇ ਜਿਹੜੇ ਵੱਡੇ ਥੰਬ ਬੈਠੇ ਸੀ ਜਾਂ ਜਿਹੜੇ ਪੁਰਾਣੇ ਇੱਥੇ ਬੈਠੇ ਸੀ ਜਿਨ੍ਹਾਂ ਕਰਕੇ ਇੰਨੀ ਪ੍ਰੋਬਲਮ ਲੱਗਦੀ ਸੀ ਆਪਾਂ ਨੂੰ, ਮਤਲਬ ਲੋਕੀ ਦੁਖੀ ਹੋਏ ਪਏ ਸੀ ਜਿਨ੍ਹਾਂ ਤੋਂ, ਉਹ ਸਾਰੇ ਖਤਮ ਹੁੰਦੇ ਆ ਜਿਹੜੇ, ਜਾਂ ਨਜ਼ਰ ਲੱਗਦਾ ਕਿ ਵੀ ਉਹ ਕਿਉਂ ਇੱਥੇ ਹੈਗੇ ਆ। ਮਤਲਬ ਉਹਨਾਂ ਦੇ ਅਗੇਂਸਟ ਜਿਹੜੀ ਇੱਕ ਫੀਲਿੰਗ ਸੀਗੀ ਉਹਦੀ ਐਕਸਪ੍ਰੈਸ਼ਨ ਹੋ ਰਿਹਾ। ਇਹਦੇ ਵਿੱਚ
ਜਿਵੇਂ ਵੱਡੇ ਬਾਦਲ ਟ੍ਰੇਲ ਕਰ ਰਹੇ ਆ, ਨਵਜੋਤ ਸਿੱਧੂ ਵੀ ਟ੍ਰੇਲ ਕਰ ਰਿਹਾ, ਕੈਪਟਨ ਅਮਰਿੰਦਰ ਸਿੰਘ ਵੀ ਟ੍ਰੇਲ ਕਰ ਰਹੇ, ਮਤਲਬ ਪੁਰਾਣੇ ਸਾਰੇ ਜਿੰਨੇ ਥੰਬ ਹੈਗੇ ਉਹ ਟ੍ਰੇਲ ਕਰ ਰਹੇ ਆ, ਤੇ ਉਹ ਇੱਕ ਤਰ੍ਹਾਂ ਲੋਕੀ ਐਕਸਪ੍ਰੈਸ ਕਰ ਰਹੇ ਆ ਕਿ ਵੀ ਅਸੀਂ ਇਹਨਾਂ ਦੀ ਰਾਜਨੀਤੀ ਤੋਂ ਖੁਸ਼ ਨਹੀਂ ਸੀਗੇ। ਬਰਾੜ ਸਾਹਿਬ ਬਿਲਕੁਲ, ਜਿਹੜੀ ਇੱਕ ਵੱਡੀ ਜਿਹੜੀ ਮਤਲਬ ਫਿਊਚਰ ਦੀ ਪੰਜਾਬ ਦੀ ਪੋਲਿਟਿਕਸ ਆ ਉਹਦੇ ਲਈ ਦੇਖਣਾ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਰਿਜ਼ਲਟ ਅਪਡੇਟ ਆ ਰਹੀ ਹੈ ਜਲਾਲਾਬਾਦ ਤੋਂ, ਸੁਖਬੀਰ ਸਿੰਘ ਬਾਦਲ ਵੀ ਟ੍ਰੇਲ ਕਰ ਰਹੇ ਨੇ, ਜਗਦੀਪ ਕੰਬੋਜ ਆਮ ਆਦਮੀ ਪਾਰਟੀ ਦੇ ਲੀਡ ਕਰ ਰਹੇ ਨੇ ਜਲਾਲਾਬਾਦ ਤੋਂ, ਤਾਂ ਕੀ ਅਸਰ ਪੈ ਸਕਦਾ ਅਕਾਲੀ ਪੋਲਿਟਿਕਸ ਤੇ ਇਸ ਅਪਡੇਟ ਦਾ ਜਾਂ ਇਸ ਰਿਜ਼ਲਟ ਦਾ? ਵੇਖੋ ਜੀ, ਅਕਾਲੀ ਪੋਲਿਟਿਕਸ ਜੇ ਉਹਨੂੰ ਪੰਥਕ ਦੇ ਐਂਗਲ ਤੋਂ ਵੇਖੀਏ ਤਾਂ ਬਿਲਕੁਲ ਖਤਮ ਹੋ ਚੁੱਕੀ ਆ। ਮੇਰਾ ਖਿਆਲ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਆਪਣਾ ਬਾਦਲਾਂ ਨੂੰ ਕਿ ਵੀ ਉਹ ਕਿਹੜੇ ਲੋਕ ਉਹਨਾਂ ਦੇ ਨਾਲ ਆ, ਮਤਲਬ ਉਹਨਾਂ ਦੀ ਸਾਰੇ ਤਰੀਕੇ ਦੀ ਵੋਟ ਬੈਂਕ ਆ ਉਹ ਖਤਮ ਹੈ ਇਸ ਟਾਈਮ। ਉਹਨਾਂ ਦਾ ਮਤਲਬ ਕਿਸਾਨੀ ਵਾਲਾ ਵੋਟ ਬੈਂਕ ਵੀ ਖਤਮ ਆ, ਪੰਥਕ ਵੋਟ ਬੈਂਕ ਤਾਂ ਬਹੁਤ ਚਿਰ ਤੋਂ ਹੀ ਖਤਮ ਹੋ ਚੁੱਕਾ ਸੀ ਉਹਨਾਂ ਦਾ, ਤੇ ਬੀਜੇਪੀ ਕਰਕੇ ਥੋੜੀ ਬਹੁਤ ਹਿੰਦੂ ਵੋਟ ਪੈਂਦੀ ਸੀ ਉਹ ਵੀ ਨਹੀਂ ਐਤਕੀ ਵਾਰ ਪਈ। ਸੋ ਇਹ ਸਾਰੇ ਫੈਕਟਰਸ ਨੂੰ ਜਦੋਂ ਆਪਾਂ ਲੈਨੇ ਆ ਤਾਂ ਉਹ ਤਾਂ ਪੰਥਕ ਪੋਲਿਟਿਕਸ ਚੋਂ ਬਾਦਲ ਦਲ ਨੂੰ, ਮਤਲਬ ਅਕਾਲੀ ਦਲ ਨੂੰ ਤਾਂ ਮੈਂ ਨਹੀਂ ਕਹੂੰਗਾ ਉਹਨਾਂ ਨੂੰ ਕਿ ਬਾਦਲ ਦੀ ਸਰਪ੍ਰਸਤੀ ਜਿਹੜੀ ਪੋਲਿਟਿਕਸ ਆ ਉਹ ਖਤਮ ਹੋ ਚੁੱਕੀ ਆ। ਪਰ ਇਹਦਾ ਇਹ ਮਤਲਬ ਨਹੀਂਗਾ ਕਿ ਵੀ ਅਕਾਲੀ ਭਾਵਨਾ ਖਤਮ ਹੋ ਗਈ ਆ ਲੋਕਾਂ ਚੋਂ ਜਾਂ ਅਕਾਲੀ ਉਹ ਨਹੀਂ ਖਤਮ, ਉਹ ਸ਼ਾਇਦ ਸਾਨੂੰ ਬਹੁਤ ਸਟਰੋਂਗਲੀ ਰਿਸਰਜੈਂਟ ਨਜ਼ਰ ਆਵੇ। ਤੁਸੀਂ ਵੇਖੋ ਜਿਹੜੀ ਮਾਨ ਸਾਹਿਬ ਇਸ ਟਾਈਮ ਆਲਮੋਸਟ ਮੁਕਾਬਲੇ 'ਚ ਚੱਲ ਰਹੇ ਹੈਗੇ ਆ, ਉਹਦੇ ਤੋਂ ਪਤਾ ਲੱਗਦਾ ਕਿ ਲੋਕਾਂ 'ਚ ਉਹ ਭਾਵਨਾ ਹੈ ਕਿਤੇ ਨਾ ਕਿਤੇ, ਉਹ ਐਗਜ਼ਿਸਟ ਕਰਦੀ ਆ। ਤੇ ਇਹ ਇੱਕ ਸੈਟਬੈਕ ਮਤਲਬ ਲੋੜੀਂਦਾ ਸੈਟਬੈਕ ਹੈਗਾ ਅਕਾਲੀ ਦਲ ਨੂੰ, ਤੇ ਉਹਨਾਂ ਨੂੰ ਹੁਣ ਆਪਦੀ ਪੋਲਿਟਿਕਸ ਨੂੰ ਰੀਓਰੀਐਂਟ ਕਰਨਾ ਪਊ, ਦੁਬਾਰਾ ਆਪਦੇ ਪੰਥਕ ਲੀਹਾਂ ਤੇ ਦੁਬਾਰਾ ਇੱਕ ਓਰੀਜਨਲ ਆਈਡੀਆਜ਼ ਤੇ ਕਿਸਾਨੀ ਦੇ ਉੱਤੇ ਤੇ ਹੋਰ ਸਮਾਜ ਦੇ ਬਾਕੀ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ ਪੋਲਿਟਿਕਸ ਖੜੀ ਕਰਨੀ ਪਊਗੀ। ਤੇ ਬਰਾੜ ਸਾਹਿਬ, ਜਿਵੇਂ ਜਿਹੜੀ ਇਹ ਹੁਣ ਤੱਕ ਦੀ ਅਪਡੇਟ ਇਲੈਕਸ਼ਨ ਦੀ ਹੈ ਤਾਂ ਤੁਹਾਨੂੰ ਲੱਗ ਰਿਹਾ ਵੀ ਇਹ ਕੰਟੀਨਿਊ ਰਹੂਗੀ ਸ਼ਾਮ ਤੱਕ, ਮਤਲਬ ਹੁਣ ਤੱਕ ਦੇ ਰੁਝਾਨ ਜਿਹੜੇ ਆ ਉਹ ਤਾਂ ਇਹ ਮੈਨੂੰ ਤਾਂ ਇਹ ਲੱਗਦਾ ਜੀ ਕੰਟੀਨਿਊ ਹੋਣ ਤੋਂ ਇਲਾਵਾ ਇਹ ਸ਼ਾਇਦ ਹੁਣ ਤਾਂ ਸਟਰੋਂਗ ਹੁੰਦੀ ਨਜ਼ਰ ਆਉਂਦੀ ਹੈ। ਜਿਵੇਂ ਅਸੀਂ ਤਾਂ ਮੈਂ ਤਾਂ ਖੁਦ ਇਹ ਨਹੀਂ ਫੀਲ ਕਰਦਾ ਸੀ ਵੀ ਇਹ ਫੈਕਟਰ ਇੰਨੇ ਸਟਰੋਂਗ ਹੋਣਗੇ, ਪਰ ਹੁਣ ਮੈਨੂੰ ਇਹ ਹੋਰ ਵੀ ਸਟਰੋਂਗ ਹੁੰਦੀ ਨਜ਼ਰ ਆਉਂਦੀ ਹੈ। ਲੱਗਦਾ ਕਿ ਹੋ ਸਕਦਾ ਇਹ 90 ਤੱਕ ਜਾ ਕੇ ਰੁਕੇ ਕਿਤੇ ਨਾ ਕਿਤੇ ਟੈਲੀ ਜੀ। ਤੇ ਬਰਾੜ ਸਾਹਿਬ, ਰਾਘਵ ਚੱਡਾ ਦੀ ਸਟੇਟਮੈਂਟ ਆਈ ਆ, ਉਹਨਾਂ ਦਾ ਕਹਿਣਾ ਆ ਕਿ ਜਿਹੜਾ ਆਮ ਆਦਮੀ ਪਾਰਟੀ ਆ ਉਹ ਕਾਂਗਰਸ ਦਾ ਹੁਣ ਬਦਲ ਬਣ ਕੇ ਉੱਭਰੂਗੀ, ਤਾਂ ਉਹ ਸੈਂਟਰ ਦੇ ਵਿੱਚ ਹੁਣ ਤੁਹਾਨੂੰ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਜਿੱਤ ਹੋਈ ਆ ਤਾਂ ਉਸ ਦੇ ਨਾਲ ਹੁਣ ਜਿਹੜਾ ਇੱਕ ਓਪੋਜੀਸ਼ਨ ਨਹੀਂ ਸੀ ਲੱਗ ਰਹੀ ਤਾਂ ਉਹਦੀ ਥਾਂ ਹੁਣ ਆਮ ਆਦਮੀ ਪਾਰਟੀ ਭਰ ਸਕਦੀ ਆ ਅੱਗੇ ਫਿਊਚਰ ਦੇ ਵਿੱਚ, ਜੇ ਆਪਾਂ ਇੰਡੀਆ ਲੈਵਲ ਤੇ ਗੱਲ ਕਰੀਏ। ਦੇਖੋ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਵੋਟਰ ਹੈਗਾ ਉਹੀ ਵੋਟਰ ਕਾਂਗਰਸ ਦਾ ਵੋਟਰ ਹੈਗਾ, ਜਿਹੜਾ ਲਿਬਰਲ ਮਾਈਂਡਡ ਹੈਗਾ, ਜਿਹੜਾ ਉਸ ਪਾਸੇ ਨੂੰ ਵੋਟ ਕਰਦਾ। ਹਲੇ ਆਪਣੇ ਕੋਲ ਵੋਟ ਸ਼ੇਅਰਸ ਆ ਜਾਣਗੇ ਤਾਂ ਆਪਾਂ ਨੂੰ ਬਿਲਕੁਲ ਕਲੈਰਿਟੀ ਹੋ ਜਾਊਗੀ ਕਿ ਐਕਚੁਅਲੀ ਜਿਹੜੀਆਂ ਰਾਈਟ ਵਿੰਗ ਕੰਜ਼ਰਵੇਟਿਵ ਪਾਰਟੀਆਂ ਹੈਗੀਆਂ ਜਿਵੇਂ ਬੀਜੇਪੀ ਆ ਜਾਂ ਹੋਰ ਆ, ਜਾਂ ਉਹਨਾਂ ਨੇ ਕਿੰਨਾ, ਪਰ ਮੈਕਸਿਮਮ ਚੰਕ ਲੱਗਦਾ ਹੈ ਜਿਵੇਂ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਕਾਂਗਰਸ ਦੀ ਸੋਚ ਵਾਲੇ ਨੂੰ ਹੀ ਖੋਇਆ ਹੈਗਾ ਜੀ, ਉੱਥੋਂ ਹੀ ਚੱਕਿਆ। ਸੋ ਚਾਂਸ ਹੈਗੇ ਆ ਕਿ ਵੀ ਆਮ ਆਦਮੀ ਪਾਰਟੀ ਜਿਸ ਤਰੀਕੇ ਦੀ ਹਿੰਦੂਤਵੀ ਪੋਲਿਟਿਕਸ ਹੋ ਰਹੀ ਹੈ, ਜਿਸ ਤਰੀਕੇ ਦੇ ਲੋਕਾਂ ਨੂੰ ਇੱਕ ਨਫ਼ਰਤ ਦੀ ਪੋਲਿਟਿਕਸ ਤੋਂ ਸ਼ਾਇਦ ਉਹ ਦੂਜੇ ਪਾਸੇ ਲੈ ਕੇ ਜਾਵੇ। ਦੂਸਰੀ ਗੱਲ ਇਹ ਆ ਕਿ ਇੱਕ ਨਾ ਰਿਲੇਟਿਵ ਪਦਾਰਥਵਾਦ ਆਇਆ, ਇਸ ਪਦਾਰਥਵਾਦ ਦੇ ਵਿੱਚ ਲੋਕਾਂ ਦਾ ਰੁਝਾਨ ਉਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਵੱਲ ਵੱਧ ਗਿਆ ਹੈਗਾ, ਜਿਵੇਂ ਕਿ ਵੀ ਉਹਨਾਂ ਦੀਆਂ ਆਪਣਾ ਗਲੀਆਂ ਨਾਲੀਆਂ ਕਿਹੋ, ਉਹਨਾਂ ਦੇ ਸਕੂਲ ਕਿਹੋ, ਤੇ ਉਹਨੂੰ ਐਕਸਪ੍ਰੈਸ ਆਮ ਆਦਮੀ ਪਾਰਟੀ ਕਾਂਗਰਸ ਨਾਲੋਂ ਬਿਹਤਰ ਕਰਦੀ ਆ। ਤਾਂ ਇਹ ਨੈਚੁਰਲ ਹੈਗਾ ਇੱਕ ਕਿ ਵੀ ਉਹਦਾ ਹੁਣ ਕੁਝ ਸਮਾਂ ਰਹੂਗਾ ਜਿਹਦੇ ਵਿੱਚ ਉਹਨਾਂ ਦੀ ਪੋਲਿਟਿਕਸ ਮਜ਼ਬੂਤ ਹੁੰਦੀ ਜਾਊਗੀ ਜੀ। ਤੇ ਕੇਂਦਰ ਤੱਕ ਉਹ ਕਿੱਥੋਂ ਤੱਕ ਪਹੁੰਚਦੇ ਆ ਇਹ ਹਲੇ ਕਹਿਣਾ ਮੁਸ਼ਕਿਲ ਹੈ, ਕਿਉਂਕਿ ਸਾਰੀਆਂ ਸਟੇਟਸ ਇੱਕੋ ਲੈਵਲ, ਪੰਜਾਬ ਆਮ ਤੌਰ ਤੇ ਚੇਂਜ ਲਿਆਉਣ ਦੇ ਵਿੱਚ ਅੱਗੇ ਹੁੰਦਾ ਹੈ, ਤਾਂ ਸ਼ਾਇਦ ਇੱਥੋਂ ਸ਼ੁਰੂ ਹੋਵੇ, ਪਰ ਉਹ ਸਾਰੇ ਭਾਰਤ ਚ ਆਵੇ ਜਾਂ ਨਾ ਆਵੇ ਉਹ ਨਹੀਂ ਕਹਿ ਸਕਦੇ ਜੀ। ਪਰ ਕਾਂਗਰਸ ਨੂੰ ਡੈਫੀਨੇਟਲੀ ਸੋਚਣਾ ਪਊਗਾ, ਤੇ ਸ਼ਾਇਦ ਕਾਂਗਰਸ ਜਿਵੇਂ ਯੂਪੀ ਚ ਵੀ ਬਹੁਤ ਬੁਰੀ ਤਰ੍ਹਾਂ ਪਰਫਾਰਮ ਕਰ ਰਹੀ ਆ, ਪੰਜਾਬ ਚ ਤਾਂ ਆਲਮੋਸਟ ਪੰਜਾਬ ਚ ਵੀ ਖਤਮ ਅਰਗੀ ਗੱਲ ਹੀ ਆ, ਤਾਂ ਇਹਨਾਂ ਨੂੰ ਸੋਚਣਾ ਪੈਣਾ ਹੈ ਕਿ ਵੀ ਸ਼ਾਇਦ ਕਾਂਗਰਸ ਦੇ ਦਿਨ ਖਤਮ ਹੁੰਦੇ ਜਾ ਰਹੇ ਆ ਜੀ। ਤੇ ਬਰਾੜ ਸਾਹਿਬ, ਇੱਕ ਹੋਰ ਅਪਡੇਟ, ਜੇ ਅਸੀਂ ਇੰਡੀਆ ਦੇ ਵਿੱਚ ਹੋਰ ਸਟੇਟਸ 'ਚ ਵੀ ਇਲੈਕਸ਼ਨ ਹੋਏ ਆ, ਜੇ ਬੀਜੇਪੀ ਦੀ ਗੱਲ ਕਰਨੀ ਹੋਵੇ ਤਾਂ ਜੇ ਮੈਂ ਤੁਹਾਨੂੰ ਡਾਟਾ ਤੁਹਾਡੇ ਨਾਲ ਸ਼ੇਅਰ ਕਰਾਂ, ਉੱਤਰ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਬੀਜੇਪੀ 230 ਸੀਟਾਂ ਤੇ ਅੱਗੇ ਚੱਲ ਰਹੀ ਨਜ਼ਰ ਆ ਰਹੀ ਆ, ਸਮਾਜਵਾਦੀ ਪਾਰਟੀ ਜਿਹੜੀ ਆ ਉਹ ਉਹਨੂੰ ਟੱਕਰ ਦੇ ਰਹੀ ਆ, ਤੇ 114 ਸੀਟਾਂ ਦੇ ਉੱਤੇ ਉਹਦਾ ਅਲਾਇੰਸ ਅੱਗੇ ਚੱਲਦਾ ਨਜ਼ਰ ਆ ਰਿਹਾ। ਤੇ ਜੇ ਉੱਤਰਾਖੰਡ ਦੀ ਗੱਲ ਕਰਨੀ ਹੋਵੇ ਤਾਂ ਉੱਤਰਾਖੰਡ ਦੇ ਵਿੱਚ ਜਿਹੜੀ ਇਸ ਸਮੇਂ ਸਿਚੁਏਸ਼ਨ ਆ ਉਹਦੇ ਵਿੱਚ 40 ਸੀਟਾਂ ਦੇ ਉੱਥੇ ਵੀ ਬੀਜੇਪੀ ਅੱਗੇ ਚੱਲ ਰਹੀ ਆ।
ਤੇ ਮਨੀਪੁਰ ਦੇ ਵਿੱਚ 15 ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਆ ਤੇ ਗੋਆ ਦੇ ਵਿੱਚ 18 ਸੀਟਾਂ ਤੇ ਜਿਹੜੀ ਬੀਜੇਪੀ ਆ ਉਹ ਅੱਗੇ ਚੱਲ ਰਹੀ ਆ ਤੇ ਉਸ ਤੋਂ ਇਲਾਵਾ ਇੱਕ ਸਾਡੇ ਕੋਲ ਜਿਹੜਾ ਹੋਰ ਹੈਗਾ ਆ ਬਿਲਕੁਲ ਉੱਤਰ ਪ੍ਰਦੇਸ਼ ਔਰ 230 ਸੀਟਾਂ ਤੇ ਬੀਜੇਪੀ ਅੱਗੇ ਚੱਲ ਰਹੀ ਹੈ। ਤਾਂ ਇਹ ਕੀ ਲੱਗ ਰਿਹਾ ਕਿ ਜਿਹੜੀ ਬੀਜੇਪੀ ਦੀ ਵੇਵ ਆ ਉਹਦੇ ਬਾਰੇ ਕਿਹਾ ਜਾ ਰਿਹਾ ਸੀ 2014 ਤੋਂ ਜਿਹੜੀ ਸ਼ੁਰੂ ਹੋਈ ਆ, ਤਾਂ ਉਹ ਕੀ ਹੁਣ ਤੁਹਾਨੂੰ ਲੱਗ ਰਿਹਾ ਕਿ ਉਹ ਕੰਸੋਲੀਡੇਟ ਉਵੇਂ ਹੀ ਕਰ ਰਹੀ ਆ ਕਿ ਉਹ ਕੰਟੀਨਿਊ ਉਵੇਂ ਹੀ ਰਹੂਗੀ ਤੇ ਬੀਜੇਪੀ ਨੂੰ ਕੋਈ ਹਜੇ ਚੈਲੰਜ ਸੈਂਟਰ ਦੇ ਵਿੱਚ ਨਜ਼ਰ ਨਹੀਂ ਆ ਰਿਹਾ? ਵੇਖੋ ਜੀ, ਬੀਜੇਪੀ ਨੂੰ ਮੇਰਾ ਖਿਆਲ ਸੈਂਟਰ 'ਚ ਹਲੇ ਚੈਲੰਜ ਨਹੀਂ ਆਊਗਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਵੀ ਬੀਜੇਪੀ ਜਿਹੜੀ ਹੈਗੀ ਆ ਉਹ ਜ਼ਰੂਰੀ ਨਹੀਂ ਪੰਜਾਬ ਜਾਂ ਬੰਗਾਲ ਅਰਗੇ ਪੋਲਸ ਬਾਕੀ ਭਾਰਤ ਰਿਫਲੈਕਟ ਕਰੇ ਕਿ ਵੀ ਆਪਾਂ ਜਿਵੇਂ ਗੱਲ ਕਰ ਰਹੇ ਸੀ ਨਾ ਕਿ ਆਮ ਆਦਮੀ ਪਾਰਟੀ ਬਦਲ ਬਣ ਸਕਦੀ। ਆਮ ਆਦਮੀ ਪਾਰਟੀ ਕਾਂਗਰਸ ਦਾ ਬਦਲ ਤਾਂ ਬਣ ਜੂਗੀ, ਪਰ ਜਿਹੜੀ ਲਿਬਰਲ ਥਾਟ ਆ ਜਾਂ ਉਸ ਤਰੀਕੇ ਦੀ ਰੈਸ਼ਨਲ ਜਿਹੜੇ ਓਪਨ ਮਾਈਂਡਡਨੈਸ ਵਾਲੀ ਥਾਟ ਆ ਉਹ ਹਲੇ ਭਾਰਤ ਦੇ ਵਿੱਚ ਹੈ ਨਹੀਂ। ਭਾਰਤ ਬਹੁਤ ਸਟਰੋਂਗਲੀ ਰਾਈਟ ਵਿੰਗ ਹੁੰਦਾ ਜਾ ਰਿਹਾ ਹੈ ਬਹੁਤ, ਤੇ ਉਹ ਆਪਾਂ ਵੇਖਦੇ ਵੀ ਆ। ਤੇ ਉਹ ਰਾਈਟ ਵਿੰਗ ਦੇ ਨਾਲ ਬੀਜੇਪੀ ਨਾਲ ਦੇ ਨਾਲ ਇਕਨੋਮਿਕ ਏਜੰਡਾ ਵੀ ਉਹ ਉਹਦਾ ਤੇਜ਼ੀ ਚ ਆ ਰਿਹਾ। ਜਿਵੇਂ ਤੁਹਾਨੂੰ ਮਤਲਬ ਤਕਰੀਬਨ ਕਈ ਸਟੇਟਸ ਆ ਬਹੁਤ ਫਾਸਟ ਡਿਵੈਲਪ ਹੋ ਰਹੀਆਂ, ਤਾਂ ਉਹਨਾਂ ਨੂੰ ਹਲੇ ਉਸ ਸਟੇਜ ਤੇ ਹੈ ਨਹੀਂ ਗੀ ਕਿ ਵੀ ਉਹ ਹਿੰਦੂਤਵੀ ਪੋਲਿਟਿਕਸ ਨੂੰ ਛੱਡਣ। ਮਤਲਬ ਇੱਕ ਤਰ੍ਹਾਂ ਦਾ ਇਹ ਕਹਿ ਲਓ ਕਿ ਭਾਰਤ ਜਿਹੜਾ ਹੈਗਾ ਰਿਮੇਨਿੰਗ ਭਾਰਤ ਆ ਉਹ ਇੱਕ ਬੈਨੇਵੋਲੈਂਟ ਡਿਕਟੇਟਰਸ਼ਿਪ ਨੂੰ ਵੋਟ ਕਰ ਰਿਹਾ ਆਪਦੇ ਜਾਣੇ। ਓਕੇ ਓਕੇ ਤੇ ਬਰਾੜ ਸਾਹਿਬ, ਜੇ ਤੁਹਾਡੇ ਹਰਿਆਣੇ ਦੇ ਹਿੱਸੇ ਜਿਹੜੇ ਆ ਉਹ ਡਿਫਰੈਂਟ ਤਰੀਕੇ ਨਾਲ ਵੋਟ ਕਰਦੇ ਆ ਤੇ ਉਹ ਵੋਟ ਕਰਨਗੇ ਵੀ ਉਹ ਆਪਾਂ ਨੂੰ ਰਿਫਲੈਕਟ ਵੀ ਹੋ ਰਿਹਾ ਜੀ। ਬਿਲਕੁਲ ਜੀ, ਤੁਸੀਂ ਸਾਡੇ ਨਾਲ ਲਾਈਨ ਤੇ ਰਹੋ, ਅਸੀਂ ਤੁਹਾਨੂੰ ਫੇਰ ਲੈਨੇ ਆ। ਤੇ ਅਮਰਵੀਰ ਭਾਜੀ, ਤੁਸੀਂ ਲਾਈਨ ਤੇ ਹੋ ਸਾਡੇ ਨਾਲ, ਤਾਂ ਪਲੀਜ਼ ਜਸਟ ਕਨਫਰਮ ਇਟ। ਜੀ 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 ਬਿਲਕੁਲ। ਹਾਂਜੀ, ਤੇ ਬਰਾੜ ਸਾਹਿਬ ਨੇ ਜਿਵੇਂ ਅਮਰਵੀਰ ਭਾਈ ਇਹ ਗੱਲ ਕਹੀ ਆ ਕਿ ਜਿਹੜਾ ਇਹ ਸਾਰਾ ਇਸ ਵਾਰ ਦਾ ਇਲੈਕਸ਼ਨ ਦਾ ਸਿਨੈਰੀਓ ਆ ਉਹ ਕਹਿੰਦੇ ਸਟਰੋਂਗ ਹੁੰਦਾ ਲੱਗ ਰਿਹਾ ਪੰਜਾਬ ਦੇ ਵਿੱਚ। ਤਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਆ ਤੇ ਸੈਂਟਰ ਦੇ ਵਿੱਚ ਜਿਹੜੀਆਂ ਬਾਕੀ ਅਦਰ ਸਟੇਟਸ ਨੇ ਉੱਥੇ ਬੀਜੇਪੀ ਦਾ ਜਿਹੜਾ ਰੁਝਾਨ ਆ ਉਹ ਫੇਰ ਨਜ਼ਰ ਆ ਰਿਹਾ ਹੈ ਕਿ ਬੀਜੇਪੀ ਜਿਹੜੀ ਆ ਉਹ ਗਵਰਨਮੈਂਟ ਬਣਾਉਂਦੀ, ਮਤਲਬ ਬੀਜੇਪੀ ਦਾ ਸੈਂਟਰ 'ਚ ਸਟਰੋਂਗ ਹੋਲਡ ਟੁੱਟਦਾ ਨਹੀਂ ਨਜ਼ਰ ਆ ਰਿਹਾ। ਤੇ ਬਰਾੜ ਸਾਹਿਬ ਦਾ ਕਹਿਣਾ ਕਿ ਪੰਜਾਬ ਇੰਡੀਆ ਦੇ ਵਿੱਚ ਜਿਹੜੀ ਰਾਈਟੈਸਟ ਜਿਹੜੀ ਹੈਗੀ ਆ ਮੂਵਮੈਂਟ ਹੈਗੀ ਆ ਉਹ ਸਟਰੋਂਗ ਹੋ ਰਹੀ ਆ, ਇਸ ਕਰਕੇ ਬੀਜੇਪੀ ਦਾ ਸਟਰੋਂਗ ਹੋਲਡ ਰਹਿਣਾ ਆ। ਤਾਂ ਤੁਸੀਂ ਕਿਵੇਂ ਦੇਖ ਰਹੇ ਹੋ ਜਿਹੜੀ ਗਲੋਬਲ ਪੋਲਿਟਿਕਸ ਚੱਲ ਰਹੀ ਆ ਇਸ ਟਾਈਮ, ਜਿਵੇਂ ਦੇ ਕਲੈਸ਼ਿਸ ਵੀ ਵੱਧ ਰਹੇ ਨੇ ਤੇ ਇੰਡੀਆ ਦੇ ਵਿੱਚ ਜਿਵੇਂ ਬੀਜੇਪੀ ਫੇਰ ਦੁਬਾਰਾ ਉਵੇਂ ਸਟਰੋਂਗ ਰਹਿੰਦੀ ਨਜ਼ਰ ਆ ਰਹੀ ਆ, ਤਾਂ ਇਹਦਾ ਕੀ ਇਫੈਕਟ ਪੈ ਸਕਦਾ ਆ ਖਾਸ ਕਰਕੇ ਪੰਜਾਬ ਤੇ ਜਾਂ ਸਿੱਖਾਂ ਦੇ ਉੱਤੇ ਅਸੀਂ ਦੇਖਣਾ ਹੋਵੇ ਤਾਂ? ਡਾਇਸਪੋਰਾ ਸਿੱਖਾਂ ਦੀ ਵੀ ਗੱਲ ਕਰਨੀ, ਕਿਉਂਕਿ ਬੜੇ ਇਸ਼ੂਸ ਨੇ ਜਿਹੜੇ, ਚਾਹੇ ਉਹ ਬਲੈਕ ਲਿਸਟਡ ਸਿੱਖਸ ਦਾ ਹੋਵੇ, ਆਪਣੇ ਪੰਜਾਬ ਨਹੀਂ ਆ ਸਕਦੇ ਬਾਹਰ ਦੇ ਸਿੱਖ, ਜਿਵੇਂ ਦੀ ਪੋਲਿਟਿਕਸ ਬਣੀ ਆ, ਤਾਂ ਕੀ ਫਿਊਚਰ ਦਾ ਕੋਰਸ ਕਿਵੇਂ ਦਾ ਹੋ ਸਕਦਾ ਆ ਸਾਰੀ ਡਾਇਸਪੋਰਾ ਸਿੱਖ ਪੋਲਿਟਿਕਸ ਦਾ? ਜੀ ਦੇਖੋ ਸੁਖਵਿੰਦਰ ਸਿੰਘ ਜੀ, ਇਹ ਗੱਲ ਬਿਲਕੁਲ ਦਰੁਸਤ ਹੈਗੀ ਆ। ਜਦੋਂ ਅਸੀਂ ਇਸ ਸਾਰੇ ਪਾਰਟ ਨੂੰ ਦੇਖ ਰਹੇ ਹਾਂ, ਮਤਲਬ ਬੀਜੇਪੀ ਸਟਰੋਂਗ ਹੋ ਕੇ ਸਾਹਮਣੇ ਆਈ ਹੈ ਤੇ ਇਹੀ ਟ੍ਰੈਂਡ ਅਗਲੀਆਂ, ਜਿਵੇਂ ਆਮ ਤੌਰ ਤੇ ਕਿਹਾ ਜਾਂਦਾ, ਹਾਲਾਂਕਿ ਇਹਨੂੰ ਮਤਲਬ ਤੁਸੀਂ ਫੈਕਚੁਅਲ ਬੇਸਿਸ ਦੇ ਉੱਤੇ ਨਹੀਂ ਕਹਿ ਸਕਦੇ, ਪਰ ਵੱਡੇ ਲੈਵਲ ਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਵੀ ਜੇ ਹੁਣ ਯੂਪੀ ਦੀਆਂ ਚੋਣਾਂ ਜਿਹਨੇ ਜਿੱਤ ਲਈਆਂ, ਆਉਣ ਵਾਲੀਆਂ ਜਿਹੜੀਆਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੋਣਗੀਆਂ ਉਹੀ ਪਾਰਟੀ ਜਿਹੜੀ ਆ ਉਹ ਕੇਂਦਰ ਦੇ ਵਿੱਚ ਵੀ ਆਵੇਗੀ। ਸੋ ਜੇ ਇਹ ਟ੍ਰੈਂਡ ਅੱਗੇ ਵੱਧਦੇ ਆ ਜਿਸ ਹਿਸਾਬ ਨਾਲ ਇਹ ਚੱਲ ਰਹੇ ਆ, ਸੋ ਬੀਜੇਪੀ ਨੂੰ ਹੀ ਦੇਖਿਆ ਜਾ ਸਕਦਾ ਹੈ ਕਿ ਉਹ ਸਟਰੋਂਗ ਹੋਲਡ ਜਿਹੜਾ ਉਹਨਾਂ ਦਾ ਹੈ ਉਹ ਬਰਕਰਾਰ ਰਹੇਗਾ। ਤੇ ਫਿਰ ਬਿਲਕੁਲ ਜਿਹੜਾ ਬਰਾੜ ਸਾਹਿਬ ਦਾ ਓਪੀਨੀਅਨ ਹੈ ਕਿ ਜਿਹੜੀ ਹਿੰਦੂਤਵਾਦੀ ਪੋਲਿਟਿਕਸ ਹੈਗੀ ਹੈ, ਹਾਰਡ ਹਿੰਦੂਤਵਾਦੀ ਪੋਲਿਟਿਕਸ ਹੈ, ਉਹ ਉਹਨਾਂ ਨੇ ਜਿਹੜੀ ਬਾਖੂਬੀ ਪਲੇ ਕੀਤੀ ਹੈ, ਉਹਦੇ ਤੇ ਸਾਰਾ ਆਪਣਾ ਜਿਹੜਾ ਵੇਟ ਹੈ ਉਹਨਾਂ ਨੇ ਸੁੱਟਿਆ ਤੇ ਉਹ ਉਹਨਾਂ ਨੂੰ ਫਲ ਦੇ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਊਗੀ। ਸੋ ਇਸ ਗੱਲ ਤੋਂ ਇਨਕਾਰ ਇਸ ਵਕਤ ਨਹੀਂ ਕੀਤਾ ਜਾ ਸਕਦਾ ਜੇ ਇਹ ਸਾਰੀ ਗੱਲ ਇਸੇ ਹਿਸਾਬ ਨਾਲ ਭੁਗਤਦੀ ਹੈ ਕਿ ਭਾਰਤ ਜਿਹੜਾ ਆ ਉਹ ਹਿੰਦੂ ਨੇਸ਼ਨ ਬਣਨ ਦੇ ਵੱਲ ਨੂੰ ਵੱਧ ਰਿਹਾ, ਜਿਹੜਾ ਕਿ ਬੀਜੇਪੀ ਦਾ RSS ਦਾ ਡ੍ਰੀਮ ਹੈ। ਸੋ ਇਸ ਹਿਸਾਬ ਦੇ ਨਾਲ ਜਦੋਂ ਅਸੀਂ ਪੰਜਾਬ ਨੂੰ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਹੁਣ ਉਸ ਥਾਟ ਨੂੰ ਰਿਜੈਕਟ ਕਰਨ ਦੀ ਲਾਈਨ ਪਹਿਲੇ ਦਿਨ ਤੋਂ ਦੇਖੀ ਗਈ ਹੈ, 2014 ਤੋਂ ਜਦੋਂ ਤੋਂ ਜਿਹੜੀ ਮੋਦੀ ਗਵਰਨਮੈਂਟ ਹੈ ਉਹ ਹੋਂਦ ਦੇ ਵਿੱਚ ਆਈ ਹੈ ਸੈਂਟਰ ਦੇ ਵਿੱਚ। ਤੇ ਉਹ ਜਿਹੜਾ ਇੱਕ ਸੈਂਟੀਮੈਂਟ ਹੈ ਉਹ ਕਿਸ ਪਾਸੇ ਭੁਗਤਦਾ, ਇਹ ਇੱਕ ਵੱਖਰਾ ਵਿਸ਼ਾ ਆ। ਜਿਹੜੀਆਂ ਪੰਥਕ ਧਿਰਾਂ ਨੇ ਜਾਂ ਪੰਥਕ ਨਜ਼ਰੀਏ ਤੋਂ ਅਸੀਂ ਦੇਖਦੇ ਹਾਂ, ਸਾਨੂੰ ਹਮੇਸ਼ਾ ਇਹ ਗੱਲ ਲੱਗਦੀ ਹੈ, ਜਿਵੇਂ ਘੁਮਾਣ ਸਾਹਿਬ ਦਾ ਥਾਟ ਸੀ, ਉਹ ਵੀ ਗੱਲ ਕਰਦੇ ਕਹਿ ਰਹੇ ਸੀ ਕਿ ਸਿਸਟਮ ਦੇ ਵਿੱਚੋਂ ਅਸੀਂ ਕੁਝ ਵੀ ਨਹੀਂ ਐਕਸਪੈਕਟ ਕਰ ਸਕਦੇ ਕਿ ਪੰਥ ਦੇ ਹਿੱਤ ਦੇ ਵਿੱਚ ਕੋਈ ਵੀ ਗੱਲ ਜਾਵੇ। ਪਰ ਕਿਤੇ ਨਾ ਕਿਤੇ ਫਿਰ ਵੀ ਇੱਕ ਉਹ ਹੁੰਦੀ ਹੈ ਕਿ ਜਿਹੜੀ
ਅੱਜ ਦੀ ਜਿਹੜੀ ਸਿਚੁਏਸ਼ਨ ਹੈ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਪੰਥ ਦੇ ਹਵਾਲੇ ਨਾਲ ਕੋਈ ਜਿਹੜੀ ਬੈਟਰਮੈਂਟ ਦੀ ਸਿਚੁਏਸ਼ਨ ਹੈ ਉਹਦੇ ਵਿੱਚੋਂ ਨਿਕਲੇ। ਸੋ ਉਹ ਜਿਹੜਾ ਸਾਰਾ ਝੁਕਾਅ ਆ ਇਸ ਵਕਤ ਦੇ ਜਿਹੜੇ ਟ੍ਰੈਂਡ ਨੇ ਉਹ ਦੱਸ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਵੱਲ ਨੂੰ ਝੁਕਦਾ ਨਜ਼ਰ ਆ ਰਿਹਾ ਹੈ। ਪੰਜਾਬ ਦਾ ਜਿਹੜਾ ਸਾਰਾ ਸੈਂਟੀਮੈਂਟ ਹੈ ਉਹ ਉਧਰ ਨੂੰ ਗਿਆ ਹੈ। ਹਾਂਜੀ ਸੋ ਉਸ ਪਾਰਟ ਨੂੰ ਮੁੱਖ ਰੱਖਦਿਆਂ ਹੋਇਆਂ ਜੇ ਅਸੀਂ ਇਹਨੂੰ ਗਲੋਬਲ ਲੈਵਲ ਦੇ ਉੱਤੇ ਵੀ ਦੇਖਣ, ਜਿਹੜਾ ਤੁਹਾਡਾ ਸਵਾਲ ਦਾ ਦੂਜਾ ਹਿੱਸਾ ਸੀ ਵੀ ਉਹ ਕਿਵੇਂ ਚੇਂਜ ਹੋ ਸਕਦੀ ਆ ਗਲੋਬਲ ਲੈਵਲ ਦੇ ਉੱਤੇ, ਬਰਾੜ ਸਾਹਿਬ ਵੀ ਇਹਦੇ 'ਚ ਐਡ ਕਰ ਸਕਦੇ ਆ। ਜਿਹੜਾ ਯੂਕਰੇਨ ਦੇ ਵਿੱਚ ਇਸ ਵਕਤ ਸਾਰੀ ਸਿਚੁਏਸ਼ਨ ਬਣੀ ਹੋਈ ਹੈ ਉਹ ਇੱਕ ਅਹਿਮ ਰੋਲ ਅਦਾ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਸਮਝਦਾ ਜਿਹੜੀ ਵਰਲਡ ਪੋਲਿਟਿਕਸ ਹੈਗੀ ਆ, ਹੁਣ ਪਹਿਲਾਂ ਜਿਹੜਾ ਫੋਕਸ ਸੀ ਉਹ ਜਦੋਂ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਦੇ ਹਾਂ ਉਹ ਆਪਣਾ ਇੱਧਰਲਾ ਖਿੱਤਾ ਸੀਗਾ, ਤੇ ਹੁਣ ਜਿਹੜਾ ਹੋਣਾ ਉਹ ਸਾਊਥ ਏਸ਼ੀਆ ਦਾ ਖਿੱਤਾ ਫੋਕਸ ਦੇ ਵਿੱਚ ਹੋਣਾ। ਚਾਈਨਾ ਸੈਂਟਰਿਕ ਜਿਹੜੀਆਂ ਪਾਲਿਸੀਜ਼ ਹੋਣਗੀਆਂ, ਰਸ਼ੀਆ ਨੂੰ ਮੁੱਖ ਰੱਖਦਿਆਂ ਹੋਇਆਂ ਅਮਰੀਕਾ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਉਸ ਹਿਸਾਬ ਨਾਲ ਬਣਨਗੀਆਂ। ਤੇ ਉਹਦੇ ਵਿੱਚ ਅਸੀਂ ਇੱਕ ਅਹਿਮ ਜਿਓਗ੍ਰਾਫੀਕਲ ਲੋਕੇਸ਼ਨ ਦੇ ਵਿੱਚ ਬੈਠੇ ਹਾਂ ਜਿੱਥੇ ਇੱਕ ਪਾਸੇ ਸਾਨੂੰ ਚਾਈਨਾ ਲੱਗਦਾ, ਇੱਕ ਪਾਸੇ ਸਾਨੂੰ ਪਾਕਿਸਤਾਨ ਲੱਗਦਾ, ਤੇ ਦੂਜੇ ਪਾਸੇ ਅਸੀਂ ਇੰਡੀਆ ਦੇ ਵਿੱਚ ਬਾਰਡਰ ਦੇ ਉੱਤੇ ਬੈਠੇ ਹਾਂ। ਸੋ ਇੱਥੇ ਡਾਇਸਪੋਰਾ ਦੇ ਲਈ ਇੱਕ ਅਹਿਮ ਥਾਂ ਬਣ ਜਾਂਦੀ ਹੈ, ਇੱਕ ਅਹਿਮ ਰੋਲ ਦੀ, ਕਿ ਸਾਡਾ ਕੋਈ ਸਟਰਕਚਰ ਉਸ ਕਿਸਮ ਦਾ ਡਿਵੈਲਪ ਹੋਵੇ, ਬਣੇ, ਜਿਹਦੇ ਨਾਲ ਅਸੀਂ ਵਰਲਡ ਲੈਵਲ ਦੇ ਉੱਤੇ ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਘੱਟੋ ਘੱਟ ਜੇ ਇੱਕ ਧਿਰ ਬਣ ਕੇ ਨਹੀਂ ਉੱਭਰ ਸਕਦੇ, ਘੱਟੋ ਘੱਟ ਆਪਣਾ ਜਿਹੜਾ ਨੈਰੇਟਿਵ ਹੈ ਉਹ ਅਸੀਂ ਪੇਸ਼ ਕਰ ਸਕੀਏ। ਜਿਹੜਾ ਕਿ ਜਿਹੜੀਆਂ ਘਟਨਾਵਾਂ ਨੇ ਉਹ ਜਦੋਂ ਕੋਵਿਡ ਦੇ ਦੌਰਾਨ ਲੰਗਰ ਦੀ ਗੱਲ ਹੋਵੇ, ਜਿਹੜੀ ਸਾਡੀ ਇੱਕ ਸੇਵਾ ਭਾਵਨਾ ਦੇ ਵਿੱਚੋਂ, ਸਾਡੀ ਟ੍ਰੈਡੀਸ਼ਨ ਦੇ ਵਿੱਚੋਂ ਗੱਲ ਨਿਕਲਦੀ ਹੈ, ਜਾਂ ਅਸੀਂ ਅਦਰਵਾਈਜ਼ ਦੇਖਦੇ ਹਾਂ ਕੈਨੇਡਾ ਦੇ ਵਿੱਚ ਜਦੋਂ ਉਭਾਰ ਹੁੰਦਾ ਆ। ਸੋ ਸਿੱਖਾਂ ਦੀ ਜਿਹੜੀ ਪਛਾਣ ਹੈ ਉਹ ਇੰਟਰਨੈਸ਼ਨਲ ਰੈਕਗਨੀਸ਼ਨ ਦੇ ਤੌਰ ਤੇ ਅੱਜ ਦੇਖੀ ਜਾ ਸਕਦੀ ਹੈ, ਪਰ ਇਸ ਨੂੰ ਅੱਗੇ ਵਧਾਉਣ ਦੀ ਲੋੜ ਹੈ ਤਾਂ ਕਿ ਜੇ ਅਸੀਂ ਆਪਣੇ ਇੰਟਰਸਟ ਨੂੰ ਸੇਫਗਾਰਡ ਕਰਨਾ। ਪੰਜਾਬ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਤੇ ਜੇ ਆਮ ਆਦਮੀ ਪਾਰਟੀ ਦਾ ਕਿਵੇਂ ਦਾ ਰੁਝਾਨ ਹੁੰਦਾ ਹੈ, ਉਹ ਸਟੇਟ ਦੀ ਪਾਲਿਸੀ ਕਿਸ ਲੈਵਲ ਤੱਕ ਜਾ ਕੇ ਟੋ ਕਰਦੇ ਆ, ਜੋ RSS ਤੇ BJP ਦੀ ਲਾਈਨ ਹੈ ਉਹਨਾਂ ਦੀ ਹੀ B ਟੀਮ ਬਣ ਕੇ ਉੱਭਰਦੇ ਆ, ਜਾਂ ਕਿਵੇਂ ਦਾ ਉਹਨਾਂ ਦਾ ਜਿਹੜਾ ਪਾਰਟ ਹੈ ਉਹ ਰਹੂਗਾ। ਉਸ ਨੂੰ ਮੁੱਖ ਰੱਖਦਿਆਂ ਹੋਇਆਂ ਡਾਇਸਪੋਰਾ ਦਾ ਅਹਿਮ ਰੋਲ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਸੁਖਵਿੰਦਰ ਸਿੰਘ ਜੀ। ਜੀ, ਉਹ ਲੱਗਦਾ ਉਹਨਾਂ ਦਾ ਕਨੈਕਸ਼ਨ ਜਾਂ ਕੁਝ ਪ੍ਰੋਬਲਮ ਆਈ ਹੈ। ਸੋ ਜਿਹੜੀ ਵੀਰ ਅਮਰਵੀਰ ਸਿੰਘ ਜੀ ਤੁਸੀਂ ਗੱਲ ਕੀਤੀ ਹੈ ਨਾ, ਜਦੋਂ ਜੀ ਕੁਮਾਰ ਸਾਹਿਬ, ਮੈਨੂੰ ਉਹਦੇ ਵਿੱਚ ਜਦੋਂ ਆਪਾਂ ਜਿਹੜੇ ਯੂਕਰੇਨ ਤੇ ਰਸ਼ੀਆ ਦੇ ਹਾਲਾਤ ਬਾਰੇ ਤੁਸੀਂ ਗੱਲ ਕੀਤੀ, ਮੈਨੂੰ ਨਾਲ ਦੀ ਨਾਲ ਚੇਤੇ ਆ ਗਿਆ ਵੀ ਜਦੋਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦਾ ਹੁਣ ਪਿਛਲੇ 6 ਮਹੀਨੇ ਪਹਿਲਾਂ ਉਭਾਰ ਹੋ ਰਿਹਾ ਸੀ ਨਾ, ਉਦੋਂ ਵੀ ਸਾਡੀ ਕੌਮ ਦੇ ਬਹੁਤ ਵਧੀਆ ਜਿਹੜੇ ਸਾਡੇ ਹਿੱਸੇ ਨੇ ਉਹਨਾਂ ਨੇ ਇਹ ਗੱਲਾਂ ਕੀਤੀਆਂ ਕਿ ਦੇਖੋ ਅਫਗਾਨਿਸਤਾਨ ਦੇ ਵਿੱਚ ਚੇਂਜ ਆਈ, ਹੋਰ ਕਈ ਮੁਲਕਾਂ ਦੇ ਵਿੱਚ ਜਿੱਥੇ ਜਿੱਥੇ ਹੁਣੇ ਬਦਲਾਅ ਆਇਆ ਵਾ ਉਹਨਾਂ ਦੀ ਗੱਲ ਹੋਈ। ਤੇ ਇਹ ਜਿਹੜਾ ਰਸ਼ੀਆ ਤੇ ਯੂਕਰੇਨ ਦਾ ਮਸਲਾ, ਚਾਈਨਾ ਦਾ, ਪਾਕਿਸਤਾਨ ਦਾ ਆਪਸੀ ਅਲਾਇੰਸ, ਇਹ ਸਾਰੀਆਂ ਗੱਲਾਂ ਦੇ ਉੱਤੇ ਉਦੋਂ ਚਰਚਾ ਇੱਕ ਵਾਰੀ ਛਿੜੀ ਸੀ, ਹੁਣ ਫਿਰ ਛਿੜੀ ਹੋਈ। ਔਰ ਮੈਂ ਇਹ ਸਮਝਦਾ ਹੈਗਾ ਕਿ ਜਦੋਂ 18ਵੀਂ ਸਦੀ ਵਿੱਚ ਇਸ ਸਾਰੇ ਪੰਜਾਬ ਵਾਲੇ ਇਸ ਖਿੱਤੇ ਦੇ ਵਿੱਚ ਜਿੱਥੇ ਸਾਡਾ ਸਿੱਖ ਹੋਮਲੈਂਡ ਆ, ਇੱਥੇ ਵਸਦੇ ਹੋਏ ਸਾਡੇ ਪੁਰਖਿਆਂ ਨੇ ਇਹੋ ਜਿਹੇ ਆਪਦੇ ਆਪ ਨੂੰ ਥਾਂ ਤੇ ਰੱਖਿਆ ਹੋਇਆ ਸੀ। ਉਹਨਾਂ ਦੀ ਸਥਿਤੀ ਇਸ ਤਰ੍ਹਾਂ ਦੀ ਸੀ ਕਿ ਚਾਹੇ ਦਿੱਲੀ ਵੱਲੋਂ, ਚਾਹੇ ਚਾਈਨਾ ਵੱਲੋਂ, ਤੇ ਚਾਹੇ ਜਿਹੜਾ ਅਫਗਾਨਿਸਤਾਨ ਵਾਲੇ ਪਾਸਿਓਂ ਕੋਈ ਗੜਬੜ ਹੁੰਦੀ ਸੀ, ਤਾਂ ਇਹ ਰੈਲੇਵੈਂਟ ਕਰਦੇ ਸੀ ਸਿੱਖ, ਕਿ ਸਿੱਖ ਕੀ ਰਿਐਕਟ ਕਰਨਗੇ, ਸਿੱਖ ਏਦਾਂ ਹੋਊ। ਮਤਲਬ ਸਿੱਖਾਂ ਦੀ ਜਿਹੜੀ ਕਦਰ ਆ ਜਾਂ ਸਿੱਖਾਂ ਦੀ ਵੈਲਿਊ ਆ, ਸਿੱਖਾਂ ਦੀ ਹੈਸੀਅਤ ਆ, ਉਹ ਬਰਕਰਾਰ ਰਹਿੰਦੀ ਸੀ ਤੇ ਬੁਲੰਦ ਹੁੰਦੀ ਜਾਂਦੀ ਸੀ ਜਿੰਨੇ ਜ਼ਿਆਦਾ ਉਹਨਾਂ ਦੇ ਖਿਲਾਫ ਮਾਹੌਲ ਸੀ। ਤੇ ਅੱਜ ਜਿਹੜਾ ਹੈਗਾ ਬਹੁਤੀ ਵਾਰ ਨਾ ਅਸੀਂ ਮਥਾਜਗੀ ਜੀ ਵਾਲੇ ਪਾਸੇ ਨੂੰ ਮਤਲਬ ਸੋਚਣ ਲਾ ਦਿੱਤੇ ਗਏ ਆ, ਤੇ ਔਰ ਸਾਡੇ ਇਹ ਹਾਲਾਤ ਹੈਗੇ ਨੇ। ਔਰ ਸਾਨੂੰ ਇਹ ਜਿਹੜੀ ਗੱਲ ਤੁਸੀਂ ਆਖੀ ਆ, ਕੋਈ ਸਿਸਟਮ ਖੜਾ ਹੋਣਾ ਚਾਹੀਦਾ ਜਿਹੜਾ ਸਾਰੀ ਚੀਜ਼ ਨੂੰ ਰੀਪ੍ਰੈਜ਼ੈਂਟ ਕਰਦਾ ਹੋਵੇ, ਸਿੱਖ ਸਟਰਗਲ ਨੂੰ, ਸਿੱਖ ਸਾਰੀ ਗੱਲ ਨੂੰ, ਉਹਦੀ ਘਾਟ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਪੁਰਖਿਆਂ ਨੇ ਸਾਤੋਂ, ਅੱਜ ਅਸੀਂ ਪੜ੍ਹੇ ਲਿਖੇ ਆ ਸਾਰੇ, ਉਦੋਂ ਉਹ ਇੰਨੇ ਜ਼ਿਆਦਾ ਸਕੂਲਾਂ ਕਾਲਜਾਂ 'ਚ ਵੀ ਨਹੀਂ ਗਏ ਸੀ, ਨਾ ਉਹ ਇਹ ਸਿਸਟਮ ਸੀ। ਉਹ ਘੋੜਿਆਂ ਦੀਆਂ ਕਾਠੀਆਂ ਤੇ ਰਹੇ, ਉਹਨਾਂ ਦੇ ਕੋਲੇ ਅੱਖਰ ਗਿਆਨ ਘੱਟ ਹੋ ਸਕਦਾ, ਪਰ ਉਹਨਾਂ ਨੇ ਕਮਾਲ ਕਰਤੀ, ਆਪਦੀ ਕੌਮ ਦੇ ਹਿੱਤ ਜਿਵੇਂ ਸਿਕਿਉਰ ਕੀਤੇ ਆ ਨਾ, ਨਜ਼ਾਰੇ ਲਿਆਤੇ, ਔਰ ਸਾਨੂੰ ਰਾਜ ਭਾਗ ਬਖਸ਼ਦੇ, 6 ਰਿਆਸਤਾਂ ਕਾਇਮ ਕਰਕੇ ਗਏ। ਉਹ ਇਤਿਹਾਸ ਦਾ ਹਿੱਸਾ ਵੀ ਅਸੀਂ ਗਵਾਈਆਂ ਕਿਵੇਂ, ਪਰ ਕਾਇਮ ਤਾਂ ਉਹਨਾਂ ਨੇ ਕੀਤੀਆਂ ਨਾ।
ਜਿਨ੍ਹਾਂ ਨੂੰ ਆਲੇ ਜੀ ਦੁਆਲੇ ਕਿੱਡੇ ਕਿੱਡੇ ਥ੍ਰੈਟ ਸੀ। ਤੇ ਉਦੋਂ ਗਨ ਦੀ ਜਾਂ ਸਰੀਰਕ ਬਲ ਦੀ ਲੜਾਈ ਸੀਗੀ, ਇੱਕ ਤਲਵਾਰ ਦੀ ਲੜਾਈ ਸੀਗੀ। ਅੱਜ ਕਿਹਾ ਜਾਂਦਾ ਕਿ ਵਿਚਾਰ ਦੀ ਲੜਾਈ ਆ ਜੀ, ਨੈਰੇਟਿਵ ਸਿਰਜਣ ਦੀ ਲੜਾਈ ਆ। ਉਹਦੇ ਵਿੱਚ ਸਾਡੀ ਕੌਮ ਦਾ ਬਹੁਤ ਚੰਗਾ ਰੋਲ ਹੈਗਾ, ਜਿੱਥੇ ਜਿੱਥੇ ਹੈਗਾ ਉਹ ਤਾਂ ਹੈਗਾ, ਉਹਨੂੰ ਆਪਾਂ ਉਹ ਤੇ ਖੁਸ਼ੀ ਵੀ ਆ, ਤਸੱਲੀ ਵੀ ਆ, ਪਰ ਸਾਨੂੰ ਹੋਰ ਵਧਾਉਣਾ ਪਊਗਾ। ਸਾਨੂੰ ਕੁਝ ਨਵੇਂ ਫੈਸਲੇ, ਜਿਵੇਂ ਤੁਸੀਂ ਉਹ ਗੱਲ ਕੀਤੀ, ਮੈਨੂੰ ਬੜੀ ਵਧੀਆ ਲੱਗੀ ਆ ਗੱਲ, ਕਿ ਸਾਨੂੰ ਆਪ ਪਲੇਟਫਾਰਮ ਸਿਰਜਣੇ ਪੈਣਗੇ ਆਲ ਓਵਰ ਦੀ ਵਰਲਡ, ਸਾਰੇ ਸੰਸਾਰ ਵਿੱਚ। ਇਸ ਵੇਲੇ ਮੈਂ ਤਾਂ ਕਲੀਅਰ ਜਿਹਾ ਬੰਦਾ, ਸਪਸ਼ਟ ਜਿਹਾ, ਮੈਂ ਤਾਂ ਠੋਕ ਵਜਾ ਕੇ ਕਹਿਣਾ ਕਿ ਹਰ ਮੁਲਕ ਦੇ ਵਿੱਚ ਸਿੱਖੀ ਨੂੰ ਢਾਹ ਲਾਉਣ ਲਈ, ਸਿੱਖਾਂ ਦੇ ਬੱਚਿਆਂ ਨੂੰ ਸਿੱਖੀ ਤੋਂ ਪਰਾਂ ਕਰਨ ਲਈ, ਮਤਲਬ ਖਾਲਿਸਤਾਨ ਦੀ ਤਾਂ ਗੱਲ ਬੜੀ ਦੂਰ ਆ ਵੀ ਖਾਲਿਸਤਾਨੀ ਨਾ ਬਣਨ ਇਹਨਾਂ ਨੂੰ, ਪਰ ਉਹਨਾਂ ਨੂੰ ਸਿੱਖੀ ਤੋਂ ਵੀ ਦੂਰ ਕਰਨ ਲਈ ਅਰਬਾਂ ਖਰਬਾਂ ਰੁਪਈਏ ਖਰਚ ਕੇ ਸਰਕਾਰ ਨੇ ਸਿਸਟਮ ਖੜੇ ਕੀਤੇ ਹੋਏ ਨੇ। ਹਰ ਮੁਲਕ 'ਚ ਖੜੇ ਕੀਤੇ ਨੇ, ਆਪਦੇ ਪਲੇਟਫਾਰਮ, ਆਪਦੇ ਬੰਦੇ ਬਣਾਏ ਨੇ। ਉਹ ਇਹ ਨਹੀਂ ਵੀ ਇਕੱਲੇ ਸਾਡੇ ਪੰਜਾਬ 'ਚ ਜਾਂ ਭਾਰਤ 'ਚ, ਕੈਨੇਡਾ, ਅਮਰੀਕਾ, ਹਰ ਥਾਂ ਦੇ ਉੱਤੇ ਆ। ਪਿੱਛੇ ਜੇ ਇੱਕ ਜਦੋਂ ਸੜਕਨਾਮੇ ਵਾਲੇ ਬਲਦੇਵ ਨੂੰ ਇੱਕ ਗਲਤ ਕਿਤਾਬ ਦੇ ਲਈ ਕੈਨੇਡਾ ਦੇ ਵਿੱਚ ਸੱਦ ਕੇ ਪਤਾ ਨਹੀਂ ਕਿੰਨੇ ਹਜ਼ਾਰ ਡਾਲਰ, $25,000 ਸੀ ਸ਼ਾਇਦ, ਉਹਨੂੰ ਦਿੱਤੇ ਗਏ। ਉਦੋਂ ਮੈਂ ਸੋਚ ਰਿਹਾ ਸੀਗਾ ਕਿ ਜਦੋਂ ਸਾਡੇ ਜਿਹੜੇ ਜੀ ਸਿੱਖ ਭਾਵਨਾਵਾਂ ਵਾਲੀਆਂ ਕਿਤਾਬਾਂ ਲਿਖੀਆਂ ਜਾਂਦੀਆਂ ਨੇ, ਉਹਨਾਂ ਨੂੰ ਪੰਜਾਬ ਵਿੱਚ ਵੀ ਨਹੀਂ ਕੋਈ 10 ਰੁਪਏ ਦੇ ਕੇ ਰਾਜੀ, ਇਹਨੂੰ ਕੈਨੇਡਾ ਸੱਦ ਕੇ ਬਲਦੇਵ ਸੜਕਨਾਮੇ ਨੂੰ, ਜਦੋਂ ਕਿ ਸਾਰੀ ਕੌਮ ਪਿੱਟ ਰਹੀ ਆ ਕਿ ਇਹ ਕੌਮ ਗਲਤ ਆ। ਮੈਂ ਉਦੋਂ ਇਹ ਸਮਝਿਆ ਕਿ ਵੀ ਉੱਥੇ ਇੱਕ ਸਰਕਾਰ ਦਾ ਸਿਸਟਮ ਖੜਾ ਕੀਤਾ ਹੋਣਾ ਵਾ, ਵੀ ਅਸੀਂ ਉੱਥੇ ਤੁਹਾਨੂੰ ਐਵੇਂ ਹੀ ਇੰਗਲੈਂਡ 'ਚ, ਹਰ ਮੁਲਕ 'ਚ ਇਦਾਂ ਇਹ ਚੱਲ ਰਿਹਾ। ਸਾਡੀ ਇਹ ਇਸ ਵੇਲੇ ਬਹੁਤ ਭਾਰੀ ਲੋੜ ਆ ਕਿ ਕੌਮ ਨੂੰ ਸਮਰਪਿਤ ਬੰਦੇ ਹਰ ਮੁਲਕ 'ਚ ਆਪਦੇ ਸਿਸਟਮ ਖੜੇ ਕਰਨ। ਜਿਵੇਂ ਜਦੋਂ ਆਹ ਜਿਹੜੀ ਆਪਾਂ ਵਰਲਡ ਸਿੱਖ ਆਰਗੇਨਾਈਜੇਸ਼ਨ ਬਣਾਈ, ਜਾਂ ਹੋਰ ਨਵੇਂ ਸਾਡੇ ਆਹ ਵਰਲਡ ਸਿੱਖ ਪਾਰਲੀਮੈਂਟ ਦੀ ਗੱਲ ਆਈ, ਇਹ ਚੀਜ਼ਾਂ ਜਦੋਂ ਚੱਲੀਆਂ ਸੀ ਨਾ, ਜੀ ਉਦੋਂ ਮੈਨੂੰ ਵੀ ਲੱਗਦਾ ਹੁੰਦਾ ਸੀਗਾ ਕਿ ਅਸੀਂ ਹੁਣ ਸਾਰੇ ਮੁਲਕਾਂ ਦੇ ਵਿੱਚ ਇਦਾਂ ਕੋਈ ਚੀਜ਼ ਬਣਾ ਪਾਵਾਂਗੇ। ਤੇ ਜੇ ਉਹ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਰੱਖਿਆ ਜਾਵੇ ਉਹ ਕੀ ਕਹਿੰਦੇ ਆ ਸੈਂਟਰ, ਉਹ ਬਿਲਕੁਲ ਗਲਤ ਗੱਲ ਹੋਊਗੀ। ਉਹਦਾ ਸੈਂਟਰ ਵੀ ਬਾਹਰ ਹੋਣਾ ਚਾਹੀਦਾ। ਉਹਦੀ ਜਿਹੜੀ ਲੀਡਿੰਗ ਪਰਸਨੈਲਿਟੀਜ਼ ਨੇਗੀਆਂ, ਉਹ ਆਲ ਓਵਰ ਦੀ ਵਰਲਡ ਭਾਵੇਂ ਕੰਮ ਕਰਨ। ਤੇ ਅੱਜ ਦੀ ਲੜਾਈ, ਕਿਉਂਕਿ 18ਵੀਂ ਸਦੀ ਵਰਗੀ ਲੜਾਈ ਨਹੀਂ ਹੈ, ਅੱਜ ਦੀ ਲੜਾਈ ਜੀ ਦੇ ਸਾਰੇ ਸਿਸਟਮ, ਸਾਰਾ ਕੁਝ ਵੱਖਰਾ ਵਾ। ਤੋ ਸਾਨੂੰ ਨਵੇਂ ਪਲੇਟਫਾਰਮ ਸਿਰਜਣ ਦੀ ਬਹੁਤ ਭਾਰੀ ਲੋੜ ਆ। ਜਦੋਂ ਰਸ਼ੀਆ ਦੇ ਵਿੱਚ ਗੱਲ ਹੁੰਦੀ ਆ, ਚਾਈਨਾ 'ਚ ਗੱਲ ਹੁੰਦੀ ਆ, ਔਰ ਮੈਂ ਤੁਹਾਨੂੰ ਦੱਸਣਾ ਚਾਹਾਂ ਵੀ ਇੱਕ ਵਾਰੀ ਸਿੱਖ ਨੌਜਵਾਨ ਜਦੋਂ ਤਾਲਿਬਾਨ ਵਾਲਾ ਮਸਲਾ ਬਣਿਆ ਸੀ ਨਾ, ਮੇਰੇ ਕੋਲ ਵੀਰ ਪਹੁੰਚੇ ਤੇ ਮਿਲ ਕੇ ਗੱਲ ਕਰਨੀ ਆ, ਕਹਿੰਦੇ ਉਹਨਾਂ ਨੇ ਬੜਾ ਯੰਗ ਮੁੰਡੇ, ਔਰ ਉਹ ਕਹਿ ਰਹੇ ਆ ਕਿ ਆਪਾਂ ਕਿਸੇ ਤਰੀਕੇ ਨਾਲ, ਜਿੱਥੇ ਜੱਦਾ ਦੇ ਵਿੱਚ, ਕੁਵੈਤ ਵਿੱਚ, ਜਿੱਥੇ ਗੱਲਬਾਤ ਸਾਰੀ ਚੱਲ ਰਹੀ ਸੀ ਇਸ ਤਾਲਿਬਾਨ ਵਾਲੇ ਮਸਲੇ ਮੌਕੇ, ਵੀ ਆਪਣਾ ਵਫਦ ਜਾਣਾ ਚਾਹੀਦਾ, ਤੇ ਅਮਰੀਕਾ, ਅਫਗਾਨਿਸਤਾਨ, ਇੰਡੀਆ ਦੇ ਪੈਰਲਲ ਸਾਡੀ ਵੀ ਗੱਲ ਹੋਣੀ ਚਾਹੀਦੀ ਆ ਕਿ ਅਸੀਂ ਏਦਾਂ ਸੋਚਦੇ ਆ ਅਫਗਾਨਿਸਤਾਨ ਦੇ ਮਸਲੇ ਬਾਰੇ। ਸਾਡੇ ਉੱਥੇ ਜਿਹੜੇ ਸਿੱਖ ਸਰੋਕਾਰ ਨੇ, ਸਾਡੇ ਉੱਥੇ ਇਤਿਹਾਸਕ ਸਾਡੀ ਵਿਰਾਸਤ ਪਈ ਆ, ਸਾਡੇ ਉੱਤੇ ਬੰਦੇ ਰਹਿੰਦੇ ਆ, ਵੀ ਸਾਡਾ ਸਿੱਖ ਨਜ਼ਰੀਏ ਤੋਂ ਉੱਥੇ ਜੀ ਕੋਈ ਹੋਣਾ ਚਾਹੀਦਾ, ਵੀ ਚਾਹੇ ਦੁਨੀਆ ਦੇ ਕਿਸੇ ਵੀ ਮੁਲਕ ਤੋਂ, ਅਮਰੀਕਾ, ਕੈਨੇਡਾ ਤੇ ਹੋਰਨਾਂ ਮੁਲਕਾਂ ਤੋਂ ਕੋਈ ਵਫਦ ਆ ਜਾਵੇ, ਇੱਥੋਂ ਆ ਜਾਵੇ, ਉਹ ਅਫਗਾਨਿਸਤਾਨ ਦੇ ਸਿੱਖ ਭਾਰਤ ਦੇ ਮੁਤਾਜ ਨਾ ਹੋਣ, ਉਸਦੇ ਜਾਂ ਸਿੱਖਾਂ ਦੇ ਮੁਤਾਜ ਹੋਣ, ਕਿ ਸਾਡੀ ਗੱਲ ਕਰਨ ਵਾਲੇ ਬੰਦੇ ਆ ਨੇ। ਮੈਨੂੰ ਬੜਾ ਵਧੀਆ ਲੱਗਾ ਕਿ ਕਿੰਨੀ ਚੰਗੀ ਸੋਚ ਰੱਖਣ ਵਾਲੇ ਸਾਡੇ 'ਚ ਬੰਦੇ ਜਿਹੜੇ ਆ ਰਹੇ ਨੇ। ਸੋ ਗੱਲ ਇਹ ਹੈ ਕਿ ਭਾਵੇਂ ਅਜੇ ਬਹੁਤ ਸਾਰੀਆਂ ਗੱਲਾਂ ਮੁੱਢਲੇ ਸਟੇਜ ਤੇ ਨੇ, ਪਰ ਸਾਡੀ ਕੌਮ ਦੇ ਵਿੱਚ ਅਗਲੀ ਜਿਹੜੀ ਪਨੀਰੀ ਆ, ਉਹਦੇ ਵਿੱਚ ਬਹੁਤ ਚੰਗੇ ਖਿਆਲਾਂ ਵਾਲੇ ਬੱਚੇ, ਚੰਗੇ ਖਿਆਲਾਂ ਵਾਲੇ ਨੌਜਵਾਨ, ਮੁੰਡੇ ਕੁੜੀਆਂ, ਔਰ ਕੁੜੀਆਂ ਵੀ ਬਹੁਤ ਐਕਟਿਵ ਨੇ। ਸੋਸ਼ਲ ਮੀਡੀਆ ਨੇ ਸਾਨੂੰ ਬਹੁਤ ਸਾਰੇ ਨੁਕਸਾਨ ਦਿੱਤੇ ਨੇ, ਪਰ ਇਹ ਸਾਨੂੰ ਫਾਇਦਾ ਦਿੱਤਾ ਕਿ ਸਾਰੇ ਸੰਸਾਰ ਵਿੱਚੋਂ ਪੰਥਕ ਮਾਈਂਡਸੈਟ ਵਾਲੇ ਬੱਚੇ ਬੱਚੀਆਂ ਨੂੰ ਉੱਭਰਨ ਲਈ ਮੌਕਾ, ਜਿਹੜਾ ਇੱਕ ਦੂਜੇ ਦੇ ਨੇੜੇ ਆਉਣ ਦਾ ਮੌਕਾ, ਇੱਕ ਦੂਜੇ ਨੂੰ ਸਮਝਣ ਦਾ ਮੌਕਾ ਜਿਹੜਾ ਦਿੱਤਾ। ਸੋ ਭਵਿੱਖ ਜਿਹੜਾ ਹੈ ਉਹਦੇ ਵਿੱਚ ਜ਼ੋਰ ਤਾਂ ਬਹੁਤ ਲੱਗੂਗਾ, ਕਿਉਂਕਿ ਗੁਲਾਮੀ ਇੰਨੀ ਸੌਖੀ, ਇਹਦੇ ਸੰਗਲ ਨਹੀਂ ਕੱਟੇ ਜਾ ਸਕਦੇ ਹੁੰਦੇ। ਤੇ ਜੇ ਇੰਨਾ ਸੌਖਾ ਹੋਵੇ ਕੰਮ, ਤੇ ਫਿਰ ਉਹਦਾ ਸਵਾਦ ਵੀ ਨਹੀਂ ਕੋਈ ਹੁੰਦਾ। ਲੜ ਕੇ ਅੜ ਕੇ ਚੀਜ਼ ਜਦੋਂ ਲੈਂਦੇ ਆ, ਉਹਦੀ ਫਿਰ ਕੀਮਤ ਦਾ ਪਤਾ ਲੱਗਦਾ। ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਸਿੱਖ ਰਾਜ ਕਿਵੇਂ ਗਿਆ ਪਹਿਲਾਂ ਪੜ੍ਹਿਆ ਕਰੋ, ਕਿਉਂਕਿ ਜਦੋਂ ਫਿਰ ਤੁਸੀਂ ਸਿੱਖ ਰਾਜ ਕਿਵੇਂ ਬਣਿਆ ਪੜੋਗੇ ਨਾ, ਫਿਰ ਤੁਹਾਨੂੰ ਅੱਖਾਂ, ਤੁਸੀਂ ਰੋਵੋਗੇ ਕਿ ਅਸੀਂ ਐਵੇਂ ਗਵਾਤਾ, ਅਸੀਂ ਕਿੰਨਾ ਸੌਖਾ ਗਵਾਤਾ ਰਾਜ। ਸੋ ਜਿਹੜੀ ਚੀਜ਼ ਇਸ ਵੇਲੇ ਸਾਡੇ ਭਾਈਚਾਰੇ ਦੇ ਵਿੱਚ ਵੱਧ ਫੁੱਲ ਰਹੀ ਆ, ਸਿੱਖ ਭਾਵਨਾਵਾਂ ਨਾਲ ਜੁੜੇ ਹੋਏ ਲੋਕ ਜਿਹੜੇ ਨੇ, ਉਹ ਦਿਨੋਂ ਦਿਨ ਇੱਕ ਦੂਜੇ ਦੇ ਨੇੜੇ ਆ ਰਹੇ ਨੇ। ਨਵੇਂ ਪਲੇਟਫਾਰਮ ਸਿਰਜਣੇ ਚਾਹੀਦੇ ਆ, ਤਾਂ ਕਿ ਜਿਹੜੇ ਸਾਡੇ ਵਾਈਟ ਕਾਲਰ ਮਤਲਬ ਪਰਸਨੈਲਿਟੀਜ਼ ਨੇ, ਜਿਹੜੇ ਸਾਡੇ ਮੁੰਡੇ ਕੁੜੀਆਂ ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਹਿਸਾਬ ਨਾਲ ਤਿਆਰ ਹੋਏ ਹੋਏ ਨੇ, ਉਹਨਾਂ ਦੀ ਯੋਗ ਵਰਤੋਂ ਕੀਤੀ ਜਾ ਸਕੇ, ਅਸੀਂ ਉਹਨਾਂ ਦੀ ਯੂਟੀਲਾਈਜੇਸ਼ਨ ਕਰ ਸਕੀਏ। ਅਸਲ ਵਿੱਚ ਸਾਡੇ ਬੰਦਿਆਂ ਦੀ ਇਹ ਪਿਛਲੇ ਸਮੇਂ ਦੇ ਵਿੱਚ ਇੱਕ ਸਮੱਸਿਆ ਰਹੀ ਆ ਕਿ ਸਾਡੇ ਕੋਲੇ ਹਰ ਬੰਦੇ ਲਈ ਕੋਈ ਸਪੇਸ ਹੋਣੀ ਚਾਹੀਦੀ ਹੈ। ਹਰ ਬੰਦਾ ਜਿਹੜਾ ਸਿੱਖੀ ਦੀ, ਪੰਥ ਦੀ, ਕੌਮ ਦੀ ਸੇਵਾ ਕਰਨੀ ਚਾਹੁੰਦਾ ਨਾ, ਸਾਡੇ ਕੋਲੇ ਉਹਦੇ ਲਈ ਕੋਈ ਨਾ ਕੋਈ ਅਸਾਈਨਮੈਂਟ, ਕੋਈ ਜੌਬ, ਕੋਈ ਥਾਂ ਹੋਣਾ ਚਾਹੀਦਾ ਕਿ ਇਹਦੀ ਵਰਤੋਂ ਇੱਥੇ ਹੋ ਸਕਦੀ ਹੈ। ਕੋਈ ਵੀ ਬੰਦਾ ਸਾਡੇ ਕੋਲੇ ਅਨਵੈਲਕਮ
ਨਾ ਹੋਵੇ ਕਿ ਅਸੀਂ ਤੈਨੂੰ ਨਹੀਂ, ਹਰ ਇੱਕ ਫਿਰ ਇਹ ਚੀਜ਼ ਦੇ ਨਾਲ ਸਾਨੂੰ ਅੱਜ ਦੇ ਹਿਸਾਬ ਦੇ ਨਾਲ, ਕਿਉਂਕਿ ਅੱਜ ਦੀਆਂ ਲੋੜਾਂ ਜਦੋਂ ਆਹ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਬਣੀ, ਸਾਡੇ ਦੀਪ ਸਿੱਧੂ ਤੋਂ ਬਾਅਦ ਵਿੱਚ ਭਰਾਵਾਂ ਨੇ ਜਿਹੜੀ ਬਣਾਈ ਹੈ, ਉਹ ਚ ਅਮਰਤਪਾਲ ਸਿੰਘ ਨਾਂ ਦੇ ਨੌਜਵਾਨ ਨੂੰ ਜੀ ਉਹਨਾਂ ਨੇ ਸੇਵਾ ਦਿੱਤੀ। ਤੇ ਉੱਥੇ ਚਰਚਾ ਸੁਭਾਵਿਕ ਚੱਲਣੀ ਹੁੰਦੀ ਆ, ਉਹ ਚੱਲੀ ਜੀ, ਉਹ ਬਾਹਰ ਬੈਠੇ ਆ ਜੀ, ਉਹ ਇੱਥੇ ਕਾਹਤੋਂ ਨਹੀਂ ਪੰਜਾਬ ਨਹੀਂ ਆਉਂਦੇ। ਤਾਂ ਬੜਾ ਮੈਂ ਉਹਦਾ ਇੱਕ ਮੁੰਡੇ ਦਾ ਮੈਂ ਜਵਾਬ ਪੜ੍ਹ ਰਿਹਾ ਸੀਗਾ ਕਿ ਜੇ ਜਿਹੜਾ ਲੈਨਨ ਆ ਉਹ ਆਪਦਾ ਥਾਟ ਦੇਣ ਲਈ ਆਪਦੀ ਮਦਰਲੈਂਡ ਤੋਂ, ਆਪਦੇ ਜਿੱਥੇ ਦਾ ਵਾਸੀ ਸੀ ਉੱਥੋਂ ਪਾਸੇ ਹੋ ਕੇ ਕਿਸੇ ਹੋਰ ਥਾਂ ਦੇ ਉੱਤੇ ਸਕਦਾ, ਜਾਂ ਦੁਨੀਆ ਭਰ ਦੇ ਵਿੱਚ ਜਦੋਂ ਵੀ ਕੋਈ ਬੰਦਾ ਕੰਮ ਕਰਦਾ ਆਪਦੀ ਕੌਮ ਲਈ, ਉਹ ਸਭ ਤੋਂ ਸੇਫ ਥਾਂ ਤੇ ਉੱਤੇ ਬੈਠਦਾ। ਤੇ ਜੇ ਅਮਰਤਪਾਲ ਸਿੰਘ ਨੂੰ ਸੇਫ ਥਾਂ ਤੇ ਰੱਖ ਕੇ, ਔਰ ਮੈਨੂੰ ਅਮਰਤਪਾਲ ਦੇ ਨਾਲ ਉਹ ਆਉਂਦੇ ਦੀ ਗੱਲ ਬੜੀ ਵਧੀਆ ਲੱਗੀ ਕਿ ਸਾਡੇ ਬੰਦਿਆਂ ਨੂੰ ਲੌਜਿਕ ਦੀ ਗੱਲਾਂ ਆਉਂਦੀਆਂ ਨੇ, ਤੇ ਉਹ ਹੁਣ ਅੱਜ ਦੇ ਹਿਸਾਬ ਨਾਲ ਜਿਹੜਾ ਹੈ ਉਹਨੂੰ ਗੱਲ ਨੂੰ ਕਹਿਣਾ ਸਿੱਖ ਰਹੇ ਨੇ, ਤੇ ਇਹ ਚੰਗੇ ਸਾਈਨ ਨੇ। ਤੇ ਜਿੱਥੇ ਜਿਹੜੇ ਇੱਥੇ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਨਵਾਂ ਯੂਥ ਆ ਜਿਹੜਾ, ਉਹਨੇ ਆਪਦੀ ਹਾਜ਼ਰੀ, ਆਪਦੀ ਪ੍ਰੈਜ਼ੈਂਸ, ਆਪਦਾ ਸਭ ਕੁਝ ਦਿਖਾ ਦਿੱਤਾ। ਉਹਨੂੰ ਅਸੀਂ ਵਰਤਣਾ ਕਿਵੇਂ ਆ, ਉਹਨੂੰ ਕੌਮ ਦੇ ਹੱਕ ਵਿੱਚ ਘੱਟ ਤੋਂ ਘੱਟ ਨੁਕਸਾਨ ਕਰਾ ਕੇ ਵੱਧ ਤੋਂ ਵੱਧ ਫਾਇਦੇ ਵਾਲੀ ਪੋਜੀਸ਼ਨ 'ਚ ਕਿਵੇਂ ਲੈ ਕੇ ਆਉਣਾ, ਇਹ ਸਾਡੀ ਲੋੜ ਆ। ਮੇਰੇ ਵੀਰਾ ਸੁਖਵਿੰਦਰ ਸਿੰਘ ਸਾਹਿਬ ਜੁੜ ਗਏ, ਆਪਾਂ ਉਹਨਾਂ ਨੂੰ ਦਿੰਦੇ ਆ ਮਾਈਕ ਅੱਗੇ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮੇਰੇ ਦਾੜੀ ਚਿੱਟੀ ਆ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ, ਚਿੱਟੀ ਹੋ ਰਹੀ ਆ। ਜਦੋਂ ਮੈਂ ਯੰਗ ਜਿਹਾ ਸੀ, ਨੌਜਵਾਨ ਜਿਹਾ ਸੀ, ਜਿਹੜੇ ਉਦੋਂ ਸਾਡੇ ਆਲੇ ਦੁਆਲੇ ਬੰਦੇ ਸੀ ਵੀਰ, ਜਿਨ੍ਹਾਂ ਨੇ ਸਾਨੂੰ ਮੱਤਾਂ ਦਿੱਤੀਆਂ, ਜਿਨ੍ਹਾਂ ਨੇ ਸਾਨੂੰ ਸਮਝਾਇਆ, ਉਦੋਂ ਮੈਨੂੰ ਲੱਗਦਾ ਹੁੰਦਾ ਸੀ ਕਿ ਛੇਤੀ ਕਾਹਲ ਦੇ ਨਾਲ ਕੁਝ ਬਣ ਜਾਵੇ। ਪਰ ਉਹ ਕਾਹਲ ਜਿਹੜੀ ਸੀ ਉਹ ਗਲਤ ਸੀ। ਧੀਰਜ ਅਤੇ ਠਰਮੇ ਨਾਲ ਅੱਜ ਅਸੀਂ ਚਾਰ ਗੱਲਾਂ ਕਰਨ ਜੋਗੇ ਹੋਏ ਆ। ਉਵੇਂ ਸਾਡੀ ਕੌਮ ਦੇ ਵਿੱਚ ਜਿਹੜੇ ਇਸ ਟਾਈਮ ਬੱਚੇ, ਇਸ ਟਾਈਮ ਜਿਨ੍ਹਾਂ ਦੀ ਉਮਰ 15 ਤੋਂ 30 ਦੇ ਵਿਚਾਲੇ ਆ ਨਾ, ਉਹ ਸਿੱਖ ਰਹੇ ਆ, ਗੱਲਾਂ ਨੂੰ ਸਮਝ ਰਹੇ ਆ। ਕਿਸੇ ਦੀ ਲਿਆਕਤ ਦਾ ਮਿਆਰ ਉੱਚਾ ਨੀਵਾਂ ਹੋ ਸਕਦਾ, ਪਰ ਸਾਹ ਆਊਗਾ। ਉਹ ਕੁਛ ਨਾ ਕੁਛ ਸਾਡੀ ਕੌਮ ਦਾ ਜਿਹੜਾ ਹੈਗਾ ਸਵਾਰਨ ਵਾਲੇ ਹਿੱਸੇ ਵਜੋਂ ਜਾਣੇ ਜਾਣਗੇ, ਉਹਨਾਂ ਨੂੰ ਪਲੇਟਫਾਰਮ ਮਿਲਣਗੇ, ਉਹਨਾਂ ਨੂੰ ਸਾਨੂੰ ਮੌਕਾ ਦੇਣਾ ਪਊਗਾ। ਆਪਾਂ ਅੱਜ ਹੀ ਪਹਿਲੇ ਪੜਾਅ ਦੇ ਉੱਤੇ ਹੀ ਉਹਨਾਂ ਨੂੰ ਤੰਗ ਕਰ ਦਿੰਦੇ ਆ, ਤੇ ਉਹਨਾਂ ਨੂੰ ਮੈਦਾਨ ਛੱਡ ਕੇ ਭੱਜਣ ਲਈ ਮਜਬੂਰ ਕਰ ਦਿੰਦੇ ਆ। ਨਿੱਕੀ ਮੋਟੀ ਗੱਲ ਦੇ ਲਈ ਉਹਨਾਂ ਨੂੰ ਮਤਲਬ ਪਾਸੇ ਕਰ ਦਿੰਦੇ ਆ। ਸੋ ਸਾਡੀ ਇਹ ਲੋੜ ਆ ਕਿ ਜਿਹੜਾ ਯੂਥ ਇਸ ਟਾਈਮ ਜਾਗ ਚੁੱਕਿਆ, ਸਾਰੇ ਸੰਸਾਰ ਵਿੱਚ ਖਿੰਡਿਆ ਹੋਇਆ, ਉਹਦੇ ਲਈ ਨਵੇਂ ਪਲੇਟਫਾਰਮ ਸਿਰਜੀਏ। ਉਹਦੇ ਲਈ ਜਦੋਂ ਵੀ ਕਿਤੇ ਮੌਕਾ ਮਿਲੇ, ਉਹਨਾਂ ਦਾ ਇੱਕ ਸੁਚੱਜੇ ਤਰੀਕੇ ਨਾਲ ਯੂਟੀਲਾਈਜੇਸ਼ਨ ਕੌਮ ਦੇ ਹੱਕਾਂ ਲਈ ਕਿਵੇਂ ਹੋ ਸਕਦਾ, ਇਹਦੇ ਬਾਰੇ ਵੀ ਸਾਨੂੰ ਧਿਆਨ ਦੇਣਾ ਪਊਗਾ। ਵੀਰ ਸੁਖਵਿੰਦਰ ਸਿੰਘ ਜੁੜ ਗਿਆ, ਉਹਨਾਂ ਨਾਲ ਅਗਲੀ ਗੱਲ ਉਹ ਕਰਦੇ ਜੀ। ਸੁਖਵਿੰਦਰ ਸਿੰਘ ਜੀ, ਇਹਦੇ ਤੇ ਗੱਲ ਵਾਪਸ ਆਈਏ ਪੰਜਾਬ ਦੀਆਂ ਜਿਹੜੀਆਂ ਇਲੈਕਸ਼ਨਸ ਦੇ ਉੱਤੇ, ਜਿਹਦੇ ਤੇ ਅਸੀਂ ਗੱਲ ਕਰ ਰਹੇ ਹਾਂ। ਸੋ ਜਿਹੜੇ ਇਸ ਵਕਤ ਦੇ ਲੇਟੈਸਟ ਟ੍ਰੈਂਡ ਹੈਗੇ ਆ, ਕੀ ਕਹਿ ਰਹੇ ਆ? ਤੁਹਾਡੀ ਆਵਾਜ਼ ਨਹੀਂ ਆ ਰਹੀ ਹੈਗੀ। ਹੈਲੋ ਜੀ, ਹਾਂਜੀ, ਹੁਣ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਹਾਂਜੀ, ਹੁਣ ਠੀਕ ਹੈ। ਹਾਂਜੀ ਹਾਂਜੀ, ਆ ਰਹੀ ਹੈ। ਠੀਕ ਹੈ ਜੀ। ਤੇ ਮੈਂ ਸਮਰਾਲਾ ਹਲਕੇ ਦੀ ਸੀਟ ਤੇ ਆਪਾਂ ਥੋੜਾ ਜਿਹਾ ਫੋਕਸ ਜੇ ਕਰੀਏ, ਤਾਂ ਸਮਰਾਲਾ ਹਲਕੇ ਦੀ ਸੀਟ ਦੇ ਟ੍ਰੈਂਡ ਇਹ ਦੱਸ ਰਹੇ ਨੇ ਕਿ ਬਲਬੀਰ ਸਿੰਘ ਰਾਜੇਵਾਲ, ਕਿਸਾਨਾਂ ਨੇ ਇੱਕ ਵੱਡੇ ਸੰਘਰਸ਼ ਦੇ ਵਿੱਚ ਜਿੱਤ ਹਾਸਲ ਕੀਤੀ, ਤੇ ਉਸ ਤੋਂ ਬਾਅਦ ਸੰਯੁਕਤ ਸਮਾਜ ਮੋਰਚਾ ਦੇ ਨਾਂ ਹੇਠ, ਬੈਨਰ ਹੇਠ ਬਲਬੀਰ ਸਿੰਘ ਰਾਜੇਵਾਲ ਵੱਲੋਂ ਜਿਹੜੀ ਇੱਕ ਪਾਰਟੀ ਬਣਾਈ ਗਈ ਸੀ, ਉਦੋਂ ਬੜੀਆਂ ਇਹ ਗੱਲਾਂ ਉੱਠੀਆਂ ਕਿ ਜਿਹੜਾ ਇਹ ਸੰਘਰਸ਼ ਜਿੱਤਿਆ ਗਿਆ ਆ, ਇਹ ਸਟਰਗਲ ਚੋਂ ਜਿੱਤਿਆ ਗਿਆ, ਤੁਸੀਂ ਇਲੈਕਸ਼ਨ ਵੱਲ ਨਾ ਆਓ। ਜਿਹੜੀ ਉਹ ਸਾਰੀ ਇੱਕ ਸਟਰਗਲਿੰਗ ਫੋਰਸ ਬਣੀ ਆ ਪੰਜਾਬ ਦੀ, ਉਹਨੂੰ ਇੱਧਰ ਨਾ ਤੁਰਿਆ ਜਾਵੇ। ਪਰ ਬਲਬੀਰ ਸਿੰਘ ਰਾਜੇਵਾਲ ਤੇ ਉਹਨਾਂ ਦੇ ਸਾਥੀਆਂ ਨੇ ਇਲੈਕਸ਼ਨ ਲੜਨ ਦਾ ਫੈਸਲਾ ਲਿਆ। ਉਹਦਾ ਹੁਣ ਨਤੀਜਾ ਜਿਹੜਾ ਆ ਉਹ ਸਾਡੇ ਸਾਹਮਣੇ ਆ ਕਿ ਬਲਬੀਰ ਸਿੰਘ ਰਾਜੇਵਾਲ ਇਸ ਸਮੇਂ ਬਹੁਤ ਪਿੱਛੇ ਚੱਲ ਰਹੇ ਨੇ। ਸਮਰਾਲਾ ਹਲਕੇ 'ਚ 953 ਵੋਟਾਂ ਉਹਨਾਂ ਦੀਆਂ ਸ਼ੋਅ, ਜਿਹੜਾ ਰਿਕਾਰਡਡ ਡਾਟਾ ਆ ਉਹ ਸਾਨੂੰ ਦੱਸ ਰਿਹਾ। ਤੇ ਇਹ ਦੱਸਦੇ ਆ ਕਿ ਵਰਿੰਦਰ ਸਿੰਘ ਸੇਖੋਂ, ਜਿਹੜਾ ਇੱਕ ਨੌਜਵਾਨ ਚਿਹਰਾ, ਇੱਕ ਨਵਾਂ ਚਿਹਰਾ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਵੱਲੋਂ ਉੱਥੇ ਕੰਟੈਸਟ ਕਰ ਰਿਹਾ ਸੀ, ਉਹ ਉਹਨਾਂ ਤੋਂ ਅੱਗੇ ਚੱਲ ਰਹੇ ਨੇ। ਵਰਿੰਦਰ ਸਿੰਘ ਸੇਖੋਂ ਬਲਬੀਰ ਸਿੰਘ ਰਾਜੇਵਾਲ ਤੋਂ ਅੱਗੇ ਚੱਲ ਰਹੇ ਨੇ। ਤੇ ਉੱਥੇ ਹਾਲਾਂਕਿ ਜਿਹੜੀ ਸਭ ਤੋਂ ਵੱਧ ਇਸ ਸਮੇਂ ਜਿਹੜੀ ਲੀਡ ਤੇ ਚੱਲ ਰਹੀ ਆ ਪਾਰਟੀ, ਉਹ ਬੜਾ ਫਸਵਾਂ ਮੁਕਾਬਲਾ ਆ ਉੱਥੇ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਦਾ। ਪਰ ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਦਿਆਲਪੁਰਾ ਸਭ ਤੋਂ ਅੱਗੇ ਚੱਲ ਰਹੇ ਨੇ। ਤਾਂ ਮੈਂ ਘਮਾਣ ਭਾਜੀ ਦੀ ਕਮੈਂਟ ਲੈਣਾ ਹੀ ਚਾਹੁੰਦਾ ਇਸ ਗੱਲ ਤੇ ਕਿ ਬਲਬੀਰ ਸਿੰਘ ਰਾਜੇਵਾਲ ਦਾ ਜਿਹੜਾ ਫੈਸਲਾ ਸੀ ਕਿ ਇਸ ਤਰ੍ਹਾਂ ਇਲੈਕਸ਼ਨ ਵੱਲ ਆਉਣ ਦਾ ਤੇ ਉੱਥੋਂ ਕੰਟੈਸਟ ਕਰਨ ਦਾ, ਤਾਂ ਜਿਵੇਂ ਦੇ ਹੁਣ ਇਹ ਰਿਜ਼ਲਟ ਆ ਰਹੇ ਨੇ, ਕੀ ਇੰਡੀਕੇਟ ਕਰ ਰਹੇ ਨੇ ਵੀ ਅੱਗੇ ਜੇ ਭਵਿੱਖ 'ਚ ਅਸੀਂ ਇਸ ਗੱਲ ਨੂੰ ਸਮਝਣਾ ਹੋਵੇ ਕਿ ਇਹ ਫੈਸਲਾ ਕਿਵੇਂ ਦਾ ਸੀ? ਕੀ ਕਮੈਂਟ ਘਮਾਣ ਸਾਹਿਬ ਇੱਥੇ ਕਰਨੇ ਚਾਹੁੰਦੇ ਨੇ? ਇਹ ਦੋ ਤਰ੍ਹਾਂ ਦੀ ਗੱਲ ਆ। ਰਾਜੇਵਾਲ ਸਾਹਿਬ ਇੱਕ ਵਿਅਕਤੀ ਦੇ ਰੂਪ ਦੇ ਵਿੱਚ ਇਲੈਕਸ਼ਨ ਲੜਦੇ ਆ, ਤੇ ਉੱਥੋਂ ਜੋ ਕੁਝ ਹਾਸਲ ਹੁੰਦਾ ਉਹ ਇੱਕ ਹੋਰ ਚੀਜ਼ ਆ।
ਪਰ ਜਿਹੜੇ ਥਾਟ ਨੂੰ, ਜਿਹੜੀਆਂ ਗੱਲਾਂ ਨੂੰ ਲੈ ਕੇ ਕਿਸਾਨ ਸੰਘਰਸ਼ ਵਿੱਚ ਉਹ ਕੁੱਦੇ ਜਾਂ ਉੱਥੇ ਉਹਨਾਂ ਨੇ ਭੂਮਿਕਾ ਅਦਾ ਕੀਤੀ, ਉਹ ਸਾਰੇ ਪੰਜਾਬ ਨੂੰ ਤਾਂ ਕੀ ਸਾਰੇ ਸੰਸਾਰ ਵਿੱਚ ਜਿਹੜੇ ਲੋਕ ਕਿਸਾਨੀ ਉਹਨੂੰ ਉਹਨੇ ਚੰਗਾ ਸਮਝਿਆ ਤੇ ਸਾਰਿਆਂ ਨੇ ਆਪਾਂ ਹਮਾਇਤ ਕੀਤੀ ਔਰ ਗੱਜ ਵੱਜ ਕੇ ਕਿਸਾਨ ਸੰਘਰਸ਼ ਦੌਰਾਨ ਵੀ ਜਦੋਂ ਆਪਣੇ ਪੂਰੇ ਤਰ੍ਹਾਂ ਦੇ ਉੱਤੇ ਰਾਜੇਵਾਲ ਦੇ ਥਾਟ ਨਾਲ, ਉਹਦੀਆਂ ਗੱਲਾਂ ਨਾਲ ਪ੍ਰੋਬਲਮਸ ਸੀਗੀਆਂ, ਉਦੋਂ ਵੀ ਅਸੀਂ ਇਸ ਹੱਦ ਤੱਕ ਕਦੇ ਨਹੀਂ ਸੀ ਗਏ ਬਈ ਇਹਨੂੰ ਆਪਾਂ ਬਹੁਤ ਜ਼ਿਆਦਾ ਅੰਤਾਂ ਦੀ ਨਫ਼ਰਤ ਕਰੀਏ ਤੇ ਇਹਨੂੰ, ਹਾਲਾਂਕਿ ਤੰਗ ਬੜੇ ਹੋਏ ਆ ਅਸੀਂ ਇਹਨਾਂ ਦੀਆਂ ਗੱਲਾਂ ਤੋਂ ਪੰਥਕ ਤੌਰ ਦੇ ਉੱਤੇ। ਤੇ ਇਹਨਾਂ ਨੇ ਬੜਾ ਚੰਗਾ ਕੀਤਾ ਕਿ ਕਿਸਾਨ ਸੰਘਰਸ਼ ਦੌਰਾਨ ਸਾਰੀ ਜਿਹੜੀ ਗੱਲ ਵਾ ਉਹ ਉੱਥੇ ਦਿੱਲੀ ਦੇ ਸਾਹਮਣੇ ਆਪਾਂ ਪੱਖ ਰੱਖਿਆ ਜਿਹੜਾ ਸਾਡੇ ਨਾਲ ਹੋ ਰਿਹਾ ਸੀ। ਇਹਨਾਂ ਨੇ ਬਹੁਤ ਮਾੜਾ ਕੀਤਾ ਜਿਹੜਾ ਕਿ ਕਿਸਾਨ ਸੰਘਰਸ਼ ਦੇ ਪਲੇਟਫਾਰਮ ਨੂੰ ਸਿੱਖ ਜਜ਼ਬਾਤਾਂ ਦਾ ਦੋਖੀ ਪਲੇਟਫਾਰਮ ਬਣ ਦਿੱਤਾ। ਹਰ ਉਸ ਬੰਦੇ ਨੂੰ ਜਿਹਨੂੰ ਗਲੀ ਮਹੱਲੇ ਦੇ ਵਿੱਚ ਕੋਈ ਪੁੱਛਦਾ ਨਹੀਂ, ਉਹਨੂੰ ਉੱਥੇ ਚੋਟੀ ਦਾ ਕਿਸਾਨ ਲੀਡਰ ਪਤਾ ਨਹੀਂ ਕੀ ਬਣਾ ਕੇ ਖੜਾ ਕਰਨਾ, ਤੇ ਉੱਥੇ ਉਹਨੇ ਸਿੱਖ ਜਜ਼ਬਾਤਾਂ ਦੀ ਹੇਠੀ ਕਰਕੇ ਆਰਾਮ ਨਾਲ ਘਰ ਨੂੰ ਆ ਜਾਣਾ। ਕਦੇ ਕਿਸਾਨ ਸੰਘਰਸ਼ ਦੇ ਪਲੇਟਫਾਰਮ ਤੋਂ ਬਲਵੀਰ ਸਿੰਘ ਰਾਜੇਵਾਲ ਨੇ ਜਾਂ ਕਿਸੇ ਹੋਰ ਜ਼ਿੰਮੇਵਾਰ ਬੰਦੇ ਨੇ ਇਹ ਨਹੀਂ ਕਿਹਾ ਕਿ ਭਾਈ ਇੱਥੇ ਕਿਸਾਨੀ ਦੀ ਗੱਲ ਕਰਨਾ ਹੈ ਉਹ ਤਾਂ ਗੱਲ ਕਰੋ, ਅਸੀਂ ਤਾਂ ਉਹਨਾਂ ਨੂੰ ਵੀ ਰੋਕ ਰਹੇ ਆ ਜਿਹੜੇ ਇੱਥੇ ਸਿੱਖੀ ਦੀ ਗੱਲ ਕਰਦੇ ਆ, ਰੋਕਦੇ ਹੁੰਦੇ ਸੀ ਇਹ, ਤੇ ਤੁਸੀਂ ਸਿੱਖ ਜਜ਼ਬਾਤਾਂ ਦੇ ਖਿਲਾਫ ਕਾਹਤੋਂ ਗੱਲਾਂ ਕਰਕੇ ਜਾਂਦੇ? ਇਹਨਾਂ ਨੇ ਬਹੁਤ ਮਾੜਾ ਕੀਤਾ ਔਰ ਉਹਦੀ ਕਰਕੇ ਅੱਜ ਮੈਨੂੰ ਅਜੀਬ ਜੀ ਇੱਕ ਸਥਿਤੀ ਆ ਕਿ ਜਿਹਦਾ ਸਤਿਕਾਰ ਹੋਣਾ ਚਾਹੀਦਾ ਸੀ ਇਲੈਕਸ਼ਨ ਤੋਂ ਬਾਅਦ, ਜਦੋਂ ਇਲੈਕਸ਼ਨ ਲੜਦੇ ਜਾਂ ਨਾ ਲੜਦੇ, ਜਿਹੜਾ ਵੀ ਅੱਜ ਇਹਦਾ ਸਤਿਕਾਰ ਹੋਣਾ ਚਾਹੀਦਾ ਸੀ, ਅੱਜ ਤਿਰਸਕਾਰ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਅੱਜ ਦੇ ਯੂਥ ਵੱਲੋਂ ਜਿਸ ਬੰਦੇ ਨੂੰ ਸਭ ਤੋਂ ਵੱਧ ਟ੍ਰੋਲਿੰਗ ਕੀਤੀ ਜਾ ਰਹੀ, ਕਿਸੇ ਟਾਈਮ ਸੁੱਚਾ ਸਿੰਘ ਛੋਟੇਪੁਰ ਹੁੰਦਾ ਸੀ, ਅੱਜ ਉਹ ਸਭ ਤੋਂ ਵੱਧ ਟਾਰਗੇਟ ਰਾਜੇਵਾਲ ਆ ਕਿ ਉਹਨੂੰ ਵੋਟਾਂ ਘੱਟ ਪੈ ਰਹੀਆਂ, ਕੋਈ 3 ਵੋਟਾਂ ਦੀ, ਔਰ ਬੜੇ ਮਜ਼ਾਕ ਬਣਾਏ ਜਾ ਰਹੇ। ਜਿਸ ਬੰਦੇ ਨੇ ਕਿਸਾਨ ਸੰਘਰਸ਼ ਦੌਰਾਨ ਜਾਂ ਉਸ ਤੋਂ ਪਹਿਲਾਂ ਇੱਕ ਭੂਮਿਕਾ ਅਦਾ ਕੀਤੀ ਹੋਵੇ, ਉਹਦਾ ਇਹ ਹਸ਼ਰ ਇਸ ਤਰੀਕੇ ਨਾਲ ਹੋਣਾ, ਇਹ ਇੱਕ ਚਿੰਤਾ ਵਾਲੀ ਗੱਲ ਆ ਕਿ ਜਦੋਂ ਤੁਸੀਂ ਚੰਗਾ ਕਰਦੇ ਹੋ ਉਦੋਂ ਤੁਹਾਨੂੰ ਇਹੀ ਲੋਕ ਮਾਣ ਦਿੰਦੇ ਆ, ਸਤਿਕਾਰ ਦਿੰਦੇ ਆ। ਦੀਪ ਸਿੱਧੂ ਅਤੇ ਉਹਦੇ ਸਾਰੇ ਸਮਰਥਕਾਂ ਦੀ ਗੱਲ ਕੀ, ਸਾਰੇ ਬੰਦੇ ਜਿਹੜੇ ਨਹੀਂ ਵੀ ਸੰਘਰਸ਼ ਵਿੱਚ ਗਏ ਉਹਨਾਂ ਨੇ ਵੀ ਇਸ ਬਲਵੀਰ ਸਿੰਘ ਰਾਜੇਵਾਲ ਨੂੰ ਜਿੰਦਾਬਾਦ ਕਿਹਾ ਵੀ ਬਹੁਤ ਵਧੀਆ ਕਰ ਰਿਹਾ। ਪਰ ਜਦੋਂ ਇਹਨੇ ਸਾਰਾ ਕੁਝ ਸੰਘਰਸ਼ ਦੌਰਾਨ ਕੀਤਾ, ਪਲੇਟਫਾਰਮ ਤੋਂ ਜ਼ਿੰਮੇਵਾਰੀਆਂ ਜਿਹੜੀਆਂ ਸਹੀ ਨਹੀਂ ਨਿਭਾਈਆਂ, ਤੇ ਅੱਜ ਟ੍ਰੋਲਿੰਗ ਵੀ ਸਭ ਤੋਂ ਵੱਧ ਇਸ ਬੰਦੇ ਦੀ ਹੋ ਰਹੀ ਆ। ਕਿਸੇ ਨੂੰ ਵੀ ਅਫਸੋਸ ਹੀ ਨਹੀਂ ਹੋ ਰਿਹਾਗਾ ਕਿ ਰਾਜੇਵਾਲ ਜਿਹੜਾ ਸਾਡਾ ਕਿਸਾਨ ਸੰਘਰਸ਼ ਦਾ ਸਭ ਤੋਂ ਅਹਿਮ ਹਿੱਸਾ ਹੈ, ਲੀਡਰ ਹੈ, ਵੀ ਉਹ ਇੰਨੀਆਂ ਘੱਟ ਵੋਟਾਂ ਲਊਗਾ ਜਾਂ ਉਹ ਮਤਲਬ ਹਾਰਨ ਦੀ ਉਹਦੇ ਸਗਾਂ ਤੇ ਲੋਕਾਂ ਨੂੰ ਹੈਗੀ ਆ ਵੀ ਹਾਰੇ ਸਗੋਂ। ਤੋ ਇਹ ਇੱਕ ਬੜਾ ਅਜੀਬ ਜਿਹਾ ਵਰਤਾਰਾ ਕਿ ਜਿਨ੍ਹਾਂ ਲੋਕਾਂ ਨੇ ਲੋਕਾਂ ਲਈ ਲੜੀ ਹੋਵੇ, ਉਹਨੇ ਬਹੁਤ ਚੰਗਾ ਕੀਤਾ ਹੋਵੇ, ਤੇ ਉਹਦੀ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਇੰਨੀ ਮਾੜੀ ਹਾਲ ਹੋ ਜਾਵੇ। ਇਹਨੂੰ ਇਲੈਕਸ਼ਨ ਲੜਨ ਦੇ ਫੈਸਲੇ ਉੱਤੇ ਦੁਬਦਾ ਜਿਵੇਂ ਪਾਈ, ਜਿਵੇਂ ਦੀਪ ਸਿੱਧੂ ਦਾ ਬਾਰ-ਬਾਰ ਵਿਰੋਧ ਕੀਤਾ, ਜਿਵੇਂ ਉਹਨੂੰ RSS ਦਾ ਬੰਦਾ ਐਵੇਂ ਖਾਮ-ਖਾ ਕਹੀ ਜਾਂਦਾ ਰਿਹਾ ਵੀਡੀਓ ਬਣਾ ਕੇ, ਤੇ ਜਿਵੇਂ ਇਹਨੇ ਜਿਹੜਾ ਸੀਗਾ ਜਦੋਂ ਜਿਹੜਾ ਹਰਿਆਣੇ ਵਾਲਾ ਚੜੂਨੀ ਸੀ, ਉਹਨੇ ਕਿਤੇ ਇਲੈਕਸ਼ਨ ਲੜਨ ਦੀ ਗੱਲ ਕਰ ਲਈ, ਉਹਦੇ ਦੁਆਲੇ ਕਿੰਨਾ ਹੋਇਆ, ਤੇ ਆਪ ਉਹ ਸਾਰਾ ਕੁਝ ਤੁਸੀਂ ਜਦੋਂ ਕਰਨਾ ਸੀ ਆਪ, ਤਾਂ ਫਿਰ ਤੁਸੀਂ ਦੂਜਿਆਂ ਨੂੰ ਕਾਹਨੂੰ? ਦੀਪ ਸਿੱਧੂ ਨੂੰ ਬਿਲਕੁਲ ਨਜਾਇਜ਼ ਭੰਡਦਾ ਰਿਹਾ, ਚੜੂਨੀ ਨੂੰ ਨਜਾਇਜ਼ ਭੰਡਦਾ ਰਿਹਾ, ਸਿੱਖ ਜਜ਼ਬਾਤਾਂ ਦੇ ਖਿਲਾਫ ਡਟਿਆ ਰਿਹਾ, ਹਰ ਉਹ ਪੁੱਠੀ ਗੱਲ ਕੀਤੀ ਜਿਹਦੇ ਫਿਰ ਆਪ ਉਹ ਸਾਰੀਆਂ ਗੱਲਾਂ ਆਪ ਖੁਦ ਕਰਦਾ ਵੀ ਰਿਹਾ। ਸੋ ਇਹ ਬਲਵੀਰ ਸਿੰਘ ਰਾਜੇਵਾਲ ਸਾਡੇ ਸਾਹਮਣੇ ਉੱਭਰ ਕੇ ਸੈਂਟਰ ਤੇ ਸਿਖਰ ਤੇ ਜਾ ਕੇ ਜਿਸ ਤਰੀਕੇ ਨਾਲ ਅੱਜ ਲੋਕ ਮਨਾਂ ਦੇ ਵਿੱਚ ਆਪਦਾ ਵਿਰੋਧ ਸਹੇੜੀ ਬੈਠਾ, ਇਹ ਸਾਡੇ ਸਾਰਿਆਂ ਲਈ, ਹੋਰਾਂ ਲਈ ਸਬਕ ਸਿੱਖਣ ਵਾਲੀ ਗੱਲ ਹੈ ਕਿ ਇਹ ਜਿਹੜੀ ਦੁਨੀਆ ਹੈ, ਜਿਹੜਾ ਪਾਰੀ ਕੌਮ ਆ, ਜਿਹੜੇ ਪੰਜਾਬੀ ਭਾਈਚਾਰਾ, ਇਹ ਤੁਹਾਡੇ ਚੰਗੇ ਦਾ ਸਤਿਕਾਰ ਕਰਨ ਵੇਲੇ ਤੁਹਾਨੂੰ ਸਿਖਰ ਤੇ ਵੀ ਲੈ ਕੇ ਜਾਂਦਾ। ਪਰ ਜੇ ਤੁਸੀਂ ਆਪਦੇ ਆਪ ਨੂੰ ਸਮਝੋ ਵੀ ਮੈਂ ਤਾਂ ਬਹੁਤ ਵੱਡੀ ਤੋਪ ਬਣ ਗਿਆ ਤੇ ਦੁਨੀਆ ਦੀ ਪਰਵਾਹ ਹੀ ਨਹੀਂ ਕਰਨੀ, ਉਦੋਂ ਫਿਰ ਸਮਰਾਲੇ ਹਲਕੇ ਵਿੱਚ ਜੋ ਵੋਟਾਂ ਜਿੰਨੀਆਂ ਘੱਟ, ਜਿੰਨਾ ਮਾੜਾ ਹਾਲ ਅੱਜ ਰਾਜੇਵਾਲ ਦਾ ਹੋ ਰਿਹਾ, ਫਿਰ ਇਹ ਵੀ ਹੁੰਦਾ। ਕਰਦਾ ਕਿ ਜਿਹੜੀਆਂ ਸੀਟਾਂ ਦੇ ਉੱਤੇ ਵੀ ਅਸੀਂ ਆਪਣੇ ਦਰਸ਼ਕ, ਹਾਂਜੀ ਹੁਣ ਆ ਰਹੀ ਹੈ ਜੀ ਮੇਰੀ ਆਵਾਜ਼? ਤੇ ਇਹ ਅਮਰਗੜ੍ਹ ਸੀਟ ਬਾਰੇ ਜੇ ਮੈਂ ਇਹ ਸਾਂਝ ਪਾਵਾਂ ਕਿ ਅਮਰਗੜ੍ਹ ਸੀਟ ਦੇ ਉੱਤੇ ਹੁਣ ਜਿਹੜਾ ਲੇਟੈਸਟ ਡਾਟਾ ਆ, ਉੱਥੇ ਸਭ ਤੋਂ ਵੱਧ ਜਿਹੜੀਆਂ ਇਸ ਵਾਰ ਦੇ ਵੋਟਾਂ ਰਿਕਾਰਡ ਕੀਤੀਆਂ ਗਈਆਂ ਨੇ, ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੂੰ 9,647, ਇਕਬਾਲ ਸਿੰਘ ਝੁੰਦਾ ਨੂੰ 6,728, ਤੇ ਚੱਲ ਰਹੇ ਨੇ ਉਹ 5,002 ਉਹਨਾਂ ਨੂੰ ਵੋਟਾਂ ਜਿਹੜੀਆਂ ਇਸ ਸਮੇਂ ਰਿਕਾਰਡ ਕੀਤੀਆਂ ਗਈਆਂ ਨੇ। ਕਾਂਗਰਸ ਦੇ ਸਮਿਤ ਸਿੰਘ ਮਾਨ ਉਹਨਾਂ ਤੋਂ ਪਿੱਛੇ ਚੱਲ ਰਹੇ ਨੇ 4,148। ਤਾਂ ਇਸ ਵੇਲੇ ਭਾਵੇਂ ਕਿ ਸਿਮਰਨਜੀਤ ਸਿੰਘ ਮਾਨ ਜਿੱਤਣ ਦੀ ਸੰਭਾਵਨਾ 'ਚ ਨਹੀਂ ਨਜ਼ਰ ਆ ਰਹੇ ਆ, ਪਰ ਇੱਕ ਮੁਕਾਬਲਾ ਦੇ ਰਹੇ ਆ। ਹਾਲਾਂਕਿ ਸ਼ਾਮ ਤੱਕ ਕੀ ਨਤੀਜੇ ਨਿਕਲਦੇ ਆ, ਕਿਵੇਂ ਦੀਆਂ ਵੋਟਸ ਨਿਕਲਦੀਆਂ ਨੇ, ਪਰ ਇੱਕ ਜਿਵੇਂ ਮਾਨ ਸਾਹਿਬ ਨੂੰ ਆਈਸੋਲੇਟ ਸੀ, ਪਰ ਇਸ ਵਾਰ ਮਾਨ ਸਾਹਿਬ ਦੀ ਵੋਟ ਵਧੀਆ ਬਣਦੀ ਨਜ਼ਰ ਆ ਰਹੀ ਆ।
ਇਸ ਤੋਂ ਇਲਾਵਾ ਮੈਂ ਕੁਝ ਹੋਰ ਸੀਟਾਂ ਵੀ ਜਿਹੜੀਆਂ ਨੇ ਉਹ ਡਿਸਕਸ ਕਰ ਲਾਂ, ਜਿਹੜੀਆਂ ਕਿ ਇੰਪੋਰਟੈਂਟ ਜਾਂ ਲੋਕਾਂ ਦੀ ਜਿਨ੍ਹਾਂ ਦੇ ਉੱਤੇ ਨਜ਼ਰ ਬਣੀ ਹੋਈ ਸੀ, ਉਹਨਾਂ ਦੇ ਜਿਹੜੇ ਲੇਟੈਸਟ ਟ੍ਰੈਂਡਸ ਨੇ ਉਹ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੀ ਅੰਮ੍ਰਿਤਸਰ ਈਸਟ ਦੀ ਸੀਟ ਆ, ਉਸ ਸੀਟ ਦੇ ਉੱਤੇ ਸਕੋਰ ਆਮ ਆਦਮੀ ਪਾਰਟੀ ਦੇ ਨੇ, ਉਹ ਲੀਡ ਕਰ ਰਹੇ ਨੇ 5999 ਵੋਟਾਂ ਦੇ ਨਾਲ। ਤੇ ਉਸ ਤੋਂ ਬਾਅਦ ਜਿਹੜੇ ਦੂਜੇ ਨੰਬਰ ਤੇ ਨੇ, ਬੜਾ ਫਸਵਾਂ ਮੁਕਾਬਲਾ ਅਸੀਂ ਕਹਿ ਸਕਦੇ ਹਾਂ ਦੂਜੇ ਨੰਬਰ ਲਈ ਆ ਨਵਜੋਤ ਸਿੰਘ ਸਿੱਧੂ ਤੇ ਬਿਕਰਮਜੀਤ ਸਿੰਘ ਮਜੀਠੀਆ ਦਾ। ਇਹ ਦੂਜੇ ਨੰਬਰ ਲਈ ਇਹਨਾਂ ਦਾ ਮੁਕਾਬਲਾ ਹੈ। ਨਵਜੋਤ ਸਿੰਘ ਸਿੱਧੂ ਨੂੰ 4743 ਤੇ ਤੀਜੇ ਨੰਬਰ ਤੇ ਚਲੇ ਗਏ ਨੇ ਹੁਣ, ਤੇ ਦੂਜੇ ਨੰਬਰ ਤੇ ਨੇ ਬਿਕਰਮ ਸਿੰਘ ਮਜੀਠੀਆ 4796 ਵੋਟਾਂ ਦੇ ਨਾਲ। ਤਾਂ ਇਹ ਅੰਮ੍ਰਿਤਸਰ ਈਸਟ ਦੀ ਜਿਹੜੀ ਸੀਟ ਆ ਉਸ ਦਾ ਇਹ ਵੇਰਵਾ ਆ। ਇਸ ਤੋਂ ਬਾਅਦ ਜੇ ਅਸੀਂ ਆਈਏ ਤਾਂ ਮੈਂ ਜਿਹੜੀ ਚਮਕੌਰ ਸਾਹਿਬ ਦੀ ਸੀਟ ਆ, ਇਹਦੇ ਤੇ ਵੀ ਬੜੀ ਨਿਗਾਹ ਬਣੀ ਹੋਈ ਆ ਕਿ ਉੱਥੇ ਕੀ ਚੱਲ ਰਿਹਾ। ਤਾਂ ਚਮਕੌਰ ਸਾਹਿਬ ਦੀ ਸੀਟ ਤੇ ਵੱਡਾ ਉਲਟਫੇਰ ਹੋਇਆ, ਜਿਹੜਾ ਕਿ ਨਹੀਂ ਸੀ ਕਿਆਸਿਆ ਗਿਆ ਕਿ ਚਰਨਜੀਤ ਸਿੰਘ ਚੰਨੀ ਇਸ ਸਮੇਂ ਦੂਜੇ ਨੰਬਰ ਤੇ ਚੱਲ ਰਹੇ ਆ। ਉੱਥੇ ਲੀਡ ਤੇ ਚੱਲ ਰਹੇ ਨੇ ਚਰਨਜੀਤ ਸਿੰਘ ਆਮ ਆਦਮੀ ਪਾਰਟੀ ਦੇ ਨੇ। ਇਹ ਭੁਲੇਖਾ ਨਾ ਦਰਸ਼ਕ ਖਾ ਜਾਣ, ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਚਰਨਜੀਤ ਸਿੰਘ ਨੇ, ਜਿਹੜੇ ਕਿ 17,455 ਵੋਟਾਂ ਦੇ ਨਾਲ ਲੀਡ ਤੇ ਚੱਲ ਰਹੇ ਨੇ। ਦੂਜੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮੁਕਾਬਲਾ ਦੇ ਰਹੇ ਨੇ, ਜਿਹੜੇ ਕਿ 15,116 ਜਿਹੜੀਆਂ ਇਸ ਨਜ਼ਰ ਪੈ ਰਹੀਆਂ ਨੇ। ਤੇ ਇਸ ਤੋਂ ਇਲਾਵਾ ਭੁਲੱਥ ਜਿਹੜਾ ਆ, ਉੱਥੇ ਬੜਾ ਫਸਵਾਂ ਮੁਕਾਬਲਾ ਚੱਲ ਰਿਹਾ। ਮੈਂ ਭੁਲੱਥ ਦਾ ਵੀ ਜਿਹੜਾ ਡਾਟਾ ਆ ਉਹ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਭੁਲੱਥ ਦੇ ਵਿੱਚ ਮੈਂ ਕਹਿੰਦਾ ਕਿ ਸਭ ਤੋਂ ਫਸਵਾਂ ਮੁਕਾਬਲਾ ਜੇ ਇਸ ਸਮੇਂ ਚੱਲ ਰਿਹਾ ਤਾਂ ਉਹ ਭੁਲੱਥ ਚੱਲ ਰਿਹਾ ਬੀਬੀ ਜਗੀਰ ਕੌਰ ਤੇ ਸੁਖਪਾਲ ਸਿੰਘ ਖਹਿਰਾ ਦੇ ਦਰਮਿਆਨ, ਜਿੱਥੇ ਸੁਖਪਾਲ ਸਿੰਘ ਖਹਿਰਾ ਇਸ ਸਮੇਂ ਲੀਡ ਤੇ ਆ ਗਿਆ, ਕਦੇ ਬੀਬੀ ਜਗੀਰ ਕੌਰ ਲੀਡ ਤੇ ਆ ਜਾਂਦੇ ਆ। ਸੁਖਪਾਲ ਸਿੰਘ ਖਹਿਰਾ 13,619 ਵੋਟਾਂ ਦੇ ਨਾਲ ਲੀਡ ਤੇ ਚੱਲ ਰਹੇ ਨੇ। ਬੀਬੀ ਜਗੀਰ ਕੌਰ 13,428 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ। ਉਹ ਇੱਥੇ ਆਮ ਆਦਮੀ ਪਾਰਟੀ ਦੇ ਰਣਜੀਤ ਸਿੰਘ ਰਾਣਾ ਦਾ ਗ੍ਰਾਫ ਬਹੁਤ ਥੱਲੇ ਆ, ਹਾਲਾਂਕਿ ਸਾਰੇ ਪਾਸੇ ਵੇਵ ਆਮ ਆਦਮੀ ਪਾਰਟੀ ਦੀ। ਤਾਂ ਮੈਂ ਇੱਕ ਹੋਰ ਗੱਲ ਵੀ ਬੜੀ ਸਾਂਝੀ ਕਰਦੇ ਆ ਇਸ ਹਲਕੇ ਦੇ ਵਿੱਚ ਕਿ ਪਿਛਲੀ ਵਾਰ ਜਦੋਂ ਕਾਂਗਰਸ ਦੀ ਵੇਵ ਸੀ, ਉਦੋਂ ਰਣਜੀਤ ਸਿੰਘ ਰਾਣਾ ਕਾਂਗਰਸ ਦੇ ਉਮੀਦਵਾਰ ਸੀ। ਉਦੋਂ ਵੀ ਰਣਜੀਤ ਸਿੰਘ ਰਾਣਾ ਨੂੰ ਕਿਹਾ ਜਾਂਦਾ ਕਿ ਜ਼ਮਾਨਤ ਜ਼ਬਤ ਹੋਈ ਸੀ, ਉਦੋਂ ਵੀ ਬੜੀਆਂ ਘੱਟ ਵੋਟਾਂ ਪਈਆਂ ਸੀ ਵੇਵ ਹੋਣ ਦੇ ਬਾਵਜੂਦ। ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਰਣਜੀਤ ਸਿੰਘ ਰਾਣਾ, ਤੇ ਵੇਵ ਆਮ ਆਦਮੀ ਪਾਰਟੀ ਦੀ ਸਾਰੇ ਪੰਜਾਬ 'ਚ ਚੱਲ ਰਹੀ ਆ। ਪਰ ਇੱਥੇ ਵੀ ਉਹਨਾਂ ਨੂੰ ਜਿਹੜੀ ਆ ਉਹ ਬੜੀ ਉਹਨਾਂ ਦੀ ਮਾੜੇ ਹਾਲਾਤ ਨੇ, 3,545 ਦੇ ਨਾਲ ਉਹ ਤੀਜੇ ਨੰਬਰ ਤੇ ਚੱਲ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਹੋਰ ਬੜੀ ਨਜ਼ਰ ਬਣੀ ਹੋਈ ਆ, ਜਿਵੇਂ ਧੂਰੀ ਦੀ ਸੀਟ ਆ, ਧੂਰੀ ਦੀ ਸੀਟ ਦੇ ਉੱਤੇ ਜੇ ਅਸੀਂ ਆਪਣੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੀਏ, ਜੋ ਲੇਟੈਸਟ ਡਾਟਾ ਸਾਡੇ ਕੋਲ ਆਇਆ ਆ, ਉਸ ਦੇ ਵਿੱਚ ਭਗਵੰਤ ਮਾਨ ਬਹੁਤ ਜ਼ਿਆਦਾ ਲੀਡ ਦੇ ਨਾਲ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ। 24,784 ਵੋਟਾਂ ਦੇ ਨਾਲ ਭਗਵੰਤ ਮਾਨ ਪਹਿਲੇ ਨੰਬਰ ਤੇ ਨੇ। ਤੇ ਦੂਜੇ ਨੰਬਰ ਤੇ ਦਲਵੀਰ ਸਿੰਘ ਗੋਲਡੀ ਜਿਹੜੇ ਆ ਉਹ 7,997 ਵੋਟਾਂ ਦੇ ਨਾਲ ਉਹ ਦੂਜੇ ਨੰਬਰ ਤੇ ਚੱਲ ਰਹੇ ਨੇ। ਇਸ ਤੋਂ ਇਲਾਵਾ ਜੇ ਹੁਣ ਅਸੀਂ ਇਸ ਤੋਂ ਅੱਗੇ ਚੱਲੀਏ ਤਾਂ ਮੈਂ ਦੇਖ ਰਿਹਾ ਕਿ ਇੱਥੇ ਸਾਡੇ ਕੋਲ ਇੱਕ ਸੀਟ ਜਿਹੜੀ ਲੰਬੀ ਦੀ ਆ, ਲੰਬੀ ਦੀ ਸੀਟ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਲੰਬੀ ਦੀ ਸੀਟ ਤੋਂ ਉਮੀਦਵਾਰ ਨੇ, ਤੇ ਲੰਬੀ ਦੀ ਸੀਟ ਤੇ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਆ। ਇੱਥੇ ਬੜਾ ਉਲਟ ਫੇਰ ਹੋਇਆ, ਜਿਹੜਾ ਕਿ ਨਹੀਂ ਸੀ ਕਿਆਸਿਆ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਟ੍ਰੇਲ ਕਰ ਰਹੇ ਨੇ, ਪਿੱਛੇ ਚੱਲ ਰਹੇ ਨੇ ਗੁਰਮੀਤ ਸਿੰਘ ਖੁੱਡੀਆਂ ਤੋਂ। ਗੁਰਮੀਤ ਸਿੰਘ ਖੁੱਡੀਆਂ 14,678 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਨੇ। ਪ੍ਰਕਾਸ਼ ਸਿੰਘ ਬਾਦਲ 10,293 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰਨੀ ਹੋਵੇ ਤਾਂ ਜਲਾਲਾਬਾਦ ਦੀ ਸੀਟ ਜਿਹੜੀ ਆ, ਉਸ ਤੋਂ ਪਹਿਲਾਂ ਮੈਂ ਪਟਿਆਲਾ ਸੀਟ ਜਿਹੜੀ ਆ ਜਿੱਥੇ ਕੈਪਟਨ ਅਮਰਿੰਦਰ ਸਿੰਘ ਚੋਣ ਲੜ ਰਹੇ ਸੀ, ਉਹਦਾ ਵੀ ਵੇਰਵਾ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ ਕਿ ਪਟਿਆਲਾ ਦੀ ਸੀਟ ਤੇ ਅਜੀਤਪਾਲ ਸਿੰਘ ਕੋਹਲੀ ਆਮ ਆਦਮੀ ਪਾਰਟੀ ਦੇ 16,472 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ, ਤੇ ਕੈਪਟਨ ਅਮਰਿੰਦਰ ਸਿੰਘ 7,234 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ। ਬਹੁਤ ਵੱਡਾ ਫਰਕ ਆ। ਤਾਂ ਇੱਥੇ ਫਰਕ ਪੂਰਾ ਹੁੰਦਾ ਲੱਗ ਨਹੀਂ ਰਿਹਾ ਕਿ ਫਰਕ ਕੈਪਟਨ ਅਮਰਿੰਦਰ ਸਿੰਘ ਪੂਰਾ ਕਰ ਸਕਦੇ ਨੇ। ਤੇ ਜਿਹੜੀ ਜਲਾਲਾਬਾਦ ਦੀ ਸੀਟ ਆ, ਅਸੀਂ ਜਲਾਲਾਬਾਦ ਦੀ ਸੀਟ ਤੇ ਵੀ ਇੱਕ ਨਜ਼ਰ ਜ਼ਰੂਰ ਮਾਰ ਲੈਂਦੇ ਆ, ਕਿਉਂਕਿ ਜਲਾਲਾਬਾਦ ਦੇ ਵਿੱਚ ਮੁਕਾਬਲਾ ਸੁਖਬੀਰ ਸਿੰਘ ਬਾਦਲ ਦਾ ਆ। ਸੁਖਬੀਰ ਸਿੰਘ ਬਾਦਲ 1,300 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ, ਤੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਤੋਂ ਜਗਦੀਪ ਕੰਬੋਜ ਜਿਹੜੇ ਆ 13,851 ਵੋਟਾਂ ਦੇ ਨਾਲ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ। ਤਾਂ ਇਹ ਪੰਜਾਬ ਦੀਆਂ ਜਿਹੜੀਆਂ ਸੀਟਾਂ ਨੇ, ਇੱਕ ਭਦੌੜ ਦੀ ਸੀਟ ਵੀ ਜ਼ਰੂਰ ਅਸੀਂ ਦੇਖਣੀ ਚਾਹੁੰਦੇ ਹਾਂ ਕਿ ਭਦੌੜ ਜਿੱਥੇ ਕਿ ਚਰਨਜੀਤ ਸਿੰਘ ਚੰਨੀ ਕੰਟੈਸਟ ਕਰ ਰਹੇ ਸੀ ਭਦੌੜ ਦੀ ਸੀਟ ਤੋਂ, ਤਾਂ ਭਦੌੜ ਦੀ ਸੀਟ ਤੇ ਚਰਨਜੀਤ ਸਿੰਘ ਚੰਨੀ ਟ੍ਰੇਲ ਕਰ ਰਹੇ ਨੇ ਲਾਭ ਸਿੰਘ ਉਗੂਕੇ ਤੋਂ। ਲਾਭ ਸਿੰਘ ਉਗੂਕੇ ਲੀਡ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ 8,921 ਵੋਟਾਂ ਦੇ ਨਾਲ, ਤੇ ਚਰਨਜੀਤ ਸਿੰਘ ਚੰਨੀ ਇਸ ਸਮੇਂ ਟ੍ਰੇਲ ਕਰ ਰਹੇ ਨੇ 5,400
60 ਵੋਟਾਂ ਦੇ ਨਾਲ। ਤਾਂ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਜਿਹੜੇ ਆ ਉਹਨਾਂ ਨੇ ਇੱਕ ਵੱਡਾ ਫਰਕ ਪਾਇਆ ਆ। ਇਹਦੇ ਵਿੱਚ ਇੱਕ ਹੋਰ ਬੜੀ ਇੰਟਰਸਟਿੰਗ ਸੀਟ ਸੀ ਸੰਗਰੂਰ ਦੀ ਸੀਟ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਨੌਜਵਾਨ ਕੁੜੀ ਜਿਹੜੀ ਕੰਟੈਸਟ ਕਰ ਰਹੀ ਸੀ, ਉਹਦਾ ਡਾਟਾ ਵੀ ਬੜੀ ਵੱਡੀ ਉਹਨੂੰ ਲੀਡ ਜਿਹੜੀ ਆ ਉੱਥੋਂ ਸੰਗਰੂਰ ਦੀ ਸੀਟ ਤੋਂ ਮਿਲੀ ਆ। ਸੰਗਰੂਰ ਦੀ ਸੀਟ ਤੇ ਜੇ ਗੱਲ ਕਰਨੀ ਹੋਵੇ ਤਾਂ ਨਰਿੰਦਰ ਕੌਰ ਭਰਾ ਜਿਹੜੇ ਆ ਉਹ 15,944 ਵੋਟਾਂ ਦੇ ਨਾਲ ਉਹ ਲੀਡ ਕਰ ਰਹੇ ਨੇ ਤੇ ਬੜੇ ਅਹਿਮ ਉਮੀਦਵਾਰ ਨੇ ਕਾਂਗਰਸ ਦੇ, ਲਗਾਤਾਰ ਸਿਆਸਤ ਦੇ ਵਿੱਚ ਰਹੇ ਨੇ। ਵਿਜੇ ਇੰਦਰ ਸਿੰਗਲਾ ਉਹ 10,560 ਵੋਟਾਂ ਦੇ ਨਾਲ ਟ੍ਰੇਲ ਕਰ ਰਹੇ ਨੇ। ਤਾਂ ਇਹ ਇਸ ਸਮੇਂ ਦਾ ਜਿਹੜਾ ਡਾਟਾ ਆ ਉਹ ਤੁਸੀਂ ਦੇਖੋ ਕਿ ਵੱਡੇ ਉਲਟਫੇਰ ਜਿਹੜੇ ਆ ਉਹ ਪੋਲਿਟਿਕਸ 'ਚ ਹੋਏ ਆ। ਜਿਹੜੀ ਬਦਲ ਦੀ ਗੱਲ ਪੰਜਾਬ 'ਚ ਹੋ ਰਹੀ ਸੀ ਕਿ ਪੰਜਾਬ ਹੁਣ ਇੱਕ ਬਦਲ ਚਾਹੁੰਦਾ, ਜਿਵੇਂ ਦਾ ਨਾਰਾ ਵੀ ਦਿੱਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਇੱਕ ਮੌਕਾ ਕੇਜਰੀਵਾਲ ਨੂੰ ਜਾਂ ਇੱਕ ਮੌਕਾ ਭਗਵੰਤ ਮਾਨ ਨੂੰ ਜਿਹੜਾ ਆ ਇਹ ਨਾਰਾ ਦਿੱਤਾ ਗਿਆ ਸੀ। ਤਾਂ ਇਹ ਅਮਰਵੀਰ ਭਾਜੀ ਜਿਹੜੀ ਇਹ ਇਸ ਸਮੇਂ ਦੇ ਰਿਜ਼ਲਟ ਨੇ ਤੇ ਮਾਨ ਸਾਹਿਬ ਦੀ ਵੀ ਜੇ ਸੀਟ ਦੀ ਗੱਲ ਕਰਨੀ ਹੋਵੇ ਆਪਾਂ ਉਹਦੇ ਤੇ ਪਹਿਲਾਂ ਚਰਚਾ ਕਰਦੇ ਆ ਕਿ ਅਮਰਗੜ੍ਹ ਦੀ ਸੀਟ ਜਿਹੜੀ ਆ ਉੱਥੇ ਮਾਨ ਸਾਹਿਬ ਇੱਕ ਸਟਰੋਂਗ ਕੰਟੈਸਟ ਇਸ ਵਾਰ ਦਿੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜਿੱਤ ਵਾਲੇ ਪਾਸੇ ਨਹੀਂ ਲੱਗ ਰਹੀ ਸੰਭਾਵਨਾ ਕਿ ਜਿੱਤਣਗੇ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦੀ ਜਿਵੇਂ ਦੀ ਵੇਵ ਅਸੀਂ ਦੇਖ ਰਹੇ ਹਾਂ ਸਾਰੇ ਮਾਲਵੇ 'ਚ ਤੇ ਜਿਵੇਂ ਦਾ ਆਮ ਆਦਮੀ ਪਾਰਟੀ ਨੂੰ ਉੱਥੇ ਹੁਣ ਤੱਕ ਦੀ ਵੋਟ ਰਿਕਾਰਡ ਵੀ ਹੋਈ ਆ। ਤਾਂ ਤੁਹਾਨੂੰ ਕੀ ਲੱਗ ਰਿਹਾ ਕਿ ਇਹ ਰਿਜ਼ਲਟ ਕੀ ਮਾਨ ਦਲ ਨੂੰ ਅਗਲੇ ਦਿਨਾਂ ਦੇ ਵਿੱਚ ਕੀ ਪੈਰ ਲਾਉਣ ਦੇ ਵਿੱਚ ਸਹਾਈ ਹੋਣਗੇ? ਮਾਨ ਦਲ ਤੇ ਕਿਹੋ ਜਿਹਾ ਇਹਨਾਂ ਦਾ ਅਸਰ ਇਫੈਕਟ ਜਿਹੜਾ ਆ ਇਹਨਾਂ ਰਿਜ਼ਲਟਸ ਦਾ ਪੈਣ ਦੀ ਸੰਭਾਵਨਾ ਤੁਹਾਨੂੰ ਲੱਗ ਰਹੀ ਹੈ? ਜੀ ਸੁਖਵਿੰਦਰ ਸਿੰਘ ਜੀ, ਮੈਂ ਮਤਲਬ ਕੱਲਾ ਅਕਾਲੀ ਦਲ ਅੰਮ੍ਰਿਤਸਰ ਦੇ ਹਵਾਲੇ ਨਾਲ ਇਹਨੂੰ ਇੱਕ ਜਦੋਂ ਅਸੀਂ ਪੰਥਕ ਨਜ਼ਰੀਏ ਤੋਂ ਦੇਖਦੇ ਹਾਂ ਤੇ ਦੀਪ ਸਿੱਧੂ ਦੀਆਂ ਤਕਰੀਰਾਂ ਨੇ ਜਿਸ ਕਿਸਮ ਦਾ ਇੰਪੈਕਟ ਨੌਜਵਾਨ ਪੀੜ੍ਹੀ ਦੇ ਉੱਤੇ ਛੱਡਿਆ, ਉਹਦੇ ਜਾਣ ਤੋਂ ਬਾਅਦ ਉਹ ਗੱਲ ਉਭਰਵੇਂ ਰੂਪ ਦੇ ਵਿੱਚ ਤੇ ਸਪਸ਼ਟ ਰੂਪ ਦੇ ਵਿੱਚ ਸਾਡੇ ਸਾਹਮਣੇ ਆਈ ਹੈ। ਇਸ ਗੱਲ ਤੋਂ ਕੋਈ ਵੀ ਬੰਦਾ ਇਨਕਾਰ ਨਹੀਂ ਕਰ ਸਕਦਾ ਤੇ ਕਿਤੇ ਨਾ ਕਿਤੇ ਵੱਡੇ ਲੈਵਲ ਦੇ ਉੱਤੇ ਉਸੇ ਦਾ ਹੀ ਜਿਹੜਾ ਹੁਲਾਰਾ ਆ ਉਹ ਇਹਨਾਂ ਚੋਣਾਂ ਦੇ ਵਿੱਚ, ਕਿਉਂਕਿ ਅਖੀਰਲੇ ਦਿਨਾਂ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਲਈ ਖਾਸ ਤੌਰ ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਲਈ ਜਿਹੜਾ ਆ ਉਹ ਕੈਂਪੇਨ ਕੀਤੀ ਸੀ ਤੇ ਉਹਦੇ ਥੱਲੇ ਹੀ ਇਹ ਜਿਹੜਾ ਗ੍ਰਾਫ ਉੱਪਰ ਨੂੰ ਗਿਆ ਆ ਉਹ ਇੱਕ ਵੱਡਾ ਫੈਕਟਰ, ਸਭ ਤੋਂ ਵੱਡਾ ਫੈਕਟਰ ਉਹ ਦੇਖਿਆ ਜਾ ਰਿਹਾ ਹੈ ਇਹਨਾਂ ਚੋਣਾਂ ਦੇ ਵਿੱਚ। ਸੋ ਹੁਣ ਇਸ ਨੂੰ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕੰਟੀਨਿਊ ਕੀਤਾ ਜਾ ਸਕਦਾ, ਮਤਲਬ ਮੈਂ ਸਮਝਦਾ ਵੀ ਜਿਹੜੀਆਂ ਭਾਵਨਾਵਾਂ ਨੇ, ਜਿਹੜੇ ਤੁਹਾਡੇ ਜਜ਼ਬਾਤ ਹੁੰਦੇ ਨੇ, ਉਹਨਾਂ ਦੀ ਉਮਰ ਬਹੁਤ ਥੋੜ੍ਹੀ ਹੁੰਦੀ ਹੈ। ਉਹਨਾਂ ਦੀ ਉਸ ਕਿਸਮ ਦੀ ਉਮਰ ਨਹੀਂ ਹੁੰਦੀ ਹੈਗੀ ਜਿਹਨੂੰ ਤੁਸੀਂ ਕਹੋ ਵੀ ਉਹ ਕੰਟੀਨਿਊ ਰਹਿ ਸਕਣ। ਕੰਟੀਨਿਊ ਰੱਖਣ ਦੇ ਲਈ ਉਹਨਾਂ ਨੂੰ ਤੁਹਾਨੂੰ ਕੰਮ ਕਰਨਾ ਪੈਂਦਾ, ਤੁਹਾਡੇ ਕੋਲ ਸਟਰਕਚਰ ਚਾਹੀਦਾ, ਤੁਹਾਡੇ ਕੋਲ ਬੰਦੇ ਚਾਹੀਦੇ ਨੇ, ਤੁਹਾਡੇ ਕੋਲ ਰਿਸੋਰਸਿਸ ਚਾਹੀਦੇ ਨੇ। ਸੋ ਪੰਥਕ ਨਜ਼ਰੀਏ ਨਾਲ ਜੇ ਇਸ ਗੱਲ ਨੂੰ ਦੇਖਣਾ ਹੋਵੇ, ਜਿਹੜਾ ਇਸ ਵਕਤ ਜਿਵੇਂ ਅਸੀਂ ਜਦੋਂ ਬਰਾੜ ਸਾਹਿਬ ਸੀ ਲਾਈਨ ਦੇ ਉੱਤੇ ਉਦੋਂ ਇੰਟਰਨੈਸ਼ਨਲ ਪੋਲਿਟਿਕਸ ਦਾ ਜ਼ਿਕਰ ਕਰਦਿਆਂ ਵੀ ਗੱਲ ਕਰ ਰਹੇ ਸੀ ਵੀ ਕੋਈ ਨਾ ਕੋਈ ਉਸ ਕਿਸਮ ਦਾ ਤੁਹਾਡੇ ਕੋਲ ਢਾਂਚਾ ਚਾਹੀਦਾ ਆ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਤੁਹਾਡੇ ਨੈਰੇਟਿਵ ਨੂੰ ਇੰਟਰਨੈਸ਼ਨਲੀ ਪੁਸ਼ ਕਰ ਸਕੇ। ਉਹੀ ਗੱਲ ਪੰਜਾਬ ਦੇ ਹਵਾਲੇ ਨਾਲ ਜਾਂ ਭਾਰਤ ਦੇ ਹਵਾਲੇ ਨਾਲ ਵੀ ਹੈ ਵੀ ਜੇ ਸਾਡੀਆਂ ਜਿਹੜੀਆਂ ਧਿਰਾਂ ਨੇ ਉਹ ਅਕਾਲੀ ਦਲ ਅੰਮ੍ਰਿਤਸਰ ਹੋਵੇ ਜਾਂ ਜਿਹੜੀਆਂ ਪੰਥਕ ਧਿਰਾਂ ਨੇ, ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਦੀਆਂ ਨੇ ਜਾਂ ਪੰਥਕ ਹਿੱਤਾਂ ਨੂੰ ਮੂਹਰੇ ਰੱਖ ਕੇ ਉਹ ਆਪਣੀ ਜਿਹੜੀ ਐਕਟੀਵਿਟੀ ਹੈ ਉਹ ਕਰਦੀਆਂ ਨੇ, ਉਹ ਭਾਵੇਂ ਚੋਣਾਂ ਦੇ ਵਿੱਚ ਰਹਿੰਦਿਆਂ ਹੋਵੇ ਜਾਂ ਚੋਣਾਂ ਤੋਂ ਬਾਹਰ ਰਹਿ ਕੇ ਹੋਵੇ, ਜੇ ਉਹ ਇਸ ਢਾਂਚੇ ਨੂੰ ਮਜ਼ਬੂਤ ਕਰ ਸਕਣਗੇ, ਇਹਨਾਂ ਜਜ਼ਬਾਤਾਂ ਨੂੰ ਕੈਰੀ ਕਰ ਸਕਣਗੇ, ਤਾਂ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮਝਦਾ ਵੀ ਉਹਦੇ ਵਿੱਚੋਂ ਕੁਝ ਕੱਢਣ ਦੀ ਜਾਂ ਉਹਨੂੰ ਕਿਸੇ ਪਾਸੇ ਚੈਨਲਾਈਜ਼ ਕਰਨ ਦੀ ਉਮੀਦ ਕਰ ਸਕਦੇ ਹਾਂ। ਅਦਰਵਾਈਜ਼ ਜਿਹੜਾ ਇਹ ਉਭਾਰ ਹੈ, ਮੈਂ ਜੇ ਆਪਣੇ ਸਮੇਂ ਦੇ ਵਿੱਚ ਜਦੋਂ ਤੋਂ ਕਹਿ ਲਓ ਸੁਰਤ ਸੰਭਾਲਣ ਤੋਂ ਲੈ ਕੇ ਦੇਖਣਾ ਹੋਵੇ ਤੇ 2012 ਦੇ ਵਿੱਚ ਜਦੋਂ ਭਾਈ ਰਾਜਵਾਨਾ ਦੀ ਫਾਂਸੀ ਦੇ ਵਾਰੰਟ ਕੱਢੇ ਜਾਂਦੇ ਆ ਉਦੋਂ ਇੱਕ ਉਭਾਰ ਦੇਖਣ ਨੂੰ ਮਿਲਿਆ। 2015 ਦੇ ਵਿੱਚ ਸਰਬੱਤ ਖਾਲਸਾ ਵੇਲੇ, ਫਿਰ ਜਦੋਂ ਬਰਗਾੜੀ ਮੋਰਚਾ ਲੱਗਾ ਉਦੋਂ, ਤੇ ਹੁਣ ਦੀਪ ਸਿੱਧੂ ਦੇ ਟਾਈਮ ਦੇ ਉੱਤੇ। ਸੋ ਇਹ ਜਿਹੜੇ ਜਜ਼ਬਾਤ ਨੇ ਇਹ ਗੱਲ ਦਰਸਾਉਂਦੇ ਆ, ਇਹ ਗੱਲ ਦੱਸਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਉਹ ਜਿਹੜਾ ਥਾਟ ਹੈ ਉਹ ਜਿਉਂਦਾ ਵੀ ਹੈ, ਉਹ ਹੈ ਵੀ ਹੈ, ਉਹ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਘਰ ਵੀ ਕਰਦਾ, ਪਰ ਉਹ ਬੰਦਾ, ਉਹ ਲੀਡਰਸ਼ਿਪ, ਉਹ ਇੱਕ ਮਤਲਬ ਜਿਹਨੂੰ ਕਹਿੰਦੇ ਆ ਵੀ ਉਹ ਚਾਹੀਦਾ ਆ
ਇੱਕ ਪਾਰਟ ਜਿਹਨੂੰ ਜਿਹੜਾ ਉਸਨੂੰ ਕੈਰੀ ਕਰ ਸਕੇ ਜਾਂ ਉਸਨੂੰ ਇੱਕ ਹੋਪ ਦੇ ਸਕੇ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਇਹ ਸਾਡੀ ਲੀਡਰਸ਼ਿਪ ਦੀ ਜਾਂ ਸਾਡੇ ਲੋਕਾਂ ਦੀ ਘਾਟ ਰਹੀ ਹੈ ਕਿ ਅਸੀਂ ਉਹਨਾਂ ਨੂੰ ਉਹ ਚੀਜ਼ ਪ੍ਰੋਵਾਈਡ ਨਹੀਂ ਕਰ ਸਕੇ, ਉਹ ਵਿਸ਼ਵਾਸ ਨਹੀਂ ਉਹਨਾਂ ਨੂੰ ਦਿਵਾ ਸਕੇ ਕਿ ਹਾਂ ਅਸੀਂ ਡਿਲੀਵਰ ਕਰ ਸਕਦੇ ਹਾਂ। ਜੇ ਡਿਲੀਵਰ ਨਹੀਂ ਤਾਂ ਘੱਟੋ ਘੱਟ ਅਸੀਂ ਤੁਹਾਡੇ ਲਈ ਉੱਥੇ ਖੜਾਂਗੇ ਜਾਂ ਤੁਹਾਡੇ ਲਈ ਤੁਹਾਡੇ ਜਜ਼ਬਾਤਾਂ ਦੀ ਤਰਜਮਾਨੀ ਕਰਾਂਗੇ ਤਾਂ ਕਿ ਉਹ ਤੁਹਾਡੇ ਪਿੱਛੇ ਲੱਗ ਸਕਣ। ਜਦੋਂ ਲੋਕਾਂ ਨੂੰ ਇਹ ਵਿਸ਼ਵਾਸ ਹੋਊਗਾ ਤੇ ਲੋਕ ਤੁਹਾਡੇ ਨਾਲ ਖਲੋਣਗੇ ਵੀ ਤੇ ਤੁਹਾਡਾ ਸਾਥ ਵੀ ਦੇਣਗੇ। ਬਿਲਕੁਲ। ਇਹ ਹੁਣ ਜਿਹੜਾ ਮਤਲਬ ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਕੀ ਸਟ੍ਰੈਟਜੀ ਰਹਿੰਦੀ ਆ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਕਿਉਂਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਵੱਡਾ ਸ਼ਿਫਟ ਆ ਰਿਹਾ ਹੈ। ਸਭ ਤੋਂ ਵੱਡਾ ਸ਼ਿਫਟ ਤਾਂ ਇਸ ਗੱਲ ਦਾ ਆ ਰਿਹਾ ਕਿ ਜਿਹੜਾ ਜਸਟ ਅ ਮਿੰਟ ਅਮਰਵੀਰ ਭਾਜੀ, ਮੈਂ ਆਪਣੇ ਇੱਕ ਗੈਸਟ ਨੂੰ ਵੀ ਟਰਾਈ ਕਰ ਰਿਹਾ ਉਹਨਾਂ ਨੂੰ ਲਾਈਨ ਤੇ ਲੈਣ ਦਾ, ਤੇ ਜੀ ਨਹੀਂ ਤੁਸੀਂ ਉਹ ਕਰ ਸਕਦੇ ਇਹ ਜਿਹੜਾ ਹੋ। ਮੈਂ ਘੁਮਾਣ ਸਾਹਿਬ ਨਾਲ ਵੀ ਘੁਮਾਣ ਸਾਹਿਬ ਨਹੀਂ ਤੋਂ ਨਹੀਂ ਵੀ ਬਿਲਕੁਲ ਮੈਂ ਜੀ ਤੁਸੀਂ ਕੰਟੀਨਿਊ ਕਰੋ। ਮੈਂ ਜ਼ਰੂਰ ਬਿਲਕੁਲ ਮੈਂ ਹੁਣ ਫ੍ਰੀ ਹਾਂ। ਤੇ ਜਿਹੜਾ ਇਹ ਗੱਲਬਾਤ ਚੱਲ ਰਹੀ ਹੈ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਿਹੜਾ ਸ਼ਿਫਟ ਆ ਰਿਹਾ, ਜਿਵੇਂ ਘੁਮਾਣ ਸਾਹਿਬ ਨੇ ਜਾਂ ਅਜੇਪਾਲ ਸਿੰਘ ਬਰਾੜ ਹੋਰਾਂ ਨੇ ਵੀ ਗੱਲ ਕੀਤੀ ਕਿ ਜਿਹੜਾ ਮਟੀਰੀਅਲਿਸਟਿਕ ਅਪਰੋਚ ਹੈ ਕਿ ਲੋਕ ਵੋਟਸ ਹੁਣ ਕਿਸ ਇਸ਼ੂਜ਼ ਤੇ ਪਾ ਰਹੇ ਆ। ਜੇ ਪੰਜਾਬ ਦੇ ਵਿੱਚ ਜਿਹੜੀ ਇਹ ਆਪ ਦੀ ਵੇਵ ਆਈ ਆ, ਅਸੀਂ ਉਹਨੂੰ ਸਾਰੇ ਨੂੰ ਉਹਦਾ ਐਨਾਲਿਸਿਸ ਕਰਨਾ ਤਾਂ ਉਹਦੇ ਵਿੱਚ ਇੱਕ 2-3 ਪੁਆਇੰਟਸ ਜਿਹੜੇ ਆ ਉਹ ਬੜੇ ਇੰਪੋਰਟੈਂਟ ਨੇ ਜਿਹੜੇ ਸਾਨੂੰ ਕੰਸੀਡਰ ਕਰਨੇ ਪੈਣਗੇ। ਲਾਈਕ ਜਿਵੇਂ ਕਿਹੜੇ ਕਿਹੜੇ ਗੱਲਾਂ ਨੂੰ ਆਮ ਆਦਮੀ ਪਾਰਟੀ ਜਿਹੜੀ ਆ ਉਸਨੇ ਉਭਾਰਿਆ ਤੇ ਲੈ ਕੇ ਆਈ। ਜਿਵੇਂ ਅਸੀਂ ਦੇਖਣਾ ਕਿ ਦਿੱਲੀ ਮਾਡਲ ਦੀ ਗੱਲ ਬਹੁਤ ਹੋਈ ਆ ਕਿ ਦਿੱਲੀ ਮਾਡਲ ਦੇ ਬੇਸ ਤੇ ਹੀ, ਦਿੱਲੀ ਮਾਡਲ ਨੂੰ ਪੋਰਟਰੇ ਕਰਕੇ ਹੀ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਇਲੈਕਸ਼ਨ ਕੰਟੈਸਟ ਕੀਤੇ। ਤਾਂ ਦਿੱਲੀ ਮਾਡਲ 'ਚ ਕੀ ਸੀ? ਦਿੱਲੀ ਮਾਡਲ 'ਚ ਸੀ ਲੋਕਾਂ ਨੂੰ ਬੇਸਿਕ ਫੈਸਿਲਿਟੀਜ਼ ਜਿਹੜੀਆਂ ਚਾਹੇ ਹੌਸਪੀਟਲ ਦੀਆਂ ਹੋਣ ਜਾਂ ਪਾਣੀ ਦੀਆਂ ਹੋਣ ਜਾਂ ਇਸ ਤਰ੍ਹਾਂ ਦੇ ਜਿਵੇਂ ਦੇ ਪੰਜਾਬ 'ਚ ਆ ਕੇ ਆਪਾਂ ਕਹਿ ਸਕਦੇ ਹਾਂ ਕਿ ਪ੍ਰੋਮਿਸ ਵੀ ਕੀਤੇ ਗਏ ਆਮ ਆਦਮੀ ਪਾਰਟੀ ਵੱਲੋਂ। ਤਾਂ ਪੰਜਾਬ ਦੀ ਪੋਲਿਟਿਕਸ ਇਸ ਤੋਂ ਪਹਿਲਾਂ ਪੰਜਾਬ ਦੀ ਪੋਲਿਟਿਕਸ ਜਿਹਨਾਂ ਇਸ਼ੂਜ਼ ਤੇ ਹੁੰਦੀ ਸੀ ਉਹ ਰੀਜਨਲ ਇਸ਼ੂਜ਼ ਸੀ। ਰੀਜਨਲ ਇਸ਼ੂਜ਼ 'ਚ ਮੇਨ ਸੀ ਜਿਹੜੇ ਪੰਜਾਬ ਦੀ ਹੋਂਦ ਨਾਲ ਜੁੜੇ ਹੋਏ ਮਸਲੇ ਸੀ। ਪੰਜਾਬ ਦੀ ਹੋਂਦ ਦੇ ਮਸਲਿਆਂ 'ਚ ਪੰਜਾਬ ਦੇ ਪਾਣੀ ਦਾ ਮਸਲਾ ਅਹਿਮ ਆ, ਪੰਜਾਬ ਦੇ ਟੈਰੀਟੋਰੀਅਲ ਇਸ਼ੂ ਅਹਿਮ ਆ। ਤਾਂ ਆਮ ਆਦਮੀ ਪਾਰਟੀ ਦਾ ਜਿਵੇਂ ਪੰਜਾਬ 'ਚ ਉਭਾਰ ਹੋਇਆ ਤਾਂ ਉਸ ਨੇ ਜਿਵੇਂ ਇੱਕ ਬੜੀ ਵੱਡੀ ਡਿਬੇਟ ਹੁਣ ਪੰਜਾਬ ਦੀ ਪੋਲਿਟਿਕਸ 'ਚ ਸ਼ੁਰੂ ਹੋਣੀ ਚਾਹੀਦੀ ਆ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਉਭਾਰ ਦੇ ਨਾਲ ਪੰਜਾਬ ਦੇ ਵਿੱਚ ਇੱਕ ਰੀਜਨਲ ਪੋਲਿਟਿਕਸ ਜਿਹੜੀ ਆ ਉਹ ਡਿਮਿਨਿਸ਼ ਹੋਈ ਆ। ਪੰਜਾਬ ਦੇ ਵਿੱਚ ਰੀਜਨਲ ਪੋਲਿਟਿਕਸ ਜਿਹੜੀ ਆ ਉਹ ਖਤਮ ਹੋਣ ਵੱਲ ਨੂੰ ਤੁਰ ਪਈ ਆ ਕਿਉਂਕਿ ਆਮ ਆਦਮੀ ਪਾਰਟੀ ਕੋਲ ਕੋਈ ਰੀਜਨਲ ਪੋਲਿਟਿਕਸ ਦਾ ਆਈਡੀਆ ਨਹੀਂ ਆ। ਤੇ ਉਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਅਸੀਂ ਕਹਿ ਲਈਏ ਰਿਸੋਰਸਿਸ ਦੇ ਇਸ਼ੂ ਆ, ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਚਾਹੇ ਪੰਜਾਬ ਦੇ ਟੈਰੀਟੋਰੀਅਲ ਇਸ਼ੂਜ਼ ਹੋਣ, ਜਿਵੇਂ ਚੰਡੀਗੜ੍ਹ ਪੰਜਾਬ ਦੀ ਕੈਪੀਟਲ ਦਾ ਮਸਲਾ, ਤਾਂ ਆਮ ਆਦਮੀ ਪਾਰਟੀ ਉਸ ਤੇ ਸਪਸ਼ਟ ਨਹੀਂ ਆ, ਨਾ ਉਹ ਆਮ ਆਦਮੀ ਪਾਰਟੀ ਦੇ ਮੈਨੀਫੈਸਟੋ ਜਾਂ ਏਜੰਡੇ ਦਾ ਹਿੱਸਾ ਆ। ਪਰ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਨੂੰ ਐਡੀ ਵੱਡੀ ਲੀਡ ਪੰਜਾਬ 'ਚ ਮਿਲਣਾ ਤਾਂ ਇਹ ਸਪਸ਼ਟ ਕਰ ਰਿਹਾ ਕਿ ਇਹ ਹੁਣ ਘੁਮਾਣ ਸਾਹਿਬ ਨੂੰ ਵੀ ਇੱਕ ਵੱਡਾ ਸਵਾਲ ਮੈਂ ਕਰਨਾ ਚਾਹੁੰਦਾ ਕਿ ਇੱਕ ਤਾਂ ਪੰਜਾਬ ਦੀ ਜਿਹੜੀ ਸੋਵਰੈਨਿਟੀ ਦੀ ਮੂਵਮੈਂਟ ਆ ਜਾਂ ਪੰਜਾਬ ਦੀ ਸੋਵਰੈਨਿਟੀ ਦੀ ਜਿਹੜੀ ਸਾਰੀ ਸਟਰਗਲ ਆ ਉਹ ਕੰਟੀਨਿਊ ਆ। ਪੰਜਾਬ 'ਚ ਜਿਹੜੀ ਇਹ ਗੱਲ ਕਹਿ ਰਹੇ ਕਿ ਜੇ ਜੰਗ ਜਿੱਤੀ ਨਹੀਂ ਗਈ ਤਾਂ ਜੰਗ ਹਾਰੀ ਵੀ ਨਹੀਂ ਗਈ ਆ। ਪਰ ਉਸ ਤੋਂ ਇਲਾਵਾ ਇੱਕ ਸਪੈਕਟਰਮ ਜਿਹੜਾ ਪੋਲਿਟਿਕਸ ਦਾ ਨਾਲ ਚੱਲਦਾ ਕਿ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਰੋਜ਼ ਬੜੇ ਮਸਲੇ ਹੁੰਦੇ ਨੇ। ਤਾਂ ਉਸ ਦੇ ਵਿੱਚ ਜਿਹੜਾ ਇੱਕ ਸਪੇਸ ਸੀ ਪੰਜਾਬ ਦੀ ਰੀਜਨਲ ਪੋਲਿਟਿਕਸ ਦੀ, ਜਿਵੇਂ ਹਰਿਆਣੇ 'ਚ ਪੋਲਿਟਿਕਸ ਹੁੰਦੀ ਆ ਕਾਸਟ ਤੇ, ਪੰਜਾਬ ਦੇ ਪੋਲਿਟਿਕਸ ਹੁੰਦੀ ਸੀ ਪੰਜਾਬ ਦੇ ਰੀਜਨਲ ਇਸ਼ੂਜ਼ ਤੇ। ਤਾਂ ਆਮ ਆਦਮੀ ਪਾਰਟੀ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਆਮ ਆਦਮੀ ਪਾਰਟੀ ਦੇ ਰਾਹੀਂ ਪੰਜਾਬ ਦਾ ਸਾਰਾ ਪੋਲੀਟੀਕਲ ਸਪੈਕਟਰਮ ਹੀ ਚੇਂਜ ਕੀਤਾ ਜਾ ਰਿਹਾ ਹੈ ਕਿ ਹੁਣ ਕੀ ਪੰਜਾਬ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ, ਪੰਜਾਬ ਦੇ ਚੰਡੀਗੜ੍ਹ ਜਾਂ ਪੰਜਾਬ ਦੀ ਟੈਰੀਟੋਰੀ ਦਾ ਜਾਂ ਪੰਜਾਬ ਦੇ ਵਿੱਚ ਡੈਮੋਗ੍ਰਾਫਿਕ ਚੇਂਜ ਦਾ ਇਹ ਇਸ਼ੂਜ਼ ਹੁਣ ਮੈਟਰ ਨਹੀਂ ਕਰਨਗੇ? ਕੀ ਹੁਣ ਪੰਜਾਬ ਦੇ ਲੋਕ ਜਾਂ ਪੰਜਾਬ ਦੀ ਸਿਆਸਤ ਇਸ ਗੱਲ ਤੇ ਤੈਅ ਹੋਊਗੀ ਕਿ ਸਾਨੂੰ ਪੀਣ ਨੂੰ ਪਾਣੀ ਫ੍ਰੀ ਮਿਲਣਾ ਚਾਹੀਦਾ ਆ, ਸਾਨੂੰ ਹਸਪਤਾਲ ਦੇ ਵਿੱਚ ਮਹਿਜ਼ ਹਸਪਤਾਲ ਦੀਆਂ ਬਿਲਡਿੰਗਾਂ ਚਾਹੀਦੀਆਂ ਨੇ, ਸਾਨੂੰ ਦਵਾਈ ਮਿਲਣੀ ਚਾਹੀਦੀ ਆ? ਕੀ ਪੰਜਾਬ ਆਪਣੀ ਹਿਸਟਰੀ ਨਾਲ ਟੁੱਟਣ ਨਹੀਂ ਜਾ ਰਿਹਾ ਜੇ ਪੰਜਾਬ ਦੇ ਲੋਕਾਂ ਦਾ ਸਿਆਸੀ ਸੁਭਾਅ ਇਸ ਤਰ੍ਹਾਂ ਦਾ ਬਣ ਜੇ? ਤਾਂ ਘੁਮਾਣ ਸਾਹਿਬ ਕੀ ਸੋਚ ਰਹੇ ਨੇ ਸਾਰੇ? ਗੱਲ ਇਹ ਹੈ ਕਿ ਮੇਰੀ ਬੋਲੀ ਸ਼ੈਲੀ ਸ਼ਬਦਾਵਲੀ ਸਾਰਾ ਕੁਝ ਇੰਨਾ ਸਧਾਰਨ ਹੁੰਦਾ, ਇੰਨਾ ਦੇਸੀ ਹੁੰਦਾ ਵੀ ਮੈਨੂੰ ਬੜਾ ਇਸ ਗੱਲ ਦਾ ਫਖਰ ਆ ਵੀ ਜਿਹੜੇ ਮੇਰੇ ਸਰੋਤੇ ਜਦੋਂ ਮੈਨੂੰ ਬਾਅਦ ਚ ਫੀਡਬੈਕ ਦਿੰਦੇ ਆ ਉਹ ਕਹਿੰਦੇ ਆ ਭਾਜੀ ਤੁਹਾਡੀ ਗੱਲਬਾਤ ਤੋਂ ਸਾਨੂੰ ਸਿੱਧਾ ਜਿਹਾ ਸੌਖਾ ਜਿਹਾ ਸਮਝ ਆ ਜਾਂਦਾ। ਮੈਂ ਟੈਕਨੋਲੋਜੀਕਲ ਸ਼ਬਦਾਵਲੀ ਨਾਲੋਂ ਸਾਦੀ ਸ਼ਬਦਾਵਲੀ ਜ਼ਿਆਦਾ ਵਰਤਦਾ ਤੇ ਅੱਜ ਵੀ ਇਸ ਗੱਲ ਦੀ ਤੁਸੀਂ ਸਵਾਲ ਬਹੁਤ ਵਧੀਆ ਕੀਤਾ ਤੇ ਸਾਦੀ ਬੋਲੀ 'ਚ ਮੈਂ ਤੁਹਾਨੂੰ
ਕਿ ਜਿਹੜੀ ਆਪਾਂ ਸਾਰਿਆਂ ਨੇ ਇੱਕ ਕਹਾਣੀ ਸੁਣਦੇ ਆਏ ਆ ਬਚਪਨ ਤੋਂ, ਠੱਗਾਂ ਵਾਲੀ, ਵੀ 3 ਠੱਗ ਖੜੇ ਸੀ। ਪਹਿਲਾ ਕਹਿੰਦਾ ਵੀ ਤੂੰ ਤਾਂ ਇਹ ਕਤੂਰਾ ਚੱਕੀ ਜਾਂਦਾ, ਉਹ ਕਹਿੰਦਾ ਨਹੀਂ ਇਹ ਤਾਂ ਮੇਵਣਾ, ਉਹ ਫਿਰ ਦੂਜੇ ਕੋਲ ਜਾਂਦਾ। ਉਹ ਠੱਗ ਸਾਰੇ ਠੱਗ ਹੀ ਸੀਗੇ, ਉਹ ਸਾਰੇ ਰਲੇ ਵੀ ਹੋਏ ਸੀ। ਕਹਾਣੀ ਸੁਣਨ ਵਾਲਿਆਂ ਨੂੰ ਜਾਂ ਸੁਣਾਉਣ ਵਾਲਿਆਂ ਨੂੰ ਹੁਣ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਤਿੰਨੇ ਠੱਗ ਇੱਕ ਸਿਸਟਮ ਦੇ ਵਿੱਚ ਚੱਲ ਰਹੇ ਸੀ। ਉਹਨਾਂ ਦਾ ਨਿਸ਼ਾਨਾ ਸੀ ਉਸ ਬੰਦੇ ਕੋਲੋਂ ਮੇਵਣਾ ਖੋਣ। ਉਵੇਂ ਸਿੱਖਾਂ ਦਾ ਜਿਹੜਾ ਹੈਗਾ ਸਾਡਾ ਮਸਲਾ ਵਾ, ਠੱਗ ਉਹਦੇ ਸਾਹਮਣੇ ਬਦਲ ਬਦਲ ਕੇ ਜਿਹੜੇ ਆ ਰਹੇ ਨੇ, ਪਹਿਲਾ ਠੱਗ, ਦੂਜਾ ਠੱਗ, ਤੀਜਾ ਠੱਗ, ਉਹਨਾਂ ਦੇ ਚਾਹੇ ਨਾਂ ਭਾਜਪਾ ਰੱਖ ਲਓ, ਆਮ ਆਦਮੀ ਪਾਰਟੀ ਰੱਖ ਲਓ, ਬਾਦਲ ਸਾਹਿਬ ਰੱਖ ਲਓ, ਜਿਹੜਾ ਨਾਂ ਮਰਜ਼ੀ ਹੋਵੇ, ਨਾਂ ਜਿਹੜਾ ਮਰਜ਼ੀ ਹੋਵੇ, ਨਿਸ਼ਾਨਾ ਸਾਰਾ ਇੱਕ ਆ ਕਿ ਭਾਰਤ ਨੂੰ ਉਹ ਨਹੀਂ ਰਹਿਣ ਦੇਣਾ ਜਿਹੜਾ ਕੁਝ ਭਾਰਤ ਬਣਾਉਣ ਦੇ ਦਾਅਵੇ ਹੇਠ 1947 ਮੌਕੇ ਗੱਲਾਂ ਕੀਤੀਆਂ ਗਈਆਂ ਸੀ। ਇੱਕ ਗੱਲ ਚੱਲਦੀ ਰਹੀ ਕਿ ਇਹ ਤਾਂ ਯੂਨਾਈਟਿਡ ਸਟੇਟਸ ਆਫ ਇੰਡੀਆ ਵਰਗੀ ਗੱਲ ਵਾ, ਭਾਰਤ ਅੱਡ ਅੱਡ ਰਾਜਾਂ ਦਾ ਸਮੂਹ ਆ, ਜਿਹੜਾ ਫੈਡਰਲਿਜ਼ਮ ਦੀ ਵੀ ਆਪਾਂ ਜਦੋਂ ਗੱਲ ਕਰਦੇ ਆ ਸਾਰੇ ਨਾ, ਵੀ ਇਸ ਤਰ੍ਹਾਂ ਢਾਂਚਾ ਵਾ ਇਹਦਾ। ਤੇ 1994 ਵਾਲਾ ਜਿਹੜਾ ਆਪਣਾ ਅਕਾਲੀ ਦਲ ਅੰਮ੍ਰਿਤਸਰ ਵਾਲਾ, ਉਹ ਜਿਹੜਾ ਅੰਮ੍ਰਿਤਸਰ ਐਲਾਨਨਾਮਾ, ਅੰਮ੍ਰਿਤਸਰ ਐਲਾਨਨਾਮਾ, ਉਹਨੂੰ ਪੜ੍ਹੋ, ਉਹ 'ਚ ਵੀ ਲਿਖਿਆ ਹੋਇਆ ਵੀ ਭਾਰਤ ਵੱਖ-ਵੱਖ ਬੋਲੀਆਂ, ਧਰਮਾਂ, ਸੱਭਿਆਚਾਰਾਂ ਦਾ ਸਮੂਹ ਆ। ਤੇ ਇਹਨੂੰ ਮਤਲਬ ਜੇ ਤੁਸੀਂ ਇਹਦੇ ਕਰੋਗੇ ਕਿਸੇ ਬੋਲੀ, ਧਰਮ ਜਾਂ ਸੱਭਿਆਚਾਰ ਨੂੰ ਕਿਸੇ ਖਿੱਤੇ 'ਚ ਵਸਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਨਹੀਂ, ਤਾਂ ਫਿਰ ਬਗਾਵਤ ਹੋਊਗੀ। ਜੇ ਤੁਸੀਂ ਇੰਜ ਨਾ ਕੀਤਾ ਫਿਰ ਅਸੀਂ ਖਾਲਿਸਤਾਨ ਦੇ ਨਾਲ ਤੁਰ ਪਾਂਗੇ, ਇਦਾਂ ਦੀ ਕਹਾਣੀ ਜੋ ਵੀ ਪਾਈ ਹੋਈ। ਤਾਂ ਕੁੱਲ ਮਿਲਾ ਕੇ ਇਹ ਆ ਕਿ ਆਪਾਂ ਸਾਰੇ ਬੈਠੇ ਆ ਕਿ ਭਾਰਤ ਜਿਹੜਾ ਹੈ, ਜਦੋਂ ਅੱਡ ਅੱਡ ਬੋਲੀਆਂ, ਧਰਮਾਂ ਦਾ ਸਮੂਹ ਆ, ਪੰਜਾਬ ਦੇ ਵਿੱਚ ਇੱਕ ਖਾਸ ਧਰਮ ਵਸਦਾ ਤੇ 1947 ਮੌਕੇ ਇਹਨਾਂ ਨੇ ਵਾਅਦੇ ਕੀਤੇ ਸੀ, ਆਪਾਂ ਤਾਂ ਉੱਥੇ ਖੜੇ ਆ। ਤੇ ਗਾਂਹ ਵਾਲਿਆਂ ਦਾ ਏਜੰਡਾ ਇਹ ਹੈਗਾ ਸਾਰਿਆਂ ਦਾ ਹੀ, ਜਿਹੜੇ ਦਿੱਲੀ ਤੋਂ ਚੱਲਦੀ ਰਾਜਨੀਤੀ ਹੈ, ਵੀ ਆਪਾਂ ਸਾਰੇ ਭਾਰਤ ਦੀਆਂ ਬੋਲੀਆਂ, ਧਰਮਾਂ ਦਾ, ਸਾਰਿਆਂ ਦਾ ਇੱਕ ਮੁਲਕ, ਇੱਕ ਬੋਲੀ, ਇੱਕ ਧਰਮ, ਪਹਿਰਾਵਾ, ਇੱਕ ਚੀਜ਼ ਬਣਾਉਣੀ ਆ, ਉਹ ਹੈ ਹਿੰਦੂ ਚੀਜ਼, ਹਿੰਦੂਤਾਵਾਦ, ਜਿਹਨੂੰ ਆਪਾਂ ਹਿੰਦੂ ਰਾਸ਼ਟਰ ਜਾਂ ਜਿਹੜੀ ਉਹ ਗੱਲ ਕਹਿੰਦੇ ਆ। ਹੁਣ ਉਹ ਇਹਦੇ ਖਿਲਾਫ ਖੜੀ ਹਰ ਚੀਜ਼ ਨੂੰ ਐਂਟੀ ਨੈਸ਼ਨਲ ਦੱਸਦੇ ਆ। ਸਿੱਖੀ ਵੀ ਉਹਨਾਂ ਲਈ ਐਂਟੀ ਨੈਸ਼ਨਲ ਆ। ਮੈਂ ਆਪਦੇ ਅੱਜ ਦੇ ਇਸ ਸਾਰੇ, ਜਦੋਂ ਤੋਂ ਆਪਾਂ ਚਰਚਾ ਸ਼ੁਰੂ ਕੀਤੀ ਆ, 2-3 ਵਾਰੀ ਕਿਹਾ ਵੀ ਖਾਲਿਸਤਾਨ ਦੀ ਗੱਲ ਛੱਡੋ, ਅੱਗੇ ਤਾਂ ਹੁੰਦਾ ਸੀ ਖਾਲਿਸਤਾਨੀ ਹੋਣਾ ਐਂਟੀ ਨੈਸ਼ਨਲ, ਹੁਣ ਉਹ ਕਹਿੰਦੇ ਸਿੱਖ ਹੋਣਾ ਵੀ, ਸਿੱਖੀ ਦੀ ਗੱਲ ਕਰਨਾ ਵੀ ਐਂਟੀ ਨੈਸ਼ਨਲ ਬਣ ਗਿਆ। ਤੋ ਐਂਟੀ ਨੈਸ਼ਨਲ ਉਹਨਾਂ ਦੀ ਨਜ਼ਰ 'ਚ ਆਪਾਂ, ਤੇ ਇੱਥੇ ਦੀ ਧਰਤੀ ਉੱਤੇ ਜਿਹੜੇ ਸਿੱਖ ਇਸ਼ੂ ਉਠਾਉਣਗੇ, ਜਿਹੜੇ ਇਸ਼ੂਜ਼ ਨਾਲ ਸਿੱਖਾਂ ਨੂੰ, ਪੰਜਾਬ ਦੀ ਬਦਕਿਸਮਤੀ ਆ ਕਿ ਜੇ ਬੋਲੀ ਦੀ ਗੱਲ ਆਵੇ ਤਾਂ ਕਹਿੰਦੇ ਸਿੱਖਾਂ ਦੀ ਬੋਲੀ ਆ। ਪੰਜਾਬ ਦਾ ਹਿੰਦੂ ਨਹੀਂ ਪੰਜਾਬੀ ਬੋਲਦਾ, ਪੰਜਾਬ ਦਾ ਮੁਸਲਮਾਨ ਨਹੀਂ ਪੰਜਾਬੀ ਬੋਲਦਾ, ਇਹ ਇਕੱਲੇ ਸਿੱਖਾਂ ਨੂੰ ਕਿਉਂ ਲੜਨਾ ਪੈਂਦਾ? ਪੰਜਾਬ ਦੇ ਦਰਿਆਵਾਂ ਦਾ ਮਸਲਾ ਆ ਜਾਵੇ, ਪੰਜਾਬ ਦਾ ਚੰਡੀਗੜ੍ਹ ਦਾ ਮਸਲਾ ਆ ਜਾਵੇ, ਪੰਜਾਬ ਦਾ ਚੰਡੀਗੜ੍ਹ ਖੋਣ ਦਾ ਮਸਲਾ, ਜਾਂ ਪੰਜਾਬ ਦੇ ਹੋਰ ਕਿਸੇ ਵੀ ਮਸਲੇ ਤੇ ਆ ਜਾਓ, ਲੜਨਾ ਸਿੱਖਾਂ ਨੂੰ ਪੈਂਦਾ। ਤੇ ਜਿਹੜੀ ਗੱਲ ਸਿੱਖ ਜੁੜ ਜਾਂਦੇ ਨੇ, ਉਹ ਕਹਿੰਦੇ ਆ ਜੀ ਇਹ ਫਿਰ ਐਂਟੀ ਨੈਸ਼ਨਲ ਗੱਲ ਵਾ, ਉਹਨੂੰ ਉਹ ਸੈਂਟਰ ਦੇ ਵਿੱਚ ਜਾਂ ਸਾਰੇ ਮੁਲਕ ਦੇ ਵਿੱਚ ਸਾਡੇ ਖਿਲਾਫ ਨੈਰੇਟਿਵ ਸਿਰਜਣ ਲਈ ਅਗਲੇ ਵਰਤਦੇ ਆ। ਇਸ ਵੇਲੇ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਉਹਦੇ ਰਾਹੀਂ ਕੀ ਆ ਰਿਹਾ। ਮੈਂ ਇਹ ਕਹਿੰਦਾ ਉਹਦੇ ਰਾਹੀਂ ਜਾ ਕੀ ਰਿਹਾ, ਜਦੋਂ ਇਹ ਸਮਝ ਲਵਾਂਗੇ ਨਾ ਫੇਰ ਗੱਲ ਆਊਗੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਬੰਦਿਆਂ ਦੇ ਵਿਚਾਰ ਸੁਣੋ। ਉਹ ਕਹਿੰਦੇ ਨੇ ਅਸੀਂ ਕੀ ਲੈਣਾ ਜੀ ਭੁੱਲਰ ਤੋਂ, ਸਾਡਾ ਤਾਂ ਤੁਸੀਂ ਵੋਟਾਂ ਖਰਾਬ ਕਰ ਰਹੇ ਹੋ। ਭੁੱਲਰ ਦੀ ਗੱਲ ਛੇੜ ਕੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਗੱਲ ਦੇ ਉੱਤੇ ਇਸ ਤਰ੍ਹਾਂ ਰਿਐਕਟ ਕਰਦੇ ਆ। ਕਦੇ ਪੰਜਾਬ 'ਚ ਹੋ ਸਕਦਾ ਸੀਗਾ ਕਿ ਕੋਈ ਕਿੱਡਾ ਵੀ ਵਿਰੋਧੀ ਹੋਵੇ ਕਿਸੇ ਬੰਦੇ ਦਾ ਤੇ ਉਹ ਕਹੇ ਵੀ ਸਾਡੇ ਵੱਲੋਂ ਤਾਂ ਜੋ ਮਰਜ਼ੀ ਹੋਵੇ ਉਹਦੇ ਨਾਲ। ਪੰਜਾਬ ਦੇ ਲਈ ਲੜਨ ਵਾਲੇ, ਪੰਜਾਬ ਦੇ ਹੱਕਾਂ ਲਈ 1978 ਤੋਂ ਚੱਲੇ ਸੰਘਰਸ਼ ਵਿੱਚ ਜਾਨਾਂ ਵਾਰਨ ਵਾਲੇ, ਕੁਰਬਾਨੀਆਂ ਕਰਨ ਵਾਲੇ, ਜਾਂ ਅੱਜ ਜੇਲ੍ਹਾਂ 'ਚ ਬੈਠੇ ਜਾਂ ਜਲਾਵਤਨੀਆਂ ਭੋਗ ਰਹੇ ਲੋਕਾਂ ਬਾਰੇ ਕਦੇ ਆਮ ਆਦਮੀ ਪਾਰਟੀ ਵਾਲਿਆਂ ਦੇ, ਅੱਜ ਦੇ ਸਿੱਖਾਂ ਦੇ, ਸਿੱਖ ਰਹੇ ਹੋ, ਉਹਨਾਂ ਦੇ ਵਿਚਾਰ ਸੁਣੋ, ਤੁਹਾਨੂੰ ਸਮਝ ਲੱਗ ਜੂ ਕਿ ਪੰਜਾਬ ਗਵਾ ਕੀ ਰਿਹਾ। ਪੰਜਾਬ ਦੇ ਵਿੱਚ ਆਰਐਸਐਸ ਨੇ ਪੂਰਾ ਜ਼ੋਰ ਲਾ ਲਿਆ, 30-40 ਸਾਲ ਹੋ ਗਏ, ਉਹ ਡੈਂਟ ਨਹੀਂ ਪਾ ਸਕੇ ਸਿੱਖਾਂ ਦੇ ਕੋਲੋਂ, ਸਿੱਖ ਵਿਰੋਧੀ ਉਹਨਾਂ ਨੂੰ ਉਵੇਂ ਨਹੀਂ ਬਣਾ ਸਕੇ। ਜੇ ਸਿੱਖਾਂ ਦੇ ਕੋਲੋਂ ਸਿੱਖੀ ਖੋਈ ਤਾਂ ਦੋ ਚੀਜ਼ਾਂ ਨੇ ਖੋਈ, ਇੱਕ ਬਾਦਲ ਦਲ ਨੇ, ਇਹਨਾਂ ਨੇ ਉਹਨਾਂ ਦੇ ਤਿਲਕ ਲਵਾਤੇ, ਟੱਲੀਆਂ ਖੜਕਾਉਣ ਲਾਤੇ ਬਾਦਲ ਦਲ ਨੇ। ਦੂਜੀ ਜਿਹੜੀ ਚੀਜ਼ ਆ, ਜਿੰਨਾ ਕੁ ਇਹਨਾਂ ਤੋਂ ਹੋਇਆ, ਉਹ ਜੇ ਫਿਰ ਵੀ ਉਹਨਾਂ ਨੂੰ ਸ਼ਰਮ ਆਉਂਦੀ ਸੀ, ਉਹ ਜਦੋਂ ਆਪਾਂ ਉਹਦਾ ਵਿਰੋਧ ਕਰਦੇ ਸੀ, ਉਹਨਾਂ ਨੂੰ ਬਾਦਲ ਦਲ ਦਿਆਂ ਨੂੰ ਥੋੜੀ ਜਿਹੀ ਆ ਜਾਂਦਾ ਸੀ ਵੀ ਆਪਾਂ ਬਚੋ ਯਾਰ, ਆਪਾਂ ਕਾਹਨੂੰ ਸਿੱਖਾਂ ਦੀਆਂ ਵੋਟਾਂ ਖਰਾਬ ਕਰਨੀਆਂ ਨੇ, ਆਪਾਂ ਨੂੰ ਪੈਂਦੀਆਂ। ਪਰ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸਿੱਖ ਦਾ ਉੱਪਰ ਦੀ ਗਾਤਰਾ ਪਾ ਕੇ ਭਾਰਤ ਮਾਤਾ ਕੀ ਜੈ ਕਹਿ ਕੇ ਤਿਰੰਗਾ ਚੱਕ ਕੇ ਲਲਕਾਰੇ ਮਾਰ ਕੇ ਪੂਰੇ ਸਿੱਖ ਜਜ਼ਬਾਤਾਂ ਦੀ ਹੇਠੀ ਕਰਦਾ। ਤੇ ਉਹ ਆਮ ਆਦਮੀ ਪਾਰਟੀ ਉਹ ਕੁਛ ਲੈ ਆਈ ਸਿੱਖਾਂ ਦੇ ਵਿੱਚ, ਜਿਹੜਾ ਬੀਜੇਪੀ ਜਾਂ ਆਰਐਸਐਸ ਜਾਂ ਬਾਦਲ ਦਲ ਜਾਂ ਹੋਰ ਐਂਟੀ ਸਿੱਖ ਸਾਰੇ ਕਦੇ ਲਿਆ ਨਹੀਂ। ਪੰਥ ਦੇ ਦੋਖੀ ਜਿਹੜੇ ਡੇਰੇਦਾਰ ਸਾਹਿਬ ਨੇ, ਜਿਹੜੇ ਦੇਹਧਾਰੀ ਗੁਰੂ ਡੰਮ ਵਾਲੇ ਆ, ਉਹਨਾਂ ਨੇ ਉਹਨਾਂ ਨੁਕਸਾਨ ਨਹੀਂ ਕੀਤਾ ਜਿੰਨਾ ਇਹਨਾਂ ਨੇ ਬਿਨਾਂ ਸੱਤਾ 'ਚ ਆਇਆ। ਹਜੇ ਤਾਂ ਸੱਤਾ 'ਚ ਆਉਣਾ ਨਾ, ਅੱਜ ਆ ਰਹੇ ਨੇ ਸੱਤਾ 'ਚ, ਇਹ ਰੰਗ ਢੰਗ ਦੇਖੋ ਕੀ ਬਣਦਾ। ਤੋ ਜਿਹੜਾ ਬੀਜੇਪੀ ਦਾ ਏਜੰਡਾ, ਜਿਹੜੇ ਆਪਣੇ ਬੰਦੇ ਕਈ ਲੋਕਮੇਜੇ ਤਰੀਕੇ ਨਾਲ ਗੱਲ ਕਰਦੇ ਆ, ਪਰ ਜਿਹੜੇ ਦਾਨਸ਼ਵਰ ਸੂਝਵਾਨ ਲੋਕ ਨੇ, ਜਿਹਨੂੰ ਮਰਜ਼ੀ ਸਭ ਸੁਣ ਲਓ, ਉਹ ਤੁਹਾਨੂੰ ਇਹ ਦੱਸੂਗਾ ਕਿ ਉਹ ਐਲਾਨੀਆਂ ਤੌਰ ਤੇ ਤਾਂ ਨਹੀਂ, ਪਰ ਫੈਕਟ, ਨਿਸ਼ਾਨੀਆਂ
ਸਾਰੀਆਂ ਇਹੀ ਦੱਸਦੀਆਂ ਨੇ ਕਿ ਜੋ ਕੁਝ ਬੀਜੇਪੀ ਕਰਦੀ ਕਰਾਉਂਦੀ ਰਹੀ ਆ, ਆਰਐਸਐਸ ਕਰਦੀ ਕਰਾਉਂਦੀ ਰਹੀ ਆ, ਉਹੀ ਸਾਰਾ ਕੁਝ ਪੰਜਾਬ ਬਾਰੇ ਤਾਂ ਕੀ ਸਾਰੇ ਭਾਰਤ ਬਾਰੇ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਵਾ। ਜਿਹੜੀ ਆਪਾਂ ਕਹਿੰਦੇ ਆ ਦਰਿਆਈ ਪਾਣੀਆਂ ਦੇ ਮਸਲੇ ਉੱਤੇ ਜਾਂ ਹੋਰ ਸੰਵੇਦਨਸ਼ੀਲ ਪੰਜਾਬ ਦੇ ਮਸਲਿਆਂ ਉੱਤੇ ਆਮ ਆਦਮੀ ਪਾਰਟੀ ਦਾ ਸਾਨੂੰ ਪੱਲੇ ਨਹੀਂ ਪੈਂਦੀ ਗੱਲ, ਉਹ ਕਲੀਅਰ ਨਹੀਂ ਕਰਦੇ। ਉਹ ਭਾਰਤ ਦੀ ਸਾਰੇ ਦੀ ਯੂਨੀਫਿਕੇਸ਼ਨ ਭਾਲਦੇ ਆ, ਉਹੀ ਏਜੰਡੇ ਲੈ ਕੇ ਆਉਣੇ ਆ। ਤੁਸੀਂ 370 ਧਾਰਾ ਓਕੇ, ਜਦੋਂ ਕਸ਼ਮੀਰ ਵਾਲਾ ਮਸਲਾ ਸੀ ਉਦੋਂ ਆਪਾਂ ਆਮ ਆਦਮੀ ਪਾਰਟੀ ਨੂੰ ਪੜਿਆ ਨਹੀਂ ਕਿੱਥੇ ਖੜੇ। ਸੋ ਬੀਜੇਪੀ, ਆਰਐਸਐਸ ਜਾਂ ਆਮ ਆਦਮੀ ਪਾਰਟੀ ਦਾ ਇੱਕ ਸਾਂਝਾ ਸੋਚਣ ਦਾ ਨਜ਼ਰੀਆ ਵਾ, ਜਿਹੜਾ ਕਿ 1947 ਮੌਕੇ ਜਿਹੜੀ ਉਸ ਮੌਕੇ ਦੀ ਲੀਡਰਸ਼ਿਪ ਸੀ, ਜਿਹਦੇ ਨਾਲ ਸਾਡੇ ਸਾਰੇ ਭਾਰੀ ਇਤਰਾਜ਼ ਵੀ ਨੇ ਜਿਹੜੀ ਕਾਂਗਰਸ, ਉਹਦੇ ਨਾਲੋਂ ਬਿਲਕੁਲ ਉਲਟ। ਉਹ ਤਾਂ ਹਜੇ ਕਹਿੰਦੇ ਸੀ ਵੀ ਬਾਕੀ ਘੱਟ ਗਿਣਤੀਆਂ ਨੂੰ ਆਪਾਂ ਸਪੇਸ ਦਿਆਂਗੇ, ਬਾਕੀ ਬੋਲੀਆਂ, ਧਰਮਾਂ ਤੇ ਸੱਭਿਆਚਾਰਾਂ ਨੂੰ ਸਪੇਸ ਦਿਆਂਗੇ, ਅੱਡ-ਅੱਡ ਬੋਲੀਆਂ ਦੇ ਆਧਾਰ ਦੇ ਉੱਤੇ ਉਹਨਾਂ ਨੇ ਸੂਬੇ ਵੀ ਬਣਾਤੇ ਉਸ ਵੇਲੇ ਦੀ ਲੀਡਰਸ਼ਿਪ ਨੇ। ਪਰ ਅੱਜ ਜਿਹੜਾ ਕੇਜਰੀਵਾਲ ਰਾਹੀਂ ਆ ਰਿਹਾ ਨਾ, ਇਹ ਉਹ ਸਾਰੀ ਚੀਜ਼ ਦੇ ਖਿਲਾਫ ਆ। ਅਜੇ ਇਹ ਸ਼ੁਰੂਆਤੀ ਦੌਰ 'ਚ ਵਾ ਤੇ ਅਜੇ ਲੋਕਾਂ ਨੂੰ ਇਹ ਗੱਲ ਸਮਝਾਉਣੀ ਬੜੀ ਮੁਸ਼ਕਲ ਲੱਗਦੀ ਆ, ਕਿਉਂਕਿ ਲੋਕ ਆਪਣੇ ਉਹ ਨੇ। ਅਸੀਂ ਉੱਥੇ ਜਦੋਂ ਨਾਭੇ ਜੇਲ੍ਹ 'ਚ ਹੁੰਦੇ ਸੀ ਨਾ, ਕਈ ਵਾਰੀ ਕਿਸੇ ਨੂੰ ਗੱਲ ਸਮਝਾਉਣੀ ਵੀ ਐ ਨਾ ਕਰੀ, ਉਹ ਨੇ ਕਰੀ, ਫਿਰ ਦੂਜੇ ਨੇ ਕਹਿਣਾ ਇਹ ਸਿੱਖ ਵਾ, ਇਹਨੂੰ ਤੂੰ ਕਹੇਗਾ ਵੀ ਆਹ ਭਾਂਡਾ ਤੱਤਾ, ਇਹਨੂੰ ਹੱਥ ਨਾ ਲਾਈ, ਇਹਨੇ ਪਹਿਲਾਂ ਹੱਥ ਲਾ ਕੇ ਦੇਖਣਾ, ਹਾਏ ਫੇਰ ਤੱਤਾ। ਸੋ ਆਪਣੇ ਬੰਦਿਆਂ ਨੇ ਪੱਤਾ ਭਰਾ ਕੇ ਫੇਰ ਅਕਲ ਸਿੱਖਣੀ ਆ ਕਿ ਜਿਹੜੇ ਬੰਦੇ ਉਦੋਂ ਪਿੱਟਦੇ ਹੁੰਦੇ ਸੀ ਉਹ ਸਹੀ ਪਿੱਟਦੇ ਹੁੰਦੇ ਸੀ, ਸਹੀ ਕਲਪਦੇ ਹੁੰਦੇ ਸੀ। ਬਾਦਲ ਦਲ ਬਾਰੇ ਜਿਹੜਾ ਅੱਜ ਬਾਦਲ ਦਲ ਦਾ ਹਾਲ ਆ ਨਾ, 1999 ਦੇ ਵਿੱਚ ਜਦੋਂ ਤੁਸੀਂ ਚਿੱਠੀ ਪੜ੍ਹੋ, ਜਦੋਂ ਜਥੇਦਾਰ ਅਕਾਲ ਤਖਤ ਦੇ ਪਦਵੀ ਤੋਂ ਭਾਈ ਰਣਜੀਤ ਸਿੰਘ ਨੂੰ ਲਾਹਿਆ ਸੀ, ਉਹ ਚਿੱਠੀ ਅੱਜ ਵੀ ਥਾਂ ਤੇ ਮਿਲਦੀ ਆ। ਜੋ ਕੁਝ ਉਦੋਂ ਭਾਈ ਰਣਜੀਤ ਸਿੰਘ ਪਿੱਟਦੇ ਹੁੰਦੇ ਸੀਗੇ ਵੀ ਆਹ ਚੀਜ਼ ਆ, ਇਹ ਅਮਰਵੇਲ ਆ ਬਾਦਲ ਪਰਿਵਾਰ ਪੰਥ ਉੱਤੇ, ਤੇ ਉਹ ਸਾਰੀ ਸ਼ਬਦਾਵਲੀ ਅੱਜ ਲੋਕਾਂ ਦੇ ਕੱਲੇ ਕੱਲੇ ਦੇ ਰੱਟੇ ਲੱਗੀ ਪਈ ਆ ਵੀ ਯਾਰ ਵਾਕਈ ਬਾਦਲ ਦਾ ਲੋਕ ਨਿਕਲਿਆ। ਪਰ ਆਪਾਂ ਉਦੋਂ ਭਾਈ ਰਣਜੀਤ ਸਿੰਘ ਦੀ ਨਹੀਂ ਸੀ ਸੁਣੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਬੇਸ਼ੱਕ ਬਾਦਲ ਦਲ ਦਾ ਬੜੀ ਲੰਮਾ ਚਾ ਹਿੱਸਾ ਰਹੇ ਨੇ, ਉਹ ਤੇ ਉਹਨਾਂ ਦੇ ਜਿਹੜੇ ਸੰਗੀ ਸਾਥੀ ਰਹੇ ਨੇ, ਉਹ ਵੀ ਇਹੀ ਕਹਿੰਦੇ ਹੁੰਦੇ ਸੀ ਕਿ ਇਹ ਹੋਰ ਤਰ੍ਹਾਂ ਦਾ ਬੰਦਾ, ਬਚੋ ਇਹ ਤੋਂ, ਇਸ ਵਰਤਾਰੇ ਤੋਂ ਬਚੋ। ਪਰ ਆਪਾਂ ਅਕਲ ਉਦੋਂ ਲਈ ਜਦੋਂ ਸਾਰਾ ਕੁਝ ਅੱਜ ਆਪਾਂ ਪਿੱਟਦੇ। ਹੁਣ ਬਾਦਲ ਦਲ ਤੋਂ, ਭਾਜਪਾ ਤੋਂ, ਹੋਰ ਸਾਰਿਆਂ ਤੋਂ ਆਪਣੇ ਜਦੋਂ ਹੱਥ 'ਚ ਸੜ ਗਏ ਤਾਂ ਲੈ ਕੇ ਕੀ ਆਂਦਾ? ਕੇਜਰੀਵਾਲ ਵਰਤਾਰਾ। ਕੇਜਰੀਵਾਲ ਵਰਤਾਰਾ ਉਹੀ ਸਾਰਾ ਕੁਝ ਬਦਲਵੇਂ ਰੂਪ ਦੇ ਵਿੱਚ ਸੋਹਣੇ ਜਿਹੇ ਸ਼ਬਦਾਂ 'ਚ ਤੁਸੀਂ ਦੇਖਿਆ ਕਿੱਡੀ ਡਿਕਟੇਟਰਸ਼ਿਪ ਆ। ਜਦੋਂ ਆਪਣਾ ਦਸੰਬਰ ਦੇ ਵਿੱਚ ਪ੍ਰੋਫੈਸਰ ਭੁੱਲਰ ਵਾਲੇ ਮਸਲੇ ਬਾਰੇ ਕਲੀਅਰ ਕੱਟ ਹੋ ਗਿਆ ਕਿ ਸੁਪਰੀਮ ਕੋਰਟ ਨੇ ਖਤਮ ਕਰ ਦਿੱਤੀ ਆ ਉਹਦੀ ਬਿੱਟੇ ਵਾਲੀ ਕਹਾਣੀ, ਉਦੋਂ ਬਾਅਦ ਤਾਂ ਪਿੱਟ ਕੇ ਮਰ ਗਏ ਇੱਥੇ ਵੀ ਉਹ ਬੋਲੇ ਹੀ ਨਹੀਂ, ਬੋਲਦਾ ਹੀ ਨਹੀਂ ਸੀ ਕੋਈ ਲੀਡਰ। ਉਹਦਾ ਆਈਡੀ ਡਿਕਟੇਟਰਸ਼ਿਪ। ਤੁਸੀਂ ਕਹਿੰਦੇ ਅਸੀਂ ਓਵਰਗਰਾਊਂਡ ਵਿਚਰਦੇ ਪੋਲੀਟੀਕਲ ਲੋਕ ਹੋ, ਤੇ ਉਸ ਬਾਅਦ ਚ ਜਦੋਂ ਬੋਲਣ ਲਈ ਮਜਬੂਰ ਕੀਤਾ ਹੀ ਕੀਤਾ। ਤੁਸੀਂ ਇਹ ਕੀਤਾ ਸੀ ਸੁਖਵਿੰਦਰ ਸਿੰਘ ਜੀ, ਜਦੋਂ ਤੁਸੀਂ ਉਹਨੂੰ ਉਹਦੇ ਵਿੱਚ ਜਿਹੜੀ ਇਹਨੂੰ ਭਗਵੰਤ ਮਾਨ ਨੂੰ ਪੁੱਛ ਰਹੇ ਸੀ, ਉਦੋਂ ਉਹਨਾਂ ਦਾ ਸਟਾਈਲ, ਉਹਨਾਂ ਦਾ ਨਜ਼ਰੀਆ, ਜਿਹੜੀ ਉਹਨੇ ਇੱਕ ਗਲਤ ਸਟੇਟਮੈਂਟ ਝੂਠੀ ਦਿੱਤੀ ਸੀ, ਉਹ ਵੀ ਪੂਰੇ ਫਸੇ ਹੋਏ ਦਿੱਤੀ। ਔਰ ਤੁਹਾਨੂੰ ਖੁਦ ਨੂੰ ਪਤਾ ਕਿ ਕਿੰਨਾ ਗਲਤ ਉਸ ਟਾਈਮ ਉਹਨਾਂ ਦਾ ਵਿਹਾਰ ਸੀਗਾ। ਅਜੇ ਉਹਦੇ ਕੋਲੇ ਸੱਤਾ ਨਹੀਂ ਸੀ ਉਦੋਂ, ਕਹਿੰਦਾ ਜੀ ਉਹ ਤਾਂ ਐਲਜੀ ਕੋਲੇ ਫਾਈਲ ਪਈ ਹੈ। ਫਿਰ ਜਦੋਂ ਉਹ ਗੱਲ ਝੂਠੀ ਨਿਕਲੀ, ਜਦੋਂ ਕੇਜਰੀਵਾਲ ਨੇ ਕਿਹਾ, ਉਹ ਕਿੱਡਾ ਝੂਠ ਬੋਲ ਰਿਹਾ ਸੀ ਕਿ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ। ਭੁੱਲਰ ਦਾ ਮਸਲਾ ਹੋਵੇ, ਤੇਰੀ ਸਰਕਾਰ ਦੇ ਵਿੱਚ 3 ਵਾਰੀ 2-3 ਵਾਰੀ ਉਹਦੀ ਫਾਈਲ ਰੱਦ ਹੋ ਚੁੱਕੀ ਹੋਵੇ, ਤੇ ਤੈਨੂੰ ਭਾਈ ਸਾਹਿਬ ਪਤਾ ਹੀ ਨਾ ਹੋਵੇ ਕਿਸੇ ਗੱਲ ਦਾ। ਸੋ ਕੇਜਰੀਵਾਲ ਦੀ ਜਿਹੜੀ ਬਿਰਤੀ ਆ, ਜਿਹੜਾ ਇਹ ਕੇਜਰੀਵਾਲ ਵਰਤਾਰਾ, ਇਹਨੇ ਪੰਜਾਬ ਦੇ ਮਸਲਿਆਂ ਤੋਂ ਭੱਜੇ ਹੋਏ ਸਿੱਖਾਂ ਦਾ ਇੱਕ ਵਰਗ ਪੈਦਾ ਕਰਨਾ। ਇਹਨੇ ਪੰਜਾਬ ਦੇ ਲਈ ਲੜਨ ਵਾਲੇ ਸੂਰਮਿਆਂ ਨੂੰ ਪੰਜਾਬ ਦੇ ਉਲਟ ਮੰਨਿਆ ਕਰਨਾ। ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਨਾ ਉਹ ਲੋਕ ਦੁਸ਼ਮਣ ਲੱਗਿਆ ਕਰਨੇ ਆਪਦੇ, ਜਿਹੜੇ ਕਿਹਾ ਕਰਨਗੇ ਇਸ ਵਜ੍ਹਾ ਨਹੀਂ ਬਣਨ ਦੇਣੀ, ਜਿਹੜੇ ਕਹਿਣਗੇ ਕਿ ਪੰਜਾਬ ਦੇ ਦਰਿਆਈ ਪਾਣੀ ਜਿਹੜੇ ਨੇ ਉਹ ਸਾਡੇ ਨੇ, ਪੰਜਾਬ ਦੇ ਨੇ। ਕਿਆ ਕਰਨਾ? ਜਿਵੇਂ ਕਾਂਗਰਸੀ ਸਿੱਖ ਜਾਂ ਭਾਜਪਾਈ ਸਿੱਖ ਕਹਿੰਦੇ ਨੇ ਵੀ ਹਰਿਆਣਾ ਤੇ ਰਾਜਸਥਾਨ ਵੀ ਤਾਂ ਭਾਰਤ ਦਾ ਹਿੱਸਾ ਨੇ, ਪੰਜਾਬ ਵੀ ਭਾਰਤ ਦਾ ਹਿੱਸਾ, ਸਾਰੇ ਭਾਈ ਆ, ਜੇ ਪਾਣੀ ਆ ਤਾਂ ਸਾਰਿਆਂ ਦਾ ਸਾਂਝਾ ਹੋਣਾ ਚਾਹੀਦਾ। ਇਹਨਾਂ ਨੇ ਬਈ ਨਹੀਂ ਸੁਣਿਆ ਕਰਨਾ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਸਾਨੂੰ ਜਿਹੜਾ ਬਿਹਾਰ ਜਾਂ ਹੋਰਨਾਂ ਸੂਬਿਆਂ 'ਚ ਕੋਲਾ ਪੈਦਾ ਹੁੰਦਾ ਜਾਂ ਰਾਜਸਥਾਨ 'ਚ ਸੰਗਮਰਮਰ ਪੈਦਾ ਹੁੰਦਾ, ਇਹ ਆਮ ਆਦਮੀ ਪਾਰਟੀ ਇੱਕ ਇਹੋ ਜਿਹਾ ਪੰਜਾਬ ਦੇ ਵਿੱਚ ਲੋਕਾਂ ਦਾ ਵਰਗ ਉਭਾਰ ਰਹੀ ਆ, ਜਿਹਦੀ ਤਾਕਤ ਇੱਕ ਵਾਰੀ ਪੂਰੀ ਵਧੂਗੀ। ਇਹ ਮੱਛੀ ਪੱਥਰ ਚੱਟ ਕੇ ਮੁੜੂ ਜ਼ਰੂਰ, ਪਰ ਮੁੜੇਗੀ ਪੂਰਾ ਨੁਕਸਾਨ ਕਰਾ ਕੇ। ਦੂਜੀ ਗੱਲ, ਜਿਹੜਾ ਸਾਡਾ ਸਾਰਿਆਂ ਦਾ ਰੋਲ ਆ ਇਸ ਵੇਲੇ, ਉਹ ਪਤਾ ਕਿਹੜਾ? ਆਪਾਂ ਬਿਲਕੁਲ, ਮੇਰੇ ਤੁਸੀਂ ਬੋਲ ਬਾਣੀ 'ਚ ਮੇਰੀ ਕਦੇ ਤੁਸੀਂ ਉਦਾਸੀ ਜਾਂ ਨਿਰਾਸ਼ਾ ਨਹੀਂ। ਮੈਂ ਸਿੱਖ ਹਿਸਟਰੀ ਨੂੰ ਕੱਲਾ ਪੜ੍ਹਿਆ ਨਹੀਂ, ਮੈਂ ਜਿਉਣਾ ਉਹਨੂੰ। ਮੈਨੂੰ ਪਤਾ ਕੀ ਲੱਗਦਾ, ਜਿਹੜੇ ਆਪਾਂ ਅੱਜ ਕੱਲ ਦੇ, ਸਾਡੇ ਕੋਲੇ ਘੋੜੇ ਨਹੀਂ ਹੈਗੇ, ਅੱਜ ਸਾਡੇ ਕੋਲੇ ਹੱਥਾਂ 'ਚ ਸ਼੍ਰੀ ਸਾਹਿਬਾਂ ਨਹੀਂ ਹੈਗੀਆਂ, ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸਾਰਾ ਜਿਹੜਾ 18ਵੀਂ ਸਦੀ ਦਾ ਇਤਿਹਾਸ ਆ, ਜਦੋਂ ਜਾ ਕੇ ਸਿੱਖ ਰਿਆਸਤਾਂ ਕਾਇਮ ਹੁੰਦੀਆਂ ਨੇ, ਉਹ ਜਿਹੜਾ ਵਿਚਾਲੜਾ ਪੀਰੀਅਡ ਸੀ, ਜਿਹੜੇ ਉਦੋਂ ਲੜ ਰਹੇ ਸੀ ਨਾ ਲੋਕ,
ਜਿਹੜੇ ਉਦੋਂ ਕੌਮ ਲਈ ਉਦੋਂ ਆਹ ਸਾਰਾ ਕੁਝ ਜਿਹੜਾ ਆਪਾਂ ਝੱਲ ਰਹੇ ਆ, ਪੀੜ ਸੰਤਾਪ ਦੁੱਖ, ਨਿਤ ਨਵਾਂ ਹਮਲਾ ਹੋ ਰਿਹਾ, ਕਦੇ ਕੋਈ ਅਫਗਾਨੀ ਚੜਿਆ ਆ ਰਿਹਾ, ਕਦੇ ਮੱਸੇ ਰੰਗੜ ਦਾ ਲੜਨਾ ਪੈ ਰਿਹਾ, ਕਦੇ ਜਾਨ ਬਚਾ ਕੇ ਭੱਜਣਾ ਪੈ ਰਿਹਾ, ਕਦੇ ਵੱਡਾ ਘੱਲੂ ਘਾਰਾ, ਕਦੇ ਛੋਟਾ ਘੱਲੂ ਘਾਰਾ, ਕਦੇ ਬਾਬਾ ਆਲਾ ਸਿੰਘ ਗਦਾਰੀ ਕਰ ਜਾਂਦਾ, ਕਦੇ ਬਾਬਾ ਆਲਾ ਸਿੰਘ ਦੀ ਮਦਦ ਦੀ ਲੋੜ ਪੈ ਜਾਂਦੀ ਆ। ਇਹ ਜਿਹੜਾ ਸਾਰਾ 18ਵੀਂ ਸਦੀ ਦਾ ਇਤਿਹਾਸ ਆ ਨਾ, ਉਹ ਅੱਜ ਅਸੀਂ ਹੰਢਾ ਰਹੇ ਹਾਂ। ਅਸੀਂ ਆਪਦੀ ਗੱਲ ਤੋਂ ਬਹਾਨੇ ਬਣਾ ਕੇ ਭੱਜੀਏ ਨਾ, ਅਸੀਂ ਆਪਦੀ ਗੱਲ ਤੇ ਖੜੇ ਰਹੀਏ। ਅੱਜ ਤੋਂ 100 ਸਾਲ ਬਾਅਦ 50 ਸਾਲ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ 'ਚ ਆ ਕਿ ਸਾਡਾ ਰਾਜ ਭਾਗ ਆਵੇ, ਤੇ ਉਦੋਂ ਆ ਸਾਰੀਆਂ ਗੱਲਾਂ ਲੋਕ ਚੇਤੇ ਕਰਿਆ ਕਰਨਗੇ। ਉਦੋਂ ਉਹ ਵੀ ਲੋਕ ਹੋਣਗੇ ਜਿਨ੍ਹਾਂ ਬਾਰੇ ਜਿਨ੍ਹਾਂ ਦੇ ਜਵਾਕ ਕਿਹਾ ਕਰਨਗੇ ਕਿ ਸਾਡੇ ਬਜ਼ੁਰਗਾਂ ਨੇ ਉਦੋਂ ਆਮ ਆਦਮੀ ਪਾਰਟੀ ਦਾ ਝੰਡਾ ਚੱਕਿਆ ਹੁੰਦਾ ਸੀ, ਉਦੋਂ ਸਾਡੇ ਬਜ਼ੁਰਗਾਂ ਨੇ ਬਾਦਲ ਦਾ ਝੰਡਾ ਚੱਕਿਆ ਹੁੰਦਾ ਸੀ, ਕਾਂਗਰਸ ਦਾ ਚੱਕਿਆ ਹੁੰਦਾ ਸੀ। ਤੇ ਕੁਝ ਲੋਕ ਉਹ ਵੀ ਹੋਣਗੇ ਜਿਨ੍ਹਾਂ ਦੇ ਬੱਚੇ ਜਿਹੜੇ ਆ ਉਹ ਫਖਰ ਨਾਲ ਸ਼ਾਨ ਨਾਲ ਕਿਹਾ ਕਰਨਗੇ ਜਦੋਂ ਸਾਰੀ ਦੁਨੀਆ ਸਿੱਖੀ ਅਤੇ ਸਿੱਖਾਂ ਦੇ ਉਲਟ ਖੜੀ ਸੀ, ਉਦੋਂ ਸਾਡੇ ਬਜ਼ੁਰਗਾਂ ਨੂੰ ਅਕਲ ਭਾਵੇਂ ਘੱਟ ਹੋਣੀ ਹੈ, ਸਾਹ ਭਾਵੇਂ ਘੱਟ ਹੋਣੇ ਆ, ਰੁਲਦੇ ਫਿਰਦੇ ਹੋਣੇ ਆ, ਬਹੁਤ ਮਾੜਾ ਹਾਲ ਹੋਣਾ। ਉਵੇਂ ਜਿਵੇਂ 18ਵੀਂ ਸਦੀ 'ਚ ਕਹਿੰਦੇ ਸੀ ਘੋੜਾ ਝੱਜ ਹਾਲਦਾ ਨਹੀਂ, ਜੁੱਲੜ ਜਾਂ ਲਈ ਫਿਰਦਾ, ਇੱਕ ਕੰਬਲ ਆ ਉਹੀ ਘੋੜੇ ਤੇ ਦੇ ਲੈਂਦੇ ਆ, ਉਹੀ ਆਪ ਹੁੰਦੇ ਆ ਲੈਂਦੇ ਆ, ਇੱਕ ਉਹ ਘੋੜੇ ਦੇ ਉੱਤੇ ਖੁਰਜੀ ਜੀ ਆ ਸਾਈਡ ਤੇ, ਉਹ 'ਚ ਛੋਲੇ ਪਾਏ ਹੁੰਦੇ ਨੇ, ਉਹੀ ਆਪ ਫੱਕਾ ਮਾਰ ਲੈਂਦਾ, ਉਹੀ ਘੋੜੇ ਨੂੰ ਖਿਲਾ ਦਿੰਦੇ ਆ। ਇੰਨੇ ਮਾੜੇ ਹਾਲਾਂ ਦੀਆਂ ਗੱਲਾਂ ਕਰਦੇ ਆ। ਉਹ ਅਸੀਂ ਉਹਨਾਂ ਦੇ ਵਾਰਸ ਆ ਜਿਨ੍ਹਾਂ ਨੇ 18ਵੀਂ ਸਦੀ ਦੇ ਵਿੱਚ ਕੌਮ ਦੀ ਗੱਲ ਜਿਹੜੀ ਆ ਉਹ ਪਿੱਛੇ ਨਹੀਂ ਜਾਣ ਦਿੱਤੀ। ਕੌਮ ਦੇ ਅੰਦਰੋਂ ਜਿੰਨੀ ਹਮਾਇਤ ਉਦੋਂ ਮਿਲਦੀ ਸੀ ਅੱਜ ਵੀ ਮਿਲ ਰਹੀ ਆ। ਕੌਮ ਦੇ ਵਿੱਚੋਂ ਜਿਹੜਾ ਆਹ ਵਿਰੋਧ ਆ, ਉਦੋਂ ਵੀ ਪੰਜਾਬ 'ਚ ਬਥੇਰੇ ਲੋਕ ਸੀਗੇ ਜਿਹੜੇ ਅਬਦਾਲੀ ਦਾ ਮੱਸੇ ਰੰਗੜ ਦਾ ਵਿਰੋਧ ਕਰਨ ਦੀ ਬਜਾਏ ਸਾਨੂੰ ਗਲਤ ਸਮਝਦੇ ਹੋਣੇ ਆ, ਲੜਨ ਵਾਲਿਆਂ ਨੂੰ ਗਲਤ ਸਮਝਦੇ ਹੋਣੇ ਆ। ਅੱਜ ਵੀ ਬਥੇਰੇ ਲੋਕ ਨੇ। ਕੇਜਰੀਵਾਲ ਕੀ ਕਰਦਾ ਇਹਦੇ ਨਾਲੋਂ ਮੇਰੀ ਚਿੰਤਾ ਇਹ ਆ ਕਿ ਅਸੀਂ ਕੀ ਕਰਦੇ, ਅਸੀਂ ਕੀ ਸੋਚਦੇ ਆ। ਸਾਡੀ ਜਿਹੜੀ ਲੜਾਈ ਹੋਵੇ, ਅਸੀਂ ਗੱਲ ਨੂੰ ਅੱਗੇ ਕਿਵੇਂ ਜਾਰੀ ਰੱਖਣਾ। ਜਿਹੜੀ ਵੀਰ ਰਤਨਦੀਪ ਸਿੰਘ ਦੇ ਰਾਹੀਂ ਗੱਲ ਆਈ ਆ ਕਿ ਅਸੀਂ ਜੇ ਜੰਗ ਹਾਰੇ ਨਹੀਂ, ਅਸੀਂ ਅੱਜ 50 ਦੇ ਲਾਗੇ ਚਾਗੇ ਵਾਲੇ ਮਾਹੌਲ 'ਚ ਫਿਰਦੇ ਆ, 1750 ਦੇ ਲਾਗੇ ਚਾਗੇ ਵਾਲੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਭਾਈ ਤਾਰਾ ਸਿੰਘ, ਸਾਰਾ ਇਤਿਹਾਸ ਆ ਉਹ ਵੀ ਬਣ ਚੁੱਕਿਆ, ਪਰ ਹਜੇ ਅਸੀਂ ਰਾਜ ਹਾਸਲ ਨਹੀਂ ਕੀਤਾ। ਕੁਰਬਾਨੀਆਂ ਦਾ ਪੂਰਾ ਇੱਕ ਦੌਰ ਉਦੋਂ ਵਧਿਆ, ਬੜੀਆਂ ਜਾਨਾਂ ਗਈਆਂ, ਬੜੀਆਂ ਸ਼ਹਾਦਤਾਂ ਹੋਈਆਂ, ਬੜੇ ਲੋਕਾਂ ਨੂੰ ਸੰਤਾਪ ਝੱਲਣਾ ਪਿਆ, ਪਰ ਐਂਡ ਤਾਂ ਉਹ ਹੋਇਆ ਸੀ ਨਾ ਜਿਹਨੂੰ ਆਪਾਂ ਕਹਿੰਦੇ ਆ ਵੀ ਹੁਣ ਗੱਡਣੇ ਝੰਡੇ ਆਪਾਂ ਖਾਲਸਾ ਰਾਜ ਦੇ। ਸੋ ਉਹ ਦੌਰ ਵੀ ਆਏਗਾ, ਪਰ ਇਹ ਸਫ਼ਰ ਇੰਨਾ ਸੌਖਾ ਨਹੀਂ ਹੁੰਦਾ। ਆਜ਼ਾਦੀ ਦੀ ਲੜਾਈ ਕਈ ਵਾਰੀ ਪੁਸ਼ਤਾਂ ਦਰ ਪੁਸ਼ਤਾਂ ਚੱਲਦੀ ਹੁੰਦੀ ਆ, ਇਸ ਵੇਲੇ ਵੀ ਚੱਲ ਰਹੀ ਆ। ਕੇਜਰੀਵਾਲ ਵੀ ਰਾਹ ਦੇ ਵਿੱਚ ਇੱਕ ਹਰਦਲ ਆਈ ਆ, ਇੱਕ ਵਿਚਾਲੇ ਸਾਨੂੰ ਸਾਡੀ ਸਪੀਡ ਨੂੰ ਹੌਲੀ ਕਰਨ ਵਾਲਾ, ਸਾਡੀ ਗੁਲਾਮੀ ਦੇ ਸਫ਼ਰ ਨੂੰ ਥੋੜਾ ਜਿਹਾ ਲੰਮਾ ਖਿੱਚਣ ਵਾਲਾ ਇੱਕ ਫੈਕਟਰ ਵਿੱਚ ਆਇਆ। ਇਹਨੂੰ ਵੀ ਪਾਰ ਕਰਾਂਗੇ। ਪਰ ਜਿਹੜੇ ਸਾਡੇ ਵੀਰ ਇਸ ਟਾਈਮ ਕੇਜਰੀਵਾਲ ਵਰਤਾਰੇ ਦੇ ਵਿੱਚ ਚੜੇ ਹੋਏ ਨੇ ਜਾਂ ਗੱਡੀ 'ਚ ਬੈਠੇ ਹੋਏ ਨੇ, ਉਹਨਾਂ ਸਾਰਿਆਂ ਨਾਲ ਮੈਨੂੰ ਨਫ਼ਰਤ ਨਹੀਂ ਹੈ। ਮੈਨੂੰ ਉਹਨਾਂ ਤੇ ਤਰਸ ਆਉਂਦਾ ਕਿ ਤੁਸੀਂ ਆਪਦੀ ਹੀ ਕੌਮ ਦੇ ਖਿਲਾਫ ਭੁਗਤ ਰਹੇ ਹੋ। ਪਰ ਤੁਹਾਨੂੰ ਕੀ ਪਿੱਟਾਂ, ਉਹ ਵੀ ਤਾਂ ਨੇਗੇ ਜਿਹੜੇ ਬਾਦਲ ਦਲ ਦੀ ਗੱਡੀ ਚੜੇ ਹੋਏ ਨੇ, ਉਹ ਵੀ ਤਾਂ ਨੇ ਜਿਹੜੇ ਕਾਂਗਰਸ ਦੀ ਗੱਡੀ ਚੜੇ ਹੋਏ ਨੇ। ਕਿਹਨੂੰ ਨਹੀਂ ਪਤਾ ਬਾਦਲ ਦਲ ਦੇ ਝੰਡੇ ਚੱਕੀ ਫਿਰਦੇ ਨੂੰ ਕਿ ਬਾਦਲ ਦਲ ਨੇ ਕੀਤਾ ਕੀ ਆ ਪੰਥ ਨਾਲ ਤੇ ਪੰਜਾਬ ਨਾਲ? ਕਿਹਨੂੰ ਨਹੀਂ ਪਤਾ ਕਿ ਕਾਂਗਰਸ ਨੇ ਕੀਤਾ ਕੀ ਆ? ਤੇ ਅਸੀਂ ਵੀ ਇਹਨਾਂ ਲੋਕਾਂ 'ਚ ਵਿਚਰਦੇ ਆ। ਇਹ ਸਾਡੇ ਹੀ ਆਲੇ ਦੁਆਲੇ 'ਚੋਂ ਆ। ਕੋਈ ਕਾਂਗਰਸ ਨਾਲ ਸੰਬੰਧਤ ਆ, ਕੋਈ ਬਾਦਲ ਦਲ ਨਾਲ ਸੰਬੰਧਤ ਆ, ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧਤ ਆ। ਪਰ ਸਾਡੇ ਸੱਚ ਦੀ ਤਾਕਤ ਆ ਜਿਹੜੀ, ਉਹਦੇ ਸਾਹਮਣੇ ਇਹਨਾਂ ਨੂੰ ਜਿੰਨਾ ਮਰਜ਼ੀ ਸਾਡੇ ਸੱਚ ਬੋਲਣ ਤੇ ਗੁੱਸਾ ਆਉਂਦਾ ਹੋਵੇ ਵੀ ਇਹ ਕੁਝ ਹੋਰ ਹੀ ਕਰਦੇ ਫਿਰਦੇ ਆ, ਪਰ ਅਸੀਂ ਆਪਦਾ ਝੰਡਾ ਬੁਲੰਦ ਰੱਖੀਏ। ਅਸੀਂ ਇਹਨਾਂ ਦੇ ਖਾਨੇ 'ਚ ਗੱਲ ਪਾਉਣ ਲਈ ਯਤਨਸ਼ੀਲ ਰਹੀਏ। ਸੱਚੇ ਪਾਤਸ਼ਾਹ ਕਿਰਪਾ ਕਰਨ। ਜਦੋਂ ਅਰਦਾਸ ਕਰਦੇ ਆਪਾਂ ਕਹਿੰਦੇ ਆ ਨਾ ਮੱਤ ਪਤਕਾ ਰੱਖ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਨਾ ਸਾਡਾ ਫਰਜ਼ ਵਾ। ਅਸੀਂ ਆਪਦੇ ਸਮਿਆਂ ਦੇ ਵਿੱਚ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਮੈਂ ਫੇਰ ਉਸੇ ਗੱਲ ਤੇ ਆਉਣਾ ਕਿ ਆ ਪੰਜਾਬ ਦੇ ਵਿੱਚ ਅਸੀਂ 35-40 ਮੁੰਡੇ ਦੇਖ ਰਹੇ ਹਾਂ, ਸਾਡੇ ਭੈਣ ਭਰਾ ਸਾਰਿਆਂ ਨਾਲ ਪਿਆਰ ਵੀ ਆ, ਜਿਹੜੇ ਅੱਜ YouTube ਚੈਨਲਾਂ ਦੇ ਉੱਤੇ ਇਸ ਮਸਲੇ ਤੇ ਡਿਸਕਸ਼ਨ ਕਰ ਰਹੇ ਆ। ਆਪਾਂ ਵੀ ਕਰ ਰਹੇ ਹਾਂ। ਆਪਣੇ ਸਾਰੀ ਡਿਸਕਸ਼ਨ ਦੇ ਵਿੱਚ ਵੋਟਾਂ ਦੇ ਉਤਰਾਅ ਚੜਾਅ ਦੀ, ਕੌਣ ਜਿੱਤ ਗਿਆ, ਇਹ ਸਾਰੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ। ਪਰ ਜਿਹੜਾ ਅਸੀਂ ਆਹ ਸ਼ੇਡ ਵਿੱਚ ਨਾਲ ਦੇ ਰਹੇ ਹਾਂ, ਮੌਕੇ ਦੇ ਉੱਤੇ ਸੱਟ ਮਾਰ ਰਹੇ ਹਾਂ, ਇਹਦੀ ਬੜੀ ਭਾਰੀ ਲੋੜ ਆ। ਤੇ ਜਿਹੜੇ ਬੰਦੇ ਨੂੰ ਸੁਖਵਿੰਦਰ ਸਿੰਘ ਜੀ ਇਸ ਵੇਲੇ ਇਹ ਲੱਗਦਾ ਹੋਣਾ ਵੀ ਇਹ ਨਵੀਂ ਹੀ ਕਹਾਣੀ ਛੇੜੀ ਬੈਠੇ ਆ, ਇਹਨਾਂ ਨੂੰ ਤਾਂ ਬਸ ਇਹੀ ਗੱਲਾਂ ਕਰਨੀਆਂ ਚਾਹੀਦੀਆਂ, ਫਲਾਨਾ ਜਿੱਤ ਗਿਆ, ਫਲਾਨਾ ਹਾਰ ਗਿਆ, ਫਲਾਨਾ ਚੜ ਗਿਆ, ਫਲਾਨਾ ਉਤਰ ਗਿਆ। ਆਹ ਪੰਥ ਦੀ, ਖਾਲਿਸਤਾਨ ਦੀ, ਕੌਮ ਦੇ ਮਸਲਿਆਂ ਦੀ, ਦੀਪ ਸਿੱਧੂ ਦੀ, ਅਮਰਤਪਾਲ ਸਿੰਘ ਦੀ, ਨਵੇਂ ਵਰਤਾਰਿਆਂ ਦੀ ਇਹ ਗੱਲ ਕਿਉਂ ਛੇੜਦੇ ਆ? ਜਿਨ੍ਹਾਂ ਨੂੰ ਇਹ ਲੱਗਦਾ ਹੋਣਾ ਨਾ, ਉਹ ਓਨੇ ਜ਼ਿਆਦਾ ਸਿੱਖੀ ਤੋਂ ਦੂਰ ਹੋ ਚੁੱਕੇ ਲੋਕ ਨੇ। ਜਿਹਦੇ ਮਾੜਾ ਜਿਹਾ ਵੀ ਕਣਕਾ ਹੋਊਗਾ ਨਾ, ਉਹ ਇਸ ਪ੍ਰੋਗਰਾਮ ਨੂੰ ਦੇਖ ਕੇ ਕਹਿ ਰਿਹਾ ਹੋਊਗਾ ਕਿ ਵਾਕਈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਸਾਰੇ ਚੈਨਲਾਂ ਦੇ ਉੱਤੇ ਲੋੜ ਸੀ। ਸੋ ਤੁਸੀਂ ਅੱਗੇ ਗੱਲ ਕਰੋ। ਬਿਲਕੁਲ ਜੀ। ਅਮਰਵੀਰ ਭਾਜੀ ਤੁਸੀਂ ਕੰਟੀਨਿਊ ਕਰੋ ਤੇ ਜਿਹੜਾ ਨਵਾਂ ਲੇਟੈਸਟ ਡਾਟਾ ਹੈ ਉਹ ਸਾਡੇ ਦਰਸ਼ਕਾਂ ਨੂੰ ਦੱਸੋ। ਮੈਂ ਇੱਕ ਗੈਸਟ ਜੁਝਾਰ ਸਿੰਘ ਸਾਡੇ ਨਾਲ ਸਟੂਡੈਂਟ ਲੀਡਰ ਨੇ, ਉਹਨਾਂ ਨੂੰ ਜੋੜਦਾ। ਉਹਨੇ ਟਾਈਮ ਤੱਕ ਤੁਸੀਂ ਜ਼ਰੂਰ ਜਿੰਨੇ ਨੂੰ ਦਰਸ਼ਕਾਂ ਨੂੰ ਦੱਸੋ ਵੀ ਲੇਟੈਸਟ ਕੀ ਟ੍ਰੈਂਡਸ ਚੱਲ ਰਹੇ ਆ। ਜੀ ਬਿਲਕੁਲ। ਮੈਂ ਦੇਖ ਰਿਹਾ ਇੱਧਰ ਜੇ ਅਸੀਂ ਸੀਟ ਵਾਈਜ਼ ਜਾ ਕੇ ਦੇਖਣਾ ਹੋਵੇ ਤੇ
ਪਹਿਲਾਂ ਅਮਰਗੜ੍ਹ ਤੋਂ ਅਸੀਂ ਦੇਖਦੇ ਹਾਂ। ਸੋ ਉਹੀ ਸਿਚੁਏਸ਼ਨ ਜਿਹੜੀ ਅਸੀਂ ਲਾਸਟ ਟਾਈਮ ਡਿਸਕਸ ਕੀਤੀ ਵੀ ਜਿਹੜੀ ਹੈ ਇਕਬਾਲ ਸਿੰਘ ਝੁੰਦਾ ਅਕਾਲੀ ਦਲ ਦੇ ਹੈਗੇ ਆ, ਉਹਨਾਂ ਨੂੰ 8,540 ਵੋਟਾਂ ਤੇ ਉਹ ਟ੍ਰੈਂਡ ਕਰ ਰਹੇ ਆ। ਫਿਰ ਸਮਿਤ ਸਿੰਘ ਮਾਨ ਕਾਂਗਰਸ ਦੇ 5,538 ਵੋਟਾਂ। ਜਿਹੜੇ ਜਸਵੰਤ ਸਿੰਘ ਗੰਗਣ ਮਾਜਰਾ ਨੇ ਆਮ ਆਦਮੀ ਪਾਰਟੀ ਦੇ, ਉਹ 12,986 ਵੋਟਾਂ ਤੇ ਲੀਡ ਕਰ ਰਹੇ ਆ ਇਸ ਸੀਟ ਤੋਂ। ਤੇ ਸਿਮਰਨਜੀਤ ਸਿੰਘ ਮਾਨ 7,586 ਵੋਟਾਂ ਦੇ ਉੱਤੇ ਤੀਜੇ ਨੰਬਰ ਦੇ ਉੱਤੇ ਇਸ ਵਕਤ ਚੱਲ ਰਹੇ ਆ। ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਜਿਹੜੇ ਆ ਉਹ ਦੂਜੇ ਨੰਬਰ ਤੇ ਆ। ਤੇ ਜਿਹੜੀ ਬਹੁਤ ਚਰਚਿਤ ਸੀਟ ਇਹ ਸਾਰੇ ਪਾਰਟ ਦੇ ਵਿੱਚ ਰਹੀ ਹੈ ਅੰਮ੍ਰਿਤਸਰ ਈਸਟ, ਉੱਥੋਂ ਜੀਵਨਜੋਤ ਕੌਰ ਜਿਹੜੇ ਆਮ ਆਦਮੀ ਪਾਰਟੀ ਦੇ ਆ ਉਹ ਲੀਡ ਕਰ ਰਹੇ ਆ ਇਸ ਵਕਤ 9,000 ਵੋਟਾਂ ਦੇ ਉੱਤੇ। ਨਵਜੋਤ ਸਿੰਘ ਸਿੱਧੂ 7,521 ਵੋਟਾਂ ਦੇ ਉੱਤੇ ਸੈਕੰਡ ਨੰਬਰ ਦੇ ਉੱਤੇ ਦੂਜੇ ਨੰਬਰ ਤੇ ਆ। ਬਿਕਰਮਜੀਤ ਸਿੰਘ ਮਜੀਠੀਆ ਅਕਾਲੀ ਦਲ ਦੇ 6,832 ਵੋਟਾਂ ਦੇ ਉੱਤੇ ਤੀਜੇ ਨੰਬਰ ਦੇ ਉੱਤੇ ਜਿਹੜੇ ਇਸ ਵਕਤ ਚੱਲ ਰਹੇ ਆ। ਸੋ ਇਹ ਵੀ ਜਿਹੜਾ ਆ ਅੰਮ੍ਰਿਤਸਰ ਈਸਟ ਦਾ ਜਿਹੜਾ ਆ ਉਹ ਇਸ ਵਕਤ ਜਿਹੜਾ ਵੱਡਾ ਜਿਹੜਾ ਭੇੜ ਮੰਨਿਆ ਜਾ ਰਿਹਾ ਸੀ ਕਾਂਗਰਸ ਤੇ ਅਕਾਲੀ ਦਲ ਦੇ ਵਿਚਾਲੇ, ਉੱਥੋਂ ਜਿਹੜੇ ਆ ਉਹ ਦੋਵੇਂ ਜਿਹੜੇ ਦਿੱਗਜ ਨੇ ਉਹ ਹਾਰਦੇ ਹੋਏ ਨਜ਼ਰ ਆ ਰਹੇ ਆ ਤੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਦੂਜੀਆਂ ਸੀਟਾਂ ਦੇ ਵੱਲ ਅਸੀਂ ਨਜ਼ਰ ਮਾਰਦੇ ਹਾਂ। ਜਿਵੇਂ ਭੁਲੱਥ ਦੀ ਸੀਟ ਜਿਹੜੀ ਚਰਚਿਤ ਇਸ ਵਕਤ ਨਜ਼ਰ ਆ ਰਹੀ ਹੈ, ਉਹਦੇ ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹ ਥੋੜਾ ਜਿਹਾ ਲੀਡ ਕਰ ਰਹੇ ਆ ਇਸ ਵਕਤ। ਪਹਿਲਾਂ ਨਾਲੋਂ ਜਿਹੜਾ ਨੈਕ ਟੂ ਨੈਕ ਚੱਲ ਰਹੀ ਸੀਗੀ, ਉਹਨਾਂ ਨੂੰ 16,701 ਵੋਟ ਦੇ ਉੱਤੇ ਉਹ ਲੀਡ ਕਰ ਰਹੇ ਆ ਤੇ ਬੀਬੀ ਜਗੀਰ ਕੌਰ ਨੂੰ 15,199 ਵੋਟਾਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਜਿਵੇਂ ਰਣਜੀਤ ਸਿੰਘ ਰਾਣਾ ਆਮ ਆਦਮੀ ਪਾਰਟੀ ਦੇ, ਉਹ ਕਾਫੀ ਪਿੱਛੇ ਚੱਲ ਰਹੇ ਆ, 4,429 ਵੋਟਾਂ ਉਹਨਾਂ ਨੂੰ ਇਸ ਵਕਤ ਸਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਤੋ ਇਦਾਂ ਹੀ ਅਸੀਂ ਜਿਹੜੀ ਧੂਰੀ ਦੀ ਸੀਟ ਹੈ, ਜਿੱਥੇ ਭਗਵੰਤ ਮਾਨ ਹੈਗੇ ਆ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਉਹਨਾਂ ਨੂੰ ਐਲਾਨਿਆ ਹੋਇਆ, ਸੋ ਉਹ ਲੀਡ ਕਰ ਰਹੇ ਆ। 64% ਵੋਟਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਇਸ ਵਕਤ ਲੀਡ ਕਰ ਰਹੇ ਆ 38,131 ਵੋਟਾਂ ਦੇ ਉੱਤੇ। ਦਲਵੀਰ ਸਿੰਘ ਗੋਲਡੀ ਦੂਜੇ ਨੰਬਰ ਤੇ ਨੇ, 11,615 ਵੋਟਾਂ ਉਹਨਾਂ ਨੂੰ ਇਸ ਵਕਤ ਦੇਖੀਆਂ ਜਾ ਰਹੀਆਂ ਨੇ। ਜੋ ਇਸ ਵਕਤ ਦਾ ਡਾਟਾ ਆ ਉਹ ਸਾਨੂੰ ਇਹ ਦੱਸਦਾ ਆ। ਤੇ ਫਿਰ ਅਸੀਂ ਅੱਗੇ ਚੱਲਦੇ ਹਾਂ ਜਲਾਲਾਬਾਦ ਦੀ ਸੀਟ ਦੇ ਉੱਤੇ। ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਦੂਜੇ ਨੰਬਰ ਤੇ ਨੇ, ਇੱਥੋਂ 13,213 ਵੋਟਾਂ ਉਹਨਾਂ ਨੂੰ। ਤੇ ਜਗਦੀਪ ਕੰਬੋਜ ਆਮ ਆਦਮੀ ਪਾਰਟੀ ਦੇ ਨੇ ਜਿਹੜੇ ਉਹ 18,230 ਵੋਟਾਂ ਦੇ ਉੱਤੇ ਇਸ ਸੀਟ ਦੇ ਉੱਤੋਂ ਲੀਡ ਕਰ ਰਹੇ ਆ। ਤੇ ਬਾਕੀ ਮਤਲਬ ਅਸੀਂ ਲੰਬੀ ਵੱਲ ਜਾਂਦੇ ਆ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਹੈਗੇ ਆ ਉਹ ਦੂਜੇ ਨੰਬਰ ਤੇ ਇਸ ਵਕਤ ਹੈਗੇ ਆ 10,293 ਵੋਟਾਂ ਦੇ ਉੱਤੇ। ਤੇ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਲੀਡ ਕਰ ਰਹੇ ਆ 14,678 ਵੋਟਾਂ ਦੇ ਉੱਤੇ। ਇਹੀ ਜਦੋਂ ਅਸੀਂ ਹੁਣ ਮੌੜ ਵੱਲ ਦੇਖਦੇ ਆ, ਜਿੱਥੇ ਲੱਖਾ ਸਿਧਾਣਾ ਇਸ ਵਕਤ ਚੋਣਾਂ ਦੇ ਵਿੱਚ ਜਿਹੜੇ ਕਿ ਸੰਯੁਕਤ ਸਮਾਜ ਮੋਰਚੇ ਵੱਲੋਂ ਖਲੋਤੇ ਸੀ, ਉਹਨਾਂ ਨੂੰ 6,090 ਵੋਟਾਂ ਨੇ ਤੇ ਉਹ ਦੂਜੇ ਨੰਬਰ ਤੇ ਚਾਹੇ ਆ। ਤੀਜੇ ਨੰਬਰ ਤੇ ਨੇ ਜਗਮੀਤ ਸਿੰਘ ਬਰਾੜ ਅਕਾਲੀ ਦਲ ਦੇ, ਉਹਨਾਂ ਨੂੰ 4,400 ਵੋਟਾਂ ਨੇ। ਤੇ ਸੁਖਵੀਰ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ, ਉਹ 13,000 ਵੋਟਾਂ ਦੇ ਨਾਲ ਤਕਰੀਬਨ 47% ਵੋਟ ਜਿਹੜੀ ਆ ਉਹ ਲੈ ਕੇ ਉਹ ਇਸ ਸੀਟ ਦੇ ਉੱਤੋਂ ਲੀਡ ਕਰ ਰਹੇ ਆ। ਤੇ ਪਟਿਆਲਾ ਦੀ ਸੀਟ ਦਾ ਹਾਲ ਵੀ ਇਹੀ ਹੈ। ਜਿਹੜੀ ਮੇਨ ਸੀਟ ਕੈਪਟਨ ਅਮਰਿੰਦਰ ਸਿੰਘ ਜਿੱਥੋਂ ਖਲੋਤੇ ਨੇ, ਉਹਨਾਂ ਨੂੰ 13,000 ਵੋਟਾਂ ਨੇ ਤੇ ਉਹ ਦੂਜੇ ਨੰਬਰ ਤੇ ਨੇ। ਤੇ ਆਮ ਆਦਮੀ ਪਾਰਟੀ ਦੇ ਅਜੀਤਪਾਲ ਸਿੰਘ ਕੋਹਲੀ ਨੇ ਜਿਹੜੇ ਉਹ 23,000 ਵੋਟਾਂ ਦੇ ਨਾਲ ਲੀਡ ਕਰ ਰਹੇ ਆ। 47% ਜਿਹੜੀ ਵੋਟ ਹੈ ਉਹ ਉਹਨਾਂ ਦੇ ਹੱਕ ਦੇ ਵਿੱਚ ਇਸ ਵਕਤ ਜਿੰਨੀਆਂ ਕੁ ਹੁਣ ਤੱਕ ਰਿਕਾਰਡ ਹੋਈਆਂ ਨੇ ਉਹ ਦੇਖੀਆਂ ਜਾ ਰਹੀਆਂ ਨੇ। ਸੰਗਰੂਰ ਦਾ ਵੀ ਇਹੀ ਹੈ। ਵਿਜੇਂਦਰ ਸਿੰਗਲਾ ਜਿਹੜੇ ਨੇ ਉਹ, ਜਿਨ੍ਹਾਂ ਨੂੰ ਕਾਂਗਰਸ ਦਾ ਕਾਫੀ ਹੈਵੀ ਵੇਟ ਮੰਨਿਆ ਜਾ ਰਿਹਾ, ਮੰਤਰੀ ਵੀ ਜਿਹੜੀ ਹੈ ਉਹਨਾਂ ਨੇ ਇੰਜੋਏ ਕੀਤੀ ਹੈ। ਮੰਤਰੀ ਦਾ ਜਿਹੜਾ ਪਦ ਹੈਗਾ 13,000 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨੇ। ਤੇ ਆਮ ਆਦਮੀ ਪਾਰਟੀ ਦੇ ਨਰਿੰਦਰ ਕੌਰ ਭਾਰਜ 19,050 ਵੋਟਾਂ ਦੇ ਨਾਲ ਉਹ ਲੀਡ ਕਰ ਰਹੇ ਆ। ਤੇ ਇਹ ਹੈਗਾ ਜਿਹੜੀਆਂ ਮੇਨ ਸੀਟਾਂ ਨੇ ਉਹਨਾਂ ਦਾ ਸੁਖਵਿੰਦਰ ਸਿੰਘ ਜੀ ਹਾਲ। ਤੇ ਬਾਕੀ ਆਪਾਂ ਗੱਲਬਾਤ ਨੂੰ ਅੱਗੇ ਤੋਰਦੇ ਹਾਂ ਜੀ। ਬਿਲਕੁਲ ਜੀ। ਅਮਰਵੀਰ ਸਿੰਘ ਜੀ, ਮੈਨੂੰ ਲੱਗਦਾ ਜੁਝਾਰ ਸਿੰਘ ਸਾਡੇ ਨਾਲ ਜੁੜ ਗਏ ਆ। ਜੁਝਾਰ ਸਿੰਘ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ? ਜੁਝਾਰ ਸਿੰਘ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ? ਹਾਂਜੀ, ਆ ਰਹੀ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਤੇ ਤੁਸੀਂ ਜਿਹੜਾ ਪੰਜਾਬ ਇਲੈਕਸ਼ਨ ਰਿਜ਼ਲਟਸ ਨੇ ਉਹਦਾ ਲਾਈਵ ਐਨਾਲਿਸਿਸ ਆਪਾਂ ਕਰ ਰਹੇ ਹਾਂ, ਤੇ ਤੁਸੀਂ ਇੱਕ ਸਟੂਡੈਂਟ ਲੀਡਰ ਹੋ, ਤੇ ਜਿਹੜਾ ਇਸ ਵਾਰ ਦੇ ਟ੍ਰੈਂਡਸ ਅਸੀਂ ਦੇਖ ਰਹੇ ਹਾਂ ਜਿਹੜੇ ਪੰਜਾਬ ਦੀ ਇਲੈਕਸ਼ਨ ਦੇ ਵਿੱਚ, ਜਿਵੇਂ ਐਗਜ਼ਿਟ ਪੋਲਸ ਵੀ ਜਿਹੜੇ ਸ਼ੋ ਅਪ ਕਰ ਰਹੇ ਸੀ, ਉਸ ਦੇ ਵਿੱਚ ਜਿਹੜੇ ਟ੍ਰੈਂਡਸ ਹੁਣ ਦੱਸ ਰਹੇ ਆ ਕਿ ਆਮ ਆਦਮੀ ਪਾਰਟੀ ਕਲੀਨ ਸਵੀਪ ਕਰ ਰਹੀ ਆ ਪੰਜਾਬ ਦੇ ਵਿੱਚ, ਇੱਕ ਪੂਰੀ ਗਵਰਨਮੈਂਟ ਜਿਹੜੀ ਆ ਉਹ ਬਣਾਉਣ ਜਾ ਰਹੀ ਆ। ਤੇ ਮਾਝੇ ਦੇ ਬਾਰੇ ਤੁਸੀਂ, ਕਿਉਂਕਿ ਮਾਝੇ ਨੂੰ ਬਿਲੋਂਗ ਕਰਦੇ ਹੋ, ਤੇ ਮਾਝੇ ਦੇ ਜਿਹੜੇ ਟ੍ਰੈਂਡਸ ਨੇ, ਤੁਸੀਂ ਜਿੰਨੀ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਆ ਉਹਦੇ ਤੋਂ ਕੀ ਲੱਗ ਰਿਹਾ ਹੈ? ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦਾ ਸਟਰੋਂਗ ਹੋਲਡ ਨਹੀਂ ਆ ਮਾਝੇ 'ਚ, ਪਰ ਹੁਣ ਲੱਗ ਰਿਹਾ ਕਿ ਕਾਫੀ ਸੀਟਾਂ ਮਾਝੇ 'ਚ ਵੀ ਆਮ ਆਦਮੀ ਪਾਰਟੀ ਜਿੱਤਣ 'ਚ ਕਾਮਯਾਬ ਹੋਈ ਆ। ਤਾਂ ਕੀ ਰੀਜ਼ਨ, ਕੀ ਫੈਕਟਰਸ ਲੱਗ ਰਹੇ ਨੇ ਜਿਹੜੇ ਕਿ ਮਾਝਾ ਇੱਕ ਉਹ ਬੈਲਟ ਆ ਪੰਜਾਬ ਦੀ ਜਿਹੜੀ ਕਿ ਬੜੀ ਜੁਝਾਰੂ ਬੈਲਟ ਮੰਨੀ ਜਾਂਦੀ ਆ, ਉੱਥੇ ਆਮ ਆਦਮੀ ਪਾਰਟੀ ਜਿਹੋ ਜਿਹੇ ਮੁੱਦੇ ਲੈ ਕੇ ਆਈ ਸੀ ਉਹਦੀ ਸਪੇਸ ਬਣਨਾ, ਤਾਂ ਕਿਵੇਂ ਤੁਸੀਂ ਇਹ ਸਾਰੇ ਟ੍ਰੈਂਡ ਨੂੰ ਦੇਖ ਰਹੇ ਹੋ? ਵੇਖੋ, ਪਿਛਲੇ ਇੱਕ ਹਫ਼ਤੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਬਹੁਤ ਉੱਪਰ ਗਿਆ। ਜਿਹੜੀ ਬਟਾਲੇ ਦੀ ਸੀਟ ਆ, ਇਹਦਾ ਮੈਂ ਦੱਸ ਦੇਵਾਂ ਕਿ ਇਹ 2014 ਤੋਂ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਪੈਰ ਰੱਖਦੀ ਆ, ਉਦੋਂ ਤੋਂ ਹੀ ਮਾਝੇ ਦੇ ਵਿੱਚ ਅਮਨ ਸ਼ੇਰ ਸਿੰਘ, ਜਿਹਨੂੰ ਸ਼ੈਰੀ ਕਲਸੀ ਨਾਮ ਨਾਲ ਉਹ ਨੌਜਵਾਨ ਮਸ਼ਹੂਰ ਆ, ਉਦੋਂ ਤੋਂ ਹੀ ਉਹ ਗਰਾਊਂਡ ਤੇ ਕੰਮ ਕਰ ਰਿਹਾ। ਤੇ 2017 ਦੀ ਇਲੈਕਸ਼ਨ 'ਚ ਉਹ ਇੱਕੋ ਇੱਕ ਇੱਥੇ ਵਾਰ ਦਾ ਚਿਹਰਾ ਸੀ ਆਮ ਆਦਮੀ ਪਾਰਟੀ ਦਾ, ਪਰ ਉੱਥੇ ਪੈਰਾਸ਼ੂਟ ਰਾਹੀਂ ਗੁਰਪ੍ਰੀਤ ਸਿੰਘ ਘੁੱਗੀ ਨੂੰ ਉਤਾਰ ਕੇ ਤੇ ਇਲੈਕਸ਼ਨ ਲੜਾਈ ਜਾਂਦੀ ਹੈ, ਤਾਂ ਗੁਰਪ੍ਰੀਤ ਸਿੰਘ ਘੁੱਗੀ ਲਖਵੀਰ ਸਿੰਘ ਲੋਧੀ ਨੰਗਲ ਕੋਲੋਂ ਹਾਰਦੇ ਆ। ਤੇ ਉਸ ਤੋਂ ਬਾਅਦ ਵੀ ਸ਼ੈਰੀ ਕਲਸੀ ਨੇ ਇੱਥੇ ਮਿਹਨਤ ਜਾਰੀ ਰੱਖੀ ਆ। ਤੇ ਇੱਥੇ ਕਾਂਗਰਸ ਦੀ ਆਪਸੀ ਖਿੱਚੋਤਾਣ, ਜਿਹੜਾ ਇੱਕ ਧੜੇ ਵੱਲੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਐਲਾਨ ਕਰਤਾ ਵੋਟਾਂ ਲੜਨ ਦਾ, ਦੂਸਰੇ ਧੜੇ ਵੱਲੋਂ ਜਿਹੜਾ ਆ ਉਹ ਤ੍ਰਿਪਤ ਬਾਜਵੇ ਵੱਲੋਂ ਐਲਾਨ ਕੀਤਾ ਗਿਆ, ਤੇ ਤੀਸਰਾ ਨਵਜੋਤ ਸਿੰਘ ਸਿੱਧੂ ਅਖੀਰ ਤੇ ਆ ਕੇ ਸੇਖੜੀ ਨੂੰ ਖੜਾ ਕਰ ਗਏ। ਉਹ ਆਪਸੀ ਖਿੱਚੋਤਾਣ ਦਾ ਨੁਕਸਾਨ ਵੀ ਹੋਇਆ। ਤੇ ਅਮਨ ਸ਼ੇਰ ਸਿੰਘ, ਸ਼ੈਰੀ ਕਲਸੀ ਦੀ ਮਿਹਨਤ, ਤੇ ਲਖਵੀਰ ਸਿੰਘ ਲੋਧੀ ਨੰਗਲ ਜੋ ਸਿਟਿੰਗ ਐਮਐਲਏ ਸੀ, ਉਹਦੇ ਵੱਲੋਂ ਸੀਟ ਛੱਡ ਕੇ ਤੇ ਫਤਿਹਗੜ੍ਹ ਚੂੜੀਆਂ ਜਾਣਾ, ਇਹ ਕਾਰਨ ਬਣੇ ਆ ਕਿ ਉਹ ਇੱਕ ਬੜੇ ਆਰਾਮ ਨਾਲ ਸੀਟ ਕੱਢ ਰਿਹਾ। ਉਸ ਤੋਂ ਇਲਾਵਾ ਜਿਹੜਾ ਅੰਮ੍ਰਿਤਸਰ ਦੇ 5 ਸੀਟਾਂ ਨੇ, ਉੱਤੇ ਹੀ ਆਪ ਦੀ ਜਿਹੜੀ ਆ ਇਸ ਟਾਈਮ ਪੋਜੀਸ਼ਨ ਕਾਫੀ ਦਿਖ ਰਹੇ ਆ ਕਿ 5 ਤੋਂ 4 ਤਾਂ ਲਗਭਗ ਉਹ ਜਿੱਤਣ ਵਾਲੇ ਪਾਸੇ ਵੱਧ ਰਹੇ। ਉਹਦੇ ਵਿੱਚ ਜਿਹੜਾ ਅੰਮ੍ਰਿਤਸਰ ਪੂਰਬੀ ਆ, ਉਹਦੇ ਵਿੱਚ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ ਆਮੋ ਸਾਹਮਣੇ ਸਨ, ਪਰ ਉੱਥੇ ਜੀਵਨਜੋਤ ਕੌਰ ਉਹ ਉਵੇਂ ਮਿਹਨਤ ਕਰਦੇ ਰਹੇ, ਉਹਨੂੰ ਕੋਈ ਫਰਕ ਨਹੀਂ ਪਿਆ ਕਿ ਸਿੱਧੂ ਆ ਮਜੀਠੀਆ ਆ। ਤਾਂ ਇੱਕ ਜਿਹੜੀ ਸਾਇਲੈਂਟ ਵੋਟ ਆ, ਉੱਥੇ ਝੰਡੇ ਵੇਖਣ ਨੂੰ ਸਭ ਤੋਂ ਵੱਧ ਅਕਾਲੀ ਦਲ ਦੇ ਝੰਡੇ ਲਹਿਰਾ ਰਹੇ ਸਨ ਤੇ ਜਾਂ ਕਾਂਗਰਸ ਦੇ, ਪਰ ਉੱਥੇ ਜਿਹੜੀ ਵੋਟ ਨਿਕਲੀ ਆ, ਲੋਕਾਂ ਨੇ ਇਸ ਖਿੱਚੋਤਾਣ ਦੇ ਵਿੱਚੋਂ ਜਿਹੜੀ ਆ ਵੋਟ ਉਹ ਆਮ ਆਦਮੀ ਪਾਰਟੀ ਨੂੰ ਪਾਈ ਆ। ਕਿਉਂਕਿ ਜਿਹੜਾ ਮਾਝਾ ਆ, ਇਹਦੇ ਵਿੱਚ 2 ਸੀਟਾਂ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਉੱਥੇ ਜਿਹੜੀ ਆਪ ਤੀਜੇ ਨੰਬਰ ਤੇ ਚੱਲ ਰਹੀ ਆ, ਉੱਥੇ ਅਕਾਲੀ ਦਲ ਕਾਂਗਰਸ ਦੇ ਵਿੱਚ ਮੁਕਾਬਲਾ ਆ। ਤੇ ਡੇਰਾ ਬਾਬਾ ਨਾਨਕ ਤੋਂ ਸੁਖੀ ਰੰਧਾਵਾ ਹੁਣ ਤੱਕ ਲੀਡ ਤੇ ਨੇ, ਤੇ ਦੂਸਰਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲਾਂ ਲੋਧੀ ਨੰਗਲ ਲੀਡ ਤੇ ਸੀ ਅਕਾਲੀਆਂ ਵੱਲੋਂ, ਜਿਹੜੇ ਬਟਾਲਾ ਤੋਂ ਉੱਥੇ ਗਏ ਨੇ, ਪਰ ਹੁਣ ਤ੍ਰਿਪਤ ਰਜਿੰਦਰ ਬਾਜਵਾ। ਇਹਦਾ ਕਾਰਨ ਦੋਵਾਂ ਦਾ ਇਹ ਆ ਕਿ ਇਹ ਦੋਵਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਬਹੁਤ ਪੈਸਾ ਲਾਇਆ ਆ, ਤੇ ਜਿੰਨੀਆਂ ਵੀ ਗ੍ਰਾਂਟਾਂ ਆ ਉਹਨਾਂ ਪੂਰੇ ਮਤਲਬ ਠੋਕ ਕੇ ਉੱਥੇ ਖਰਚਾ ਕੀਤਾ ਪਿੰਡਾਂ ਦੇ ਵਿੱਚ, ਜਿਹਦੇ ਕਾਰਨ ਉਹਨਾਂ ਨੂੰ ਟਰਨ ਆਊਟ ਹੋ ਰਿਹਾ। ਤੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਭਾਜਪਾ ਤੇ ਕਾਂਗਰਸ ਦੇ ਮੁਕਾਬਲੇ ਜਿਹੜਾ ਹੈਲੋ, ਮੈਨੂੰ ਲੱਗਦਾ ਜੁਝਾਰ ਸਿੰਘ ਤੁਹਾਡੀ ਆਵਾਜ਼, ਤੁਹਾਨੂੰ ਸਾਡੀ ਆਵਾਜ਼ ਸੁਣ ਰਹੀ ਆ? ਜੁਝਾਰ ਸਿੰਘ ਕੋਈ ਫੋਨ ਕਾਲ ਵਿੱਚ ਆ ਗਈ, ਉਹਨੂੰ ਕੱਟ ਰਹੇ ਨੇ ਉਹ। ਨਹੀਂ, ਕੋਈ ਫੋਨ ਕਾਲ ਵਿੱਚ ਆ ਗਈ, ਉਹਨੂੰ ਕੱਟ ਰਹੇ ਨੇ, ਬਸ ਬਿਆਨ ਕਰ ਦਿਓ। ਇਹ ਬੜੀ ਪ੍ਰੋਬਲਮ ਆ। ਹਾਂ, ਤੇ ਕਮਾਨ ਸਾਹਿਬ ਤੁਸੀਂ ਵੀ ਮਾਝੇ 'ਚ ਬੈਠੇ ਹੋ? ਹਾਂਜੀ ਜੀ। ਜਦੋਂ ਤੱਕ ਜੁਝਾਰ ਸਿੰਘ ਆਉਂਦੇ ਨੇ, ਉਹ ਜਿਹੜਾ ਮਾਝੇ ਵਾਲਾ, ਕਿਉਂਕਿ ਮਾਝਾ ਬੜਾ ਇੰਪੋਰਟੈਂਟ ਇੱਕ ਰੀਜਨ ਆ। ਹੈਲੋ, ਹਾਂਜੀ ਸੱਚੇ ਪਾਤਸ਼ਾਹ ਨੇ ਬੜੀ ਵੱਡਾ, ਹਾਂਜੀ ਹਾਂਜੀ ਜੁਝਾਰ ਸਿੰਘ ਬੱਬੇ ਵਾਲੀ ਉਹਨਾਂ ਸਟਰੋਂਗ ਪੋਜੀਸ਼ਨ 'ਚ ਸੀ, ਤੇ ਪਹਿਲੇ ਦਿਨ ਤੋਂ ਹੀ ਉਹ ਸਟਰੋਂਗ ਪੋਜੀਸ਼ਨ 'ਚ ਇਲੈਕਸ਼ਨ ਲੜੀ ਜਾ ਰਹੀ ਉਹਨਾਂ ਵੱਲੋਂ, ਤੇ ਜਿੱਤਿਆ। ਤੇ ਉੱਪਰ ਪਹਾੜਾਂ ਵਾਲੀ ਸਾਈਡ ਦੇਖਿਆ ਜਾਵੇ, ਪਠਾਨਕੋਟ ਵਾਲੇ ਪਾਸੇ, ਤਾਂ ਉਧਰ ਆਪ ਦਾ ਪਿਛਲੀ ਵਾਰ ਵਾਂਗ ਇਸ ਵਾਰ ਵੀ ਜੜ ਨਹੀਂ ਲੱਗੀ, ਕਿਉਂਕਿ ਉੱਥੇ ਬੀਜੇਪੀ ਦੀ ਵੋਟ ਕਾਫੀ ਆ, ਤੇ ਕਾਂਗਰਸ ਵੀ ਅਰੁਣਾ ਚੌਧਰੀ ਦੇ ਕਰਕੇ ਕਾਫੀ ਪ੍ਰਭਾਵ ਰੱਖਦੀ ਆ। ਵੱਡੀ ਕਾਰਨ ਜਿਹੜਾ ਮਾਝੇ ਦੇ ਵਿੱਚੋਂ ਜਿਹੜਾ ਰੁਝਾਨ ਬਦਲਣ ਦਾ ਉਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਨਾਲੋਂ ਕਾਫੀ ਕਮਜ਼ੋਰ ਹੋਇਆ ਹੈ। ਹਾਲਾਂਕਿ ਸ਼੍ਰੋਮਣੀ ਬਾਕੀ ਸਾਰੇ ਪੰਜਾਬ ਦੇ ਮੁਕਾਬਲੇ ਇੱਥੇ ਵੱਧ ਵੋਟਾਂ ਲਿਜਾਊਗਾ, ਤੇ ਆਮ ਆਦਮੀ ਪਾਰਟੀ ਬਾਕੀ ਦੇ ਮੁਕਾਬਲੇ ਇੱਥੇ ਬਹੁਤ ਘੱਟ ਮਾਰਜਨ ਨਾਲ ਜਿੱਤੂਗੀ। ਪਰ ਵੱਡਾ ਕਾਰਨ ਇੱਥੇ ਜਿਹੜਾ ਬਣਿਆ ਆ ਉਹ ਅਕਾਲੀ ਦਲ ਦਾ ਹੋਣਾ ਹੈ। ਅਕਾਲੀ ਦਲ ਦਾ ਇੱਥੇ ਗੜ੍ਹ ਮੰਨਿਆ ਜਾਂਦਾ, ਸਭ ਤੋਂ ਵੱਧ ਜਿਹੜਾ ਫੁੱਟ ਸੋਲਜਰ ਅਕਾਲੀ ਦਲ ਕੋਲੋਂ ਮਾਝੇ ਦੇ ਵਿੱਚ ਆ। ਤੇ ਜਿਹੜੀ ਸ਼੍ਰੀ ਹਰਗੋਬਿੰਦਪੁਰ ਦੀ ਸੀਟ ਆ, ਉੱਥੇ ਕਾਂਗਰਸ ਵੱਲੋਂ ਆਪਣਾ ਸਿਟਿੰਗ ਐਮਐਲਏ ਪਾਸੇ ਕਰਕੇ ਨਵਾਂ ਖੜਾਇਆ ਗਿਆ ਬੰਦਾ, ਉਹ ਜਿਹੜਾ ਹਾਰ ਰਿਹਾ ਆ।
ਤੇ ਕਾਦੀਆਂ ਵਾਲੀ ਸੀਟ ਤੋਂ ਅਕਾਲੀ ਦਲ ਨੇ ਪਹਿਲੀ ਵਾਰੀ ਨਵਾਂ ਇੱਕ ਮਾਹਲ ਮਾਰਾ, ਜਿਹੜਾ ਕਿ ਇਸ ਸਮੇਂ ਤੋਂ ਅਕਾਲੀ ਦਲ ਨਾਲ ਜੁੜਿਆ, ਉਹਨੂੰ ਟਿਕਟ ਦਿੱਤੀ ਆ ਤਾਂ ਉਹ ਇਸ ਟਾਈਮ ਲੀਡ ਤੇ ਆ। ਉੱਥੋਂ ਵੱਡੀ ਗੱਲ ਇਹ ਹੈ ਕਿ ਬਾਜਵਾ ਪਰਿਵਾਰ ਜਿਹੜਾ ਹਾਰਿਆ ਹੈ। ਚਲੋ ਇਹ ਤਾਂ ਜਿਹੜਾ ਐਨਾਲਿਸਿਸ ਹੋ ਗਿਆ, ਮਤਲਬ ਆਪਾਂ ਹਾਲਾਤ ਦੱਸ ਰਹੇ ਹਾਂ। ਗੱਲ ਤਾਂ ਐਨਾਲਿਸਿਸ ਦੀ ਹੈ ਕਿ ਇੱਥੇ ਜਿਹੜੀਆਂ ਸਿੱਖ ਜਥੇਬੰਦੀਆਂ ਆ, ਅਸੀਂ ਦੇਖੀਏ ਕਿ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਇੱਕ ਮਾਨ ਦਲ ਵਾ, ਉਹਦੇ ਵੱਲੋਂ ਆਮ ਆਦਮੀ ਪਾਰਟੀ ਦਾ ਜਿਵੇਂ ਦਾ ਵਿਰੋਧ ਕੀਤਾ ਗਿਆ, ਤੇ ਜਿਹੜੀਆਂ ਇਲੈਕਟਰਲ ਪੋਲਿਟਿਕਸ ਤੋਂ ਬਾਹਰ ਆ, ਚਾਹੇ ਉਹ ਦਲ ਖਾ, ਚਾਹੇ ਉਹ ਪੰਥ ਸੇਵਕ ਜਥਾ ਦੁਆਬਾ ਹੈ ਜਾਂ ਹੋਰ ਵੀ ਆ, ਪ੍ਰੋਫੈਸਰ ਭੁੱਲਰ ਦੇ ਮਾਮਲੇ ਦੇ ਵਿੱਚ ਉਹਨਾਂ ਦਾ ਜਿਵੇਂ ਦੀ ਮੁਖਾਲਫਤ ਆਮ ਆਦਮੀ ਪਾਰਟੀ ਨੇ ਕੀਤੀ ਆ। ਇਹਨਾਂ ਸਾਰੇ ਦੇ ਬਾਵਜੂਦ ਜਿਵੇਂ ਕਿੰਗ ਮੈਜੋਰਟੀ ਜਿਹੜੀ ਲੈ ਰਹੀ ਆ ਆਮ ਆਦਮੀ ਪਾਰਟੀ, ਤਾਂ ਮੈਨੂੰ ਲੱਗਦਾ ਕਿ ਸਵੈ ਚਿੰਤਨ ਦੀ ਲੋੜ ਆ। ਅਕਾਲੀ ਦਲ ਨੂੰ ਤਾਂ ਸਵੈ ਚਿੰਤਨ ਦੀ ਲੋੜ ਹੈ ਹੀ। ਉਹ ਮੈਂ ਕਹੂੰਗਾ ਕਿ ਅੱਜ ਅਕਾਲੀ ਦਲ ਦਹਾਈ ਦਾ ਅੰਕੜਾ ਵੀ ਮਸ਼ਹੂਰ ਹੈ, ਪੰਜਾਬ ਦੇ ਵਿੱਚੋਂ ਇੱਕ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਦਾ ਅੱਜ ਭੋਗ ਪੈ ਚੁੱਕਾ ਹੈ। ਤੇ ਜਿਹੜੀਆਂ ਕਨਫਲਿਕਟ ਪੋਲਿਟਿਕਸ ਕਰਦੀਆਂ ਸਿੱਖਾਂ ਦੀ ਜਥੇਬੰਦੀਆਂ, ਉਹਨਾਂ ਨੂੰ ਵੀ ਆਪਣਾ ਵਾਚਣਾ ਚਾਹੀਦਾ ਕਿ ਉਹਨਾਂ ਦਾ ਅਸਰ ਇੰਨਾ ਵੀ ਨਹੀਂ ਆਮ ਆਦਮੀ ਪਾਰਟੀ ਨੂੰ ਜਿਹੜਾ ਕੁਝ ਵੋਟ ਸ਼ੇਅਰ ਘਟਾ ਸਕਦੀਆਂ, ਸਗੋਂ ਉਲਟਾ ਉਹ ਵਧਿਆ ਆ। ਦੋਵਾਂ ਧਿਰਾਂ ਨੂੰ, ਇੱਕ ਤਾਂ ਜਿਹੜੀ ਦਾਅਵਾ ਕਰਦੀ ਰਹੀ ਹੈ ਕਿ ਪੰਥ ਦੀ ਪਾਰਟੀ ਆ, ਉਹ ਅੱਜ ਖਤਮ ਹੋਈ ਆ। ਦੂਜਾ ਜਿਹੜੇ ਕਨਫਲਿਕਟ ਪੋਲਿਟਿਕਸ ਕਰਦੀਆਂ ਸਾਡੇ ਵਿਦਿਆਰਥੀ ਜਥੇਬੰਦੀਆਂ ਸਮੇਤ ਜਿੰਨੀਆਂ ਪੰਥਕ ਜਥੇਬੰਦੀਆਂ ਸਰਗਰਮ ਰਹੀਆਂ ਨੇ, ਉਹਨਾਂ ਨੂੰ ਬੈਠ ਕੇ ਘੋਖਣ ਦੀ ਲੋੜ ਆ ਕਿ ਜਿਹੜਾ ਸਾਡਾ ਨੈਰੇਟਿਵ ਆ, ਜਿਹੜਾ ਅਸੀਂ ਕੌਮੀ ਘਰ ਦਾ ਨੈਰੇਟਿਵ ਦਿੰਦੇ ਆ, ਵੀ ਉਹਦੀ ਲੋਕਾਂ ਦੇ ਵਿੱਚ ਕੀ ਵੁਕਤ ਆ। ਵੀ ਉਹ ਜੇ ਸਿਮਰਨਜੀਤ ਸਿੰਘ ਮਾਨ ਨੂੰ ਲਗਭਗ 1-2 ਪਾਰਟੀਆਂ ਨੂੰ ਛੱਡ ਕੇ, 1-2 ਜਥੇਬੰਦੀਆਂ ਨੂੰ ਛੱਡ ਕੇ ਸਭ ਪੰਥਕ ਪਾਰਟੀਆਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਦੀਪ ਸਿੱਧੂ ਫੈਕਟਰ ਇੱਕ ਉੱਭਰ ਕੇ ਸਾਹਮਣੇ ਆਇਆ, ਹਾਲਾਂਕਿ ਉਹਦਾ ਅਸਰ ਵੇਖਣ ਨੂੰ ਮਿਲ ਰਿਹਾ ਕਿ ਹਰ ਸੀਟ ਤੋਂ 1000-1500 ਵੋਟ ਨਿਕਲ ਰਹੀ ਹੈ ਮਾਨ ਦਲ ਦੀ, ਪਰ ਉਹਦੇ ਬਾਵਜੂਦ ਜਿਵੇਂ ਦਾ ਪ੍ਰਭਾਵ, ਜਿਵੇਂ ਦਾ ਇੱਕ ਸਿੱਖਾਂ ਨੇ ਇਸੇ ਧਰਤੀ ਤੇ 30 ਸਾਲ 40 ਸਾਲ ਪਹਿਲਾਂ ਸੰਘਰਸ਼ ਲੜਿਆ, ਅੱਜ ਉਸ ਸੰਘਰਸ਼ ਦਾ ਨੈਰੇਟਿਵ ਇਸ ਪੱਧਰ ਜਾਣ, ਮੈਨੂੰ ਲੱਗਦਾ ਕਿ ਸੁਖਵੀਰ ਹੋਣੀ ਦਾ ਚਿੰਤਨ ਕਰਨ, ਚਲੋ ਕਰਨ ਨਾ ਕਰਨ, ਉਹਨਾਂ ਨੇ ਰੱਜ ਕੇ ਖਾਧਾ ਆ। ਪਰ ਪੰਥਕ ਜਥੇਬੰਦੀਆਂ ਜਿਹੜੀਆਂ ਆਪਣੇ ਘਰ ਫੂਕ ਕੇ ਇੱਥੇ ਕੰਮ ਕਰ ਰਹੀਆਂ ਨੇ, ਜਿਹੜਾ ਆਪਣੇ ਕਰੀਅਰ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਆਪਣੇ ਪਰਿਵਾਰਾਂ ਨੂੰ ਖਤਰੇ 'ਚ ਪਾ ਕੇ ਕੰਮ ਕਰ ਰਹੀਆਂ ਨੇ, ਉਹਨਾਂ ਦੇ ਗਰਾਊਂਡ ਤੇ ਕੀ ਹਾਲਾਤ ਨੇ, ਉਹ ਸਿਰ ਜੋੜ ਕੇ ਬੈਠਣ। ਤੇ ਮੇਰੇ ਵੱਲੋਂ ਤਾਂ ਇਹੀ ਹੈ ਕਿ ਜਿਹੜਾ ਅੱਜ ਦੇ ਵੋਟਸ ਨੇ, ਜੋ ਰਿਜ਼ਲਟ ਆ, ਉਹ ਕਿਸੇ ਵੀ ਤਰ੍ਹਾਂ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ ਰਹੂਗਾ। ਇੱਕ ਉਹਨਾਂ ਨੇ ਹੁਣੇ ਤੇਵਰ ਵਿਖਾਉਣੇ ਜਿਹੜੇ ਆ ਆਪਣੇ ਸ਼ੁਰੂ ਕਰਦੇ ਆ। ਤੁਸੀਂ ਉਹਨਾਂ ਦੇ ਲੀਡਰਾਂ ਦੇ ਵੇਖੋ, ਕੇਜਰੀਵਾਲ ਵਾਸਤੇ ਵੱਡੀ ਸਕਰੀਨ ਲਾਈ ਜਾ ਰਹੀ ਹੈ, ਰਾਘਵ ਚੱਡਿਆ ਦੀ ਉਡੀਕ ਹੋ ਰਹੀ ਆ। ਮਤਲਬ ਉਹ ਸਾਰਾ ਕੁਝ ਦੇਖਣ ਤੋਂ ਪਤਾ ਲੱਗ ਰਿਹਾ ਕਿ ਜਿਹੜੀ ਇੰਡੀਅਨ ਸਟੇਟ ਆ, ਉਹ ਕਿੱਡੀ ਸਟਰੋਂਗ ਪੋਜੀਸ਼ਨ ਦੇ ਵਿੱਚ ਆ ਗਈ ਆ ਪੰਜਾਬ 'ਚ। ਬਾਕੀ ਸਾਰੇ ਥਾਵਾਂ ਤੇ ਉਹਦਾ ਜਿਹੜਾ ਇਸ ਟਾਈਮ ਸਭ ਤੋਂ ਅੱਗੇ ਰੱਖਿਆ ਹੋਇਆ ਫਰੰਟ ਤੇ ਬੀਜੇਪੀ ਉਹ ਜਿੱਤ ਰਹੀ ਆ। ਪੰਜਾਬ 'ਚ ਬੀਜੇਪੀ ਰਾਹੀਂ ਜਿੱਤਣਾ ਸੰਭਵ ਨਹੀਂ ਸੀ, ਪਰ ਬੀਜੇਪੀ ਵੀ ਆਦਰ ਮਾਣਯੋਗੀਆਂ ਵੋਟਾਂ ਲੈ ਗਈ ਆ। ਪਰ ਉਹਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਪੂਰੀ ਟਿਊਨਿੰਗ ਕਰਕੇ ਰਾਸ਼ਟਰਵਾਦ ਦੇ ਨਾਲ ਚੱਲ ਰਹੀ ਸੀ, ਹਿੰਦੂਤਵ ਦੇ ਨਾਲ ਟਿਊਨਿੰਗ ਕਰਕੇ ਚੱਲ ਰਹੀ ਸੀ, ਉਹਨੂੰ ਅੱਜ ਇੰਨੀਆਂ ਮਤਲਬ ਵੱਡੀ ਗਿਣਤੀ 'ਚ ਵੋਟਾਂ ਮਿਲੀਆਂ ਨੇ। ਨਾ ਉਹ ਪੰਜਾਬ ਦੇ ਪਾਣੀਆਂ ਦੇ ਉੱਤੇ ਬੋਲਣ, ਇਹਨਾਂ ਸਾਰੀਆਂ ਚੀਜ਼ਾਂ ਨੂੰ ਘੋਖਣ ਦੀ ਲੋੜ। ਹਾਂਜੀ ਬਿਲਕੁਲ ਜੀ। ਅਮਰਵੀਰ ਭਾਜੀ, ਜੁਝਾਰ ਨੇ ਬੜੀ ਵੱਡੀ ਗੱਲ ਜਿਹੜੀ ਆ ਇਹ ਕੀਤੀ ਆ। ਫਿਰ ਅਸੀਂ ਘਮਾਣ ਭਾਜੀ, ਪਹਿਲਾਂ ਮੈਨੂੰ ਲੱਗਦਾ ਘਮਾਣ ਭਾਜੀ ਨੇ ਜਾਣਾ ਆ। ਘਮਾਣ ਭਾਜੀ ਤੁਸੀਂ ਲਾਈਨ ਤੇ ਹੈਗੇ ਹੋ? ਜੀ ਜੀ ਜੀ। ਹਾਂ, ਤੇ ਤੁਸੀਂ ਇਹਦੇ ਤੇ ਜੁਝਾਰ ਨੇ ਜਿਹੜੀ ਇਹ ਟਿੱਪਣੀ ਕੀਤੀ ਆ, ਮਤਲਬ ਇੱਕ ਸਟੂਡੈਂਟ ਲੀਡਰ ਆ, ਨੌਜਵਾਨ ਆ, ਕਿ ਬੜਾ ਸਵੈ ਪੜਚੋਲ ਦੀ ਲੋੜ ਆ ਜਿਹੜੀਆਂ ਪੰਥਕ ਧਿਰਾਂ ਨੂੰ ਵੀ, ਜਿਹੜਾ ਇਹ ਸਾਰੇ ਮਸਲੇ ਤੇ ਤੁਸੀਂ ਇਸ ਟਿੱਪਣੀ ਤੇ ਕੀ ਟਿੱਪਣੀ ਕਰਨੀ ਚਾਹੁੰਦੇ ਹੋ? ਗੱਲ ਬੜੀ ਸਪਸ਼ਟ ਆ। ਜਦੋਂ ਆਪਣਾ ਵੀਰ ਦੀਪ ਸਿੱਧੂ ਮੈਦਾਨ 'ਚ ਆਇਆ ਸੀ ਨਾ, ਉਹਦੇ ਹੁੰਦਿਆਂ ਵੀ ਤੇ ਉਹ ਤੋਂ ਬਾਅਦ 'ਚ ਵੀ ਬਹੁਤ ਵੱਡੀ ਕ੍ਰਿਟਿਸਿਜ਼ਮ ਝੱਲਣੀ ਪਈ ਸੀ ਨਾ, ਉਹਨੂੰ ਝੱਲਣੀ ਪਈ ਸੀ। ਉਹ ਜਿਹੜਾ ਵੀ ਸਾਡੀ ਕੌਮ ਦੇ ਵਿੱਚ ਮੈਦਾਨ ਵਿੱਚ ਆਉਣਾ ਚਾਹੁੰਦਾ ਆਵੇ, ਪਰ ਇਹ ਗੱਲ ਮੰਨ ਕੇ ਸੋਚ ਕੇ ਉਹਦੇ ਹਮਾਇਤੀਆਂ ਨੂੰ ਵੀ ਤੇ ਉਹਨੂੰ ਵੀ ਪਤਾ ਹੋਵੇ ਕਿ ਮੇਰੀਆਂ ਲੱਤਾਂ ਖਿੱਚਣ ਲਈ ਪੂਰੀ ਵਿਹਲੀ ਬੈਠੀ ਆ ਕਿ ਜਮਾਤ, ਉਹਨੇ ਮੈਨੂੰ ਟਿਕਣ ਨਹੀਂ ਦੇਣਾ, ਮੈਨੂੰ ਚੱਲਣ ਨਹੀਂ ਦੇਣਾ, ਮੇਰੇ ਰਾਹ 'ਚ ਰੋੜੇ ਨਹੀਂ, ਪੱਥਰ ਸਿੱਟਣੇ ਆ, ਪਹਾੜ ਲਿਆ ਸਿੱਟਣੇ ਆ, ਪਰ ਮੈਂ ਆਪਦੇ ਨਿਸ਼ਾਨੇ ਨੂੰ ਸਮਰਪਿਤ ਹੋ ਕੇ ਡਟ ਕੇ ਕੌਮ ਦੀ ਗੱਲ ਕਰਨੀ ਆ, ਤੇ ਜਿੰਨਾ ਟਾਈਮ ਮਿਲਿਆ ਡਟ ਕੇ ਖੇਡਣਾ, ਤੇ ਗੱਲ ਬਣ ਜਾਊਗੀ। ਠੀਕ ਹੈ ਨਾ। ਜਿੱਦਣ ਹਰ ਇੱਕ ਪੰਥਕ ਸਫਾ 'ਚ ਆਉਣ ਵਾਲਾ ਏਦਾਂ ਸੋਚਣ ਲੱਗ ਗਿਆ, ਫਿਰ ਇੱਕ ਦੂਜੇ ਨਾਲ ਸਾਡਾ ਕੰਪੀਟੀਸ਼ਨ ਇਸ ਗੱਲ ਲਈ ਹੋਊਗਾ ਕਿ ਮੈਂ ਉਹਦੇ ਨਾਲੋਂ ਪੰਥ ਦੀ ਚੜ੍ਹਦੀ ਕਲਾ ਲਈ ਦੂਜੇ ਨਾਲੋਂ ਬੈਸਟ ਜਾਂ ਬੈਟਰ ਕਿਵੇਂ ਕਰਨਾ। ਠੀਕ ਹੈ ਜੀ। ਹੁਣ ਸਾਡਾ ਜਿਹੜਾ ਪਿਛਲੇ ਦੀਪ ਸਿੱਧੂ ਤੋਂ ਪਹਿਲਾਂ ਵਾਲਾ ਇੱਕ ਸਫ਼ਰ ਆ ਮੇਰਾ, ਇੱਕ ਦੀਪ ਸਿੱਧੂ ਦੇ ਸਾਹਮਣੇ ਵਾਲਾ ਸਫ਼ਰ ਆ, 2 ਸਾਲ ਜਿਹੜੇ ਉਹਦੇ ਹੈਗੇ ਆ, ਉਦੋਂ ਪਹਿਲਾਂ ਅਸੀਂ ਬੜੇ ਲੋਕ ਸੀ, ਬੜੀਆਂ ਅਸੀਂ ਆਪਦੇ ਤੌਰ ਦੇ ਉੱਤੇ ਯਤਨ ਕਰ ਰਹੇ ਸੀ ਉਹਨੂੰ ਗੱਲ ਨੂੰ ਅੱਗੇ ਲੈ ਕੇ ਜਾਣ ਦੇ ਲਈ, ਔਰ ਜਿੰਨਾ ਕੁ ਸਾਨੂੰ ਹੁੰਦਾ ਸੀ ਅਸੀਂ ਕਰ ਰਹੇ ਸੀ। ਪਰ ਗੱਲ ਉਹਦੇ 'ਚ ਇਹ ਸੀ ਕਿ ਇਹ ਦੀਪ ਸਿੱਧੂ ਦੇ ਇੱਕ ਵੱਖਰੇ ਕਾਰਨ, ਵੱਖਰਾ ਮਾਹੌਲ ਸੀਗਾ, ਤੇ ਉਹਦੇ ਵਿੱਚ ਉਹਨੂੰ ਇੱਕ ਬੜਾ ਵੱਡਾ ਸਪੇਸ ਮਿਲੀ, ਯੂਥ ਨੇ ਪ੍ਰਵਾਨ ਕੀਤਾ। ਅੱਜ ਉਸ ਯੂਥ ਨੂੰ ਜੇ ਅਸੀਂ ਕਹੀਏ ਕਿ ਜਿਵੇਂ ਅਸੀਂ ਕਰਦੇ ਰਹੇ ਹਾਂ ਉਵੇਂ ਹੀ ਤੁਸੀਂ ਕਰੋ, ਯਾਨੀ ਕਿ 1995 ਤੋਂ ਜਿਹੜਾ ਕੁਝ ਸਾਡੇ ਵਰਗੇ ਛੋਟੇ ਮੋਟੇ ਭਰਾਵਾਂ ਨੇ ਜਾਂ ਜਥੇਬੰਦੀਆਂ ਨੇ ਦੀਪ ਸਿੱਧੂ ਦੇ ਆਉਣ ਤੋਂ ਪਹਿਲਾਂ ਕੀਤਾ,
ਜੇ ਉਹ ਫਰੂਟਫੁਲ ਸਾਬਤ ਨਹੀਂ ਹੋਇਆ, ਜੇਕਰ ਉਹ ਘੱਟੋ ਘੱਟ ਉਹ ਚੀਜ਼ ਨਹੀਂ ਦੇ ਪਾ ਰਿਹਾ ਜਿਹੜੇ ਸਾਡੇ ਬੰਦਿਆਂ ਨੂੰ ਲੋੜ ਆ, ਸਾਡੀ ਕੌਮ ਨੂੰ ਲੋੜ ਆ, ਉਹ ਮਜ਼ਬੂਤ ਉਹ ਹਾਲਾਤ ਨਹੀਂ ਬਣਾ ਰਿਹਾ, ਤਾਂ ਇਹਦਾ ਮਤਲਬ ਇਹ ਹੈਗਾ ਕਿ ਬਦਲਾਅ ਦੀ ਚੇਂਜ ਦੀ ਨੀਤੀਆਂ ਦੇ ਵਿੱਚ ਲੋੜ ਆ। ਪਰ ਇਹ ਜੇ ਕਹੀਏ ਕਿ ਜੀ ਫਲਾਨਾ ਬਦਲੂਗਾ, ਫਲਾਨੀ ਜਥੇਬੰਦੀ ਬਦਲੂ, ਅਕਾਲੀ ਦਲ ਅੰਮ੍ਰਿਤਸਰ ਦਾ ਇੱਕ ਬਣਿਆ ਬਣਾਇਆ ਸਿਸਟਮ ਆ, ਉਹਦੇ ਵਿੱਚ ਉਹਨਾਂ ਨੇ ਵਿਚਰਨਾ, ਦਲ ਖਾਲਸਾ ਦਾ ਬਣਿਆ ਬਣਾਇਆ ਸਿਸਟਮ ਆ ਵਿਚਰਨਾ, ਤੇ ਜਿਹੜੇ ਜਥੇਬੰਦੀਆਂ ਜਾਂ ਜਿਹੜੇ ਆਗੂ ਇੱਕ ਖਾਸ ਤਰ੍ਹਾਂ ਦਾ ਏਜੰਡਾ ਲੈ ਕੇ ਚੱਲੇ ਹੁੰਦੇ ਨੇ, ਉਹਨਾਂ ਨੂੰ ਆਪਦੇ ਏਜੰਡੇ ਤੋਂ ਬਦਲਾਉਣ ਦੇ ਲਈ ਚਿੰਤਨ ਕਰਨਾ, ਕਰਾਉਣਾ, ਜੇ ਉਹ ਇਹ ਆਪਣੇ ਬੰਦਿਆਂ 'ਚ ਆ ਜਾਵੇ ਗੱਲ ਤਾਂ ਬੜੀ ਵੱਡੀ ਗੱਲ ਹੋਊਗੀ। ਦੇਖੋ ਮੈਂ ਝੂਠ ਜਿਹਾ ਬੋਲਣਾ ਨਹੀਂ ਆਉਂਦਾ, ਮੈਂ ਸੱਚ ਜਿਹਾ ਜ਼ਿਆਦਾ ਸੁਣਾ ਕੇ ਰਾਜੀ ਹਾਂ। ਇਹ ਆਪਣੇ ਬੰਦਿਆਂ 'ਚ ਹੈ ਨਹੀਂ। ਜੇ ਇਹ ਹੁੰਦਾ ਫਿਰ ਬਾਤਾਂ ਹੀ ਕਾਹਦੀਆਂ ਸੀ। ਸੰਨ 2012-13 ਦੀ ਗੱਲ ਆ, ਸਾਡਾ ਸੱਜਣ ਭਾਈ ਲਵਤੇਜ ਸਿੰਘ ਹਨੀ ਸਹੋਲੀ ਤੋਂ, ਉਹਨੂੰ ਮਾਨ ਦਲ ਵੱਲੋਂ ਮੋਗੇ ਤੋਂ ਚੋਣ ਲੜਾਈ ਗਈ, ਜਿਮਨੀ ਚੋਣ ਸੀਗੀ ਜੀ, ਉਹ ਮੋਗਾ ਜਿਮਨੀ ਚੋਣ, ਜੋਗਿੰਦਰਪਾਲ ਜੈਨ ਸੀ ਸ਼ਾਇਦ ਉਹਦਾ ਨਾਂ, ਉਹਨੂੰ ਕਾਂਗਰਸ ਵਿੱਚ ਲਿਆ ਕੇ, ਕਾਂਗਰਸ ਵਿੱਚੋਂ ਹਟਾ ਕੇ ਬੀਜੇਪੀ ਵੱਲੋਂ ਲਿਆ ਕੇ ਉੱਥੇ ਬਾਦਲ ਦਲ ਨੇ ਚੋਣ ਲੜਾਈ ਸੀ ਤੇ ਉਹ ਜਿੱਤੀ ਵੀ ਸੀ। ਉਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨਵਤੇਜ ਸਿੰਘ ਹਨੀ ਸਹੋਲੀ ਨੂੰ ਚੋਣ ਲੜਾਈ। ਨਵਤੇਜ ਸਿੰਘ ਹਨੀ ਸਹੋਲੀ ਆਪ ਵੀ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਰਿਹਾ, ਇਹ ਇੱਕ ਗੱਲ ਆ, ਸੁਣੀ ਚੱਲਿਓ ਹੁਣ ਜੁਝਾਰ ਸਿੰਘ ਵੀਰ ਜੀ। ਦੂਜਾ ਇਹ ਕਿ ਉਹਦਾ ਭਰਾ ਵੱਡਾ 2 ਸਾਲ ਵੱਡਾ ਵੀਰਿੰਦਰਪਾਲ ਸਿੰਘ ਸਨੇ ਸਹੋਲੀ, ਉਹ ਬੰਦਾ ਲੌਂਗੋਵਾਲ ਮਰਡਰ ਕੇਸ ਵਿੱਚ 17.5 ਸਾਲ ਬਾਅਦ ਬਰੀ ਹੋ ਕੇ ਆਇਆ। 1984 ਤੋਂ ਬਾਅਦ ਸਭ ਤੋਂ ਵੱਡੀ ਘਟਨਾ 1985 ਦੇ ਵਿੱਚ ਲੌਂਗੋਵਾਲ ਦਾ, ਠੀਕ ਹੈ ਜੀ। ਆਵਾਜ਼ ਆ ਰਹੀ ਹੈ ਜੀ ਮੇਰੀ? ਹਾਂਜੀ ਹਾਂਜੀ ਆ ਰਹੀ ਹੈ ਜੀ। ਸੁਖਵਿੰਦਰ ਸਿੰਘ ਜੀ ਆਵਾਜ਼ ਆ ਰਹੀ ਹੈ ਮੇਰੀ? ਤਾਂ ਲੌਂਗੋਵਾਲ ਮਰਡਰ ਕੇਸ ਵਿੱਚ 17.5 ਸਾਲ ਕੱਟਣ ਤੋਂ ਬਾਅਦ ਬੰਦਾ ਆਵੇ, ਉਹਦਾ ਭਰਾ ਚੋਣ ਲੜ ਰਿਹਾ, ਕਿੰਨੀ ਵੱਡੀ ਗੱਲ ਆ। ਦੂਜੀ ਇਹ ਕਿ ਸਿੱਖਾਂ 'ਚ ਸਭ ਤੋਂ ਵੱਧ ਸਤਿਕਾਰਤ ਸ਼ਖਸੀਅਤ ਸਰਦਾਰ ਸਿਮਰਨਜੀਤ ਸਿੰਘ ਮਾਨ ਮੰਨਿਆ ਜਾਂਦਾ ਨਾ ਖਾਲਿਸਤਾਨੀਆਂ 'ਚ, ਉਹਦੀ ਪਾਰਟੀ ਵੱਲੋਂ ਚੋਣ ਲੜ ਰਿਹਾ ਸੀ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਾਲੇ ਸਿੱਖਾਂ ਨੂੰ ਬਾਕੀ ਸਾਰੀਆਂ ਪਾਰਟੀ ਵਾਲੇ ਸਿੱਖਾਂ ਨਾਲੋਂ ਵਧੀਆ ਮੰਨਿਆ ਜਾਂਦਾ ਕਿ ਇਹ ਤਾਂ ਬਾਦਲ ਦਲ ਵਾਲੇ ਤਾਂ ਐ ਨੇ, ਉਹ ਨੇ, ਇਹ ਪੰਥਕ ਨੇ, ਕੌਮੀ ਨੇ, ਜੇ ਨੇ। ਉਸ ਪਾਰਟੀ ਦੀ ਪੂਰੀ ਸਪੋਰਟ ਨਵਤੇਜ ਸਿੰਘ ਹਨੀ ਸਹੋਲੀ ਨੂੰ ਸੀ। ਤੇ ਉਹ ਬੰਦਾ ਜਿਹੜਾ ਹੈ, ਉਹ ਨਵਤੇਜ ਸਿੰਘ ਹਨੀ ਤੇ ਵੀਰਿੰਦਰਪਾਲ ਸਿੰਘ ਸਨੀ, ਦੋਨੇ ਭਰਾ ਜਿਹੜੇ ਨੇ, ਉਹ ਭਾਈ ਦਲਜੀਤ ਸਿੰਘ ਬਿੱਟੂ ਦੇ ਸਗੇ ਸਾਧੂ ਨੇ। ਰਤਨ ਵਾਲੇ ਆਪਣੇ ਪਰਿਵਾਰ ਤੇ ਉੱਥੇ ਉਹਨਾਂ ਦੇ ਵਿਆਹ ਹੋਏ ਨੇ। ਭਾਈ ਸੁਰਿੰਦਰਪਾਲ ਸਿੰਘ, ਭਾਈ ਦਲਜੀਤ ਸਿੰਘ ਬਿੱਟੂ, ਭਾਈ ਵੀਰਿੰਦਰਪਾਲ ਸਿੰਘ ਸਨੀ, ਭਾਈ ਨਵਤੇਜ ਸਿੰਘ ਹਨੀ, ਇਹ ਚਾਰੇ ਸਾਧੂ, ਠੀਕ ਆ। ਚਲੋ ਵੀਰ ਸੁਰਿੰਦਰਪਾਲ ਸਿੰਘ ਸਾਡਾ ਚੜਾਈ ਕਰ ਗਿਆ ਹੋਊਗਾ। ਹੁਣ ਇਸ ਕਰਕੇ ਕਿ ਉਹਨਾਂ ਨੇ ਸਿੱਖ ਸੰਘਰਸ਼ ਵਿੱਚ ਡਟ ਕੇ ਜੰਗ ਲੜੀ ਆ। ਦੂਜਾ ਇਹ ਕਿ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜ ਰਹੇ ਆ। ਕੋਈ ਵੀ ਖਾਲਿਸਤਾਨੀ ਜਾਂ ਪੰਥਕ ਧਿਰ ਨਹੀਂ ਸੀ ਇਹੋ ਜਿਹੀ ਜਿਹਦੇ ਨਾਲ ਉਹਦਾ ਪਿਆਰ ਸਤਿਕਾਰ ਨਾ ਹੋਵੇ। ਸਾਡਾ ਸਾਰਿਆਂ ਨਾਲ ਮੋਹ ਮੁਹੱਬਤ ਆ, ਤੇ ਸਾਡੇ ਸਾਰੀਆਂ ਉਸ ਟਾਈਮ ਦੀਆਂ ਖਾਲਿਸਤਾਨੀ ਧਿਰਾਂ ਨੇ, ਪੰਥਕ ਧਿਰਾਂ ਨੇ ਡਟ ਕੇ ਠੋਕ ਕੇ ਜਿਮਨੀ ਚੋਣ ਮੋਗੇ 'ਚ ਨਵਤੇਜ ਸਿੰਘ ਹਨੀ ਦੀ ਸਪੋਰਟ ਕੀਤੀ। ਕੋਈ ਕਸਰ ਨਹੀਂ ਛੱਡੀ। ਪਰ ਸਾਡੀ ਵੋਟ ਉੱਥੇ 1000 ਦੇ ਲਾਗੇ ਸੀ, ਤੇ ਸਾਨੂੰ ਸਮਝ ਲਓ ਵੀ ਨੋਟਾਂ ਨੂੰ, ਜੇ ਨੋਟਾ ਵੀ ਹੋਵੇ ਉਸ ਟਾਈਮ, ਸ਼ਾਇਦ ਨੋਟਾਂ ਦੀ ਵੋਟ ਵੀ ਸਾਡੇ ਨਾਲੋਂ ਵੱਧ ਹੋ। ਉਸ ਮੌਕੇ ਮੈਂ ਆਹੀ ਗੱਲ ਜਿਹੜੀ ਅੱਜ ਵੀਰ ਜੁਝਾਰ ਸਿੰਘ ਕਹਿ ਰਿਹਾ, ਤੁਸੀਂ ਕਹਿ ਰਹੇ ਹੋ, ਹੋਰ ਸਾਰਿਆਂ ਨੇ ਕਹਿਣੀ ਹੈ ਕਿ ਜੀ ਖਾਲਿਸਤਾਨੀ ਤੇ ਪੰਥ ਚਿੰਤਨ ਕਰਨਾ ਚਾਹੀਦਾ। ਮੈਂ ਉਦੋਂ ਖਾਲਸਾ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਇਹ ਸਾਰੀ ਗੱਲ ਲਿਖ ਕੇ ਕਿ ਸਭ ਤੋਂ ਵਧੀਆ ਪਾਰਟੀ ਹੋਵੇ, ਸਭ ਤੋਂ ਵਧੀਆ ਕੁਰਬਾਨੀ ਵਾਲਾ ਆਗੂ ਹੋਵੇ, ਕੁਰਬਾਨੀ ਵਾਲਾ ਪਰਿਵਾਰ ਹੋਵੇ, ਬੰਦੇ ਦੇ ਪਰਿਵਾਰ ਨੇ ਲੌਂਗੋਵਾਲ ਜਿਹੜਾ ਸੰਤ ਭਿੰਡਰਾਂ ਵਾਲੇ ਦੇ ਫਨੋਮਨੇ ਦਾ ਸਭ ਤੋਂ ਕੱਟੜ ਵਿਰੋਧੀ ਮੰਨਿਆ ਜਾਂਦਾ, ਉਹਨੂੰ ਠੋਕ ਕੇ 17.5 ਸਾਲ ਜੇਲ੍ਹ ਕੱਢੇ ਹੋਣ, ਤੇ ਉਸ ਪਰਿਵਾਰ ਦਾ ਉਹ ਬੰਦਾ ਜਿਹਦੇ ਮਗਰ ਹਰ ਇੱਕ ਕੌਮੀ ਭਾਵਨਾ ਵਾਲਾ, ਪੰਥਕ ਭਾਵਨਾ ਵਾਲਾ ਨੌਜਵਾਨ ਹੋਵੇ, ਤੇ ਇਲੈਕਸ਼ਨ ਦੇ ਵਿੱਚ 1000 ਤੋਂ ਵੱਧ ਸਾਨੂੰ ਵੋਟ ਨਹੀਂ ਮਿਲਦੀ। ਇਹਦਾ ਮਤਲਬ ਸਾਨੂੰ ਕੁਝ ਸੋਚਣਾ ਵਿਚਾਰਨਾ ਚਾਹੀਦਾ। ਸਾਡਾ ਹਾਲ ਇਹ ਕਿਉਂ ਆ? ਪੰਥਕ ਧਿਰਾਂ ਹਾਸ਼ੀਏ ਤੇ ਕਿਉਂ ਧੱਕੀਆਂ ਗਈਆਂ? ਇਸ ਗੱਲ ਨੂੰ ਮੁੱਖ ਰੱਖ ਕੇ ਅਪ੍ਰੈਲ 2012 ਤੋਂ ਲੈ ਕੇ ਖਾਲਸਾ ਫਤਿਹਨਾਮਾ ਦੇ ਵਿੱਚ ਅਸੀਂ ਇੱਕ ਲੇਖ ਲੜੀ ਸ਼ੁਰੂ ਕੀਤੀ, ਜਿਸ 'ਚ ਸਾਰੀ ਚਿੰਤਾ, ਜਿਹਨੂੰ ਚਿੰਤਨ ਕਹਿੰਦੇ ਹਾਂ ਅਸੀਂ, ਉਹ ਸ਼ੁਰੂ ਕੀਤਾ ਕਿ ਅਸਲ ਵਿੱਚ ਸਾਡੇ 'ਚ ਨੁਕਸ ਕਿੱਥੇ ਆ, ਸਾਡੇ 'ਚ ਘਾਟਾ ਕਿੱਥੇ ਆ, ਸਾਡੇ ਕਮਜ਼ੋਰੀਆਂ ਕਿੱਥੇ ਆ। ਬਹੁਤ ਸਾਰੇ ਵੀਰ ਭਰਾਵਾਂ ਨੇ ਪੰਥਕ ਸਭਾ 'ਚ ਵਿਚਰਦਿਆਂ ਨੇ ਹੌਸਲਾ ਦਿੱਤਾ, ਕਿਹਾ ਕਿ ਸਾਨੂੰ ਆਹ ਗੱਲ ਦਾ ਪਤਾ ਹੀ ਨਹੀਂ ਸੀ, ਇਹਦਾ ਨੁਕਸਾਨ ਆ ਹੋਇਆ। ਜਿੰਨੀ ਕੁ ਮੈਨੂੰ ਸਮਝ ਸੀ ਉਹ 'ਚ ਉਹ ਕਰ ਰਹੇ ਸੀ। ਪਰ ਫਿਰ ਭਾਈ ਗੁਰਬਖਸ਼ ਸਿੰਘ ਖਾਲਸਾ ਦਾ ਭੁੱਖ ਹੜਤਾਲ ਵਾਲਾ ਸਿਸਟਮ ਆ ਗਿਆ ਵਿਚਾਲੇ ਚੱਲਦੇ ਵਿੱਚ ਉਹਦੇ। ਫਿਰ ਆਪਣੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦਾ ਸ਼ਹੀਦੀ ਦਿਹਾੜਾ ਸੀਗਾ, ਉੱਥੇ ਸਾਡੀ ਚਰਚਾ ਹੋਈ। ਮਾਨ ਦਲ ਨਾਲ ਸੰਬੰਧਿਤ ਕੁਝ ਸੱਜਣਾ ਨੇ ਕਿਹਾ ਕਿ ਗੱਲਾਂ ਤੁਹਾਡੀਆਂ ਸੱਚੀਆਂ ਨੇ, ਪਰ ਜਿਹੜਾ ਮਾੜਾ ਮੋਟਾ ਆਧਾਰ ਬਣਿਆ ਹੋਇਆ ਆਪਣਾ, ਉਹ ਵੀ ਨਿਰਾਸ਼ ਹੋ ਕੇ ਆਪਣੇ ਤੋਂ ਭੱਜ ਜਾਣਗੇ, ਤੁਸੀਂ ਇਸ ਗੱਲ ਨੂੰ ਬੰਦ ਕਰੋ। ਕੁੱਲ ਮਿਲਾ ਕੇ ਉਹ ਇੱਕ ਚੰਗੀ ਚਰਚਾ ਜਿਹੜੀ ਜਦੋਂ ਰੋਕਣ ਲਈ ਜੋ ਕੁਝ ਕੀਤਾ ਗਿਆ ਨਾ, ਜਾਂ ਬਾਅਦ ਵਿੱਚ ਇੱਕ ਬਹੁਤ ਵੱਡੀ ਪੰਥਕ ਜਥੇਬੰਦੀਆਂ ਦੀ ਇਕੱਤਰਤਾ 2-3 ਵਾਰ ਸੱਦੀ ਗਈ ਸੀ। ਅਖੀਰ ਜਦੋਂ ਗੱਲ ਮੈਂ ਅਖੀਰ ਵਾਰੀ ਦੱਸਾਂ ਕਿ ਭਾਈ ਧਿਆਨ ਸਿੰਘ ਮੰਡ, ਭਾਈ ਦਲਜੀਤ ਸਿੰਘ ਬਿੱਟੂ, ਭਾਈ ਹਰਚਰਨਜੀਤ ਸਿੰਘ ਧਾਮੀ ਤੇ ਸਾਰੀਆਂ ਮਾਨ ਦਲ, ਦਲ ਖਾਲਸਾ ਤੇ ਭਾਈ ਦਲਜੀਤ ਸਿੰਘ ਵਾਲਾ ਗਰੁੱਪ ਦੀ ਏਕਤਾ ਦੀ ਗੱਲ ਚੱਲਦੀ ਹੁੰਦੀ ਸੀ। ਤੇ ਚੰਡੀਗੜ੍ਹ
ਮੀਟਿੰਗਾਂ ਚੱਲਦੀਆਂ ਹੁੰਦੀਆਂ ਸੀਗੀਆਂ ਉਹਦੀਆਂ, ਸਾਰੇ ਗਿਣਤੀ ਦੇ ਜਿਹੜੇ ਮੋਢੀ ਬੰਦੇ ਸਾਰੀਆਂ ਜਥੇਬੰਦੀਆਂ ਦੇ ਉੱਤੇ ਕਹਿੰਦੇ ਹੁੰਦੇ ਸੀ। ਉੱਥੇ ਅਖੀਰ ਦੇ ਉੱਤੇ ਗੱਲ ਇਹ ਨਿਕਲੀ ਕਿ ਆਪਣੇ ਵਿੱਚ ਇੱਕ ਦੂਜੇ ਨੂੰ ਰੰਜੀਆਂ ਠੰਮੇ ਨਾਲ ਸੁਣ ਕੇ ਉਹਦੀ ਗੱਲ ਨੂੰ ਵੀ ਇਹ ਇੰਨਾ ਕੀ ਚੱਕ ਸਕਦਾ, ਬਦਲੇ ਇੰਨਾ ਕੀ ਚਕਾਓ ਤੇ ਇਹਨੂੰ ਨਾਲ ਲੈ ਕੇ ਤੁਰਨਾ। ਆਪਾਂ ਉਲਟ ਚੱਲਦੇ ਕਿ ਤੂੰ ਇੰਨਾ ਚੱਕ ਨਹੀਂ ਭੱਜਦਾ। ਸੋ ਚਿੰਤਾ ਕਰਨੀ, ਚਿੰਤਨ ਕਰਨਾ, ਗੱਲ ਨੂੰ ਸਮਝਣਾ, ਮੰਨਣਾ ਕਿ ਜੇ ਯਾਰ ਕਹਾਣ ਬੰਦੇ ਮਾਰਨ ਜੋਗਾ ਨਹੀਂ ਹੈਗਾ, ਜੇ ਇਹ ਇਕੱਲੀ ਖਾਲਿਸਤਾਨ ਦੀ ਗੱਲ ਮੀਡੀਆ ਦੇ ਵਿੱਚ ਬੈਠ ਕੇ ਕਰਨ ਜੋਗਾ, ਆਪਾਂ ਇਹਨੂੰ ਇਹ ਨਾ ਕਹਿ ਵੀ ਪਹਿਲਾਂ AK-47 ਚੱਕ ਫੇਰ ਗੱਲ ਕਰਾਂਗੇ, ਜਾਂ ਆਪਾਂ ਕਿਸੇ AK-47 ਚੱਕੇ ਬੰਦੇ ਨੂੰ ਇਹ ਕਹੀਏ ਕਿ ਪਹਿਲਾਂ ਆਪਦੀ ਗੱਲ ਛੱਡ, ਸਾਡੇ ਵਰਗਾ ਵੜ, ਭਾਰਤ ਮਾਤਾ ਨੂੰ ਮੱਥਾ ਟੇਕ, ਚੋਣਾਂ ਦੇ ਸਿਸਟਮ 'ਚ ਫੇਰ ਗੱਲ ਕਰਾਂਗੇ। ਇਹ ਸਾਰੀਆਂ ਗੱਲਾਂ ਬਾਤਾਂ ਦੇ ਉੱਤੇ ਸਾਨੂੰ ਬਹੁਤ ਹੀ ਇੱਕ ਲੰਮੀ ਚੌੜੀ ਸਟ੍ਰੈਟਜੀ ਦੀ ਲੋੜ ਆ ਕਿ ਸਾਡੇ 'ਚ ਅੱਡ-ਅੱਡ ਤਰ੍ਹਾਂ ਦੇ ਪੰਥ ਦੀ ਵਿਚਾਰਧਾਰਾ ਅਨੁਸਾਰ, ਗੁਰੂ ਦੀ ਮੱਤ ਅਨੁਸਾਰ ਦਿੱਤੇ ਹੋਏ ਸੈਕਸ਼ਨ ਹੋਣੇ ਚਾਹੀਦੇ ਆ। ਹਰ ਇੱਕ ਸਿੱਖ ਲਈ ਜਿਹੜਾ ਪੰਥਕ ਸੇਵਾ ਕਰਨਾ ਚਾਹੁੰਦਾ, ਸਾਡੇ ਕੋਲੇ ਪਲੇਟਫਾਰਮ ਹੋਣਾ ਚਾਹੀਦਾ। ਜੇ ਕਿਸੇ ਨੂੰ ਅੰਦਰ ਅੰਦਰ ਰਹਿ ਕੇ, ਮੈਂ ਫਿਰ ਉਸ ਗੱਲ ਤੇ ਆਉਣਾ ਜਿਹੜੀ ਦੀਪ ਸਿੱਧੂ ਨੇ ਕੀਤੀ ਕਿ ਜਿਹਦਾ ਸਰਦਾ ਹੀ ਨਹੀਂ, ਜਿਹਦਾ ਚਾਰ ਚੜਿਆ ਹੋਇਆ ਕਿ ਮੈਂ ਤਾਂ ਵੋਟਾਂ ਵਾਲੀ ਰਾਜਨੀਤੀ ਕਰਨੀ ਆ, ਉਹਨੂੰ ਮਾਨਦਲ ਦੇ ਦਿਓ, ਮਾਨਦਲ ਵੀ ਖੜਾ ਰੱਖੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖੜਾ ਰੱਖੋ। ਇੱਕ ਧਿਰ ਅਸੀਂ ਉਹ ਕਰੀਏ ਖੜੀ, ਮਜ਼ਬੂਤ ਕਰੀਏ ਉਹਨੂੰ, ਜਿਹੜੀ ਧਿਰ ਵਿਦਿਆਰਥੀ ਰਾਜਨੀਤੀ ਦੇ ਵਿੱਚ ਫੈਡਰੇਸ਼ਨ ਵਾਲਾ ਰੋਲ ਨਿਭਾਵੇ। ਇੱਕ ਧਿਰ ਸਾਡੀ ਉਹ ਹੋਵੇ ਜਿਹੜੀ ਖਾਲਿਸਤਾਨ ਕਵੇ ਪਰ ਉਹ ਭਾਰਤੀ ਰਾਜਨੀਤੀ ਦਾ ਹਿੱਸਾ ਨਾ ਬਣੇ, ਜਿਵੇਂ ਦਲ ਖਾਲਸਾ, ਇਹਨੂੰ ਮਜ਼ਬੂਤ ਕਰ ਲਈਏ। ਇੱਕ ਧਿਰ ਸਾਡੀ ਇਸ ਤੋਂ ਅੱਗੇ ਹੋ ਸਕਦੀ ਹੈ, ਇਸ ਤੋਂ ਅੱਗੇ ਹੋ ਸਕਦੀ ਹੈ। ਹਰ ਤਰ੍ਹਾਂ ਦੇ ਖਿਆਲਾਂ ਵਾਲੇ ਸਿੱਖ ਲਈ ਸਾਡੇ ਕੋਲੇ ਪਲੇਟਫਾਰਮ ਹੋਣੇ ਚਾਹੀਦੇ ਆ, ਉਹਨਾਂ ਨੂੰ ਮਜ਼ਬੂਤ ਕਰਨਾ ਚਾਹੀਦਾ। ਜੇ ਪਹਿਲਾਂ ਬਣੇ ਹੋਏ ਸਿਸਟਮਸ ਤੋਂ ਜਾਂ ਪਹਿਲਾਂ ਸਿਸਟਮ ਦੇ ਉੱਤੇ ਜਿਹੜੇ ਕਾਬਜ ਲੋਕ ਨੇ ਭਰਾ ਸਾਡੇ, ਉਹਨਾਂ ਤੋਂ ਸਾਡੀ ਤਸੱਲੀ ਨਹੀਂ ਹੁੰਦੀ, ਨਵੇਂ ਢਾਂਚੇ ਖੜੇ ਕੀਤੇ ਜਾ ਸਕਦੇ, ਨਵੀਆਂ ਜਥੇਬੰਦੀਆਂ ਲੈਣੀਆਂ ਜਾ ਸਕਦੀਆਂ ਨੇ। ਹਰ ਨਵੇਂ ਖਿਆਲ ਦਾ, ਨਵੇਂ ਬੰਦੇ ਦਾ ਜੀ ਆਇਆਂ ਕਹੀਏ, ਭਜਾਉਣ ਵਾਲੀ, ਜਲੀਲ ਕਰਨ ਵਾਲੀ, ਉਹਨੂੰ ਮਾੜਾ ਬੋਲ ਕੇ ਡੱਕਣ ਵਾਲੀ ਨੀਤੀ ਹੈ ਜਿਹੜੀ, ਉਹ ਸਾਨੂੰ ਵਾਰਾ ਨਹੀਂ ਖਾਂਦੀ। ਸੋਸ਼ਲ ਮੀਡੀਆ ਦੇ ਉੱਤੇ ਟ੍ਰੋਲਿੰਗ ਕਰਕੇ ਹਰ ਨਵੇਂ ਬੰਦੇ ਨੂੰ ਭਜਾਉਣਾ ਤੇ ਹਰ ਨਵੇਂ ਖਿਆਲ ਨੂੰ ਜਲੀਲ ਕਰਨਾ, ਇਹ ਮਾੜੀ ਗੱਲ ਆ। ਮੈਂ ਜਿਹੜਾ ਨਵਾਂ ਉਭਾਰ ਹੋਇਆ, ਇਹਦੇ ਤੋਂ ਬਹੁਤ ਇੱਛਾਵਾਂ ਰੱਖੀਆਂ ਹੋਈਆਂ ਨੇ, ਬਹੁਤ ਮੈਂ ਆਸ਼ਾਵਾਂ ਰੱਖੀਆਂ ਹੋਈਆਂ ਨੇ, ਤੇ ਬੜੀ ਮਨ ਨੂੰ ਰੀਝ ਆ ਕਿ ਜਿਹੜੀਆਂ ਗਲਤੀਆਂ ਅਸੀਂ ਕੀਤੀਆਂ ਨੇ ਤੇ ਵੇਲੇ ਹੋਈਆਂ ਨੇ, ਉਹ ਇਹ ਨਾ ਕਰਨ। ਜਿਹੜੀਆਂ ਚੰਗੀਆਂ ਗੱਲਾਂ ਨੇ ਸਾਡੇ ਤੋਂ ਪਿਛਲੇ ਸਮੇਂ 'ਚ ਅਸੀਂ ਕੀਤੀਆਂ, ਜਿਹਦੀ ਕਰਕੇ ਅਸੀਂ ਖੜੇ ਰਹਿ ਸਕੇ। ਬੜਾ ਔਖਾ ਕ੍ਰਾਈਸਿਸ ਸੀ, ਬੜਾ ਔਖਾ ਸੰਤਾਪ ਵਾਲਾ ਦੌਰ ਸੀ, ਬੜੇ ਔਖੇ ਟਾਈਮ ਵਿੱਚੋਂ ਦੇ ਲੰਘ ਕੇ ਇੱਥੇ ਪਹੁੰਚੇ ਆ। ਨਵੀਂ ਪੀੜ੍ਹੀ ਉਹ ਗੱਲਾਂ ਸਾਡੇ ਤੋਂ ਲੈ ਲਵੇ। ਸੋ ਚੰਗਾ ਚੰਗਾ ਲੈ ਕੇ, ਮਾੜਾ ਸਾਡੇ ਵਾਲਾ ਛੱਡ ਕੇ, ਅਗਲੀ ਪੀੜ੍ਹੀ ਜਿਹੜੀ ਹੈ ਉਹ ਅੱਜ ਦੇ ਹਿਸਾਬ ਨਾਲ ਚੱਲੇ। ਅੱਜ 1984 ਨਹੀਂ ਹੈ। ਵੀਰ ਜੁਝਾਰ ਸਿੰਘ ਜੀ ਤੇ ਵੀਰ ਸੁਖਿੰਦਰ ਸਿੰਘ ਜੀ, ਵੀਰ ਅਮਰਵੀਰ ਸਿੰਘ ਜੀ ਤੇ ਹੋਰ ਸਾਰੇ ਸੁਣਨ ਵਾਲੇ ਜਿੰਨੇ ਭਰਾ ਨੇ, ਆਪਾਂ ਜਾਣਦੇ ਆ ਅੱਜ 2022 ਆ। ਅੱਜ 1984 ਵਰਗਾ ਗੁੱਸਾ ਸਟੇਟ ਖਿਲਾਫ ਜਾਂ ਉਵੇਂ ਦਾ ਹੈ ਨਹੀਂ। ਉਦੋਂ ਸਾਡੇ ਜਿਵੇਂ ਅਸੀਂ ਸੜਕ ਤੇ ਖੜੇ ਹੋਏ, ਕੋਈ ਥੱਪੜ ਮਾਰੇ ਤਾਂ ਫਿਰ ਜਿਹੜਾ ਕੁਛ ਹੱਥ 'ਚ ਆਉਂਦਾ ਆਪਾਂ ਮਾਰਦੇ ਆ। ਅਸੀਂ 84 ਮੌਕੇ ਸਾਨੂੰ ਰਿਐਕਸ਼ਨ ਚਾਹੀਦਾ, ਅਸੀਂ ਉਹ ਕਰ ਲਿਆ। ਫਿਰ 95 ਤੋਂ ਬਾਅਦ ਵਾਲਾ ਇੱਕ ਦੌਰ ਆਇਆ, ਅੱਜ ਉਹ ਵੀ ਦੌਰ ਹੈ ਨਹੀਂ ਗਾ। ਅੱਜ 2022 ਆ। ਅੱਜ ਦੇ ਥ੍ਰੈਟ, ਅੱਜ ਦੇ ਸਮੱਸਿਆਵਾਂ, ਅੱਜ ਦੇ ਯੂਥ ਦੀ ਸਾਈਕੀ, ਅੱਜ ਦਾ ਸਾਰਾ ਕੁਝ ਹੋਰ ਆ। ਅੱਜ ਲੜਨ ਦੇ ਢੰਗ ਤਰੀਕੇ ਵੀ ਹੋਰ ਨੇ। ਅਸੀਂ ਕਹੀਏ, ਅਸੀਂ ਉਦੋਂ ਜਿੰਨੀ ਕਿ ਸਾਨੂੰ ਸਮਝ ਸੀ ਅਸੀਂ ਕੀਤਾ ਜੀ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਡੇ ਬਹੁਤ ਸਾਰੇ ਵੱਡੇ ਛੋਟੇ ਭਰਾ ਸ਼ਹੀਦ ਹੋ ਗਏ, ਬਹੁਤ ਸਾਰੇ ਫੜੇ ਹੋਏ ਨੇ, ਬਹੁਤ ਸਾਰੇ ਜਲਾਵਤਨੀਆਂ ਭੋਗ ਰਹੇ ਨੇ। ਸਾਡੇ ਵਾਲੀ ਪੀੜ੍ਹੀ ਤੋਂ ਜੋ ਹੋਇਆ, ਅਸੀਂ ਜਦੋਂ ਬਾਅਦ ਚ ਸ਼ੁਰੂ ਕੀਤਾ, ਅਸੀਂ ਉਹਦਾ ਸਤਿਕਾਰ ਕੀਤਾ। ਤੇ ਜਿਹੜਾ ਸਾਡੀ ਅਗਲੀ ਪੀੜ੍ਹੀ ਆ, ਉਹ ਪਹਿਲੋਂ ਵਾਲੀ ਪੀੜ੍ਹੀ ਦੇ ਉੱਤੇ ਸਵਾਲੀਆ ਨਿਸ਼ਾਨ ਲਾ ਲਾ ਕੇ ਵੀ ਇਹ ਤਾਂ ਗਲਤ ਸੀ, ਕਾਟੀਆਂ ਲਾ ਲਾ ਕੇ ਉਹ ਦੁਸ਼ਮਣ ਕਰ ਲੂ ਜੀ ਕੰਮ। ਉਹ ਸਾਨੂੰ ਬਥੇਰਾ ਭੰਡ ਲੂ, ਸਾਨੂੰ ਤੁਸੀਂ ਨਾ ਭੰਡੋ। ਤੁਸੀਂ ਨਵੇਂ ਦੌਰ ਦੇ ਨਵੇਂ ਯੂਥ ਨੂੰ ਚਾਹੀਦਾ ਕਿ ਪੁਰਾਣੇ ਚੀਜ਼ ਦੇ ਵਿੱਚੋਂ ਚੰਗੀ ਚੰਗੀ ਚੀਜ਼ ਲੈ ਕੇ ਅੱਗੇ ਵਧੀਏ। ਅੱਗੇ ਨਾ ਤਾਂ ਅਜੇ ਜੰਗ ਮੁੱਕੀ ਆ, ਨਾ ਅਜੇ ਆਪਾਂ ਲੜਾਈ ਜਿਹੜੀ ਹੈਗੀ ਆ ਉਹ ਜਿੱਤ ਲਈ ਆ, ਰਾਜ ਅਜੇ ਮੁੱਕਿਆ ਨਹੀਂ। ਤੇ ਨਵੇਂ ਦੌਰ ਦੇ ਨਵੇਂ ਹਿਸਾਬ ਕਿਤਾਬ ਹੋਣਗੇ। ਮੈਂ ਫੇਰ ਕਹਿਣਾ ਕਿ ਬੀਤੇ ਦੌਰ ਵਾਲੇ ਬੰਦਿਆਂ ਤੋਂ ਜੇਕਰ ਉਹਨਾਂ ਤੋਂ ਅੱਜ ਤੁਹਾਡੀ ਤਸੱਲੀ ਨਹੀਂ ਹੋ ਰਹੀ, ਉਹਨਾਂ ਨੂੰ ਮਾੜਾ ਚੰਗਾ ਬੋਲ ਕੇ ਜਲੀਲ, ਉਹਨਾਂ ਦੀ ਸੇਵਾ ਪ੍ਰਵਾਨ ਕਰੋ। ਜਿਹੜੇ ਆਪਣੇ ਬਜ਼ੁਰਗ ਹੁੰਦੇ ਆ ਘਰਾਂ ਦੇ ਵਿੱਚ, ਉਹ ਮੰਨ ਲਓ ਕਿਸੇ ਟੱਬਰ ਦੇ ਵਿੱਚ ਉਹਦੇ ਨਾਲ ਬਲਦਾਂ ਨਾਲ ਖੇਤੀ ਕਰਦੇ ਹੋਣ, ਤੇ ਮੁੰਡਾ ਕਵੇ ਇਹ ਤੋਂ ਸਾਰੀ ਉਮਰ ਬਜ਼ੁਰਗਾਂ ਟਰੈਕਟਰ ਹੀ ਨਹੀਂ ਲਿਆ ਹੋਇਆ, ਉਹ ਭਾਈ ਤੂੰ ਟਰੈਕਟਰ ਲੈ ਕੇ ਖੇਤੀ ਕਰ ਲਾ। ਉਦੋਂ ਉਹਨਾਂ ਵੇਲਿਆਂ 'ਚ ਸਾਰੀ ਦੁਨੀਆ ਹੀ ਬਲਦ ਵਾਹੁੰਦੀ ਸੀ। ਤਾਂ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਫੈਸਲੇ ਕਰਕੇ ਬੀਤੇ ਦੌਰ ਦੇ ਵਿੱਚ ਸੇਵਾ ਜਿਨ੍ਹਾਂ ਨੇ ਕੀਤੀ ਆ, ਉਹਨਾਂ ਨੂੰ ਮਾੜਾ ਚੰਗਾ ਨਾ ਬੋਲੀਏ। ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਮੌਕਾ ਮਿਲ ਗਿਆ ਤੇ ਤੁਹਾਨੂੰ ਕਿਸੇ ਨੇ ਬਣਾ ਕੇ ਲੀਡਰਸ਼ਿਪ ਨਹੀਂ ਦੇਣੀ। 84 ਤੋਂ ਬਾਅਦ ਜਿੰਨੇ ਵੀਰ ਜੀ, ਮੈਂ ਸਾਰਿਆਂ ਨਾਲ ਜਿਹੜਾ ਹੈਗਾ ਪਿਆਰ ਸਤਿਕਾਰ ਆ, ਪਰਿਵਾਰਾਂ ਨਾਲ ਜਾਈਦਾ। ਜਿੰਨੇ ਸ਼ਹੀਦ ਜਰਨੈਲਾਂ ਦੀ ਜਾਂ ਜਿਉਂਦੇ ਸੂਰਮਿਆਂ ਦੀ ਕਦਰ ਕਰਦੇ ਆ ਨਾ ਆਪਾਂ, ਇਤਿਹਾਸ ਸਿਰਜਿਆ ਜਿਨ੍ਹਾਂ ਨੇ, ਇਹਨਾਂ ਨੂੰ ਕਿਸੇ ਨੇ ਬਣਾ ਕੇ ਨਹੀਂ ਪਲੇਟਫਾਰਮ ਦਿੱਤਾ ਸੀ ਕਿ ਤੂੰ ਆ ਜਥੇਬੰਦੀ ਦਾ ਲੀਡਰ ਬਣ ਜਾ। ਇਹਨਾਂ ਨੇ ਆਪਦੀ ਹਿੰਮਤ ਨਾਲ ਕੌਮ ਦੇ ਜਜ਼ਬੇ ਚੋਂ ਸੇਵਾ ਕੀਤੀ। ਹੌਲੀ ਹੌਲੀ ਇਹਨਾਂ ਦਾ ਕੱਦ-ਕੁੱਦ ਬਣਦਾ ਗਿਆ। ਕਈ ਗਲਤੀਆਂ ਵੀ ਹੋਈਆਂ, ਜਦੋਂ
ਜਦੋਂ ਕੰਮ ਕਰੂ ਬੰਦਾ, ਉਹ ਪਹਿਲੇ ਦਿਨ ਹੀ ਤਾਂ ਸਾਈਕਲ ਨਹੀਂ ਸਿੱਖ ਜਾਂਦਾ ਬੰਦਾ, ਪਹਿਲੇ ਦਿਨ ਤਾਂ ਕਾਰ ਨਹੀਂ ਸਿੱਖ ਜਾਂਦਾ। ਤੋਂ ਹੌਲੀ ਹੌਲੀ ਡਿਵੈਲਪ ਹੁੰਦੇ ਹੁੰਦੇ ਅੱਜ ਉਹ ਸਾਡੇ ਸਤਿਕਾਰ ਦੇ ਪਾਤਰ ਨੇ। ਜਦੋਂ ਉਹਨਾਂ ਬਾਰੇ ਅਸੀਂ ਗੱਲ ਕਰਦੇ ਹਾਂ, ਖਾਲਿਸਤਾਨੀ ਸੰਘਰਸ਼ ਦੇ ਯੋਧਿਆਂ ਬਾਰੇ, ਤਾਂ ਅਸੀਂ ਬੈਠੇ ਖੜਿਆਂ ਚ ਆਹ ਗੱਲ ਕਰਦੇ ਆ ਵੀ ਇੱਕ ਵਾਰੀ ਉਹਨੇ ਆਹ ਗਲਤ ਕੀਤੀ ਸੀ ਜਾਂ ਆਹ ਗੜਬੜ ਕੀਤੀ ਸੀ। ਜਿਨ੍ਹਾਂ ਦਾ ਦੁਨੀਆ ਸਤਿਕਾਰ ਕਰਦੀ ਆ ਉਹਨਾਂ 'ਚ ਵੀ ਨੁਕਸ ਸੀ, ਘਾਟਾਂ ਸੀ, ਕਮਜ਼ੋਰੀਆਂ ਸੀ। ਜਿਹੜੇ ਬਚ ਗਏ ਨੇ ਇਹਨਾਂ 'ਚ ਵੀ ਨੇ, ਪਰ ਇਹਨਾਂ ਨੂੰ ਭੰਡ ਕੇ ਨਿੰਦ ਕੇ ਮਸਲਾ ਹੱਲ ਨਹੀਂ ਹੋਣਾ। ਨਵੀਂ ਪਨੀਰੀ ਨੂੰ ਇਹ ਚੇਤੇ ਹੋਣਾ ਚਾਹੀਦਾ ਕਿ ਅੱਜ ਤੁਹਾਡੇ ਹੱਥ 'ਚ ਕਮਾਂਡ ਆ, ਪਰ ਕਮਾਂਡ ਨੂੰ ਲੈ ਕੇ ਹੱਥ 'ਚ ਜੇ ਚੰਗਾ ਕਰੋਗੇ ਤਾਂ ਤੁਹਾਡਾ ਸਤਿਕਾਰ ਹੋਵੇ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ। ਭਾਈ ਜੁਗਰਾਜ ਸਿੰਘ ਤੂਫਾਨ ਭਾਈ ਗੁਰਜੰਟ ਸਿੰਘ ਵਾਲਾ ਜਥੇਦਾਰ ਰਿਹਾ ਪਹਿਲਾਂ ਲਿਬਰੇਸ਼ਨ ਦਾ, ਖਾਲਸਾ ਲਿਬਰੇਸ਼ਨ ਫੋਰਸ ਦਾ। ਫਿਰ ਭਾਈ ਉਦੋਂ ਪਹਿਲਾਂ ਬਾਅਦ ਚ ਭਾਈ ਗੁਰਜੰਟ ਸਿੰਘ ਵਾਲਾ ਬਣ ਗਿਆ, ਪਹਿਲਾਂ ਬ੍ਰਹਮਾ ਸੀ ਭਾਈ ਅਵਤਾਰ ਸਿੰਘ ਬ੍ਰਹਮਾ ਜੀ। ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਹੁੰਦਿਆਂ ਸ਼ਹੀਦੀ ਹੋਈ ਆ ਭਾਈ ਜੁਗਰਾਜ ਸਿੰਘ ਤੂਫਾਨ ਦੀ। ਤੇ ਜੁਗਰਾਜ ਸਿੰਘ ਤੂਫਾਨ ਦੇ ਬਾਰੇ ਜਿੱਡਾ ਵੱਡਾ ਕੌਮ ਦਾ ਸਤਿਕਾਰ ਮਿਲਿਆ, ਜਿੱਡੀ ਵੱਡੀ ਗੱਲ ਬਣੀ, ਅੱਜ ਤੱਕ ਮਸਾਲਾ ਦਿੰਦੇ ਆ ਨਾ ਆਪਾਂ। ਭਾਈ ਆਪਣੇ ਦੀਪ ਸਿੱਧੂ ਦੇ ਬਾਰੇ ਵੀ ਉਹਦੀ ਗੱਲ ਕਰਦੇ ਸੀ, ਮੁੰਡਾ ਇਕੱਠ ਹੋਇਆ। ਭਾਈ ਜੁਗਰਾਜ ਸਿੰਘ ਤੂਫਾਨ ਵਰਗਾ ਪਿਆਰ ਹੋਰ ਕਿਸੇ ਖਾਲਿਸਤਾਨੀ ਖਾੜਕੂ ਯੋਧੇ ਨੂੰ ਕਿਉਂ ਨਹੀਂ ਮਿਲਿਆ। ਇਹਦੇ ਉੱਤੇ ਉਸ ਟਾਈਮ ਜੇ ਖਾੜਕੂਆਂ 'ਚ ਚਰਚਾ ਚੱਲੀ ਹੁੰਦੀ ਤਾਂ ਹਰੇਕ ਨੇ ਕਹਿਣਾ ਸੀ ਕਿ ਯਾਰ ਆਪਾਂ ਇਹਦੇ ਵਾਂਗੂ ਬਣੀਏ। ਇਹਨੇ ਕਿਵੇਂ ਹਿੰਦੂ ਬੋਲ ਕੇ ਇਹ ਪਹਿਲਾ ਇਕੱਲਾ ਇਹੋ ਜਿਹਾ ਹੀਰੋ ਸੀ ਵੀਰ ਮੇਰਿਓ, ਜਿਹਦੀ ਉਦੋਂ ਜਿਹੜੀ ਸੀ ਸੁਖਨ ਰੰਜਨ ਸਿੰਘ ਸੋਮਣ ਉਹਨਾਂ ਦਾ ਢਾਡੀ ਚੱਕਰ ਇੱਕ ਕੈਸਟ ਰਿਕਾਰਡ ਕੀਤੀ ਸੀ ਜੁਗਰਾਜ ਸਿੰਘ ਤੂਫਾਨ ਉੱਤੇ। ਉਦੋਂ ਕੈਸਟਾਂ ਆਉਂਦੀਆਂ ਹੋਈਆਂ ਸੀਗੀਆਂ ਇਹਨਾਂ ਦੇ ਉੱਤੇ। ਤੋਂ ਇਹ ਜਿਹੜੇ ਸੂਰਮਿਆਂ ਨੇ ਆਪਦਾ ਰੋਲ ਪਲੇ ਕੀਤਾ ਸਾਰੇ ਸਿੱਖ ਸੰਘਰਸ਼ ਵਿੱਚੋਂ, ਜੁਗਰਾਜ ਸਿੰਘ ਤੂਫਾਨ ਇੱਕ ਇਹੋ ਜਿਹਾ ਵੱਡਾ ਪਿਆਰ ਲੈ ਗਿਆ ਕੌਮ ਦਾ। ਅੱਜ ਵਾਲੇ ਨੌਜਵਾਨੋ ਤੁਹਾਡੇ ਕੋਲੇ ਵੀ ਆ, ਤੁਸੀਂ ਛੱਡੋ ਸਾਨੂੰ ਜਿਹੜੇ ਅਸੀਂ ਪਹਿਲਾਂ ਵਾਲੇ ਨੇ ਜੋ ਕੀਤਾ, ਚੰਗਾ ਕੀਤਾ, ਮਾੜਾ ਕੀਤਾ, ਜਿੰਨੇ ਕਿ ਅਸੀਂ ਅੱਜ ਡੋਡੂ ਹੀ ਖੜਕਾ ਸਕਦੇ ਹਾਂ, ਖੜਕਾ ਹੀ ਜਾਣੀ। ਪਰ ਤੁਸੀਂ ਅੱਜ ਦੇ ਹਿਸਾਬ ਦੇ ਨਾਲ ਫੈਸਲੇ ਲਓ। ਕਿਸੇ ਨੂੰ ਅਡੀਕੋ ਨਾ, ਕਿਸੇ ਦੇਵੀ ਦੇਵਤੇ ਨੇ ਨਹੀਂ ਆਉਣਾ ਹੈਗਾ ਆਪਾਂ ਨੂੰ ਸਮਝਾਉਣ। ਉਹ ਹਿੰਦੂਆਂ ਨੂੰ ਲਾਰਾ ਲਾਇਆ ਹੈ ਕ੍ਰਿਸ਼ਨ ਨੇ, ਸਾਨੂੰ ਕਿਸੇ ਸਾਡੇ ਗੁਰੂ ਸਾਹਿਬ ਨੇ ਇਸ ਤਰ੍ਹਾਂ ਨਹੀਂ ਕਿਹਾ। ਆਪਣਾ ਹੱਥੀ ਆਪਣਾ ਆਪੇ ਹੀ ਕਾਸ ਵਾਰੀਏ। ਆਓ ਜਿਹੜਾ ਕੋਈ ਸਭ ਤੋਂ ਚਾਹੀਦਾ ਸਭ ਤੋਂ ਪੁਰਾਣਿਆਂ ਤੋਂ ਲਓ, ਜਿਹਦੇ ਕੋਲੇ ਜਾਣਾ, ਜਿਹੜੇ ਪੁਰਾਣੇ ਯੋਧੇ ਕੋਲੇ ਜਾਣਾ, ਭਾਈ ਦਲਜੀਤ ਸਿੰਘ ਕੋਲੇ ਜਾਂ ਉਹਨਾਂ ਕੋਲ ਚੰਗੀ ਗੱਲ ਲੈਣ ਜਾਣਾ, ਜਦੋਂ ਮਰਜੀ ਉਹਨਾਂ ਦੇ ਦਰਵਾਜ਼ੇ ਤੁਹਾਡੇ ਲਈ ਸਦਾ ਖੁੱਲੇ ਨੇ। ਨਵੀਂ ਚੀਜ਼ ਸਿਰਜੋ। ਅੱਜ ਟਰਨਿੰਗ ਪੁਆਇੰਟ ਤੇ ਖੜਿਆ, ਮੋੜ ਤੇ ਕੁੜੀ ਮੋੜ ਤੇ ਖੜੇ ਆਪਾਂ ਇੱਥੋਂ ਅੱਗੇ ਤੁਰਨਾ। ਤੋਂ ਜਿਹੜਾ ਯੂਥ ਭਾਈ ਦੀਪ ਸਿੱਧੂ ਦੀ ਜਿਹੜਾ ਚਲਾਣੇ ਤੋਂ ਬਾਅਦ ਫਤਿਹਗੜ੍ਹ ਸਾਹਿਬ ਜੁੜਿਆ ਸੀ, ਉਹਦੇ ਲਈ ਇਹ ਚੈਲੰਜ ਆ। ਆਓ ਸਾਰੇ ਰਲ ਮਿਲ ਕੇ ਕੌਮ ਦੀ ਸੇਵਾ ਕਰੀਏ। ਬਿਲਕੁਲ ਜੀ ਘਮਾਣ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਮੈਨੂੰ ਲੱਗਦਾ ਵੀ ਟਾਈਮ ਅਸੀਂ ਤੁਹਾਡਾ ਓਵਰ ਲੈ ਲਿਆ, ਤੇ ਤੁਸੀਂ ਫੇਰ ਸਾਡੇ ਨਾਲ ਜੁੜੋਗੇ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਦੇ ਘਮਾਣ ਸਾਹਿਬ ਥੋੜਾ ਬਿਜ਼ੀ ਨੇ, ਥੋੜਾ ਜਾ ਰਹੇ ਨੇ ਕਿਤੇ, ਤੇ ਫੇਰ ਸਾਡੇ ਨਾਲ ਜੁੜਨਗੇ ਜੇ ਕੰਟੀਨਿਊ ਜਿਵੇਂ ਜਦੋਂ ਤੱਕ ਸਾਡਾ ਸ਼ੋਅ ਰਹਿੰਦਾ ਆ। ਤੇ ਜੁਝਾਰ ਸਿੰਘ ਲਾਈਨ ਤੇ ਹੋ ਤੁਸੀਂ ਤਾਂ ਜਰੂਰ ਕਨਫਰਮ ਕਰਿਓ। ਜੁਝਾਰ ਸਿੰਘ ਜੀ ਲਾਈਨ ਤੇ ਨੇ? ਹਾਂਜੀ ਹਾਂਜੀ। ਤੇ ਜਸਵਿੰਦਰ ਸਿੰਘ ਸਾਡੇ ਨਾਲ ਦਿੱਲੀ ਤੋਂ ਜੁੜ ਰਹੇ ਨੇ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਾਡੇ ਦਿੱਲੀ ਸਟੂਡੀਓ ਨੂੰ ਰਨ ਕਰਦੇ ਨੇ। ਤੇ ਜਸਵਿੰਦਰ ਸਿੰਘ ਸਾਡੇ ਨਾਲ ਥੋੜੀ ਦੇਰ ਜੁੜਨ ਜਾ ਰਹੇ ਨੇ। ਅਸੀਂ ਉਹਨਾਂ ਤੋਂ ਵੀ ਜਾਣਾਂਗੇ ਕਿ ਦਿੱਲੀ 'ਚ ਕਿਹੋ ਜਿਹਾ ਮਾਹੌਲ ਆ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਇਸ ਜਿੱਤ ਦੇ ਉੱਤੇ, ਜਾਂ ਦਿੱਲੀ ਦੇ ਵਿੱਚ ਕੀ ਚੱਲ ਰਿਹਾ। ਤੇ ਅਮਰਵੀਰ ਭਾਜੀ ਕੀ ਅਪਡੇਟ ਹੈ ਜੀ ਫਿਰ ਹੁਣ ਲੇਟੈਸਟ ਜਿਹੜੀ ਆ, ਕਿੱਧਰ ਨੂੰ ਜਾ ਰਿਹਾ ਅਮਰਗੜ੍ਹ ਹਲਕਾ? ਦੂਜੇ ਨੰਬਰ ਤੇ ਆ ਮਾਨ ਸਾਹਿਬ। ਦੇਖੋ ਭਾਜੀ, ਸਿਚੁਏਸ਼ਨ ਜਿਹੜੀ ਆ ਉਹ ਉਸੇ ਕਿਸਮ ਦੀ ਹੈਗੀ ਆ ਜਿਹੜੀ ਆ ਰਹੀ ਆ। ਜਦੋਂ ਅਸੀਂ ਕਨਸਟੀਚੁਐਂਸੀ ਵਾਈਜ਼ ਟ੍ਰੈਂਡ ਦੇਖਦੇ ਆ, ਸਾਰਿਆਂ ਦਾ ਪਾਰਟ ਦੇਖਦੇ ਆ, ਤੇ ਉਹੀ ਨਜ਼ਰ ਆ ਰਿਹਾ। ਅਮਰਗੜ੍ਹ ਦੇ ਵਿੱਚ ਜੇ ਦੇਖਣਾ ਹੋਵੇ ਤੇ ਉੱਪਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਜਸਵੰਤ ਸਿੰਘ ਗਗਨਮਾਜਰਾ ਚੱਲ ਰਹੇ ਆ 15,965 ਵੋਟਾਂ ਦੇ ਨਾਲ। ਤੇ ਦੂਜੇ ਨੰਬਰ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਆ ਗਏ ਆ। ਉਹਨਾਂ ਦਾ ਕਹਿ ਲਓ ਤੀਜੇ ਨੰਬਰ ਤੋਂ ਦੂਜੇ ਨੰਬਰ ਤੇ ਸਵਿਚ ਕੀਤੇ ਆ। 10,388 ਵੋਟਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਇਸ ਵਕਤ ਦੀਆਂ ਦਿਖ ਰਹੀਆਂ ਨੇ। ਤੇ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਜਿਹੜੇ ਪਹਿਲਾਂ ਦੂਜੇ ਤੇ ਚੱਲ ਰਹੇ ਸੀ, ਥੋੜਾ ਜਿਹਾ ਵੋਟਾਂ ਦਾ ਫਰਕ ਹੈ ਦੋਵਾਂ ਦਾ, ਸਿਮਰਨਜੀਤ ਸਿੰਘ ਮਾਨ ਤੇ ਇਕਬਾਲ ਸਿੰਘ ਝੁੰਦਾ ਦਾ। ਇਹਨਾਂ ਨੂੰ 10,372 ਵੋਟਾਂ ਨੇ ਤੇ ਸਿਮਰਨਜੀਤ ਸਿੰਘ ਮਾਨ ਨੂੰ 10,388 ਵੋਟਾਂ ਨੇ। ਤੇ ਕਾਂਗਰਸ ਦੇ ਸਮਿਤ ਸਿੰਘ ਮਾਨ ਜਿਹੜੇ ਨੇ ਉਹ 6507 ਵੋਟਾਂ ਦੇ ਉੱਤੇ ਚੌਥੇ ਨੰਬਰ ਦੇ ਉੱਤੇ ਚੱਲ ਰਹੇ ਆ। ਤੋ ਇਹ ਸਿਚੁਏਸ਼ਨ ਬਣੀ ਹੋਈ ਹੈ ਅਮਰਗੜ੍ਹ ਹਲਕੇ ਦੀ। ਤੇ ਮੈਂ ਲੰਬੀ ਹਲਕੇ ਬਾਰੇ ਵੀ ਦੱਸ ਦਿਆਂ ਦਰਸ਼ਕਾਂ ਨੂੰ ਕਿ ਲੰਬੀ ਹਲਕੇ ਦੇ ਵਿੱਚ ਜਿਹੜਾ ਲੇਟੈਸਟ ਟ੍ਰੈਂਡ ਆ, ਉਹਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਜਿਹੜੇ ਆ 24,430 ਵੋਟਾਂ ਦੇ ਨਾਲ ਲੀਡ ਕਰ ਰਹੇ ਨੇ। ਤੇ ਪ੍ਰਕਾਸ਼ ਸਿੰਘ ਬਾਦਲ 19,220 ਵੋਟਾਂ ਦੇ ਨਾਲ ਉਹ ਦੂਜੇ ਨੰਬਰ ਤੇ ਚੱਲ ਰਹੇ ਆ। ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਾਬਾ ਬੋੜ ਵੀ ਕਿਹਾ ਜਾਂਦਾ ਸੀ ਪ੍ਰਕਾਸ਼ ਸਿੰਘ ਬਾਦਲ ਨੂੰ, ਪੰਜਾਬ ਦੀ ਇਸ ਸਿਆਸਤ ਦਾ ਜਿਹੜੀ ਅੱਜ ਕੱਲ੍ਹ ਚੱਲਦੀ ਆ। ਤੇ ਉਹਦੇ ਵਿੱਚ ਹੁਣ ਬੋੜ ਡਿੱਗਦਾ ਨਜ਼ਰ ਆ ਰਿਹਾ ਹੈ। ਸ਼ਾਇਦ ਬੋੜ ਆਪਣੀ ਉਮਰ ਹੰਢਾਉਣ ਤੋਂ ਬਾਅਦ ਇਹ ਲੱਗ ਰਿਹਾ ਹੈ ਕਿ ਹੁਣ ਝੜਨਾ ਸ਼ੁਰੂ ਹੋ ਗਿਆ। ਤੇ ਟ੍ਰੈਂਡ ਤਾਂ ਕੁਝ ਇਵੇਂ ਹੀ ਕਹਿ ਰਹੇ ਆ
ਜੁਝਾਰ ਸਿੰਘ, ਲੰਬੀ ਹਲਕੇ ਦੇ ਇਸ ਚੋਣ ਸਮੀਕਰਨ ਤੇ ਕੀ ਟਿੱਪਣੀ ਕਰਨੀ ਚਾਹੁੰਦੇ ਹੋ? ਵੇਖੋ, ਚਾਦਰੀਆਂ ਚਤਰਾਈਆਂ ਆਪਣੇ ਨਾਲ ਕੁਝ ਸਮੇਂ ਤੱਕ ਚੱਲਦੀਆਂ ਆ। ਜਿਵੇਂ ਪੰਥੋਂ ਮੂੰਹ ਫੇਰਿਆ ਬਾਦਲ ਪਰਿਵਾਰ ਨੇ, ਤੇ ਜੋ ਤਰਸਯੋਗ ਹਾਲਤ ਦੇ ਵਿੱਚ ਕੌਮ ਨੇ ਕਿਸੇ ਆਸ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਨੂੰ 1996 ਦੇ ਵਿੱਚ ਆਪਣੇ ਮਰੇ ਪੁੱਤਾਂ ਦਾ, ਜਿਨ੍ਹਾਂ ਦੀਆਂ ਲਾਸ਼ਾਂ ਵੀ ਨਹੀਂ ਸੀ ਮਿਲੀਆਂ, ਜਿਨ੍ਹਾਂ ਦੇ ਭੋਗ ਵੀ ਨਹੀਂ ਸੀ ਪਾਏ, ਉਹਨਾਂ ਦਾ ਇਨਸਾਫ ਲੈਣ ਲਈ ਬਾਦਲ ਦਲ ਨੂੰ ਜਿਸ ਉਮੀਦ ਨਾਲ, ਜਿਸ ਆਸ ਦੀ ਕਿਰਨ ਦੇ ਨਾਲ ਤਾਕਤ 'ਚ ਲਿਆਂਦਾ ਸੀ, ਤੇ ਉਹ ਤਾਕਤ 'ਚ ਆਉਣ ਤੋਂ ਬਾਅਦ ਉਹਨਾਂ ਜਿਹੜੇ ਅਣਪਛਾਤੇ ਕਹਿ ਕੇ ਮਾਰੇ ਗਏ ਨੌਜਵਾਨਾਂ ਦਾ ਇਨਸਾਫ ਤਾਂ ਕੀ ਦੇਣਾ ਸੀ ਮਾਪਿਆਂ ਨੂੰ, ਸਗੋਂ ਸਮੇਤ ਸੈਣੀ ਵਰਗੇ ਅਫਸਰਾਂ ਦੀਆਂ ਉੱਥੇ ਪ੍ਰਮੋਸ਼ਨਾਂ ਹੋਈਆਂ ਤੇ ਉਹਨਾਂ ਦੇ ਕੇਸ ਹਾਈ ਕੋਰਟਾਂ ਦੇ ਵਿੱਚ ਮਹਿੰਗੇ ਵਕੀਲ ਕਰਕੇ ਬਾਦਲ ਦਲ ਦੀ ਸਰਕਾਰ ਵੱਲੋਂ ਲੜੇ ਗਏ। ਉਸ ਤੋਂ ਬਾਅਦ ਜਿਵੇਂ ਦਾ ਡੇਰਾ ਸਿਰਸਾ ਦੇ ਨਾਲ ਨਰਮ ਰਵੱਈਆ ਰੱਖ ਕੇ ਉਹਨਾਂ ਦੇ ਪੰਜਾਬ ਦੇ ਵਿੱਚ ਪੈਰ ਪਸਾਰਨ 'ਚ ਮਦਦ ਕੀਤੀ ਗਈ, ਜਿਵੇਂ ਮਾਫੀ ਵੀ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਬੇਅਦਬੀ ਕਾਂਡ, ਜਦੋਂ ਸਿੱਖਾਂ ਦਾ ਹਿਰਦਾ ਇੰਨਾ ਦੁਖੀ ਸੀ, ਹੋ ਸਕਦਾ ਉਹਦੇ 'ਚ ਅਸੀਂ ਕੋਈ ਅਜੇ ਤੱਕ ਪ੍ਰੂਵ ਨਹੀਂ ਹੋਇਆ ਕਿ ਉਹ ਕਿਸ ਦਾ ਕਾਰਾ ਸੀ ਬੇਅਦਬੀ ਕਰਾਉਣ ਦਾ, ਪਰ ਸਿੱਖ ਇੱਕ ਛਲਣੀ ਹਿਰਦਾ ਲੈ ਕੇ ਸੜਕਾਂ ਤੇ ਬੈਠੇ ਸਨ, ਉਹਨਾਂ ਉੱਪਰ ਗੋਲੀਆਂ ਚਲਾਉਣੀਆਂ। ਉੱਥੇ ਵੀ ਤੁਸੀਂ ਇਹ ਕਹਿ ਦੋਗੇ ਕਿ ਅਫਸਰ ਦੀ ਗਲਤੀ ਸੀ, ਪਰ ਉਸ ਤੋਂ ਬਾਅਦ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਵੀ ਨਾ ਕਰਨੀ। ਭਾਈ ਜਸਪਾਲ ਸਿੰਘ ਚੌੜ ਸਿੱਧਵਾਂ, ਜਿੱਥੇ 2011-12 ਦੀ ਗੱਲ ਹੈ, ਜਦੋਂ ਭਾਈ ਰਾਜੋਆਣਾ ਦੀ ਫਾਂਸੀ ਦਾ ਕੇਸ ਸੀ, ਤਾਂ ਉੱਥੇ ਸ਼ਿਵ ਸੈਨਾ ਪਹਿਲਾਂ ਸਿੱਖ ਨੌਜਵਾਨਾਂ ਦੇ ਨਾਲ ਹੱਥੋਂ ਪਾਈ ਹੁੰਦੀ ਆ, ਉਹਦੀ ਦਸਤਾਰ ਉਤਾਰ ਕੇ ਉਹ ਸਾੜਦੀ ਚੌਂਕ ਦੇ ਵਿੱਚ, ਉਹਨੂੰ ਠੁੱਡੇ ਮਾਰਦੀ ਦਸਤਾਰ ਨੂੰ, ਉਸੇ ਨੌਜਵਾਨ ਨੂੰ ਗੋਲੀ ਨਾਲ ਮਾਰ ਦੇਣਾ। ਵੀ ਇੰਨਾ ਧੱਕਾ ਪੰਥ ਨਾਲ ਜਿਸ ਦਲ ਨੇ ਕੀਤਾ ਹੋਵੇ, ਉਹਨੇ ਅੱਜ ਮੈਨੂੰ ਲੱਗਦਾ ਕਿ ਆਪਣਾ ਮੂੰਹ ਸ਼ੀਸ਼ੇ 'ਚ ਵੇਖਣ, ਕਿਹੜਾ ਮੂੰਹ ਲੈ ਕੇ ਗੁਰੂ ਪਾਤਸ਼ਾਹ ਕੋਲ ਜਾਣਗੇ। ਕੌਮ ਨਾਲ ਗਦਾਰੀ ਕੀਤੀ ਆ, ਹਾਲਾਂਕਿ ਕੌਮ ਨੇ ਅਕਾਲੀ ਦਲ ਦਾ ਬਦਲ ਕੋਈ ਨਹੀਂ ਲੱਭਾ ਹਜੇ ਤੱਕ, ਵੀ ਕੋਈ ਬਾਦਲ ਨੂੰ ਛੱਡ ਕੇ ਹੋਰ, ਚਲੋ ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰਨ ਕੋਈ ਬਦਲ ਸਿੱਖਾਂ ਕੋਲ ਹੋਵੇਗਾ। ਪਰ ਉਹ ਆਪਣੇ ਆਪ ਨੂੰ ਦਾਅਵਾ ਕਰਦੇ ਸੀ ਪੰਥ ਦੀ ਸਿਆਸਤ ਦਾ, ਜਿਨ੍ਹਾਂ ਨੇ ਪੰਥਕ ਪਾਰਟੀ ਤੋਂ ਉਹਨੂੰ ਪੰਜਾਬ ਪਾਰਟੀ ਬਣਾਇਆ, ਕਦੀ ਚੰਡੀਗੜ੍ਹ, ਕਦੀ ਪੰਜਾਬ ਦੇ ਇਲਾਕਿਆਂ ਦੀ ਗੱਲ ਨਹੀਂ ਕੀਤੀ, ਕਦੀ ਬੰਦੀ ਸਿੰਘਾਂ ਦੇ ਹੱਕ 'ਚ ਹਾਂ ਦਾ ਨਾਰਾ ਨਹੀਂ ਮਾਰਿਆ, ਕਿਸੇ ਵੀ ਤਰ੍ਹਾਂ ਨਾਲ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ। ਤਾਂ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਹਰ ਵਾਰ ਐਵੇਂ ਹੀ ਜਿੱਤੀ ਜਾਵਾਂਗੇ। ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਰੇਤੇ ਦੀਆਂ ਖੱਡਾਂ ਰਹਿ ਗਈਆਂ ਸੀ, ਮਾਫੀਏ ਖੜੇ ਕਰਨਾ ਰਹਿ ਗਿਆ ਸੀ, ਟਰਾਂਸਪੋਰਟਾਂ। ਮੈਂ ਕਹਿੰਦਾ ਕਿ ਅੱਜ ਦੇਖਣ ਦੋਵੇਂ ਪਿਓ ਪੁੱਤ ਹਾਰ ਰਹੇ ਨੇ, ਵਿਕਰਮਜੀਤ ਸਿੰਘ ਮਜੀਠੀਆ ਅੰਮ੍ਰਿਤਸਰ ਤੋਂ ਹਾਰ ਰਿਹਾ। ਇਹ ਪੰਥ ਜਿਹੜਾ ਆ, ਜਦੋਂ ਪੰਥ ਦੇ ਦਿਲੋਂ ਲੈ ਗਿਆ ਨਾ, ਜਦੋਂ ਇਹਨਾਂ ਨੇ ਪੰਥ ਵੱਲੋਂ ਮੂੰਹ ਮੋੜਿਆ ਸੀ ਤਾਂ ਇਹ ਜਿੱਤਦੇ ਆਉਂਦੇ, ਪਰ ਜਿੱਦਣ ਪੰਥ ਨੇ ਮੂੰਹ ਮੋੜ ਲਿਆ, ਉਹ ਆਪਣੀ ਅੱਜ ਹਾਲਤ ਵੇਖਣ ਵੀ ਕਿਸ ਹਾਲਤ 'ਚ ਅੱਜ ਘਰ ਬਹਿਣਗੇ, ਤੇ ਬਾਦਲ ਕਿਵੇਂ ਆਪਣੀ ਜ਼ਮੀਰ ਦਾ, ਆਪਣੇ ਆਪ ਦਾ ਸਾਹਮਣਾ ਕਰੇਗਾ। ਮੈਂ ਕਹਿੰਦਾ ਵੀ ਇਹ ਸਾਰਿਆਂ ਲਈ ਭਵਿੱਖ ਦੇ ਵਿੱਚ ਇੱਕ ਸ਼ੀਸ਼ਾ ਆ, ਤੇ ਇਹ ਜਿਹੜਾ ਹਾਲਾਤ ਜੋ ਹੁਣ ਰਹੇ ਨੇ ਉਸ ਤੋਂ ਸਪਸ਼ਟ ਹੀ ਆ ਕਿ 5000 ਦੀ ਲੀਡ ਕੋਈ ਛੋਟੀ ਲੀਡ ਨਹੀਂ ਆ, ਤੇ ਇਹਦੇ ਕੋਈ ਸੁਧਰਨ ਦੀ ਆਸ ਨਹੀਂ। ਜੇ ਬਾਦਲ ਅੱਜ ਹਾਰ ਕੇ ਘਰੇ ਬਹਿੰਦਾ ਆ, ਤਾਂ ਮੈਨੂੰ ਲੱਗਦਾ ਕਿ ਉਹ ਆਪਣੇ ਕੀਤੇ ਦਾ ਫਲ। ਬਿਲਕੁਲ, ਇਹ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੋ ਰਵੱਈਆ ਰਿਹਾ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਾਂ ਪੰਥ ਦੇ ਮਸਲਿਆਂ ਨੂੰ ਲੈ ਕੇ, ਤਾਂ ਉਸ ਦੇ ਵਿੱਚ ਹੁਣ ਜਿਹੜਾ ਇਹ ਨਿਘਾਰ ਆ, ਤਾਂ ਸ਼ਾਇਦ ਉਹ ਜੇ ਸਵੈ ਪੜਚੋਲ ਕਰਨ ਤਾਂ ਮਤਲਬ ਉਹਨਾਂ ਨੂੰ ਇਹ ਅਹਿਸਾਸ ਹੋਵੇ ਕਿ ਕੀ ਵਜ੍ਹਾ ਬਣੀ ਆ ਕਿ ਪੰਜਾਬ ਦੇ ਵਿੱਚ ਅੱਜ ਅਕਾਲੀ ਪੋਲਿਟਿਕਸ ਜਿਹੜੀ ਆ ਉਹ ਇਸ ਪੱਧਰ ਤੱਕ ਖੁਰ ਗਈ ਕਿ ਅੱਜ ਦਹਾਈ ਦਾ ਅੰਕੜਾ ਵੀ ਜਿਹੜਾ ਆ ਉਹ ਪ੍ਰਾਪਤ ਨਜ਼ਰ ਨਹੀਂ ਆ ਰਹੀ ਆ। ਤੇ ਅਮਰਵੀਰ ਭਾਜੀ, ਹੋਰ ਕੋਈ ਹਲਕਿਆਂ ਦੇ ਵਿੱਚ ਕੀ ਚੱਲ ਰਿਹਾ ਉਹ ਜ਼ਰੂਰ ਦਰਸ਼ਕਾਂ ਨੂੰ ਦੱਸਿਓ ਜੀ। ਤੇ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਨੈਟਵਰਕ ਆ, ਅਮਰਵੀਰ ਸਿੰਘ ਭਾਜੀ ਤੁਸੀਂ ਹੋ ਲਾਈਨ ਤੇ ਜੀ, ਤੇ ਜੁਝਾਰ ਸਿੰਘ ਤੁਸੀਂ ਲਾਈਨ ਤੇ ਹੋ? ਹਾਂਜੀ ਹਾਂ, ਤੇ ਜੁਝਾਰ ਸਿੰਘ, ਇਹ ਫਿਰ ਜਿਹੜਾ ਇੱਕ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਜਿਹੜਾ ਮਾਨ ਦਲ ਦੀ ਵੈਸੇ ਵੋਟ ਪਰਸੈਂਟੇਜ ਦਾ ਕੀ ਆਈਡੀਆ ਲੱਗ ਰਿਹਾ ਤੁਹਾਨੂੰ? ਵੋਟ ਪਰਸੈਂਟੇਜ ਵੱਧਦੀ ਨਜ਼ਰ ਪੈ ਰਹੀ ਆ ਮਾਨ ਦਲ ਦੀ ਇਸ ਵਾਰ ਇਲੈਕਸ਼ਨਸ ਦੇ ਵਿੱਚ? ਹਾਂ, ਵਧੀਆ ਦਿਖ ਰਹੀ ਆ। ਹਰ ਹਲਕੇ ਤੋਂ ਆਪਾਂ ਚੋਣ ਕਮਿਸ਼ਨ ਦਾ ਡੇਟਾ ਚੈੱਕ ਕਰੋ, ਕੋਈ 2%, 3%, ਕਈ ਹਲਕਿਆਂ 'ਚ ਮਾਲਵੇ ਦੇ ਵਿੱਚ 6% ਤੱਕ ਵੀ ਮਾਨ ਦਲ ਗਿਆ ਆ। ਪਹਿਲਾਂ ਨਾਲੋਂ ਤਾਂ ਇੰਪਰੂਵ ਕੀਤੀ ਆ। ਓਵਰਆਲ ਵੇਖੀਏ ਤਾਂ 83 ਸੀਟਾਂ ਦੇ ਬੰਦੇ ਖੜੇ ਨੇ, ਤੇ ਵੋਟ ਜਿਹੜੀ ਆ ਉਹ ਪਹਿਲਾਂ ਵਾਰ ਨਾਲੋਂ ਤਾਂ ਕਾਫੀ ਸੁਧਾਰ ਹੋਇਆ ਆ। ਪਰ ਜਿਹੜੀ ਇੱਥੇ ਗੱਲ ਇੱਕ ਮਤਲਬ ਖਾਸ ਵਿਚਾਰਨਯੋਗ ਇਹ ਗੱਲ ਆ ਕਿ ਪੰਜਾਬ ਏਡੀ ਵੱਡੀ ਤਰਾਸਦੀ ਦਾ ਸਾਹਮਣਾ ਕਰ ਰਿਹਾ। ਖਾਸ ਕਰਕੇ ਤੁਸੀਂ ਮਾਲਵਾ ਵੇਖੋ, ਸਾਰਾ ਮਾਲਵਾ ਪੀਣ ਵਾਲੇ ਪਾਣੀ ਦੇ ਲਈ ਆਉਣ ਵਾਲੇ ਸਮੇਂ 'ਚ ਤਰਸੇਗਾ। ਵੀ ਉੱਥੇ ਬਠਿੰਡੇ ਵਾਲੀ ਮੁਕਤਸਰ ਵਾਲੀ ਸਾਈਡ ਗਰਾਊਂਡ ਵਾਟਰ ਪੀਣ ਯੋਗ ਵੀ ਨਹੀਂ, ਜਿੱਥੇ ਹੈ ਉੱਥੇ ਵੀ 300 ਫੁੱਟ ਤੋਂ ਹੇਠਾਂ ਚਲਾ ਗਿਆ। ਇਹ ਬਹੁਤ ਵੱਡਾ ਸਵਾਲ ਆ। ਤੇ ਉਸੇ ਮਾਲਵੇ ਦਾ ਹੱਕ ਸਤਲੁਜ ਜਿਹੜਾ ਆ ਹਰਿਆਣੇ ਰਾਜਸਥਾਨ ਨੂੰ ਜਾ ਰਿਹਾ ਆ। ਇਹਦੇ ਬਾਵਜੂਦ ਇੰਨੀ ਗੈਰ ਸੰਜੀਦਾ ਢੰਗ ਨਾਲ ਪੰਜਾਬ ਦੇ ਲੋਕਾਂ ਨੇ ਇੱਕ ਕਹਿ ਲਓ ਕਿ ਪਿਟੀ ਪੋਲੀਟਿਕਸ, ਬੜੇ ਛੋਟੇ ਛੋਟੇ ਮੁੱਦਿਆਂ ਦੇ ਉੱਤੇ ਵੀ ਹਜੇ ਵੀ ਲੋਕ ਕਿੱਥੋਂ ਤੱਕ ਸੋਚ ਰਹੇ ਨੇ
ਵੀ ਕਿਹੜੀਆਂ ਚੀਜ਼ਾਂ 'ਚ ਫਸ ਕੇ ਰਹਿ ਗਏ 200 300 ਯੂਨਿਟ ਜਾਂ 1000 2000 ਬੀਬੀਆਂ ਨੂੰ ਦੇ ਦਿੱਤਾ, ਜਦੋਂ ਕਿ ਤੁਹਾਡੀ ਅਗਲੀ ਪੀੜ੍ਹੀ ਇੱਥੇ ਰਹਿਣ ਲਈ ਤਿਆਰ ਨਹੀਂ। ਤੁਹਾਡੀ ਹੋਂਦ ਜਿਹੜੀ ਆ ਉਹ ਸਵਾਲਾਂ ਦੇ ਘੇਰੇ 'ਚ ਆ। ਤੁਸੀਂ ਵੱਡੇ ਵੱਡੇ ਇੰਸਟੀਚਿਊਟਸ ਦੀਆਂ ਰਿਪੋਰਟਾਂ ਵੇਖੋ ਵੀ ਪੰਜਾਬ ਦਾ ਭਵਿੱਖ ਕੀ ਦਰਸਾਇਆ ਜਾ ਰਿਹਾ, ਇੱਕ ਰੇਗਿਸਤਾਨ ਪੰਜਾਬ ਨੂੰ ਦਿਖਾਇਆ ਜਾ ਰਿਹਾ। ਉੱਥੇ ਇੱਕ ਇੰਨਾ ਫੋਕਾ ਜਾਂ ਨੈਰੇਟਿਵ ਕਿ ਇੱਕ ਮੌਕਾ ਕੇਜਰੀਵਾਲ ਨੂੰ, ਜਦੋਂ ਕਿ ਉਸ ਪਾਰਟੀ ਵੱਲੋਂ ਕਿਸੇ ਵੀ ਅਜਿਹੇ ਮੁੱਦੇ ਨੂੰ ਨਹੀਂ ਚੁੱਕਿਆ ਗਿਆ ਜਿਹੜਾ ਪੰਜਾਬ ਦੀ ਹੋਂਦ ਨਾਲ ਵਾਸਤਾ ਰੱਖਦਾ ਹੋਵੇ, ਜਿਹਦੇ ਵਿੱਚ ਚਾਹੇ ਉਹ ਮੁੱਦੇ ਜਿਹਦੇ ਲਈ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਸਿੱਖਾਂ ਨੇ ਖੂਨ ਡੋਲਿਆ, ਚਾਹੇ ਪੰਜਾਬੀ ਬੋਲਦੇ ਇਲਾਕੇ ਨੇ, ਚਾਹੇ ਪੰਜਾਬ ਦੇ ਪਾਣੀ ਨੇ, ਵੀ ਉਹੋ ਜਿਹੇ ਕਿਸੇ ਮਸਲੇ ਤੇ। ਉਸ ਤੋਂ ਇਲਾਵਾ ਇੱਕ ਭੱਖ ਦਾ ਮਸਲਾ ਜਿਹੜਾ ਕਿ ਜਥੇਬੰਦੀਆਂ ਵੱਲੋਂ ਬੜੀ ਮੁਸ਼ੱਕਤ ਤੋਂ ਬਾਅਦ ਪਖਾਇਆ ਗਿਆ, ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਉਹਦੇ ਤੋਂ ਵੀ ਟਾਲਾ ਵੱਟ ਕੇ ਆਮ ਆਦਮੀ ਪਾਰਟੀ ਜੇ ਐਡਾ ਵੱਡਾ ਮੈਂਡੇਟ ਖੜ ਰਹੀ ਆ, ਤਾਂ ਪੰਜਾਬ ਦਾ ਜਿਹੜਾ ਭਵਿੱਖ ਵਾ ਉਹ ਪੰਜਾਬ ਦੇ ਲੋਕ ਹੁਣ ਆਉਣ ਵਾਲੇ ਸਮੇਂ 'ਚ ਦੇਖ ਹੀ ਲੈਣਗੇ ਵੀ ਉਹਨਾਂ ਨੂੰ ਕਿਹੋ ਜਿਹੇ ਨਤੀਜਿਆਂ ਦਾ ਸਾਹਮਣਾ ਕਰਨਾ ਪਏਗਾ। ਪਰ ਚਲੋ ਜਿਹੜੇ ਵੀ ਕੋਈ 5-7% ਲੋਕਾਂ ਨੇ ਆਪਣਾ ਫਰਜ਼ ਸਮਝ ਕੇ ਕੋਈ ਸਹੀ ਥਾਂ ਤੇ ਵੋਟ ਪਾਈ ਹੈ, ਚਲੋ ਭਾਵੇਂ ਵੋਟਾਂ ਅਖੀਰੀ ਹੱਲ ਨਹੀਂ, ਪਰ ਫਿਰ ਵੀ ਇਹੋ ਜਿਹੇ ਟ੍ਰੈਂਡ, ਇਦਾਂ ਦੀਆਂ ਸਵੀਪਿੰਗ ਵਿਕਟਰੀ ਇੱਕ ਉਸ ਪਾਰਟੀ ਨੂੰ ਦੇਣੀ ਜਿਹਨੇ ਕਿ ਤੁਹਾਡਾ ਇੱਕ ਵੀ ਉਹ ਮੁੱਦਾ ਨਹੀਂ ਚੁੱਕਿਆ, ਸਿਰਫ ਭ੍ਰਿਸ਼ਟਾਚਾਰ ਦੇ ਨਾਮ ਤੇ। ਜਦੋਂ ਕਿ ਦਿੱਲੀ ਦਾ ਅਸੀਂ ਹਾਲ ਵੇਖ ਰਹੇ ਹਾਂ, ਕੋਈ ਓਡਾ ਕੁਝ ਉਸ ਪੱਧਰ ਦਾ ਇਨਕਲਾਬੀ ਪੱਧਰ ਦਾ ਸੁਧਾਰ ਨਹੀਂ। ਸਿਹਤ ਸੇਵਾਵਾਂ ਦੇ ਮਾਮਲੇ 'ਚ ਅਸੀਂ ਲੋਕ ਸੜਕਾਂ ਤੇ ਦੋਵੇਂ ਪਾਸੇ ਲੰਮੇ ਪਏ ਵੇਖੇ ਨੇ ਕਰੋਨਾ ਕਾਲ ਦੇ ਵਿੱਚ, ਜਿੱਥੇ ਸਿੱਖ ਆਕਸੀਜਨ ਦੇ ਸਿਲੰਡਰ ਵੰਡਦੇ ਸੀ। ਅਜਿਹੇ ਹਾਲਾਤਾਂ ਦੇ ਬਾਵਜੂਦ ਜੋ ਚਲੋ ਮੈਂਡੇਟ ਆਇਆ ਹੁਣ, ਇਹਦੇ ਉੱਤੇ ਚਲੋ 5 ਸਾਲ ਦੇ ਵਿੱਚ ਪਰਫਾਰਮੈਂਸ ਤਾਂ ਪਤਾ ਲੱਗ ਹੀ ਜਾਊਗੀ ਵੀ ਇੱਕ ਬੜੀ ਸਟਰੋਂਗ ਸਰਕਾਰ ਬਣਨ ਜਾ ਰਹੀ ਆ। ਪਰ ਫਿਰ ਵੀ ਇਸ ਪੱਧਰ ਦੀ ਗਿਰਾਵਟ ਜਿਹੜੀ ਆ ਪੰਜਾਬੀ ਲੋਕਾਂ ਦੀ ਮਾਨਸਿਕਤਾ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਸ਼ਾਇਦ ਪਹਿਲੀ ਵਾਰੀ ਉਹ ਵੇਖਣ ਨੂੰ ਮਿਲੀ ਹੋਊਗੀ ਵੀ ਇਸ ਹਾਲਾਤ ਤੇ ਪੰਜਾਬ ਪਹੁੰਚਿਆ। ਉਹਦੇ ਬਾਵਜੂਦ ਇੱਕ ਗੈਰ ਸੰਜੀਦਾ ਪਾਰਟੀ ਜਿਹੜੀ ਪੰਜਾਬ ਦੀ ਕਿਸੇ ਵੀ ਮੁੱਦੇ ਨੂੰ ਲੈ ਕੇ ਸੰਜੀਦਾ ਨਹੀਂ, ਉਹਨੂੰ ਇਸ ਤਰ੍ਹਾਂ ਦੀ ਜਿਹੜੀ ਹੈ ਜਿੱਤ ਦੇਣੀ, ਇੱਕ ਤਰਫਾ ਜਿੱਤ ਦੇ ਦੇਣੀ। ਬਿਲਕੁਲ ਜੀ। ਸਾਡੇ ਨਾਲ ਮੈਨੂੰ ਲੱਗਦਾ ਜਸਵਿੰਦਰ ਸਿੰਘ ਵੀ ਐਡ ਹੋ ਗਏ ਨੇ। ਤੇ ਜਸਵਿੰਦਰ ਸਿੰਘ ਜੀ, ਤੁਸੀਂ ਲਾਈਨ ਤੇ ਹੋ? ਹਾਂਜੀ ਭਾਈ ਸਾਹਿਬ ਜੀ। ਠੀਕ ਆ। ਤੇ ਜਸਵਿੰਦਰ ਸਿੰਘ ਜੀ, ਕੀ ਦਿੱਲੀ ਦੇ ਵਿੱਚ ਫਿਰ ਮਾਹੌਲ ਆ? ਤੁਹਾਡੀ ਸਰਕਾਰ, ਤੁਹਾਡੀ ਦਿੱਲੀ ਵਾਲਿਆਂ ਦੀ ਸਰਕਾਰ ਹੁਣ ਪੰਜਾਬ 'ਚ ਵੀ ਸਰਕਾਰ ਬਣ ਗਈ ਆ, ਕੀ ਮਾਹੌਲ ਆ ਦਿੱਲੀ 'ਚ? ਸਭ ਤੋਂ ਪਹਿਲੇ ਤੇ ਸਾਰੇ ਵਿਊਵਰਸ ਸਾਡੀ ਟੀਮ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ ਕਿ ਦਿੱਲੀ 'ਚ ਸਾਡੀ ਸਰਕਾਰ ਹੈ ਤੇ ਪੰਜਾਬ ਵਿੱਚ ਬਣਨ ਜਾ ਰਹੀ ਹੈ, ਦੇਖੋ ਆਮ ਆਦਮੀ ਪਾਰਟੀ ਦਾ ਅਗਰ ਅਸੀਂ ਪਿਛੋਕੜ ਦੇਖਦੇ ਹੈਗੇ ਆ ਤੇ ਉਹਨਾਂ ਨੇ ਹਮੇਸ਼ਾ ਵਿਕਾਸ ਦੀ ਗੱਲ ਕੀਤੀ ਆ। ਪੰਜਾਬ ਦੇ ਅੰਦਰ ਵੀ ਇਹੋ ਗੱਲਾਂ ਕੀਤੀਆਂ, ਮਗਰ ਇਹਦੇ 'ਚ ਕਾਫੀ ਕੁਝ ਸੈਟਬੈਕ ਵੀ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ ਪੰਜਾਬ ਨੇ ਇਸ ਸੰਤਾਪ ਨੂੰ ਭੋਗਣਾ। ਸੰਤਾਪ ਲਫ਼ਜ਼ ਮੈਂ ਇਸ ਕਰਕੇ ਕਹਿ ਰਿਹਾ ਹੈਗਾ ਕਿਉਂਕਿ ਅਗਰ ਅਸੀਂ ਦਿੱਲੀ ਦੀ ਗੱਲ ਕਰਦੇ ਆ, ਤਕਰੀਬਨ 7 ਸਾਲ ਹੋਣ ਵਾਲੇ ਨੇ ਕੇਜਰੀਵਾਲ ਨੂੰ, ਤੀਜੀ ਵਾਰ ਮੁੱਖ ਮੰਤਰੀ ਬਣੇ ਨੇ। ਪਹਿਲੀ ਵਾਰ ਜਿਹੜੇ ਵਾਅਦੇ ਕਰਕੇ ਜੋ ਕਹਿ ਲਈਏ ਕਿ ਜ਼ਬਾਨ ਕਰਕੇ ਕੇਜਰੀਵਾਲ ਸਾਹਿਬ ਦਿੱਲੀ 'ਚ ਆਏ ਸਨ, ਅੱਜ ਦੀ ਡੇਟ ਦੇ ਅੰਦਰ ਉਹਨਾਂ ਨੇ ਉਸ ਕਿਸੇ ਵੀ ਇੱਕ ਗੱਲ ਦੇ ਉੱਤੇ ਪੈਰਾ ਨਹੀਂ ਦਿੱਤਾ। ਮਿਸਾਲ ਵਜੋਂ ਅਗਰ ਅਸੀਂ ਗੱਲ ਕਰਦੇ ਹੈਗੇ ਆ, ਦਿੱਲੀ ਦੇ ਅੰਦਰ ਸਭ ਤੋਂ ਪਹਿਲੇ ਇਹਨਾਂ ਨੇ ਕਰਪਸ਼ਨ ਦਾ ਮੁੱਦਾ ਚੁੱਕਿਆ ਸੀ। ਅੱਜ ਤੁਸੀਂ ਆਮ ਆਦਮੀ ਪਾਰਟੀ ਦੇ 67 ਐਮਐਲਏ 'ਚ ਕਿਸੇ ਤੋਂ ਵੀ ਪੁੱਛ ਲਓ ਕਿ ਦਿੱਲੀ 'ਚ ਕਰਪਸ਼ਨ ਖਤਮ ਹੋ ਗਿਆ? ਕੋਈ ਕਰਪਸ਼ਨ ਖਤਮ ਨਹੀਂ ਹੋਇਆ। ਇਹਨਾਂ ਨੇ ਆਪਣਾ ਇੱਕ ਹੈਲਪਲਾਈਨ ਨੰਬਰ ਚਲਾਇਆ ਸੀ ਕਿ ਕੇਜਰੀਵਾਲ ਸਾਹਿਬ ਦੀ ਮੈਂ ਗੱਲ ਕਰ ਰਿਹਾ ਔਨ ਕੈਮਰਾ, ਪੁਰਾਣੀ ਵੀਡੀਓਜ਼ ਨੈਟ ਤੇ ਪਈਆਂ ਹੋਣਗੀਆਂ, ਕੋਈ ਵੀ ਲੱਭ ਸਕਦਾ ਹੈਗਾ, ਕਿ ਜਿੱਥੇ ਵੀ ਤੁਹਾਨੂੰ ਕੋਈ ਦਲਾਲ ਦਿਖ ਜਾਏ, ਕੋਈ ਕਰਪਸ਼ਨ ਕਰਨ ਵਾਲਾ ਦਿਖ ਜਾਏ, ਤੁਹਾਨੂੰ ਕੁਝ ਵੀ ਦਿਖਦਾ ਜੀ ਮੇਰਾ ਪਰਸਨਲ ਮੋਬਾਈਲ ਨੰਬਰ ਹੈ, ਤੁਸੀਂ ਕਰੋ। ਅੱਜ ਦੀ ਡੇਟ 'ਚ ਹੈਲਪਲਾਈਨ ਨੰਬਰ ਕਿੱਥੇ ਹੈ ਕਿਸੇ ਨੂੰ ਨਹੀਂ ਪਤਾ। ਦਲਾਲ ਉਂਝੇ ਕੰਮ ਕਰ ਰਹੇ ਨੇ, ਕਰਪਸ਼ਨ ਉਂਝੇ ਚੱਲ ਰਿਹਾ। ਜਿਸ ਸ਼ੀਲਾ ਦੀਕਸ਼ਿਤ ਸਰਕਾਰ ਨੂੰ ਇਹਨਾਂ ਨੇ ਦੋਖੀ ਕਹਿ ਕੇ, ਚੋਰ ਕਹਿ ਕੇ, ਕਾਮਨਵੈਲਥ ਗੇਮਾਂ ਦਾ ਸਭ ਤੋਂ ਵੱਡਾ ਘੁਟਾਲੇਬਾਜ਼ ਕਹਿ ਕੇ, ਕਰਪਸ਼ਨ ਖਤਮ ਕਰਨ ਦੇ ਮੁੱਦੇ ਦੇ ਉੱਤੇ ਕੇਜਰੀਵਾਲ ਸਾਹਿਬ ਦਿੱਲੀ ਦੇ ਅੰਦਰ ਆਏ ਸਨ ਕਿ ਆਂਦੇ ਸਨ ਅਸੀਂ ਸ਼ੀਲਾ ਦੀਕਸ਼ਿਤ ਨੂੰ ਜੇਲ੍ਹ ਵਿੱਚ ਭੇਜਾਂਗੇ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਈਵਨ ਤਾਂ ਕਿ ਉਹ ਕਾਮਨਵੈਲਥ ਕਰਪਸ਼ਨ ਦੀ ਫਾਈਲ ਅੱਜ ਤੱਕ ਦਿੱਲੀ ਸਰਕਾਰ ਨੇ ਨਹੀਂ ਖੋਲੀ। ਸਾਨੂੰ ਕੁਝ ਗੱਲਾਂ ਸਮਝਣੀਆਂ ਪੈਣਗੀਆਂ ਅਗਰ ਅਸੀਂ ਪੰਜਾਬ ਦੀ ਗੱਲ ਕਰਨੇ ਆ। ਪੰਜਾਬ ਇੱਕ ਪੂਰਨ ਸੂਬਾ ਹੈਗਾ ਦਿੱਲੀ ਦੇ ਅੰਦਰ, ਕਿਉਂਕਿ ਟੈਰੀਟਰੀ ਸਟੇਟ ਕਹੀ ਜਾਂਦੀ ਹੈ ਜੀ, ਸੈਂਟਰ ਦੇ ਅਧੀਨ ਹੈ, ਤੇ ਦਿੱਲੀ ਔਰ ਪੰਜਾਬ ਦੇ ਅੰਦਰ ਜ਼ਮੀਨ ਆਸਮਾਨ ਦਾ ਫਰਕ ਹੈਗਾ। ਇਹ ਸਾਡੇ ਸਾਰਿਆਂ ਨੂੰ ਸਮਝਣਾ ਪਏਗਾ। ਪੰਜਾਬ ਦੇ ਅੰਦਰ ਦੋ ਵੱਡੇ ਮੁੱਦੇ ਨੇ, ਇੱਕ ਕਰਪਸ਼ਨ ਦੀ ਗੱਲ ਕਰ ਲਈਏ, ਨਸ਼ਿਆਂ ਦੀ ਗੱਲ ਕਰ ਲਈਏ, ਕਿਸਾਨ ਜਿਹੜੇ ਆਤਮ ਹੱਤਿਆਵਾਂ ਕਰਦੇ ਨੇ ਆਪਾਂ ਉਹਨਾਂ ਦੀ ਗੱਲ ਕਰ ਲਈਏ, ਵਿਕਾਸ ਦੀ ਗੱਲ ਕਰ ਲਈਏ, ਉਹ ਇੱਕ ਵੱਖਰਾ ਮੁੱਦਾ। ਤੇ ਦੂਜੇ ਪਾਸੇ ਅਗਰ ਅਸੀਂ ਗੱਲ ਕਰਦੇ ਹੈਗੇ ਆ ਤੇ ਸਾਡੇ ਪੰਥਕ ਮਸਲੇ, ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ। ਪੰਜ ਆਬ ਆਪਾਂ ਇਤਿਹਾਸ ਦੇਖ ਲਈਏ, ਪਿਛੋਕੜ ਦੇਖ ਲਈਏ, ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਦੇਖ ਲਈਏ,
ਪੰਥਕ ਮਸਲਿਆਂ ਨੂੰ ਵਿਸਾਰ ਕੇ ਕੋਈ ਵੀ ਪਾਰਟੀ, ਕੋਈ ਵੀ ਧਿਰ ਕਦੀ ਪੰਜਾਬ ਦੇ ਅੰਦਰ ਕਾਮਯਾਬ ਨਹੀਂ ਹੋ ਸਕੀ, ਚਾਹੇ ਸਿੱਧੇ ਤੌਰ ਦੇ ਉੱਤੇ ਜਾਂ ਅਸਿੱਧੇ ਤੌਰ ਦੇ ਉੱਤੇ, ਚਾਹੇ ਕਾਂਗਰਸ ਆਈ ਜਾਂ ਅਕਾਲੀ ਦਲ ਬਣੇ, ਵਾਰ-ਵਾਰ ਇਹਨਾਂ ਦੀ ਹੀ ਸਰਕਾਰਾਂ ਬਣਦੀਆਂ ਰਹੀਆਂ ਨੇ ਤੇ ਇਹਨਾਂ ਨੇ ਪੰਥ ਨੂੰ ਕਦੀ ਵਿਸਾਰਿਆ ਨਹੀਂ ਹੈਗਾ। ਮਗਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਦਿੱਲੀ ਜਿਹੜੀ ਕੇਜਰੀਵਾਲ ਸਰਕਾਰ ਹੈਗੀ ਹੈ ਉਹ ਕਿਤੇ ਨਾ ਕਿਤੇ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਉਹ ਧਰਮ ਦੀ ਰਾਜਨੀਤੀ ਦੇ ਮੁੱਦੇ ਦੇ ਉੱਤੇ ਬਿਲਕੁਲ ਵੀ ਘੱਟੋ ਘੱਟ ਸਿੱਖਾਂ ਦੇ ਨਾਲ ਸੁਖਾਵੇਂ ਮਾਹੌਲ ਦੇ ਅੰਦਰ ਉਹਨਾਂ ਨੇ ਕਦੀ ਦਿੱਲੀ ਦੇ ਅੰਦਰ ਕੰਮ ਨਹੀਂ ਕੀਤਾ। ਇਹ ਸਾਡੇ ਸਾਰਿਆਂ ਨੂੰ ਸਮਝਣਾ ਚਾਹੀਦਾ। ਅੱਜ ਬੇਸ਼ੱਕ ਬੜੀ ਵੱਡੀ ਮੈਜੋਰਟੀ ਦੇ ਨਾਲ, ਜਿਹਦੀ ਉਮੀਦ ਨਹੀਂ ਲੱਗ ਰਹੀ ਸੀ, ਬੇਸ਼ੱਕ ਐਗਜ਼ਿਟ ਪੋਲਾਂ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਹੁਣ ਕਿਉਂਕਿ ਮੈਜੋਰਟੀ ਆ ਗਈ ਹੈ, ਤਕਰੀਬਨ ਅਨਾਉਂਸਮੈਂਟ ਹੋਣੀ ਬਾਕੀ ਹੈਗੀ ਹੈ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਅਹਿਸਾਸ ਹੋਏਗਾ ਕਿ ਠੀਕ ਹੈ, ਅਸੀਂ ਬਾਦਲਾਂ ਨੂੰ ਔਰ ਅਕਾਲੀਆਂ ਮਤਲਬ ਬਾਦਲਾਂ ਔਰ ਕਾਂਗਰਸੀਆਂ ਨੂੰ ਜ਼ਰੂਰ ਕੱਢ ਦਿੱਤਾ ਹੈਗਾ। ਤੇ ਉਹ ਇੱਕ ਕਹਾਵਤ ਹੈਗੀ ਹੈ ਕਿ ਘਿਓ ਦੇ ਪੀਪੇ ਦੇ ਅੰਦਰ ਚੂਹਾ ਵੜ ਜਾਂਦਾ ਤਾਂ ਉਹਨੂੰ ਕੱਢਣ ਦੇ ਲਈ ਬਿੱਲੀ ਵੜਨੀ ਪੈਂਦੀ ਹੈ। ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵੋਟਰਸ ਨੂੰ ਅਹਿਸਾਸ ਹੋਏਗਾ ਘੱਟੋ ਘੱਟ ਪੰਥਕ ਮਸਲਿਆਂ ਦੇ ਅੰਦਰ। ਮੇਰੀ ਅੱਜ ਜਦੋਂ ਹੁਣ ਅਸੀਂ ਲਾਈਵ ਹੋ ਰਹੇ ਸੀ ਤੇ ਦਿੱਲੀ ਦੇ 2-3 ਜਿਹੜੇ ਆਮ ਆਦਮੀ ਪਾਰਟੀ ਦੇ ਸਿੱਖ ਚਿਹਰੇ ਨੇ, ਉਹਨਾਂ ਦੇ ਨਾਲ ਮੇਰੀ ਬੜੀ ਫੋਨ ਤੇ ਗੱਲ ਹੋਈ ਕਿਉਂਕਿ ਆਪਾਂ ਘੱਟੋ ਘੱਟ ਮੈਂ ਆਪਣਾ ਪਰਸਨਲ ਗਵਾਹ ਮੈਂ ਸੋਸ਼ਲ ਮੀਡੀਆ ਤੇ ਕਹਿ ਰਿਹਾ ਸੀ ਕਿ ਵੀ ਝਾੜੂ ਵਾਲੇ ਨਹੀਂ ਆਣਗੇ, ਗਿਣਤੀ ਹੋਏਗੀ, ਖਿਚੜੀ ਕਮੇਟੀ ਬਣੇਗੀ, ਖਿਚੜੀ ਸਰਕਾਰ ਬਣੇਗੀ, ਲੇਕਿਨ ਮੈਜੋਰਟੀ ਨਾਲ ਨਹੀਂ ਹੈ। ਤੇ ਉਹਨਾਂ ਨੇ ਅੱਜ ਟੋਨ ਮਾਰਨ ਦੇ ਲਈ ਕਹਿ ਲਈਏ ਆਪਣੀ ਖੁਸ਼ੀ ਜ਼ਾਹਿਰ ਕਰਨ ਦੇ ਲਈ ਮੇਰੇ ਨਾਲ ਫੋਨ ਉੱਤੇ ਗੱਲਬਾਤ ਕੀਤੀ ਤੇ ਉਹਨਾਂ ਦੀ ਲੈਂਗੁਏਜ ਮੈਂ ਐਗਜ਼ਾਮਪਲ ਵੀ ਦੇ ਦੇਣਾ। ਉਹ ਕਹਿੰਦੇ ਕਿ ਭਾਜੀ ਦੇਖੋ ਤੁਸੀਂ ਪੰਥ ਦੀਆਂ ਗੱਲਾਂ ਕਰਦੇ ਹੋ, ਤੁਸੀਂ ਪੰਥਕ ਚੈਨਲ 'ਚ ਕੰਮ ਕਰਦੇ ਹੋ, ਲੁਧਿਆਣੇ ਦੇ ਅੰਦਰ ਕਿੰਨਾ ਵੱਡਾ ਚਰਚ ਬਣਨ ਜਾ ਰਿਹਾ। ਮੈਂ ਕਿਹਾ ਸਾਜ ਜੀ ਲੁਧਿਆਣੇ ਨਹੀਂ ਜਲੰਧਰ ਵਿੱਚ ਬਣਨ ਜਾ ਰਿਹਾ। ਤੇ ਸਾਨੂੰ ਇਹ ਚੀਜ਼ ਸਮਝਣੀ ਪਏਗੀ ਜਿਹੜੇ ਦਿੱਲੀ ਵਾਲੇ ਬੈਠੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਪੰਜਾਬ ਦੇ ਹਾਲਾਤ ਕੀ ਨੇ, ਵੱਡੀ ਚਰਚ ਕਿੱਥੇ ਬਣਨ ਜਾ ਰਹੀ ਹੈ, ਉਹਨਾਂ ਦਾ ਰਾਜ ਆ ਗਿਆ ਹੈ ਪੰਜਾਬ ਦੇ ਅੰਦਰ, ਜਿੱਦਾਂ ਅਹਿਸਾਸ ਆਉਣ ਵਾਲੇ ਦਿਨਾਂ ਦੇ ਵਿਚਕਾਰ ਹੋਏਗਾ। ਦੂਸਰੀ ਚੀਜ਼, ਇਲੈਕਸ਼ਨ ਦੇ ਦੌਰਾਨ ਦੁਰਗੇਸ਼ ਪਾਠਕ ਜਿਹੜਾ ਚਿਹਰਾ ਹੈਗਾ ਦਿੱਲੀ ਦੀ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਇੱਕ ਆਡੀਓ ਲੀਕ ਹੋਈ ਸੀ ਜਿਹਨੂੰ ਹਲੇ ਤੱਕ ਜਦੋਂ ਅਸੀਂ ਲਾਈਵ ਗੱਲ ਕਰ ਰਹੇ ਹਾਂ ਆਪਣੇ ਟੀਵੀ 84 ਦੇ ਪਲੇਟਫਾਰਮ ਦੇ ਉੱਤੇ, ਹਲੇ ਤੱਕ ਕਿਸੇ ਵੀ ਆਮ ਆਦਮੀ ਪਾਰਟੀ ਦੇ ਸਿੱਖ ਚਿਹਰੇ ਨੇ ਜਾਂ ਕਿਸੇ ਵੀ ਉਹਨਾਂ ਦੀ ਪਾਰਟੀ ਦੇ ਹਿੰਦੂ ਚਿਹਰੇ ਨੇ ਉਸ ਆਡੀਓ ਨੂੰ ਡਿਨਾਈ ਨਹੀਂ ਕੀਤਾ, ਉਸ ਆਡੀਓ ਨੂੰ ਝੂਠਾ ਨਹੀਂ ਕਿਹਾ, ਉਸ ਆਡੀਓ ਨੂੰ ਗਲਤ ਨਹੀਂ ਕਿਹਾ। ਉਹਦੇ ਚ ਉਹਨੇ ਓਪਨਲੀ ਇੱਕ ਲਫ਼ਜ਼ ਵਰਤਿਆ ਕਿ ਇਨ ਪੰਜਾਬੀਓ ਪਰ ਅਬ ਹਮ ਰਾਜ ਕरेंगे। ਇਹ ਵੀਡੀਓ ਆਡੀਓ ਸ਼ਾਇਦ ਅਸੀਂ ਚਲਾਈ ਵੀ ਹੈਗੀ ਆਪਣੇ ਚੈਨਲ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕਿ ਅਸੀਂ ਪੰਜਾਬੀਆਂ ਨੂੰ ਭੁਲਾ ਦੇਵਾਂਗੇ ਕਿ ਉਹ ਕਦੀ ਕੋਈ ਪੰਜਾਬ ਦੇ ਅੰਦਰ ਰਹਿਣ ਵਾਲਾ ਪੰਜਾਬ ਦੇ ਉੱਤੇ ਰਾਜ ਕਰ ਸਕਦਾ। ਇਹੋ ਜੀ ਮੈਂਟੈਲਿਟੀ ਵਾਲਿਆਂ ਦਾ ਹੁਣ ਰਾਜ ਆਇਆ। ਪੰਜਾਬ ਦੀਆਂ ਪੰਥਕ ਧਿਰਾਂ ਔਰ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਮੌਜੂਦਾ ਹਾਲਾਤਾਂ ਦੇ ਅੰਦਰ ਕਿਤੇ ਨਾ ਕਿਤੇ ਬਾਦਲ ਦਲ ਤੋਂ ਵੀ ਦੁਖੀ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਮੁੱਦੇ ਦੇ ਉੱਤੇ, ਔਰ ਦੂਜੇ ਪਾਸੇ ਕਾਂਗਰਸ ਤੋਂ ਦੁਖੀ ਸੀ ਜੀ ਕਿਉਂਕਿ 84 ਕਰਾਉਣ ਵਾਲੇ, ਸਾਡਾ ਕਤਲੇਆਮ ਕਰਨ ਵਾਲੇ ਬੇਅੰਤੇ ਦਾ ਐਗਜ਼ਾਮਪਲ ਦੇ ਕੇ, ਦਰਬਾਰ ਸਾਹਿਬ ਦੇ ਹਮਲੇ ਦਾ ਐਗਜ਼ਾਮਪਲ ਦੇ ਕੇ ਜਿਹੜੇ ਉਹਨਾਂ ਨੂੰ ਦੁਖੀ ਸੀ ਕਹਿ ਲਈਏ ਦੋਨਾਂ ਧਿਰਾਂ ਤੋਂ, ਬਾਦਲਾਂ ਤੋਂ ਵੀ ਔਰ ਕਾਂਗਰਸ ਤੋਂ ਵੀ, ਕਿਤੇ ਨਾ ਕਿਤੇ ਅੱਜ ਬਹੁਤ ਖੁਸ਼ੀ ਮਨਾ ਰਹੇ ਹੈਗੇ ਨੇ ਕਿ ਆਮ ਆਦਮੀ ਪਾਰਟੀ ਝਾੜੂ ਵਾਲੇ ਅਸੀਂ ਲਿਆਏ। ਇਸ ਵੇਲੇ ਮੇਰੀ ਵੀ ਪੋਸਟ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਆ ਰਹੇ ਨੇ, ਭਾਜੀ ਅਸੀਂ ਇਹਨਾਂ ਕੋਲੋਂ ਇੰਨੀਆਂ ਜੁੱਤੀਆਂ ਖਾਈਆਂ ਨੇ, ਲੈਂਗੁਏਜ ਵਰਤ ਰਹੇ ਆ, 1 ਸਾਲ ਇਹਨਾਂ ਨੂੰ ਵੀ ਮੌਕਾ ਦੇਖਦੇ ਆ 5 ਸਾਲ ਦਾ, ਅਸੀਂ ਫਿਰ ਇਹਨਾਂ ਨੂੰ ਵੀ ਕੱਢ ਦਿਆਂਗੇ। ਕਿੱਥੇ ਨਾ ਕਿੱਥੇ ਪੰਜਾਬ ਵਾਲਿਆਂ ਨੂੰ ਮਾਫ ਕਰਨਾ, ਮੈਂ ਮਾਫੀ ਮੰਗ ਕੇ ਅਲਫਾਜ਼ ਵਰ ਰਿਹਾ, ਜੁੱਤੀਆਂ ਖਾਣ ਦੀ ਆਦਤ ਪੈ ਚੁੱਕੀ ਹੈ। ਉਹ ਕਹਿੰਦੇ ਨੇ ਕਾਂਗਰਸ ਕੋਲੋਂ ਵੀ ਖਾ ਲਈ ਹੈ, ਅਕਾਲੀਆਂ ਤੋਂ ਵੀ ਖਾ ਲਈ, ਚਲੋ ਇੱਕ ਵਾਰ ਦਿੱਲੀ ਦੇ ਝਾੜੂ ਵਾਲਿਆਂ ਤੋਂ ਵੀ ਖਾ ਲਈਏ। ਇਹ ਹਾਲਾਤ ਹੈਗੇ ਨੇ ਸਾਡੇ ਪੰਜਾਬ ਦੇ। ਜੀ ਸੁਰਿੰਦਰ ਜੀ। ਬਿਲਕੁਲ ਜੀ, ਤੇ ਇਹ ਤੁਹਾਡਾ ਜਿਹੜਾ ਐਨਾਲਿਸਿਸ ਆ ਇਹ ਸਾਰੇ ਇਲੈਕਸ਼ਨ ਦੇ ਰਿਗਾਰਡਿੰਗ, ਦੇਖੋ ਇਹ ਤਾਂ ਮਤਲਬ ਹੋ ਸਕਦਾ ਕਿ ਹੁਣ ਕੀ ਅੱਗੇ ਆਮ ਆਦਮੀ ਪਾਰਟੀ ਜਿਹੜੀ ਆ ਉਹਦਾ ਕਿਹੋ ਜਿਹਾ ਵਿਹਾਰ ਰਹਿੰਦਾ ਆ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਪੰਜਾਬ ਦੇ ਇਸ਼ੂਜ਼ ਨੂੰ ਲੈ ਕੇ, ਇਹ ਅੱਗੇ ਸਾਡੀ ਇਹਦੇ ਤੇ ਨਜ਼ਰ ਬਣੀ ਰਹੂਗੀ। ਤੇ ਟੀਵੀ 84 ਦੀ ਇੱਕ ਕਲੀਅਰ ਕੱਟ ਪੋਲਿਸੀ ਆ ਕਿ ਟੀਵੀ 84 ਇੱਕ ਆਜ਼ਾਦ ਸੋਚ ਵਾਲਾ ਚੈਨਲ ਆ ਤੇ ਖਾਸ ਕਰਕੇ ਅਸੀਂ ਹਰ ਇੱਕ ਉਸ ਪਾਰਟੀ ਨੂੰ, ਜਿਹੜੀ ਪਾਰਟੀ ਸਾਨੂੰ ਲੱਗਦਾ ਕਿ ਪੰਜਾਬ ਦੇ ਇੰਟਰਸਟਾਂ ਤੋਂ ਬਾਹਰ ਜਾਂਦੀ ਆ ਜਾਂ ਪੰਜਾਬ ਦੇ ਜਾਂ ਇਨਸਾਫ ਦੇ ਪੱਖ 'ਚ ਨਹੀਂ ਖੜਦੀ, ਅਸੀਂ ਉਹਨੂੰ ਸਵਾਲ ਕਰਦੇ ਹਾਂ ਤੇ ਅਸੀਂ ਸਵਾਲ ਕਰਦੇ ਵੀ ਰਹਾਂਗੇ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ, ਕੋਈ ਵੀ ਸਰਕਾਰ ਹੋਵੇ। ਤੇ ਜਿਹੜੀ ਗੱਲ ਇੱਕ ਵੱਡੀ ਇਹ ਸਾਹਮਣੇ ਆ ਰਹੀ ਹੈ, ਜੁਝਾਰ ਸਿੰਘ ਤੁਸੀਂ ਲਾਈਨ ਤੇ ਹੋ, ਮੈਂ ਹਾਂਜੀ ਤੁਹਾਡੇ ਇਹਦੇ ਤੇ ਕਮੈਂਟ ਲੈਣੇ ਚਾਹੁੰਦਾ ਆ। ਤੇ ਜਿਹੜਾ ਬਾਕੀ ਦੇ ਸੂਬੇ ਨੇ ਉਹਨਾਂ ਦੇ ਮੈਂ ਹੁਣ ਰਿਜ਼ਲਟਸ ਦੇਖ ਰਿਹਾ ਸੀ ਕਿ ਜਿਹੜੇ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ 'ਚ ਵੀ ਇਲੈਕਸ਼ਨ ਹੋਏ ਨੇ, ਤਾਂ ਇਸ ਵਾਰ ਬਿਲਕੁਲ ਇਹ ਕਲੀਅਰ ਕੱਟ ਨਜ਼ਰ ਪੈ ਰਿਹਾ ਕਿ ਬੀਜੇਪੀ ਬਾਕੀ ਸਾਰੇ ਸੂਬਿਆਂ 'ਚ ਜਿੱਤ ਰਹੀ ਆ ਤੇ ਪੰਜਾਬ 'ਚ ਆਮ ਆਦਮੀ ਪਾਰਟੀ ਜਿੱਤ ਰਹੀ ਆ। ਇੱਕ ਬੜੀ ਇੰਟਰਸਟਿੰਗ ਡਿਸਕਸ਼ਨ ਜਿਹੜੀ ਆ ਉਹ ਚੱਲਦੀ ਰਹੀ ਆ
ਜਾਂ ਬੜੇ ਫੈਕਟਸ ਜਿਹੜੇ ਆ ਇਹਦੇ ਨਾਲ ਰਿਲੇਟਡ ਉਹ ਜਗਜ਼ਾਰ ਹੁੰਦੇ ਰਹੇ ਨੇ। ਸਭ ਤੋਂ ਪਹਿਲਾਂ ਮੈਂ ਡਾਟਾ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿਆਂ, ਕਿਉਂਕਿ ਪੰਜਾਬ ਤੇ ਸਾਰਿਆਂ ਦੀ ਨਜ਼ਰ ਆ, ਪਰ ਪੰਜਾਬ ਦੇ ਫੈਸਲੇ ਤਾਂ ਦਿੱਲੀ 'ਚ ਹੋਣੇ ਨੇ। ਪੰਜਾਬ ਦੀ ਇਹ ਅੱਜ ਤਰਾਸਦੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਸ਼ਾਇਦ ਇੱਕ ਚੌਂਕੀਦਾਰ ਵਾਂਗ ਹੀ ਕੰਮ ਕਰਦਾ ਆ। ਜਿਹੜਾ ਚੌਂਕੀਦਾਰ ਖੁਦ ਨੂੰ ਕਹਿੰਦਾ ਆ, ਉਹ ਅਸਲ 'ਚ ਹਕੂਮਤ ਕਰ ਰਿਹਾ ਹੈ ਦਿੱਲੀ ਬੈਠ ਕੇ ਪੰਜਾਬ ਦੀ ਇਸ ਸਾਰੀ ਸਿਆਸਤ ਤੇ। ਤਾਂ ਦਿੱਲੀ ਨੂੰ ਇੱਕ ਵੱਡੀ ਜਿਹੜੀ ਦਿੱਲੀ ਦੀ ਸੱਤਾ ਨੂੰ ਤੈਅ ਕਰਦੀ ਜਿਹੜੀ ਇੱਕ ਸਟੇਟ ਆ, ਉੱਤਰ ਪ੍ਰਦੇਸ਼ ਆ। ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਇਸ ਸਮੇਂ ਚੋਣ ਨਤੀਜੇ ਨੇ, ਉੱਥੇ ਸਰਕਾਰ ਬਣਾਉਣ ਲਈ 403 ਸੀਟਾਂ ਕੁੱਲ ਨੇ। 403 ਸੀਟਾਂ ਦੇ ਵਿੱਚੋਂ 202 ਸੀਟਾਂ ਤੇ ਜਿੱਤਣਾ ਜ਼ਰੂਰੀ ਆ। ਬੀਜੇਪੀ ਇਸ 271 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ। ਤੇ ਉਸ ਤੋਂ ਬਾਅਦ ਸਮਾਜਵਾਦੀ ਪਾਰਟੀ ਆ, ਜਿਹਨੂੰ ਇੱਕ ਓਪੋਜੀਸ਼ਨ ਮੰਨਿਆ ਜਾ ਰਿਹਾ ਸੀ ਵੱਡੀ, ਉਹ ਇਸ ਸਮੇਂ 125 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ। ਤੇ ਕਾਂਗਰਸ ਦੀ ਹਾਲਾਤ ਇਹ ਨੇ ਯੂਪੀ 'ਚ ਕਿ ਮਹਿਜ਼ 2 ਸੀਟਾਂ, ਕਾਂਗਰਸ 2 ਸੀਟਾਂ ਤੇ ਲੀਡ ਕਰ ਰਹੀ ਆ। ਕਿਸਾਨ ਸੰਘਰਸ਼ ਦਾ ਕੋਈ ਅਸਰ ਯੂਪੀ ਦੇ ਵਿੱਚ, ਜਿਵੇਂ ਪਹਿਲਾਂ ਵੀ ਅਸੀਂ ਇਹ ਲਗਾਤਾਰ ਗੱਲ ਕਰਦੇ ਰਹੇ ਹਾਂ ਕਿ ਉਹ ਪੰਜਾਬ ਤੱਕ ਸੀਮਤ ਆ, ਉਸ ਦਾ ਕੋਈ ਵੀ ਅਸਰ ਨਹੀਂ ਦਿਖ ਰਿਹਾ ਯੂਪੀ ਦੇ ਇਲੈਕਸ਼ਨਸ ਤੇ, ਬਲਕਿ ਬੀਜੇਪੀ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਉਹ ਯੂਪੀ ਦੇ ਵਿੱਚ ਜਿੱਤ ਰਹੀ ਆ। ਉਸ ਤੋਂ ਬਾਅਦ ਉੱਤਰਾਖੰਡ, ਜਿਹੜਾ ਇੱਕ ਪੰਜਾਬ ਦੇ ਨਾਲ ਹੋਰ ਨੇੜੇ ਪੈਂਦਾ ਸੂਬਾ ਆ, ਇਹ ਹਿੰਦੀ ਬੈਲਟ ਦਾ ਜਿਹਨੂੰ ਸੂਬਾ ਮੰਨਿਆ ਜਾਂਦਾ ਆ, ਉਸ ਦੇ ਵਿੱਚ 36 ਸੀਟਾਂ ਜਿੱਤਣ ਲਈ ਚਾਹੀਦੀਆਂ ਸੀ, ਜਿਹਦੇ ਵਿੱਚ 45 ਸੀਟਾਂ ਤੇ ਬੀਜੇਪੀ ਲੀਡ ਕਰ ਰਹੀ ਆ। ਕਲੀਅਰ ਕੱਟ ਜਿਹੜੀ ਮੈਜੋਰਿਟੀ ਆ ਉਹ ਬੀਜੇਪੀ ਨੂੰ ਉੱਤਰਾਖੰਡ 'ਚ ਵੀ ਮਿਲਦੀ ਨਜ਼ਰ ਆ ਰਹੀ ਆ। ਤੇ ਕਾਂਗਰਸ ਜਿਹੜੀ ਆ ਉਹ ਮਹਿਜ਼ 21 ਸੀਟਾਂ ਤੇ ਉੱਥੇ ਜਿਹੜਾ ਆ ਉਹ ਲੀਡ ਕਰ ਰਹੀ ਆ। ਤੇ ਹੁਣ ਜੇ ਮੈਂ ਅੱਗੇ ਗੱਲ ਕਰਾਂ ਮਨੀਪੁਰ ਦੀ, ਮਨੀਪੁਰ ਜਿਹੜਾ ਨਾਰਥ ਈਸਟਰਨ ਸਟੇਟ ਆ, ਇੱਕ ਇੰਪੋਰਟੈਂਟ ਸਟੇਟ ਆ, ਬਾਰਡਰ ਸਟੇਟ ਮੰਨੀ ਜਾਂਦੀ ਆ ਇੰਡੀਆ ਦੀ। ਤੇ ਉੱਥੇ ਵੀ ਜਿਹੜਾ ਇਸ ਵਾਰ ਦਾ ਹੁਣ ਦੇ ਤੱਕ ਦੇ ਚੋਣ ਨਤੀਜੇ ਨੇ, ਬੀਜੇਪੀ ਜਿਹੜੀ ਆ 22 ਸੀਟਾਂ ਤੇ ਲੀਡ ਕਰ ਰਹੀ ਆ। ਮਨੀਪੁਰ ਦੇ ਵਿੱਚ ਵੀ, ਨਾਰਥ ਈਸਟ ਦੇ ਵਿੱਚ ਵੀ ਬੀਜੇਪੀ ਦਾ ਪ੍ਰਭਾਵ ਜਿਵੇਂ ਆਪਾਂ ਦੇਖ ਰਹੇ ਕਿ ਲਗਾਤਾਰ ਵੱਧ ਰਿਹਾ। 31 ਸੀਟਾਂ ਜਿੱਤਣ ਲਈ ਚਾਹੀਦੀਆਂ ਨੇ। ਤੇ ਉਸ ਤੋਂ ਇਲਾਵਾ ਗੋਆ ਦੀ ਜਿਹੜੀ ਗੱਲ ਆ, ਗੋਆ ਦੇ ਵਿੱਚ 21 ਸੀਟਾਂ ਜਿੱਤਣ ਲਈ ਚਾਹੀਦੀਆਂ ਨੇ, ਜਿਹਦੇ ਵਿੱਚੋਂ 40 ਸੀਟਾਂ ਕੁੱਲ ਨੇ ਤੇ 18 ਸੀਟਾਂ ਤੇ ਬੀਜੇਪੀ ਲੀਡ ਕਰ ਰਹੀ ਆ। ਤਾਂ ਜਿਹੜਾ ਓਵਰਆਲ ਸਿਨੈਰੀਓ ਆ ਇਹ ਸਾਰਾ ਹੀ ਇਲੈਕਸ਼ਨਸ ਦਾ, ਜੁਝਾਰ ਸਿੰਘ, ਮਤਲਬ ਇਹ ਗੱਲ ਹੁੰਦੀ ਸੀ ਕਿ ਆਮ ਆਦਮੀ ਪਾਰਟੀ ਇੱਕ RSS ਦਾ ਪ੍ਰੋਜੈਕਟ ਆ, RSS ਦਾ ਪ੍ਰੋਜੈਕਟ ਆ, ਜਿਹਦੇ ਨਾਲ ਕਿ ਉਹ ਸਿਰਫ ਆਮ ਆਦਮੀ ਪਾਰਟੀ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਦਾ ਏਜੰਡਾ ਕਰਪਸ਼ਨ ਦਾ ਏਜੰਡਾ। ਜੇ ਕਿਉਂਕਿ ਮੈਂ ਗੋਆ ਦੀ ਗੱਲ ਕਰਾਂ, ਜਿਹੜਾ ਗੋਆ ਦੇ ਰਿਜ਼ਲਟ ਵੀ ਬੜੇ ਇੰਪੋਰਟੈਂਟ ਨੇ, ਕਿਉਂਕਿ ਉੱਥੇ ਆਪ ਕੰਟੈਸਟ ਕਰ ਰਹੀ ਸੀ ਗੋਆ 'ਚ ਵੀ। ਤਾਂ ਗੋਆ 'ਚ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਮਹਿਜ਼ 2 ਸੀਟਾਂ ਤੇ ਲੀਡ ਕਰ ਰਹੀ ਆ। ਤੇ ਪਰ ਸਵਾਲ ਇਹ ਖੜਾ ਹੁੰਦਾ ਕਿ ਜਿਹੜੀ ਕਰਪਸ਼ਨ ਦੀ ਗੱਲ ਆਮ ਆਦਮੀ ਪਾਰਟੀ ਨੇ ਕੀਤੀ, ਕੀ ਕਰਪਸ਼ਨ ਇਕੱਲੇ ਪੰਜਾਬ 'ਚ ਆ? ਕੀ ਕਰਪਸ਼ਨ ਮਤਲਬ ਕੀ ਪੰਜਾਬ ਇੰਨਾ ਨਿੱਗਰ ਗਿਆ ਕਿ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਪੈਰ ਲੱਗੇ? ਤਾਂ ਇਹ ਸਵਾਲ ਹੋ ਰਹੇ ਸੀ ਕਿ RSS ਇਹ ਮੰਨਦੀ ਆ ਕਿ ਪੰਜਾਬ ਦੇ ਵਿੱਚ ਉਸ ਦਾ ਜਿਹੜਾ ਪੋਲੀਟੀਕਲ ਵਿੰਗ ਆ, ਬੀਜੇਪੀ ਆ, ਉਹ ਸਟੈਬਲਿਸ਼ ਨਹੀਂ ਹੋ ਸਕਦਾ। ਪ੍ਰੋਬਲਮਸ ਨੇ, ਕਿਉਂਕਿ ਕੰਟਰੇਰੀ ਆ ਪੋਲੀਟਿਕਸ ਜਿਹੜੀ ਉਹਨੇ ਇੰਡੀਆ 'ਚ ਕਰਨੀ ਆ, ਚਾਹੇ ਉਹ ਹਿੰਦੂਤਵਵਾਦੀ ਹੋਵੇ, ਤੇ ਉਸ ਕਰਕੇ ਪੰਜਾਬ 'ਚ ਉਹ ਸਥਾਪਿਤ ਨਹੀਂ ਹੋ ਸਕਦੇ। ਤਾਂ ਇਸੇ ਕਰਕੇ ਆਪ ਦਾ ਪ੍ਰੋਜੈਕਟ ਜਿਹੜਾ ਆ ਉਹਨੂੰ ਪੰਜਾਬ 'ਚ ਪੁਸ਼ ਕੀਤਾ ਗਿਆ। ਤੇ ਅੱਜ ਉਹਦਾ ਇੱਕ ਨਤੀਜਾ ਸਾਡੇ ਸਾਹਮਣੇ ਅਸੀਂ ਦੇਖ ਰਹੇ ਹਾਂ। ਜੇ ਇਹਨੂੰ ਐਨਾਲਿਸਿਸ ਕਰਨਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਲੀਅਰ ਕੱਟ ਮੈਜੋਰਿਟੀ ਦੇ ਨਾਲ ਪੰਜਾਬ ਦੀ ਰੀਜਨਲ ਪੋਲੀਟਿਕਸ ਨੂੰ ਖੂੰਜੇ ਲਾ ਕੇ ਤੇ ਅੱਜ ਉਹ ਸਰਕਾਰ ਬਣਾ ਰਹੀ ਆ। ਤੇ ਆਮ ਆਦਮੀ ਪਾਰਟੀ ਸਰਕਾਰ ਵੀ ਬਣਾ ਰਹੀ ਆ ਤੇ ਉਹਨਾਂ ਉਹ ਨੈਸ਼ਨਲਿਸਟਿਕ ਏਜੰਡਾ ਵੀ ਜਿਹੜਾ ਆ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਆਪਣਾ ਸਾਰੇ ਇਸ ਵਾਰ ਦੇ ਚੋਣ ਨਤੀਜੇ ਨੇ। ਕੀ ਲੱਗ ਰਿਹਾ ਤੁਹਾਨੂੰ ਇੰਡੀਆ ਦੀ ਪੋਲੀਟਿਕਸ ਤੇ ਪੰਜਾਬ ਦੀ ਪੋਲੀਟਿਕਸ ਭਵਿੱਖ ਕਿੱਧਰ ਨੂੰ ਜਾ ਰਿਹਾ? ਵੇਖੋ, ਜਿਹੜਾ ਬੀਜੇਪੀ ਦਾ ਉਭਾਰ ਵੇਖਣ ਨੂੰ ਭਾਵੇਂ ਯੂਪੀ 'ਚ ਕਿਹਾ ਜਾ ਰਿਹਾ ਸੀ ਕਿ ਕਿਸਾਨ ਅੰਦੋਲਨ ਦਾ ਕਾਫੀ ਅਸਰ ਵੇਖਣ ਨੂੰ ਮਿਲੂਗਾ, ਪਰ ਜਿਹੜੇ ਜਾਣਕਾਰ ਨੇ ਉਹ ਜਾਣਦੇ ਸੀ ਕਿ ਪੱਛਮੀ ਯੂਪੀ ਤੋਂ ਅੱਗੇ ਜਾਟ ਬੈਲਟ ਤੱਕ ਹੀ ਉਸ ਦਾ ਅਸਰ ਆ, ਤੇ ਉਹ ਸਾਫ਼ ਸਪਸ਼ਟ ਵੀ ਹੋਇਆ। ਦੂਜੀ ਗੱਲ ਜਿਹੜੀ ਪਿਛਲੇ ਵਾਰ ਨਾਲ ਥੋੜਾ ਗ੍ਰਾਫ ਬੀਜੇਪੀ ਦਾ ਥੱਲੇ ਆਇਆ, ਉਹਦਾ ਕਾਰਨ ਵੀ ਬਸਪਾ ਤੇ ਕਾਂਗਰਸ ਦੇ ਵਿੱਚ ਬਿਲਕੁਲ ਇੰਟਰਸਟ ਜਿਹੜਾ ਲੋਕਾਂ ਨੇ ਵਿਖਾਇਆ ਤੇ ਉਹ ਵੋਟ ਜਿਹੜੀ ਆ ਅਖਿਲੇਸ਼ ਯਾਦਵ ਨੂੰ ਸ਼ਿਫਟ ਹੋਈ ਹੋ ਸਕਦੀ ਆ। ਤੇ ਸ਼ਹਿਰਾਂ ਦੇ ਵਿੱਚੋਂ ਜਿਹੜੀ ਸਵੀਪਿੰਗ ਵੋਟ ਜਿਹੜੀ ਆ ਬੀਜੇਪੀ ਨੂੰ ਗਈ ਆ, ਤੇ ਪੇਂਡੂ ਹਲਕਿਆਂ 'ਚ ਕੁਛ ਯਾਦਵਾਂ ਦਾ ਪ੍ਰਭਾਵ ਹੋਣ ਕਾਰਨ ਅਖਿਲੇਸ਼ ਯਾਦਵ ਕੁਛ ਮਿਹਨਤ ਵੀ ਕੀਤੀ ਆ, ਤੇ 5 ਸਾਲ ਦੇ ਵਿੱਚ ਐਂਟੀ ਇਨਕਮਬੈਂਸੀ ਮੁਸਲਿਮ ਵੋਟ ਇੱਕ ਥਾਂ ਜਿਹੜੀ ਇਕੱਠੀ ਪੈਣੀ ਵੀ ਬਿਲਕੁਲ ਬੀਜੇਪੀ ਦੇ ਵਿਰੋਧ ਦੇ ਵਿੱਚ। ਉਹਦਾ ਕੋਈ ਅਸਰ ਹੋਣ ਦੇ ਬਾਵਜੂਦ ਵੀ ਬੀਜੇਪੀ ਜੇ 350 ਸੀਟ ਤੱਕ ਪਹੁੰਚ ਗਈ, ਤੇ ਮੈਂ ਕਹੂੰਗਾ ਕਿ ਉਹ ਆਪਣੇ ਲਾਈਨ ਤੇ ਬਿਲਕੁਲ ਸਹੀ ਚੱਲ ਰਹੀ ਆ। ਤੇ ਜਿਹੜੀ ਸਭ ਤੋਂ ਸਰਪ੍ਰਾਈਜ਼ਿੰਗ ਗੱਲ ਆ ਕਿ ਨਾਰਥ ਈਸਟ ਦੇ ਵਿੱਚ ਮਣੀਪੁਰ, ਜਿੱਥੇ ਕਿ
ਰੈਜ਼ਿਸਟੈਂਸ ਗਰੁੱਪ ਵੀ ਜਿਹੜੇ ਆ ਇੰਡੀਅਨ ਸਟੇਟ ਦੇ ਅਗੇਂਸਟ ਜਿਹੜੇ ਆ ਉਹ ਲਗਾਤਾਰ ਸੰਘਰਸ਼ ਦੇ ਵਿੱਚ ਨੇ। ਉੱਥੋਂ ਦੇ ਜਿਵੇਂ ਦੀ ਡੈਮੋਗ੍ਰਾਫੀ ਆ, ਉੱਥੇ ਜਿਵੇਂ ਦੇ ਕਬੀਲਿਆਂ ਦੇ ਵਿੱਚ ਵੀ ਉੱਥੇ ਸ਼ਡਿਊਲ ਟ੍ਰਾਈਬਸ ਵੀ ਹੈ ਨੇ, ਉਹਦੇ ਬਾਵਜੂਦ ਬੀਜੇਪੀ ਵੱਲੋਂ ਉੱਥੇ ਇਸ ਤਰ੍ਹਾਂ ਜੜ੍ਹਾਂ ਲਾ ਜਾਣੀਆਂ। ਉਸ ਤੋਂ ਸਰਪ੍ਰਾਈਜ਼ਿੰਗ ਗੱਲ ਗੋਆ ਦੇ ਵਿੱਚ, ਜਿੱਥੇ ਪੜ੍ਹਿਆ ਲਿਖਿਆ ਤੇ ਵੈਸਟ ਦੇ ਪ੍ਰਭਾਵ ਹੇਠ ਜਿਹੜਾ ਮੰਨਿਆ ਜਾਂਦਾ ਇਲਾਕਾ, ਜਿੱਥੇ ਕ੍ਰਿਸਚਨ ਵੋਟ ਵੀ ਆ, ਜਿੱਥੇ ਆਪ ਵੀ ਕੰਟੈਸਟ ਕਰ ਰਹੀ ਹੈ, ਉੱਥੇ ਵੀ ਬੀਜੇਪੀ ਦਾ ਵੱਡੀ ਪਾਰਟੀ ਬਣ ਕੇ ਸਾਹਮਣੇ ਆਉਣਾ। ਤਾਂ ਜਿਹੜੇ ਪਾਸੇ ਨੂੰ ਇਹ ਹਿੰਦੂਤਵਾ ਦੇ ਪ੍ਰੋਜੈਕਟ ਦੇ ਉੱਪਰ ਲੱਗੇ ਹੋਏ ਨੇ, ਉਹ ਬੜਾ ਬਿਲਕੁਲ ਸਟੀਕ ਤੇ ਸਹੀ ਆਪਣੀ ਦਿਸ਼ਾ ਵੱਲ ਵੱਧ ਰਿਹਾ ਆ। ਤੇ ਉਹਦਾ ਹਿੰਦੀ ਹਾਰਟਲੈਂਡ ਤੋਂ ਬਾਹਰ ਨਿਕਲ ਕੇ ਮਣੀਪੁਰ, ਫਾਰ ਨਾਰਥ ਈਸਟ, ਤੇ ਦੂਸਰੇ ਪਾਸੇ ਜਿਹੜਾ ਆਪਣਾ ਇੱਕ ਕੋਸਟਲ ਸਟੇਟ ਆ ਜਿਹੜੀ ਗੋਆ ਵਾ, ਉਹਦੇ ਵਿੱਚ ਵੀ ਪੈਰ ਆਪਣੇ ਇਸ ਕਦਰ ਜਮਾ ਜਾਣਾ। ਤੇ ਪੰਜਾਬ 'ਚ ਤਾਂ ਦੇਖੋ ਸਾਫ਼ ਸਪਸ਼ਟ ਗੱਲ ਆ ਕਿ ਸਿੱਖੀ ਦੀ ਧਾਰਾ ਦੇ ਬਿਲਕੁਲ ਉਲਟ ਧਾਰਾ ਲਿਆ ਕੇ ਖੜਾਓਗੇ ਤਾਂ ਉੱਥੇ ਜਿਹੜਾ ਆ ਉਹ ਜਿਹੜਾ ਖੂਨਡੋਲਵੀਂ ਜੰਗ ਨੂੰ ਸੱਦਾ ਦੇਣ ਵਾਲੀ ਗੱਲ ਹੋਊਗੀ। ਉੱਥੇ ਇੰਡੀਅਨ ਸਟੇਟ ਨੇ ਬੜੀ ਸਿਆਣਪ ਨਾਲ, ਬੜੀ ਛੱਤ ਦੇ ਨਾਲ ਐਡਮਿਨਿਸਟ੍ਰੇਟਿਵ ਸੋ ਕਾਲਡ ਐਡਮਿਨਿਸਟ੍ਰੇਟਿਵ ਰਿਫਾਰਮਸ ਦੀ ਗੱਲ ਕਰਕੇ ਵੀ ਆਪਾਂ ਜੋ ਪ੍ਰਬੰਧਕੀ ਢਾਂਚੇ ਨੇ ਉਹਨਾਂ ਵਿੱਚ ਕਰਪਸ਼ਨ ਆ ਉਹਦਾ ਸੁਧਾਰ ਕਰਕੇ ਲੋਕਾਂ ਨੂੰ ਕੋਈ ਰਾਹ ਦਵਾਵਾਂਗੇ। ਉਸ ਕਿਸਮ ਦੇ ਨਾਲ ਪੰਜਾਬ 'ਚ ਆਪਣੇ ਪੈਰ ਜਿਹੜੇ ਆ ਉਹ ਆਪ ਦੇ ਰਾਹੀਂ ਲਾਏ ਆ। ਤੇ ਪਰ ਜੇ ਕਰਪਸ਼ਨ ਦੀ ਗੱਲ ਜਿੱਦਾਂ ਤੁਸੀਂ ਵੀ ਕੀਤੀ ਆ, ਤਾਂ ਯੂਪੀ 'ਚ ਕਰਪਸ਼ਨ ਨਹੀਂ ਗੀ। ਯੂਪੀ 'ਚ ਜਿੰਨਾ ਮਤਲਬ ਥਾਂ ਥਾਂ ਤੇ ਹਰ ਥਾਂ ਤੇ ਦੇਖੋ ਵੀ ਪੈਸੇ ਦੇ ਨਾਲ ਕੋਈ ਵੀ ਕੰਮ ਉੱਥੇ ਜਿਹੜਾ ਬਾਹੂਬਲ ਦੇ ਨਾਲ ਚੱਲ ਜਾਂਦਾ ਆ। ਉਹਦੇ ਮੁਕਾਬਲੇ ਪੰਜਾਬ ਦੇ ਹਾਲਤ ਕਾਫੀ ਸਹੀ ਆ, ਉੱਥੇ ਆਮ ਆਦਮੀ ਪਾਰਟੀ ਕਿਉਂ ਨਹੀਂ ਚੱਲ ਸਕੀ। ਜਾਂ ਗੋਆ ਤੁਸੀਂ ਵੇਖੋ, ਗੋਆ ਦੇ ਵਿੱਚ ਵੀ ਜਿਹੜਾ ਆ ਇਲੀਗਲ ਕਾਰਵਾਈਆਂ ਜਿਵੇਂ ਲੀਕਰ ਨਾਲ ਸੰਬੰਧਿਤ ਹੋ ਗਈਆਂ ਜਾਂ ਗੈਂਗਸਟਰ ਨਾਲ ਜਾਂ ਅੰਡਰਵਰਲਡ ਨਾਲ ਸੰਬੰਧਿਤ ਉੱਥੇ ਕਾਰਵਾਈਆਂ ਜਿਹੜੀਆਂ ਕਾਫੀ ਚੱਲਦੀਆਂ ਰਹਿੰਦੀਆਂ, ਉੱਥੇ ਆਮ ਆਦਮੀ ਪਾਰਟੀ ਕਿਉਂ ਨਾ ਜੜ ਲਾ ਸਕੀ। ਇਹ ਸਾਰੀ ਚੀਜ਼ਾਂ ਨੂੰ ਸਮਝਣ ਦੀ ਲੋੜ ਆ ਵੀ ਜਿੱਧਰ ਨੂੰ ਉਹ ਆਪਣੀ ਗੱਲ ਲੈ ਕੇ ਜਾ ਰਹੇ ਨੇ ਤੇ ਬਿਲਕੁਲ ਸਕਸੈਸਫੁਲੀ ਉਸ ਪਾਸੇ ਵੱਧ ਰਹੇ ਨੇ। ਏਡਾ ਵੱਡਾ ਦੇਸ਼ ਦੇ ਵਿੱਚ ਅੰਦੋਲਨ ਹੋ ਕੇ ਆਰਾਮ ਨਾਲ ਆਪਣੀ ਥਾਂ ਬੈਠ ਚੁੱਕਾ ਸ਼ਾਂਤੀ ਨਾਲ, ਤੇ ਉਹਦਾ ਉਸ ਜਿਹੜੀ ਆ ਰਾਜ ਕਰ ਰਹੀ ਧਿਰ ਦੀ ਸਿਹਤ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਅਸਰ ਜਿਹੜਾ ਆ ਕੁਝ ਦੇਖਣ ਨੂੰ ਨਹੀਂ ਮਿਲਿਆ। ਬਿਲਕੁਲ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਐਕਚੁਅਲੀ ਅਸੀਂ ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਹੁਣ ਤੱਕ ਦੇ ਲੇਟੈਸਟ ਟ੍ਰੈਂਡਸ ਕੀ ਨੇ ਜਿਹੜੇ ਚੱਲ ਰਹੇ ਆ ਪੰਜਾਬ ਦੇ ਵਿੱਚ। ਜੇ ਅਸੀਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ 87 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਤੇ ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਆ ਉਹ 17 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ। ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ 8 ਸੀਟਾਂ ਦੇ ਉੱਤੇ ਲੀਡ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਅਲਾਇੰਸ ਜਿਹੜਾ ਆ ਉਹਦੇ ਵਿੱਚ 7 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ, 1 ਤੇ BSP ਲੀਡ ਕਰ ਰਹੀ ਆ। 5 ਸੀਟਾਂ ਦੇ ਉੱਤੇ BJP ਲੀਡ ਕਰ ਰਹੀ ਆ। ਇੱਕ ਵੱਡੀ ਜਿਹੜੀ ਆ ਇਹ ਵੀ ਇੰਪੋਰਟੈਂਟ ਨਜ਼ਰ ਬਣਾਉਣ ਵਾਲੀ ਗੱਲ ਆ ਕਿ BJP, ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ BJP ਨਹੀਂ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਵਾਰ ਕੋਈ ਸੀਟਾਂ ਜ਼ਿਆਦਾ ਲੈ ਸਕਦੀ, ਪਰ ਉਹ ਇਸ ਵਾਰ 5 ਸੀਟਾਂ ਤੇ ਹੁਣ ਲੀਡ ਕਰ ਰਹੀ ਆ। ਤੇ ਹੋਰ ਜਿਹੜੇ ਇੱਕ ਇੰਡੀਪੈਂਡੈਂਟ ਜਿਹੜੀ ਇੱਕ ਸੀਟ ਆ ਉਹਦੇ ਤੇ ਵੀ ਇੱਕ ਇੰਡੀਪੈਂਡੈਂਟ ਕੈਂਡੀਡੇਟ ਜਿਹੜੇ ਆ ਉਹ ਲੀਡ ਕਰ ਰਹੇ, ਰਾਣਾ ਗੁਰਜੀਤ ਸਿੰਘ ਦੇ ਜਿਹੜੇ ਪੁੱਤਰ ਨੇ। ਤੇ ਅਸੀਂ ਹੁਣ ਤੁਹਾਨੂੰ ਦੱਸ ਦਈਏ ਅਬੋਹਰ ਤੋਂ ਸ਼ੁਰੂ ਕਰਦੇ ਹਾਂ। ਅਬੋਹਰ ਦੇ ਵਿੱਚ ਆਪ ਲੀਡ ਕਰ ਰਹੀ ਆ, ਆਦਮਪੁਰ ਦੇ ਵਿੱਚ ਕਾਂਗਰਸ ਲੀਡ ਕਰ ਰਹੀ ਆ, ਅਜਨਾਲਾ ਦੇ ਵਿੱਚ ਆਪ ਲੀਡ ਕਰ ਰਹੀ ਆ, ਅਮਰਗੜ੍ਹ ਦੇ ਵਿੱਚ ਆਪ ਲੀਡ ਕਰ ਰਹੀ ਆ, ਅਮਲੋਹ ਦੇ ਵਿੱਚ ਆਪ ਲੀਡ ਕਰ ਰਹੀ ਆ, ਅੰਮ੍ਰਿਤਸਰ ਕੇਂਦਰੀ ਦੇ ਵਿੱਚ ਆਪ ਲੀਡ ਕਰ ਰਹੀ ਆ, ਅੰਮ੍ਰਿਤਸਰ ਪੂਰਬੀ ਦੇ ਵਿੱਚ ਆਪ ਲੀਡ ਕਰ ਰਹੀ ਆ, ਜਿੱਥੇ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਮੁਕਾਬਲੇ 'ਚ ਸੀ, ਪਰ ਆਪ ਦੇ ਉਮੀਦਵਾਰ ਜਿਹੜੇ ਨੇ ਉੱਥੋਂ ਲੀਡ ਕਰ ਰਹੇ ਨੇ। ਅੰਮ੍ਰਿਤਸਰ ਨੌਰਥ ਤੋਂ ਵੀ ਆਪ ਲੀਡ ਕਰ ਰਹੀ ਆ, ਅੰਮ੍ਰਿਤਸਰ ਵੈਸਟ ਤੋਂ ਵੀ ਆਪ ਲੀਡ ਕਰ ਰਹੀ ਆ, ਅਨੰਦਪੁਰ ਸਾਹਿਬ ਦੀ ਸੀਟ ਤੋਂ ਆਪ ਲੀਡ ਕਰ ਰਹੀ ਆ। ਇਸ ਵਾਰ ਫਿਰ ਲੱਗ ਰਿਹਾ ਕਿ ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਆ ਉਹਦਾ ਜਿਹੜਾ ਰਿਕਾਰਡ ਆ ਉਹ ਉਵੇਂ ਹੀ ਸਥਾਪਿਤ ਰਹੂਗਾ, ਕਿਉਂਕਿ ਅਨੰਦਪੁਰ ਸਾਹਿਬ ਦੀ ਸੀਟ ਇਹ ਹਮੇਸ਼ਾ ਹੁੰਦਾ ਆ ਕਿ ਜਿਹੜਾ ਬੰਦਾ ਅਨੰਦਪੁਰ ਸਾਹਿਬ ਦੀ ਸੀਟ ਜਿੱਤਦੀ ਹੈ ਜਿਹੜੀ ਪਾਰਟੀ, ਉਸੇ ਦੀ ਸਰਕਾਰ ਪੰਜਾਬ 'ਚ ਜਿਹੜੀ ਆ ਬਣਦੀ ਆ। ਤੇ ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਕਿ ਆਤਮ ਨਗਰ ਜਿਹੜਾ ਆ ਉੱਥੋਂ ਵੀ ਆਪ ਲੀਡ ਕਰ ਰਹੀ ਆ, ਅਟਾਰੀ ਤੋਂ ਆਪ ਲੀਡ ਕਰ ਰਹੀ ਆ, ਬਠਿੰਡਾ ਰੂਰਲ ਆਪ ਲੀਡ ਕਰ ਰਹੀ ਆ, ਬਠਿੰਡਾ ਅਰਬਨ ਤੋਂ ਵੀ ਆਪ ਲੀਡ ਕਰ ਰਹੀ ਆ। ਮਨਪ੍ਰੀਤ ਸਿੰਘ ਬਾਦਲ ਹਾਰ ਰਹੇ ਨੇ, ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਮਨਪ੍ਰੀਤ ਸਿੰਘ ਬਾਦਲ ਸਾਬਕਾ ਖਜ਼ਾਨਾ ਮੰਤਰੀ, ਹੁਣ ਆਪਾਂ ਕਹਿ ਸਕਦੇ ਹਾਂ ਕਿ ਉਹ ਹਾਰ ਰਹੇ ਨੇ। ਤੇ ਬਾਬਾ ਬਕਾਲਾ ਸਾਹਿਬ ਤੋਂ ਆਪ ਲੀਡ ਕਰ ਰਹੀ ਆ, ਬਲਾਚੌਰ ਤੋਂ ਆਪ ਲੀਡ ਕਰ ਰਹੀ ਆ, ਬੱਲੂਆਣਾ ਤੋਂ BJP ਲੀਡ ਕਰ ਰਹੀ ਆ, ਬੰਗਾ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ, ਬਰਨਾਲਾ ਤੋਂ ਆਪ ਮੀਤ ਹੇਅਰ ਜਿਹੜੇ ਉਹਨਾਂ ਦੇ ਉਮੀਦਵਾਰ ਸੀ ਉਹ ਲੀਡ ਕਰ ਰਹੇ ਨੇ, ਬਸੀ ਪਠਾਣਾ ਤੋਂ ਆਪ ਲੀਡ ਕਰ ਰਹੀ ਆ, ਬਟਾਲਾ ਤੋਂ ਆਪ ਲੀਡ ਕਰ ਰਹੀ ਆ, ਭਦੌੜ ਤੋਂ ਆਪ ਲੀਡ ਕਰ ਰਹੀ ਆ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਪਿੱਛੇ ਚੱਲ ਰਹੇ ਨੇ ਲਾਭ ਸਿੰਘ ਆਪ ਦੇ ਉਮੀਦਵਾਰ ਤੋਂ। ਬਾਘਾ ਪੁਰਾਣਾ ਤੋਂ ਆਪ ਲੀਡ ਕਰ ਰਹੀ ਆ, ਭੋਆ ਤੋਂ ਕਾਂਗਰਸ ਲੀਡ ਕਰ ਰਹੀ ਆ, ਭੁਲੱਥ ਤੋਂ
ਸੁਖਪਾਲ ਸਿੰਘ ਖਹਿਰਾ ਲੀਡ ਕਰ ਰਹੇ ਨੇ ਤੇ ਜਿੱਤ ਵੱਲ ਵਧ ਰਹੇ ਨੇ। ਬੀਬੀ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਤੋਂ ਟ੍ਰੇਲ ਕਰ ਰਹੇ ਨੇ। ਪੁੱਚੋ ਮੰਡੀ ਤੋਂ ਆਪ ਲੀਡ ਕਰ ਰਹੀ ਆ। ਬੁਢਲਾਡਾ ਤੋਂ ਆਪ ਲੀਡ ਕਰ ਰਹੀ ਆ। ਚੱਬੇਵਾਲ ਤੋਂ ਕਾਂਗਰਸ ਲੀਡ ਕਰ ਰਹੀ ਆ। ਚਮਕੌਰ ਸਾਹਿਬ ਤੋਂ ਆਪ ਲੀਡ ਕਰ ਰਹੀ ਆ। ਚਰਨਜੀਤ ਸਿੰਘ ਚੰਨੀ ਇੱਥੋਂ ਵੀ ਹਾਰ ਰਹੇ ਨੇ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਭਦੌੜ ਤੋਂ ਵੀ ਹਾਰ ਰਹੇ ਨੇ ਤੇ ਉਹ ਚਮਕੌਰ ਸਾਹਿਬ ਤੋਂ ਵੀ ਹਾਰ ਰਹੇ ਨੇ। ਦਾਖਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮਨਪ੍ਰੀਤ ਸਿੰਘ ਯਾਲੀ ਲੀਡ ਕਰ ਰਹੇ ਨੇ। ਦਸੂਹਾ ਤੋਂ ਆਪ ਲੀਡ ਕਰ ਰਹੀ ਆ। ਡੇਰਾ ਬਾਬਾ ਨਾਨਕ ਤੋਂ ਕਾਂਗਰਸ ਲੀਡ ਕਰ ਰਹੀ ਆ। ਡੇਰਾ ਬਸੀ ਤੋਂ ਆਪ ਲੀਡ ਕਰ ਰਹੀ ਆ। ਧਰਮਕੋਟ ਤੋਂ ਆਪ ਲੀਡ ਕਰ ਰਹੀ ਆ। ਧੂਰੀ ਤੋਂ ਆਪ ਲੀਡ ਕਰ ਰਹੀ ਆ। ਦੀਨਾ ਨਗਰ ਤੋਂ ਆਪ ਲੀਡ ਕਰ ਰਹੀ ਆ। ਦਿੜਬਾ ਤੋਂ ਆਪ ਲੀਡ ਕਰ ਰਹੀ ਆ। ਫਰੀਦਕੋਟ ਤੋਂ ਵੀ ਆਪ ਲੀਡ ਕਰ ਰਹੀ ਆ। ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਅੱਗੇ ਚੱਲ ਰਹੀ ਆ। ਫਤਿਹਗੜ੍ਹ ਸਾਹਿਬ ਤੋਂ ਆਪ ਲੀਡ ਕਰ ਰਹੀ ਆ। ਫਾਜ਼ਿਲਕਾ ਤੋਂ ਆਪ ਲੀਡ ਕਰ ਰਹੀ ਆ। ਫਿਰੋਜ਼ਪੁਰ ਸਿਟੀ ਤੋਂ ਆਪ ਲੀਡ ਕਰ ਰਹੀ ਆ। ਫਿਰੋਜ਼ਪੁਰ ਰੂਰਲ ਤੋਂ ਆਪ ਲੀਡ ਕਰ ਰਹੀ ਆ। ਗੜ੍ਹਸ਼ੰਕਰ ਤੋਂ ਕਾਂਗਰਸ ਲੀਡ ਕਰ ਰਹੀ ਆ। ਗੜ੍ਹਸ਼ੰਕਰ ਪਹਿਲਾਂ ਆਮ ਆਦਮੀ ਪਾਰਟੀ ਜਿੱਤੀ ਸੀ ਪਿਛਲੀ ਵਾਰ, ਪਰ ਇਸ ਵਾਰ ਕਾਂਗਰਸ ਉੱਥੋਂ ਲੀਡ ਕਰ ਰਹੀ ਆ। ਘਨੌਰ ਤੋਂ ਆਪ ਲੀਡ ਕਰ ਰਹੀ ਆ। ਗਿੱਦੜਬਾਹਾ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਦੱਸ ਦਈਏ ਕਿ ਗਿੱਦੜਬਾਹਾ ਤੋਂ ਜਿਹੜੇ ਰਾਜਾ ਵੜਿੰਗ ਨੇ ਉਹ ਹਾਰ ਰਹੇ ਨੇ ਤੇ ਆਪ ਲੀਡ ਕਰ ਰਹੀ ਆ। ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਗਿੱਲ ਹਲਕੇ ਤੋਂ ਆਪ ਲੀਡ ਕਰ ਰਹੀ ਆ। ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਗੁਰੂ ਹਰਸਹਾਏ ਤੋਂ ਆਪ ਲੀਡ ਕਰ ਰਹੀ ਆ। ਹੁਸ਼ਿਆਰਪੁਰ ਤੋਂ ਵੀ ਆਪ ਲੀਡ ਕਰ ਰਹੀ ਆ। ਜਗਰਾਓਂ ਤੋਂ ਆਪ ਲੀਡ ਕਰ ਰਹੀ ਆ। ਜੈਤੋ ਤੋਂ ਆਪ ਲੀਡ ਕਰ ਰਹੀ ਆ। ਜਲਾਲਾਬਾਦ ਸੁਖਬੀਰ ਸਿੰਘ ਬਾਦਲ ਹਾਰ ਰਹੇ ਨੇ, ਆਪ ਲੀਡ ਕਰ ਰਹੀ ਆ ਜਲਾਲਾਬਾਦ ਤੋਂ। ਜਲੰਧਰ ਕੈਂਟ ਤੋਂ ਆਪ ਲੀਡ ਕਰ ਰਹੀ ਆ। ਜਲੰਧਰ ਕੇਂਦਰੀ ਤੋਂ ਕਾਂਗਰਸ ਲੀਡ ਕਰ ਰਹੀ ਆ ਤੇ ਜਲੰਧਰ ਨਾਰਥ ਤੋਂ ਕਾਂਗਰਸ ਲੀਡ ਕਰ ਰਹੀ ਆ। ਜਲੰਧਰ ਵੈਸਟ ਤੋਂ ਬੀਜੇਪੀ ਲੀਡ ਕਰ ਰਹੀ ਆ। ਬੀਜੇਪੀ ਜਿੱਤ ਰਹੀ ਆ। ਜੰਡਿਆਲਾ ਤੋਂ ਆਪ ਲੀਡ ਕਰ ਰਹੀ ਆ। ਕਪੂਰਥਲਾ ਤੋਂ ਕਾਂਗਰਸ ਲੀਡ ਕਰ ਰਹੀ ਆ। ਕਰਤਾਰਪੁਰ ਤੋਂ ਆਪ ਲੀਡ ਕਰ ਰਹੀ ਆ। ਖਡੂਰ ਸਾਹਿਬ ਤੋਂ ਆਪ ਲੀਡ ਕਰ ਰਹੀ ਆ। ਖੰਨਾ ਤੋਂ ਆਪ ਲੀਡ ਕਰ ਰਹੀ ਆ। ਖਰੜ ਤੋਂ ਆਪ ਲੀਡ ਕਰ ਰਹੀ ਆ। ਖੇਮਕਰਨ ਤੋਂ ਆਪ ਲੀਡ ਕਰ ਰਹੀ ਆ। ਕੋਟਕਪੁਰਾ ਤੋਂ ਆਪ ਲੀਡ ਕਰ ਰਹੀ ਆ। ਲੰਬੀ ਤੋਂ ਆਪ ਲੀਡ ਕਰ ਰਹੀ ਆ। ਪ੍ਰਕਾਸ਼ ਸਿੰਘ ਬਾਦਲ ਹਾਰ ਰਹੇ ਨੇ। ਲਹਿਰਾ ਤੋਂ ਆਪ ਲੀਡ ਕਰ ਰਹੀ ਆ। ਲੁਧਿਆਣਾ ਕੇਂਦਰੀ ਤੋਂ ਬੀਜੇਪੀ ਲੀਡ ਕਰ ਰਹੀ ਆ। ਲੁਧਿਆਣਾ ਈਸਟ ਤੋਂ ਆਪ ਲੀਡ ਕਰ ਰਹੀ ਆ। ਲੁਧਿਆਣਾ ਨਾਰਥ ਤੋਂ ਕਾਂਗਰਸ ਲੀਡ ਕਰ ਰਹੀ ਆ। ਲੁਧਿਆਣਾ ਸਾਊਥ ਤੋਂ ਆਪ ਲੀਡ ਕਰ ਰਹੀ ਆ। ਲੁਧਿਆਣਾ ਵੈਸਟ ਤੋਂ ਕਾਂਗਰਸ ਲੀਡ ਕਰ ਰਹੀ ਆ। ਮਜੀਠੇ ਤੋਂ ਸ਼੍ਰੋਮਣੀ ਅਕਾਲੀ ਦਲ ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਲੀਡ ਕਰ ਰਹੀ ਆ ਤੇ ਮਲੇਰਕੋਟਲਾ ਤੋਂ ਆਪ ਲੀਡ ਕਰ ਰਹੀ ਆ। ਮਲੋਟ ਤੋਂ ਆਪ ਲੀਡ ਕਰ ਰਹੀ ਆ। ਮਾਨਸਾ ਤੋਂ ਆਪ ਲੀਡ ਕਰ ਰਹੀ ਆ। ਮੋੜ ਤੋਂ ਆਪ ਲੀਡ ਕਰ ਰਹੀ ਆ। ਮਹਿਲ ਕਲਾਂ ਤੋਂ ਆਪ ਲੀਡ ਕਰ ਰਹੀ ਆ। ਮੋਗਾ ਤੋਂ ਆਪ ਲੀਡ ਕਰ ਰਹੀ ਆ। ਮੋਗਾ ਤੋਂ ਆਪ ਲੀਡ ਕਰ ਰਹੀ ਆ। ਮੁਕੇਰੀਆਂ ਤੋਂ ਬੀਜੇਪੀ ਲੀਡ ਕਰ ਰਹੀ ਆ। ਮੁਕਤਸਰ ਤੋਂ ਆਪ ਲੀਡ ਕਰ ਰਹੀ ਆ। ਨਾਭਾ ਤੋਂ ਆਪ ਲੀਡ ਕਰ ਰਹੀ ਆ। ਨਕੋਦਰ ਤੋਂ ਆਪ ਲੀਡ ਕਰ ਰਹੀ ਆ। ਨਵਾਂ ਸ਼ਹਿਰ ਤੋਂ ਆਪ ਲੀਡ ਕਰ ਰਹੀ ਆ। ਨਿਹਾਲ ਸਿੰਘ ਵਾਲਾ ਤੋਂ ਆਪ ਲੀਡ ਕਰ ਰਹੀ ਆ। ਪਠਾਨਕੋਟ ਤੋਂ ਆਪ ਲੀਡ ਕਰ ਰਹੀ ਆ। ਪਠਾਨਕੋਟ ਤੋਂ ਬੀਜੇਪੀ ਲੀਡ ਕਰ ਰਹੀ ਆ। ਪਟਿਆਲਾ ਤੋਂ ਆਪ ਲੀਡ ਕਰ ਨਰਿੰਦਰ ਸਿੰਘ ਹਾਰੇ ਨੇ। ਪਟਿਆਲਾ ਰੂਰਲ ਤੋਂ ਆਪ ਲੀਡ ਕਰ ਰਹੀ ਆ। ਪੱਟੀ ਤੋਂ ਆਪ ਲੀਡ ਕਰ ਰਹੀ ਆ। ਪਾਇਲ ਤੋਂ ਆਪ ਲੀਡ ਕਰ ਰਹੀ ਆ। ਫਗਵਾੜਾ ਤੋਂ ਬੀਐਸਪੀ ਲੀਡ ਕਰ ਰਹੀ ਆ। ਫਿਲੌਰ ਤੋਂ ਕਾਂਗਰਸ, ਕਾਦੀਆਂ ਤੋਂ ਕਾਂਗਰਸ ਲੀਡ ਕਰ ਰਹੀ ਆ। ਰਾਏਕੋਟ ਤੋਂ ਆਪ ਲੀਡ ਕਰ ਰਹੀ ਆ। ਰਾਜਾ ਸਾਂਸੀ ਤੋਂ ਕਾਂਗਰਸ ਲੀਡ ਕਰ ਰਹੀ ਆ। ਰਾਜਪੁਰਾ ਤੋਂ ਆਪ ਲੀਡ ਕਰ ਰਹੀ ਆ। ਰਾਮਪੁਰਾ ਫੂਲ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਹੀ ਆ। ਰੂਪਨਗਰ ਤੋਂ ਵੀ ਆਪ ਲੀਡ ਕਰ ਰਹੀ ਆ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਆਪ ਲੀਡ ਕਰ ਰਹੀ ਆ। ਸਾਹਨੇਵਾਲ ਤੋਂ ਆਪ ਲੀਡ ਕਰ ਰਹੀ ਆ। ਸਮਾਣਾ ਤੋਂ ਆਪ ਲੀਡ ਕਰ ਰਹੀ ਆ। ਸਮਰਾਲਾ, ਸੰਗਰੂਰ, ਸਨੌਰ ਤੋਂ ਆਪ ਲੀਡ ਕਰ ਰਹੀ ਆ। ਸਰਦੂਲਗੜ੍ਹ ਤੋਂ ਵੀ ਆਪ ਲੀਡ ਕਰ ਰਹੀ ਆ। ਸ਼ਾਹਕੋਟ ਤੋਂ ਕਾਂਗਰਸ ਲੀਡ ਕਰ ਰਹੀ ਆ। ਸ਼ਾਮ 84, ਸ਼ੁਤਰਾਣਾ, ਸ਼੍ਰੀ ਹਰਗੋਬਿੰਦਪੁਰ ਤੋਂ ਆਪ ਲੀਡ ਕਰ ਰਹੀ ਆ। ਸੁਜਾਨਪੁਰ ਤੋਂ ਕਾਂਗਰਸ ਲੀਡ ਕਰ ਰਹੀ ਆ। ਸੁਲਤਾਨਪੁਰ ਲੋਧੀ ਤੋਂ ਹੁਣ ਆਪ ਲੀਡ ਕਰ ਰਹੀ ਆ। ਪਹਿਲਾਂ ਸੁਲਤਾਨਪੁਰ ਲੋਧੀ ਤੋਂ ਇੰਡੀਪੈਂਡੈਂਟ ਕੈਂਡੀਡੇਟ ਰਾਣਾ ਗੁਰਜੀਤ ਸਿੰਘ ਦੇ ਜਿਹੜੇ ਸਪੁੱਤਰ ਸੀ ਉਹ ਲੀਡ ਕਰ ਰਹੇ ਸੀ, ਪਰ ਹੁਣ ਆਪ ਲੀਡ ਕਰ ਰਹੀ ਆ। ਸੁਨਾਮ ਤੋਂ ਵੀ ਆਪ ਲੀਡ ਕਰ ਰਹੀ ਆ। ਤਲਵੰਡੀ ਸਾਬੋ ਤੋਂ ਆਪ ਲੀਡ ਕਰ ਰਹੀ ਆ। ਤਰਨਤਾਰਨ, ਉੜਮਰ, ਜੀਰਾ, ਇਹਨਾਂ ਤਿੰਨਾਂ ਸੀਟਾਂ ਤੋਂ ਵੀ ਆਪ ਲੀਡ ਕਰ ਰਹੀ ਆ। ਤਾਂ ਇਹ ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ ਤਾਂ ਅਸੀਂ ਤੁਹਾਨੂੰ ਦੱਸਿਆ ਲਗਭਗ ਆਪ ਹੀ ਹੋਈ ਪਈ ਆ। ਤਾਂ ਆਪ ਨੂੰ ਇਸ ਵਾਰ ਕਲੀਨ ਸਵੀਪ ਜਿਹੜਾ ਆ ਉਹ ਪੰਜਾਬ ਦੀਆਂ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਮਿਲਦਾ ਨਜ਼ਰ ਆ ਰਿਹਾ। ਹੁਣ ਤੱਕ ਜਿਹੜੀਆਂ ਸੀਟਾਂ ਜਿੱਤੀਆਂ ਗਈਆਂ ਨੇ ਉਹਦਾ ਡਾਟਾ ਆਪ ਇੱਕ ਸੀਟ ਜਿੱਤ ਚੁੱਕੀ ਆ ਤੇ ਕਾਂਗਰਸ ਵੀ ਜਿਹੜਾ ਆ ਇੱਕ ਸੀਟ ਤੇ ਐਲਾਨ ਹੋ ਚੁੱਕਿਆ ਹੈ। ਕਾਂਗਰਸ ਇੱਕ ਸੀਟ ਜਿੱਤ ਚੁੱਕੀ ਆ ਤੇ ਬੀਜੇਪੀ ਵੀ ਜਿਹੜੀ ਆ ਉਹ ਇੱਕ ਸੀਟ ਜਿੱਤ ਚੁੱਕੀ ਆ। 3 ਸੀਟਾਂ ਦਾ ਫੈਸਲਾ ਜਿਹੜਾ ਆ ਉਹ ਆ ਚੁੱਕਿਆ। ਇਹਨਾਂ 3 ਸੀਟਾਂ ਨੂੰ ਇਹ ਪਾਰਟੀਆਂ ਜਿੱਤ ਚੁੱਕੀਆਂ ਨੇ। ਤਾਂ ਹੁਣ ਜਸਵਿੰਦਰ ਸਿੰਘ ਜੀ, ਕੀ ਲੱਗ ਰਿਹਾ ਹੈ ਕਿ ਪ੍ਰੋਫੈਸਰ ਭੁੱਲਰ ਦਾ ਮਾਮਲਾ ਜਿਹੜਾ ਆ, ਕੀ ਤੁਸੀਂ ਸਾਡੇ ਨਾਲ ਬਣੇ ਹੋਏ ਹੋ? ਜਸਵਿੰਦਰ ਸਿੰਘ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ? ਬਿਲਕੁਲ ਆ ਰਹੀ ਹੈ ਜੀ ਆਵਾਜ਼ ਮੈਨੂੰ। ਤੇ ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬਣ ਗਈ ਜੀ ਪੰਜਾਬ 'ਚ ਵੀ, ਦਿੱਲੀ 'ਚ ਤਾਂ ਚਲੋ ਸੀ। ਤੇ ਪ੍ਰੋਫੈਸਰ ਭੁੱਲਰ ਵਾਸੀ ਪੰਜਾਬ ਦੇ ਨੇ
ਤੇ ਦਿੱਲੀ ਦਾ ਕੇਸ ਆ, ਰਿਹਾਈ ਦਿੱਲੀ ਦੇ ਹੱਥ 'ਚ ਆ, ਦੋਵੇਂ ਥਾਵਾਂ ਤੇ ਆਪ ਦੀ ਸਰਕਾਰ ਆ, ਤਾਂ ਕੀ ਲੱਗਦਾ ਹੁਣ ਪ੍ਰੋਫੈਸਰ ਭੁੱਲਰ ਦੀ ਰਿਹਾਈ ਆਉਂਦੇ ਦਿਨਾਂ 'ਚ ਸੰਭਵ ਹੋਵੇਗੀ ਜਾਂ ਨਹੀਂ? ਦੇਖੋ, ਪ੍ਰੋਫੈਸਰ ਭੁੱਲਰ ਸਾਹਿਬ ਦੀ ਅਗਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਅੰਦਰ ਔਰ ਦਿੱਲੀ ਦੋਨੋਂ ਜਗ੍ਹਾਵਾਂ ਦੇ ਉੱਤੇ ਭੁੱਲਰ ਸਾਹਿਬ ਦੀ ਰਿਹਾਈ ਦੇ ਲਈ ਬੰਦੀ ਸਿੰਘ ਰਿਹਾਈ ਮੋਰਚੇ ਦੀ ਅਗਰ ਅਸੀਂ ਗੱਲ ਕਰ ਲਈਏ, ਜਾਂ ਜਿਹੜੀ ਪੰਥਕ ਧਿਰਾਂ ਨੇ ਸਾਰਿਆਂ ਨੇ ਹੋਕਾ ਦਿੱਤਾ, ਔਰ ਪੰਜਾਬ ਦੇ ਅੰਦਰ ਹੀ ਸਭ ਤੋਂ ਜ਼ਿਆਦਾ ਵਿਰੋਧ ਹੋਇਆ। ਮੈਂ ਚੀਜ਼ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਜਿਹੜੇ ਪੰਜਾਬ ਦੇ ਅੰਦਰ ਚਾਹੁੰਦੇ ਸੀ ਕਿ ਮੈਂ ਫਿਰ ਉਹ ਅਲਫਾਜ਼ ਵਰਤਾਂ ਕਿ ਅਕਾਲੀਅਤ ਔਰ ਕਾਂਗਰਸ ਤੋਂ ਜਿਹੜੀ ਪੰਜਾਬ ਦੀ ਜਨਤਾ, ਪੰਜਾਬ ਦਾ ਯੂਥ ਨਾਰਾਜ਼ ਸੀ, ਉਹ ਇੱਕੋ ਗੱਲ ਕਰਦਾ ਸੀ ਕਿ ਆਮ ਆਦਮੀ ਪਾਰਟੀ ਨੂੰ ਪਾਵਰ 'ਚ ਆਉਣ ਤੋਂ ਰੋਕਣ ਦੇ ਲਈ ਇਹ ਜਿਹੜੀਆਂ ਗਰਮ ਧਿਰਾਂ ਨੇ, ਪੰਥਕ ਧਿਰਾਂ ਨੇ, ਇਹ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਦਾ ਮੁੱਦਾ ਚੁੱਕ ਰਹੀਆਂ ਨੇ, ਔਰ ਇਹ ਸਿਰਫ ਇਲੈਕਸ਼ਨ ਦਾ ਸਟੰਟ ਹੈਗਾ। ਤੇ ਦੂਜੇ ਪਾਸੇ ਅਗਰ ਅਸੀਂ ਪ੍ਰੋਫੈਸਰ ਭੁੱਲਰ ਸਾਹਿਬ ਦੀ ਗੱਲ ਕਰਦੇ ਹਾਂ, ਤਾਂ ਇੱਕ ਚੀਜ਼ ਸਾਡੀ ਪੰਥਕ ਧਿਰਾਂ ਨੇ ਹਾਲੇ ਤੱਕ ਸ਼ਾਇਦ ਨਹੀਂ ਵਿਚਾਰੀ, ਜਿਹੜੀ ਅਸੀਂ ਗੱਲ ਕਰ ਰਹੇ ਹੈਗੇ ਆ, ਕਿ ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਪਹਿਲੇ 2 ਦਿਨ ਪਹਿਲੇ ਜਾਂ 1 ਦਿਨ ਪਹਿਲੇ, ਅਗਰ ਅਸੀਂ ਕਹੀਏ ਇਲੈਕਸ਼ਨ ਤੋਂ ਪਹਿਲੇ ਵੀ ਕੇਜਰੀਵਾਲ ਚਾਹੁੰਦੇ ਨੇ ਸਿੱਖ ਵੋਟਰਸ ਦੀ ਸਿੰਪੈਥੀ ਹਾਸਲ ਕਰਨ ਲਈ ਭੁੱਲਰ ਸਾਹਿਬ ਦੀ ਰਿਹਾਈ ਕਰ ਸਕਦੇ ਸੀ, ਉਹਨਾਂ ਨੇ ਨਹੀਂ ਕੀਤੀ। ਉਹਦੀ ਸਭ ਤੋਂ ਵੱਡੀ ਵਜ੍ਹਾ ਸੀ ਕਿ ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਟਾਰਗੇਟ ਪੰਜਾਬ ਦੇ ਨਾਲ ਨਾਲ ਐਮਸੀਡੀ ਦੇ ਇਲੈਕਸ਼ਨ ਹੈਗੇ ਸੀ, ਔਰ ਖਾਸ ਕਰਕੇ ਬੀਜੇਪੀ ਜਿਹੜੀ ਕਹਿ ਲਈਏ ਕਿ ਪਰਦੇ ਦੇ ਪਿੱਛੇ, ਮੈਨੂੰ ਤੇ ਇੱਕੋ ਸਿੱਕੇ ਦੇ 2 ਰੂਪ ਦਿਖਦੇ ਨੇ, ਆਰਐਸਐਸ ਦੇ, ਬੀਜੇਪੀ ਔਰ ਆਮ ਆਦਮੀ ਪਾਰਟੀ। ਤੇ ਕਿਤੇ ਨਾ ਕਿਤੇ ਕੇਜਰੀਵਾਲ ਸਰਕਾਰ ਦੇ ਮੌਜੂਦਾ ਜਿਹੜੀ ਟੀਮ ਹੈਗੀ ਹੈ, ਉਹਨਾਂ ਨੂੰ ਇਹ ਲੱਗਦਾ ਸੀ ਕਿ ਅਗਰ ਅਸੀਂ ਕੇਜਰੀਵਾਲ ਸਾਹਿਬ ਨੂੰ ਰਿਹਾ ਕਰ ਦਿੱਤਾ ਤੇ ਪੰਜਾਬ ਦੇ ਅੰਦਰ ਔਰ ਖਾਸ ਕਰਕੇ ਦਿੱਲੀ ਦੇ ਅੰਦਰ ਜਿਹੜਾ ਹਿੰਦੂ ਵੋਟਰ ਹੈਗਾ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋ ਜਾਏਗਾ, ਕਿਉਂਕਿ ਟੈਗ ਲੱਗਣਾ ਸੀ ਜੀ ਇਹਨਾਂ ਨੇ ਖਾਲਿਸਤਾਨੀ ਨੂੰ ਰਿਹਾ ਕਰਤਾ, ਖਾਲਿਸਤਾਨੀ ਅੱਤਵਾਦੀ ਨੂੰ ਰਿਹਾ ਕਰਤਾ। ਹੁਣ ਮੌਜੂਦਾ, ਕਿਉਂਕਿ ਕੱਲ ਹੀ ਐਮਸੀਡੀ ਦੇ ਇਲੈਕਸ਼ਨ 3 ਮਹੀਨੇ ਲਈ ਘੱਟੋ ਘੱਟ ਪੋਸਟਪੋਨ ਕਰ ਦਿੱਤੇ ਗਏ ਨੇ, ਤੇ ਅਸੀਂ ਇਸ ਗੱਲ ਨੂੰ ਸਮਝੀਏ ਕਿ ਆਉਣ ਵਾਲੇ ਟਾਈਮ ਦੇ ਅੰਦਰ ਆਮ ਆਦਮੀ ਪਾਰਟੀ ਬੇਸ਼ੱਕ ਅੱਜ ਪੰਜਾਬ ਦੇ ਅੰਦਰ ਮੈਜੋਰਟੀ 'ਚ ਆ ਚੁੱਕੀ ਹੈ, ਦਿੱਲੀ ਦੇ ਅੰਦਰ ਤੇ ਪਹਿਲੇ ਮੈਜੋਰਟੀ ਦੇ ਅੰਦਰ ਹੈਗੀ ਹੈ। ਭੁੱਲਰ ਸਾਹਿਬ ਦਾ ਮਸਲਾ ਅਗਲੇ 3 ਮਹੀਨੇ ਜਾਂ ਖਾ ਲਈਏ ਕਿ ਚਾਹੇ ਉਹ 4 ਮਹੀਨੇ ਬਾਅਦ ਹੋਣ, 3 ਮਹੀਨੇ ਤੋਂ ਬਾਅਦ ਹੋਣ, ਜਦ ਤੱਕ ਦਿੱਲੀ ਦੇ ਅੰਦਰ ਐਮਸੀਡੀ ਦੇ ਇਲੈਕਸ਼ਨਸ ਨਹੀਂ ਹੋਣਗੇ, ਭੁੱਲਰ ਸਾਹਿਬ ਦੀ ਰਿਹਾਈ ਦਾ ਮਸਲਾ ਆਮ ਆਦਮੀ ਪਾਰਟੀ ਦੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ। ਖਾਸ ਕਰਕੇ ਜਦੋਂ ਪੰਜਾਬ ਦੀ ਜਨਤਾ ਨੇ ਇੱਕ ਹੰਝਾ ਫੇਰੂ ਕਹਿ ਲਈਏ ਝਾੜੂ ਹੀ ਫੇਰ ਦਿੱਤੀ ਹੈ ਪੰਜਾਬ ਦੀਆਂ ਸੀਟਾਂ ਦੇ ਉੱਤੇ, ਹੁਣ ਕਿਤੇ ਨਾ ਕਿਤੇ ਭੁੱਲਰ ਸਾਹਿਬ ਦੀ ਰਿਹਾਈ ਦਾ ਮਸਲਾ ਆਉਣ ਵਾਲੇ ਸਮੇਂ 'ਚ ਸਿਰਫ ਲਟਕੇਗਾ। ਘੱਟ ਤੋਂ ਘੱਟ ਐਮਸੀਡੀ ਦੇ ਇਲੈਕਸ਼ਨ ਜੋ ਦਿੱਲੀ 'ਚ ਹੋਣ ਜਾ ਰਹੇ ਨੇ, ਕਿਉਂਕਿ ਬੜੀ ਹੀ ਵੱਡੇ ਤਰੀਕੇ ਦੇ ਨਾਲ ਪ੍ਰੋਪੇਗੈਂਡਾ ਚੱਲ ਰਿਹਾ ਦਿੱਲੀ ਦੇ ਅੰਦਰ, ਐਡਵਰਟਾਈਜ਼ਮੈਂਟ ਚੱਲ ਰਹੀ ਹੈਗੀ ਹੈ ਕਿ ਸਾਨੂੰ ਹੁਣ ਕੇਜਰੀਵਾਲ ਦਿੱਲੀ ਦੇ ਨਾਲ ਨਾਲ ਐਮਸੀਡੀ ਦੇ ਅੰਦਰ ਵੀ ਚਾਹੀਦਾ। ਕਿੱਥੇ ਨਾ ਕਿੱਥੇ ਕੇਜਰੀਵਾਲ ਦੇ ਲਈ ਹੁਣ ਸਿੱਖ ਮੰਗਾਂ ਦੀ ਗੱਲ, ਬੰਦੀ ਸਿੰਘ ਰਿਹਾਈਆਂ ਦੀ ਗੱਲ, ਸਿੱਖ ਹੱਕਾਂ ਦੀ ਗੱਲ ਹੁਣ ਕੋਈ ਅਹਿਮੀਅਤ ਨਹੀਂ ਰੱਖਦੀ। ਇਹ ਆਉਣ ਵਾਲੇ ਦਿਨਾਂ ਸਾਡੇ ਸਾਰਿਆਂ ਨੂੰ ਔਨ ਸਕਰੀਨ ਕਹਿ ਲਈਏ, ਔਨ ਪੇਪਰਸ ਕਹਿ ਲਈਏ, ਆਉਣ ਵਾਲੇ ਦਿਨਾਂ ਸਾਡੇ ਸਾਰਿਆਂ ਵਿਊਅਰਸ ਨੂੰ, ਸਾਡੇ ਪੰਜਾਬ ਦੇ ਵੋਟਰਸ ਨੂੰ, ਜਿਹੜਾ ਪੂਰੇ ਵਰਲਡ ਦੇ ਅੰਦਰ ਸਾਡੇ ਸਾਰਿਆਂ ਨੂੰ ਦੇਖ ਰਹੇ ਹੈਗੇ ਨੇ, ਉਹਨਾਂ ਨੂੰ ਇਸ ਗੱਲ ਦਾ ਸਬੂਤ ਮਿਲ ਜਾਏਗਾ। ਬਿਲਕੁਲ ਜਸਵਿੰਦਰ ਸਿੰਘ ਜੀ, ਜਿਹੜਾ ਇਹ ਬਹੁਤ ਇੱਕ ਇਸ ਸਮੇਂ ਹੁਣ ਇੱਕ ਵੱਡਾ ਸਵਾਲ ਆ ਕਿ ਪੰਜਾਬ ਦੀ ਪੋਲਿਟਿਕਸ ਜਿਹੜੀ ਆ ਉਹ ਜਿਹੜਾ ਪੰਜਾਬ ਦੇ ਵਿੱਚ ਹੁਣ ਤੱਕ ਤੁਸੀਂ ਦੇਖੋ ਕਿ ਇੱਕ ਲੰਮਾ ਸਮਾਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਸੰਘਰਸ਼ ਚੱਲਿਆ, ਉਹ ਸੰਘਰਸ਼ ਬੇਮਾਇਨਾ ਨਹੀਂ ਸੀ। ਉਹ ਸੰਘਰਸ਼ ਦੇ ਵਿੱਚ ਮਤਲਬ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਕਿੰਨਾ ਖੂਨ ਡੁੱਲਿਆ, ਕਿੰਨੀ ਕੁੱਟਮਾਰ ਪੰਜਾਬ ਦੇ ਲੋਕਾਂ ਨੇ ਸਹੀ ਆ, ਕਿੰਨਾ ਕੁਛ, ਕਿੰਨੇ ਤਸ਼ੱਦਦ ਪੰਜਾਬ ਦੇ ਲੋਕਾਂ ਨੇ ਸਹੇ ਨੇ। ਤਾਂ ਪੰਜਾਬ ਦੇ ਲੋਕਾਂ ਨੇ ਹੀ ਵੋਟਾਂ ਪਾਈਆਂ ਨੇ, ਪੰਜਾਬ ਦੇ ਲੋਕਾਂ ਨੇ ਕੀ ਸਮਝ ਕੇ, ਕੀ ਸੋਚ ਕੇ ਵੋਟਾਂ ਪਾਈਆਂ ਨੇ। ਹੁਣ ਇਹ ਤਾਂ ਫੈਸਲਾ ਪੰਜਾਬ ਦੇ ਲੋਕ ਕਰਨ ਜਾਂ ਪੰਜਾਬ ਦੇ ਲੋਕ ਜਾਣਦੇ ਹੋਣਗੇ, ਪਰ ਪੰਜਾਬ ਦਾ ਮਸਲਾ ਜਿਹੜਾ ਇਸ ਸਮੇਂ ਆ, ਪੰਜਾਬ ਦੀ ਸਿਆਸਤ, ਦੀਪ ਸਿੱਧੂ ਪਿਛਲੇ ਸਾਡੇ ਚ ਨਹੀਂ ਰਹੇ। ਦੀਪ ਸਿੱਧੂ ਦੀਆਂ ਗੱਲਾਂ ਪੰਜਾਬ ਦੇ ਬਹੁਤ ਲੋਕ ਸੁਣਦੇ ਸੀ, ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਵੀ ਦਿੱਤਾ ਦੀਪ ਸਿੱਧੂ ਨੂੰ। ਤਾਂ ਦੀਪ ਸਿੱਧੂ ਇਹ ਗੱਲ ਕਹਿੰਦਾ ਸੀ ਕਿ ਪੰਜਾਬ ਇਸ ਸਮੇਂ ਆਪਣੀ ਹੋਂਦ ਦੀ ਲੜਾਈ ਲੜ ਰਿਹਾ। ਉਹ ਹੋਂਦ ਦੀ ਲੜਾਈ ਕੀ ਆ? ਉਹ ਹੋਂਦ ਦੀ ਲੜਾਈ ਉਹ ਕਹਿੰਦਾ ਸੀ ਕਿ ਗਲੀਆਂ ਨਾਲੀਆਂ ਸੜਕਾਂ ਨਹੀਂ ਆ, ਇਹ ਗਲੀਆਂ ਨਾਲੀਆਂ ਸੜਕਾਂ ਬੇਮਾਇਨੇ ਹੋ ਜਾਣਗੀਆਂ ਜਾਂ ਉਹਨਾਂ ਦਾ ਕੋਈ ਮਤਲਬ ਨਹੀਂ ਰਹੂਗਾ ਜੇ ਤੁਹਾਡੀ ਸਿਆਸਤ ਤੁਹਾਡੇ ਹੱਥਾਂ 'ਚ ਨਹੀਂ ਹੋਊਗੀ। ਤਾਂ ਪੰਜਾਬ ਦੀ ਸਿਆਸਤ ਅੱਜ ਜੇ ਆਮ ਆਦਮੀ ਪਾਰਟੀ ਇੱਥੇ ਆਈ ਆ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੁਣਿਆ, ਤਾਂ ਉਹ ਚੁਣਿਆ ਇਹ ਗੱਲ ਆ ਰਹੀ ਆ ਕਿ ਉਹਦੇ ਪਿੱਛੇ ਵੱਡਾ ਕਾਰਨ ਇਹ ਆ ਕਿ ਪਹਿਲਾਂ ਜਿਹੜੇ ਪੰਜਾਬ ਦੀਆਂ ਰੀਜਨਲ ਪਾਰਟੀਆਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਜੇ ਪੰਥਕ ਨਜ਼ਰੀਏ ਤੋਂ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜਾ ਬਾਦਲ ਆ ਉਹ ਵੱਡਾ ਕਸੂਰਵਾਰ ਆ। ਜਿਹੜੀਆਂ ਨੀਤੀਆਂ, ਜਿਹੜੇ ਫੈਸਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਲਏ ਆ, ਜਿਵੇਂ ਆਪਣੀ ਸਿਆਸਤ ਨੂੰ ਖੜਾ ਕੀਤਾ, ਤਾਂ ਅੱਜ ਉਹ ਸਿੱਖਾਂ ਨੂੰ ਇਸ ਕਿਨਾਰੇ ਤੇ ਲੈ ਆਈ ਆ ਕਿ ਅੱਜ ਪੰਜਾਬ ਦੇ ਵਿੱਚ ਪੰਜਾਬ ਦੀ ਕੋਈ ਸਿਆਸਤ ਹੀ ਨਹੀਂ ਰਹੀ।
ਹੁਣ ਪੰਜਾਬ ਦੀ ਸਿਆਸਤ ਸਿੱਧੀ ਸਿੱਧੀ ਦਿੱਲੀ ਤੈਅ ਕਰ ਰਹੀ ਹੈ, ਦਿੱਲੀ ਦੇ ਹੱਥ 'ਚ ਪੰਜਾਬ ਦੀ ਸਿਆਸਤ ਆ। ਤਾਂ ਪੰਜਾਬ ਦੀ ਸਿਆਸਤ ਕੀ ਹੁਣ ਭਾਰਤੀ ਰਾਸ਼ਟਰਵਾਦ ਦੇ ਝੰਡੇ ਥੱਲੇ ਜਾਂ ਉਸ ਭਾਰਤੀ ਰਾਸ਼ਟਰਵਾਦ ਦੀਆਂ ਜਿਹੜੀਆਂ ਆਪਣੀਆਂ ਲੋੜਾਂ ਨੇ ਉਹਨਾਂ ਮੁਤਾਬਕ ਹੁਣ ਖੜੀ ਹੋਊਗੀ? ਤਾਂ ਇੱਕ ਬਹੁਤ ਵੱਡਾ ਸਵਾਲ ਆ। ਕਿੱਥੇ ਜਾਣਗੇ ਉਹ ਪੰਜਾਬ ਦੇ ਮਸਲੇ? ਪੰਜਾਬੀ ਬੋਲੀ ਦਾ ਮਸਲਾ ਕਿੱਥੇ ਜਾਊ? ਕਿੱਥੇ ਜਾਣਗੇ ਪੰਜਾਬ ਦੇ ਉਹ ਟੈਰੀਟੋਰੀਅਲ ਇਸ਼ੂਜ਼? ਪੰਜਾਬ ਦੀ ਰਾਜਧਾਨੀ ਦਾ ਮਸਲਾ ਕਿੱਥੇ ਜਾਊ? ਪੰਜਾਬ ਦੇ ਪਾਣੀਆਂ ਦਾ ਮਸਲਾ ਕਿੱਥੇ ਜਾਊ? ਮੈਨੂੰ ਯਾਦ ਆ, ਅਸੀਂ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਨੂੰ ਇਹ ਸਵਾਲ ਕੀਤਾ ਸੀ ਸੰਧਵਾ ਸਾਹਿਬ ਨੂੰ ਕਿ ਦੱਸੋ ਕੀ ਤੁਹਾਡੀ ਸਰਕਾਰ ਆਉਣ ਤੇ ਤੁਸੀਂ ਦਿੱਲੀ ਤੋਂ ਪੰਜਾਬ ਦੇ ਪਾਣੀ ਦਾ ਪੈਸਾ ਲਓਗੇ? ਕਿਉਂਕਿ ਹੁਣ ਤਾਂ ਇਹ ਮਸਲਾ ਹੀ ਖਤਮ ਹੋ ਜਾਣਾ ਆ। ਦਿੱਲੀ 'ਚ ਵੀ ਇਹਨਾਂ ਦੀ ਸਰਕਾਰ ਆ ਆਪ ਦੀ, ਪੰਜਾਬ 'ਚ ਵੀ ਆਪ ਦੀ ਸਰਕਾਰ ਆ, ਤੇ ਦਿੱਲੀ ਦੀ ਸਰਕਾਰ ਨੇ ਬਕਾਇਦਾ ਹਿਮਾਚਲ ਦੇ ਨਾਲ ਪੈਸੇ ਦੇ ਕੇ ਪਾਣੀ ਲੈਣ ਦਾ ਪਿਛਲੇ ਸਮੇਂ 'ਚ ਸੌਦਾ ਕੀਤਾ ਆ। ਤਾਂ ਜੇ ਹਿਮਾਚਲ ਨੂੰ ਪੈਸੇ ਦਿੱਤੇ ਜਾ ਸਕਦੇ ਨੇ ਉਸਦੇ ਦਰਿਆਈ ਪਾਣੀ ਦੇ, ਤਾਂ ਪੰਜਾਬ ਨੂੰ ਪੈਸੇ ਕਿਉਂ ਨਹੀਂ ਦਿੱਤੇ ਜਾ ਸਕਦੇ? ਤਾਂ ਸੰਧਵਾ ਸਾਹਿਬ ਨੇ ਉਦੋਂ ਚੋਣਾਂ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਪੈਸੇ ਲਵਾਂਗੇ, ਅਸੀਂ ਦਿੱਲੀ ਤੋਂ ਇਹ ਪੈਸਾ ਲਵਾਂਗੇ, ਦਿੱਲੀ ਦੀ ਸਰਕਾਰ ਸਾਨੂੰ ਪੈਸਾ ਦਊ। ਤਾਂ ਹੁਣ ਅਸੀਂ ਸਵਾਲ ਕਰਾਂਗੇ, ਇਹ ਸਾਡਾ ਚੈਨਲ ਲਗਾਤਾਰ ਉਹਨਾਂ ਨੂੰ ਇਹ ਯਾਦ ਕਰਾਉਂਦਾ ਰਹੂੰਗਾ ਕਿ ਉਹ ਆਖਰ ਕਦੋਂ ਪੈਸਾ ਦਿੱਲੀ ਤੋਂ ਪੰਜਾਬ ਲੈ ਕੇ ਆਉਂਦੇ ਨੇ। ਪੰਜਾਬ ਨੂੰ, ਜੇ ਪੰਜਾਬ ਦੇ ਵਿੱਚ ਤੁਸੀਂ ਵਿਕਾਸ ਕਰਨਾ ਆ, ਜੇ ਨਾਅਰੇ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਆ, ਤਾਂ ਉਸ ਦੇ ਲਈ ਵੀ ਪੈਸਾ ਚਾਹੀਦਾ ਆ। ਤਾਂ ਉਹ ਪੈਸਾ ਕੀ ਹੁਣ ਦਿੱਲੀ ਦੀ ਸਰਕਾਰ ਪੰਜਾਬ ਦੇ ਪਾਣੀ ਦਾ ਪੈਸਾ ਦਊਗੀ? ਇੱਕ ਵੱਡਾ ਸਵਾਲ ਹੁਣ ਆਮ ਆਦਮੀ ਪਾਰਟੀ ਦੇ ਸਾਹਮਣੇ ਸਰਕਾਰ ਬਣਨ ਤੋਂ ਬਾਅਦ ਇਹ ਖੜਾ ਹੋਣਾ ਆ। ਤੇ ਸਾਡੇ ਨਾਲ ਹੁਣ ਜਿਹੜੇ ਮਹਿਮਾਨ ਜੁੜੇ ਨੇ, ਮੈਂ ਆਪਣੀ ਟੈਕਨੀਕਲ ਟੀਮ ਨੂੰ ਪੁੱਛਦਾ ਕਿ ਸ਼ਾਇਦ ਕੁਮਾਨ ਸਾਹਿਬ ਵੀ ਸਾਡੇ ਨਾਲ ਜੁੜ ਗਏ ਨੇ। ਹੁਣ ਜਸਵਿੰਦਰ ਸਿੰਘ ਅਮਰਵੀਰ ਭਾਜੀ ਸਾਡੇ ਨਾਲ ਲਾਈਨ ਤੇ ਆ। ਇਹ ਜਸਵਿੰਦਰ ਸਿੰਘ ਜੀ, ਤੁਸੀਂ ਲਾਈਨ ਤੇ ਹੋ? ਹਾਂਜੀ, ਮੈਂ ਬਿਲਕੁਲ ਲਾਈਨ ਦੇ ਉੱਤੇ ਆ ਜੀ, ਔਰ ਮੈਂ ਚਾਹੁੰਦਾ ਹੈਗਾ ਕਿ ਆਪਾਂ ਜਵਾਬ ਦਈਏ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ, ਕਿਉਂਕਿ ਇਹ ਸਵਾਲ ਬੜੇ ਅਹਿਮ ਨੇ ਪੰਜਾਬ ਦੇ ਲਈ। ਦੇਖੋ ਸੁਖਵਿੰਦਰ ਸਿੰਘ ਜੀ, ਸਾਨੂੰ ਕੁਝ ਗੱਲਾਂ ਇੱਥੇ ਸਮਝਣੀਆਂ ਪੈਣਗੀਆਂ ਪੰਜਾਬ ਨੂੰ। ਜੀ, ਦਿੱਲੀ ਕੀ ਹੁਣ ਪੈਸਾ ਦਊ ਪੰਜਾਬ ਨੂੰ ਪਾਣੀ ਦਾ? ਮੈਂ ਉਸੇ ਗੱਲ ਦਾ ਜਵਾਬ ਦੇਣਾ। ਤੁਸੀਂ ਗੱਲ ਕੀਤੀ ਨਾਲੀਆਂ ਤੇ ਸੜਕਾਂ ਦੀ ਗੱਲ, ਤੇ ਮੈਂ ਦੱਸ ਦੇਵਾਂ, ਅਸੀਂ ਇਤਿਹਾਸ ਦੇਖੀਏ, ਅਸੀਂ ਅੱਜ ਦੀ 5, 10, 20, 30 ਸਾਲਾਂ ਦੀ ਗੱਲ ਨਾ ਕਰੀਏ, ਅਸੀਂ ਪੰਜਾਬ ਦੇ ਇਤਿਹਾਸ ਨੂੰ ਦੇਖੀਏ ਤੇ ਇੱਕ ਲਫ਼ਜ਼ ਜਿਹੜਾ, ਚਾਹੇ ਅਸੀਂ ਕਹੀਏ ਸਾਡੇ ਪੰਜਾਬ ਦੇ ਹਿੰਦੂ ਭਰਾ ਨੇ, ਚਾਹੇ ਮੁਸਲਿਮ ਭਰਾ ਨੇ, ਸਿੱਖ ਭਰਾ ਨੇ, ਉਹਨਾਂ ਦੇ ਮੂੰਹੋਂ ਹਮੇਸ਼ਾ ਇੱਕੋ ਗੱਲ ਨਿਕਲਦੀ ਸੀ ਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ, ਪੰਜਾਬ ਦੀ ਪਹਿਚਾਣ ਗੁਰੂਆਂ ਦੇ ਨਾਮ ਦੇ ਉੱਤੇ ਸੀ। ਤੇ ਪੰਜਾਬ 5 ਦਰਿਆਵਾਂ ਦੀ ਸਟੇਟ ਦਾ ਨਾਮ ਦਿੱਤਾ ਗਿਆ। ਇਸ ਕਿ ਗੁਰੂ ਸਾਹਿਬ ਯਾਨੀ ਕਿ ਪੰਥ, ਕੌਮ ਦੀ ਸਿੱਖੀ ਦੀ ਗੱਲ ਕਰ ਲਈਏ, ਤੇ ਦੂਜਾ ਪਾਣੀਆਂ ਦਾ ਮਸਲਾ, ਇਹ ਦੋ ਮੁੱਦੇ ਨੇ ਜਿਹੜੇ ਪੰਜਾਬ ਦੇ ਲਈ ਹਮੇਸ਼ਾ ਇੱਕ ਬੜਾ ਵੱਡਾ ਅਹਿਮ ਰੋਲ ਅਦਾ ਕਰਦੇ ਹੈਗੇ ਨੇ। ਮਗਰ ਇਹ ਚੀਜ਼ ਹੁਣ ਸਾਨੂੰ ਸਮਝਣੀ ਪਏਗੀ ਕਿ ਹੁਣ ਮੌਜੂਦਾ ਹਾਲਾਤਾਂ ਦੇ ਅੰਦਰ ਜਿਹੜੀ ਸਰਕਾਰ ਆ ਗਈ ਹੈ, ਮਾਫ ਕਰਨਾ, ਉਹ ਤਿਰੰਗੇ ਵਾਲੀ ਹੈ, ਉਹ ਨਿਸ਼ਾਨ ਸਾਹਿਬ ਵਾਲੀ ਨਹੀਂ ਹੈਗੀ। ਤੇ ਉਹਨਾਂ ਦੇ ਲਈ ਪੰਥ ਦਾ ਕੋਈ ਮਸਲਾ ਮੈਟਰ ਨਹੀਂ ਕਰਦਾ। ਦੇਖੋ, ਅਗਰ ਅਸੀਂ ਥੋੜਾ ਜਿਹਾ ਪਿਛੋਕੜ 'ਚ ਜਾਂਦੇ ਆ, ਵਿਕਰਮ ਸਿੰਘ ਮਜੀਠੀਆ ਦੇ ਉੱਤੇ ਅਰਵਿੰਦ ਕੇਜਰੀਵਾਲ ਨੇ ਪਿਛਲੇ ਇਲੈਕਸ਼ਨ ਵਿੱਚ ਬੜੇ ਵੱਡੇ ਇਲਜ਼ਾਮ ਲਾਏ ਸਨ ਜੀ ਅਸੀਂ ਇਹਨਾਂ ਨੂੰ ਫਾਂਸੀ ਦੇਵਾਂਗੇ, ਅਸੀਂ ਨਸ਼ਿਆਂ ਦੇ ਮੁੱਦੇ ਤੇ ਇਹਨਾਂ ਨੂੰ ਘਸੀਟ ਕੇ ਜੇਲ੍ਹਾਂ ਸੁੱਟਾਂਗੇ। ਮਗਰ ਜਿਵੇਂ ਹੀ ਹਾਲਾਤ ਬਦਲੇ ਤੇ ਉਹਨਾਂ ਨੇ ਕੋਰਟ ਦੇ ਅੰਦਰ ਲਿਖਤੀ ਤੌਰ ਦੇ ਉੱਤੇ ਮਾਫੀ ਮੰਗੀ। ਇਹ ਅਰਵਿੰਦ ਕੇਜਰੀਵਾਲ ਦਾ ਕਹਿ ਲਈਏ ਕਿ ਦੋਗਲਾ ਚਰਿੱਤਰ ਸੀ ਕਿ ਇਲੈਕਸ਼ਨ ਤੋਂ ਪਹਿਲੇ ਸਟੇਟਮੈਂਟ ਹੋਰ ਸੀ ਤੇ ਇਲੈਕਸ਼ਨ ਤੋਂ ਬਾਅਦ ਕਹਿ ਲਈਏ ਕਿ ਉਹਨਾਂ ਦਾ ਜਿਹੜਾ ਵਰਤਾਰਾ ਸੀ ਕੋਰਟ ਦੇ ਅੰਦਰ, ਉਹ ਇੱਕਦਮ ਦੂਸਰਾ ਹੋ ਗਿਆ। ਤੇ ਦੂਜੇ ਪਾਸੇ ਅਸੀਂ ਕੁਝ ਦਿਨ ਪਹਿਲੇ ਹੀ ਸਾਡੇ ਟੀਵੀ 84 ਦੀ ਟੀਮ ਨੇ ਐਕਸਕਲੂਸਿਵ ਤੌਰ ਦੇ ਉੱਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਬਿਲਕੁਲ ਸਾਹਮਣੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਹੈਗੇ ਨੇ, ਉਹਨਾਂ ਦੇ ਦਫ਼ਤਰ ਦੇ ਅੰਦਰ ਹੀ ਤੰਬਾਕੂ ਔਰ ਗੁਟਕਾ ਵੇਚਦੀ ਆਪਾਂ ਰੇਡ ਮਾਰੀ ਸੀ। ਦੁਨੀਆ ਨੇ ਵੀਡੀਓ ਦੇਖੀ ਤੇ ਸਾਨੂੰ ਇਸ ਤੋਂ ਅੰਦਾਜ਼ਾ ਲਾਣਾ ਪਏਗਾ ਕਿ ਜਿਸ ਕੇਜਰੀਵਾਲ ਦੀ ਸਰਕਾਰ ਦਿੱਲੀ ਦੇ ਅੰਦਰ 18,000 ਕਰੋੜ ਦਾ ਸ਼ਰਾਬ ਦਾ ਠੇਕਾ ਦੇ ਰਹੀ ਹੈ, ਉਹਨਾਂ ਦੇ ਐਮਐਲਏ ਦੇ ਦਫ਼ਤਰਾਂ ਦੇ ਅੰਦਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਸ਼ਾ ਵਿਕ ਰਿਹਾ ਹੈਗਾ, ਤੇ ਉਹ ਪੰਜਾਬ ਦੇ ਅੰਦਰ ਕੀ ਭਲਾਈ ਕਰਨਗੇ? ਇਹ ਚੀਜ਼ਾਂ ਆਉਣ ਵਾਲੇ ਸਮੇਂ ਬੜਾ ਵੱਡਾ ਔਰ ਬੜਾ ਇਹ ਕਹ ਲਈਏ ਕਿ ਸੁਚਾਰੂ ਰੂਪ ਦੇ ਉੱਤੇ ਕੌਮ ਨੂੰ ਇੱਕ ਐਗਜ਼ਾਮਪਲ ਦੇਣਗੀਆਂ ਕਿ ਹਾਂ ਕੇਜਰੀਵਾਲ ਨੇ ਕੀ ਵਾਅਦੇ ਕੀਤੇ ਸੀ। ਬੇਸ਼ੱਕ ਕਿਉਂਕਿ ਅੱਜ ਵੀ ਜਦੋਂ ਮੇਰੀ ਗੱਲ ਹੋਈ ਆਮ ਆਦਮੀ ਪਾਰਟੀ ਦੇ ਕੁਝ ਸਿੱਖ ਚਿਹਰਿਆਂ ਦੇ ਨਾਲ, ਉਹਨਾਂ ਨੇ ਕਿਹਾ ਕਿ ਜਿਸ ਵੇਲੇ ਪੰਜਾਬ ਦਾ ਸੀਐਮ ਚੁਣਿਆ ਜਾਏਗਾ ਉਸ ਦੌਰਾਨ ਕੇਜਰੀਵਾਲ ਸਾਹਿਬ ਉਸੇ ਪ੍ਰੈਸ ਕਾਨਫਰੰਸ ਸੀ। ਦੇਖੋ, ਹਾਲਾਂਕਿ ਕੀ ਡਿਸੀਜਨ ਲਿੱਤੇ ਜਾਣੇ ਨੇ, ਮਗਰ ਉਹਨਾਂ ਦੀ ਪਲੈਨਿੰਗ ਤੁਹਾਨੂੰ ਪਹਿਲੇ ਹੀ ਦੱਸ ਦਈਏ ਕਿ ਕੇਜਰੀਵਾਲ ਸਾਹਿਬ ਨੇ ਸੀਐਮ ਕੈਂਡੀਡੇਟ ਭਗਵੰਤ ਮਾਨ ਦੀ ਸੋਚ ਪ੍ਰੋਗਰਾਮ ਹੈ, ਜੋ ਵੀ ਆਮ ਆਦਮੀ ਪਾਰਟੀ ਦੀ ਪਹਿਲੀ ਪ੍ਰੈਸ ਕਾਨਫਰੰਸ ਹੋਏਗੀ, ਉਹਨਾਂ ਨੇ 1-2 ਖਾਸ ਕਰਕੇ ਐਜੂਕੇਸ਼ਨ ਦੇ ਉੱਤੇ ਜ਼ਰੂਰ ਇੱਕ ਲੋਲੀਪੌਪ ਪੰਜਾਬ ਦੀ ਜਨਤਾ ਨੂੰ ਦੇਣਾ ਹੈ। ਸਭ ਕੁਝ ਸਟੈਪ ਬਾਏ ਸਟੈਪ ਫਿਕਸ ਮੈਚ ਦੀ ਤਰ੍ਹਾਂ ਚੱਲ ਰਿਹਾ ਹੈ। ਔਰ ਇੱਕ ਚੀਜ਼ ਦੇ ਉੱਤੇ ਜਿਹੜੀ ਹਲੇ ਤੱਕ ਸ਼ਾਇਦ ਕਿਸੇ ਵੀ ਹੋਰ ਚੈਨਲ ਨੇ ਐਨਾਲਾਈਜ਼ ਨਹੀਂ ਕੀਤਾ,
ਕਿ ਇਹ ਕਿੰਨੀ ਵੱਡੀ ਗੇਮ ਪੰਜਾਬ ਦੇ ਨਾਲ ਖੇਡੀ ਗਈ ਹੈ। ਦੇਖੋ ਆਮ ਆਦਮੀ ਪਾਰਟੀ ਨੂੰ ਪੂਰੀ ਮੈਜੋਰਟੀ ਦਿੱਤੀ ਗਈ। ਆਪਾਂ ਈਵੀਐਮ ਦੀ ਗੱਲ ਨਹੀਂ ਕਰਦੇ, ਆਪਾਂ ਕਿਸੇ ਤਰੀਕੇ ਦੀ ਹੇਰਾਫੇਰੀ ਦੀ ਗੱਲ ਨਹੀਂ ਕਰਦੇ, ਕਿਉਂਕਿ ਆਪਾਂ ਇੱਕ ਰਿਸਪੌਂਸਿਬਲ ਚੈਨਲ ਦੀ ਤਰ੍ਹਾਂ ਗੱਲ ਕਰ ਰਹੇ ਹੈਗੇ ਆ। ਪੰਜਾਬ ਦੀ ਜਨਤਾ ਨੇ ਆਮ ਆਦਮੀ ਪਾਰਟੀ ਨੂੰ ਪੂਰੀ ਮੈਜੋਰਟੀ ਦੀ ਸਰਕਾਰ ਦਿੱਤੀ ਹੈ, ਮੁਬਾਰਕ ਹੈ। ਮਗਰ ਕਿੰਨੀ ਹੈਰਾਨੀ ਦੀ ਗੱਲ ਹੈ, ਅੱਜ ਤੱਕ ਪੰਜਾਬ ਦੇ ਇਤਿਹਾਸ ਵਿੱਚ ਕਦੀ ਵੀ ਇੰਜ ਨਹੀਂ ਹੋਇਆ ਕਿ ਆਪੋਜੀਸ਼ਨ ਦੇ ਜਿੰਨੇ ਵੱਡੇ ਚਿਹਰੇ ਨੇ ਉਹ ਸਾਰੇ ਦੇ ਸਾਰੇ ਹਾਰਨ ਵਾਲੇ ਪਾਸੇ ਲੱਗ ਗਏ। ਅਗਰ ਅਸੀਂ ਇਸ ਗੱਲ ਦੀ ਕ੍ਰੋਨੋਲੋਜੀ ਨੂੰ ਸਮਝੀਏ ਕਿ ਹੁਣ 5 ਸਾਲ ਤੱਕ ਪੰਜਾਬ ਦੇ ਅੰਦਰ ਚਾਹੇ ਸਿੱਧੇ ਤੌਰ ਦੇ ਉੱਤੇ ਆਰਐਸਐਸ ਦਾ ਕੰਟਰੋਲ ਹੈ ਜਾਂ ਰਿਮੋਟ ਦੇ ਨਾਲ ਦਿੱਲੀ ਤੋਂ ਪੰਜਾਬ ਦੀ ਸਰਕਾਰ ਚ ਲੈ ਜਾਏਗੀ, ਆਪੋਜੀਸ਼ਨ ਦੇ ਅੰਦਰ ਕੋਈ ਵੱਡਾ ਚਿਹਰਾ ਨਹੀਂ ਹੈ। ਨਾ ਨਵਜੋਤ ਸਿੰਘ ਸਿੱਧੂ, ਨਾ ਵਿਕਰਮ ਸਿੰਘ ਮਜੀਠੀਆ, ਨਾ ਸੁਖਬੀਰ ਬਾਦਲ, ਨਾ ਪ੍ਰਕਾਸ਼ ਸਿੰਘ ਬਾਦਲ, ਨਾ ਚੰਨੀ। ਇਹ ਚੀਜ਼ਾਂ ਹਾਲਾਂਕਿ ਰਿਜ਼ਲਟਸ ਆਏ ਨਹੀਂ ਨੇ, ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ ਤੇ ਸਾਨੂੰ ਇੱਕ ਵਾਰ ਸਾਡੇ ਸਾਰੀਆਂ ਪੰਥਕ ਧਿਰਾਂ ਨੂੰ ਇਸ ਗੱਲ ਉੱਤੇ ਵਿਚਾਰਨਾ ਪਏਗਾ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਸਿਸਟਮੈਟਿਕਲੀ ਪੰਜਾਬ ਦੇ ਸਿਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਜਾਂ ਕਹਿ ਲਈਏ ਸਿੱਧੇ ਤੌਰ ਦੇ ਉੱਤੇ ਆਰਐਸਐਸ ਦੀ ਜਿਹੜੀ ਕੀ ਕਹਿੰਦੇ ਨੇ ਟੀਮ ਹੈਗੀ ਹੈ ਉਹ ਬਿਠਾ ਦਿੱਤੀ ਗਈ ਹੈ, ਬਿਨਾਂ ਕਿਸੇ ਸੋਲਿਡ ਆਪੋਜੀਸ਼ਨ ਦੇ। ਪੂਰੀ ਮੈਜੋਰਟੀ ਦੇ ਨਾਲ ਪੰਜਾਬ ਦੇ ਹਰ ਫੈਸਲੇ ਲੈਣ ਦਾ ਅਧਿਕਾਰ ਇਹ ਦਿੱਲੀ ਵਾਲਿਆਂ ਨੂੰ ਹੁਣ ਮਿਲ ਚੁੱਕਾ ਹੈ। ਹੁਣ ਆਉਣ ਵਾਲੇ 5 ਸਾਲਾਂ ਦੇ ਅੰਦਰ ਇਹ ਕੀ ਗੁਲ ਖਿਲਾਉਂਦੇ ਨੇ, ਕੀ ਰੰਗ ਦਿਖਾਉਂਦੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਦੇ ਉੱਤੇ, ਪੰਜਾਬ ਦੇ ਪਾਣੀਆਂ ਦੇ ਮਸਲਿਆਂ ਦੇ ਉੱਤੇ। ਜਿਹੜੇ ਕਹਿ ਲਈਏ ਕਿ ਕੁਝ ਹਿੰਦੂ ਕੱਟਰ ਚਿਹਰੇ ਨੇ, ਜਿਹੜੀਆਂ ਜਥੇਬੰਦੀਆਂ ਹਮੇਸ਼ਾ ਖਾਲਿਸਤਾਨ ਦੇ ਖਿਲਾਫ ਬੋਲਦੀਆਂ ਨੇ, ਸਾਡੇ ਖਾੜਕੂ ਧਿਰਾਂ ਦੇ ਖਿਲਾਫ ਬੋਲਦੀਆਂ ਨੇ, ਸਾਡੇ ਸੰਘਰਸ਼ ਦੇ ਖਿਲਾਫ ਬੋਲਦੀਆਂ ਨੇ, ਪੰਥ ਦੇ ਖਿਲਾਫ ਬੋਲਦੀਆਂ ਨੇ, ਉਹਨਾਂ ਨਾਲ ਇਹਨਾਂ ਦਾ ਕੀ ਗਠਬੰਧਨ ਹੋਏਗਾ ਆਉਣ ਵਾਲੇ ਦਿਨਾਂ ਦੇ ਅੰਦਰ। ਉਹਨਾਂ ਨੂੰ ਸਪੋਰਟ ਕਰਦੇ ਨੇ, ਹਾਸ਼ੀਏ ਤੇ ਪਾਉਂਦੇ ਨੇ। ਚਰਚ ਦੀ ਗੱਲ ਅਗਰ ਅੱਜ ਆਮ ਆਦਮੀ ਪਾਰਟੀ ਨੂੰ ਇਹ ਨਹੀਂ ਪਤਾ ਹੈਗਾ ਕਿ ਚਰਚ ਲੁਧਿਆਣੇ 'ਚ ਬਣ ਰਿਹਾ ਹੈਗਾ, ਜਿਹਨੂੰ ਚਰਚ ਜਲੰਧਰ 'ਚ ਬਣ ਰਿਹਾ, ਜਿਹਨੂੰ ਲੁਧਿਆਣੇ ਦਾ ਦੱਸ ਰਹੇ ਨੇ, ਤੇ ਉਹਨਾਂ ਦਾ ਅਗਰ ਰਾਜ ਆ ਰਿਹਾ ਤੇ ਪੰਜਾਬ ਦੇ ਮਸਲਿਆਂ ਦੇ ਉੱਤੇ ਔਰ ਪੰਜਾਬ ਦੇ ਜਿਹੜੇ ਹੱਕਾਂ ਦੀ ਗੱਲ ਹੈ, ਪਾਣੀ ਦਾ ਮਸਲਾ ਕਹ ਲਈਏ, ਅਨੰਦਪੁਰ ਸਾਹਿਬ ਦਾ ਮਤਾ ਤਾਂ ਹੁਣ ਬਹੁਤ ਪਿੱਛੇ ਰਹਿ ਗਿਆ ਸੁਖਵਿੰਦਰ ਸਿੰਘ ਜੀ। ਹੁਣ ਤੇ ਕਹੀਏ ਕਿ ਜਿਹੜੇ ਬੇਸਿਕ ਸਾਡੇ ਪੰਥ ਦੇ ਨੇ ਕਿ ਅਸੀਂ ਗੁਰੂ ਸਾਹਿਬ ਦਾ ਸ਼ਸਤਰ ਫੜ ਕੇ ਚੱਲ ਸਕਦੇ ਹਾਂ, ਨਹੀਂ ਚੱਲ ਸਕਦੇ। ਕਿਉਂਕਿ ਐਗਜ਼ਾਮਪਲ ਮੈਨੂੰ ਇਸ ਕਰਕੇ ਦੇਣੇ ਪੈ ਰਹੇ ਨੇ, ਦਿੱਲੀ ਦੇ ਅੰਦਰ, ਦਿੱਲੀ ਸਰਕਾਰ ਦੇ ਅੰਦਰ ਚੱਲਣ ਵਾਲੇ ਜਿਹੜੇ ਸਰਕਾਰੀ ਐਗਜ਼ਾਮਸ ਹੁੰਦੇ ਨੇ, ਉਹਦੇ ਅੰਦਰ ਸਾਡੇ ਕੜੇ ਦੇ ਉੱਤੇ ਤੇ ਸਾਡੇ ਕਿਰਪਾਨ ਦੇ ਉੱਤੇ ਪਾਬੰਦੀਆਂ ਇਸੀ ਕੇਜਰੀਵਾਲ ਦੀ ਦਿੱਲੀ ਸਰਕਾਰ ਦੇ ਦੌਰਾਨ ਹੀ ਰਹੀਆਂ ਹੈਗੀਆਂ ਨੇ, ਜਿਸ ਤੋਂ ਬਾਅਦ ਹੀ ਸਫਾਈਆਂ ਦਿੱਤੀਆਂ ਜਾਂਦੀਆਂ ਨੇ। ਹੁਣ ਪੰਜਾਬ ਦੇ ਅੰਦਰ ਪੰਥਕ ਮਸਲਿਆਂ ਦੇ ਉੱਤੇ ਪੰਥਕ ਜਿਹੜੀਆਂ ਵੀ ਧਿਰਾਂ ਨੇ, ਉਹ ਜਿਹੜੇ ਮਰਜ਼ੀ ਨਾਮ ਹੈ, ਜਿਹੜੇ ਚਿਹਰੇ ਨਾਲ ਅਸੀਂ ਕਰ ਲਈਏ, ਜਿਹੜਾ ਗੁਰੂ ਸਾਹਿਬ ਦੀ ਗੱਲ ਕਰਦਾ, ਜਿਹੜੇ ਪੰਥ ਦੀ ਗੱਲ ਕਰਦਾ, ਜਿਹੜੀ ਇਹ ਸਾਡੇ ਸ਼ਹੀਦ ਸਿੰਘਾਂ ਦੀ ਸਿੰਘੜੀਆਂ ਦੀ ਗੱਲ ਕਰਦਾ, ਜੋ ਨਿਸ਼ਾਨ ਸਾਹਿਬ ਦੀ ਗੱਲ ਕਰਦਾ, ਉਹਨਾਂ ਦੇ ਲਈ ਇਹ 5 ਸਾਲ ਦਾ ਸਮਾਂ ਬੜਾ ਔਖਾ ਹੈ। ਉਹਨਾਂ ਨੂੰ ਬਹੁਤ ਹੀ ਟੈਕਨੀਕ ਦੇ ਤੌਰ ਤੇ ਨਾਲ ਹੈਂਡਲ ਕੀਤਾ ਜਾਏਗਾ। ਅਸੀਂ ਤੇ ਤੌਰ ਦੇ ਉੱਤੇ ਸਾਫ਼ ਕਵਾਂ, ਮੈਨੂੰ ਲੋਕ ਕਹਿਣ ਦੀ ਕੋਈ ਗੁਰੇਜ ਨਹੀਂ, ਤਿਰੰਗੇ ਵਾਲੇ ਹੁਣ ਤੁਹਾਨੂੰ ਪੰਜਾਬ ਦੇ ਅੰਦਰ ਦਿਖਾਈ ਦੇਣਗੇ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਅੰਦਰ ਬੀਬੀ ਨਵਪ੍ਰੀਤ ਕੌਰ ਦੀ ਭੁੱਖ ਹੜਤਾਲ ਦੇ ਵਿੱਚ ਸਪੋਰਟ ਕੀਤੀ ਸੀ, ਮੈਂ ਉਸ ਵੇਲੇ ਉਹਨਾਂ ਦੇ ਨਾਲ ਉਸ ਟੀਮ ਵਿੱਚ ਸ਼ਾਮਿਲ ਸੀ। ਤੇ ਜਿਵੇਂ ਤਿਰੰਗੇ ਨੂੰ ਇਸਤੇਮਾਲ ਕਰਕੇ ਪੰਥਕ ਮਸਲਿਆਂ ਨੂੰ ਦਬਾ ਦਿੱਤਾ ਗਿਆ, ਮਾਫ ਕਰਨਾ, ਆਉਣ ਵਾਲੇ 5 ਸਾਲਾਂ ਦੇ ਅੰਦਰ ਹੁਣ ਸਾਨੂੰ ਇਹੋ ਹੀ ਦਿਖਾਈ ਦੇਗਾ ਕਿ ਕਿਸ ਤਰੀਕੇ ਦੇ ਨਾਲ ਐਜੂਕੇਸ਼ਨ ਔਰ ਕਰਪਸ਼ਨ ਦੇ ਨਾਮ ਦੇ ਉੱਤੇ ਪੰਥਕ ਧਿਰਾਂ ਨੂੰ ਔਰ ਪੰਥਕ ਸੋਚ ਨੂੰ ਖੁੰਡ ਤੌਰ ਦੇ ਉੱਤੇ ਬਣਾ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਔਰ ਪੰਜਾਬ ਦੇ ਵਾਸੀਆਂ ਦੇ ਦਿਲਾਂ ਦੇ ਵਿੱਚੋਂ ਦੀ ਕਿਵੇਂ ਕੱਢਿਆ ਜਾਏਗਾ, ਆਉਣ ਵਾਲੇ 5 ਸਾਲਾਂ 'ਚ ਅਸੀਂ ਦੇਖਾਂਗੇ। ਔਰ ਸ਼ਾਇਦ ਜਿਹੜੀ ਵੀਡੀਓ ਅਸੀਂ ਲਾਈਵ ਇਸ ਵੇਲੇ ਡਿਸਕਸ ਕਰ ਰਹੇ ਹਾਂ, ਇਹ ਉਸ ਵੇਲੇ ਅਸੀਂ ਲੋਕਾਂ ਨੂੰ ਐਗਜ਼ਾਮਪਲ ਦੇਵਾਂਗੇ ਕਿ ਰਿਜ਼ਲਟ ਵਾਲੇ ਦਿਨ ਟੀਵੀ ਹੋਰ ਕੀ ਗੱਲ ਕਰ ਰਿਹਾ ਸੀ ਤੇ ਹੁਣ ਪੰਜਾਬ ਦੇ ਅੰਦਰ ਕੀ ਹਾਲਾਤ ਬਣ ਰਹੇ ਨੇ। ਜੀ ਸੁਖਵਿੰਦਰ ਜੀ। ਬਿਲਕੁਲ ਜੀ, ਮੈਨੂੰ ਲੱਗਦਾ ਘੁਮਾਣ ਭਾਜੀ ਲਾਈਨ ਤੇ ਨੇ, ਘੁਮਾਣ ਭਾਜੀ ਜੁੜ ਗਏ ਆ ਤੇ ਮੈਂ ਆਪਣੀ ਟੈਕਨੀਕਲ ਟੀਮ ਤੱਕ ਇਹ ਮੈਸੇਜ ਲਾਉਣਾ ਕਿ ਘੁਮਾਣ ਭਾਜੀ ਨੂੰ ਅਸੀਂ ਜ਼ਰੂਰ ਐਡ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਕਾਲ ਕੀਤੀ ਜਾਵੇ ਕਿਸੇ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਦੇ ਕਮੈਂਟਸ ਬੜੇ ਇੰਪੋਰਟੈਂਟ ਨੇ ਇਸ ਟਾਈਮ ਦੇ ਉੱਤੇ। ਉਹਨਾਂ ਦਾ ਐਕਸਪੀਰੀਅੰਸ ਆ ਸਾਰਾ ਇੱਕ ਪੰਥਕ ਪੋਲੀਟਿਕਸ ਦਾ, ਤੇ ਅਸੀਂ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਹੜੀ ਗੱਲ ਤੁਸੀਂ ਕਹੀ ਆ ਕਿ ਆਰਐਸਐਸ ਦਾ ਹੁਣ ਜਿਹੜਾ ਆ ਆਰਐਸਐਸ ਦਾ ਹੁਣ ਡਾਇਰੈਕਟ ਕੰਟਰੋਲ ਜਿਹੜਾ ਆ ਇਹ ਪੰਜਾਬ ਦੀ ਪੋਲੀਟਿਕਸ ਦੇ ਉੱਤੇ ਹੋਣ ਜਾ ਰਿਹਾ। ਹੋ ਚੁੱਕਾ ਹੈ, ਮੈਂ ਮਾਫੀ ਚਾਹੁੰਦਾ, ਹੁਣ ਜਾ ਨਹੀਂ ਰਿਹਾ ਸੁਖਵਿੰਦਰ ਜੀ, ਹੋ ਚੁੱਕਾ ਹੈ। ਨਹੀਂ, ਇੱਕ ਪਰ ਆਮ ਆਦਮੀ ਪਾਰਟੀ ਨੂੰ ਆਪਾਂ ਇਸ ਤਰ੍ਹਾਂ ਡਾਇਰੈਕਟਲੀ ਤੁਸੀਂ ਕਿਵੇਂ ਕਹਿ ਸਕਦੇ ਹੋ? ਕੋਈ ਇਹੋ ਜਿਹਾ ਰੈਫਰੈਂਸ ਤੁਹਾਡੇ ਕੋਲ ਹੋਵੇ ਵੀ ਤੁਸੀਂ ਕਹਿ ਸਕਦੇ ਹੋ ਵੀ ਇਹ ਜਿਵੇਂ ਚਲੋ ਬੀਜੇਪੀ ਤਾਂ ਅਸੀਂ ਮੰਨਦੇ ਹਾਂ ਕਿ ਡਾਇਰੈਕਟ ਆਰਐਸਐਸ ਦੀ ਇੱਕ ਸਿਆਸੀ ਵਿੰਗ ਆ, ਆਮ ਆਦਮੀ ਪਾਰਟੀ ਬਾਰੇ ਤੁਸੀਂ ਇਹ ਟਿੱਪਣੀ ਕਿਸ ਆਧਾਰ ਤੇ ਕਰ ਰਹੇ ਹੋ?
ਨਹੀਂ ਮੈਂ ਉਹਦਾ ਜਵਾਬ ਦੇ ਸਕਦਾ ਜੀ। ਕਹਿ ਸਕਦੇ ਹੈਗਾ ਕਿ ਜਦੋਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਤਕਰੀਬਨ ਜਿਹੜੇ ਮੁੱਖ ਸਿੱਖ ਚਿਹਰੇ ਹੈਗੇ ਨੇ, ਅਗਰ ਕੱਲ ਨੂੰ ਸਾਡੀ ਇਸ ਗੱਲ ਨੂੰ ਔਨ 에ਅਰ ਚੈਲੰਜ ਕੀਤਾ ਜਾਏਗਾ ਤਾਂ ਅਸੀਂ ਉਹਨਾਂ ਦੀ ਆਡੀਓ ਰਿਕਾਰਡਿੰਗ ਵੀ ਸ਼ੇਅਰ ਕਰ ਦਿਆਂਗੇ। ਉਹ ਇੱਕ ਬਾਤ ਦਾ ਵਿਸ਼ਾ ਹੈ। ਲੇਕਿਨ ਇੱਕ ਗੱਲ ਸਾਡੇ ਸਾਰਿਆਂ ਨੂੰ ਮੰਨ ਕੇ ਚੱਲਣਾ ਪਏਗਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਿੱਖ ਚਿਹਰੇ ਨੇ ਉਹ ਆਫ ਦਾ ਕੈਮਰਾ ਪਰਸਨਲ ਗੱਲ ਕਰਨ ਵੇਲੇ, ਟੈਲੀਫੋਨ ਤੇ ਗੱਲ ਕਰਨ ਵੇਲੇ ਕਬੂਲ ਕਰਦੇ ਹੈਗੇ ਨੇ ਕਿ ਆਮ ਆਦਮੀ ਪਾਰਟੀ ਕਿੱਥੇ ਨਾ ਕਿਤੇ ਸਿੱਖ ਵਿਰੋਧੀ ਹੈ। ਅਸੀਂ ਅੰਦਰ ਵੜਿਆ, ਸਾਨੂੰ 10 ਸਾਲ ਬਾਅਦ ਪਤਾ ਲੱਗਿਆ ਕਿ ਜਸਵਿੰਦਰ ਸਿੰਘ ਜੀ ਜੋ ਤੁਸੀਂ ਸ਼ੁਰੂਆਤ ਵਿੱਚ ਗੱਲ ਕਰਦੇ ਸੋ ਯਾਰ ਇਹ ਤਾਂ ਸੱਚੀ ਮੁੱਚੀ ਸਿੱਖਾਂ ਦੇ ਵੈਰੀ ਹੈਗੇ ਨੇ। ਮਾਫ ਕਰਨਾ, ਇਹ ਅਲਫਾਜ਼ ਮੇਰੇ ਨਹੀਂ ਹੈਗੇ, ਸਾਡੇ ਚੈਨਲ ਦੇ ਨਹੀਂ ਹੈਗੇ, ਇਹ ਅਲਫਾਜ਼ ਉਹਨਾਂ ਦੇ ਪਾਰਟੀ ਦੇ ਅੰਦਰ ਵਾਲੇ ਸਿੱਖ ਚਿਹਰਿਆਂ ਦੇ ਹੈਗੇ ਨੇ, ਜਿਨ੍ਹਾਂ ਦੀ ਕਹਿ ਲਈਏ ਕਿ ਆਡੀਓ ਰਿਕਾਰਡਿੰਗ ਸਬੂਤ ਦੇ ਤੌਰ ਦੇ ਉੱਤੇ ਸਾਡੇ ਕੋਲ ਹੈਗੀਆਂ ਨੇ। ਮਗਰ ਕਿਤੇ ਨਾ ਕਿਤੇ ਅਸੀਂ ਫਿਰ ਕਹੀਏ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਮੌਕਾ ਮਿਲਿਆ ਪੰਜਾਬ ਦੇ ਅੰਦਰ। ਉਹਨਾਂ ਨੂੰ ਸਾਰੀਆਂ ਧਿਰਾਂ ਨੂੰ, ਚਾਹੇ ਉਹ ਹਿੰਦੂ ਸਾਡੇ ਭਰਾ ਨੇ, ਚਾਹੇ ਪੰਥਕ ਸਾਡੀਆਂ ਧਿਰਾਂ ਨੇ, ਉਹਨਾਂ ਨੂੰ ਇਕੁਅਲ ਦਰਜਾ ਦੇ ਕੇ ਇਕੁਐਲਿਟੀ ਦੀ ਗੱਲ ਕਰਨੀ ਚਾਹੀਦੀ ਹੈ, ਸਾਰਿਆਂ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ, ਸੱਚ ਦੀ ਗੱਲ ਕਰਨੀ ਚਾਹੀਦੀ ਹੈ, ਐਜੂਕੇਸ਼ਨ ਦੀ ਵੀ ਗੱਲ ਕਰਨ, ਪਾਣੀ ਦੇ ਮਸਲਿਆਂ ਦੀ ਵੀ ਗੱਲ ਕਰਨ। ਜੋ ਪੰਜਾਬ ਦੀਆਂ ਜਾਇਜ਼ ਮੰਗਾਂ ਨੇ ਕਨਸਟੀਟਿਊਸ਼ਨ ਦੇ ਅੰਦਰ ਰਹਿ ਕੇ, ਮਾਫ ਕਰਨਾ, ਪੰਜਾਬ ਕਦੀ ਸਰਕਾਰਾਂ ਤੋਂ ਖਾਲਿਸਤਾਨ ਦੀ ਮੰਗ ਨਹੀਂ ਕਰਦਾ, ਉਹ ਆਪਣੇ ਹਕੂਕਾਂ ਦੀ ਗੱਲ ਕਰਦਾ। ਜਦੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਂਗਾ ਚੱਲਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਉੱਤੇ ਡਾਂਗਾ ਚੱਲਦੀਆਂ ਨੇ, ਤੇ ਪੰਜਾਬ ਦਾ ਜਿਹੜਾ ਨੌਜਵਾਨ ਹੈਗਾ ਉਹ ਕਿਤੇ ਨਾ ਕਿਤੇ ਦੁਖੀ ਹੁੰਦਾ। ਅਗਰ ਇਹੋ ਜਿਹੀ ਚੀਜ਼ਾਂ ਦੇ ਉੱਤੇ ਅਗਰ ਆਮ ਆਦਮੀ ਪਾਰਟੀ ਪੋਜ਼ਿਟਿਵ ਕੰਮ ਕਰਦੀ ਹੈ ਤਾਂ ਮੁਬਾਰਕ ਹੈ। ਸਾਨੂੰ ਆਮ ਆਦਮੀ ਪਾਰਟੀ ਹੈ, ਕੇਜਰੀਵਾਲ ਦੀ ਸਰਕਾਰ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹ ਚਾਹੇ ਭਗਵੰਤ ਮਾਨ ਸਾਹਿਬ ਚਲਾਣ ਜਾਂ ਦਿੱਲੀ ਤੋਂ ਕੇਜਰੀਵਾਲ ਚਲਾਏ, ਉਹ ਮੈਟਰ ਨਹੀਂ ਹੈ। ਗੱਲ ਹੈਗੀ ਪੰਜਾਬ ਦੇ ਅੰਦਰ ਪੰਜਾਬ ਦੀ ਗੱਲ ਹੋਵੇ, ਪੰਜਾਬ ਦੇ ਹੱਕਾਂ ਦੀ ਰਾਖੀ ਦੀ ਗੱਲ ਹੋਵੇ। ਅਗਰ ਪੰਜਾਬ ਨੂੰ ਤੁਸੀਂ ਕੁਝ ਜ਼ਿਆਦਾ ਨਹੀਂ ਦੇ ਸਕਦੇ ਤਾਂ ਜੋ ਪੰਜਾਬ ਦੀ ਮਿਨੀਮਮ ਰਿਕੁਆਇਰਮੈਂਟ ਹੈ, ਜੋ ਉਹਨਾਂ ਦੇ ਹੱਕਾਂ ਦੀ ਗੱਲ ਹੈਗੀ ਘੱਟੋ ਘੱਟ ਉਹ ਤੇ ਉਹਨਾਂ ਨੂੰ ਕਬੂਲ ਕਰਨੀ ਚਾਹੀਦੀ ਹੈ, ਚਾਹੇ ਜਿਹੜੀ ਮਰਜ਼ੀ ਸਰਕਾਰ ਆਏ। ਦੇਖੋ ਬਾਦਲਾਂ ਦੀ ਗੱਲ ਕਰਦੇ ਆ, ਅੱਜ ਸੋਸ਼ਲ ਮੀਡੀਆ ਦੇ ਉੱਤੇ ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਤੇ ਮੈਂ ਪਹਿਲੇ ਸਾਰੇ ਲੋਕਾਂ ਦੇ ਕਮੈਂਟ ਪੜ੍ਹ ਰਿਹਾ ਸੀ ਜੀ ਕਿ ਹਰਸਿਮਰਤ ਕੌਰ ਬਾਦਲ ਨੇ ਇੱਕ ਸਟੇਟਮੈਂਟ ਦਿੱਤੀ ਸੀ ਜੀ, ਮੈਂ ਗੁਰੂ ਅੱਗੇ ਅਰਦਾਸ ਕਰਦੀ ਹਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਕੀਤੀਆਂ ਨੇ ਉਹਨਾਂ ਦਾ ਕੱਖ ਨਾ ਰਵੇ। ਤੇ ਅੱਜ ਇਸ ਗੱਲ ਨੂੰ ਟ੍ਰੋਲ ਕੀਤਾ ਜਾ ਰਿਹਾ, ਮਜ਼ਾਕ ਉੱਡ ਰਿਹਾ ਹੈਗਾ ਕਿ ਗੁਰੂ ਸਾਹਿਬ ਨੇ ਹਰਸਿਮਰਤ ਕੌਰ ਬਾਦਲ ਦੀ ਗੱਲ ਮੰਨ ਲਈ ਤੇ ਅੱਜ ਪੰਜਾਬ ਦੇ ਅੰਦਰ ਅਕਾਲੀਆਂ ਦਾ ਬਿਲਕੁਲ ਹੀ ਬੇੜਾ ਗਰਕ ਹੋ ਗਿਆ। ਤੇ ਇਹ ਚੀਜ਼ਾਂ ਸਾਡੇ ਸਾਰਿਆਂ ਨੂੰ ਸਮਝਣੀਆਂ ਪੈਣਗੀਆਂ। ਜਿਹੜਾ ਵੀ ਪੰਥ ਦੇ ਖਿਲਾਫ ਜਾਏਗਾ, ਜਿਹੜਾ ਵੀ ਪੰਜਾਬ ਦੀਆਂ ਜਾਇਜ਼ ਮੰਗਾਂ, ਮੈਂ ਫਿਰ ਕਵਾਂ ਇੱਥੇ ਅਸੀਂ ਕੋਈ ਬੰਦੂਕਾਂ ਦੀ ਗੱਲ ਨਹੀਂ ਕਰ ਰਹੇ, ਇੱਥੇ ਕੋਈ ਖਾਲਿਸਤਾਨ ਦੀ ਗੱਲ ਨਹੀਂ ਕਰ ਰਹੇ। ਪੰਜਾਬ ਦੇ ਵੋਟਰ, ਪੰਜਾਬ ਦੇ ਜਿਹੜੇ ਰਹਿਣ ਵਾਲੇ ਨੇ, ਉਹ ਕਹਿੰਦੇ ਨੇ ਸਾਨੂੰ ਸਾਫ਼ ਪਾਣੀ ਮਿਲੇ, ਅੱਛੀ ਐਜੂਕੇਸ਼ਨ ਮਿਲੇ, ਪੰਜਾਬ ਦੀ ਧਰਤੀ ਦੇ ਵਿਚਕਾਰ ਕੜੇ ਦੇ ਉੱਤੇ, ਪੱਗਾਂ ਦੇ ਉੱਤੇ, ਜਿਵੇਂ ਮਿਸ਼ਨਰੀ ਸਕੂਲਾਂ ਦੇ ਅੰਦਰ, ਅੰਗਰੇਜ਼ੀ ਸਕੂਲਾਂ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਆਏ ਦਿਨ ਕੋਈ ਨਾ ਕੋਈ ਮਸਲਾ ਉੱਠਦਾ ਹੈਗਾ। ਇਹੋ ਜਿਹੇ ਮਸਲੇ ਨਾ ਹੋਣ। ਜਿਹੜੇ ਇਹ ਕ੍ਰਿਸਚੀਅਨਿਟੀ ਫੈਲ ਰਹੀ ਹੈਗੀ ਹੈ ਬਾਰਡਰ ਸਟੇਟਾਂ ਦੇ ਅੰਦਰ, ਅਗਰ ਉਹਨਾਂ ਦੇ ਉੱਤੇ ਕੇਜਰੀਵਾਲ ਦੀ ਸਰਕਾਰ, ਮਤਲਬ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਉਹਦੇ ਤੇ ਠੱਲ ਪਾਉਂਦੀ ਹੈ ਤੇ ਮੁਬਾਰਕ ਹੈ। ਸ਼ਾਇਦ ਸਭ ਤੋਂ ਪਹਿਲੇ ਅਸੀਂ ਤਾਰੀਫ ਕਰਾਂਗੇ। ਸਾਡਾ ਪੰਥਕ ਚੈਨਲ ਹੈ, ਸਾਡਾ ਕੰਮ ਹੈ ਪੰਥ ਦੀ ਹਰ ਸੱਚਾਈ ਨੂੰ ਆਪਣੇ ਚੈਨਲ ਦੇ ਰਾਹੀਂ ਦੁਨੀਆ ਦੇ ਅੱਗੇ ਲੈ ਕੇ ਆਈਏ। ਅਗਰ ਪੰਜਾਬ ਦੀ ਹੁਣ ਨਵੀਂ ਬਣਨ ਵਾਲੀ ਜਿਹੜੀ ਸਰਕਾਰ ਹੈ ਉਹ ਅੱਛੇ ਕੰਮ ਕਰੇਗੀ ਤੇ ਅਸੀਂ ਉਹਨਾਂ ਦੇ ਲੀਡਰਾਂ ਨੂੰ ਆਪਣੇ ਸਟੂਡੀਓ 'ਚ ਬਿਠਾ ਕੇ ਵੈਲਕਮ ਕਰਾਂਗੇ, ਅਸੀਂ ਉਹਨਾਂ ਨੂੰ ਥੈਂਕਸ ਕਵਾਂਗੇ। ਲੇਕਿਨ ਇੱਕ ਗੱਲ ਸਾਡੇ ਸਾਰੇ ਜਿੰਨੇ ਵੀ ਪੋਲੀਟੀਸ਼ੀਅਨਸ ਨੇ ਉਹ ਸਾਰਿਆਂ ਨੂੰ ਸਮਝਣੀ ਪਏਗੀ ਕਿ ਕਿਤੇ ਨਾ ਕਿਤੇ ਅਗਰ ਅੱਜ ਮੈਜੋਰਟੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਉਹਦੇ 'ਚ ਕਾਂਗਰਸ ਦਾ ਵੀ ਔਰ ਅਕਾਲੀ ਦਲ ਦਾ ਵੀ ਬਰਾਬਰ ਬਣਦਾ ਨੈਗੇਟਿਵ ਰੋਲ ਹੈ। ਜਿਨ੍ਹਾਂ ਤੋਂ ਦੁਖੀ ਹੋ ਕੇ ਤੀਸਰੇ ਬਦਲ ਦੇ ਤੌਰ ਦੇ ਉੱਤੇ, ਤੀਸਰੇ ਆਪਸ਼ਨ ਦੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਇੰਨੀ ਮੈਜੋਰਟੀ ਮਿਲੀ। ਔਰ ਮਾਫ ਕਰਨਾ, ਜਦ ਪੰਜਾਬ ਦੇ ਅੰਦਰ ਮੁਗਲ ਨਹੀਂ ਟਿਕ ਸਕੇ, ਅੰਗਰੇਜ਼ ਨਹੀਂ ਟਿਕ ਸਕੇ, ਅਕਾਲੀ ਨਹੀਂ ਟਿਕ ਸਕੇ, 84 ਦਾ ਘਾਣ ਗਣਾਲੀ ਕਾਂਗਰਸੀ ਨਹੀਂ ਟਿਕੇ, ਤੇ ਫਿਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਟਿਕ ਨਹੀਂ ਪਾਏਗੀ। ਇੱਥੇ ਸਿਰਫ ਉਹਦਾ ਹੀ ਰਾਜ ਰਹੇਗਾ ਜੋ ਇਨਸਾਨ ਸਮਝੇ। ਹਿੰਦੂਆਂ ਨੂੰ ਹਿੰਦੂ ਧਰਮ ਦੇ ਹਿਸਾਬ ਨਾਲ ਆਜ਼ਾਦੀ ਮਿਲੇ, ਸਿੱਖਾਂ ਨੂੰ ਸਿੱਖ ਧਰਮ ਦੇ ਹਿਸਾਬ ਨਾਲ ਆਜ਼ਾਦੀ ਮਿਲੇ, ਕਰਪਸ਼ਨ ਖਤਮ ਹੋਵੇ, ਨੌਕਰੀਆਂ ਦੀ ਗੱਲ ਹੋਵੇ, ਵਿਕਾਸ ਦੀ ਗੱਲ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ। ਜਿਵੇਂ ਪੰਜਾਬ ਦਾ ਭਾਖੜਾ ਬੈਂਡ ਜਿਹੜਾ ਸੈਂਟਰ ਜਿਹੜਾ ਡੈਮ ਹੈਗਾ ਉਹ ਖੋਹ ਲਿਆ ਗਿਆ ਹੈਗਾ, ਸੈਂਟਰ ਦੀ ਫੋਰਸਿਸ ਲੱਗ ਗਈਆਂ ਨੇ। ਅਗਰ ਮਾਫ ਕਰਨਾ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਉਸ ਮਸਲੇ ਤੇ ਕੇਂਦਰ ਨਾਲ ਸਟੈਂਡ ਲੈ ਕੇ ਲੜਾਈ ਕਰਦੀ ਹੈ, ਉਹ ਹੱਕ ਵਾਪਸ ਲੈਂਦੀ ਹੈ ਤਾਂ ਮੁਬਾਰਕ ਹੈ। ਹੋਰ ਪੰਜਾਬ ਨੂੰ ਕੀ ਚਾਹੀਦਾ? ਅਗਰ ਭਗਵੰਤ ਮਾਨ ਮਜਬੂਰੀ ਵਜੋਂ ਕਹਿ ਲਈਏ ਜਾਂ ਖੁਸ਼ੀ ਦੇ ਨਾਲ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਸੀਨੀਅਰ ਟੀਮ ਨੇ ਫਾਈਨਲ ਕੀਤਾ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਇਸ ਗੱਲ ਨੂੰ ਕਬੂਲ ਕੀਤਾ ਕਿ ਪੰਜਾਬ ਵਿੱਚ ਪੱਗ ਵਾਲਾ ਹੀ ਰਾਜ ਕਰੇਗਾ, ਮਾਫ ਕਰਨਾ ਕੋਈ ਟੋਪੀ ਵਾਲਾ ਨਹੀਂ ਕਰੇਗਾ। ਮਗਰ ਹੁਣ ਆਉਣ ਵਾਲੇ ਸਮੇਂ 'ਚ ਇਸ ਚੀਜ਼ ਦੇ ਉੱਤੇ ਇਹਨਾਂ ਦਾ ਆਪਣਾ ਕੰਮ, ਇਹਨਾਂ ਦੇ ਆਪਣੇ ਵਤੀਰੇ ਸਾਬਤ ਕਰਨਗੇ ਕਿ ਪੰਜਾਬ ਦਾ ਕੰਟਰੋਲ, ਮਾਫ ਕਰਨਾ, ਪੱਗ ਵਾਲਿਆਂ ਦੇ ਕੋਲ ਹੈ ਜਾਂ ਦਿੱਲੀ ਬੈਠੇ ਟੋਪੀ ਵਾਲਿਆਂ ਦੇ ਰਿਮੋਟ ਕੰਟਰੋਲ ਦੇ ਨਾਲ ਚੱਲ ਰਿਹਾ। ਇਹ ਆਉਣ ਵਾਲਾ ਸਮਾਂ ਦੱਸੇਗਾ ਜੀ। ਸੁਖਵਿੰਦਰ ਜੀ ਬਿਲਕੁਲ ਜੀ, ਮੈਂ ਇੱਕ ਬੜੀ ਨਵੀਂ ਅਪਡੇਟ ਜਿਹੜੀ ਆ ਉਹ ਆਪਣੇ ਦਰਸ਼ਕਾਂ ਨੂੰ ਦੇਣੀ ਚਾਹੁੰਦਾ, ਕਿਉਂਕਿ ਅਮਰਗੜ੍ਹ ਸੀਟ ਦੇ ਉੱਤੇ
ਦੁਨੀਆ ਭਰ 'ਚ ਬੈਠੇ ਸਿੱਖਾਂ ਦੀ ਜਿਹੜੀ ਨਜ਼ਰ ਆ ਉਹ ਬਣੀ ਹੋਈ ਆ ਤੇ ਬੜੀ ਇੰਪੋਰਟੈਂਟ ਸੀਟ ਆ। ਅਮਰਗੜ੍ਹ ਸੀਟ ਜਿਹੜੀ ਆ ਉਹ ਪੰਜਾਬ ਦੀ ਪੋਲਿਟਿਕਸ ਨੂੰ ਜਿਹੜਾ ਆ ਇੱਕ ਨਵਾਂ ਸ਼ਿਫਟ ਦੇ ਸਕਦੀ ਆ ਤੇ ਸਿਮਰਨਜੀਤ ਸਿੰਘ ਮਾਨ ਅਮਰਗੜ੍ਹ ਸੀਟ ਦੇ ਉੱਤੇ ਸਟਰੋਂਗਲੀ ਕੰਟੈਸਟ ਕਰਦੇ ਲੱਗ ਰਹੇ ਨੇ। 13,253 ਸੀਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ ਤੇ 18,731 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਜਸਵੰਤ ਸਿੰਘ ਗੱਜਣ ਮਾਜਰਾ ਪਹਿਲੇ ਨੰਬਰ ਤੇ ਨੇ। ਹੁਣ ਇਹ ਮਾਰਜਨ ਜਿਹੜਾ ਆ ਉਹ ਪੂਰਾ ਹੁੰਦਾ ਆ ਜਾਂ ਨਹੀਂ ਹੁੰਦਾ, ਹਾਲਾਂਕਿ ਹਜੇ ਟਾਈਮ ਜਿਹੜਾ ਆ ਕਾਫੀ ਪਿਆ ਆ, ਸ਼ਾਮ ਤੱਕ ਜਿਹੜੀ ਆ ਗਿਣਤੀ ਪੂਰੀ ਹੋਣੀ ਆ, ਮੁਕੰਮਲ ਹੋਣੀ ਆ। ਪਰ ਇਹ ਆ ਕਿ ਮਾਨ ਸਾਹਿਬ ਹੁਣ ਦੂਜੇ ਨੰਬਰ ਤੇ ਚੱਲ ਰਹੇ ਨੇ। ਇਕਬਾਲ ਸਿੰਘ ਝੁੰਦਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਉਹ 11,695 ਵੋਟਾਂ ਦੇ ਨਾਲ ਤੀਜੇ ਨੰਬਰ ਤੇ ਚੱਲ ਰਹੇ ਨੇ। ਤਾਂ ਇੱਕ ਜਿਹੜੀ ਨਵੀਂ ਅਪਡੇਟ ਆ ਇਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਅਮਰਗੜ੍ਹ ਸੀਟ ਤੋਂ ਜਿਹੜੀ ਆ ਉਹ ਆ ਰਹੀ ਹੈ ਸਾਹਮਣੇ। ਸਾਡੇ ਨਾਲ ਘਮਾਨ ਸਾਹਿਬ ਵੀ ਤੇ ਹੋਰ ਇੱਕ ਨਵੇਂ ਗੈਸਟ ਸਾਡੇ ਨਾਲ ਪ੍ਰੋਫੈਸਰ ਢਿੱਲੋਂ ਜਿਹੜੇ ਆ ਉਹ ਛੇਤੀ ਜੁੜ ਰਹੇ ਆ, ਉਹ ਜੁੜਨਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਲਾਈਨ ਤੇ ਲੈਣ ਦੀ ਤੇ ਘਮਾਨ ਸਾਹਿਬ ਸ਼ਾਇਦ ਸਾਡੇ ਨਾਲ ਜੁੜ ਗਏ ਨੇ। ਕੁਝ ਟੈਕਨੀਕਲ ਐਰਰਸ ਆ ਰਹੇ ਨੇ ਗੈਸਟ ਨੂੰ ਲੈਣ ਦੇ ਉੱਤੇ। ਉਦੋਂ ਤੱਕ ਅਸੀਂ ਤੁਹਾਨੂੰ ਜਿਹੜਾ ਹੋਰ ਵੇਰਵਾ ਆ ਇਲੈਕਸ਼ਨਸ ਦਾ ਉਹਦੇ ਬਾਰੇ ਦੱਸਦੇ ਹਾਂ ਕਿ ਕੀ ਚੱਲ ਰਿਹਾ ਹੈ ਇਲੈਕਸ਼ਨਸ ਦੇ ਵਿੱਚ ਇਸ ਸਮੇਂ। ਜਿਹੜਾ ਪੰਜਾਬ ਦੇ ਚੋਣ ਨਤੀਜੇ ਨੇ, ਆਮ ਆਦਮੀ ਪਾਰਟੀ ਕਲੀਅਰ ਕੱਟ ਮੈਜੋਰਿਟੀ ਦੇ ਨਾਲ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ ਤੇ ਲਗਭਗ ਇਹ ਤੈਅ ਆ ਤੇ ਇਸ ਵਾਰ ਰਿਕਾਰਡ ਜਿਹੜਾ ਇੱਕ ਹਿਸਟੋਰਿਕ ਵਿਨ ਆ ਉਹ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮਿਲਦੀ ਲੱਗ ਰਹੀ ਆ। ਹੁਣ ਤੱਕ ਦੇ ਜਿਹੜੇ ਟੋਟਲ ਮਤਲਬ ਜਿਹੜਾ ਡਾਟਾ ਆ, ਲੇਟੈਸਟ ਡਾਟਾ ਆ ਜਿਹੜਾ ਉਹ ਸੀਟਾਂ ਦਾ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਮ ਆਦਮੀ ਪਾਰਟੀ 90 ਸੀਟਾਂ ਦੇ ਉੱਤੇ ਜਿਹੜੀ ਆ ਉਹ ਜਿੱਤ ਰਹੀ ਆ, ਲੀਡ ਤੇ ਚੱਲ ਰਹੀ ਆ। ਕਾਂਗਰਸ ਜਿਹੜੀ ਆ ਉਹ 17 ਸੀਟਾਂ ਤੇ ਲੀਡ ਤੇ ਚੱਲ ਰਹੀ ਆ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਆ ਉਸ ਦੀ ਬੜੀ ਇਸ ਵਾਰ ਹਾਲਤ ਜਿਹੜੀ ਆ ਉਹ ਮਾੜੀ ਆ ਤੇ 6 ਸੀਟਾਂ ਦੇ ਉੱਤੇ ਹੀ ਉਹ ਲੀਡ ਤੇ ਚੱਲ ਰਹੇ ਆ। ਪਿਛਲੀ ਵਾਰ ਤੋਂ ਵੀ ਬਹੁਤ ਮਾੜੇ ਹਾਲਾਤ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਨਜ਼ਰ ਆ ਰਹੇ ਆ ਤੇ ਜਿਹੜੀ ਬੀਜੇਪੀ ਆ ਉਹ 3 ਸੀਟਾਂ ਦੇ ਉੱਤੇ ਜਿਹੜੀ ਆ ਲੀਡ ਤੇ ਚੱਲ ਰਹੀ ਆ ਤੇ ਜਿਹੜਾ ਇੱਕ ਇੰਡੀਪੈਂਡੈਂਟ ਕੈਂਡੀਡੇਟ ਜਿਹੜਾ ਆ ਉਹ ਲੀਡ ਤੇ ਚੱਲ ਰਿਹਾ ਆ। ਤੇ ਹੁਣ ਇਹ ਅੰਤ ਤੱਕ ਸਮੀਕਰਨ ਕਿੰਨੇ ਕੁ ਬਦਲਦੇ ਆ ਕਿੰਨੇ ਕੁ ਨਹੀਂ ਬਦਲਦੇ ਇਹ ਤਾਂ ਦੱਸੂਗਾ, ਪਰ ਸੰਭਾਵਨਾ ਹੀ ਲੱਗ ਰਹੀ ਆ ਕਿ ਜ਼ਿਆਦਾ ਨਹੀਂ ਬਦਲਿਆ ਕਰਦੇ ਸਮੇਂ ਤੋਂ ਬਾਅਦ ਤੇ ਆਮ ਆਦਮੀ ਪਾਰਟੀ ਕਲੀਅਰ ਕੱਟ ਮੈਜੋਰਿਟੀ ਦੇ ਨਾਲ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਆ। ਤੇ ਸਾਡੇ ਨਾਲ ਗੈਸਟ ਜੁੜਨਗੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਅਗਲੇ ਭਵਿੱਖ ਦੇ ਉੱਤੇ ਇਸ ਦਾ ਕੀ ਅਸਰ ਪੈ ਸਕਦਾ ਆ। ਤੇ ਮੈਂ ਵੋਟ ਪਰਸੈਂਟੇਜ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਇਸ ਸਮੇਂ ਲਗਭਗ 42% ਵੋਟਾਂ ਪੰਜਾਬ 'ਚ ਲੈ ਕੇ ਜਾ ਰਹੀ ਨਜ਼ਰ ਪੈ ਰਹੀ ਆ। ਇੱਕ ਬਹੁਤ ਵੱਡੀ ਗਿਣਤੀ ਆ। ਜੇ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਦੇਖਣਾ ਹੋਵੇ ਤਾਂ 42% ਜਿਹੜੀ ਵੋਟ ਆ ਉਹ ਆਮ ਆਦਮੀ ਪਾਰਟੀ ਸਮੇਂ ਉਹਦੇ ਹਿੱਸੇ 'ਚ ਆਈ ਜਿਹੜੀ ਆ ਉਹ ਰਿਕਾਰਡ ਹੋਈ ਆ। ਬੀਜੇਪੀ ਦੀ ਗੱਲ ਕਰੀਏ ਤਾਂ 6% ਵੋਟ ਜਿਹੜੀ ਆ ਉਹ ਬੀਜੇਪੀ ਦੇ ਹਿੱਸੇ 'ਚ ਰਿਕਾਰਡ ਹੋਈ ਆ। ਬੀਐਸਪੀ ਬਹੁਜਨ ਸਮਾਜਵਾਦੀ ਪਾਰਟੀ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਲਾਇੰਸ 'ਚ ਸੀ ਇਸ ਵਾਰ, ਉਹਨਾਂ ਨੂੰ 1.99% ਲਗਭਗ 2% ਦੇ ਕਰੀਬ ਵੋਟ ਪੈਂਦੀ ਨਜ਼ਰ ਆ ਰਹੀ ਆ। ਲੈਫਟ ਦੀਆਂ ਪਾਰਟੀਆਂ ਦੀ ਗੱਲ ਕਰੀਏ ਤਾਂ ਲੈਫਟ ਦੀਆਂ ਪਾਰਟੀਆਂ ਦੇ ਵਿੱਚ ਕਮਿਊਨਿਸਟ ਪਾਰਟੀ ਆਫ ਇੰਡੀਆ CPI ਇਹ ਮਹਿਜ਼ 0.05% ਵੋਟ ਪੋਲ ਇਹਨਾਂ ਨੂੰ ਹੁੰਦੀ ਨਜ਼ਰ ਆ ਰਹੀ ਆ ਹੁਣ ਤੱਕ। CPIM ਕਮਿਊਨਿਸਟ ਪਾਰਟੀ ਆਫ ਇੰਡੀਆ ਮਾਰਕਸਿਸਟ ਜਿਹੜੀ ਆ ਉਹ 0.06% ਉਹਨਾਂ ਨੂੰ ਵੋਟ ਪੋਲ ਹੁੰਦੀ ਨਜ਼ਰ ਆ ਰਹੀ ਆ। ਜਿਹੜਾ CPI-ML ਲਿਬਰੇਸ਼ਨ ਆ ਉਸ ਨੂੰ 0.04% ਵੋਟ ਪੋਲ ਹੁੰਦੀ ਨਜ਼ਰ ਆ ਰਹੀ ਆ। ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਆ ਉਸ ਨੂੰ 23.15% ਵੋਟ ਪੋਲ ਹੁੰਦੀ ਨਜ਼ਰ ਆ ਰਹੀ ਆ ਤੇ JDU ਉਸ ਨੂੰ 0%, ਨੋਟਾ ਨੂੰ 0.71%, ਕਈ ਪਾਰਟੀਆਂ ਤੋਂ ਵੱਧ ਵੋਟ ਪੋਲ ਹੋਈ ਆ। ਨੋਟਾ ਨੂੰ 0.71% ਵੋਟ ਪੋਲ ਹੁੰਦੀ ਨਜ਼ਰ ਆ ਰਹੀ ਆ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ 17.76% ਵੋਟ ਪੋਲ ਹੋਈ ਜਿਹੜੀ ਆ ਉਹ ਹੁਣ ਤੱਕ ਰਿਕਾਰਡ ਹੋਈ ਆ। ਤੇ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਵੋਟ ਪੋਲ ਦੇ ਉੱਤੇ ਵੀ ਇੱਕ ਵੱਡੀ ਨਿਗਾਹ ਅਸੀਂ ਤੁਹਾਨੂੰ ਛੇਤੀ ਦੱਸਾਂਗੇ ਕਿ ਉਹਨਾਂ ਨੂੰ ਕਿੰਨੀ ਵੋਟ ਜਿਹੜੀ ਆ ਉਹ ਪੋਲ ਹੋਈ ਆ ਜਾਂ ਹੋ ਰਹੀ ਆ। ਤੇ ਅਮਰਗੜ੍ਹ ਹਲਕੇ ਨੂੰ ਅਸੀਂ ਦੁਬਾਰਾ ਇੱਕ ਵਾਰ ਵਾਚਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਮਰਗੜ੍ਹ ਹਲਕੇ ਦਾ ਹੁਣ ਤੱਕ ਦਾ ਜਿਹੜਾ ਲੇਟੈਸਟ ਡਾਟਾ ਆ ਉਹ ਅਸੀਂ ਤੁਹਾਨੂੰ ਦੱਸ ਦਈਏ ਕਿ ਅਮਰਗੜ੍ਹ ਹਲਕੇ ਦੇ ਵਿੱਚ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦੇ
ਜਸਵੰਤ ਸਿੰਘ ਗੱਜਣ ਮਾਜਰਾ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਦੇ ਦਰਮਿਆਨ ਆ। ਸਿਮਰਨਜੀਤ ਸਿੰਘ ਮਾਨ 16,933 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ ਤੇ ਗੱਜਣ ਮਾਜਰਾ 21,109 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ। ਤਾਂ ਇਹ ਵੀ ਮੁਕਾਬਲਾ ਇਸ ਦੇ ਉੱਤੇ ਸਾਰੀ ਦੁਨੀਆ ਦੇ ਵਿੱਚ, ਖਾਸ ਕਰਕੇ ਮੈਂ ਸਿੱਖਾਂ ਦੀ ਗੱਲ ਨਾ ਕਰਾਂ ਤਾਂ ਦੁਨੀਆ ਦੀ ਜਿਹੜੀ ਜੀਓ ਪੋਲਿਟਿਕਸ ਆ, ਇੰਟਰਨੈਸ਼ਨਲ ਪੋਲਿਟਿਕਸ ਆ, ਉਸ ਦੀ ਵੀ ਅੱਖ ਇਸ ਸੀਟ ਤੇ ਬਣੀ ਹੋਈ ਆ ਕਿ ਸਿਮਰਨਜੀਤ ਜਿਹੜੇ ਪੰਜਾਬ ਦੇ ਵਿੱਚ ਇੱਕ ਸੈਪਰੇਟ ਸਿੱਖ ਸਟੇਟ ਦਾ ਏਜੰਡਾ ਲੈ ਕੇ ਪੋਲਿਟਿਕਸ ਕਰਦੇ ਨੇ, ਖਾਲਿਸਤਾਨ ਦੇ ਇਸ਼ੂ ਤੇ ਇਲੈਕਸ਼ਨਸ ਲੜਦੇ ਨੇ, ਉਹਨਾਂ ਨੂੰ ਇਸ ਵਾਰ ਵੱਡੀ ਪੱਧਰ ਤੇ ਵੋਟ ਪੋਲ ਹੋਈ ਆ। ਕਿਉਂਕਿ 1999 ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਿਮਰਨਜੀਤ ਸਿੰਘ ਮਾਨ ਜਦੋਂ ਜੇਲ੍ਹ 'ਚ ਸੀ ਤਾਂ 1999 ਦੇ ਵਿੱਚ ਉਹਨਾਂ ਦੀ ਪਾਰਟੀ ਦੇ ਲਗਭਗ 9 ਕੈਂਡੀਡੇਟ ਜਿਹੜੇ ਆ, ਜਿੱਥੋਂ ਤੱਕ ਮੈਨੂੰ ਯਾਦ ਆ, 9 ਕੈਂਡੀਡੇਟ MP ਇਲੈਕਸ਼ਨਸ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਸੀ। ਤਾਂ ਉਸ ਤੋਂ ਬਾਅਦ ਆਈਸੋਲੇਸ਼ਨ 'ਚ ਇਹ ਦਲ ਗਿਆ ਤੇ ਸਿੱਖਾਂ ਦੇ ਵਿੱਚ ਜਿਹੜੀ ਅਕਾਲੀ ਦਲ ਬਾਦਲ ਵਾਲਾ ਆ ਉਹ ਮਜ਼ਬੂਤ ਹੋਇਆ। ਪਰ ਹੁਣ ਅਕਾਲੀ ਦਲ ਬਾਦਲ ਜਿਹੜਾ ਆ ਉਸ ਦਾ ਜਿਵੇਂ ਗ੍ਰਾਫ ਡਿੱਗ ਰਿਹਾ ਆ, ਜਿਵੇਂ ਅਕਾਲੀ ਦਲ ਬਾਦਲ ਦੇ ਆਪਣੇ ਫੈਸਲਿਆਂ ਕਰਕੇ ਜਾਂ ਆਪਣੀਆਂ ਨੀਤੀਆਂ ਕਰਕੇ ਇਸ ਵਾਰ ਅਕਾਲੀ ਦਲ ਬਾਦਲ ਦਹਾਈ ਦੇ ਅੰਕੜੇ ਨੂੰ ਵੀ ਨਹੀਂ ਸਰ ਕਰਦਾ। ਪਰ ਪੰਜਾਬ ਦੇ ਇਤਿਹਾਸ ਦੇ ਵਿੱਚ ਸਰਕਾਰਾਂ ਪੂਰੇ 5-5 ਸਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਚਲਾਈਆਂ ਨੇ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਗ੍ਰਾਫ ਡਿੱਗ ਰਿਹਾ ਤੇ ਇੱਧਰ ਸਿਮਰਨਜੀਤ ਸਿੰਘ ਮਾਨ, ਹਾਲਾਂਕਿ ਉਹਨਾਂ ਦੀ ਪਾਰਟੀ ਦੇ ਬਾਕੀ ਕੈਂਡੀਡੇਟਸ ਜਿਹੜੇ ਆ ਉਹਨਾਂ ਦੀ ਵੋਟ ਪਰਸੈਂਟੇਜ ਜ਼ਰੂਰ ਵੱਧ ਰਹੀ ਆ, ਪਰ ਇਸ ਵਾਰ ਸਿਮਰਨਜੀਤ ਸਿੰਘ ਮਾਨ ਇੱਕ ਮੁਕਾਬਲਾ ਦਿੰਦੇ ਨਜ਼ਰ ਆ ਰਹੇ ਨੇ। ਕੀ ਉਹ ਜਿੱਤਣਗੇ ਜਾਂ ਨਹੀਂ ਇਹ ਤਾਂ ਹਜੇ ਅਗਲਾ ਕੁਝ ਘੰਟੇ ਜਿਹੜੇ ਆ ਕਲੀਅਰ ਕਰਨਗੇ। ਪਰ ਸਿਮਰਨਜੀਤ ਸਿੰਘ ਮਾਨ ਦਾ ਇਹ ਉਭਾਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਹ, ਜਿਵੇਂ ਸ਼੍ਰੋਮਣੀ ਅਕਾਲੀ ਦਲ ਥੱਲੇ ਗਿਆ ਆ ਤਾਂ ਲੱਗ ਰਿਹਾ ਕਿ ਅਕਾਲੀ ਪੋਲਿਟਿਕਸ ਦੇ ਵਿੱਚ ਵੱਡੇ ਸ਼ਿਫਟ ਜਿਹੜੇ ਆ ਆਉਣ ਵਾਲੇ ਸਮੇਂ 'ਚ ਆ ਸਕਦੇ ਆ। ਤੇ ਅਸੀਂ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਜਿਹੜੀ ਬਾਦਲ ਦਲ ਦੀ ਪੋਲਿਟਿਕਸ ਆ ਉਹ ਅਸੀਂ ਦੇਖ ਰਹੇ ਹਾਂ ਕਿ ਉਹ ਕਿੱਥੇ ਜਾ ਰਹੀ ਆ, ਉਹ ਬਿਲਕੁਲ ਥੱਲੇ ਡਿੱਗ ਰਹੀ ਆ, ਬਿਲਕੁਲ ਨੈਗੇਟਿਵ ਉਹਦੀ ਜਿਹੜੀ ਗਰੋਥ ਆ ਉਹ ਸਾਨੂੰ ਦਿਖ ਰਹੀ ਆ। ਤੇ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿਉਂਕਿ ਸ਼੍ਰੋਮਣੀ ਕਮੇਟੀ ਤੋਂ ਬਾਅਦ ਦਿੱਲੀ ਕਮੇਟੀ ਇੱਕ ਅਹਿਮ ਸੰਸਥਾ ਸਿੱਖਾਂ ਦੀ, ਉੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਥਿਤੀ ਕਿਹੋ ਜਿਹੀ ਆ ਤੇ ਭਵਿੱਖ ਕਿਹੋ ਜਿਹਾ ਨਜ਼ਰ ਆ ਰਿਹਾ? ਜਸਵਿੰਦਰ ਸਿੰਘ ਜੀ, ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ? ਹਾਂਜੀ ਜੀ ਸੁਖਿੰਦਰ ਜੀ ਦੱਸੋ। ਮੈਂ ਮਾਫੀ ਚਾਹਨਾ, ਇੱਕ ਵਾਰ ਆਵਾਜ਼ ਥੋੜੀ ਕਲੀਅਰ ਨਹੀਂ ਸੀ, ਸਵਾਲ ਤੁਸੀਂ ਦੁਬਾਰਾ ਪੁੱਛੋ ਜੀ। ਜਸਵਿੰਦਰ ਸਿੰਘ ਜੀ ਤੁਸੀਂ ਕੰਟੀਨਿਊ ਰੱਖੋ। ਨਹੀਂ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਜਿਹੜਾ ਸਵਾਲ ਤੁਸੀਂ ਪੁੱਛਿਆ ਹੈਗਾ ਉਹ ਆਪਣੇ ਸਵਾਲ ਨੂੰ ਤੁਸੀਂ ਇੱਕ ਵਾਰ ਦੁਬਾਰਾ ਰਿਪੀਟ ਕਰੋ। ਆਵਾਜ਼ ਦੀ ਥੋੜੀ ਜਿਹੀ ਪ੍ਰੋਬਲਮ ਸੀ, ਤੁਸੀਂ ਆਪਣੇ ਜਿਹੜਾ ਸਵਾਲ ਹੈਗਾ ਇੱਕ ਵਾਰ ਉਹ ਦੁਬਾਰਾ ਕਲੀਅਰ ਕਰੋ ਜੀ। ਹਰਜਿੰਦਰ ਸਿੰਘ ਜੀ ਤੁਹਾਨੂੰ ਆਵਾਜ਼ ਆ ਰਹੀ ਹੈ ਜੀ ਮੇਰੀ? ਹਾਂਜੀ, ਹੁਣ ਬਿਲਕੁਲ ਕਲੀਅਰ ਆਵਾਜ਼ ਹੈਗੀ ਹੈ। ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਜਿਹੜਾ ਸਵਾਲ ਤੁਸੀਂ ਪੁੱਛਿਆ ਸੀ ਉਹ ਸਵਾਲ ਦੁਬਾਰਾ। ਸ਼੍ਰੋਮਣੀ ਅਕਾਲੀ ਦਲ ਬਾਦਲ ਆ ਉਸ ਦਾ ਜਿਵੇਂ ਪੰਜਾਬ ਦੇ ਵਿੱਚ ਹੁਣ ਗ੍ਰਾਫ ਡਿੱਗ ਰਿਹਾ ਤਾਂ ਦਿੱਲੀ ਦੇ ਵਿੱਚ ਕੀ ਭਵਿੱਖ ਨਜ਼ਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਜੇ ਦਿੱਲੀ ਕਮੇਟੀ ਦੇ ਸੰਦਰਭ 'ਚ ਗੱਲ ਕਰਨੀ ਹੋਵੇ? ਦੇਖੋ, ਅਗਰ ਅਸੀਂ ਦਿੱਲੀ ਦੀ ਗੱਲ ਕਰਦੇ ਹੈਗੇ ਆ ਤੇ ਦਿੱਲੀ ਦੀ ਜਿਹੜੀ ਮੌਜੂਦਾ ਕਮੇਟੀ ਦਿੱਲੀ 'ਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹ ਆਲਰੇਡੀ ਬੀਜੇਪੀ ਦੇ ਸਪੋਰਟ ਦੇ ਨਾਲ ਚੱਲ ਰਹੀ ਹੈ, ਕਿਉਂਕਿ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੋ ਬੀਜੇਪੀ ਦੇ ਲੀਡਰ ਬਣ ਚੁੱਕੇ ਨੇ, ਜਿਨ੍ਹਾਂ ਨੇ ਬੀਜੇਪੀ ਜੁਆਇਨ ਕੀਤੀ, ਔਰ ਸਾਰਿਆਂ ਨੂੰ ਪਤਾ ਹੈਗਾ ਕਿ ਦਿੱਲੀ ਦੀ ਜਿਹੜੀ ਮੌਜੂਦਾ ਕਮੇਟੀ ਹੈ ਉਹ ਬੇਸ਼ੱਕ ਦਾਵਾ ਕਰਦੀ ਹੈਗੀ ਹੈ 29 ਔਰ 30 ਮੈਂਬਰਾਂ ਦੀ, ਮਗਰ ਉਹਨਾਂ ਦੇ ਅੰਦਰ ਜਿਹੜੀ ਲਗਭਗ ਅੱਧੀ 13 ਤੋਂ 14 ਜਿਹੜੇ ਮੈਂਬਰ ਹੈਗੇ ਨੇ ਉਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਦੇ ਸਪੋਰਟਰਸ ਨੇ। ਅਗਰ ਆਪਾਂ ਸਾਫ਼ ਕਰੀਏ ਕਿ ਅਕਾਲੀ ਦਲ ਬਾਦਲ ਔਰ ਬੀਜੇਪੀ ਦੀ ਮਿਲੀ ਜੁਲੀ ਕਮੇਟੀ ਜਿਹੜੀ ਹੈ ਦਿੱਲੀ ਦੇ ਅੰਦਰ, ਹੁਣ ਕਿੱਥੇ ਨਾ ਕਿੱਥੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਬਾਦਲਾਂ ਦੀ ਸਫਾਈ ਦਿਖ ਰਹੀ ਹੈਗੀ ਹੈ, ਪੰਜਾਬ ਦੇ ਅੰਦਰ ਆਧਾਰ ਤਕਰੀਬਨ ਇਸ ਵੇਲੇ ਸੀਟਾਂ ਦੇ ਮਾਮਲੇ 'ਚ ਕਹੀਏ, ਵੋਟਾਂ ਦੇ ਮਾਮਲੇ 'ਚ ਕਹੀਏ, ਪੰਜਾਬ 'ਚ ਸਾਨੂੰ ਖਤਮ ਦਿਖ ਰਿਹਾ ਹੈਗਾ। ਤੇ ਹੁਣ ਦਿੱਲੀ ਦੇ ਅੰਦਰ ਪ੍ਰੈਜ਼ੈਂਟ ਸਿਚੁਏਸ਼ਨ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਪੋਰਟ ਨਾਲ, ਮੈਂ ਕਲੀਅਰ ਕਰ ਦੇਵਾਂ, ਆਮ ਆਦਮੀ ਪਾਰਟੀ ਦੇ ਸਪੋਰਟ ਦੇ ਨਾਲ ਜਿਹੜੀਆਂ ਸਾਰੀਆਂ ਧਿਰਾਂ ਨੇ ਜੋ ਪਰਦੇ ਦੇ ਪਿੱਛੇ ਕੰਮ ਕਰ ਰਹੀਆਂ ਸਨ ਉਹ ਫਰੰਟ ਦੇ ਉੱਤੇ ਆਣਗੀਆਂ। ਔਰ ਮੌਜੂਦਾ ਬਾਦਲ ਕਮੇਟੀ ਸਰਦਾਰ ਹਰਮੀਤ ਸਿੰਘ ਕਾਲਕਾ ਜਿਹੜੇ ਦਿੱਲੀ ਦੇ ਬਾਦਲ ਪਾਰਟੀ ਦੇ ਪ੍ਰਧਾਨ ਵੀ ਹੈਗੇ ਨੇ ਔਰ ਮੌਜੂਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨੇ, ਉਹ ਕਿੱਥੇ ਨਾ ਕਿੱਥੇ
ਬੀਜੇਪੀ ਦੇ ਉੱਤੇ ਡਿਪੈਂਡ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਇਹ ਡਰ ਰਹੇਗਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਅੱਜ ਅਕਾਲੀਆਂ ਦੇ ਨਾਲ ਕੋਈ ਨਹੀਂ ਖਲੋਤਾ, ਅਗਰ ਕਿਸੇ ਵੀ ਤਰੀਕੇ ਨਾਲ ਦਿੱਲੀ ਦੀ ਮੌਜੂਦਾ ਕਮੇਟੀ ਦੇ ਉੱਤੇ ਕੋਈ ਗੱਲ ਆਉਂਦੀ ਹੈ ਜਾਂ ਬੀਜੇਪੀ ਕਹਿ ਲਈਏ ਕਿ ਹੱਥ ਪਿੱਛੇ ਖਿੱਚ ਲੈਂਦੀ ਹੈ, ਤੇ ਬਾਦਲਾਂ ਦੇ ਕੋਲ ਜਿਹੜਾ ਥੋੜਾ ਬਹੁਤ ਬਚਿਆ ਹੋਇਆ ਆਧਾਰ ਹੈਗਾ ਦਿੱਲੀ ਦੇ ਅੰਦਰ, ਉਹ ਵੀ ਕਿਤੇ ਨਾ ਕਿਤੇ ਖਤਮ ਹੁੰਦਾ ਦਿਖੇਗਾ। ਤੇ ਸਾਨੂੰ ਇਹ ਚੀਜ਼ਾਂ ਨੂੰ ਸਮਝਣਾ ਪਏਗਾ ਕਿ ਹੁਣ ਹਰ ਮਾਮਲੇ ਦੇ ਅੰਦਰ ਜਿਹੜੇ ਸਾਡੇ ਪੰਥਕ ਧਿਰਾਂ ਨੇ, ਪੰਥਕ ਮਸਲੇ ਨੇ, ਉਹਨਾਂ ਦੇ ਉੱਤੇ ਦਿੱਲੀ ਦੀ ਕੇਜਰੀਵਾਲ ਸਰਕਾਰ ਜਿਹੜੀ ਹੁਣ ਪੰਜਾਬ ਦੇ ਅੰਦਰ ਮੈਜੋਰਟੀ 'ਚ ਆਪਣੀ ਸਰਕਾਰ ਬਣਾ ਜਾ ਰਹੀ ਹੈ, ਉਹਦਾ ਅਸਰ ਸਾਡੇ ਹਰ ਪੰਥਕ ਮਸਲਿਆਂ ਦੇ ਉੱਤੇ ਦਿਖਾਈ ਦੇਗਾ, ਉਹ ਚਾਹੇ ਦਿੱਲੀ ਦਾ ਹੋਵੇ ਜਾਂ ਪੰਜਾਬ ਦਾ ਹੋਵੇ। ਅਕਾਲੀ ਦਲ ਬਾਦਲ ਹੁਣ ਬੈਕਫੁੱਟ ਦੇ ਉੱਤੇ ਆ ਗਿਆ, ਔਰ ਕੋਈ ਵੱਡੀ ਗੱਲ ਨਹੀਂ, ਆਉਣ ਵਾਲੇ ਦਿਨਾਂ ਦੇ ਅੰਦਰ, ਕੁਝ ਹਫ਼ਤਿਆਂ ਦੇ ਅੰਦਰ, ਕੁਝ ਮਹੀਨਿਆਂ ਦੇ ਅੰਦਰ ਇੱਕ ਵਾਰ ਦੁਬਾਰਾ ਅਕਾਲੀ ਦਲ ਬਾਦਲ ਫਿਰ ਪੰਥਕ ਧਿਰਾਂ ਨੂੰ, ਗਰਮ ਖਿਆਲੀਆਂ ਨੂੰ, ਜਾਂ ਕਹਿ ਲਈਏ ਕਿ ਪੰਥਕ ਗੇਮ ਖੇਡਣ ਦੀ ਤਿਆਰੀ 'ਚ ਲੱਗ ਜਾਏਗਾ, ਔਰ ਫਿਰ ਉਹਦਾ ਵੀ ਨੁਕਸਾਨ ਕਿਤੇ ਨਾ ਕਿਤੇ ਪੰਜਾਬ ਨੂੰ ਹੋਏਗਾ। ਇਹ ਸਾਡੇ ਸਾਰਿਆਂ ਨੂੰ ਸਮਝਣਾ ਪਏਗਾ, ਕਿਉਂਕਿ ਉਮੀਦ ਜਿਸ ਤਰੀਕੇ ਦੇ ਨਾਲ ਜਿੰਨੇ ਵੀ ਵੱਡੇ ਵੱਡੇ ਐਨਾਲਾਈਜ਼ਰ ਹੈਗੇ ਨੇ, ਜਿਹੜੇ ਪੰਜਾਬ ਦੇ ਇਲੈਕਸ਼ਨ ਨੂੰ ਐਨਾਲਾਈਜ਼ ਕਰ ਰਹੇ ਹੈਗੇ ਸੀ, ਉਹਨਾਂ ਦਾ ਇੱਕੋ ਇੱਕ ਕਹਿਣਾ ਹੈਗਾ ਸੀ ਕਿ ਪੰਜਾਬ ਦੇ ਅੰਦਰ ਖਿਚੜੀ ਜਿਹੜੀ ਹੈ ਸਰਕਾਰ ਬਣੇਗੀ, ਮੈਜੋਰਟੀ ਕਿਸੇ ਨੂੰ ਨਹੀਂ ਮਿਲੇਗੀ। ਮਗਰ ਉਹ ਸਾਰਿਆਂ ਦੇ ਤਜੁਰਬੇ, ਸਾਰਿਆਂ ਦੇ ਅਲਫਾਜ਼ ਕਿਤੇ ਨਾ ਕਿਤੇ ਜ਼ੀਰੋ ਹੋ ਗਏ, ਔਰ ਆਮ ਆਦਮੀ ਪਾਰਟੀ ਆਪਣੀ ਫੁੱਲ ਮੈਜੋਰਟੀ ਦੇ ਨਾਲ, ਜਿਸ ਤਰੀਕੇ ਨਾਲ ਦਿੱਲੀ ਦੇ ਅੰਦਰ 70 ਵਿੱਚੋਂ 67 ਸੀਟਾਂ ਦੇ ਨਾਲ ਮੌਜੂਦਾ ਇਸ ਵੇਲੇ ਦਿੱਲੀ ਸਰਕਾਰ ਕੇਜਰੀਵਾਲ ਦੀ ਹੈਗੀ ਹੈ, ਉਸੇ ਤਰੀਕੇ ਨਾਲ 75 ਔਰ 80 ਸੀਟਾਂ ਦੇ ਵਿਚਕਾਰ ਲਗਭਗ ਇੰਨੀ ਹੀ ਫਿਗਰ ਜਿਹੜੀ ਬਣ ਰਹੀ ਹੈ, ਜਿਹੜੀ ਇਸ ਵੇਲੇ ਪਲੱਸ ਚੱਲ ਰਹੀ ਹੈ, ਜੋ ਸ਼ਾਇਦ ਸੀਟਾਂ ਬੜੀ ਜਲਦੀ ਬਦਲਣ ਜਾ ਰਹੀ ਹੈ। ਤੇ ਉਹਨਾਂ ਦੇ ਕੋਲ ਬਿਨਾਂ ਇਲੈਕਸ਼ਨ ਕਹਿ ਲਈ ਆਪੋਜੀਸ਼ਨ, ਮਾਫੀ ਚਾਹਨਾ ਮੈਂ ਇਲੈਕਸ਼ਨ ਕਹਿ ਗਿਆ, ਬਿਨਾਂ ਸੋਲਿਡ ਆਪੋਜੀਸ਼ਨ ਦੇ ਹੁਣ ਪੂਰੀ ਮੈਜੋਰਟੀ ਚ ਹੈਗੇ ਆਮ ਆਦਮੀ ਪਾਰਟੀ ਵਾਲੇ, ਜੋ ਪੰਜਾਬ 'ਚ ਨਵੀਂ ਸਰਕਾਰ ਬਣੇਗੀ, ਔਰ ਪੰਥਕ ਧਿਰਾਂ ਕਿਤੇ ਨਾ ਕਿਤੇ ਹਾਸ਼ੀਏ ਦੇ ਉੱਤੇ ਰਹਿਣਗੀਆਂ, ਉਹ ਜੇ ਅਸੀਂ ਪੰਜਾਬ ਦੀ ਗੱਲ ਕਰ ਲਈਏ ਔਰ ਦਿੱਲੀ ਦੀ ਗੱਲ ਕਰ ਲਈਏ। ਤੇ ਆਉਣ ਵਾਲੇ ਸਮੇਂ ਦੇ ਅੰਦਰ ਸਿੱਖ ਕੌਮ ਦੇ ਲਈ ਹੁਣ ਇਹ ਇੱਕ ਨਿਵੇਕਲਾ ਚਿਹਰਾ, ਇੱਕ ਨਿਵੇਕਲੀ ਪਾਰਟੀ ਦੀ ਸੋਚ ਅਸੀਂ ਦਿੱਲੀ 'ਚ ਦੇਖ ਚੁੱਕੇ ਆ। ਦਿੱਲੀ 'ਚ ਤਕਰੀਬਨ 7 ਸਾਲਾਂ ਤੋਂ ਜਿਹੜੀ ਕੇਜਰੀਵਾਲ ਦੀ ਸਰਕਾਰ ਬਣੀ ਹੋਈ ਹੈ, ਹੁਣ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਕਿਹੜੇ ਰੰਗ ਦਿਖਾਉਂਦੀ ਹੈ, ਕੀ ਕੰਮ ਕਰਦੀ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਬੇਸ਼ੱਕ ਗੱਲਾਂ ਬੜੀਆਂ ਵੱਡੀਆਂ ਕੀਤੀਆਂ ਗਈਆਂ ਨੇ, ਐਜੂਕੇਸ਼ਨ ਦੀ ਗੱਲ ਹੋਏਗੀ, ਪੰਜਾਬ ਦੀ ਗੱਲ ਹੋਏਗੀ, ਮਗਰ ਕਹਿਣਾ ਇਲੈਕਸ਼ਨ ਤੋਂ ਪਹਿਲੇ ਸਾਨੂੰ, ਸਾਡੇ ਸਾਰਿਆਂ ਨੂੰ ਹਰ ਇੱਕ ਉਸ ਅਲਫਾਜ਼ ਨੂੰ, ਹਰ ਇੱਕ ਉਸ ਵਾਅਦੇ ਨੂੰ ਬੜੀ ਗਹਿਰਾਈ ਤੱਕ ਘੋਖ ਕਰਕੇ ਕ੍ਰਾਸ ਚੈੱਕ ਕਰਨਾ ਪਏਗਾ ਕਿ ਕੇਜਰੀਵਾਲ ਦੇ ਔਰ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਪੰਜਾਬ ਦੇ ਅੰਦਰ ਇਲੈਕਸ਼ਨ ਤੋਂ ਪਹਿਲੇ ਕੀਤੇ, ਕੀ ਉਹ ਪੰਜਾਬ ਨਾਲ ਕੀਤੇ ਹਰ ਵਾਅਦਿਆਂ ਨੂੰ ਪੂਰਾ ਕਰਨਗੇ। ਪਹਿਲੀ ਅਨਾਉਂਸਮੈਂਟਸ ਕੀ ਹੋਣਗੀਆਂ, ਉਹਨਾਂ ਦੇ ਉੱਤੇ ਕੀ ਕੰਮ ਹੋਏਗਾ, ਕੀ ਵਾਅਦੇ ਜੋ ਕੀਤੇ ਸਨ ਕੀ ਪ੍ਰੈਕਟੀਕਲ ਤੌਰ ਦੇ ਉੱਤੇ ਹੋਣਗੇ। ਜੇ ਬੀਬੀਆਂ ਨੂੰ ਪੈਸੇ ਦੇਣ ਦੀ ਗੱਲ ਕੀਤੀ, ਨੌਕਰੀਆਂ ਦੀ ਗੱਲ ਕੀਤੀ, ਨਸ਼ੇ ਦੇ ਖਾਤਮੇ ਦੀ ਗੱਲ ਕੀਤੀ, ਕੀ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਭਗਵੰਤ ਮਾਨ ਹੈ, ਜਿਹੜਾ ਵੀ ਚਿਹਰਾ, ਹਾਲਾਂਕਿ ਨਾਮ ਉਹਨਾਂ ਦਾ ਹੀ ਹੈ ਭਗਵੰਤ ਮਾਨ, ਜੋ ਵੀ ਚੀਫ ਮਿਨਿਸਟਰ ਬਣੇਗਾ ਪੰਜਾਬ ਦਾ, ਕੀ ਪੰਜਾਬ ਦੇ ਨਾਲ ਕੀਤੇ ਵਾਅਦਿਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਣਗੇ। ਇਹ ਇੱਕ ਬੜਾ ਵੱਡਾ ਸਵਾਲ ਪੰਜਾਬ ਦੇ ਲਈ ਜ਼ਰੂਰ ਹੋਏਗਾ। ਦੂਜੇ ਪਾਸੇ ਅਗਰ ਅਸੀਂ ਪੰਥਕ ਧਿਰਾਂ ਦੀ ਗੱਲ ਕਰਨਾ, ਮੈਂ ਫਿਰ ਕਹਾਂ ਜਿਹੜੀ ਪੰਥਕ ਧਿਰਾਂ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕਰਦੀਆਂ ਨੇ, ਪੰਜਾਬ ਦੇ ਹਿੱਤਾਂ ਦੇ ਲਈ ਸੜਕਾਂ ਦੇ ਉੱਤੇ ਮੋਰਚੇ ਲਗਾਉਂਦੀਆਂ ਨੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਵੇ, ਕਿਸੇ ਸਿੱਖ ਨਾਲ ਮਾਰਕੁੱਟ ਦੀ ਗੱਲ ਹੋਵੇ, ਪੰਜਾਬ ਬੋਰਡ ਦੇ ਅੰਦਰ ਸਰਕਾਰੀਆਂ ਕਿਤਾਬਾਂ 'ਚ ਜਿਵੇਂ ਸਾਡੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਖਰਾਬ ਕੀਤਾ ਜਾ ਰਿਹਾ, ਜਿਹੜੇ ਮੋਰਚੇ ਕਹਿ ਲਈਏ ਸਿਰਸਾ ਸਾਹਿਬ ਨੇ ਲਾਏ ਹੈਗੇ ਨੇ, ਬਲਦੇਵ ਸਿੰਘ ਸਿਰਸਾ ਜੀ ਨੇ, ਕਿ ਉਨ ਮਸਲਿਆਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਕੇਜਰੀਵਾਲ ਸਰਕਾਰ ਜਿਹੜੀ ਮੌਜੂਦਾ ਪੰਜਾਬ ਦੇ ਅੰਦਰ ਪਾਵਰ ਵਿੱਚ ਆ ਰਹੀ ਹੈਗੀ ਆ, ਆ ਚੁੱਕੀ ਕਹਿ ਲਈਏ, ਅਨਾਉਂਸਮੈਂਟ ਹੋਣੀ ਬਾਕੀ ਹੈ, ਕਿ ਉਹ ਗੁਰੂਆਂ ਦੇ ਇਤਿਹਾਸ ਦੇ ਮਸਲੇ ਦੇ ਉੱਤੇ, ਪੰਥ ਦੇ ਮਸਲਿਆਂ ਦੇ ਉੱਤੇ ਸਿੱਖਾਂ ਦੇ ਨਾਲ ਖਲੋਏਗੀ, ਜਾਂ ਦਿੱਲੀ ਵਾਂਗ ਡਾਂਗ ਚੁੱਕ ਕੇ ਆਪਣੇ ਹੀ ਤਿਰੰਗਾ ਲਹਿਰਾ ਕੇ ਆਪਣੀ ਹੀ ਗੱਲਾਂ ਕਰੇਗੀ। ਇਹ ਆਉਣ ਵਾਲੇ ਸਮੇਂ ਬੜੇ ਗੰਭੀਰ ਸਵਾਲ ਹੈਗੇ ਨੇ। ਔਰ ਜਿਸ ਤਰੀਕੇ ਨਾਲ ਕੁਮਾਨ ਸਾਹਿਬ ਬੜੀ ਜਲਦੀ ਸਾਡੇ ਚੈਨਲ ਦੇ ਇਸ ਪਲੇਟਫਾਰਮ ਦੇ ਉੱਤੇ ਜੁੜਨ ਜਾ ਰਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਮੌਜੂਦਾ ਸਮੇਂ ਦੇ ਅੰਦਰ ਹੁਣ ਦਿੱਲੀ ਦੀ ਬਣੀ ਹੋਈ ਸਰਕਾਰ ਹੁਣ ਪੰਜਾਬ ਵਿੱਚ ਵੀ ਬਣ ਗਈ, ਕਿਤੇ ਨਾ ਕਿਤੇ ਉਹਨਾਂ ਦੇ ਮਨਸੂਬੇ, ਉਹਨਾਂ ਦੇ ਖੁਆਬ ਜਿਹੜੇ ਉਹ ਪੂਰੇ ਹੋ ਗਏ ਕਿ ਅਸੀਂ ਪੰਜਾਬ ਵਿੱਚ ਰਾਜ ਕਰਨਾ ਹੈ। ਦੁਰਗੇਸ਼ ਪਾਠਕ ਦੀ ਗੱਲ ਕਰ ਲਈਏ, ਰਾਘਵ ਚੱਡਾ ਦੀ ਗੱਲ ਕਰ ਲਈਏ, ਜਿਹੜੇ ਨੌਨ ਸਿੱਖ ਨੇ, ਇਹਨਾਂ ਨੇ ਬੜੀਆਂ ਆਡੀਓਜ਼ ਵਾਇਰਲ ਹੋਈਆਂ, ਔਰ ਉਹ ਮਾਫ ਕਰਨਾ, ਉਹ ਆਡੀਓ ਕਿਤੇ ਨਾ ਕਿਤੇ ਪੰਜਾਬ ਦੇ ਖਿਲਾਫ ਹੀ ਭੁਗਤੀਆਂ ਨੇ। ਉਹਨਾਂ ਦੇ ਅੰਦਰ ਕਿਤੇ ਵੀ ਪੰਜਾਬ ਪੱਖੀ ਸੋਚ ਨਹੀਂ ਹੈਗੀ ਕਿ ਇਹ ਸਾਰੇ ਮਸਲਿਆਂ ਦੇ ਉੱਤੇ ਨਵੀਂ ਪੜਨ ਵਾਲੀ ਪੰਜਾਬ ਦੀ ਜਿਹੜੀ ਸਰਕਾਰ ਹੈਗੀ,
ਕੀ ਉਸ ਕੌਮ ਦੇ ਨਾਲ ਖੜੀ ਹੋਏਗੀ, ਸਿੱਖਾਂ ਦੇ ਨਾਲ ਖੜੀ ਹੋਏਗੀ, ਸਿੱਖ ਮੰਗਾਂ ਦੇ ਨਾਲ ਖੜੀ ਹੋਏਗੀ। ਚਾਹੇ ਇਤਿਹਾਸ ਦੀ, ਪੰਜਾਬੀ ਬੋਰਡ ਦੀ ਕਿਤਾਬਾਂ ਦੀ ਅਗਰ ਅਸੀਂ ਗੱਲ ਕਰ ਲਈਏ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ, ਭਾਖੜਾ ਨੰਗਲ ਡੈਮ ਜਿਹੜਾ ਸਰਕਾਰ ਨੇ ਖੋਲਿਆਗਾ ਉਹਨਾਂ ਦੀ ਗੱਲ ਕਰ ਲਈਏ, ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਬਣਾਉਣ ਦੀ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਅਸੀਂ ਉਹਦੀ ਗੱਲਾਂ ਕਰ ਲਈਏ, ਬੜੇ ਪੰਜਾਬ ਦੇ ਮਸਲੇ ਨੇ। ਮਾਫ ਕਰਨਾ, ਅਨੰਦਪੁਰ ਸਾਹਿਬ ਮੱਤੇ ਦੀ ਵੀ ਅਗਰ ਅਸੀਂ ਗੱਲ ਕਰ ਰਹੇ ਹਾਂ ਉਹ ਤਾਂ ਹੁਣ ਬਹੁਤ ਦੂਰ ਰਹਿ ਜਾਏਗਾ। ਜਿਹੜੇ ਮਿਨੀਮਮ ਜਿਹੜੇ 3-4 ਮੁੱਦੇ ਚੱਲ ਰਹੇ ਨੇ, ਜਾਂ ਅਗਰ ਅਸੀਂ ਦੀਪ ਸਿੱਧੂ ਦੀ ਗੱਲ ਕਰ ਲਈਏ, ਜਿਹਨੂੰ ਪੰਜਾਬ ਨੇ, ਜਿਸ ਦੀਪ ਸਿੱਧੂ ਸੀ ਉਹਨਾਂ ਦੀ ਮੁੱਲ ਨਹੀਂ ਪਾਇਆ, ਤੇ ਮਗਰ ਮੌਜੂਦਾ ਸਿਚੁਏਸ਼ਨ ਜਦ ਦੀਪ ਸਿੱਧੂ ਸਾਡੇ ਵਿਚਕਾਰ ਨਹੀਂ ਹੈ ਤਾਂ ਅੱਜ ਪੂਰੀ ਕੌਮ ਖਲੋਤੀ ਦਿਖ ਰਹੀ ਹੈ। ਮਗਰ ਜਿਵੇਂ ਸਾਡੀ ਮੁਹਾਲੀ ਟੀਮ ਨੇ, ਪੰਜਾਬ ਦੀ ਟੀਮ ਨੇ ਸਭ ਕੁਝ ਕਲੀਅਰ ਕੀਤਾ ਕਿ ਸਿਮਰਜੀਤ ਸਿੰਘ ਮਾਨ ਕਿਤੇ ਨਾ ਕਿਤੇ ਸੈਕਿੰਡ ਨੰਬਰ ਤੇ ਚੱਲ ਰਹੇ ਨੇ, ਤੇ ਪੰਜਾਬ ਦੇ ਵੋਟਰਸ ਸੋਚ ਹੋਰ ਚੱਲ ਰਹੀ ਹੈ, ਤੇ ਪੰਜਾਬ ਦੇ ਪੰਥਕ ਧਿਰਾਂ ਉਹਨਾਂ ਦੀ ਸੋਚ ਹੋਰ ਚੱਲ ਰਹੀ ਹੈ। ਕੰਟਰੋਵਰਸ਼ੀਅਲ ਇਸ਼ੂ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ ਜ਼ਰੂਰ ਡਿਸਕਸ ਕੀਤਾ ਜਾਏਗਾ ਕਿ ਅਗਰ ਲੱਖਾਂ ਦੀ ਗਿਣਤੀ ਦੇ ਅੰਦਰ ਸਿਮਰਜੀਤ ਸਿੰਘ ਮਾਨ ਦੇ ਲਈ ਉਸ ਜਗ੍ਹਾ ਦੇ ਉੱਤੇ ਪੰਥਕ ਇਕੱਠ ਹੁੰਦਾ ਹੈ ਦੀਪ ਸਿੱਧੂ ਦੀ ਅਰਦਾਸ ਸਮਾਗਮ ਦੇ ਵਿਚਕਾਰ, ਕੀ ਉਹ ਮਾਨ ਸਾਹਿਬ ਦੇ ਲਈ ਵੋਟਾਂ 'ਚ ਭੁਗਤ ਨਹੀਂ ਪਾਇਆ? ਇਹ ਸਵਾਲ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਰਿਜ਼ਲਟਸ ਆਉਣ ਤੋਂ ਬਾਅਦ ਅਸੀਂ ਵੀ ਕਾਲ ਨਾ ਕਰੀਏ। ਸਾਡੇ ਚੈਨਲ ਪੰਥਕ ਚੈਨਲ ਹੈ, ਅਸੀਂ ਪੰਥ ਦੀ ਹਰ ਗੱਲ ਬਿਨਾਂ ਡਰ ਤੋਂ, ਬਿਨਾਂ ਕਿਸੇ ਵੀ ਕਹੀਏ ਕਿ ਜ਼ਬਾਨੀ ਅਲਫਾਜ਼ਾਂ ਦੇ ਉੱਤੇ ਨਹੀਂ, ਆਥੈਂਟੀਕੇਟ ਹੋ ਕੇ ਸੱਚ ਦੀ ਗੱਲ ਕਰਨ ਦੀ ਕੋਸ਼ਿਸ਼ ਅਸੀਂ ਹਮੇਸ਼ਾ ਕੀਤੀ ਹੈ। ਇਹ ਐਨਾਲਾਈਜ਼ ਸਾਡੇ ਚੈਨਲ ਦੇ ਰਾਹੀਂ ਜ਼ਰੂਰ ਹੋਣਗੇ, ਦੂਸਰੇ ਚੈਨਲ ਕਰਨ ਨਾ ਕਰਨ ਉਹਨਾਂ ਦੀ ਸੋਚ ਮੁਬਾਰਕ ਹੈ। ਮਗਰ ਅਗਰ ਸਿਮਰਜੀਤ ਸਿੰਘ ਸਾਹਿਬ ਹਾਰ ਜਾਂਦੇ ਨੇ, ਅਸੀਂ ਤਾਂ ਕਹਾਂਗੇ ਕਿ ਉਹਨਾਂ ਦਾ ਜਿੱਤ ਹੋਣੀ ਬਹੁਤ ਜ਼ਰੂਰੀ ਹੈ, ਮਗਰ ਅਗਰ ਉਹ ਸੈਕਿੰਡ ਲੀਡ ਕਰਕੇ ਵੀ ਹਾਰ ਜਾਂਦੇ ਨੇ ਤੇ ਸਾਡੇ ਸਾਰਿਆਂ ਨੂੰ ਸੋਚਣਾ ਪਏਗਾ ਕਿ ਪੰਜਾਬ ਦੇ ਪੰਥਕ ਮਸਲੇ ਅੱਜ ਕਿਸ ਜਗ੍ਹਾ ਦੇ ਉੱਤੇ ਖਲੋਤੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਕਿਸ ਜਗ੍ਹਾ ਦੇ ਉੱਤੇ ਖਲੋਤੇ ਨੇ। ਕਿ ਜੋ ਅਲਫਾਜ਼ ਮੈਂ ਵਰਤੇ, ਕਿਉਂਕਿ ਮੈਂ ਦਿੱਲੀ ਦਾ ਰਹਿਣ ਵਾਲਾ, ਅਸੀਂ ਵੀ ਵੋਟ ਦਿੱਤਾ, ਮੇਰਾ ਆਪਣਾ ਵੋਟ ਕੇਜਰੀਵਾਲ ਨੂੰ ਗਿਆ ਸੀ, ਅਸੀਂ ਪੰਜਾਬ ਵਿੱਚ ਲੈ ਕੇ ਆਇਆ, ਪਰ ਮੇਰਾ ਤਜਰਬਾ ਇਹ ਕਹਿੰਦਾ ਕਿ ਸਿੱਖ ਮਸਲਿਆਂ ਦੇ ਉੱਤੇ ਕਿੱਥੇ ਨਾ ਕਿਤੇ ਕੇਜਰੀਵਾਲ ਸਰਕਾਰ ਬੈਕਫੁੱਟ ਤੇ ਰਹੀ ਹੈ। ਕਿ ਪੰਜਾਬ ਦੇ ਅੰਦਰ ਪੰਥਕ ਮਸਲਿਆਂ ਦੇ ਉੱਤੇ ਜਿਹੜੀ ਨਵੀਂ ਸਰਕਾਰ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਛਤਰ ਛਾਇਆ 'ਚ ਬਣ ਜਾਏਗੀ, ਉਹ ਪੰਜਾਬ ਦੇ ਮਸਲਿਆਂ ਦੇ ਉੱਤੇ ਕੀ ਫੈਸਲੇ ਲਏਗੀ, ਪੰਜਾਬ ਦੇ ਸਿੱਖ ਧਿਰਾਂ ਨੂੰ, ਪੰਥਕ ਧਿਰਾਂ ਨੂੰ, ਪੰਜਾਬ ਦੇ ਮਸਲੇ ਨੂੰ ਕਿਸ ਨਜ਼ਰੀਏ ਨਾਲ ਦੇਖੇਗੀ, ਕਿਉਂਕਿ ਬੜੇ ਵੱਡੇ ਔਰ ਬੜੇ ਗੰਭੀਰ ਮਸਲੇ ਹੈਗੇ ਨੇ ਜਿਨ੍ਹਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਲਗਾਤਾਰ, ਕਿਉਂਕਿ ਇਹਨਾਂ ਕੋਲ ਹੁਣ 5 ਸਾਲ ਨੇ, 5 ਸਾਲਾਂ ਇਹ ਕਿੱਥੇ ਭੁਗਤਦੇ ਨੇ। ਤਿਰੰਗਾ ਮਾਰਚ ਕੱਢਿਆ ਜਾਂਦਾ ਹਿੰਦੂ ਵੋਟਰਸ ਨੂੰ ਅਟਰੈਕਟ ਕਰਨ ਦੇ ਲਈ ਕਿ ਪੰਜਾਬ ਦੇ ਧਿਰਾਂ ਦੀ ਗੱਲ ਕਰਨ ਵੇਲੇ ਸਿੱਖ ਵੋਟਰਸ ਦਾ ਧਿਆਨ ਰੱਖਿਆ ਜਾਏਗਾ। ਇਹ ਬੜੀ ਵੱਡੀ ਗੱਲ ਹੈ। 42% ਵੋਟ ਦੱਸੇ ਨੇ ਸੁਖਵਿੰਦਰ ਸਿੰਘ ਨੇ ਮਾਲੀ ਟੀਮ ਤੋਂ, ਜਿਹੜੀ ਸਾਡੀ ਟੀਮ ਪੂਰੇ ਸਿਲੈਕਸ਼ਨ ਨੂੰ ਐਨਾਲਾਈਜ਼ ਕਰ ਰਹੀ ਹੈਗੀ ਹੈ। ਅਗਰ 42% ਵੋਟ ਕੇਜਰੀਵਾਲ ਦੀ ਪੰਜਾਬ ਸਰਕਾਰ ਨੂੰ ਮਿਲੇ ਨੇ ਤੇ ਮਾਫ ਕਰਨਾ 42% ਜੋ ਸਿੱਖ ਵੀ ਹੈਗੇ ਨੇ, ਅਗਰ ਸਾਡੇ ਹਿੰਦੂ ਭਰਾ ਵੀ ਨੇ, ਮੁਸਲਿਮ ਭਰਾ ਵੀ ਨੇ, ਜਿਹੜੇ ਸਾਡੇ ਦਲਿਤ ਭਰਾ ਨੇ ਉਹ ਵੀ ਨੇ, ਤੇ ਸਾਡੇ ਸਿੱਖ ਭਰਾ ਵੀ ਨੇ। ਤੇ ਇਹ ਚੀਜ਼ ਪੰਜਾਬ ਦੀ ਨਵੀਂ ਸਰਕਾਰ ਨੂੰ ਸਮਝਣੀ ਪਵੇਗੀ ਕਿ ਪੰਜਾਬ 'ਚ ਬੇਸ਼ੱਕ ਤੁਹਾਨੂੰ ਮੈਜੋਰਟੀ ਮਿਲ ਗਈ ਹੈ, ਮਗਰ ਸਿੱਖ ਹਿੱਤਾਂ ਦੇ ਅਗੇਂਸਟ ਜਾ ਕੇ, ਸਿੱਖ ਪੰਥ ਦੇ ਅਗੇਂਸਟ ਜਾ ਕੇ, ਜਾਂ ਸਿੱਖਾਂ ਦੇ ਵੈਰੀਆਂ ਦੇ ਨਾਲ ਖੜੇ ਹੋ ਕੇ ਤੁਸੀਂ ਕਦੀ ਰਾਜ ਨਹੀਂ ਕਰ ਪਾਓਗੇ। ਇਹ ਸਵਾਲ ਹੁਣ ਪੰਜਾਬ ਦੀ ਨਵੀਂ ਸਰਕਾਰ ਦੇ ਉੱਤੇ। ਅਮਰਵੀਰ ਸਿੰਘ ਸਾਡੇ ਨਾਲ USA ਸਟੂਡੀਓ ਤੋਂ ਜੁੜ ਚੁੱਕੇ ਨੇ, ਸਾਡੇ ਨਾਲ ਇੱਕ ਹੋਰ ਬੁਲਾਰੇ ਜਿਹੜੇ ਜੁੜ ਚੁੱਕੇ ਨੇ, ਮੈਂ ਉਹਨਾਂ ਨੂੰ ਕਹਾਂਗੇ ਕਿ ਅਮਰਵੀਰ ਸਿੰਘ ਲੀਡ ਕਰਨ ਇਸ ਪ੍ਰੋਗਰਾਮ ਜੀ। ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਡਾਕਟਰ ਢਿੱਲੋਂ ਸਾਡੇ ਨਾਲ ਜੁੜੇ ਆ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਡਾਕਟਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਾ ਉੱਚੀ ਬੋਲੋ ਜੀ। ਜੀ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲੋਂ ਚਾਹੂੰਗਾ, ਤੁਸੀਂ TV 84 ਦੇ ਉੱਤੇ ਹੀ ਇਹ ਗੱਲ ਕਹੀ ਸੀ ਵੀ ਜੇ ਆਮ ਆਦਮੀ ਪਾਰਟੀ ਆਉਂਦੀ ਹੈ, ਸਰਕਾਰ ਬਣਾਉਂਦੀ ਹੈ, ਤੇ ਤੁਹਾਨੂੰ ਪੰਜਾਬ ਨੂੰ, ਸਿੱਖਾਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਮਾਰੇਗੀ। ਕੀ ਤੁਹਾਡਾ ਅੱਜ ਵੀ ਤੁਸੀਂ ਉਹੀ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦੀ ਹੁਣ ਸਰਕਾਰ ਬਣਨ ਜਾ ਰਹੀ ਹੈ? ਲਗਭਗ ਜੋ ਇੰਡੀਕੇਸ਼ਨਸ ਰਿਜ਼ਲਟਸ ਦੇ ਵਿੱਚ ਤਬਦੀਲ ਹੋਣ ਦੀਆਂ ਸੰਭਾਵਨਾਵਾਂ ਇਹ ਨੇ ਕਿ ਆਮ ਆਦਮੀ ਪਾਰਟੀ ਆ ਚੁੱਕੀ ਹੈ ਪੰਜਾਬ ਦੇ ਵਿੱਚ। ਦੇਖੋ, ਉਹ ਤਾਂ ਡੈਕਲੇਰੇਸ਼ਨ ਹੀ ਫਰਕ ਆ। ਆਮ ਆਦਮੀ ਪਾਰਟੀ ਆ ਚੁੱਕੀ ਆ ਪੰਜਾਬ 'ਚ। ਮੈਂ ਪਰਸੋਂ ਹੀ ਸਟੇਟਮੈਂਟ ਦਿੱਤੀ ਸੀ ਇਸੇ ਇਸ਼ੂ ਦੇ ਉੱਤੇ, ਔਰ ਮੈਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀਗਾ ਬ੍ਰੇਨ ਔਨ TV ਦੇ ਉੱਤੇ। ਮੈਂ ਇੱਥੇ ਖਾਸ ਤੌਰ ਦੇ ਉੱਤੇ ਲੋਕਾਂ ਨੂੰ ਦੱਸਣਾ ਚਾਹੁੰਦਾ, ਤੁਹਾਡੇ ਸਰੋਤਿਆਂ ਰਾਹੀਂ, ਤੁਹਾਡੇ ਰਾਹੀਂ, ਕਿ ਜਿਹੜੀ ਇਹ ਵੋਟ ਪਈ ਆ, ਇਹ ਵੋਟ ਕੀ ਹੈ, ਇਹਨੂੰ ਐਨਾਲਾਈਜ਼ ਕਰੀਏ। ਇਹ ਵੋਟ ਪ੍ਰੋ ਆਮ ਨਹੀਂ ਹੈ, ਪ੍ਰੋ ਕੇਜਰੀਵਾਲ ਨਹੀਂ ਹੈ, ਪ੍ਰੋ ਭਗਵੰਤ ਮਾਨ ਨਹੀਂ ਹੈ। ਇਹ ਵੋਟ ਹੈਗੀ ਹੈ ਐਂਟੀ ਬਾਦਲ, ਐਂਟੀ ਅਮਰਿੰਦਰ ਸਿੰਘ, ਐਂਟੀ ਕਾਂਗਰਸ ਵੋਟ ਹੈਗੀ ਆ। ਇਸੇ ਨੈਗੇਟਿਵ ਵੋਟ, ਇਹ ਨੈਗੇਟਿਵ ਵੋਟ ਆ, ਪੋਜ਼ਿਟਿਵ ਵੋਟ ਨਹੀਂ ਹੈ। ਤੋ ਇਸ ਕਰਕੇ ਇਸ ਗੱਲ ਨੂੰ ਲੈ ਕੇ ਚੱਲਣਾ
ਵੀ ਇਹ ਸ਼ਾਇਦ ਕੇਜਰੀਵਾਲ ਦੀ ਜਾਂ ਭਗਵੰਤ ਮਾਨ ਜਾਂ ਆਮ ਪਾਰਟੀ ਲਈ ਵੋਟ ਪਈ ਆ, ਪੋਜ਼ਿਟਿਵ ਵੋਟ ਨਹੀਂ ਪਈ। ਇਹ ਕਿਉਂਕਿ ਉਹਨਾਂ ਲੋਕਾਂ ਦਾ ਪਿਛਲੇ ਜਿਹੜੇ ਰੂਲਰ ਹੈਗੇ ਆ, ਖਾਸ ਤੌਰ ਤੇ ਅਕਾਲੀ ਦਲ ਦੀ ਜਿਹੜੀ ਪਾਰਟੀ ਦੇ ਲੀਡਰ ਆ ਔਰ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਲੀਡਰ ਆ, ਉਹਨਾਂ ਦੀ ਬਹੁਤ ਵੱਡੀ ਬਿਟਰੇਲ ਆ। ਲੋਕ ਪੰਜਾਬ ਦੇ ਉਹਨਾਂ ਤੋਂ ਤੰਗ ਆ ਚੁੱਕੇ ਸੀ, ਲੋਕ ਪੰਜਾਬ ਦੇ ਉਹਨਾਂ ਤੋਂ ਬੇਮੁਖ ਹੋ ਚੁੱਕੇ ਸੀ, ਕਿਉਂਕਿ ਉਹਨਾਂ ਨੇ ਪੰਜਾਬ ਦੇ ਨਾਲ ਧਰੋਹ ਕੀਤਾ, ਬਹੁਤ ਵੱਡਾ ਧਰੋਹ ਕੀਤਾ, ਛੋਟਾ ਧਰੋਹ ਨਹੀਂ ਕੀਤਾ। ਉਸ ਚੀਜ਼ ਤੋਂ ਬਦਜ਼ਨ ਹੋ ਕੇ ਲੋਕਾਂ ਨੇ ਉਹਨਾਂ ਨੇ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਾਈ ਆ, ਇਸੇ ਕਰਕੇ ਕਿ ਉਹਨਾਂ ਨੂੰ ਸਬਕ ਸਿਖਾਇਆ ਜਾਵੇ। ਔਰ ਇਹ ਗੱਲ ਮੈਨੂੰ ਤਸੱਲੀ, ਮੈਂ ਤਾਂ ਪਰਸੋਂ ਚੌਥੀ ਸਟੇਟਮੈਂਟ ਦੇ ਦਿੱਤੀ ਸੀ ਕਿ ਜਿਹੜਾ ਆਉਣ ਵਾਲਾ ਰੂਲਰ ਆ ਉਹ ਤੁਹਾਨੂੰ ਬਹੁਤ ਜ਼ਿਆਦਾ ਘਾਤਕ ਹੋਏਗਾ, ਕਿਉਂਕਿ ਉਹਦੀ ਜਿਹੜੀ ਆਊਟਲੁੱਕ ਹੈ ਉਹ ਡਿਫਰੈਂਟ ਹੈਗੀ ਆ। ਉਹਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਦਾ ਸਿਰਫ ਪਰਪਸ ਸੀ ਇਲੈਕਸ਼ਨ ਜਿੱਤਣ ਦਾ, ਔਰ ਉਸਨੇ ਇਲੈਕਸ਼ਨ ਜਿੱਤ ਲਈ ਕਿਉਂਕਿ ਉਹਦੇ ਅੱਗੇ ਬੜੇ ਵੱਡੇ ਗੋਲ ਆ। ਇਸ ਨੂੰ ਇੱਕ ਸਟੈਪਿੰਗ ਸਟੋਨ ਬਣਾ ਕੇ ਉਹ ਪ੍ਰਾਈਮ ਮਿਨਿਸਟਰ ਦੀ ਕੈਂਡੀਡੇਟ ਬਣਨਾ ਚਾਹੁੰਦਾ। ਤੋਂ ਉਸ ਤੋਂ ਇਲਾਵਾ ਵੀ ਉਹਦੀ ਆਪਣੀ ਮਾਨਸਿਕਤਾ ਦੇ ਵਿੱਚ ਇੱਕ ਏਜੰਡਾ ਹੈ ਜਿਹੜਾ ਪੰਜਾਬ ਲਈ ਤੇ ਖਾਸ ਤੌਰ ਤੇ ਸਿੱਖਾਂ ਲਈ ਹੈਗਾ। ਉਸ ਦੇ ਬਾਰੇ ਮੈਂ ਆਲਰੇਡੀ ਉਹ ਗੱਲ ਕਹਿ ਚੁੱਕਿਆ, 10-12 ਹਜ਼ਾਰ ਲੋਕਾਂ ਨੇ ਪਰਸੋਂ ਦੇਖ ਲਈ ਆ। ਉਸ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਜਦੋਂ ਸਾਡੀ ਸਰਕਾਰ ਬਣੇਗੀ ਪੰਜਾਬ ਦੇ ਵਿੱਚ ਤਾਂ ਜਿਹੜੇ ਅਦਾਰੇ ਆ ਸਰਕਾਰ ਦੇ ਜਾਂ ਸਰਕਾਰ ਦੇ ਦਫ਼ਤਰਾਂ ਦੇ ਵਿੱਚ ਅਸੀਂ ਭਗਤ ਸਿੰਘ ਦੀ ਤੇ ਡਾਕਟਰ ਅੰਬੇਦਕਰ ਸਾਹਿਬ ਦੀ ਤਸਵੀਰ ਲਾਵਾਂਗੇ। ਇਸ ਤੋਂ ਪਹਿਲਾਂ ਪੰਜਾਬ ਦੇ ਅਦਾਰਿਆਂ ਤੇ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਤਾਂ ਦਰਬਾਰ ਸਾਹਿਬ ਦੀ ਤਸਵੀਰ ਲੱਗੀ ਹੋਈ ਆ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲੱਗੀ ਹੋਈ ਆ। ਉਹ ਸਟੇਟਮੈਂਟ ਦੇ ਵਿੱਚ ਇੱਕ ਗੱਲ ਛੁਪੀ ਹੋਈ ਹੈ। ਬੜੇ ਸਤਿਕਾਰਤ ਆ ਡਾਕਟਰ ਅੰਬੇਦਕਰ ਸਾਹਿਬ, ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ, ਉਹਨਾਂ ਦੀ ਸਾਰੇ ਲੋਕ ਸਤਿਕਾਰ ਕਰਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ। ਤਾਂ ਉਹਨਾਂ ਨੇ ਉਹੀ ਗੱਲ ਕੀਤੀ ਜੋ ਗੁਰੂ ਨਾਨਕ ਦੇਵ ਮਹਾਰਾਜ ਨੇ ਕੀਤੀ ਸੀ, ਇੰਸਟੀਚਿਊਸ਼ਨ ਆਫ ਕਾਸਟ ਦੇ ਖਿਲਾਫ ਬਹੁਤ ਬੜੀ ਬਗਾਵਤ ਕੀਤੀ ਸੀ ਔਰ ਉਸ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਇੰਸਟੀਚਿਊਸ਼ਨ ਬਣਾਏ ਸੀ। ਗੁਰਦੁਆਰੇ ਦਾ ਇੰਸਟੀਚਿਊਸ਼ਨ ਬਣਾਇਆ, ਸੰਗਤ ਦਾ ਇੰਸਟੀਚਿਊਸ਼ਨ ਬਣਾਇਆ, ਲੰਗਰ ਦਾ ਇੰਸਟੀਚਿਊਸ਼ਨ ਬਣਾਇਆ। ਤੋਂ ਇਸੇ ਤਰੀਕੇ ਨਾਲ ਦਲਿਤ ਜਿਹੜੇ ਭਗਤ ਸੀ ਉਹਨਾਂ ਦੀ ਬਾਣੀ ਇੰਟਰੋਡਿਊਸ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੋਂ ਇਹ ਗੱਲ ਜਿਹੜੀ ਹੈ ਸਾਰੀ ਦੀ ਸਾਰੀ ਕੇਜਰੀਵਾਲ ਸਾਹਿਬ ਬੜੀ ਸ਼ੈਤਾਨੀ ਦੇ ਨਾਲ, ਬੜੀ ਡੂੰਘਾਈ ਦੇ ਨਾਲ ਮਤਲਬ ਦਰਬਾਰ ਸਾਹਿਬ ਦੀ ਤਸਵੀਰ ਨੂੰ ਮਨਫੀ ਕਰਨਾ ਚਾਹੁੰਦੇ ਆ ਔਰ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਨੂੰ ਮਨਫੀ ਕਰਨਾ ਚਾਹੁੰਦੇ ਆ। ਇਸ ਤੋਂ ਮੈਂ ਮਤਲਬ ਬੜੀ ਕਲੀਅਰਲੀ ਇਹ ਇੰਡੀਕੇਸ਼ਨ ਆ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਵਿੱਚ ਕੀ ਹੋਣ ਵਾਲਾ ਹੈ। ਤੋਂ ਉਹ ਗੱਲ ਉਹਨਾਂ ਨੇ ਆਪਣੀ ਮਾਨਸਿਕਤਾ ਦੇ ਵਿੱਚ ਕੱਢ ਦਿੱਤੀ ਹੈਗੀ ਆ। ਤੋਂ ਇਸੇ ਤਰੀਕੇ ਦੇ ਨਾਲ ਜੇ ਮੈਂ ਇੱਕ ਗੱਲ ਕਹਾਂ ਕਿ ਜਿਹੜੀ ਆਮ ਆਦਮੀ ਪਾਰਟੀ, ਲਾਸਟ ਲਫ਼ਜ਼ ਪਾਰਟੀ ਦਾ, ਕਿੱਥੇ ਆ ਪਾਰਟੀ, ਕਿਹੜੀ ਪਾਰਟੀ ਆ, ਕਿਹੜੀ ਇਹਨਾਂ ਦੀ ਆਰਗੇਨਾਈਜੇਸ਼ਨ ਆ, ਕਿਹੜੀ ਇਹਨਾਂ ਦੀ ਐਗਜ਼ੈਕਟਿਵ ਆ, ਕਿਹੜਾ ਇਹਨਾਂ ਦਾ ਜਨਰਲ ਹਾਊਸ ਆ, ਕਿਹੜੇ ਇਹਨਾਂ ਦੇ ਹੋਰ ਕਾਰਨਕੁਨ ਹੈਗੇ ਆ। ਉਹ ਪਾਰਟੀ ਤਾਂ ਐਗਜ਼ਿਸਟ ਹੀ ਨਹੀਂ ਕਰਦੀ। ਇਹ ਕਲਟਿਸ਼ ਲੀਡਰ ਹੈਗੇ ਆ ਜਿਹੜੇ ਕੇਜਰੀਵਾਲ ਸਾਹਿਬ ਆ, ਇਹਨਾਂ ਨੇ ਕਲਟ ਕ੍ਰੀਏਟ ਕੀਤਾ ਹੋਇਆ। ਸਾਰੀ ਚੀਜ਼ ਇਸ ਜਿਹੜੀ ਜਥੇਬੰਦੀ ਇਹਨਾਂ ਨੇ ਬਣਾਈ ਵੀ ਆ ਇਹਨਾਂ ਦੇ ਪਰਸਨਲ ਦੇ ਆਲੇ ਦੁਆਲੇ ਹੀ ਘੁੰਮਦੀ ਆ। ਹੁਣ ਵੀ ਜੇ ਲੋਕ ਗੱਲ ਕਰਦੇ ਆ ਕੇਜਰੀਵਾਲ ਭਗਵੰਤ ਮਾਨ, ਕੇਜਰੀਵਾਲ ਭਗਵੰਤ ਮਾਨ ਦਾ ਨਾਂ ਦੂਜੇ ਤੌਰ ਦੇ ਉੱਤੇ ਹੁੰਦਾ। ਮੈਂ ਖਾਸ ਤੌਰ ਤੇ ਇਹ ਗੱਲ ਕਹਿ ਰਿਹਾ ਔਰ ਮੈਂ ਦਾਅਵੇ ਨਾਲ ਇਹ ਗੱਲ ਕਹਿ ਰਿਹਾ ਕਿ ਡੀ ਫੈਕਟੋ ਰੂਲਰ ਪੰਜਾਬ ਦਾ ਕੇਜਰੀਵਾਲ ਹੋਏਗਾ ਔਰ ਡੀ ਜਰੋ ਰੂਲਰ ਜਿਹੜਾ ਹੋਏਗਾ ਉਹ ਭਗਵੰਤ ਮਾਨ ਹੋਏਗਾ। ਮੈਂ ਦੱਸ ਦੇਣਾ, ਕਾਨੂੰਨੀ ਤੌਰ ਦੇ ਉੱਤੇ ਭਗਵੰਤ ਮਾਨ ਦੀ ਤਸਵੀਰ ਸਾਹਮਣੇ ਆਏਗੀ, ਲੇਕਿਨ ਜਿਹੜੀ ਸਪਿਰਿਟ ਔਰ ਜਿਹੜੀ ਵੀ ਪਾਲਿਸੀ ਹੋਏਗੀ ਉਹ ਕੇਜਰੀਵਾਲ ਦੀ ਚੱਲੇਗੀ, ਕਿਉਂਕਿ ਕੇਜਰੀਵਾਲ ਨੇ ਇੱਕ ਕਲਟ ਕ੍ਰੀਏਟ ਕੀਤਾ ਹੋਇਆ ਪਾਰਟੀ ਨਹੀਂ ਹੈ। ਇਹਦੇ ਵਿੱਚ ਕੋਈ ਡੈਮੋਕ੍ਰੇਸੀ ਨਹੀਂ, ਇਹ 'ਚ ਕੋਈ ਰਿਪਬਲਿਕਨ ਕਰੈਕਟਰ ਨਹੀਂ। ਕੋਈ ਗੱਲ ਜਿਹੜੀ ਮੂੰਹ ਚੋਂ ਨਿਕਲੀ ਹੋਈ ਕੇਜਰੀਵਾਲ ਸਾਹਿਬ ਦੀ ਉਹੀ ਇਸ ਪਾਰਟੀ ਦਾ ਕੀ ਕਹਿੰਦੇ ਹੁੰਦੇ ਆ ਸਿਸਟਮ ਆ, ਉਹੀ ਇਸ ਪਾਰਟੀ ਦਾ ਵਿਧਾਨ ਆ। ਤੋਂ ਇਸ ਕਰਕੇ ਨਾ ਤਾਂ ਇਹਦਾ ਵਿਧਾਨ ਆ, ਨਾ ਇਸ ਤੇ ਕੋਈ ਰੂਲਸ ਆ, ਨਾ ਕੋਈ ਰੈਗੂਲੇਸ਼ਨਸ ਆ, ਨਾ ਕੋਈ ਕੰਸਟੀਟਿਊਸ਼ਨ ਆ ਇਸ ਆਮ ਆਦਮੀ ਪਾਰਟੀ ਦਾ। ਤੋਂ ਜੋ ਇਹਨਾਂ ਨੇ ਉੱਥੇ ਮਾਡਲ ਕ੍ਰੀਏਟ ਕੀਤਾ ਹੋਇਆ, ਹਾਂ ਇਹਨਾਂ ਨੇ ਆਪਣਾ ਇਮੇਜ ਬਿਲਡ ਕਰਨ ਦੇ ਲਈ 550 ਕਰੋੜ ਰੁਪਈਆ
ਜਿਹੜੀ ਦਿੱਲੀ ਦੀ ਟ੍ਰੀਰੀ ਦੇ ਵਿੱਚੋਂ ਕੇਜਰੀਵਾਲ ਸਾਹਿਬ ਨੇ ਆਪਣਾ ਪ੍ਰੋਪੇਗੈਂਡਾ ਕਰਨ ਦੇ ਲਈ ਖਰਚ ਕੀਤਾ, ਆਪਣਾ ਇਮੇਜ ਬਣਾਉਣ ਦੇ ਲਈ। ਕਿਸ ਕਿਸਮ ਦਾ? ਹੁਣ ਜੀ ਤੁਸੀਂ ਦਿੱਲੀ ਜਾਓ, ਸੱਜੇ ਦੇਖੋ, ਖੱਬੇ ਦੇਖੋ, ਉੱਪਰ ਦੇਖੋ, ਨੀਚੇ ਦੇਖੋ, ਤਾਂ ਹਰ ਜਗ੍ਹਾ ਦੇ ਉੱਤੇ, ਚਾਹੇ ਕੋਈ ਬ੍ਰਿਜ ਆ, ਚਾਹੇ ਕੋਈ ਹੋਰ ਜਗ੍ਹਾ ਹੈ, ਬਿਲ ਬੋਰਡ ਬਹੁਤ ਵੱਡੇ ਵੱਡੇ ਲੱਗੇ ਹੋਏ ਆ। ਉਹਦੇ ਵਿੱਚੋਂ ਤੁਹਾਨੂੰ ਕੀ ਨਜ਼ਰ ਆਉਂਦਾ? ਕੇਜਰੀਵਾਲ, ਕੇਜਰੀਵਾਲ ਤੇ ਕੇਜਰੀਵਾਲ। ਤੋ ਇਸ ਕਰਕੇ ਅੱਜ ਜੋ ਇੱਥੇ ਪੰਜਾਬ ਦੇ ਵਿੱਚ ਹੋਇਆ, ਇੱਕ ਪਾਸਿਓਂ ਚੰਗਾ ਹੋਇਆ, ਇੱਕ ਪਾਸਿਓਂ ਵਧੀਆ ਹੋਇਆ ਕਿ ਉਹਨਾਂ ਲੋਕਾਂ ਨੂੰ ਜਿਹੜੇ ਪਰਿਵਾਰਵਾਦੀ ਸੀ, ਜਿਹੜੇ ਸੈਲਫਿਸ਼ ਲੀਡਰ ਸੀ, ਜਿਨ੍ਹਾਂ ਦਾ ਕੋਈ ਵੀ ਕਿਸੇ ਕਿਸਮ ਦਾ ਪੰਜਾਬ ਦੇ ਹਿੱਤ ਦੇ ਨਾਲ ਕੋਈ ਮਤਲਬ ਨਹੀਂ ਸੁਹਿਰਦਤਾ ਸੀਗੀ, ਉਹ ਲੋਕ ਨਕਾਰੇ ਗਏ। ਔਰ ਉਹਨਾਂ ਨੂੰ ਨਕਾਰਨ ਤੋਂ ਬਾਅਦ ਪੰਜਾਬ ਨੇ ਲੋਕਾਂ ਨੇ ਇੱਕ ਗੁੱਸੇ ਦੇ ਵਿੱਚ ਇੱਕ ਨੈਗੇਟਿਵ ਵੋਟ ਪਾਈ ਆ ਆਮ ਆਦਮੀ ਪਾਰਟੀ ਨੂੰ, ਤਾਂ ਕਿ ਸਾਡਾ ਉਹਨਾਂ ਲੋਕਾਂ ਤੋਂ ਖਹਿੜਾ ਛੁੱਟ ਜਾਵੇ। ਜਿਸ ਕਿਸਮ ਦਾ 4.5 ਸਾਲ ਰਾਜ ਕੀਤਾ ਅਮਰਿੰਦਰ ਸਿੰਘ ਨੇ, ਬੜੀ ਸ਼ਰਮਨਾਕ ਗੱਲ, ਬੜੀ ਮਤਲਬ ਇਸ ਕਿਸਮ ਦੀ ਗੱਲ ਆ। ਸਿਰਫ ਆਪਣਾ ਇੱਕ ਬਹੁਤ ਵੱਡਾ ਉੱਥੇ ਕੋਠੀ ਬਣਾਈ ਆ ਸੀਸਵਾਂ ਦੇ ਕੋਲ, ਪਤਾ ਨਹੀਂ 10 ਏਕੜ ਚ, ਪਤਾ ਨਹੀਂ 15 ਏਕੜ ਦੇ ਵਿੱਚ ਆ, ਹੋਰ ਪ੍ਰਾਪਰਟੀਆਂ ਖਰੀਦੀਆਂ, ਹੋਰ ਉਹਨਾਂ ਨੇ ਇਸ ਕਿਸਮ ਦੀ ਕਰਪਸ਼ਨ ਕੀਤੀ ਆ। ਔਰ ਸਾਰੇ 4.5 ਸਾਲ ਉਹ ਇੱਕ ਰੂਸਾ ਦੇ ਗੋਦੀ ਦੇ ਵਿੱਚ ਬਹਿ ਰਹੇ ਆ। ਕੰਮ ਤਾਂ ਕੋਈ ਕੀਤਾ ਨਹੀਂ, ਕਿਸੇ ਨੂੰ ਮਿਲੇ ਨਹੀਂ, ਨਾ ਪੰਜਾਬ ਦਾ ਕੋਈ ਦੁਖਾਂਤ ਨੂੰ ਸਮਝਿਆ, ਨਾ ਉਸ ਦਾ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕੀਤੀ। ਇਸੇ ਤਰੀਕੇ ਦੇ ਨਾਲ ਬਾਦਲਾਂ ਨੇ ਆਪਣਾ ਪਰਿਵਾਰਵਾਦ ਕੀਤਾ। ਜਿੰਨੀ ਦੇਰ ਰਾਜ ਕੀਤਾ, ਪਰਿਵਾਰ ਦੇ ਹਿੱਤਾਂ ਨੂੰ ਹੀ ਸਾਹਮਣੇ ਰੱਖ ਕੇ ਕੀਤਾ, ਨਾ ਕਿ ਮਤਲਬ ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੇ ਲੋਕਾਂ ਦੇ ਹਿੱਤਾਂ ਨੂੰ, ਪੰਜਾਬ ਦਾ ਜਿਹੜਾ ਦੁਖਾਂਤ ਆ ਉਸ ਨੂੰ ਕੋਈ ਸੋਲਿਊਸ਼ਨ ਉਸ ਦਾ ਲੱਭਣ ਦੀ ਕੋਸ਼ਿਸ਼ ਕੀਤੀ ਆ। ਤੋ ਇਹ ਜਿਹੜੇ ਹੁਣ ਕੇਜਰੀਵਾਲ ਸਾਹਿਬ ਕਰ ਰਹੇ ਆ, ਉਹ ਆਪਣੇ ਸੈਲਫ ਓਰੀਐਂਟਡ ਹੀ ਹੈ। ਉਹ ਦੱਸਣ ਕਿ ਕਿਹੜਾ ਜੀ ਮਾਡਲ ਜਿਹੜਾ ਹੈਗਾ ਦਿੱਲੀ ਦੇ ਵਿੱਚ, ਕਿਹੜੇ ਮਾਡਲ ਦੀ ਉਹ ਗੱਲ ਕਰਦੇ ਆ, ਕਿੱਥੇ ਆ ਉਹ ਮਾਡਲ। ਹਾਂ, ਉਹਦਾ ਪ੍ਰੋਪੇਗੈਂਡਾ ਬੜੇ ਲੈਵਲ ਤੇ ਉੱਤੇ ਹੋਇਆ, ਉਹਦੀ ਬੜੀ ਹਾਈਪ ਕ੍ਰੀਏਟ ਕੀਤੀ ਗਈ ਆ, ਲੇਕਿਨ ਆਮ ਲੋਕ ਤਾਂ ਉੱਥੇ ਵੀ ਵਿਚਾਰੇ ਦੁੱਖ ਹੀ ਭੋਗਦੇ ਆ। ਸੋ ਇਸੇ ਕਿਸਮ ਦਾ ਹੁਣ ਸੋਲਿਊਸ਼ਨ ਜਿਹੜਾ ਲੈ ਕੇ ਆਉਣਗੇ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ। ਗੱਲਾਂ ਕਰਨੀਆਂ ਸੁਖਾਲੀਆਂ ਹੁੰਦੀਆਂ, ਗੱਲਾਂ ਤਾਂ ਪਹਿਲਾਂ ਬਾਦਲਾਂ ਨੇ ਵੀ ਬੜੀਆਂ ਕੀਤੀਆਂ ਵੀ ਅਸੀਂ ਕੈਲੀਫੋਰਨੀਆ ਬਣਾ ਦਾਂਗੇ ਪੰਜਾਬ ਨੂੰ। ਇਸੇ ਤਰੀਕੇ ਨਾਲ ਅਮਰਿੰਦਰ ਸਿੰਘ ਨੇ ਵੀ ਬਹੁਤ ਵੱਡੀਆਂ ਗੱਲਾਂ ਕੀਤੀਆਂ, ਗੁਟਕਾ ਫੜ ਕੇ ਗੱਲਾਂ ਕੀਤੀ, ਗੁਟਕਾ ਹੱਥ ਲੈ ਕੇ ਦਮਦਮਾ ਸਾਹਿਬ ਦੇ ਵੱਲ ਨੂੰ ਮੂੰਹ ਕਰਕੇ ਇਹ ਗੱਲਾਂ ਸੌਹਾਂ ਖਾਧੀਆਂ। ਤਾਂ ਕਿੱਥੇ ਗਿਆ ਅਮਰਿੰਦਰ ਸਿੰਘ ਦੀ ਸਹੁੰ? ਕਿੱਥੇ ਗਏ ਵਾਅਦੇ ਜਿਹੜੇ ਸੁਖਬੀਰ ਨੇ ਕੀਤੇ ਸੀ, ਅਸੀਂ ਪੰਜਾਬ ਨੂੰ ਬਣਾ ਦਾਂਗੇ ਕੈਲੀਫੋਰਨੀਆ। ਤੋਂ ਵਾਅਦੇ ਕਰਨੇ ਬੜੇ ਸੌਖੇ ਹੁੰਦੇ, ਪਰ ਜਦੋਂ ਤੁਸੀਂ ਗਵਰਨੈਂਸ ਕਰਦੇ ਹੋ, ਉਸ ਵੇਲੇ ਤੁਹਾਡਾ ਟੈਸਟ ਹੁੰਦਾ, ਉਸ ਵੇਲੇ ਤੁਹਾਡਾ ਇਮਤਿਹਾਨ ਹੁੰਦਾ ਤੇ ਤੁਸੀਂ ਕੀ ਡਿਲੀਵਰ ਕਰ ਰਹੇ ਹੋ, ਕੀ ਲੋਕਾਂ ਨੂੰ ਦੇਣ ਜਾ ਰਹੇ ਹੋ, ਕੀ ਲੋਕਾਂ ਦੇ ਪੱਲੇ ਪਾ ਰਹੇ ਹੋ, ਉਹ ਗੱਲ ਡਿਟਰਮਿਨ ਕਰੇਗੀ। ਤੋਂ ਇਸ ਕਰਕੇ ਮੈਨੂੰ ਕੋਈ ਇਸ ਤੋਂ ਉਮੀਦ ਨਹੀਂ, ਬਲਕਿ ਮੈਨੂੰ ਮਾਯੂਸੀ ਹੋਏਗੀ ਜਿਸ ਕਿਸਮ ਦੀ ਕੇਜਰੀਵਾਲ ਸਾਹਿਬ ਦੀ ਮਾਨਸਿਕਤਾ ਹੈ, ਕਿਸ ਕਿਸਮ ਦਾ ਕੇਜਰੀਵਾਲ ਸਾਹਿਬ ਦਾ ਐਟੀਚਿਊਡ। ਹਾਂਜੀ ਜੀ ਬਿਲਕੁਲ। ਅਮਰਵੀਰ ਸਿੰਘ ਜੀ, ਮੈਂ ਵੀ ਹੁਣ ਲਾਈਨ ਤੇ ਆ ਤੇ ਮੈਂ ਢਿੱਲੋਂ ਸਾਹਿਬ ਨੂੰ ਇੱਕ ਕੁਐਸਚਨ ਕਰਨਾ ਚਾਹੁੰਦਾ। ਢਿੱਲੋਂ ਸਾਹਿਬ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ? ਥੋੜੀ ਜੀ ਆ ਰਹੀ ਹੈ ਜੀ, ਬਰੀਕ ਜੀ। ਅੱਛਾ ਜੀ, ਢਿੱਲੋਂ ਸਾਹਿਬ, ਆਈ ਥਿੰਕ ਕੁਐਸਚਨ ਤੁਹਾਨੂੰ ਸਮਝ ਲੱਗ ਜਾਣਾ ਇੰਨੀ ਆਵਾਜ਼ 'ਚ ਹੀ। ਮੈਂ ਇਹ ਪੁੱਛਣਾ ਚਾਹੁੰਦਾ ਕਿ ਪੰਜਾਬ ਤੋਂ ਬਾਹਰ ਜਿਹੜੀਆਂ ਹੋਰ ਸਟੇਟਸ ਦੇ ਵਿੱਚ ਇਲੈਕਸ਼ਨ ਸੀ, ਜਿਵੇਂ ਉੱਤਰ ਪ੍ਰਦੇਸ਼ ਦੀ ਖਾਸ ਕਰਕੇ ਗੱਲ ਕਰਨੀ ਹੋਵੇ, ਤਾਂ ਕਲੀਅਰ ਕੱਟ ਮੈਜੋਰਿਟੀ ਫੇਰ ਇਸ ਵਾਰ ਬੀਜੇਪੀ ਨੂੰ ਮਿਲਦੀ ਨਜ਼ਰ ਆ ਰਹੀ ਆ। ਤੇ ਮਨੀਪੁਰ ਤੱਕ ਵੀ ਜਿਹੜੀ ਇੱਕ ਨਾਰਥ ਈਸਟ ਦੀ ਸਟੇਟ ਆ, ਜਿੱਥੇ ਮੰਨਿਆ ਜਾਂਦਾ ਸੀ ਕਿ ਬੀਜੇਪੀ ਸਿਰਫ ਹਿੰਦੀ ਬੈਲਟ ਦੀ ਪਾਰਟੀ ਆ, ਤੇ ਹੁਣ ਨਾਰਥ ਈਸਟ ਦੇ ਵਿੱਚ ਮਨੀਪੁਰ ਦੀ ਸਟੇਟ ਵੀ ਲਗਭਗ ਉਹ ਕਲੀਅਰ ਕੱਟ ਗਵਰਨਮੈਂਟ ਬਣਾਉਂਦੀ ਨਜ਼ਰ ਆ ਰਹੀ ਆ ਬੀਜੇਪੀ। ਤਾਂ ਪੰਜਾਬ ਇੱਕ ਧਾਰਨਾ ਸੀ ਕਿ ਆਰਐਸਐਸ ਨੇ ਆਮ ਆਦਮੀ ਪਾਰਟੀ ਇੱਕ ਪੰਜਾਬ ਦਾ ਕਿਲਾ ਸਰ ਕਰਨ ਲਈ ਇੱਕ ਟੀਮ ਖੜੀ ਕੀਤੀ ਆ। ਤਾਂ ਤੁਹਾਨੂੰ ਲੱਗ ਰਿਹਾ ਕਿ ਆਰਐਸਐਸ ਕੀ ਉਹ ਕਿਲਾ ਸਰ ਕਰਨ 'ਚ ਕਾਮਯਾਬ ਹੋ ਗਈ ਆ, ਕਿ ਬਾਕੀ ਸਟੇਟਸ 'ਚ ਬੀਜੇਪੀ ਸਟਰੋਂਗ ਹੋ ਰਹੀ ਆ? ਵੀ ਪੰਜਾਬ ਦੇ ਵਿੱਚ ਕਰਪਸ਼ਨ ਦਾ ਮੁੱਦਾ ਸੀ, ਜੇ ਆਪ ਕਰਪਸ਼ਨ ਦੇ ਮੁੱਦੇ ਤੇ ਪੰਜਾਬ 'ਚ ਕਾਮਯਾਬ ਹੋਈ ਆ ਤਾਂ ਗੋਆ 'ਚ ਕਿਉਂ ਨਹੀਂ ਕਾਮਯਾਬ ਹੋਈ? ਇੱਕ ਬਹੁਤ ਵੱਡਾ ਸਵਾਲ ਜਿਹੜਾ ਆ ਇਹ ਖੜਾ ਹੋ ਰਿਹਾ। ਤਾਂ ਤੁਸੀਂ ਇਹ ਤੇ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਤੁਸੀਂ ਗੱਲ ਨੂੰ ਨਾ ਸਹੀ ਸਮਝ ਨਹੀਂ ਰਹੇ। ਯੂਪੀ ਦੇ ਵਿੱਚ ਪਹਿਲਾਂ ਜਿਹੜੀ ਬੀਜੇਪੀ ਸੀ ਉਸ ਦੀਆਂ ਕਿੰਨੀਆਂ ਸੀਟਾਂ ਸੀ, ਅਖਿਲੇਸ਼ ਦੀਆਂ ਕਿੰਨੀਆਂ ਸੀਟਾਂ ਸੀ, ਕਿੰਨੀਆਂ ਸੀਟਾਂ ਹਾਰੀ ਆ ਜਿਹੜੀ ਬੀਜੇਪੀ। ਮਤਲਬ ਸਵਾਲ ਇਸ ਗੱਲ ਦਾ ਹੈ
ਉਸ ਦਾ ਗ੍ਰਾਫ ਕਿੰਨਾ ਗਿਰਿਆ ਹੈ ਪਿਛਲੀ ਇਲੈਕਸ਼ਨ ਤੋਂ ਤੇ ਹੁਣ ਵਾਲੀ ਇਲੈਕਸ਼ਨ ਦੇ ਵਿੱਚ, ਉਸ ਨੂੰ ਜਰਾ ਐਗਜ਼ਾਮਿਨ ਕਰਨ ਦੀ ਕੋਸ਼ਿਸ਼ ਕਰੋ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕਿਸੇ ਪਾਰਟੀ ਨੂੰ ਜਿਹੜੀ ਰੂਲਿੰਗ ਪਾਰਟੀ ਆ, ਔਰ ਖਾਸ ਤੌਰ ਤੇ ਸੈਂਟਰ ਦੀ ਜਿਸ ਨੂੰ ਸਪੋਰਟ ਆ, ਔਰ ਜਿਸ ਕਿਸਮ ਦਾ ਇਸ ਇੱਥੇ ਸਾਰਾ ਡੈਮੋਕ੍ਰੈਟਿਕ ਸੈਟਅਪ ਇਸ ਮੁਲਕ ਦੇ ਵਿੱਚ ਚੱਲ ਰਿਹਾ ਧੱਕਾ ਜ਼ੋਰੀ ਦੇ ਨਾਲ, ਉਸ ਨੂੰ ਪੋਲੀਟੀਕਲੀ ਅਪਰੂਟ ਕਰਨਾ ਸੌਖੀ ਗੱਲ ਨਹੀਂ ਹੁੰਦੀ। ਪਰ ਫਿਰ ਵੀ ਮੈਂ ਅਖਿਲੇਸ਼ ਨੂੰ ਵਧਾਈ ਦਿੰਦਾ ਕਿ ਉਸ ਨੇ ਬਹੁਤ ਸਾਰੀਆਂ ਸੀਟਾਂ ਤੇ, ਮੈਨੂੰ ਐਗਜ਼ੈਕਟ ਮੇਰਾ ਖਿਆਲ 60-70 ਸੀਟਾਂ ਤੇ ਹਰਾਇਆ, ਜਿਹੜੀਆਂ 60-70 ਸੀਟਾਂ ਪਹਿਲਾਂ ਬੀਜੇਪੀ ਦੇ ਕਬਜ਼ੇ ਦੇ ਵਿੱਚ ਸੀ। ਤੋ ਨੈਰੇਟਿਵ ਤੁਸੀਂ ਉਸ ਕਿਸਮ ਦਾ ਨਾ ਸਿਰਜੋ ਜਿਸ ਦੇ ਨਾਲ ਤੁਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਬੀਜੇਪੀ ਇਨਵਿੰਸੀਬਲ ਹੈ, ਅਨਕੰਕਰੇਬਲ ਹੈ। ਨਹੀਂ, ਬੀਜੇਪੀ ਅਨਕੰਕਰੇਬਲ ਨਹੀਂ। ਅਖਿਲੇਸ਼ ਯਾਦਵ ਨੇ ਬੜੀ ਸੋਹਣੀ ਲੜਾਈ ਲੜੀ ਆ, ਔਰ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਆਲਰੇਡੀ ਬੀਜੇਪੀ ਕੋਲ ਸੀਗੀਆਂ ਉਸ ਨੇ ਖੋ ਕੇ ਆਪਣੀ ਪਾਰਟੀ ਦੇ ਵਿੱਚ ਲੈ ਕੇ ਆਇਆ। ਤੋ ਇਸੇ ਤਰੀਕੇ ਨਾਲ ਦੂਜੇ ਸੂਬਿਆਂ ਦੇ ਵਿੱਚ ਇੱਕ ਐਸਟੈਬਲਿਸ਼ਡ ਪਾਰਟੀ ਜਿਸ ਦੇ ਕੋਲ ਮਤਲਬ ਇਤਨੇ ਸਾਧਨ ਆ ਜਿਨ੍ਹਾਂ ਕਿ ਅਨਲਿਮਿਟਿਡ ਹੈ, ਔਰ ਸਭ ਤੋਂ ਵੱਧ ਜਿਹੜੀ ਕਿਸਮ ਦੀ ਧੱਕਾ ਜੋਰੀ ਜੋ ਕਰ ਸਕਦੀ ਹੈ ਉਹ ਆਮ ਆਦਮੀ ਪਾਰਟੀ ਕਰਦੀ ਹੈ। ਬਾਵਜੂਦ ਇਸ ਗੱਲ ਦੇ यूपी ਦੇ ਵਿੱਚ ਮਤਲਬ ਉਹ ਕੋਈ ਬਹੁਤ ਵੱਡੀ ਜਿੱਤ ਨਹੀਂ, ਜਿੱਤ ਜ਼ਰੂਰ ਆ ਉਹਨਾਂ ਦੀ, ਪਰ ਬਹੁਤ ਵੱਡੀ ਜਿੱਤ ਨਹੀਂ ਕਿ ਇਸ ਕਿਸਮ ਦੀ ਜਿੱਤ ਜਿਸ ਨੂੰ ਅਸੀਂ ਸਮਝੀਏ ਬਹੁਤ ਵੱਡਾ ਉਹਨਾਂ ਨੇ ਮਾਰਕਾ ਮਾਰਿਆ। ਤੋ ਅੱਜ ਪੰਜਾਬ ਦੇ ਵਿੱਚ ਉਹਨਾਂ ਨੇ 3-4 ਸੀਟਾਂ ਜਿੱਤੀਆਂ, ਇਸ ਤੋਂ ਵੱਧ ਉਹਨਾਂ ਦੀ ਕੋਈ ਔਕਾਤ ਨਹੀਂ। ਪੰਜਾਬ ਦੇ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਅੱਜ ਮੰਗ ਕਰ ਰਹੀ ਹੈ, ਪੰਜਾਬ ਦੇ ਵਿੱਚ ਬਹੁਤ ਵੱਡਾ ਲੀਡਰਸ਼ਿਪ ਵੈਕਿਊਮ ਆ, ਔਰ ਉਸ ਲੀਡਰਸ਼ਿਪ ਵੈਕਿਊਮ ਨੂੰ ਪੂਰਾ ਕਰਨ ਦੇ ਨਾਲ ਹੀ ਇੱਕ ਬਹੁਤ ਬੜਾ ਉਬਾਲ ਉੱਠੇਗਾ ਪੰਜਾਬ ਦੇ ਵਿੱਚ। ਮੈਂ ਗੱਲ ਪ੍ਰੈਡਿਕਟ ਕਰ ਰਿਹਾ, ਰੱਬ ਤੋਂ ਡਰ ਕੇ ਪ੍ਰੈਡਿਕਟ ਕਰ ਰਿਹਾ, ਜਿਸ ਨੂੰ ਸੰਭਾਲਣਾ ਬੜਾ ਮੁਸ਼ਕਿਲ ਹੋਏਗਾ ਜੇ ਕੋਈ ਪ੍ਰੋਪਰ ਡਿਲੀਵਰੈਂਸ ਨਾ ਕਰ ਸਕੀ ਆਮ ਆਦਮੀ ਪਾਰਟੀ। ਪਾਰਟੀ ਪਾਵਰ 'ਚ ਆ ਜਾਣਾ ਇੱਕ ਚੀਜ਼ ਆ, ਪਾਰਟੀ ਨੇ ਕੋਈ ਡਿਲੀਵਰ ਕਰ ਨਾ ਸਕਣਾ ਲੋਕਾਂ ਦੀ ਐਕਸਪੈਕਟੇਸ਼ਨ ਦੇ ਮੁਤਾਬਕ, ਉਹ ਦੂਸਰੀ ਚੀਜ਼ ਆ। ਤੋ ਇਮਤਿਹਾਨ ਅੱਜ ਤੋਂ ਬਾਅਦ ਸ਼ੁਰੂ ਹੋਏਗਾ ਆਮ ਆਦਮੀ ਪਾਰਟੀ ਦਾ, ਔਰ ਜਿਸ ਕਿਸਮ ਦੀ ਜਿਹੜੀ ਵਿਚਾਰਧਾਰਾ ਕੇਜਰੀਵਾਲ ਸਾਹਿਬ ਲੈ ਕੇ ਆ ਰਹੇ ਆ, ਜੇ ਉਸੇ ਨੂੰ ਫੋਲੋ ਕਰੇਗਾ ਜਿਹੜਾ ਭਗਵੰਤ ਮਾਨ ਆ, ਤਾਂ ਮੈਂ ਸਮਝਦਾ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਪੰਜਾਬ ਇੱਕ ਬਹੁਤ ਬੜਾ ਪ੍ਰੋਸਪਰ ਸਟੇਟ ਹੈ। ਸੁਣ ਲਓ ਗੱਲ, ਪੰਜਾਬ ਦਾ ਮੈਂ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਪੰਜਾਬ ਬੜਾ ਪ੍ਰੋਸਪਰਸ ਸਟੇਟ ਆ, ਪੰਜਾਬ ਦੇ ਲੋਕ ਬੜੇ ਮਿਹਨਤੀ ਆ, ਪੰਜਾਬ ਦੇ ਲੋਕ ਜਿਹਦੇ ਨਾਲ ਪਿਆਰ ਕਰਦੇ ਆ ਉਸ ਨੂੰ ਉਸਦੇ ਸਭ ਕੁਝ ਨਿਸ਼ਾਵਰ ਕਰ ਦਿੰਦੇ ਆ। ਪਰ ਪੰਜਾਬ ਇੱਕ ਗਰੇਵਯਾਰਡ ਵੀ ਆ, ਉਹਨਾਂ ਲੋਕਾਂ ਦਾ ਗਰੇਵਯਾਰਡ ਆ ਜਿਹੜੇ ਦੁਨੀਆ ਦੇ ਵਿੱਚ ਅਨਕੰਕਰੇਬਲ ਸੀ। ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਵਜ਼ੀਰ ਖਾਨ ਤੋਂ ਲੈ ਕੇ ਹੋਰ ਜਿੰਨੇ ਵੀ ਤੁਸੀਂ ਲੈ ਲਓ, ਬਹੁਤ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਤਾਂ ਦੁਨੀਆ ਸਾਨੂੰ ਹਰਾ ਨਹੀਂ ਸਕਦੀ, ਉਹ ਪੰਜਾਬ ਦੇ ਵਿੱਚ ਆ ਕੇ ਗਿਰੇ ਵੀ ਆ। ਤੋ ਇਸੇ ਤਰੀਕੇ ਨਾਲ ਇੱਥੋਂ ਦੇ ਚੀਫ ਮਿਨਿਸਟਰਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ। ਜੇ ਤੁਸੀਂ ਕੈਰੋਂ ਸਾਹਿਬ ਦੀ ਗੱਲ ਦੇਖੋ, ਮਤਲਬ ਕੀ ਉਹਨਾਂ ਦੇ ਨਾਲ ਹੋਇਆ, ਬੇਅੰਤ ਸਿੰਘ ਦੀ ਤੁਸੀਂ ਗੱਲ ਦੇਖੋ, ਹੋਰ ਚੀਫ ਮਿਨਿਸਟਰ, ਅੱਜ ਦੇਖ ਲਓ ਬਾਦਲ ਦੀ ਕੀ ਹਾਲਤ ਹੈ। ਪੰਜਾਬ ਦੇ ਲੋਕ ਜੇ ਕਿਸੇ ਨੂੰ ਚੜਾਉਣਾ ਜਾਣਦੇ ਆ, ਜਦੋਂ ਪੰਜਾਬ ਦੇ ਲੋਕ ਬੇਮੁਖ ਹੋ ਜਾਂਦੇ ਆ ਤਾਂ ਉਹਨਾਂ ਉਸ ਹਵਾ ਨੂੰ, ਉਸ ਹੜ ਨੂੰ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ। ਤੋ ਇਸ ਕਰਕੇ ਪੰਜਾਬ ਨੂੰ ਕੋਈ ਦੂਜਾ ਸੂਬਾ ਨਾ ਸਮਝਿਆ ਜਾਵੇ। ਪੰਜਾਬ ਨੇ ਅੱਜ ਦੁਖੀ ਹੋ ਕੇ ਆਪਣੇ ਪੁਰਾਣੇ ਲੀਡਰਾਂ ਤੋਂ, ਅਮਰਿੰਦਰ ਸਿੰਘ ਤੋਂ, ਚੰਨੀ ਤੋਂ, ਔਰ ਇਸੇ ਤਰੀਕੇ ਦੇ ਨਾਲ ਨਵਜੋਤ ਸਿੱਧੂ ਤੋਂ, ਇਸੇ ਤਰੀਕੇ ਦੇ ਨਾਲ ਬਾਦਲਾਂ ਤੋਂ ਜਾਂ ਦੂਸਰੇ ਹੋਰਾਂ ਤੋਂ ਉਹ ਨੈਗੇਟਿਵ ਵੋਟ ਪਈ ਆ ਆਮ ਆਦਮੀ ਪਾਰਟੀ ਨੂੰ। ਇਸ ਕਰਕੇ ਬਹੁਤੇ ਭੰਗੜੇ ਪਾਉਣ ਦੀ ਲੋੜ ਨਹੀਂ, ਬਹੁਤੇ ਲੱਡੂ ਵੰਡਣ ਦੀ ਲੋੜ ਨਹੀਂ। ਗੱਲ ਸੀਰੀਅਸ, ਪੰਜਾਬ ਦਾ ਮਤਲਬ ਖੂਨ ਖਰਾਬਾ ਹੋਇਆ ਹੋਇਆ। ਪੰਜਾਬ ਦਾ ਜਿਹੜਾ ਪਿਛੋਕੜ ਆ ਬਹੁਤ ਦੁਖਦਾਈ ਹੈ। ਪੰਜਾਬ ਦੀਆਂ ਸਮੱਸਿਆਵਾਂ ਬਹੁਤ ਸੀਰੀਅਸ ਆ। ਪੰਜਾਬ ਦੇ ਪਾਣੀਆਂ ਦਾ ਮਸਲਾ ਬਹੁਤ ਵੱਡਾ ਹੈ। ਹਰ ਮੌਕੇ ਦੇ ਉੱਤੇ, ਹਰ ਪਹਿਲੂ ਦੇ ਉੱਤੇ ਕੋਈ ਨਾ ਕੋਈ ਪੰਜਾਬ ਦੇ ਨਾਲ ਡਿਸਕ੍ਰਿਮੀਨੇਸ਼ਨ ਤੇ ਧੱਕਾ ਹੁੰਦਾ। ਸੋ ਇਸ ਕਰਕੇ ਦੇਖਣਾ ਹੋਏਗਾ ਕਿ ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਕੀ ਡਿਲੀਵਰ ਕਰਦਾ, ਕੀ ਲੈ ਕੇ ਆਉਂਦਾ, ਕਿਉਂਕਿ ਪੰਜਾਬ ਦੇ ਡਿਸਪਿਊਟਸ ਵੀ ਹੈਗੇ ਆ ਦੂਜੇ ਸੂਬਿਆਂ ਦੇ ਨਾਲ, ਦਿੱਲੀ ਤੱਕ ਡਿਸਪਿਊਟਸ ਹੈ। ਪੰਜਾਬ ਦੀ ਪਣ ਬਿਜਲੀ, ਪੰਜਾਬ ਦੀ ਮਤਲਬ ਇਸੇ ਤਰੀਕੇ ਦੇ ਨਾਲ ਪਾਣੀ, ਉਹ ਦਿੱਲੀ ਦੇ ਵਿੱਚ ਮੁਫਤ ਜਾ ਰਿਹਾ। ਪੰਜਾਬ ਦੇ ਲੋਕ ਉਸ ਪਣ ਬਿਜਲੀ ਦਾ ਆਪਣੇ ਨੱਕੇ ਰਾਹੀਂ ਪੈਸਾ ਦਿੰਦੇ ਆ,
ਔਰ ਇਸੇ ਤਰੀਕੇ ਨਾਲ ਪੰਜਾਬ ਦਾ ਜਿਹੜਾ ਪਾਣੀ ਆਪਣਾ ਪੋਲਿਊਟ ਹੋਇਆ ਹੋਇਆ। ਪਰਸੋਂ ਦੇ ਟ੍ਰਿਬਿਊਨ ਦੇ ਵਿੱਚ ਬਹੁਤ ਸੀਰੀਅਸ ਆਰਟੀਕਲ ਆ ਕਿਸ ਤਰੀਕੇ ਦੇ ਨਾਲ ਮਾਲਵੇ ਦਾ, ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਉਹ ਜ਼ਹਿਰ ਪੀ ਰਹੇ ਆ ਕੈਂਸਰ ਦੀ। ਉੱਥੇ ਇਤਨਾ ਜ਼ਿਆਦਾ ਬਹੁਤਾਤ ਆ ਜਿਸ ਨੂੰ ਤੁਸੀਂ ਦੇਖ ਕੇ ਬਰਦਾਸ਼ਤ ਨਹੀਂ ਕਰ ਸਕਦੇ। ਸੋ ਪੰਜਾਬ ਦੇ ਵਿੱਚ ਗਿੱਧੇ ਪਾਉਣ ਦੀ ਲੋੜ ਨਹੀਂ, ਪੰਜਾਬ ਦੇ ਦੁਖਾਂਤ ਨੂੰ ਸਮਝਣ ਦੀ ਲੋੜ ਆ ਔਰ ਉਹਦਾ ਸੋਲਿਊਸ਼ਨ ਦੇਣ ਦੀ ਲੋੜ ਆ। ਔਰ ਬਹੁਤ ਉਹ ਗੰਭੀਰ ਤੇ ਸੀਰੀਅਸ ਮਸਲੇ ਆ। ਤਾਂ ਮੈਂ ਤਾਂ ਇੰਨਾ ਹੀ ਕਹਿਣਾ, ਕਿਉਂਕਿ ਮੇਰੀ ਤਬੀਅਤ ਬਹੁਤੀ ਠੀਕ ਨਹੀਂ, ਮੇਰਾ ਗਲਾ ਖਰਾਬ ਆ। ਇਸ ਤੋਂ ਬਾਅਦ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਥੈਂਕ ਯੂ। ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਤੇ ਬੜੀ ਜਿਹੜੀ ਇੱਕ ਇੰਪੋਰਟੈਂਟ ਤੁਹਾਡਾ ਵਿਊ ਪੁਆਇੰਟ ਆ ਪੰਜਾਬ ਦੀ ਪੋਲਿਟਿਕਸ ਦੇ ਰਿਗਾਰਡਿੰਗ, ਜਾਂ ਜੋ ਇਹ ਇਲੈਕਸ਼ਨਸ ਦੇ ਵਿੱਚ ਜੋ ਆਊਟਕਮਸ ਆਈਆਂ ਨੇ ਉਹਨਾਂ ਦੇ ਰਿਗਾਰਡਿੰਗ, ਤੇ ਉਹ ਤੁਸੀਂ ਸਾਡੇ ਦਰਸ਼ਕਾਂ ਨਾਲ ਤੇ ਸਾਡੇ ਨਾਲ ਸਾਂਝਾ ਕੀਤਾ। ਧੰਨਵਾਦ ਜੀ। ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਮਰਵੀਰ ਭਾਜੀ, ਕੀ ਲੱਗ ਰਿਹਾ ਫਿਰ ਅਮਰਗੜ੍ਹ ਹਲਕੇ ਦਾ? ਕਿਉਂਕਿ ਜਿਹੜੇ ਡਾਟਾ ਆ ਰਿਹਾ ਉਹ ਇਹ ਦੱਸ ਰਿਹਾ ਕਿ ਮਾਨ ਸਾਹਿਬ ਸਟਰੋਂਗਲੀ ਕੰਟੈਸਟ ਤਾਂ ਕਰ ਰਹੇ ਨੇ। ਇਸ ਸਮੇਂ ਦਾ ਜਿਹੜਾ ਲੇਟੈਸਟ ਡਾਟਾ ਆ ਉਹਦੇ ਮੁਤਾਬਕ ਸਿਮਰਨਜੀਤ ਸਿੰਘ ਮਾਨ 22,547 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ, ਤੇ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਤੋਂ 27,635 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ। ਜੇ ਫਰਕ ਨੂੰ ਦੇਖੀਏ ਤਾਂ ਫਰਕ ਤਾਂ ਲਗਭਗ 5,000 ਦੀਆਂ ਵੋਟਾਂ ਉਹਨਾਂ ਦਾ ਲੱਗਦਾ ਆ। ਤਾਂ ਕੀ ਲੱਗ ਰਿਹਾ ਵੀ, ਕਿਉਂਕਿ ਹੁਣ ਤਾਂ ਸਮਾਂ ਵੀ ਥੋੜਾ ਰਹਿ ਗਿਆ, ਕਾਫੀ ਵੱਡੀ ਜਿਹੜੀ ਗਿਣਤੀ ਆ ਹੋ ਚੁੱਕੀ ਆ, ਕੀ ਸੰਭਾਵਨਾਵਾਂ ਲੱਗ ਰਹੀਆਂ ਨੇ? ਇਹ ਮੈਨੂੰ ਲੱਗਦਾ ਕਿ ਸਾਡੀ ਟੈਕਨੀਕਲ ਇਸ਼ੂ ਜਿਹੜਾ ਆ ਉਹ ਆਇਆ, ਤੇ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਅਮਰਗੜ੍ਹ ਸੀਟ ਦੇ ਉੱਤੇ ਜਿਹੜਾ ਇਹ ਮੁਕਾਬਲਾ ਆ, ਅਸੀਂ ਤੁਹਾਨੂੰ ਦੱਸਿਆ ਕਿ ਕਿਵੇਂ ਉੱਥੇ ਇਸ ਸਮੇਂ ਬੜਾ ਮੁਕਾਬਲਾ ਬਣਿਆ ਹੋਇਆ, ਸਭ ਦੀ ਨਜ਼ਰ ਉੱਥੇ ਆ। ਹੋਰ ਜਿਹੜੀਆਂ ਇੰਪੋਰਟੈਂਟ ਸੀਟਸ ਨੇ ਉਹਨਾਂ ਦਾ ਵੀ ਜਿਹੜਾ ਵੇਰਵਾ ਆ ਦੇਖ ਲੈਂਦੇ ਆ ਕਿ ਕੀ ਚੱਲ ਰਿਹਾ ਹੈ। ਜਿਵੇਂ ਅੰਮ੍ਰਿਤਸਰ ਈਸਟ, ਅੰਮ੍ਰਿਤਸਰ ਪੂਰਬੀ ਦੀ ਸੀਟ ਆ, ਉੱਥੇ ਜੇ ਦੇਖਣਾ ਹੋਵੇ ਤਾਂ ਇਸ ਸਮੇਂ ਜੀਵਨ ਜੋਤ ਕੌਰ ਜਿਹੜੇ ਆਮ ਆਦਮੀ ਪਾਰਟੀ ਦੇ, ਉਹ 20,536 ਸੀਟ ਵੋਟਾਂ ਦੇ ਨਾਲ ਲੀਡ ਕਰ ਰਹੇ ਨੇ। ਦੂਜੇ ਨੰਬਰ ਤੇ ਚੱਲ ਰਹੇ ਨੇ ਨਵਜੋਤ ਸਿੰਘ ਸਿੱਧੂ 20,334 ਵੋਟਾਂ ਦੇ ਨਾਲ, ਤੇ ਤੀਜੇ ਨੰਬਰ ਤੇ ਬਿਕਰਮ ਸਿੰਘ ਮਜੀਠੀਆ 16,154 ਵੋਟਾਂ ਦੇ ਨਾਲ। ਤਾਂ ਅੰਮ੍ਰਿਤਸਰ ਪੂਰਬੀ ਦੇ ਵਿੱਚ ਜਿਵੇਂ ਸਾਰੇ ਪੰਜਾਬ 'ਚ ਵੱਡੇ ਉਥਲ ਪੁਥਲ ਹੋਏ ਨੇ ਇਸ ਵਾਰ ਚੋਣਾਂ ਦੇ ਵਿੱਚ, ਜਿਹੜੀਆਂ ਕਿ ਨਹੀਂ ਸੀ ਅੰਦਾਜ਼ੇ ਲਾਏ ਜਾ ਰਹੇ ਕਿ ਇਸ ਤਰ੍ਹਾਂ ਵਾਪਰ ਸਕਦਾ ਆ, ਪਰ ਉਹ ਵਾਪਰ ਗਿਆ ਆ ਹੁਣ। ਤਾਂ ਸਭ ਤੋਂ ਵੱਡਾ ਸੈਟਬੈਕ ਜਿਹੜਾ ਆ ਉਹ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੋਵਾਂ ਨੂੰ ਹੀ ਲੱਗ ਰਿਹਾ। ਕਾਂਗਰਸ ਦੇ ਵੱਡੇ ਜਿਹੜੇ ਆਗੂ ਨੇ, ਖਾਸ ਕਰਕੇ ਚਰਨਜੀਤ ਸਿੰਘ ਚੰਨੀ, ਜੇ ਉਹਨਾਂ ਦੀਆਂ ਅਸੀਂ ਦੋਵਾਂ ਸੀਟਾਂ ਦੇ ਉੱਤੇ ਦੇਖੀਏ, ਨਜ਼ਰ ਮਾਰੀਏ, ਤਾਂ ਭਦੌੜ ਦੀ ਜਿਹੜੀ ਸੀਟ ਆ ਜਿੱਥੇ ਕਿ ਉਹ ਗਏ ਸੀ, ਵੈਸੇ ਉਹਨਾਂ ਦੀ ਸੀਟ ਆਪਣੀ ਚਮਕੌਰ ਸਾਹਿਬ ਦੀ ਸੀਟ ਆ, ਜਿਹੜੀ ਮੇਨ ਸੀਟ ਆ ਜਿੱਥੋਂ ਪਹਿਲਾਂ ਬਣਦੇ ਰਹੇ ਨੇ। ਤਾਂ ਭਦੌੜ ਦੀ ਸੀਟ ਤੇ ਚਰਨਜੀਤ ਸਿੰਘ ਚੰਨੀ ਗਏ ਸੀ, ਤਾਂ ਉੱਥੇ ਬਹੁਤ ਬੁਰੀ ਤਰ੍ਹਾਂ ਹਾਰੇ ਨੇ। ਭਦੌੜ ਦੀ ਸੀਟ ਮਾਲਵੇ ਨੇ ਸ਼ਾਇਦ ਚੰਨੀ ਨੂੰ ਉਵੇਂ ਨਹੀਂ ਅਸੈਪਟ ਕੀਤਾ ਜਿਵੇਂ ਗਏ ਸੀ ਉਸ ਮਾਲਵੇ ਦੀ ਬੈਲਟ ਦੇ ਵਿੱਚ। ਤੇ ਭਦੌੜ ਦੇ ਵਿੱਚ ਸਿਚੁਏਸ਼ਨ ਇਹ ਆ ਕਿ 40,611 ਵੋਟਾਂ ਦੇ ਨਾਲ ਲਾਭ ਸਿੰਘ ਉਗੋਕੇ ਪਹਿਲੇ ਨੰਬਰ ਤੇ ਚੱਲ ਰਹੇ ਨੇ, ਤੇ 17,768 ਵੋਟਾਂ ਦੇ ਨਾਲ ਚਰਨਜੀਤ ਸਿੰਘ ਚੰਨੀ ਦੂਜੇ ਨੰਬਰ ਤੇ ਨੇ। ਤੇ ਅਮਰਵੀਰ ਸਿੰਘ ਮੇਰੇ ਨਾਲ ਸ਼ਾਇਦ ਜੁੜ ਚੁੱਕੇ ਨੇ ਦੁਬਾਰਾ। ਅਮਰਵੀਰ ਸਿੰਘ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ? ਹਾਂਜੀ ਘੁਮਾਣ ਸਾਹਿਬ, ਹਾਂਜੀ ਸੁਖਵਿੰਦਰ ਸਿੰਘ ਜੀ ਆ ਰਹੀ ਹੈ ਜੀ, ਬਿਲਕੁਲ। ਹਾਂਜੀ, ਘੁਮਾਣ ਸਾਹਿਬ ਨੂੰ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਉਹਨਾਂ ਤੱਕ ਮੈਸੇਜ ਦੁਬਾਰਾ ਭੇਜ ਰਹੇ ਆ, ਉਹਨਾਂ ਨੂੰ ਕੋਸ਼ਿਸ਼ ਕਰਦੇ ਆ ਦੁਬਾਰਾ ਲੈਣ ਦੀ, ਕਿਉਂਕਿ ਹੁਣ ਐਂਡਿੰਗ ਕਮੈਂਟਸ ਨੇ ਆਪਣੇ ਸ਼ੋਅ ਦੇ ਵੀ, ਅਸੀਂ ਆਪਣੇ ਵੀ ਜਿਵੇਂ ਜਿਵੇਂ ਹੁਣ ਚੋਣ ਨਤੀਜੇ ਅੰਤ ਵੱਲ ਨੂੰ ਵਧ ਰਹੇ ਨੇ। ਹਾਂਜੀ ਘੁਮਾਣ ਸਾਹਿਬ ਸਿੰਘ ਜੀ, ਮੈਨੂੰ ਆਵਾਜ਼ ਆ ਰਹੀ ਆ ਤੁਹਾਡੀ? ਮੈਨੂੰ ਆਵਾਜ਼ ਆ ਰਹੀ ਆ, ਤੇ ਮੇਰੀ ਬਿਸ਼ੱਕ ਦੀ ਫੋਟੋ ਨਹੀਂ ਆ ਰਹੀ ਮੈਨੂੰ, ਪਰ ਆਵਾਜ਼ ਆ ਰਹੀ ਹੈ ਮੈਨੂੰ। ਚਲੋ ਆਵਾਜ਼ ਨਾਲ ਸਾਰ ਲੈਂਦੇ ਆ ਜੀ ਫਿਰ। ਜੇ ਮੇਰੀ ਆਵਾਜ਼ ਆ ਰਹੀ, ਹਾਂ ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਮੈਂ ਅਮਰਵੀਰ ਸਿੰਘ ਭਾਈ ਤੋਂ ਪਹਿਲਾਂ ਕਮੈਂਟ ਲੈ ਲਾਂ ਵੀ ਕੀ ਲੱਗ ਰਿਹਾ ਅਮਰਵੀਰ ਭਾਜੀ? ਮਾਨ ਸਾਹਿਬ ਕੰਟੈਸਟ ਤਾਂ ਕਰ ਰਹੇ ਆ, ਮਤਲਬ ਕੀ ਲੱਗ ਬਾਕੀ ਬੈਠੇ ਹੋ USA, ਸਾਰਾ USA ਦੀ ਵੀ ਉਹਨਾਂ ਦੀ ਟੀਮ ਜਿਹੜੀ ਆ ਸ਼ਾਇਦ ਤੁਹਾਡੇ ਸੰਪਰਕ 'ਚ ਹੋਵੇ, ਜਿਹੜੀ ਮਾਨ ਦਲ ਦੀ ਆ, ਤੇ ਕੀ ਨਜ਼ਰਾਂ ਬਣੀਆਂ ਹੋਈਆਂ ਨੇ ਅਮਰਗੜ੍ਹ ਸੀਟ ਤੇ? ਨਹੀਂ ਬਿਲਕੁਲ, ਦੇਖੋ ਇੱਕ ਦੀਪ ਸਿੱਧੂ ਦੇ ਸਾਰੇ ਉਭਾਰ ਤੋਂ ਬਾਅਦ ਤੇ ਸਾਰੀਆਂ ਪੰਥਕ ਭਾਵਨਾਵਾਂ ਜਿਵੇਂ
ਉਲਰ ਕੇ ਸਾਹਮਣੇ ਆਈਆਂ ਨੇ। ਪਿਛਲਾ ਜਿਹੜਾ ਵੋਟਾਂ ਤੋਂ ਲਾਈਕ 1 ਹਫ਼ਤਾ ਪਹਿਲਾਂ ਦਾ ਸਾਰਾ ਟਾਈਮ ਪੀਰੀਅਡ ਸੀ, ਤੇ ਅਖੀਰਲੇ ਦਿਨਾਂ ਦੇ ਵਿੱਚ ਇਹ ਲੱਗ ਰਿਹਾ ਸੀ ਵੀ ਚਲੋ ਮਾਨ ਸਾਹਿਬ ਦੀ ਜਾਂ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਵੋਟ ਪਰਸੈਂਟੇਜ ਆ ਇਹੀ ਤੇ ਇਸ ਵਕਤ ਜਿਹੜੀਆਂ ਪੰਥਕ ਇਸ਼ੂਜ਼ ਨੂੰ ਮੁੱਖ ਰੱਖ ਕੇ ਚੱਲ ਰਹੀ ਹੈ ਉਹ ਜ਼ਰੂਰ ਵਧੂਗੀ, ਜਿਹੜਾ ਥੋੜਾ ਬਹੁਤਾ ਉਹਦੇ 'ਚ ਵਾਧਾ ਦੇਖਣ ਨੂੰ ਵੀ ਮਿਲਿਆ। ਪਰ ਮਾਨ ਸਾਹਿਬ ਦਾ ਨਾ ਜਿੱਤ ਪਾਉਣਾ ਜਾਂ ਦੂਜੇ ਨੰਬਰ ਤੇ ਰਹਿਣਾ ਇਹ ਇੱਕ ਸੈਟਬੈਕ ਹੋਊਗਾ ਇਸ ਥਾਟ ਨੂੰ ਕਿ ਅਸੀਂ ਜਿਹੜਾ ਆ ਅਸੀਂ ਇੱਕ ਸੀਟ ਦੇ ਉੱਤੇ ਜਿੱਥੇ ਜ਼ੋਰ ਵੀ ਲਾਇਆ ਉੱਥੇ ਅਸੀਂ ਉਹ ਇੰਪੈਕਟ ਜਾਂ ਉਹਨੂੰ ਜਿਹੜਾ ਜਿੱਤ ਦੇ ਮੁਕਾਮ ਤੱਕ ਨਹੀਂ ਪਹੁੰਚਾ ਸਕੇ। ਪਰ ਐਟ ਦ ਸੇਮ ਟਾਈਮ ਮਤਲਬ ਜਦੋਂ ਅਸੀਂ ਦੂਜਾ ਪੱਖ ਦੇਖਦੇ ਹਾਂ ਇਹਦਾ ਉਹ ਇੱਕ ਪੋਜ਼ਿਟਿਵ ਪਾਰਟ ਵੀ ਹੈ ਵੀ ਅਸੀਂ ਆਪਣਾ ਜਿਹੜਾ ਪਾਰਟ ਹੈ ਅਸੀਂ ਆਪਣੀ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਐਕਸਪ੍ਰੈਸ ਵੀ ਕਰ ਸਕੇ ਹਾਂ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਜਾਂ ਉਹਨਾਂ ਨੂੰ ਇੱਕ ਸਪੇਸ ਇਹਨਾਂ ਚੋਣਾਂ ਦੇ ਵਿੱਚ ਮਿਲੀ ਹੈ ਜਿਹੜੀ ਕਿ ਇੱਕ ਵੈਲਿਡ ਪੁਆਇੰਟ ਆ। ਤੇ ਨਾਲ ਹੀ ਨਾਲ ਇਹ ਪੰਥਕ ਧਿਰਾਂ ਦੇ ਲਈ ਇਸ ਥਾਟ ਦੀਆਂ ਜਿਹੜੀਆਂ ਨੁਮਾਇੰਦਗੀ ਕਰ ਰਹੀਆਂ ਜਥੇਬੰਦੀਆਂ ਨੇ ਜਾਂ ਨੁਮਾਇੰਦਗੀ ਕਰ ਰਹੇ ਆਗੂ ਨੇ, ਮੈਂ ਕਹੂੰਗਾ ਸਪੈਸੀਫਿਕਲੀ ਜੇ ਉਹਨਾਂ ਨੂੰ ਫੋਕਸ ਕਰਨਾ ਹੋਵੇ ਕਿ ਉਹਨਾਂ ਦੇ ਸਿਰ ਦੇ ਉੱਤੇ ਹੁਣ ਇਹ ਜ਼ਿੰਮੇਵਾਰੀ ਹੈ ਜਾਂ ਉਹਨਾਂ ਦੇ ਮੋਢਿਆਂ ਤੇ ਇਹ ਹੁਣ ਭਾਰ ਹੈ ਕਿ ਇਹਨਾਂ ਭਾਵਨਾਵਾਂ ਨੂੰ ਜਿਨ੍ਹਾਂ ਦੇ ਵਿੱਚ ਇਸ ਵਕਤ ਨੌਜਵਾਨੀ ਜਿਹੜੀ ਹੈ ਉਹ ਦੇਖ ਰਹੀ ਹੈ ਅੱਗੇ ਵਧਣ ਦੇ ਲਈ, ਉਹ ਲੱਭ ਰਹੀ ਹੈ, ਰਾਹ ਲੱਭ ਰਹੀ ਹੈ, ਤੇ ਉਹਨਾਂ ਨੂੰ ਉਹ ਰਾਹ ਦਿਖਾਇਆ ਜਾਵੇ ਤੇ ਨਾਲ ਹੀ ਨਾਲ ਉਹ ਸਟਰਕਚਰ ਜਿਹੜਾ ਆ ਉਹ ਕਾਇਮ ਕੀਤਾ ਜਾਵੇ। ਇਹਦੇ ਤੋਂ ਬਿਨਾਂ ਅੱਗੇ ਨਹੀਂ ਚੱਲਿਆ ਜਾ ਸਕਦਾ। ਮੇਰੇ ਜਿਹੜੇ ਕੰਕਲੂਡਿੰਗ ਕਮੈਂਟ ਨੇ ਉਹ ਆਹੀ ਮੈਂ ਸਮਝਦਾ, ਤੇ ਬਾਕੀ ਮੈਂ ਚਾਹੂੰਗਾ ਘੁਮਾਣ ਸਾਹਿਬ ਜ਼ਰੂਰ ਆਪਣਾ ਇਹਦੇ ਤੇ ਉਹ ਦੇਣ। ਬਿਲਕੁਲ ਜੀ, ਮੈਂ ਇੱਕ ਅਪਡੇਟ ਘੁਮਾਣ ਸਾਹਿਬ ਜ਼ਰੂਰ ਦੱਸਦਾ ਕਿ ਇਹ ਅਪਡੇਟ ਆ ਰਹੀ ਹੈ ਕਿ ਭਗਵੰਤ ਮਾਨ ਧੂਰੀ ਤੋਂ ਜਿੱਤ ਚੁੱਕੇ ਨੇ। ਭਗਵੰਤ ਮਾਨ ਨੇ ਧੂਰੀ ਤੋਂ ਆਪਣੀ ਸੀਟ ਜਿੱਤ ਲਈ ਆ। ਸੀਐਮ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਤੇ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ ਉਹ ਪਟਿਆਲਾ ਤੋਂ ਹਾਰ ਗਏ ਨੇ। ਇੱਕ ਨਵੀਂ ਅਪਡੇਟ ਆ, ਮਤਲਬ ਇਹ ਜਿੱਤ ਤੇ ਹਾਰ ਦੇ ਫੈਸਲੇ ਹੋ ਗਏ ਨੇ। ਤਾਂ ਇਹਨਾਂ ਦੋਵਾਂ ਸੀਟਾਂ ਦੇ ਉੱਤੇ ਸਾਨੂੰ ਜਿਹੜੀ ਇਹ ਨਵੀਂ ਅਪਡੇਟ ਮਿਲੀ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਂਜੀ ਘੁਮਾਣ ਸਾਹਿਬ, ਕੈਪਟਨ ਅਮਰਿੰਦਰ ਸਿੰਘ ਦੀ ਹਾਰ ਤੇ ਕੀ ਕਹਿਣਾ ਚਾਹੁੰਦੇ ਹੋ? ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਆ ਉਹਨਾਂ ਦੇ ਵੀ ਭਾਂਡੇ ਪੈ ਚੁੱਕੇ ਆ, ਉਹ ਵੀ ਹਾਰ ਗਏ ਆ। ਤੇ ਬਾਦਲ ਸਾਹਿਬ, ਵੱਡੇ ਬਾਦਲ ਦੇ ਲਈ ਮੈਂ ਬੜੀ ਵਾਰ ਲੇਖ ਲਿਖੇ ਆ ਬਈ ਸੱਚੇ ਪਾਤਸ਼ਾਹ ਇਹਨਾਂ ਦੀਆਂ ਉਮਰਾਂ ਲੰਮੀਆਂ ਕਰੇ, ਘੱਟੋ ਘੱਟ 150 ਸਾਲ ਇਹ ਜਿਹੜੇ ਹੈਗੇ ਆ ਉਮਰ ਭੋਗਣ, ਤਾਂ ਕਿ ਇਹ ਦੇਖ ਕੇ ਜਾਣ ਕਿ ਇਹਨਾਂ ਨੇ ਬੀਜਿਆ ਕੀ ਹੈ। ਤੇ ਅੱਜ ਇਸ ਪਾਰਟੀ ਦੇ ਸੁਪਰੀਮੋ ਲਈ ਜੋ ਕੁਝ ਝੋਲੀ 'ਚ ਪੈ ਰਿਹਾ ਉਹ ਇਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਅੱਜ ਆਮ ਆਦਮੀ ਪਾਰਟੀ ਜੇ ਪੰਜਾਬ 'ਚ ਝੰਡੇ ਚਲਾ ਰਹੀ ਆ ਨਾ, ਪੰਥ ਦੀ ਦੁਸ਼ਮਣ ਜਮਾਤ ਹੋਣ ਦੇ ਬਾਵਜੂਦ, ਤਾਂ ਇਹ ਕੰਡੇ ਥੋੜੇ ਬੀਜੇ ਹੋਏ ਨੇ। ਬਾਦਲ ਪਰਿਵਾਰ ਨੇ ਆਪਦੇ ਲਈ, ਆਪਦੇ ਸਵਾਰਥਾਂ ਲਈ ਸਾਰੇ ਪੰਜਾਬ ਨੂੰ ਤੇ ਸਾਰੇ ਪੰਥ ਨੂੰ ਜਿਹੜਾ ਹੈਗਾ ਬਹੁਤ ਔਖੀ ਸਥਿਤੀ 'ਚ ਫਸਾ ਦਿੱਤਾ ਹੋਇਆ। ਤੇ ਜੇ ਅੱਜ ਕੇਜਰੀਵਾਲ ਦੀ ਜਾਂ ਭਗਵੰਤ ਮਾਨ ਦੀ ਜਾਂ ਆਮ ਆਦਮੀ ਪਾਰਟੀ ਦੀ ਜਿੱਥੇ ਸਰਕਾਰ ਬਣਨ ਜਾ ਰਹੀ ਆ, ਤਾਂ ਇਹਦੇ ਵਾਸਤੇ ਇੱਕੋ ਇੱਕ ਬੰਦਾ, ਇੱਕੋ ਇੱਕ ਪਰਿਵਾਰ ਦੋਸ਼ੀ ਹੈ ਜੀ, ਉਹ ਹੈਗਾ ਕੇਜਰੀਵਾਲ, ਦੂਜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਦੂਜੀ ਗੱਲ ਆ, ਜੇਕਰ ਇੱਥੇ ਪੰਜਾਬ ਦੇ ਵਿੱਚ RSS ਦਾ ਝੰਡਾ ਝੂਲਿਆ, BJP ਦਾ ਜਿਹੜਾ ਹੈਗਾ ਉਭਾਰ ਜਿੰਨਾ ਕੁ ਵੀ ਹੋਇਆ ਉਹ ਵੀ ਹੈਗਾ। ਪੰਜਾਬ ਦੇ ਵਿੱਚ ਤਾਂ 1984 ਤੋਂ ਬਾਅਦ ਕਾਂਗਰਸ ਦਾ ਪੰਚਾਇਤ ਮੈਂਬਰ ਵੀ ਨਹੀਂ ਸੀ ਬਣਨਾ। ਜੇਕਰ ਇਹ ਬੰਦੇ ਦੇ ਪੁੱਤ ਬਣੇ ਹੁੰਦੇ, ਇਹਨਾਂ ਨੇ ਸਾਡੇ ਨਾਲ ਉਹ ਕੀਤੀ ਕਿ ਆਪ ਕੁਝ ਕਰਨਾ ਨਹੀਂ ਤੇ ਬਾਕੀ ਸਾਰਿਆਂ ਦਾ ਰਾਹ ਰੋਕ ਕੇ ਰੱਖਣਾ। ਤੇ ਜੇ ਅੱਜ ਕੈਪਟਨ ਅਮਰਿੰਦਰ ਸਿੰਘ ਹਾਰ ਰਿਹਾ ਜਾਂ ਬਾਦਲ ਸਾਹਿਬ ਹਾਰ ਰਹੇ ਆ, ਤਾਂ ਮੈਨੂੰ ਭਾਈ ਧਿਆਨ ਸਿੰਘ ਮੰਡ ਦੇ ਬੋਲ ਚੇਤੇ ਆ ਰਹੇ ਨੇ ਬਈ ਜੇਕਰ ਬਰਗਾੜੀ ਤੇ ਬਹਿਬਲ ਕਲਾਂ ਦਾ ਇਨਸਾਫ ਨਾ ਦਿੱਤਾ ਤਾਂ ਜਿਹੜੀ ਖੱਡ ਦੇ ਵਿੱਚ ਬਾਦਲ ਪਰਿਵਾਰ ਪਿਆ ਉਹਦੇ 'ਚ ਜਾ ਕੇ ਕੈਪਟਨ ਪੈ ਜਾਊਗਾ। ਅੱਜ ਬੀਬੀ ਹਰਸਿਮਰਤ ਕੌਰ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਜਿਹੜੀਆਂ ਨੇ ਸੱਚੇ ਪਾਤਸ਼ਾਹ ਨੇ ਸੁਣ ਲਈਆਂ ਰਹੀਆਂ, ਤੇ ਇਹਨਾਂ ਦਾ ਯਕੀਨ ਵੱਜ ਗਿਆ ਹੋਣਾ ਕਿ ਜੇ ਅਰਦਾਸ ਕਰੀਏ ਤਾਂ ਸੱਚੇ ਪਾਤਸ਼ਾਹ ਜ਼ਰੂਰ ਸੁਣਦੇ ਆ। ਸੋ ਇਹ ਟੱਬਰ ਬੜਾ ਅਰਦਾਸਾਂ ਕਰਦਾ ਰਿਹਾ ਬਈ ਜਿਹਨੇ ਬੇਅਦਬੀ ਕੀਤੀ ਆ, ਜਿਹਨੇ ਕਰਵਾਈ ਆ, ਜਿਹਨੇ ਸਾਥ ਦਿੱਤਾ, ਵੀ ਉਹਨਾਂ ਸਾਰਿਆਂ ਦਾ ਕੱਖ ਨਾ ਰਹੇ। ਤੋਂ ਮੈਨੂੰ ਲੱਗਦਾ ਵੀ ਕੱਖ ਨਹੀਂ ਰਹੂਗਾ। ਸੱਚੇ ਪਾਤਸ਼ਾਹ ਨੇ ਇਹਨਾਂ ਦਾ ਅਰਦਾਸ ਵਿੱਚ ਯਕੀਨ ਜਿਹੜਾ ਹੈ ਉਹ ਬਰਕਰਾਰ ਕੀਤਾ, ਪਰਪੱਕ ਕੀਤਾ। ਸੋ ਬਾਦਲ ਪਰਿਵਾਰ ਨੇ, ਕੈਪਟਨ ਨੇ ਜਾਂ ਹੋਰ ਸਾਰਿਆਂ ਨੇ ਜੋ ਕੁਝ ਸਾਡੇ ਨਾਲ ਕੀਤਾ, ਉਹਦੇ ਬਦੌਲਤ ਜਿਹੜੀ ਗੱਲ ਮੇਰੇ ਤੋਂ ਪਹਿਲਾਂ ਪ੍ਰੋਫੈਸਰ ਗੁਰਦਰਸ਼ਨ ਸਿੰਘ ਢਿੱਲੋਂ ਕਹਿ ਰਹੇ ਸੀ ਕਿ ਇੰਨੀ ਜ਼ਿਆਦਾ ਇਹਨਾਂ ਨੇ ਨੈਗੇਟਿਵਿਟੀ ਲੈ ਜਾਂਦੀ ਇਸ ਮਾਹੌਲ ਦੇ ਵਿੱਚ, ਜਿਨ੍ਹਾਂ ਤੋਂ ਅਸੀਂ ਆਸ ਰੱਖਦੇ ਸੀ ਵੀ ਸਾਡੇ ਆ, ਪੰਜਾਬ ਦੇ ਆ, ਉਹਨਾਂ ਦੇ ਬਦੌਲਤ ਅੱਜ ਇਹ ਹੋਇਆ ਕਿ ਨੈਗੇਟਿਵਿਟੀ ਫੈਲ ਗਈ
ਤੇ ਸਾਰੀ ਦੀ ਜਿਹੜੀ ਲੋਕਾਂ ਦੀ ਵੋਟ ਸਪੋਰਟ ਆ ਉਹ ਫਿਰ ਆਮ ਆਦਮੀ ਪਾਰਟੀ ਵਾਲੇ ਪਾਸੇ ਭੁੱਖ ਗਈ। ਹੁਣ ਅਗਲੇ ਪੰਜਾਬ ਦੇ ਵਿੱਚ ਖੰਡੇ ਵਾਲਿਆਂ ਨੂੰ ਪੂਰਾ ਰੱਜ ਕੇ ਜਲੀਲ ਕਰਨਗੇ, ਤਿਰੰਗੇ ਵਾਲੇ ਰੱਜ ਕੇ ਸਤਾਉਣਗੇ ਤੇ ਪੂਰਾ ਜਿਹੜਾ ਬਾਦਲ ਸਾਹਿਬ ਦਾ ਪਰਿਵਾਰ ਆ ਇਹਨਾਂ ਨੇ, ਕਿਉਂਕਿ ਆ ਜਿਹੜੇ ਹਿੰਦੂ ਸ਼ਿਵਸੈਨਾ ਵਾਲੇ ਜਾਂ ਹੋਰ ਕੱਟੜਪੰਥੀਆਂ ਨਾਲ ਜੋੜ ਲਏ ਆ, ਇਹਨਾਂ ਦਾ ਕੰਮ ਆ ਵੀ ਉਹਨਾਂ ਨੂੰ ਪੰਪ ਮਾਰਨਗੇ ਵੀ ਜਿੰਨਾ ਟਾਈਮ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ 'ਚ ਲਾਂਬੂ ਰਾਜ ਰੱਖੋ। ਕਸਰ ਤਾਂ ਪਹਿਲੋਂ ਵੀ ਛੱਡਦੇ ਸੀ ਆ ਪਿਛਲੇ 5 ਸਾਲਾਂ 'ਚ ਵੀ, ਪਰ ਹੁਣ ਇਹਨਾਂ ਦੀ ਨਵੀਂ ਯਾਰੀ ਜਿਹੜੀ ਆ ਉਹ ਉਜਾਗਰ ਹੋਈ ਆ। ਪਹਿਲਾਂ ਤਾਂ ਲੁਕੀ ਛਿਪੀ ਜੀ ਹੁੰਦੀ ਸੀ। ਜਿਹੜੇ ਬੰਦੇ ਨੇ ਭਾਈ ਜਗਤਾਰ ਸਿੰਘ ਹਵਾਰਾ ਨਾਲ ਬਦਸਲੂਕੀ ਕਰਨੀ ਚਾਹੀ ਸੀ, ਥੱਪੜ ਖਾਦੇ ਸੀਗੇ, ਉਹਦੇ ਤੋਂ ਲੈ ਕੇ ਕਿਹੜਾ ਇਹੋ ਜਿਹਾ ਜਿਹਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਯਾਰੀਆਂ ਨਹੀਂ ਹੈਗੀਆਂ, ਫੋਟੋਆਂ ਨਹੀਂ ਹੈਗੀਆਂ, ਤੇ ਸਰਸੇ ਵਾਲਿਆਂ ਨਾਲ ਜਾਂ ਹੋਰ ਸਾਰਿਆਂ ਨਾਲ ਜਿੰਨੇ ਪੰਥ ਦਾ ਮਾਹੌਲ ਖਰਾਬ ਕਰ ਸਕਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰ ਸਕਦੇ ਆ, ਉਹਨਾਂ ਸਾਰਿਆਂ ਨਾਲ ਸਾਂਝਾ ਰੱਖਣ ਵਾਲੇ, ਬੇਅਦਬੀ ਕਰਾਉਣ ਵਾਲਿਆਂ ਨਾਲ ਸਾਂਝਾ ਰੱਖਣ ਵਾਲੇ ਬਾਦਲ ਪਰਿਵਾਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਉਹੀ ਸਾਰਾ ਕੁਝ ਕਰਨਾ ਜਿਹਦੇ ਨਾਲ ਇੱਥੇ ਲੋਕਾਂ ਨੂੰ ਇਹ ਲੱਗਣ ਲੱਗ ਜਾਵੇ ਵੀ ਕੇਜਰੀਵਾਲ ਦਾ ਰਾਜ ਪ੍ਰਬੰਧ ਜਿਹੜਾ ਹੈਗਾ ਜ਼ਿਆਦਾ ਵਧੀਆ ਨਹੀਂ, ਅਮਨ ਸ਼ਾਂਤੀ ਖਤਰੇ 'ਚ ਪੈ ਗਈ। ਅਮਨ ਸ਼ਾਂਤੀ ਖਤਰੇ 'ਚ ਪਾਉਣ ਲਈ ਉਧਰੋਂ ਬੀਜੇਪੀ ਨੇ, ਆਰਐਸਐਸ ਨੇ, ਤੇ ਜਿਵੇਂ ਬੇਅਦਬੀਆਂ ਦਾ ਚੱਲ ਰਿਹਾ ਉਹਨੇ ਵੀ, ਉਹ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨ ਜਿਹੜੇ ਆ ਉਹ ਬੇਹੱਦ ਸੰਵੇਦਨਸ਼ੀਲ ਨੇ, ਬੇਹੱਦ ਗੰਭੀਰ ਨੇ। ਇਸ ਸਾਰੇ ਵਿੱਚ ਸਮਝਣ ਵਾਲੀ ਗੱਲ ਇਹ ਆ ਕਿ ਮਾਹੌਲ ਖਰਾਬ ਕਰਾਉਣ ਦਾ ਸਭ ਤੋਂ ਵੱਧ ਲਾਭ ਚਿੱਕੜ ਦੇ ਵਿੱਚ ਜਿਨ੍ਹਾਂ ਦਾ ਕਮਲ ਉੱਗਦਾ ਉਹਨਾਂ ਨੂੰ ਆ। ਅਗਲੇ 2027 ਤੇ ਅੱਖ ਰੱਖੀ ਬੈਠੇ ਨੇ। 2022 ਤਾਂ ਕਹਿੰਦੇ ਜਿਹਨੂੰ ਜਾਂਦੀ ਹੈ ਜਾਣ ਦਿਓ, ਉਦੋਂ ਤੱਕ, ਕਿਉਂਕਿ ਜੇ ਸਿੱਧੇ ਅਸੀਂ ਆਉਂਦੇ ਤਾਂ ਸਾਨੂੰ ਕਿਸੇ ਨੇ ਪੰਜਾਬ ਦੇ ਵਿੱਚ ਰਾਜ ਭਾਗ ਨਹੀਂ ਸੀ ਦੇਣਾ। ਪਰ ਹੁਣ ਬਾਦਲ ਦਲ ਪਾਸੇ ਹੋ ਗਿਆ, ਕਾਂਗਰਸ ਪਾਸੇ ਹੋ ਗਈ। ਰਵਾਇਤੀ ਜਿਹੜੀਆਂ ਪੰਜਾਬ ਦੀਆਂ ਬਾਦਲ ਤੇ ਕਾਂਗਰਸ ਵਰਗੀਆਂ ਧਿਰਾਂ ਸੀ, ਉਹਨਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ 5 ਸਾਲ ਦੇ ਰਾਜ ਭਾਗ ਤੋਂ ਬਾਅਦ ਵਿੱਚ ਸਾਡਾ ਸ਼ਾਇਦ ਤੀਰ ਤੁੱਕਾ ਲੱਗ ਜਾਵੇ। ਇਹ ਆਮ ਆਦਮੀ ਪਾਰਟੀ ਤੋਂ ਬਾਅਦ ਵਿੱਚ ਬੀਜੇਪੀ ਵਾਲੇ ਸੋਚੀ ਬੈਠੇ ਆ। ਤੋ ਜਿਹੜਾ ਇਹ 5 ਸਾਲ ਦਾ ਰਾਜ ਦਾ ਹੈਗਾ ਆਮ ਆਦਮੀ ਪਾਰਟੀ ਦਾ, ਉਦੋਂ ਇੱਥੇ ਖੂਨ ਦੀਆਂ ਨਦੀਆਂ ਵੀ ਬਹਾਈਆਂ ਜਾ ਸਕਦੀਆਂ, ਇੱਥੇ ਮਾੜੇ ਤੋਂ ਮਾੜਾ ਵਪਰਾਇਆ ਜਾ ਸਕਦਾ। ਪੰਜਾਬ ਦੇ ਵਿੱਚ ਹੱਕ ਸੱਚ ਦੀ ਗੱਲ ਕਰਨ ਵਾਲੇ ਸਾਰੇ ਜਿਹੜੇ ਲੋਕ ਨੇ, ਜਿਨ੍ਹਾਂ ਦੀ ਗੱਲ ਵੀਰ ਅਮਰਵੀਰ ਸਿੰਘ ਜਾਂ ਆਪਾਂ ਸਾਰੇ ਕਰਦੇ ਆ, ਉਹਨਾਂ ਲਈ ਬਹੁਤ ਹੀ ਸੰਵੇਦਨਸ਼ੀਲ ਦਿਨ ਨੇ, ਕਿਉਂਕਿ ਸਾਡੇ ਹਰ ਸਟੈਪ ਨੂੰ ਉਹਨਾਂ ਨੇ ਵੱਖਵਾਦ ਦੇ ਨਾਂ ਤੇ ਵੀ ਜਾ ਕੇ ਉਹਨਾਂ ਨੇ ਹਰ ਉਹ ਪੁੱਠੀ ਗੱਲ ਕਰਨੀ ਆ ਜਿਹਦੇ ਨਾਲ ਪੰਜਾਬ ਦੀ ਜਵਾਨੀ ਨੂੰ ਜਿਹੜਾ ਹੈਗਾ ਉਸ ਥਾਂ ਤੇ ਲਿਆਂਦਾ ਜਾਵੇ, ਜਿਸ ਤੋਂ ਬਾਅਦ ਵਿੱਚ ਕਿਹਾ ਜਾਵੇ ਵੀ ਇਹਨਾਂ ਨੇ ਮਰਵਾਤੇ ਜੀ। ਨਾਲੇ ਤਾਂ ਆਪਾਂ ਨੂੰ ਘੇਰ ਕੇ ਘਰਾਂ ਚੋਂ ਕੱਢਣਾ, ਜਿਵੇਂ ਸ਼ੇਰ ਨੂੰ ਨਾ ਬਾਹਰ ਕੱਢ ਲਈਦਾ ਖੁੱਲੇ ਮੈਦਾਨ 'ਚ। ਆ ਜਿਹੜਾ BBMP ਦਾ ਭਾਖੜਾ ਵੈਸਟ ਮੈਨੇਜਮੈਂਟ ਬੋਰਡ ਦਾ ਜਾਂ ਸਿੱਖ ਇਤਿਹਾਸ ਦਾ ਮੁੱਦਾ ਜਾਂ ਹੋਰ ਇਹਦਾ ਪਹਿਲੋਂ ਚੱਲ ਰਹੇ ਨੇ, ਹਜੇ ਹੋਰ ਬੜੇ ਮੁੱਦੇ ਇਹਨਾਂ ਨੇ 5 ਸਾਲ 'ਚ ਉਭਾਰਨੇ ਆ। ਤੋਂ ਪੂਰੇ ਇੰਡੀਅਨ ਸਟੇਟ ਸਿਸਟਮ ਨੇ ਕੀਤਾ ਕੀ ਆ ਕਿ ਇੱਕ ਇਹੋ ਜਿਹਾ ਸੂਬੇਦਾਰ ਦਿੱਲੀ ਤੋਂ ਲਿਆ ਕੇ ਥੋਪ ਦਿੱਤਾ, ਜਿਹਦੀ ਕਮਾਂਡ ਹੇਠ ਬਹੁਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਵਾਲੇ ਜਿਹੜੇ ਸਿੱਖ ਨੇ। ਅੱਗੇ ਜਿਹੜਾ ਕੁਝ RSS ਦੇ ਕਰਿੰਦੇ ਕਰਦੇ ਹੁੰਦੇ ਸੀ, ਹੁਣ ਇਹ ਕਰਿਆ ਕਰਨਗੇ ਵੀਰ ਜੀ। ਆ ਜਿਹੜਾ ਕੁਝ ਸਿੱਖ ਜਥੇਬੰਦੀਆਂ ਨੂੰ ਚੜਾਉਣ ਵਾਲਾ ਨਾ, ਉਹ ਏਜੰਡਾ ਹੁਣ ਆਮ ਆਦਮੀ ਪਾਰਟੀ ਦੇ ਸਿੱਖ ਕੇਜਰੀਵਾਲ ਦੀ ਸੈਨਾ ਉਹਨੇ ਕਿਵੇਂ ਕਰਨਾ, ਮੈਂ ਤੁਹਾਨੂੰ ਹੁਣੇ ਦੱਸਦਾ ਵੀ ਹਜੇ ਮਸਾਂ 2-2.5 ਘੰਟੇ ਹੋਏ ਨੇ, ਵੋਟਾਂ ਦੇ ਰੁਝਾਨ ਜਿਹੜੇ ਆ ਖੁੱਲ ਰਹੇ ਆ। ਕਈ ਹਜੇ ਸੀਟਾਂ ਦੇ ਐਲਾਨ ਹੋ ਗਏ ਆ, ਕਈਆਂ ਦੇ ਅਹਿਮ ਦੇ ਰਹਿੰਦੇ ਵੀ ਆ। ਤੁਸੀਂ ਭਗਵੰਤ ਮਾਨ ਦੀ ਗੱਲ ਹਜੇ 1 ਸਕਿੰਟ ਪਹਿਲਾਂ ਕਰਕੇ ਹਟੇ ਹੋ ਵੀ ਉਹ ਜੇਤੂ ਹੋ ਗਏ, ਜਿਹੜਾ ਉਹਨਾਂ ਦਾ CM ਦਾ ਚਿਹਰਾ। ਪਰ ਕੇਜਰੀਵਾਲ ਦੀ ਸੈਨਾ ਦਾ ਜਿਹੜਾ ਅੰਦਰਲੀ ਨਫ਼ਰਤ ਦਾ ਪੰਜਾਬ ਖਿਲਾਫ ਜਾਂ ਪੰਥ ਖਿਲਾਫ, ਉਹਦਾ ਤੁਸੀਂ ਇੱਕ ਜਲਵਾ ਦੇਖੋ ਕਿ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਇੰਨੀ ਭੈੜੀ, ਮਾੜੀ ਤੇ ਘਟੀਆ ਤਰੀਕੇ ਦੀ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ ਹੋਈ ਆ ਬਈ ਲਿਖਿਆ ਹੋਇਆ ਕਿ ਜਾਓ ਹੁਣ ਕਿਰਪਾਨ ਚੱਕ ਲਓ, ਝਾੜੂ ਵਾਲਾ ਤਾਂ ਜਿਹੜਾ ਸੀਗਾ ਉਹ ਜਿੱਤ ਗਿਆ। ਤੁਸੀਂ ਉਹ ਮਤਲਬ ਨੀਵੇਂ ਤੋਂ ਨੀਵੇਂ ਸ਼ਬਦ ਦੀਪ ਸਿੱਧੂ ਦੇ, ਕਿਉਂਕਿ ਉਹਨੇ ਝਾੜੂ ਤੇ ਕਿਰਪਾਨ ਵਾਲੀ ਗੱਲ ਕੀਤੀ ਸੀ, ਉਹਨੂੰ ਟਾਰਗੇਟ ਕਰਕੇ ਪੋਸਟਾਂ ਜਿਹੜੀਆਂ ਨੇ ਉਹ ਸ਼ੁਰੂ ਕਰਤੀਆਂ ਨੇ। ਹੁਣ ਅਗਲੇ ਜਿਹੜੇ ਆ 24 ਘੰਟੇ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਸਿੱਖੀ ਅਤੇ ਪੰਜਾਬ ਦੇ ਖਿਲਾਫ ਨਫ਼ਰਤ ਭਰਿਆ ਹੈਗਾ ਨਾ ਸਾਰਾ, ਉਹ ਲਿਖਦਾ ਦੇਖਿਓ। ਇਹਨਾਂ ਨੂੰ ਕਿਰਪਾਨ ਨਾਲ ਨਫ਼ਰਤ ਆ, ਇਹਨਾਂ ਨੂੰ ਉਹ ਝਾੜੂ ਜਿਹੜਾ ਇਸ ਕਰਕੇ ਨਹੀਂ ਪਿਆਰਾ ਹੈਗਾ ਕਿ ਉਹ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਆ, ਇਸ ਕਰਕੇ ਵੀ ਉਹ ਕਿਰਪਾਨ ਦਾ, ਪੰਥ ਦਾ, ਪੰਜਾਬ ਦਾ ਇੱਕ ਦੁਸ਼ਮਣ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ। ਸਾਡੇ ਲਈ ਤਾਂ ਜਿਹੋ ਜਿਹਾ ਅਸੀਂ ਮੱਸਾ ਰਗੜ ਹਟਾਇਆ, ਅਬਦਾਲੀ ਹਟਾਇਆ ਤੇ ਲਖਪਤ ਰਾਏ ਹਟਾਇਆ, ਉਹ ਜਿਹਾ ਕੇਜਰੀਵਾਲ ਵੀ ਜਿੱਥੇ ਦੇਖ ਲਵੇ ਪੰਥ ਦੇ, ਪੰਜਾਬ ਦੇ ਬਥੇਰੇ ਦੁਸ਼ਮਣ ਅਸੀਂ ਜਿਨ੍ਹਾਂ ਦੇ ਨਾਲ 2-4 ਹੱਥ ਕੀਤੇ ਨੇ, ਅਸੀਂ ਇਹਨੂੰ ਵੀ ਦੇਖ ਲਵਾਂਗੇ। ਪਰ ਜਿਹੜੀ ਗੱਲ ਅਸੀਂ ਇਸ ਵੇਲੇ ਕਰਨ ਜਾ ਰਹੇ ਆ ਉਹ ਇਹ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣਦੀ ਦੇਖ ਕੇ ਨਵਜੋਤ ਸਿੱਧੂ ਨੇ ਵੀ ਉਹਨਾਂ ਨੂੰ ਵੈਲਕਮ ਕੀਤਾ, ਹੋਰ ਵੀ ਵੈਲਕਮ ਕਰਨਗੇ। ਅਸੀਂ ਇਹਨੂੰ ਵੈਲਕਮ ਨਹੀਂ ਕਰਦੇ, ਅਸੀਂ ਤਾਂ ਉਹਨੂੰ ਵੈਲਕਮ ਕਰਾਂਗੇ ਜਿਹੜਾ ਇਹ ਤੋਂ ਬਿਨਾਂ ਆਵੇ, ਕਿਉਂਕਿ ਅਸੀਂ ਪੰਥ ਅਤੇ ਪੰਜਾਬ ਦੇ ਅਸਲ ਵਾਰਸ ਆ ਜਿਹੜੇ, ਉਹ ਇਸ ਸਾਰੀ ਸਥਿਤੀ ਤੋਂ ਨਾ ਖੁਸ਼ ਆ। ਪੰਜਾਬ ਅਸੰਤੁਸ਼ਟ ਵਾ,
ਪੰਜਾਬ ਦੇ ਮਸਲੇ ਜਿਨ੍ਹਾਂ ਬਾਰੇ ਹੁਣੇ ਮੇਰੇ ਤੋਂ ਪਹਿਲਾਂ ਪ੍ਰੋਫੈਸਰ ਢਿੱਲੋਂ ਨੇ ਵੀ ਸੰਖੇਪ ਰੂਪ ਚ ਗੱਲ ਕੀਤੀ ਆ। ਪੰਜਾਬ ਦੀ ਲੜਾਈ ਕੋਈ ਗਲੀਆਂ ਨਾਲੀਆਂ ਦੀ ਲੜਾਈ ਨਹੀਂ ਹੈ। ਪੰਜਾਬ ਦੀ ਲੜਾਈ ਹੋਣ ਦੀ ਲੜਾਈ ਆ ਕਿ ਅਸੀਂ ਬਚਦੇ ਕਿਵੇਂ। ਸਾਡਾ ਸਭ ਕੁਝ, ਸਾਡਾ ਇਤਿਹਾਸ, ਸਾਡਾ ਵਿਰਸਾ, ਸਾਡੀ ਨਿਸ਼ਾਨੀ, ਸਾਡਾ ਸਿੰਬਲ, ਸਾਡਾ ਸਾਰਾ ਕੁਝ ਜਿਹੜਾ ਕਿਸੇ ਕੌਮ ਦਾ ਸਭ ਕੁਝ ਹੁੰਦਾ ਉਹ ਲੁੱਟਿਆ ਜਾ ਰਿਹਾ ਹੋਵੇ ਤੇ ਸਾਨੂੰ ਇੱਥੇ ਭੰਗੜੇ ਸੁੱਝਦੇ ਨੇ, ਸਾਨੂੰ ਇੱਥੇ ਵਧਾਈਆਂ ਸੁੱਝਦੀਆਂ ਕਿ ਫਲਾਨਾ ਜਿੱਤ ਗਿਆ ਤੇ ਫਲਾਨਾ ਹਾਰ ਗਿਆ। ਇਹ ਸਿਰਫ ਇੱਕ ਜੰਗ ਵਾ ਜਿਹਦੇ ਵਿੱਚ ਜੰਗ ਦੇ ਵਿੱਚ ਦੁਸ਼ਮਣ ਨੇ ਆਪਦੀ ਜਿਹੜੀ ਸਾਫਾ ਉਹ ਅੱਗੇ ਪਿੱਛੇ ਕੀਤੀ ਆ। ਅੱਗੇ ਕਿਸੇ ਹੋਰ ਰਾਹੀਂ ਲੜਾਈ ਲੜੀ ਜਾਂਦੀ ਸੀ ਪੰਜਾਬ ਨਾਲ, ਐਤਕੀ ਕੋਈ ਹੋਰ ਚਿਹਰਾ ਲੈ ਆਂਦਾ। ਇਹ ਇੱਕ ਸਿਸਟਮ ਦਾ ਦੂਜੇ ਸਿਸਟਮ ਨਾਲ ਟਕਰਾਅ ਆ। ਸਿੱਖ ਸਿਸਟਮ ਨੂੰ, ਸਿੱਖੀ ਨੂੰ, ਪੰਥ ਨੂੰ, ਪੰਜਾਬ ਨੂੰ ਉਜਾੜਨ ਲਈ, ਬਰਬਾਦ ਕਰਨ ਲਈ, ਬੰਜਰ ਬਣਾ ਕੇ ਮਾਰਨ ਲਈ, ਘਸਿਆਰਾ ਬਣਾ ਕੇ ਮਾਰਨ ਲਈ, ਨਸ਼ੇੜੀ, ਅਜਾਸ਼ ਤੇ ਬਦਮਾਸ਼ ਬਣਾ ਕੇ ਮਾਰਨ ਲਈ, ਪੰਜਾਬ ਦੇ ਵਿੱਚੋਂ ਲੋਕਾਂ ਨੂੰ ਭਜਾ ਦੇਣ ਵਾਲਾ ਮਾਹੌਲ ਤਿਆਰ ਕਰਨ ਲਈ ਕਿ ਬਾਹਰਲੇ ਮੁਲਕਾਂ ਨੂੰ ਭੱਜ ਜਾਓ। ਹਰ ਹਰਬਾ ਜਿਹੜਾ ਪੰਜਾਬ ਦੇ ਖਿਲਾਫ ਵਰਤਿਆ ਜਾ ਰਿਹਾ, ਉਹਦੇ ਜਿਹੜੇ ਝੰਡਾ ਬਰਦਾਰ ਦਿੱਲੀ ਦਰਬਾਰ ਦੇ ਕਰਿੰਦੇ ਨੇ, ਉਹਨਾਂ ਨੇ ਇਹ ਨਵਾਂ ਇੱਕ ਜਿਹੜਾ ਹੈਗਾ ਆਮ ਆਦਮੀ ਪਾਰਟੀ ਰਾਹੀਂ ਚਿਹਰਾ ਮੂਹਰਾ ਲਿਆਂਦਾ ਵਾ। ਤੇ ਲੜਾਂਗੇ ਜਿੰਨੇ ਜੋਗੇ ਹੈਗੇ ਆ, ਕੌਮ ਦੀ ਸੇਵਾ ਕਰਾਂਗੇ। ਤੇ ਜਿਹੜੀ ਸਾਡੀ ਜਵਾਨੀ ਆ, ਜਿਹੜੀ ਦੀਪ ਸਿੱਧੂ ਦੇ ਕਰਕੇ ਜਾਂ ਹੋਰ ਬਹੁਤ ਸਾਰੇ ਘਟਨਾਕ੍ਰਮਾਂ ਦੇ ਕਰਕੇ, ਜਿਵੇਂ ਕੋਈ ਆਪਾਂ ਫਸਲ ਬੀਜਦੇ ਆ ਤਾਂ ਉਹ ਝਾੜ ਨਿਕਲਦਾ। ਉਹ ਦੀਪ ਸਿੱਧੂ ਦੇ ਫਤਿਹਗੜ੍ਹ ਸਾਹਿਬ ਵਾਲਾ ਜਿਹੜਾ ਇਕੱਠ ਵਾ, ਜਿਹੜਾ ਉੱਥੇ ਯੂਥ ਆਇਆ ਤੇ ਉਹ ਤੇ ਹੋਰ ਬਹੁਤ ਸਾਰੇ ਲੋਕ ਇਸ ਵੇਲੇ ਇੱਕ ਬੜੀ ਭਾਰੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨੇ। ਸੱਚੇ ਪਾਤਸ਼ਾਹ ਜਿਹੜੇ ਨੇ ਉਹ ਸਾਡੇ ਤੇ ਕਿਰਪਾ ਕਰਨ, ਅਸੀਂ ਪੰਥ ਅਤੇ ਪੰਜਾਬ ਲਈ ਲੜਦੇ ਰਹੀਏ, ਮਰਦੇ ਰਹੀਏ, ਜੇ ਆਖਰੀ ਸਾਹ ਤੱਕ, ਆਖਰੀ ਬੰਦੇ ਤੱਕ ਅਸੀਂ ਆਪਦੇ ਹੱਕਾਂ ਦੀ ਜੰਗ ਜਿਹੜੀ ਆ ਉਹ ਜਾਰੀ ਰੱਖਾਂਗੇ। ਦੁਸ਼ਮਣ ਨੂੰ ਪੂਰੇ ਹੱਕ ਨੇ, ਉਹ ਕੋਈ ਕਸਰ ਨਾ ਛੱਡੇ। ਕੋਈ ਇਹ ਨਾ ਕਵੇ ਕਿ ਜੇ ਮੈਂ ਆਹ ਕਰ ਲੈਂਦਾ ਸ਼ਾਇਦ ਇਹ ਗੱਲ ਬਣ ਜਾਂਦੀ। ਤੇ ਅਸੀਂ ਕਹਿੰਦੇ ਆ ਕਿ ਅਸੀਂ ਗੁਰਬਾਣੀ ਅਤੇ ਸਿੱਖ ਇਤਿਹਾਸ ਤੋਂ, ਸਿੱਖ ਸਿਧਾਂਤ ਤੋਂ ਸੇਧ ਲੈ ਕੇ ਅੱਗੇ ਵਧਣਾ। ਅਸੀਂ ਕੋਈ ਵੀ ਇਹੋ ਜਿਹੀ ਹਰਕਤ, ਇਹੋ ਜਿਹੀ ਗੱਲ ਨਹੀਂ ਕਰਾਂਗੇ ਜਿਹੜੀ ਸਾਡੇ ਪੁਰਖਿਆਂ ਨੂੰ ਜਾਂ ਸਾਨੂੰ, ਸਾਡੇ ਆਉਣ ਵਾਲੀਆਂ ਨਸਲਾਂ ਨੂੰ ਸ਼ਰਮਸ਼ਾਰ ਕਰੇ। ਜੰਗ ਜਿਹੜੀ ਆ ਉਹ ਸਾਡੇ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਆ, ਉਹ ਜਾਰੀ ਰਹੂਗੀ। ਤੇ ਇਹ ਜਿਹੜਾ ਅੱਜ ਦਾ ਦੌਰ ਆ, ਇਹ ਇਹੋ ਜਿਹੇ ਕਈ ਆਏ ਜਦੋਂ ਮੱਸਾ ਰੰਗੜਾ ਕੇ ਬੈਠਿਆ ਹੋਣਾ, ਉਹਨੂੰ ਲੱਗਦਾ ਹੋਣਾ ਕਿ ਹੁਣ ਤਾਂ ਮੇਰੀ ਚੜ੍ਹਾਈ ਆ, ਹੁਣ ਤਾਂ ਮੈਂ ਜੋ ਮਰਜ਼ੀ ਕਰਾਂ ਪੰਜਾਬ 'ਚ। ਇੱਥੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਲੱਗਿਆ ਹੋਣਾ, ਕਦੇ ਨਾਦਰ ਸ਼ਾਹ ਨੂੰ ਵੀ ਲੱਗਿਆ ਹੋਣਾ, ਇੰਦਰਾ ਨੂੰ ਵੀ ਲੱਗਿਆ ਹੋਣਾ, ਬੇਅੰਤ ਸਿੰਘ ਨੂੰ ਵੀ ਲੱਗਿਆ ਹੋਣਾ, ਬਾਦਲ ਨੂੰ, ਹਰੇਕ ਨੂੰ ਲੱਗ ਸਕਦਾ। ਪਰ ਹਰ ਚੀਜ਼ ਦਾ ਇੱਕ ਟਾਈਮ ਹੁੰਦਾ। ਉਹ ਟਾਈਮ ਤੋਂ ਬਾਅਦ ਸੱਚੇ ਪਾਤਸ਼ਾਹ ਫਿਰ ਆਪਦੀ ਕਲਾ ਜਿਹੜੀ ਹੈਗੀ ਆ ਉਹ ਵਰਤਾਉਂਦੇ ਆ। ਤੋਂ ਸਾਨੂੰ ਅੱਜ ਦੇ ਇਸ ਮਾਹੌਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇੱਕ ਹੋਰ ਇਤਿਹਾਸ ਦਾ ਦੌਰ ਜਿਹੜਾ ਹੈਗਾ ਉਹ ਸ਼ੁਰੂ ਹੁੰਦਾ ਦਿਖ ਰਿਹਾ, ਜਿੱਥੇ ਸਾਡੀ ਕੌਮ ਦੀ ਜਵਾਨੀ ਦੇ ਸਿਰ ਤੇ ਬੜੀਆਂ ਭਾਰੀ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਵੀ ਸਾਨੂੰ ਦਿਖ ਰਹੀਆਂ ਨੇ। ਰਲ ਮਿਲ ਕੇ ਕੌਮ ਦੀ ਗੱਲ ਅੱਗੇ ਲੈ ਕੇ ਜਾਵਾਂਗੇ। ਬਿਲਕੁਲ ਜੀ। ਕੁਮਾਨ ਸਾਹਿਬ, ਸਾਡੇ ਨਾਲ ਸਰਦਾਰ ਕਰਮਜੀਤ ਸਿੰਘ ਜੀ ਵੀ ਜੁੜ ਰਹੇ ਨੇ, ਸੀਨੀਅਰ ਪੱਤਰਕਾਰ ਨੇ, ਤੇ ਉਹਨਾਂ ਨੂੰ ਅਸੀਂ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੂੰ ਵੀ ਲੈਂਦੇ ਹਾਂ, ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕਰਦੇ ਹਾਂ, ਕਿਉਂਕਿ ਇਹ ਜਿਹੜਾ ਇਲੈਕਸ਼ਨ ਦਾ, ਭਾਵੇਂ ਕਿ ਸਿੱਖਾਂ ਦੀ ਇੱਕ ਵੱਡੀ ਧਿਰ ਇਲੈਕਸ਼ਨ ਦੇ ਵਿੱਚ ਯਕੀਨ ਨਹੀਂ ਰੱਖਦੀ ਆ ਤੇ ਇਲੈਕਸ਼ਨ ਤੋਂ ਇਨਕਾਰੀ ਵੀ ਰਹਿੰਦੀ ਆ, ਜਾਂ ਬੜੇ ਕੱਚੇ ਜਿਹੇ ਮਨ ਨਾਲ ਇਹਨਾਂ ਸਾਰੇ ਚੋਣਾਂ ਦੇ ਅਮਲ ਦੇ ਵਿੱਚ ਹਿੱਸਾ ਲੈਂਦੀ ਆ, ਪਰ ਇਹ ਆ ਵੀ ਇੱਕ ਇੰਪੋਰਟੈਂਟ ਇਵੈਂਟ ਆ। ਇਸ ਕਰਕੇ ਅਸੀਂ ਅੱਜ ਜਿਹੜਾ ਇਹਨੂੰ ਸਾਰਿਆਂ ਨੂੰ ਕਵਰ ਕਰ ਰਹੇ ਹਾਂ ਕਿ ਜਿਹੜਾ ਉਹ ਨੈਰੇਟਿਵ, ਜਿਹੜਾ ਕਿ ਇੱਕ ਨੈਰੇਟਿਵ, ਕਈ ਨੈਰੇਟਿਵ ਹੁੰਦੇ ਨੇ ਜਿਹੜੇ ਕਿਸੇ ਪਾਰਟੀ ਪੱਖੀ ਹੁੰਦੇ ਨੇ, ਕਈ ਨੈਰੇਟਿਵ ਹੁੰਦੇ ਨੇ ਕਿਸੇ ਖਾਸ ਜਿਹੜੀ ਵਿਚਾਰਧਾਰਾ, ਭਾਵੇਂ ਉਹ ਰਾਸ਼ਟਰਵਾਦੀ ਹੋਵੇ, ਉਸ ਪੱਖੀ ਹੁੰਦੇ ਨੇ। ਪਰ ਪੰਜਾਬ ਦਾ ਵੀ ਇੱਕ ਨੈਰੇਟਿਵ ਆ। ਪੰਜਾਬ ਕਿੱਧਰ ਨੂੰ ਵੱਧ ਰਿਹਾ, ਆਖਰ ਕਿਸੇ ਦੀ ਜਿੱਤ, ਕਿਸੇ ਦੀ ਹਾਰ ਪੰਜਾਬ ਦੇ ਲਈ ਉਹਦੇ ਕੀ ਮਾਇਨੇ ਨੇ, ਇਹਦੇ ਤੇ ਅਸੀਂ ਗੱਲਬਾਤ ਕਰ ਰਹੇ ਹਾਂ। ਤੇ ਤੁਸੀਂ ਜਿਹੜੀ ਗੱਲ ਕਹੀ ਆ ਕਿ ਤੁਹਾਡਾ ਜਿਹੜਾ ਹੁਣ ਤੱਕ ਤੁਸੀਂ ਬੜਾ ਸਪਸ਼ਟ ਕੀਤਾ ਆ ਕਿ ਜਿਹੜੀਆਂ ਇਹ ਚੋਣਾਂ ਹੋਈਆਂ ਨੇ ਇਹਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਉਭਾਰ ਆ, ਪ੍ਰੋਫੈਸਰ ਢਿੱਲੋਂ ਨੇ ਵੀ ਇਹ ਗੱਲ ਕਲੀਅਰ ਕੀਤੀ ਆ ਵੀ ਇਹ ਕੋਈ ਆਮ ਆਦਮੀ ਪਾਰਟੀ ਦੀ ਸਪੋਰਟਿਵ ਵੋਟ ਨਹੀਂ ਆ, ਇਹ ਇੱਕ ਨੈਗੇਟਿਵਿਟੀ 'ਚ ਪਈ ਵੋਟ ਆ ਕਿ ਜਿਹੜੀਆਂ ਪਾਰਟੀਆਂ ਹੁਣ ਤੱਕ ਪੰਜਾਬ ਦੇ ਉੱਤੇ ਰਾਜ ਕਰਦੀਆਂ ਰਹੀਆਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ ਜਾਂ ਉਹ ਕਾਂਗਰਸ ਹੋਵੇ, ਜਿਵੇਂ ਇਹਨਾਂ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ ਜਾਂ ਪੰਜਾਬ ਦੇ ਲੋਕਾਂ ਦੇ ਜੋ ਆਸ ਉਮੀਦਾਂ ਸੀ ਉਹਨਾਂ ਤੇ ਪੂਰਾ ਨਹੀਂ ਉਤਰੀਆਂ, ਤੇ ਹੁਣ ਪੰਜਾਬ ਦੇ ਲੋਕਾਂ ਨੇ ਇੱਕ ਸਬਕ ਸਿਖਾਉਣ ਦੇ ਤਰੀਕੇ ਨਾਲ ਹੀ ਤੁਸੀਂ ਦੇਖੋ ਕਿ ਇੰਨੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ ਤੇ ਉਸਦੀ ਸਰਕਾਰ ਬਣਾਈ ਆ। ਪਰ ਇਹਦੇ ਵਿੱਚ ਇੱਕ ਬੜਾ ਇੰਪੋਰਟੈਂਟ ਫੈਕਟਰ, ਤੁਸੀਂ ਜਿਹੜੀ ਗੱਲ, ਮੈਂ ਹੁਣ ਸਾਰੇ ਡਾਟਾ ਦੇਖ ਰਿਹਾ ਸੀ ਤਾਂ ਇਸ ਵਾਰ ਮਾਨ ਦਲ ਦਾ ਜਿਹੜਾ ਗ੍ਰਾਫ ਆ ਉਹ ਨਜ਼ਰ ਆ ਰਿਹਾ,
ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਉਹਨਾਂ ਦੀ ਵੋਟ ਪਰਸੈਂਟੇਜ ਵੱਧਦੀ ਨਜ਼ਰ ਆ ਰਹੀ ਆ। ਤੁਸੀਂ ਜਿਹੜੀ ਉਹ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਨੌਜਵਾਨ ਜਿਹੜੇ ਆ ਉਹਨਾਂ ਦੇ ਮੋਢਿਆਂ ਤੇ ਇੱਕ ਹੁਣ ਵੱਡੀ ਜ਼ਿੰਮੇਵਾਰੀ ਆਇਦ ਆ ਕਿ ਜਿਹੜਾ ਇੱਕ ਨਵੇਂ ਦੌਰ ਦੀ ਸ਼ੁਰੂਆਤ ਹੋ ਰਹੀ ਆ ਪੰਜਾਬ ਦੀ ਸਿਆਸਤ ਦੇ ਵਿੱਚ, ਤਾਂ ਤੁਹਾਨੂੰ ਲੱਗ ਰਿਹਾ ਵੀ ਇਹ ਉਸ ਨਵੇਂ ਦੌਰ ਦੀ ਜਿਹੜੀ ਸ਼ੁਰੂਆਤ ਆ ਉਹਦੇ ਇਸ਼ਾਰੇ ਨੇ ਵੀ ਜੇ ਆਪਾਂ ਮਾਨ ਦਲ ਦੀ ਸਪੋਰਟ ਦੀ ਇਸ ਵਾਰ ਗੱਲ ਕਰੀਏ ਜਿਹਦੇ ਵਿੱਚ ਵਾਧਾ ਹੋਇਆ ਆ ਪੰਜਾਬ ਦੀ, ਜੇ ਇਲੈਕਟੋਰਲ ਪੋਲਿਟਿਕਸ ਦੀ ਗੱਲ ਕਰਨੀ ਹੋਵੇ? ਮੈਂ ਤਾਂ ਦੇਖੋ ਵੀਰ ਜੀ ਬੜਾ ਸਪਸ਼ਟ ਵਾਂ ਕਿ ਨਵੇਂ ਜਿਹੜੇ ਆਹ ਵੋਟਾਂ ਦੇ ਵਿੱਚ ਜਿੰਨਾ ਕੁ ਫਾਇਦਾ ਲਾਭ ਹੋਇਆ ਉਹ ਨਵੇਂ ਯੂਥ ਦੀ, ਨਵੇਂ ਖੂਨ ਦੀ ਗਰਮੀ ਆ। ਨਹੀਂ ਤਾਂ ਅਸੀਂ ਉੱਥੇ ਕੀ ਖੜੇ ਹੁੰਦੇ ਜਿੱਥੇ ਇੱਕ ਪਹਿਲੋਂ ਸਾਨੂੰ ਜਿਹੜਾ ਕੁਝ ਹਾਸਲ ਹੁੰਦਾ ਉਹਨਾਂ ਕੀ ਹੁੰਦਾ। ਸੋ ਮੈਂ ਨਵੇਂ ਵੀਰਾਂ ਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ 1984 ਤੋਂ ਬਾਅਦ ਵਿੱਚ ਜਿਨ੍ਹਾਂ ਨੇ ਕੌਮ ਦੀਆਂ ਸੇਵਾ ਕੀਤੀ ਆ ਨਾ, ਉਹਨਾਂ ਨੂੰ ਕਿਸੇ ਨੇ ਸਜਾ ਕੇ ਬਣਾ ਕੇ ਪਲੇਟਫਾਰਮ ਨਹੀਂ ਸੀ ਦਿੱਤੇ। ਤੁਹਾਡੇ ਲਈ ਤਾਂ ਬਹੁਤ ਜੋ ਸੌਖਾ ਵਾ ਅੱਜ ਦੇ ਸਮੇਂ 'ਚ, ਸੋਸ਼ਲ ਮੀਡੀਆ ਤੁਹਾਡੇ ਕੋਲ ਆ, ਸਾਧਨ ਸਰਮਾਇਆ ਤੁਹਾਡੇ ਕੋਲ ਆ। ਉਹਨਾਂ ਦਿਨਾਂ ਦੇ ਵਿੱਚ ਤਾਂ ਪੈਸੇ ਦੀ ਅੱਜ ਨਾਲੋਂ ਬਹੁਤ ਜ਼ਿਆਦਾ ਘਾਟ ਸੀ। ਅੱਜ ਤਾਂ ਸਾਨੂੰ ਬਾਹਰੋਂ ਅੰਦਰੋਂ ਜਿਹੜੀ ਹੈਗੀ ਆ ਇਸ ਪੰਥਕ ਕਾਰਜਾਂ ਲਈ ਸਪੋਰਟ ਵੀ ਬੜੀ ਛੇਤੀ ਮਿਲ ਜਾਂਦੀ ਆ। ਸੋ ਅੱਜ ਦੇ ਸਿੱਖ ਯੂਥ ਨੂੰ ਬਹੁਤ ਜ਼ਿੰਮੇਵਾਰੀ ਨਾਲ ਸਾਹਮਣੇ ਆਉਣਾ ਚਾਹੀਦਾ। ਜਿਹੜੀ ਆਲੋਚਨਾ ਜਾਂ ਕ੍ਰਿਟਿਸਿਜ਼ਮ ਆ ਉਹ ਤੋਂ ਬਚੋ, ਆਪ ਨਾ ਕਰੋ ਕਿਸੇ ਦੀ, ਤੇ ਆਪਦੇ ਏਜੰਡੇ ਆਪਦੀ, ਜਿਵੇਂ ਕਹਿੰਦੇ ਉਹ ਸੁਣਾਉਂਦੇ ਆ ਨਾ ਵੀ ਅੱਖ ਜਿਹੜੀ ਆ ਉਹ ਚਿੜੀ ਦੀ ਤੁਹਾਡੇ ਤੀਰ ਨੂੰ ਕੱਲੀ ਉਹ ਦਿਖਦਾ ਹੋਵੇ ਵੀ ਜਿਹੜਾ ਨਿਸ਼ਾਨਾ, ਉਹ ਆਪ ਨਿਸ਼ਾਨੇ ਤੇ ਅੱਖ ਜਿਹੜੀ ਆ ਉਹ ਰੱਖ ਕੇ ਅੱਗੇ ਵਧੀਏ। ਇਹ ਕੋਈ ਨਾ ਤਾਂ ਰਾਗ ਮੁੱਕ ਗਿਆ ਨਾ ਕੋਈ ਏਡੀ ਗੱਲ ਆ। ਤੇ ਇਹ ਜੇ ਆਪਾਂ ਵੱਡਾ ਘੱਲੂ ਘਾਰਾ ਜਦੋਂ ਹੋਇਆ ਉਦੋਂ ਬਾਅਦ ਵੀ ਤਾਂ ਆਪਣੇ ਬੰਦੇ ਇਹੀ ਕਹਿੰਦੇ ਸੀ ਨਾ ਵੀ ਤੱਤ ਖਾਲਸਾ ਜਿਹੜਾ ਸੀ ਉਹ ਰਹਿ ਗਿਆ ਤੇ ਖੋਟ ਨਿਕਲ ਗਈ। ਉਹ ਜਿਨ੍ਹਾਂ ਲੋਕਾਂ ਨੂੰ ਭਾਰਤ ਮਾਤਾ ਕੀ ਜੈ ਚੰਗੀ ਲੱਗਦੀ ਆ, ਜਿਹੜੇ ਇਸ ਸਿਸਟਮ ਦਾ ਹਿੱਸਾ ਬਣ ਕੇ ਉਸ ਖੂਨ ਪੀਣੇ ਸਿਸਟਮ ਦੇ ਵਿੱਚ ਆਪਦੀਆਂ ਖੁਸ਼ੀਆਂ ਭਾਲਦੇ ਆ, ਉਹਨਾਂ ਨੂੰ ਮੁਬਾਰਕ। ਪਰ ਆਪਾਂ ਆਪਦੀ ਗੱਲ ਤੇ ਖੜੇ ਰਹੀਏ। ਇਤਿਹਾਸ ਦੇ ਵਿੱਚ ਸਾਡਾ ਨਾਂ ਉਹਨਾਂ ਚਾਹਵੇ ਜਿਨ੍ਹਾਂ ਨੇ ਪੰਥ ਤੇ ਪੰਜਾਬ ਲਈ ਜਿਹੜੀ ਹੈਗੀ ਆ ਆਪਦੀ ਜਦੋਜਹਿਦ ਉਹ ਜਾਰੀ ਰੱਖੀ। ਅੱਜ ਦੇ ਯੂਥ ਲਈ, ਕਿਉਂਕਿ ਪਿਛਲੇ ਵੀਰੇ ਗੱਲਾਂ ਜਿਨ੍ਹਾਂ ਨੇ ਜਥੇਬੰਦੀਆਂ ਨੇ, ਜਿਨ੍ਹਾਂ ਵਿਅਕਤੀਆਂ ਨੇ, ਜਿਨ੍ਹਾਂ ਆਗੂਆਂ ਨੇ ਜੋ ਕਰਨਾ ਸੀ, ਉਹਨਾਂ ਨੂੰ ਜੋ ਠੀਕ ਲੱਗਿਆ ਉਹਨਾਂ ਨੇ ਕਰ ਲਏ। ਉਸ ਵੇਲੇ ਦੇ ਫੈਸਲੇ ਉਹਨਾਂ ਨੇ ਉਸ ਹਿਸਾਬ 'ਚ ਲਏ, ਉਹਨਾਂ ਦੇ ਮਾਈਂਡ ਸੈਟ ਬਣ ਚੁੱਕੇ ਆ। ਅੱਜ ਦੇ ਯੂਥ ਨੂੰ ਅੱਜ ਦੇ ਹਿਸਾਬ ਨਾਲ ਫੈਸਲੇ ਲੈਣ ਦਾ ਪੂਰਾ ਹੱਕ ਵਾ, ਤੇ ਉਹਨਾਂ ਨੂੰ ਇਹ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ ਕਿ ਦੁਸ਼ਮਣ ਕੀ ਕਹਿੰਦਾ, ਸ਼ਰੀਕ ਕੀ ਕਹਿੰਦਾ। ਉਹਨਾਂ ਨੂੰ ਗੌਰ ਇਤਿਹਾਸ ਅਤੇ ਗੁਰਬਾਣੀ ਤੋਂ, ਸਾਡੇ ਜਿਹੜੇ ਅਸਲ ਸਰੋਤ ਨੇ, ਉਹ ਤੋਂ ਸੇਧ ਲੈ ਕੇ ਆਪਦੀ ਜਿਹੜੀ ਸੇਵਾ ਉਹ ਅੱਗੇ ਤੋਰ ਲੈਣੀ ਚਾਹੀਦੀ ਆ। ਇਹ ਛੱਡੋ ਕਿ ਵੋਟਾਂ ਚਾਹ ਹੋ ਗਿਆ। ਤੁਸੀਂ ਸੋਚੋ ਤੁਸੀਂ ਕੀ ਕਰਨਾ, ਦੁਸ਼ਮਣ ਕੀ ਸੋਚਦਾ ਹੈ, ਦੁਸ਼ਮਣ ਦੀ ਚਿੰਤਾ। ਤੁਸੀਂ ਕੀ ਦੁਸ਼ਮਣ ਦੇ ਹਿਸਾਬ ਨਾਲ ਹੀ ਸੋਚੀਦਾ ਹੁੰਦਾ, ਆਪਦੇ ਹਿਸਾਬ ਨਾਲ ਸੋਚੀਦਾ। ਬਿਲਕੁਲ ਜੀ। ਕਰਮਜੀਤ ਸਿੰਘ ਨਾਲ ਜੁੜ ਚੁੱਕੇ ਨੇ। ਕਰਮਜੀਤ ਸਿੰਘ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ ਜੀ ਮੇਰੀ? ਹਾਂਜੀ ਹਾਂਜੀ, ਬਿਲਕੁਲ ਆ ਰਹੀ ਜੀ, ਬਿਲਕੁਲ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਰਮਜੀਤ ਸਿੰਘ ਜੀ, ਅੱਜ ਵੋਟਾਂ ਦੇ ਰੁਝਾਨ ਬਾਰੇ ਪਹਿਲੀ ਟਿੱਪਣੀ ਕੀ ਹੈ ਜੀ? ਦੇਖੋ, ਕਈ ਵਾਰੀ ਸੁਖਵਿੰਦਰ ਇਤਿਹਾਸ ਵਿੱਚ ਬੜੇ ਜਿਹੜੇ ਨੇ ਹੈਰਾਨਕੁਨ ਜਿਹੜੇ ਨੇ ਵਰਤਾਰੇ ਜਿਹੜੇ ਨੇ ਵਾਪਰਦੇ ਨੇ। ਇਹ ਉਹਨਾਂ ਵਰਤਾਰਿਆਂ ਵਿੱਚੋਂ ਇੱਕ ਹੈ। ਕਿਸੇ ਨੇ ਵੀ ਮਤਲਬ ਐਕਸਪੈਕਟ ਨਹੀਂ ਸੀ ਕੀਤਾ, ਨਾ ਰਾਜਨੀਤਿਕ ਮਾਹਰਾਂ ਨੇ ਕੀਤਾ ਸੀ, ਨਾ ਜਾਂ ਧਾਰਮਿਕ ਵਿਅਕਤੀਆਂ ਨੇ ਕੀਤਾ ਸੀ, ਜਾਂ ਮਤਲਬ ਵੱਡੇ ਵੱਡੇ ਜਿਹੜੇ ਸਿਆਸਤਦਾਨ ਨੇ ਉਹਨਾਂ ਨੇ ਆਪਣੀਆਂ ਗੱਲਾਂ ਕਹੀਆਂ। ਪਰ ਜੋ ਕੁਝ ਹੋਇਆ ਸਾਹਮਣੇ ਆ ਗਿਆ ਸਾਡੇ ਸਾਹਮਣੇ, ਇਹ ਜੇ ਮੈਂ ਇਹਦੀ ਵਿਆਖਿਆ ਕਰਾਂ ਤਾਂ ਮੈਨੂੰ ਇਹ ਕਹਿਣ ਦੀ ਖੁੱਲ੍ਹ ਦਿਓ ਕਿ ਇਹ ਪੰਜਾਬੀ ਚੇਤਨਾ ਦੀ ਹਾਰ ਹੈ, ਸਿੱਖ ਜਜ਼ਬਿਆਂ ਦੀ ਹਾਰ ਹੈ, ਸਿੱਖ ਲੀਡਰਸ਼ਿਪ ਦੀ ਜਿਹੜੀ ਉਹਨਾਂ ਦੀ ਰਾਜਨੀਤਿਕ ਲੀਡਰਸ਼ਿਪ ਆ ਉਹਦੀ ਜ਼ਬਰਦਸਤ ਹਾਰ ਹੈ, ਸਿੱਖੀ ਸਿਧਾਂਤਾਂ ਦੀ ਹਾਰ ਹੈ। ਤੁਸੀਂ ਦੇਖੋ, ਇੱਕ ਗੱਲ ਮੈਂ ਹੋਰ ਇੱਥੇ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਪੁਰਾਣੀ ਲੀਡਰਸ਼ਿਪ ਹੈ, ਭਾਵੇਂ ਉਹ ਕਾਂਗਰਸ ਦੀ ਸੀ, ਭਾਵੇਂ ਉਹ ਅਕਾਲੀ ਦਲ ਦੀ ਸੀ, ਉਹ ਸਾਰੀ ਹੀ ਇੱਕ ਵਾਢੋਂ ਮਤਾ ਰੱਦ ਕੀਤੀ ਗਈ। ਤਾਂ ਜਿਵੇਂ ਹੁਣ ਕੁਮਾਰ ਸਾਹਿਬ ਨੇ ਕਿਹਾ ਕਿ ਇੱਕ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਐਮਰਜ ਹੋਈ ਹੈ, ਉੱਭਰ ਕੇ ਸਾਹਮਣੇ ਆਈ ਹੈ। ਉਹ ਹੈਗੀ ਹੈ ਜਵਾਨੀ, ਚੜ੍ਹਦੀ ਜਵਾਨੀ ਨੇ ਇੱਕ ਨਵਾਂ ਰਾਹ ਜਿਹੜਾ ਚੁਣਿਆ। ਇਹ ਫਿਨੋਮੀਨਾ ਜਿਹੜਾ ਕਿਤੇ ਇਹ ਹੇਠਾਂ ਵਾਪਰ ਰਿਹਾ ਸੀ, ਇਹ ਅੰਡਰਗਰਾਉਂਡ ਵਾਪਰ ਰਿਹਾ ਸੀ, ਇਹ ਉੱਭਰ ਕੇ ਸਾਹਮਣੇ ਆਇਆ। ਇਹ ਸਾਨੂੰ ਮਤਲਬ ਹਕੀਕਤ ਜਿਹੜੀ ਹੈ ਸਵੀਕਾਰ ਕਰਨੀ ਚਾਹੀਦੀ ਹੈ। ਇੱਕ ਗੱਲ ਹੋਰ ਹੈ
ਕਿ ਮੈਨੂੰ ਨਾ ਇਸ ਵੇਲੇ ਚਾਰਲਸ ਡਿਕਨਸ ਦਾ ਨਾਵਲ ਹੈ ਟੇਲ ਆਫ ਟੂ ਸਿਟੀ, ਦੋ ਸ਼ਹਿਰਾਂ ਦੀ ਕਹਾਣੀ, ਬੜਾ ਮਸ਼ਹੂਰ ਨਾਵਲ ਹੈ। ਉਸ ਵੇਲੇ ਇੰਗਲੈਂਡ ਦੀ ਜਿਹੜੀ ਨਿੱਘਰ ਦੀ ਹਾਲਤ ਸੀ ਉਹਦਾ ਉਹਨੇ ਪਹਿਲੇ ਹੀ ਪੈਰੇ ਜ਼ਿਕਰ ਕੀਤਾ। ਕਹਿੰਦਾ ਇਹ ਉਹ ਸਮਾਂ ਜਦੋਂ ਕਰਪਸ਼ਨ ਜਿਹੜੀ ਸਿਖਰ ਤੇ ਹੈ, ਮਤਲਬ ਜਿਹੜੀ ਹੈ ਅਖਲਾਕ ਜਿਹੜਾ ਮਤਲਬ ਉਹ ਡਿੱਗ ਚੁੱਕਾ ਹੈ ਲੋਕਾਂ ਦਾ। ਪਰ ਇੱਕ ਗੱਲ ਕਹਿੰਦਾ ਉਹ ਬੜੀ ਵਧੀਆ ਹੈ ਕਿ ਇਹਦੇ ਵਿੱਚ ਬੁਲੰਦ ਅਖਲਾਕ ਦੇ ਦਰਵਾਜ਼ੇ ਜਿਹੜੇ ਨੇ ਉਹ ਵੀ ਖੁੱਲਦੇ ਨੇ। ਤਾਂ ਇਹਦੇ ਵਿੱਚੋਂ ਮੈਨੂੰ ਇੰਝ ਲੱਗਦਾ ਕਿ ਹੁਣ ਜਿਹੜੀ ਗੱਲ ਬਹੁਤ ਚੰਗੀ ਹੋਈ ਹੈ ਕਿ ਇੰਨੀ ਭਾਰੀ ਜਿੱਤ ਹੋਈ ਹੈ, ਇਹਦੇ ਵਿੱਚ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਦੇ ਖੇਮੇ 'ਚ, ਕਾਂਗਰਸ ਦੇ ਖੇਮੇ 'ਚ ਇੱਕ ਵੱਡੀ ਬਹਿਸ ਛਿੜ ਸਕਦੀ ਹੈ, ਜਿਹਨੂੰ ਆਪਾਂ ਮਤਲਬ ਜਿਹਦੀ ਕਿਆਸ ਰਾਈ ਵੀ ਨਹੀਂ ਲਾ ਸਕਦੇ। ਕੋਈ ਮੰਨ ਸਕਦਾ ਸੀ ਸੁਖਬੀਰ ਬਾਦਲ, ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ ਜਿਹੜਾ 5 ਵਾਰੀ ਮੁੱਖ ਮੰਤਰੀ ਰਿਹਾ, ਉਹ ਮਤਲਬ ਜਿਹੜੇ ਨੇ ਉਹ ਡਿੱਗ ਪਏ ਨੇ ਇਹਨਾਂ ਚੋਣਾਂ ਦੇ ਵਿੱਚ। ਇਹ ਜਿਹੜੀ ਮੈਂ ਸਮਝਦਾ ਕਿ ਇਹ ਇੱਕ ਜੋ ਵਾਹਿਗੁਰੂ ਨੇ ਕੀਤਾ ਚੰਗੀ ਗੱਲ ਹੈ, ਕਿਉਂਕਿ ਇੰਨੀ ਭਾਰੀ ਗਿਣਤੀ ਜਿਹੜੀ ਹੈ, ਜੇ ਥੋੜੀ ਗਿਣਤੀ ਹੁੰਦੀ ਨਾ ਆਮ ਆਦਮੀ ਪਾਰਟੀ ਦੀ, ਤਾਂ ਫਿਰ ਇਹਨਾਂ ਪਾਰਟੀਆਂ 'ਚ ਇੰਟਰੋਸਪੈਕਸ਼ਨ ਯਾਨੀ ਆਤਮ ਚਿੰਤਨ ਦਾ ਇੱਕ ਪ੍ਰੋਸੈਸ ਜਿਹੜਾ ਉਹ ਨਹੀਂ ਸੀ ਸ਼ੁਰੂ ਹੋਣਾ। ਹੁਣ ਇੱਕ ਆਤਮ ਚਿੰਤਨ ਦਾ ਪ੍ਰੋਸੈਸ ਸ਼ੁਰੂ ਹੋਵੇਗਾ, ਅਕਾਲੀ ਦਲ ਦੇ ਅੰਦਰ ਵੀ ਹੋਵੇਗਾ ਤੇ ਅਕਾਲੀ ਦਲ ਦੇ ਬਾਹਰ ਵੀ ਹੋਵੇਗਾ, ਹੋਰ ਪੰਥਕ ਜਥੇਬੰਦੀਆਂ ਵਿੱਚ ਵੀ ਹੋਵੇਗਾ। ਇੱਕ ਗੱਲ ਹੋਰ ਹੈਰਾਨੀ ਵਾਲੀ ਹੈ ਜਿਹਦਾ ਮਤਲਬ ਵਿਸ਼ਲੇਸ਼ਣ ਹੋਣਾ ਚਾਹੀਦਾ ਹੈ। ਮੈਂ ਦੀਪ ਸਿੱਧੂ ਦੇ ਭੋਗ ਤੇ ਉੱਤੇ ਫਤਿਹਗੜ੍ਹ ਸਾਹਿਬ ਜਾਣ ਦਾ ਮੈਨੂੰ ਮੌਕਾ ਮਿਲਿਆ ਤੇ ਇੰਨੀ ਵੱਡੀ ਗਿਣਤੀ ਵਿੱਚ ਯੂਥ ਉੱਥੇ ਆਈ। ਉਹ ਯੂਥ ਕਿਹੜੀ ਸੀ? ਘੱਟੋ ਘੱਟ 5 ਲੱਖ, ਮੈਂ ਜਿਵੇਂ ਹਿਸਾਬ ਲਾਇਆ ਕਿ 5 ਲੱਖ ਲੋਕ ਉੱਥੇ ਪਹੁੰਚੇ, ਜਿਨ੍ਹਾਂ ਚੋਂ ਵੱਡੀ ਗਿਣਤੀ ਜਵਾਨੀ ਦੀ ਸੀ। ਇਹ ਜਵਾਨੀ ਜਿਹੜੀ ਹੈ, ਇਹ ਯੂਥ ਜਿਹੜੀ ਹੈ, ਇਹ ਕੀ ਕਹਿਣਾ ਚਾਹੁੰਦੀ ਹੈ, ਇਹ ਕਿੱਦਾਂ ਆਈ ਹੈ, ਇਹਦੇ ਪਿੱਛੇ ਮਤਲਬ ਉਹ ਕਿਸ ਮੰਜ਼ਿਲ ਵੱਲ ਜਾ ਰਹੇ ਨੇ? ਇਹ ਸਾਰੇ ਜਿਹੜੇ ਮਤਲਬ ਜਿਹੜੇ ਨੇ ਇਮਤਿਹਾਨ ਜਿਹੜੇ ਨੇ ਹੁਣ ਇਹਨਾਂ ਚੋਣਾਂ ਤੋਂ ਪਿੱਛੋਂ ਹੋਣੇ ਨੇ। ਤੇ ਆਮ ਆਦਮੀ ਪਾਰਟੀ ਲਈ ਵੀ ਇਮਤਿਹਾਨ ਦੀ ਘੜੀ ਹੈ, ਉਹਨਾਂ ਲਈ ਵੀ ਇਮਤਿਹਾਨ ਦੀ ਘੜੀ ਹੈ। ਜੇ ਉਹਨਾਂ ਨੇ ਡਿਲੀਵਰ ਨਾ ਕੀਤਾ ਜਿਹੜੇ ਵਾਅਦੇ ਕੀਤੇ ਸੀ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਕਿਸਾਨ ਅੰਦੋਲਨ ਵਿੱਚ ਜਿਹੜੀ ਚੇਤਨਾ ਦਾ ਉਭਾਰ ਹੋਇਆ, ਰਾਜਨੀਤਿਕ ਚੇਤਨਾ ਦਾ ਉਭਾਰ ਹੋਇਆ, ਸਮਾਜਿਕ ਚੇਤਨਾ ਦਾ ਉਭਾਰ ਹੋਇਆ, ਉਹਦੀਆਂ ਡਿਫਰੈਂਟ ਡਾਇਮੈਂਸ਼ਨ, ਉਹਦੇ ਡਿਫਰੈਂਟ ਪਾਸਾਰ ਜਿਹੜੇ ਨੇ ਉਹ ਇਹਨਾਂ ਚੋਣਾਂ ਦੇ ਵਿੱਚ ਵੀ ਉੱਭਰ ਕੇ ਸਾਹਮਣੇ ਆਏ। ਬਿਲਕੁਲ ਕਰਮਜੀਤ ਸਿੰਘ ਜੀ, ਤੁਸੀਂ ਜਿਹੜੇ ਗੱਲ ਕੀਤੀ ਹੈ ਕਿ ਇਹਨਾਂ ਤੇ ਪੜਚੋਲ ਹੋਣੀ ਚਾਹੀਦੀ ਆ। ਇੱਕ ਗੱਲ ਜਦੋਂ ਪੰਥਕ ਪੋਲਿਟਿਕਸ ਦੇ ਨਜ਼ਰੀਏ ਤੋਂ ਅਸੀਂ ਜੇ ਇਸ ਚੋਣਾਂ ਦੇ ਵਿੱਚ ਸਾਰਾ ਕੁਝ ਸਮਝਣਾ ਹੋਵੇ ਕਿ ਜਿਹੜੀਆਂ ਐਸਟੈਬਲਿਸ਼ਡ ਪੰਜਾਬ ਦੀਆਂ ਧਿਰਾਂ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੀਜਨਲ ਪਾਰਟੀ ਵੀ ਸੀ, ਪੰਥਕ ਪਾਰਟੀ ਵੀ ਸੀ, ਉਹ ਜਿਵੇਂ ਡਿੱਗੀ ਆ, ਉਸ ਦੇ ਨਾਲ ਕਾਂਗਰਸ ਦਾ ਵੀ ਜੋ ਹਾਲ ਹੋਇਆ ਆ, ਤਾਂ ਕਾਂਗਰਸ ਦਾ ਹਾਲ ਤਾਂ ਬਾਕੀ ਦੇ ਸੂਬਿਆਂ 'ਚ ਵੀ ਜੋ ਹੋਇਆ ਵੀ ਬਹੁਤ ਮੰਦਾ ਹਾਲ ਜਿਹੜਾ ਆ ਪੰਜਾਬ ਦੇ ਨਾਲ ਬਾਕੀ ਸੂਬਿਆਂ 'ਚ ਵੀ ਉਹਦਾ ਦਿਖ ਰਿਹਾ ਹੈ। ਤਾਂ ਭਾਰਤ ਦੀ ਅਸੀਂ ਬਾਅਦ 'ਚ ਗੱਲ ਕਰਦੇ ਹਾਂ, ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਜਿਹੜੀ ਇੱਕ ਪਹਿਲਾਂ ਹੀ ਅਸੀਂ ਗੱਲ ਕਰਦੇ ਸੀ ਕਿ ਇੱਕ ਸਪੇਸ ਬਣ ਰਹੀ ਹੈ, ਇੱਕ ਵੈਕਿਊਮ ਕ੍ਰੀਏਟ ਹੋ ਰਿਹਾ। ਉਸ ਵੈਕਿਊਮ ਨੂੰ ਪ੍ਰੋਫੈਸਰ ਢਿੱਲੋਂ ਸਾਡੇ ਨਾਲ ਕੁਝ ਦੇਰ ਪਹਿਲਾਂ ਜੁੜੇ ਸੀ, ਉਹਨਾਂ ਦਾ ਕਹਿਣਾ ਹੈ ਕਿ ਵੈਕਿਊਮ ਫਿਲ ਨਹੀਂ ਹੋਇਆ, ਜਿਹੜਾ ਲੀਡਰਸ਼ਿਪ ਦਾ ਇੱਕ ਜਾਂ ਪੋਲੀਟੀਕਲ ਲੀਡਰਸ਼ਿਪ ਦਾ ਵੈਕਿਊਮ ਬਣਿਆ, ਇਹ ਤਾਂ ਇੱਕ ਨੈਗੇਟਿਵਿਟੀ ਦੇ ਵਿੱਚੋਂ ਇੱਕ ਆਪਸ਼ਨ ਨੂੰ ਚੂਜ਼ ਕੀਤਾ ਪੰਜਾਬ ਦੇ ਲੋਕਾਂ ਨੇ, ਪਰ ਉਹ ਵੈਕਿਊਮ ਅਜੇ ਮੇਨਟੇਨ ਆ। ਤਾਂ ਜਿਹੜਾ ਉਹ ਵੈਕਿਊਮ ਆ ਪੰਥਕ ਪੋਲਿਟਿਕਸ ਦੀ ਮੈਂ ਖਾਸ ਕਰਕੇ ਗੱਲ ਕਰਾਂ, ਜਿਹੜੀ ਉਹ ਸਪੇਸ ਆ, ਤਾਂ ਤੁਹਾਨੂੰ ਲੱਗ ਰਿਹਾ ਕਿ ਕੋਈ ਬੜੀਆਂ ਵੱਡੀਆਂ ਟਰਬੂਲੈਂਸਿਸ ਜਾਂ ਵੱਡੇ ਸ਼ਿਫਟ ਜਿਹੜੇ ਪੰਜਾਬ ਦੀ ਪੋਲਿਟਿਕਸ 'ਚ ਇੱਕ ਨਵੇਂ ਲੀਡਰਸ਼ਿਪ ਦਾ ਉਭਾਰ ਆਉਣ ਵਾਲੇ ਸਮੇਂ 'ਚ ਹੁਣ ਹੋਣ ਦੀਆਂ ਸੰਭਾਵਨਾਵਾਂ ਵੱਧ ਗਈਆਂ ਨੇ? ਬਿਲਕੁਲ, ਬਹੁਤ ਵਧੀਆ ਸਵਾਲ ਹੈ। ਮੈਨੂੰ ਵੀ ਇਸ ਤਰ੍ਹਾਂ ਲੱਗਦਾ ਹੈ, ਜਿਵੇਂ ਹੁਣ ਢਿੱਲੋਂ ਸਾਹਿਬ ਦੀ ਤੁਸੀਂ ਗੱਲ ਦੱਸੀ ਹੈ ਕਿ ਇਹ ਨੈਗੇਟਿਵਿਟੀ ਦਾ ਵੋਟ ਹੈ, ਇਹਦਾ ਮਤਲਬ ਹੈ ਕਿ ਪੋਜ਼ਿਟਿਵਿਟੀ ਜਿਹੜੀ ਹੈ ਉਹ ਮਿਸਿੰਗ ਸੀ। ਤੁਸੀਂ ਦੇਖੋ ਵੀ ਇਹ ਅਕਾਲੀ ਦਲ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਹੋਰ ਕਿਹੜੀ ਗੱਲ ਹੈ? ਯਾਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉਹ ਬੇਅਦਬੀ ਦੇ ਵਿੱਚ ਸਿੱਧੇ ਰੂਪ 'ਚ ਕਿਸੇ ਨਾ ਕਿਸੇ ਰੂਪ 'ਚ ਅਕਾਲੀ ਜ਼ਿੰਮੇਵਾਰ। ਫਿਰ ਕਾਂਗਰਸ ਨੇ ਜੋ ਵਾਅਦੇ ਕੀਤੇ ਉਹ ਨਿਭਾਏ ਨਹੀਂ, ਉਹ ਬੇਅਦਬੀ ਦਾ ਇਸ਼ੂ ਉਸੇ ਤਰ੍ਹਾਂ ਖੜਾ ਹੈ, ਔਰ ਫਿਰ ਸਾਨੂੰ ਅਦਾਲਤਾਂ ਨੇ ਵੀ ਇਨਸਾਫ ਨਹੀਂ ਦਿੱਤਾ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਸਾਰੀ ਜਿਹੜੀਆਂ ਗੱਲਾਂ ਨੇ, ਜਿਹੜੀਆਂ ਮਤਲਬ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਉਹਦੇ ਵਿੱਚ ਜਿਹੜਾ ਉਭਾਰ ਹੈ ਉਹ ਕੋਈ ਬਹੁਤ ਮਤਲਬ ਉਭਾਰ ਨੂੰ ਮੈਂ ਬਹੁਤ ਵੱਡਾ ਨਹੀਂ ਕਹਿੰਦਾ, ਕਿਉਂਕਿ ਜਿਹੜਾ ਮਤਲਬ ਅਸਲ ਉਭਾਰ ਹੈ ਨਾ ਯੂਥ ਦਾ, ਉਹ ਹੈਗੀ ਸਿੱਖ ਚੇਤਨਾ।
ਜਦ ਤੱਕ ਸਿੱਖ ਜਜ਼ਬਿਆਂ ਦੀ ਕੋਈ ਨੁਮਾਇੰਦਗੀ ਕਰਨ ਵਾਲੀ ਪਾਰਟੀ ਨਹੀਂ ਆਉਂਦੀ, ਅਕਾਲੀ ਦਲ ਜਿਵੇਂ ਮਤਲਬ ਇਹਦੇ ਵਿੱਚ ਬਹੁਤ ਵੱਡੀ ਉਹਨੂੰ ਹਾਰ ਹੋਈ ਹੈ, ਉਹਨੇ ਖਿਆਲ ਹੀ ਨਹੀਂ ਕੀਤਾ। ਦੇਖੋ ਨਾ ਮਤਲਬ ਸਰਸਾ ਸਾਧ ਵਾਲਾ ਜਿਹੜਾ ਉਹ ਵੋਟ ਕਿਹਨੂੰ ਪਾਉਂਦੇ ਨੇ, ਅਕਾਲੀ ਦਲ ਨੂੰ ਵੋਟ ਪਾਓ, ਤੇ ਅਕਾਲੀ ਦਲ ਖਾਮੋਸ਼ ਹੈ। ਜਿਹਨੇ ਅਕਾਲੀ ਦਲ ਉਹਨਾਂ ਦੀ ਉਹ ਪ੍ਰਵਾਨਗੀ ਲੈ ਰਿਹਾ ਤੇ ਫਿਰ ਹਾਰਿਆ ਹੈ। ਇਹ ਬਹੁਤ ਵੱਡਾ ਸਰਾਪ ਜਿਹੜਾ ਅਕਾਲੀ ਦਲ ਨੂੰ ਲੱਗਾ ਕਿ ਉਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੂਰਾ ਸਤਿਕਾਰ ਨਹੀਂ ਕੀਤਾ, ਉਹਦੀ ਜਾਂਚ ਪੜਤਾਲ ਨਹੀਂ ਕੀਤੀ। ਤੇ ਮੈਨੂੰ ਮਤਲਬ ਬਿਲਕੁਲ ਲੱਗਦਾ ਹੈ ਕਿ ਇਹਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ, ਜਿਹਨਾਂ ਤੁਸੀਂ ਟਰਬੂਲੈਂਟ ਸ਼ਬਦ ਵਰਤਿਆ, ਮਤਲਬ ਬਹੁਤ ਸਾਰੇ ਅਸਾਰ ਜਿਹੜੇ ਨੇ ਇਦਾਂ ਦੇ ਆਉਣਗੇ ਜਿਹੜੇ ਮੈਨੂੰ ਲੱਗਦਾ ਕਿ ਆਪਣੇ ਪੰਜਾਬ ਦੇ ਭਵਿੱਖ ਲਈ ਚੰਗੀ ਗੱਲ ਹੋਏ। ਕਰਮਜੀਤ ਸਿੰਘ ਜੀ, ਜਿਹੜਾ ਅਸੀਂ ਇਹ ਵੈਕਿਊਮ ਦੀ ਗੱਲ ਕਰਦੇ ਹਾਂ, ਜੇ ਹੁਣ ਇਸ ਵਾਰ ਦੇ ਰਿਜ਼ਲਟ ਦੇਖੀਏ, ਮਾਨ ਦਲ ਖਾਸ ਕਰਕੇ ਉਹਦੇ ਤੇ ਬੜੀ ਨਿਗਾਹ ਸੀ। ਦੀਪ ਸਿੱਧੂ ਦਾ ਨੇ ਜਿਵੇਂ ਕੈਂਪੇਨ ਕੀਤੀ ਸਿਮਰਨਜੀਤ ਸਿੰਘ ਮਾਨ ਲਈ, ਤਾਂ ਉਹਦੇ ਵਿੱਚ ਹੁਣ ਉਹਦੇ ਨਤੀਜੇ ਵੀ ਦਿਖ ਰਹੇ ਨੇ। ਮਾਨ ਸਾਹਿਬ ਪਿਛਲੀਆਂ ਕਾਫੀ ਚੋਣਾਂ 'ਚ ਬਿਲਕੁਲ ਜ਼ਮਾਨਤਾਂ ਜ਼ਬਤ ਹੁੰਦੀਆਂ ਸੀ, ਆਈਸੋਲੇਟਡ ਫਿਗਰ ਸੀ, ਪਰ ਇਸ ਵਾਰ ਜੇ ਮੈਂ ਅਮਰਗੜ੍ਹ ਦੀ ਗੱਲ ਕਰਾਂ ਤਾਂ ਹੁਣ ਤੱਕ ਦਾ ਲੇਟੈਸਟ ਡਾਟਾ ਇਹ ਕਹਿ ਰਿਹਾ ਉਹ ਦੂਜੇ ਨੰਬਰ ਤੇ ਚੱਲ ਰਹੇ ਨੇ, ਹਾਲਾਂਕਿ ਪਰ 5,000 ਵੋਟ ਪਿੱਛੇ ਨੇ ਉਹ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ। ਹੁਣ ਅਸੀਂ ਦੇਖ ਰਹੇ ਹਾਂ ਕਿ ਆਮ ਆਦਮੀ ਪਾਰਟੀ ਤੇ ਇੱਕ ਬਹੁਤ ਵੱਡੀ ਵੇਵ ਹੈ, ਜਿਹਨੇ ਕਿ ਸੁਖਬੀਰ ਸਿੰਘ ਬਾਦਲ ਵਰਗੇ ਹੋਰ ਸਾਰੇ ਵੱਡੇ ਵੱਡੇ ਆਗੂ ਜਿਹੜੇ ਹੁੰਝ ਕੇ ਰੱਖਦੇ। ਇਸ ਵੇਵ ਦੇ ਵਿੱਚ ਮਾਨ ਦਲ ਸਿਮਰਨਜੀਤ ਸਿੰਘ ਮਾਨ ਫਿਰ ਉੱਭਰੇ ਨੇ, ਤਾਂ ਹੋਰ ਵੀ ਕਈ ਸੀਟਾਂ ਤੇ ਮਾਨ ਦਲ ਦੇ ਉਮੀਦਵਾਰਾਂ ਦੀ ਵੋਟ ਪਰਸੈਂਟੇਜ 'ਚ ਕਾਫੀ ਵੱਡਾ ਫਰਕ ਪਿਆ। ਤਾਂ ਤੁਹਾਨੂੰ ਲੱਗਦਾ ਹੈ, ਮੈਂ ਸਵਾਲ ਕਰ ਰਿਹਾ ਕਿ ਜਿਹੜੀ ਮੇਨ ਸਟ੍ਰੀਮ ਪੋਲੀਟਿਕਸ ਆ, ਭਾਵੇਂ ਕਿ ਮਾਨ ਸਾਹਿਬ ਖਾਲਿਸਤਾਨ ਦੇ ਏਜੰਡੇ ਤੇ ਇਲੈਕਸ਼ਨ ਲੜਦੇ ਨੇ, ਪਰ ਜਿਹੜੀ ਇਲੈਕਟੋਰਲ ਪੋਲੀਟਿਕਸ ਆ ਉਹਦੇ ਵਿੱਚ ਅਕਾਲੀ ਦਲ ਦਾ ਜਿਹੜਾ ਰਿਵਾਈਵਲ ਆ, ਕੀ ਉਹ ਬਾਦਲ ਦਲ ਦੇ ਨਿਘਾਰ ਤੇ ਮਾਨ ਦਲ ਦੇ ਉਭਾਰ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਨੇੜਲੇ ਭਵਿੱਖ? ਦੇਖੋ, ਇਹ ਇੱਕ ਤਾਂ ਮਤਲਬ ਜਿੱਥੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਦੇ ਇਹ ਜਿੱਤ ਬਾਰੇ ਅਕਸਰ ਕਿਆਫੇ ਲਾਏ ਜਾ ਰਹੇ ਸਨ, ਕਿਤੇ ਕਿਤੇ ਕਹਿੰਦੇ ਸੀ ਵੀ ਉਹ ਸ਼ਾਇਦ ਨਾ ਜਿੱਤਣ। ਇੱਕ ਤਾਂ ਇਸ ਹਾਰ ਦਾ ਸਾਨੂੰ ਬਹੁਤ ਅਫਸੋਸ ਹੈਗਾ, ਮਾਨ ਸਾਹਿਬ ਦੀ ਹਾਰ ਦਾ। ਲੇਕਿਨ ਮੈਂ ਫਤਿਹਗੜ੍ਹ ਸਾਹਿਬ ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ ਸਾਹਿਬਜ਼ਾਦਿਆਂ ਦਾ, ਤੇ ਮੈਂ ਅਕਸਰ ਆਏ ਗਏ ਉੱਥੇ ਜਾਣਾ, ਤੇ ਜਦੋਂ ਆਖਰ ਤੇ 3-4 ਵਜੇ ਮਾਨ ਸਾਹਿਬ ਬੋਲਦੇ ਨੇ, ਜਦੋਂ ਸਮਾਗਮ ਖਤਮ ਹੋਣ ਜਾ ਰਿਹਾ, ਤਾਂ ਉੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੇ ਸਮਾਗਮ ਤੋਂ ਬਾਹਰ ਆ ਕੇ ਖੜੇ ਹੋ ਜਾਂਦੇ ਨੇ, ਤੇ ਮਾਨ ਸਾਹਿਬ ਨਾਲ ਫਿਰ ਉੱਥੇ ਕਹਿੰਦੇ ਨੇ ਵੀ ਤੁਸੀਂ ਮੈਨੂੰ ਵੋਟ ਤਾਂ ਨਹੀਂ ਪਾਉਂਦੇ, ਪਰ ਤੁਸੀਂ ਮਤਲਬ ਖਾਲਿਸਤਾਨ ਦਾ ਤੁਹਾਨੂੰ ਵੀ ਬਹੁਤ ਫਾਇਦਾ ਹੋਏਗਾ। ਤੇ ਉਹ ਫਿਰ ਜਦੋਂ ਨਾਰਾ ਲੱਗਦਾ ਨਾ ਸੁਖਵਿੰਦਰ ਜੀ, ਉਹ ਫਿਰ ਜਿਹੜੀ ਗੂੰਜ ਪੈਂਦੀ ਆ ਉੱਥੇ, ਮਤਲਬ ਉਹ ਸਾਰੇ ਹੱਥ ਖੜੇ ਕਰਕੇ ਉਹ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਤੇ ਖਾਲਿਸਤਾਨ ਦਾ ਨਾਰਾ ਲਾਉਂਦੇ ਨੇ। ਪਰ ਮੈਨੂੰ ਮਤਲਬ ਜਿਹੜੀ ਗੱਲ ਆਉਂਦੀ ਹੈ ਵੀ ਇਹ ਗੱਲ ਸੋਚਣੀ ਪੈਣੀ ਹੈ ਵੀ ਅਸੀਂ ਖਾਲਿਸਤਾਨ ਦੀ ਗੱਲ ਨੂੰ ਲੋਕਾਂ ਦੇ ਜਜ਼ਬਿਆਂ ਦਾ ਹਿੱਸਾ ਕਿਉਂ ਨਹੀਂ ਬਣਾ ਸਕੇ। ਹੁਣ ਮਾਨ ਸਾਹਿਬ ਨੂੰ ਜਿਹੜੀ ਵੋਟ ਜ਼ਿਆਦਾ ਮਿਲੀ ਹੈ, ਮੇਰਾ ਖਿਆਲ ਹੈ ਉਹ ਦੀਪ ਸਿੱਧੂ ਦੇ ਕਰਕੇ ਵੀ ਮਿਲੀ, ਕਿਉਂਕਿ ਅਖੀਰਲੇ 2-3 ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਮਤਲਬ ਚੇਤਨਾ ਆਈ, ਪਿੰਡਾਂ 'ਚ ਯੂਥ ਨੇ ਮਤਲਬ ਮਾਨ ਸਾਹਿਬ ਦੇ ਵਿੱਚ ਸਪੋਰਟ ਕੀਤੀ। ਪਰ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਿੱਖ ਚੇਤਨਾ ਦਾ ਉਭਾਰ ਜਿਹੜਾ ਉਹ ਮਾਨ ਸਾਹਿਬ ਦੇ ਝੰਡੇ ਥੱਲੇ ਆ ਜਾਵੇਗਾ, ਉਹ ਮੈਨੂੰ ਮਤਲਬ ਅਜੇ ਲੱਗਦੀ ਨਹੀਂ, ਕਿਉਂਕਿ ਉੱਥੇ ਵੀ ਲੀਡਰਸ਼ਿਪ ਜਿਹੜੀ ਹੈ, ਲੀਡਰਸ਼ਿਪ ਦਾ ਬਹੁਤ ਵੱਡੀ ਲੀਡਰਸ਼ਿਪ ਦਾ ਹਿੱਸਾ ਜਿਹੜਾ ਨਾ ਉਹ ਅਜੇ ਸਾਡੇ ਸਾਹਮਣੇ ਆਇਆ ਨਹੀਂ, ਜਿਹਦੀ ਚੇਤਨਾ, ਜਿਹਨੂੰ ਮਤਲਬ ਲੋਕਾਂ ਦੀ ਹਮਾਇਤ ਅਜੇ ਹਾਸਲ ਹੋ ਗਈ ਹੋਵੇ। ਲੇਕਿਨ ਲੱਗਦਾ ਕਿ ਉਹ ਮਤਲਬ ਇੱਕ ਮੰਥਨ ਤਾਂ ਹੋਏਗਾ, ਇੱਕ ਮਤਲਬ ਚਰਨਿੰਗ ਤਾਂ ਹੋਵੇਗੀ। ਇਹ ਸਿੱਖ ਚੇਤਨਾ, ਸਿੱਖ ਲੀਡਰਸ਼ਿਪ 'ਚ ਇਹ ਵੀ ਹੋ ਸਕਦਾ ਹੈ ਸਾਰੇ ਇਕੱਠੇ ਹੋ ਜਾਣ, ਸਾਰੇ ਸੋਚਣ ਵੀ ਅਸੀਂ ਯਾਰ ਗਲਤੀਆਂ ਕੀਤੀਆਂ, ਪੰਥਕ ਜਥੇਬੰਦੀਆਂ ਵੀ ਸਾਰੇ ਇੱਕ ਰਲ ਕੇ, ਧਾਰਮਿਕ ਲੀਡਰ ਵੀ ਇਕੱਠੇ ਹੋ ਜਾਣ, ਤਾਂ ਕੋਈ ਨਵੀਂ ਗੱਲ ਜ਼ਰੂਰ ਉੱਭਰ ਕੇ ਸਾਹਮਣੇ ਆਉਣ ਦੀਆਂ ਸੰਭਾਵਨਾ। ਬਿਲਕੁਲ ਕਰਮਜੀਤ ਸਿੰਘ ਜੀ, ਅਸੀਂ ਹੁਣ ਅਖੀਰ 'ਚ ਤੁਹਾਡੇ ਕਨਕਲੂਡਿੰਗ ਰਿਮਾਰਕਸ, ਕਿਉਂਕਿ ਇਲੈਕਸ਼ਨ ਦੇ ਰਿਜ਼ਲਟ ਜਿਹੜੇ ਆ, ਅਸੀਂ ਕਾਫੀ ਘੰਟਿਆਂ ਦਾ ਸਾਡਾ ਸ਼ੋਅ ਹੁਣ ਹੋ ਚੁੱਕਿਆ, ਕਾਫੀ ਸਾਡੇ ਜਿਹੜੇ ਐਨਾਲਿਸਿਸ ਅਸੀਂ ਜਿਹੜਾ ਇਹਦਾ ਕੀਤਾ ਹੈ, ਕਾਫੀ ਗੈਸਟ ਸਾਨੂੰ ਜੁਆਇਨ ਕਰ ਚੁੱਕੇ ਆ, ਤੇ ਹੁਣ ਤੋਂ ਬਾਅਦ ਅਸੀਂ ਤੇ ਘਮਾਣ ਸਾਹਿਬ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵੀ ਕਨਕਲੂਡਿੰਗ ਰਿਮਾਰਕਸ ਲਵਾਂਗੇ। ਤਾਂ ਤੁਹਾਡੇ ਕਨਕਲੂਡਿੰਗ ਰਿਮਾਰਕਸ ਜਿਹੜੇ ਆ ਉਹ ਪੰਜਾਬ ਦੇ ਇਸ ਇਲੈਕਸ਼ਨ ਬਾਰੇ ਤੁਸੀਂ ਕੀ ਦੇਣੇ ਚਾਹੁੰਦੇ ਹੋ? ਦੇਖੋ, ਮੈਂ ਕਹਿੰਦਾ ਕਿ ਇਸ ਵੇਲੇ ਸਿੱਖਾਂ ਦੀਆਂ ਸਾਰੀਆਂ ਧਿਰਾਂ ਨੂੰ
ਇੱਕ ਮੁੱਠ ਹੋ ਜਾਣਾ ਚਾਹੀਦਾ ਹੈ, ਏਕਤਾ ਕਰਨੀ ਚਾਹੀਦੀ ਹੈ ਤੇ ਬਹੁਤ ਸੀਰੀਅਸਲੀ ਸਾਰਿਆਂ ਜਿਹੜੇ ਮੁੱਦੇ ਨੇ ਉਹਨਾਂ ਨੂੰ ਵਿਚਾਰ ਕੇ ਮਤਲਬ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ, ਮਤਲਬ ਤਾਂ ਹੀ ਅਸੀਂ ਜਿਹੜੇ ਅੱਗੇ ਤੁਰ ਸਕਾਂਗੇ। ਬਿਲਕੁਲ ਜੀ, ਠੀਕ ਹੈ ਕਰਮਜੀਤ ਸਿੰਘ ਜੀ, ਤੁਹਾਡਾ ਇਹ ਜਿਹੜੀਆਂ ਤੁਹਾਡੀਆਂ ਮਤਲਬ ਇੱਕ ਚੰਗੀ ਆਸ ਆ, ਤੁਹਾਡੀ ਸ਼ੁਭ ਆਸ ਆ, ਅਸੀਂ ਸੋਚਦੇ ਹਾਂ ਕਿ ਉਹ ਸਾਡੇ ਦਰਸ਼ਕਾਂ ਤੱਕ ਵੀ ਪਹੁੰਚੀ ਹੋਵੇਗੀ ਤੇ ਪੰਥਕ ਸਫਾ ਦੇ ਵਿੱਚ ਇਹਦੇ ਬਾਰੇ ਹੁਣ ਜਿਹੜਾ ਵਿਚਾਰ ਆ ਉਹ ਜ਼ਰੂਰ ਸ਼ੁਰੂ ਹੋਵੇ। ਤੇ ਕਮਾਂਡ ਸਾਹਿਬ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਪਲੀਜ਼ ਕਨਫਰਮ ਹੈ। ਹਾਜ਼ਰ ਜੀ, ਹਾਜ਼ਰ ਜੀ। ਹਾਂਜੀ ਕਮਾਂਡ ਸਾਹਿਬ, ਹਾਂਜੀ ਆ ਰਹੀ ਕਮਾਂਡ ਆਵਾਜ਼ ਸਾਹਿਬ ਮੈਨੂੰ? ਅਸੀਂ ਸ਼ੋਅ, ਹਾਂਜੀ ਹਾਜ਼ਰ ਹਾਂ ਜੀ। ਬਿਲਕੁਲ ਜੀ, ਹੁਣ ਅਸੀਂ ਸ਼ੋਅ ਆਪਣਾ ਜੀ ਖਤਮ ਕਰਨ ਵੱਲ ਨੂੰ ਵੱਧ ਰਹੇ ਹਾਂ ਕਿਉਂਕਿ ਹੁਣ ਚੋਣਾਂ ਵੀ ਲਗਭਗ ਜੀ ਨਤੀਜੇ ਜਿਹੜੇ ਆ ਉਹ ਕਨਫਰਮ ਹੋ ਹੀ ਚੁੱਕੇ ਨੇ ਕਿ ਕਿਹਦੀ ਸਰਕਾਰ ਬਣ ਰਹੀ ਹੈ, ਕਿੰਨੀਆਂ ਵੋਟਾਂ ਤੇ ਬਣਦੀ ਆ, ਕਿੰਨੀਆਂ ਸੀਟਾਂ ਤੇ ਬਣਦੀ ਆ, ਇਹ ਸ਼ਾਮ ਤੱਕ ਸਾਰਾ ਕੁਝ ਕਲੀਅਰ ਹੋ ਜਾਣਾ ਆ। ਪਰ ਇਹ ਸਪਸ਼ਟ ਆ ਕਿ ਹੁਣ ਪੰਜਾਬ ਦੀ ਅਗਲੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਭਗਵੰਤ ਮਾਨ ਉਹਦੇ ਮੁੱਖ ਮੰਤਰੀ ਹੋਣਗੇ। ਤੇ ਹੁਣ ਅਖੀਰ ਦੇ ਵਿੱਚ ਤੁਸੀਂ ਕਿਵੇਂ ਕਨਕਲੂਡ ਕਰਨਾ ਚਾਹੋਗੇ ਇਸ ਹੁਣ ਆਉਣ ਵਾਲੇ ਸਮੇਂ ਨੂੰ, ਵੀ ਤੁਸੀਂ ਕੀ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜੰਗਨਾਮੇ ਵਿੱਚ ਆਉਂਦਾ ਨਾ ਵੀ ਘਰੋਂ ਗਏ ਅੰਗਰੇਜ਼ ਨੂੰ ਮਾਰਨੇ ਨੂੰ ਤੇ ਕੁੰਜੀਆਂ ਹੱਥ ਫੜਾ ਕੇ ਆ ਗਏ ਹੋ ਤੁਸੀਂ, ਜਾਂ ਫਿਰ ਅਗਲੀ ਗੱਲ ਆ ਵੀ ਪਿੱਛੋਂ ਬੈਠ ਸਰਦਾਰਾਂ ਗੁਰਮਤਾ ਕੀਤਾ, ਕੋਈ ਅਕਲ ਦਾ ਕਰੋ ਇਲਾਜ ਜਾਰੋ, ਛੇੜ ਬੁਰਸ਼ਿਆਂ ਦੀ ਸਾਡੇ ਪੇਸ਼ ਆ ਗਈ ਤੇ ਪੱਗ ਦਾੜੀਆਂ ਦੀ ਰੱਖ ਲਓ ਲਾਜ ਜਾਰੋ। ਜਿਨ੍ਹਾਂ ਨੇ ਬੀਤੇ ਸਮੇਂ ਦੇ ਵਿੱਚ ਜੋ ਕੀਤਾ ਉਹਨੂੰ ਛੱਡ ਕੇ ਉਹ ਤੇ ਕਮੈਂਟਰੀ ਹੁੰਦੀ ਰਹੂਗੀ, ਉਹ ਇਤਿਹਾਸਕਾਰਾਂ ਦਾ ਕੰਮ ਆ ਵੀ ਉਹ ਕਰਨ, ਉਹ ਐਕਟਿਵਿਸਟ ਦਾ ਕੰਮ ਨਹੀਂ ਹੁੰਦਾ। ਐਕਟਿਵਿਸਟ ਜਿਹੜਾ ਯੂਥ ਆ ਸਾਡਾ, ਉਹਦੇ ਸਾਹਮਣੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਚੱਕਰਾਂ 'ਚ ਨਾ ਪਾਓ ਕਿ ਜੀ ਫਲਾਨੀ ਜਥੇਬੰਦੀ ਨੂੰ ਆਹ ਕਰਨਾ ਚਾਹੀਦਾ ਸੀ, ਫਲਾਨੇ ਲੀਡਰ ਨੇ ਆਹ ਨਹੀਂ ਕੀਤਾ। ਤੁਸੀਂ ਆਪਦਾ ਰੋਲ ਮਿਥੋ, ਤੁਸੀਂ ਆਪਦੇ ਫਰਜ਼ ਜਿਹੜੇ ਨੇਗੇ ਉਹ ਨਿਭਾਓ, ਜਿੱਤੋਂ ਜਿਹੜੀ ਚੀਜ਼ ਮਿਲ ਸਕਦੀ ਆ ਉਹ ਕਰੋ। ਹਰ ਉਹ ਕੰਮ ਸਹੀ ਆ ਜਿਹਦੇ ਨਾਲ ਸਾਡਾ ਪੰਥ ਦਾ ਝੰਡਾ ਬੁਲੰਦ ਹੁੰਦਾ, ਹਰ ਉਹ ਕੰਮ ਜਿਹਦੇ ਨਾਲ ਸਾਡੇ ਪ੍ਰਤੀ ਨੈਗੇਟਿਵ ਵਿਚਾਰ ਬਣਨ ਉਹ ਗਲਤ ਵਾ। ਤੇ ਆਪਦੀ એનર્ਜੀ, ਆਪਦੇ ਸਾਧਨ ਅਤੇ ਸਰਮਾਏ ਜਿਹੜੇ ਸਾਡੇ ਕੋਲ ਪਹਿਲਾਂ ਹੀ ਘੱਟ ਨੇ, ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਓਟ ਆਸਰੇ ਨਾਲ ਆਪਾਂ ਇੱਕ ਜਿਹੜੀ ਹੈਗੀ ਆ ਗੱਲ ਨੂੰ ਅੱਗੇ ਤੋਰੀਏ। ਮੈਂ ਫੇਰ ਬਾਰ-ਬਾਰ ਅੱਜ ਸਾਰੇ ਇਸ ਪ੍ਰੋਗਰਾਮ 'ਚ ਮੈਂ ਬਾਰ-ਬਾਰ ਗੱਲ ਆਖੀ ਆ, ਜੇ ਕੋਈ ਵੀਰ ਭਰਾ ਤੇ ਅਸਰ ਹੋਵੇ ਤਾਂ ਮੈਨੂੰ ਬੜੀ ਖੁਸ਼ੀ ਹੋਊਗੀ। ਮੈਂ ਇਹ ਗੱਲ ਨੂੰ ਚੰਗੀ ਤਰ੍ਹਾਂ ਕਹਿਣਾ ਚਾਹੁੰਦਾ ਕਿ 1984 ਤੋਂ ਬਾਅਦ ਜਿਨ੍ਹਾਂ ਜਰਨੈਲਾਂ ਨੇ ਕੌਮ ਦੀ ਸੇਵਾ ਕੀਤੀ, ਉਹਨਾਂ ਦੀ ਜਰਨੈਲੀ ਬਣਨ ਤੱਕ ਉਦੋਂ ਪਹਿਲਾਂ ਉਹਨਾਂ ਨੇ ਬਹੁਤ ਜਿਹੜੀ ਸੀਗੀ ਕੌਮ ਦੇ ਵਿੱਚ ਹੇਠਲੇ ਨੀਵੇਂ ਪੱਧਰ ਤੋਂ ਆ ਕੇ ਸੇਵਾ ਕੀਤੀ ਤੇ ਅੰਤ ਉਹ ਆਲੇ ਦੁਆਲੇ ਦੇ ਨੌਜਵਾਨਾਂ ਦੇ ਵਿੱਚ ਵੱਖਰੇ ਪਾਏ ਗਏ, ਫਿਰ ਉਹਨਾਂ ਨੂੰ ਸੇਵਾ ਮਿਲੀ। ਤੋਂ ਅੱਜ ਵੀ ਇਹ ਮਤ ਸੋਚੋ ਕਿ ਕੋਈ ਲੀਡਰ ਆਏਗਾ, ਸਾਨੂੰ ਵੀ ਲੀਡਰ ਨਹੀਂ ਮਿਲਦਾ। ਇਹ ਆਪਣੇ ਵਿੱਚੋਂ ਹੀ ਦੀਪ ਸਿੱਧੂ ਦੇ ਵਿੱਚ ਉਹ ਕਲਾ, ਉਹ ਆਰਟ, ਉਹ ਗੱਲ ਕਰਨ ਦੀ ਸਾਰੀ ਵਿਧੀ, ਸਾਰਾ ਕੁਝ ਪਹਿਲਾਂ ਹੀ ਸੀ। ਪਰ ਜਦੋਂ ਸਹੀ ਮੌਕਾ ਆਇਆ ਤਾਂ ਉਦੋਂ ਪਹਿਲਾਂ ਉਹਨੇ ਜ਼ਿੰਦਗੀ 'ਚ ਜੋ ਕੀਤਾ ਸੋ ਕੀਤਾ, ਪਰ ਆਹ 2 ਸਾਲ ਦੇ ਵਿੱਚ ਉਹ ਆਪਦੀ ਫੋਟੋ ਉਹਨਾਂ ਸ਼ਹੀਦਾਂ 'ਚ, ਉਹਨਾਂ ਸੂਰਮਿਆਂ 'ਚ, ਉਹਨਾਂ ਯੋਧਿਆਂ 'ਚ ਲਵਾਉਣ ਜੋਗਾ ਹੋ ਗਿਆ ਜਿਨ੍ਹਾਂ ਦੇ ਉਹ ਗੁਣ ਗਾਉਂਦਾ ਹੁੰਦਾ ਸੀ। ਤੋਂ ਆਪਾਂ ਵੀ ਜਿਨ੍ਹਾਂ ਆਪਣੇ ਪੁਰਖਿਆਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ, ਯੋਧਿਆਂ ਸ਼ਹੀਦਾਂ ਨੂੰ ਪਿਆਰ ਕਰਦੇ ਆ, ਆਪਾਂ ਉਹਨਾਂ ਦੇ ਵਿੱਚ ਜੇ ਆਪਦੀ ਫੋਟੋ ਭਾਲਦੇ ਆ ਨਾ, ਜਾਂ ਆਪਣੀ ਗਿਣਤੀ ਉਸ ਕਤਾਰ 'ਚ ਭਾਲਦੇ ਆ, ਆਪਾਂ ਉਸ ਲਾਈਨ 'ਚ ਆਪਦਾ ਨਾਮ ਲਿਖਾਉਣਾ ਚਾਹੁੰਦੇ ਆ ਪੰਥ ਅਤੇ ਪੰਜਾਬ ਦੇ ਦੀਵਾਨੇ ਪਰਵਾਨਿਆਂ 'ਚ, ਤਾਂ ਸਾਨੂੰ ਆਪਦੇ ਅੰਦਰ ਉਹ ਐਲੀਮੈਂਟ ਪੈਦਾ ਕਰਨਾ ਪਊ, ਉਸ ਐਲੀਮੈਂਟ ਦੀ ਰਾਖੀ ਕਰਨੀ ਪਊ। ਤੇ ਬਿਨਾਂ ਇਹ ਸੋਚਿਆ ਕਿ ਮੈਂ ਸੇਵਾਦਾਰੀ ਲੈਣੀ ਆ ਜਾਂ ਜਥੇਦਾਰੀ ਲੈਣੀ ਆ, ਜਰਨੈਲੀ ਲੈਣੀ ਆ, ਆਪਦਾ ਕੰਮ ਕਰੀਏ। ਇਹ ਕੌਮ ਉਹ ਆ ਜਿਹਨੇ ਘੋੜਿਆਂ ਦੀ ਲਿੱਦ ਚੱਕਣ ਵਾਲਿਆਂ ਨੂੰ ਨਵਾਬੀਆਂ ਬਖਸ਼ੀਆਂ ਨੇ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਵਰਗੇ ਜਿਨ੍ਹਾਂ ਨੂੰ ਉਹ ਮੈਨੂੰ ਕਹਿੰਦਾ ਜੀ ਮੈਨੂੰ ਹਮਕੋ ਤੁਮਕੋ ਕਹਿੰਦੇ ਆ, ਤੇ ਉਹਨੂੰ ਕਹਿੰਦੇ ਵੀ ਤੂੰ ਇੰਨੀ ਚਿੰਤਾ ਨਾ ਕਰ। ਨਵਾਬ ਕਪੂਰ ਸਿੰਘ ਕਹਿੰਦੇ ਇਹਨਾਂ ਨੇ ਤਾਂ ਮੇਰੇ ਵਰਗੇ ਘੋੜਿਆਂ ਦੀ ਲਿੱਦ ਚੱਕਣ ਵਾਲਿਆਂ ਨੂੰ ਨਵਾਬ ਬਣਾਤਾ, ਤੈਨੂੰ ਕੀ ਪਤਾ ਬਾਦਸ਼ਾਹੀ ਬਣਾ ਦੇਣ। ਤੇ ਸਾਰੀ ਸਿੱਖ ਸਟਰਗਲ ਦੇ ਵਿੱਚ ਉਸ ਦੌਰ ਦੇ ਵਿੱਚ ਇਹੀ ਗੱਲ ਦੀ ਜਿੱਦ ਫੜੀ ਰੱਖੀ, ਅਖੀਰ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਬਣਾ ਕੇ ਹਟੇ। ਸੋ ਕੌਮ ਨੂੰ ਪਿਆਰ ਕਰੀਏ, ਕੌਮ ਤੁਹਾਡਾ ਪਿਆਰ ਕਰਦੀ ਹੈ। ਤੇ ਉਹਨਾਂ ਸਾਰੇ ਲੋਕਾਂ, ਉਹਨਾਂ ਸਾਰੇ ਵਰਤਾਰਿਆਂ, ਉਹਨਾਂ ਸਾਰੀਆਂ ਸ਼ਖਸੀਅਤਾਂ, ਉਸ ਸਾਰੇ ਕਾਸੇ ਦੀ ਨਿਸ਼ਾਨਦੇਹੀ ਕਰਨੀ ਸਿੱਖੀਏ ਜਿਹੜੇ ਸਾਡੀ ਕੌਮ ਦੇ ਖਿਲਾਫ ਆ, ਸਾਡੇ ਪੰਜਾਬ ਦੇ ਖਿਲਾਫ ਨੇ। ਨਿਸ਼ਾਨੇ ਉੱਤੇ ਸਪਸ਼ਟਤਾ ਨਾਲ ਪਹਿਰਾ ਦਈਏ। ਰਾਜ ਕਰੇਗਾ ਖਾਲਸਾ ਸਾਡਾ ਨਿਸ਼ਾਨਾ, ਇਹਦੇ ਉੱਤੇ ਪਹਿਰਾ ਦੇਣ ਦੇ ਲਈ ਅੱਗੇ ਵਧਦੇ ਰਹੀਏ। ਇੰਨੀਆਂ ਬੇਨਤੀਆਂ ਹੀ ਮੈਂ ਆਪਦੇ ਵੱਲੋਂ ਕਹਿਣਾ ਚਾਹੁੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਬਹੁਤ ਧੰਨਵਾਦ ਸਰਬਜੀਤ ਸਿੰਘ ਘਮਾਣ ਤੁਹਾਡਾ ਵੀ। ਤੇ ਹੁਣ ਅਸੀਂ ਕਨਕਲੂਡਿੰਗ ਰਿਮਾਰਕਸ ਮੇਰੇ ਵੱਲੋਂ ਵੀ ਜਿਹੜੇ ਆ ਅਸੀਂ ਉੱਧਰ ਨੂੰ ਵੱਧਦੇ ਹਾਂ ਕਿ
ਅੱਜ ਦੀ ਇਸ ਇਲੈਕਸ਼ਨ ਦੇ ਰਿਗਾਰਡਿੰਗ TV84 ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜਾ ਪੰਜਾਬ ਪੱਖੀ ਐਨਾਲਿਸਿਸ ਆ ਜਾਂ ਪੰਜਾਬ ਦੇ ਫਿਊਚਰ ਦੇ ਨਾਲ ਜੁੜਿਆ ਜਿਹੜਾ ਐਨਾਲਿਸਿਸ ਆ ਉਹ ਇਹਨਾਂ ਇਲੈਕਸ਼ਨ ਰਿਜ਼ਲਟਸ ਦਾ ਅਸੀਂ ਕਰ ਸਕੀਏ, ਤੇ ਅਸੀਂ ਇਹ ਕੋਸ਼ਿਸ਼ ਕੀਤੀ। ਤੁਸੀਂ ਸਾਡੇ ਨਾਲ ਜੁੜੇ, ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜੇ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੇ ਹਾਂ, ਤੇ ਹਜੇ ਮਤਲਬ ਇਹੀ ਆ ਕਿ ਜਿਹੜਾ ਸਾਡੀ ਜਿਹੜੀ ਟੈਕਨੀਕਲ ਟੀਮ ਆ ਉਹ ਵੀ ਸਾਨੂੰ ਮੈਸੇਜ ਕਰ ਰਹੀ ਹੈ ਕਿ ਅਸੀਂ ਹੁਣ ਕਨਕਲੂਜਨ ਵੱਲ ਨੂੰ ਵੱਧਦੇ ਹਾਂ ਕਿ ਜਿਹੜਾ ਇਲੈਕਸ਼ਨ ਰਿਜ਼ਲਟ ਆ ਉਹ, ਜਿਵੇਂ ਤੁਸੀਂ ਜਾਣਦੇ ਹੋ ਕਿ ਹੁਣ ਤੱਕ ਦੀ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਆ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਕਿ 117 ਪੰਜਾਬ ਦੀਆਂ ਵਿਧਾਨ ਸਭਾ ਸੀਟਾਂ ਨੇ, ਜਿਹਦੇ ਵਿੱਚ ਕਿ ਸਰਕਾਰ ਬਣਾਉਣ ਲਈ 59 ਸੀਟਾਂ ਜਿਹੜੀਆਂ ਨੇ ਉਹ ਜ਼ਰੂਰੀ ਨੇ। 59 ਸੀਟਾਂ ਦੇ ਨਾਲ ਕੋਈ ਵੀ ਸਰਕਾਰ ਬਣਾ ਸਕਦਾ ਆ। ਤਾਂ ਇਸ ਵਾਰ ਦੀ ਸਿਚੁਏਸ਼ਨ ਆ ਕਿ ਹੁੰਜਾ ਫਿਰ ਜਿੱਤ ਜਿਹਨੂੰ ਕਹਿੰਦੇ ਆ ਉਹ ਮਿਲੀ ਆ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ 94 ਸੀਟਾਂ ਤੇ ਲੀਡ ਤੇ ਚੱਲ ਰਹੀ ਆ, ਜਿਹਦੇ ਵਿੱਚ 74 ਤੇ ਉਹ ਲੀਡ ਤੇ ਆ ਤੇ 20 ਸੀਟਾਂ ਉਸ ਦੀਆਂ ਜਿੱਤੀਆਂ ਐਲਾਨੀਆਂ ਜਾ ਚੁੱਕੀਆਂ ਨੇ। ਤੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ 10 ਸੀਟਾਂ ਦੇ ਲੀਡ ਤੇ ਚੱਲ ਰਹੀ ਆ ਤੇ 5 ਜਿੱਤ ਚੁੱਕੀ ਆ, ਤਾਂ 15 ਸੀਟਾਂ ਟੋਟਲ ਕਾਂਗਰਸ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਆ। ਤੇ ਸ਼੍ਰੋਮਣੀ ਅਕਾਲੀ ਸੀਟਾਂ ਤੇ ਰਹੀ ਆ, ਜਿੱਤ ਦਾ ਐਲਾਨ ਨਹੀਂ ਹੋਇਆ। ਤੇ BJP ਜਿਹੜੀ ਆ ਉਹ 2 ਸੀਟਾਂ ਤੇ ਅੱਗੇ ਚੱਲ ਰਹੀ ਆ, ਇੱਕ 'ਚ ਜਿੱਤ ਚੁੱਕੀ ਆ, ਇੱਕ 'ਚ ਅੱਗੇ ਚੱਲ ਰਹੀ ਆ। ਤੇ ਇੱਕ ਜਿਹੜਾ ਆ ਇੰਡੀਪੈਂਡੈਂਟ ਜਿਹੜਾ ਆ ਉਹ ਜਿੱਤ ਚੁੱਕਿਆ ਆ। ਤੇ ਇਹ ਪੰਜਾਬ ਦੀਆਂ 117 ਸੀਟਾਂ ਦਾ ਹੁਣ ਤੱਕ ਦਾ ਰਿਜ਼ਲਟ ਆ। ਅਹਿਮ ਸੀਟ ਪੰਥਕ ਨਜ਼ਰੀਏ ਤੋਂ ਦੇਖਣੀ ਹੋਵੇ ਤਾਂ ਅਮਰਗੜ੍ਹ ਹਲਕੇ ਦੀ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਹੁਣ ਤੱਕ ਦੀ ਸਾਡੇ ਕੋਲ ਰਿਪੋਰਟ ਆ, ਜਦੋਂ ਅਸੀਂ ਇਸ ਸ਼ੋਅ ਨੂੰ ਖਤਮ ਕਰਨ ਲੱਗੇ ਹਾਂ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਸਿਮਰਨਜੀਤ ਸਿੰਘ ਮਾਨ 25,756 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ। 31,452 ਵੋਟਾਂ ਦੇ ਨਾਲ ਜਸਵੰਤ ਸਿੰਘ ਗੱਜਣ ਮਾਜਰਾ ਪਹਿਲੇ ਨੰਬਰ ਤੇ ਚੱਲ ਰਹੇ ਨੇ। ਤਾਂ ਅਮਰਗੜ੍ਹ ਦੀ ਇਹ ਸਿਚੁਏਸ਼ਨ ਆ। ਬਾਕੀ ਹਲਕਿਆਂ ਦੇ ਵਿੱਚ ਵੀ ਮਾਨ ਦਲ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਵੋਟ ਪਰਸੈਂਟੇਜ ਜ਼ਰੂਰ ਵਧੀ ਆ, ਪਰ ਸ਼ਾਇਦ ਇਸ ਵਾਰ ਵੀ ਮਾਨ ਦਲ ਨੂੰ ਕੋਈ ਵੀ ਜਿਹੜੀ ਸੀਟ ਆ ਉਹ ਮਿਲਦੀ ਨਜ਼ਰ ਨਹੀਂ ਆ ਰਹੀ ਆ। ਤੇ ਪੰਜਾਬ ਦੇ ਜਿਹੜੇ ਚੋਣ ਨਤੀਜੇ ਨੇ ਇਸ ਨੇ ਇੱਕ ਗੱਲ ਸਪਸ਼ਟ ਕਰਤੀ ਆ ਕਿ ਜਿਹੜੇ ਲੋਕ, ਜਿਹੜੇ ਹੁਕਮਰਾਨ ਪਿਛਲੇ ਲਗਭਗ 2 ਦਹਾਕਿਆਂ ਤੋਂ ਪੰਜਾਬ ਦੀ ਸੱਤਾ ਤੇ ਕਾਬਜ ਰਹੇ ਨੇ, ਪੰਜਾਬ ਤੇ ਰੂਲ ਕਰਦੇ ਰਹੇ ਨੇ, ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਆ। ਪ੍ਰੋਫੈਸਰ ਢਿੱਲੋਂ ਦਾ ਕਮੈਂਟ ਮੈਨੂੰ ਬੜਾ ਢੁਕਵਾਂ ਲੱਗਿਆ ਇਹ ਸਾਰੀ ਸਿਚੁਏਸ਼ਨ ਤੇ ਕਿ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਪੋਜ਼ਿਟਿਵ ਨਾ ਮੰਨਿਆ ਜਾਵੇ। ਪੋਜ਼ਿਟਿਵ એનર્ਜੀ ਨਹੀਂ ਆ ਪੰਜਾਬ ਦੀ, ਇਹ ਪੰਜਾਬ ਦਾ ਨੈਗੇਟਿਵ ਰਿਐਕਸ਼ਨ ਆ, ਜਿਹੜਾ ਕਿ ਪੰਜਾਬ ਦੇ ਉੱਤੇ ਰੂਲ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਰੱਦ ਕਰਕੇ ਜਵਾਬ ਦਿੱਤਾ। ਸੁਖਬੀਰ ਸਿੰਘ ਬਾਦਲ ਹਾਰੇ ਨੇ, ਪ੍ਰਕਾਸ਼ ਸਿੰਘ ਬਾਦਲ ਹਾਰੇ ਨੇ, ਚਰਨਜੀਤ ਸਿੰਘ ਚੰਨੀ ਹਾਰੇ ਨੇ, ਨਵਜੋਤ ਸਿੱਧੂ ਹਾਰੇ ਨੇ, ਬਿਕਰਮ ਸਿੰਘ ਮਜੀਠੀਆ ਹਾਰੇ ਨੇ, ਕੈਪਟਨ ਅਮਰਿੰਦਰ ਸਿੰਘ ਹਾਰੇ ਨੇ। ਪੰਜਾਬ ਦੇ ਜਿਹੜੇ ਗੱਦਾਵਰ ਆਗੂ ਸੀ, ਜਿਹੜੇ ਆ ਵੱਡੇ ਆਗੂ ਆਪਣੇ ਆਪ ਨੂੰ ਮੰਨਦੇ ਸੀ, ਉਹ ਸਾਰੇ ਹਾਰੇ ਨੇ। ਤਾਂ ਪੰਜਾਬ ਦੇ ਚੋਣ ਨਤੀਜੇ ਕਿਵੇਂ ਐਂਡ ਹੁੰਦਾ, ਕਿੱਥੇ ਇਹ ਸਾਰੀ ਗੱਲ ਮੁੱਕਦੀ ਆ, ਕੌਣ ਕਿੰਨੀਆਂ ਸੀਟਾਂ ਜਿੱਤ ਰਿਹਾ, ਸ਼ਾਮ ਤੱਕ ਕਲੀਅਰ ਹੋ ਜੂ। ਤਾਂ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਪ੍ਰੋਗਰਾਮਾਂ ਤੇ ਫਿਰ ਮਿਲਦੇ ਹਾਂ, ਉਦੋਂ ਤੱਕ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।